ਸੈਮੀਨਾਰ ਦੇ ਵਿੱਚ ਹਾਜ਼ਰੀ ਭਰਨ ਆਈ ਹੋਈ ਸੰਗਤ ਨੂੰ ਦਲ ਖਾਲਸਾ ਵੱਲੋਂ ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਸੈਮੀਨਾਰ ਦੀ ਆਰੰਭਤਾ ਜਿਹੜੀ ਕੁਝ ਮਿੰਟਾਂ ਤੱਕ ਹੋਣ ਜਾ ਰਹੀ ਆ। ਜਿੰਨੀ ਵੀ ਸੰਗਤ ਪਹੁੰਚੀ ਹੈ, ਜਿਨ੍ਹਾਂ ਸੰਗਤਾਂ ਨੇ ਚਾਹ ਪਕੌੜਿਆਂ ਦਾ ਲੰਗਰ ਨਹੀਂ ਛਕਿਆ, ਨਾਲ ਹੀ ਹਾਲ ਦੇ ਵਿੱਚ ਚੱਲ ਰਿਹਾ ਹੈ, ਸੋ ਸੰਗਤ ਨੂੰ ਬੇਨਤੀ ਹੈ ਕਿ ਜਿਨ੍ਹਾਂ ਨੇ ਨਹੀਂ ਛਕਿਆ ਉਹ ਛਕਣ ਦੀ ਕਿਰਪਾਲਤਾ ਕਰਨ, ਤੇ ਜਿਹੜੀ ਸੰਗਤ ਨੇ ਚਾਹ ਪਕੌੜਿਆਂ ਦੇ ਲੰਗਰ ਪ੍ਰਸ਼ਾਦੇ ਛਕ ਲਏ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਓ ਜਿਨ੍ਹਾਂ ਸ਼ਹੀਦਾਂ ਦੇ ਸੰਕਲਪ ਨੂੰ ਆਪਣੇ ਆਪ ਦੇ ਨਾਲ ਵਚਨਬੱਧਤਾ ਦੁਹਰਾਉਣ ਦੇ ਲਈ ਤੇ ਉਸ ਖਾਲਿਸਤਾਨ ਦੀ ਪ੍ਰਾਪਤੀ ਕਰਨ ਦੇ ਲਈ ਜਿਹੜੀਆਂ ਵਿਚਾਰਾਂ ਸੁਣਨ ਦੇ ਲਈ ਅਸੀਂ ਪਹੁੰਚੇ ਹਾਂ, ਉਸ ਦੀ ਜੋ ਆਰੰਭਤਾ ਹੈ ਸਮੇਂ ਸਿਰ ਕਰ ਸਕੀਏ। ਸੋ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਜਿਹੜੇ ਸਰੀਰ ਬਾਹਰ ਵੀ ਘੁੰਮ ਰਹੇ ਨੇ ਕਿ ਆਓ ਕੁਰਸੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ ਤਾਂ ਜੋ ਜਲਦ ਸਮਾਗਮ ਦੀ ਜਿਹੜੀ ਹੈ ਉਹ ਆਰੰਭਤਾ ਕੀਤੀ ਜਾ ਸਕੇ। ਸੋ ਦੂਸਰੀ ਬੇਨਤੀ ਹੈ ਕਿ ਇਹ ਪ੍ਰੋਗਰਾਮ ਐਲਾਨਿਆ ਹੋਇਆ ਹੈ ਤੇ ਬਹੁਤ ਸਾਰੇ ਚੈਨਲਾਂ ਤੇ ਲਾਈਵ ਵੀ ਚੱਲਣਾ ਹੈ। ਜਿਹੜੇ ਭਾਰਤੀ ਏਜੰਸੀਆਂ ਦੇ ਤਨਖਾਹ ਲੈ ਕੇ ਕੰਮ ਕਰਨ ਵਾਲੇ ਕਰਿੰਦੇ ਨੇ, ਸਾਡੇ ਭਰਾ ਨੇ, ਸਾਡੇ ਆਪਣੇ ਨੇ, ਪਰ ਉਹਨਾਂ ਨੂੰ ਬੇਨਤੀ ਹੈ ਕਿ ਹਾਲ ਦੇ ਵਿੱਚ ਆਪਣੇ ਸਰੂਪ ਬਦਲ ਕੇ ਬੈਠ ਕੇ ਇਹ ਸਾਨੂੰ ਬਹਿ ਵਿੱਚ ਰੱਖਣ ਦੀ ਕੋਸ਼ਿਸ਼ ਨਾ ਕਰਿਓ ਕਿ ਤੁਸੀਂ ਪੰਥਕ ਬਣ ਕੇ ਇੱਥੇ ਬੈਠੇ ਹੋ। ਪੰਥ ਦਾ ਦਰਦ ਉਹ ਸਾਰਿਆਂ ਦੇ ਚਿਹਰੇ ਤੋਂ ਦੇਖਿਆ ਜਾਂਦਾ ਹੈ, ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਉਹ ਹਾਲ ਚੋਂ ਬਾਹਰ ਜਾਣ ਦੀ ਕਿਰਪਾਲਤਾ ਕਰਨ। ਸਿਰਫ ਇਸ ਹਾਲ ਦੇ ਵਿੱਚ ਜਿਨ੍ਹਾਂ ਨੂੰ ਸੱਦਾ ਭੇਜਿਆ ਗਿਆ ਹੈ, ਜਿਨ੍ਹਾਂ ਨੂੰ ਉਹ ਦਰਦ ਹੈ ਜੋ ਭਾਰਤੀ ਹਕੂਮਤ ਨੇ ਲੰਮੇ ਸਮੇਂ ਤੋਂ ਕਹਿ ਦਿੱਤਾ ਹੈ, ਸਾਡੇ ਤਖਤ ਢਾਏ ਨੇ, ਸਾਡੇ ਵੱਡਿਆਂ ਨੂੰ ਸ਼ਹੀਦ ਕੀਤਾ ਹੈ, ਉਸ ਦਰਦ ਨੂੰ ਮਹਿਸੂਸ ਕਰਦੇ ਨੇ ਤੇ ਉਹਨਾਂ ਵੱਲੋਂ ਆਰੰਭੇ ਹੋਏ ਉਸ ਸੰਘਰਸ਼ ਨੂੰ, ਉਸ ਸੁਪਨੇ ਨੂੰ ਪੂਰਾ ਹੁੰਦਾ ਵੇਖਣਾ ਚਾਹੁੰਦੇ ਨੇ ਜਾਂ ਪੂਰਾ ਕਰਨ ਦੇ ਲਈ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ। ਉਹੀ ਸ਼ਖਸੀਅਤਾਂ ਇੱਥੇ ਵਿਰਾਜਮਾਨ ਹੋਣ। ਬਾਕੀ ਸੰਗਤ ਨੂੰ ਬੇਨਤੀ ਹੈ ਕਿ ਉਸ ਹਾਲ ਦੇ ਵਿੱਚੋਂ ਬਾਹਰ ਬੈਠ ਕੇ ਆਪਣੀ ਡਿਊਟੀ ਨੂੰ ਜਿਹੜੀ ਉਹ ਅਦਾ ਕਰਨ। ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇ ਲਈ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ। ਉਹੀ ਸ਼ਖਸੀਅਤਾਂ ਇੱਥੇ ਵਿਰਾਜਮਾਨ ਹੋਣ। ਬਾਕੀ ਸੰਗਤ ਨੂੰ ਬੇਨਤੀ ਹੈ ਕਿ ਉਸ ਹਾਲ ਦੇ ਵਿੱਚੋਂ ਬਾਹਰ ਬੈਠ ਕੇ ਆਪਣੀ ਡਿਊਟੀ ਨੂੰ ਜਿਹੜੀ ਉਹ ਅਦਾ ਕਰਨ। ਇੰਨੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਸੈਮੀਨਾਰ 5-7 ਮਿੰਟ 'ਚ ਆਰੰਭ ਹੋ ਜਾਏਗਾ। ਜਿਹੜੇ ਵੀਰ ਬਾਹਰ ਪਹੁੰਚ ਗਏ ਨੇ ਜਾਂ ਇੱਧਰ ਚਾਹ ਪਾਣੀ ਪੀ ਰਹੇ ਨੇ, ਮੈਂ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਆ ਕੇ ਸਜਣ ਦੀ ਕਿਰਪਾਲਤਾ ਕਰਨ। ਸਮੁੱਚੇ ਰੂਪ ਦੇ ਵਿੱਚ ਲੀਡਰਸ਼ਿਪ ਵੀ ਪਹੁੰਚ ਚੁੱਕੀ ਹੈ। ਜਿਨ੍ਹਾਂ ਨੇ ਅੱਜ ਸੈਮੀਨਾਰ ਦੇ ਵਿੱਚ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ ਉਹ ਵੀ ਪਹੁੰਚ ਚੁੱਕੇ ਨੇ। ਮੈਂ ਸਿਰਫ 2-4 ਮਿੰਟ ਦੇ ਵਿੱਚ ਹੀ ਸਾਰੀ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਚਾਹ ਪਾਣੀ ਛਕ ਕੇ ਸਜਣ ਦੀ ਕਿਰਪਾਲਤਾ ਕਰਨ। ਉਨੇ ਸਮੇਂ ਲਈ ਮੈਂ ਬੇਨਤੀ ਕਰੂੰਗਾ, ਅੱਜ ਦੀ ਇਸ ਸੈਮੀਨਾਰ ਦੀ ਆਰੰਭਤਾ ਤੋਂ ਹੋਣ ਤੋਂ ਪਹਿਲਾਂ ਸਾਡੇ ਲੀਡਰ ਸਾਹਿਬਾਨ ਜਿਹੜੇ ਅੱਜ ਦੇ ਵਿਸ਼ੇਸ਼ ਬੁਲਾਰੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਸਜਣ ਦੀ ਕਿਰਪਾਲਤਾ ਕਰਨ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਸਰਦਾਰ ਅਜਮੇਰ ਸਿੰਘ ਹੋਰੀ, ਜੋ ਕਿ ਸਿੱਖ ਪੰਥ ਦੇ ਮਹਾਨ ਵਿਦਵਾਨ ਨੇ, ਸਿੱਖ ਇਤਿਹਾਸਕਾਰ ਨੇ ਔਰ ਰਾਜਨੀਤਿਕ ਵਿਸ਼ਲੇਸ਼ਕ ਨੇ, ਔਰ ਬਹੁਤ ਵੱਡੀ ਉਹਨਾਂ ਨੇ ਘਾਲਣਾ ਆਪਣੀ ਪੰਥ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਪੰਜਾਬ ਦੀ ਸਮੱਸਿਆ, ਖਾਲਿਸਤਾਨ ਦਾ ਜਿਹੜਾ ਸਟਰਗਲ ਹੈ, ਉੱਤੇ ਕਿਤਾਬਾਂ ਲਿਖ ਕੇ ਪੰਥ ਦੀ ਝੋਲੀ ਪਾਈਆਂ ਨੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆ ਕੇ ਸੁਸ਼ੋਭਿਤ ਹੋਣ। ਮੈਂ ਬੇਨਤੀ ਕਰੂੰਗਾ ਭਾਈ ਦਲਜੀਤ ਸਿੰਘ, ਜਿਹੜੇ ਕਿ ਜੁਝਾਰੂ ਆਗੂ ਅਤੇ ਖਾਲਿਸਤਾਨ ਲਹਿਰ ਦੇ ਵਿੱਚ ਅਹਿਮ ਰੋਲ ਅਦਾ ਉਹਨਾਂ ਨੇ ਕੀਤਾ ਹੈ, ਉਹ ਵੀ ਅੱਜ ਆਪਣੇ ਵਿਚਾਰ ਨੌਜਵਾਨਾਂ ਨਾਲ ਸਾਂਝੇ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਮੰਚ ਤੇ ਆ ਕੇ ਸੁਸ਼ੋਭਿਤ ਹੋਣ। ਭਾਈ ਨਾਰਾਇਣ ਸਿੰਘ ਚੌੜਾ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਟੇਜ ਤੇ ਆ ਕੇ ਸੁਸ਼ੋਭਿਤ ਹੋਣ। ਆਏ ਨਹੀਂ। ਭਾਈ ਪਰਮਜੀਤ ਸਿੰਘ ਮੰਡ ਸਾਡੇ ਕੋਲ ਅੱਜ ਇੱਥੇ ਸਾਡੇ ਵਿਚਕਾਰ ਮੌਜੂਦ ਨੇ। ਭਾਈ ਹਰਚਰਨਜੀਤ ਸਿੰਘ ਧਾਮੀ, ਸੀਨੀਅਰ ਆਗੂ ਦਲ ਖਾਲਸਾ, ਉਹ ਵੀ ਇੱਥੇ ਮੌਜੂਦ ਨੇ। ਮੈਂ ਬੇਨਤੀ ਕਰੂੰਗਾ ਭਾਈ ਹਰਪਾਲ ਸਿੰਘ ਚੀਮਾ ਜੀ, ਪ੍ਰਧਾਨ ਦਲ ਖਾਲਸਾ, ਉਹ ਵੀ ਮੰਚ ਤੇ ਆ ਕੇ ਸੁਸ਼ੋਭਿਤ ਹੋਣ। ਤੇ ਨਾਲ ਹੀ ਬੇਨਤੀ ਕਰੂੰਗਾ ਦਲ ਖਾਲਸਾ ਦੇ ਸੀਨੀਅਰ ਆਗੂ ਅਤੇ ਮੁੱਖ ਸਕੱਤਰ ਸਿਆਸੀ ਮਾਮਲੇ ਭਾਈ ਕੰਵਰਪਾਲ ਸਿੰਘ, ਕਿ ਉਹ ਵੀ ਮੰਚ ਤੇ ਆਉਣ ਤਾਂ ਕਿ ਅੱਜ ਦਾ ਜਿਹੜਾ ਇਹ ਸੈਮੀਨਾਰ ਆ ਉਹਦੀ ਆਰੰਭਤਾ ਵੀ ਆਪਾਂ ਕਰ ਸਕੀਏ। ਮੈਂ ਬੇਨਤੀ ਕਰੂੰਗਾ ਭਾਜੀ ਕੰਵਰਪਾਲ ਸਿੰਘ ਕਿ ਉਹ ਵੀ ਮੰਚ ਤੇ ਆ ਕੇ ਸੁਸ਼ੋਭਿਤ ਹੋਣ। ਜਿਹੜੇ ਵੀਰਾਂ ਨੇ ਚਾਹ ਪਾਣੀ ਹਾਲੇ ਨਹੀਂ ਪੀਤਾ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ 1-2 ਮਿੰਟ ਦੇ ਵਿੱਚ ਚਾਹ ਪਾਣੀ ਪੀ ਕੇ ਸਜਣ ਦੀ ਕਿਰਪਾਲਤਾ ਕਰਨ। ਸੋ ਵੀਰੋ, ਅੱਜ ਦਾ ਜਿਹੜਾ ਇਹ ਸੈਮੀਨਾਰ ਹੈ, ਅੱਜ ਦਾ ਜਿਹੜਾ ਇਹ ਸਮਾਗਮ ਹੈ, ਦਲ ਖਾਲਸਾ ਹਰ ਸਾਲ ਇਹਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ ਮਨਾਉਂਦਾ ਆ ਰਿਹਾ। ਇਕੱਲਿਆਂ ਵੀ ਔਰ ਪੰਥਕ ਸਫਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਅਸੀਂ ਰਲ ਕੇ ਕੰਮ ਕਰਦੇ ਹਾਂ, ਉਹਨਾਂ ਦੇ ਨਾਲ ਵੀ। ਇਸ ਬਾਰੇ 39 ਸਾਲ ਪੂਰੇ ਹੋ ਗਏ ਨੇ, ਜਿਹੜਾ 29 ਅਪ੍ਰੈਲ 1986 ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਖਾਲਿਸਤਾਨ ਦਾ ਐਲਾਨ ਹੋਇਆ ਸੀ। ਔਰ ਅਸੀਂ ਇਹ ਸਮਝਦੇ ਹਾਂ ਕਿ ਪਿਛਲੇ ਲਗਭਗ 4 ਦਹਾਕਿਆਂ ਤੋਂ ਵੱਧ ਸਮੇਂ ਦੇ ਅੰਦਰ ਪੰਜਾਬ ਦੇ ਅੰਦਰ, ਪੰਜਾਬ ਤੋਂ ਬਾਹਰ ਸਿੱਖਾਂ ਨੇ ਆਪਣੀ ਆਜ਼ਾਦੀ ਲਈ ਲਹੂ ਡੋਲ ਕੇ, ਲੰਬੀਆਂ ਜੇਲ੍ਹਾਂ ਕੱਟ ਕੇ, ਅੱਜ ਤੱਕ ਵੀ ਬਹੁਤ ਸਾਰੇ ਸਾਡੇ ਵੀਰ ਸਿੰਘ ਜੇਲ੍ਹਾਂ ਵਿੱਚ ਨਜ਼ਰਬੰਦ ਨੇ, ਬਹੁਤ ਸਾਰੇ ਜਲਾਵਤਨੀਆਂ ਕੱਟ ਰਹੇ ਨੇ। ਬਹੁਤ ਪਰਿਵਾਰ ਇਹੋ ਜਿਹੇ ਨੇ ਜਿਨ੍ਹਾਂ ਨੇ ਇਸ ਸੰਘਰਸ਼ ਦੀ ਭੇਟ ਆਪਣੇ ਸਾਰਾ ਪਰਿਵਾਰ ਕੁਰਬਾਨ ਵੀ ਕੀਤਾ। ਅੱਜ ਦਾ ਇਹ ਸੈਮੀਨਾਰ ਉਹਨਾਂ ਸਮੁੱਚੇ ਰੂਪ ਦੇ ਵਿੱਚ ਸਾਰੇ ਹੀ ਸਿੱਧਕਵਾਨ ਸਿੱਖਾਂ ਨੂੰ ਸਿਜਦਾ ਵੀ ਕਰਦਾ ਹੈ, ਸਤਿਕਾਰ ਵੀ ਭੇਟ ਕਰਦਾ ਹੈ, ਔਰ ਭਵਿੱਖ ਦੇ ਅੰਦਰ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਦਲ ਖਾਲਸਾ ਔਰ ਇੱਥੇ ਮੌਜੂਦਾ ਇਹ ਇਕੱਠ ਇਹ ਵਚਨਬੱਧਤਾ ਵੀ ਦੁਹਰਾਉਂਦਾ ਹੈ ਕਿ ਖਾਲਿਸਤਾਨ ਦੀ ਪ੍ਰਾਪਤੀ ਤੱਕ ਜਿਹੜਾ ਇਹ ਸੰਘਰਸ਼ ਹੈ ਇਹ ਜਾਰੀ ਰਹੂਗਾ। ਸੋ ਅੱਜ ਦੇ ਇਸ ਪ੍ਰੋਗਰਾਮ ਦਾ ਆਗਾਜ਼ ਮੈਂ ਸਰਦਾਰ ਕੰਵਰਪਾਲ ਸਿੰਘ, ਸੀਨੀਅਰ ਆਗੂ ਦਲ ਖਾਲਸਾ ਕੋਲੋਂ ਕਰਵਾਉਣਾ ਚਾਹੂੰਗਾ, ਕਿਉਂਕਿ ਅਸੀਂ ਸਾਰੇ ਹੀ ਜਿਹੜੇ ਅੱਜ ਦੇ ਨੌਜਵਾਨ ਆ ਉਹ ਨੇ ਜਿਹੜੇ 80-90 ਦੇ ਦਹਾਕੇ ਵਿੱਚ ਜੰਮੇ ਆ। ਔਰ ਇਹ ਜਿਹੜੇ ਅੱਜ ਮੰਚ ਦੇ ਉੱਤੇ ਸੁਸ਼ੋਭਿਤ ਤੁਹਾਡੇ ਸਾਹਮਣੇ ਲੀਡਰ ਸਾਹਿਬਾਨ ਨੇ, ਆਗੂ ਨੇ, ਇਹ ਉਹ ਸਾਰੇ ਆਗੂ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖ ਸੰਘਰਸ਼ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਔਰ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ, ਇਹ ਉਹਨਾਂ ਦਿਨਾਂ ਦੇ ਵਿੱਚ ਉਹ ਸੰਘਰਸ਼ ਦੇ ਹਿੱਸੇਦਾਰ ਸੀ। ਸੋ ਮੈਂ ਭਾਜੀ ਕੰਵਰਪਾਲ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਅੱਜ 29 ਅਪ੍ਰੈਲ 1986 ਦੇ
ਇਸ ਐਲਾਨਨਾਮੇ ਦੇ ਕੀ ਅਰਥ ਨੇ ਔਰ ਉਹਦਾ ਕੀ ਰੋਲ ਰਿਹਾ ਤੇ ਭਵਿੱਖ ਵਿੱਚ ਉਹਦੇ ਸੰਦਰਭ 'ਚ ਕੀ ਕੁਝ ਅਸੀਂ ਕਰ ਸਕਦੇ ਹਾਂ, ਕੀ ਕਰਨਾ ਚਾਹੀਦਾ ਹੈ, ਉਹਦੀ ਇੱਕ ਤੁਹਾਡੇ ਨਾਲ ਸਾਂਝ ਪਾਉਣਗੇ। ਉਹਨਾਂ ਤੋਂ ਬਾਅਦ ਸਰਦਾਰ ਅਜਮੇਰ ਸਿੰਘ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸੋ ਮੈਂ ਬੇਨਤੀ ਕਰੂੰਗਾ ਸਰਦਾਰ ਕੰਵਰਪਾਲ ਸਿੰਘ ਸੀਨੀਅਰ ਆਗੂ ਦਲ ਖਾਲਸਾ ਉਹ ਤੁਹਾਡੇ ਨਾਲ ਅੱਜ ਦਾ ਪ੍ਰੋਗਰਾਮ ਜਿਹੜਾ ਆਗਾਜ਼ ਕਰਨ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਐਲਾਨਨਾਮੇ ਦੇ 29ਵੇਂ ਸਾਲ ਮੌਕੇ ਖਾਲਿਸਤਾਨ ਦੀ ਵਿਚਾਰਧਾਰਾ, ਸੋਚ ਅਤੇ ਸੰਘਰਸ਼ ਨੂੰ ਪ੍ਰਣਾਏ ਵੀਰਾਂ ਭੈਣਾਂ ਆਗੂਆਂ ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਉੱਤੇ ਵਾਪਰੇ ਘੱਲੂਘਾਰੇ ਨੂੰ 40 ਵਰ੍ਹੇ ਬੀਤ ਚੁੱਕੇ ਨੇ ਔਰ ਉਸ ਘੱਲੂਘਾਰੇ ਤੋਂ ਬਾਅਦ 1986 ਦੇ ਸਰਬੱਤ ਖਾਲਸੇ ਵੱਲੋਂ ਚੁਣੀ ਗਈ 5 ਮੈਂਬਰੀ ਪੰਥਕ ਕਮੇਟੀ ਵੱਲੋਂ ਜੋ ਅਕਾਲ ਤਖ਼ਤ ਸਾਹਿਬ ਵਿਖੇ ਖਾਲਿਸਤਾਨ ਡੈਕਲੇਰੇਸ਼ਨ ਕੀਤੀ ਗਈ ਸੀ 29 ਅਪ੍ਰੈਲ 1986 ਨੂੰ, ਉਸ ਨੂੰ ਵੀ ਅੱਜ 39 ਵਰ੍ਹੇ ਹੋ ਗਏ ਨੇ ਤੇ ਅਸੀਂ 40ਵੇਂ ਵਰ੍ਹੇ ਦੇ ਵਿੱਚ ਐਂਟਰ ਕਰ ਗਏ ਹਾਂ। ਡੈਕਲੇਰੇਸ਼ਨ ਜਿਹੜਾ ਦਸਤਾਵੇਜ਼ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਿਕ ਮਹੱਤਤਾ ਰੱਖਦਾ, ਕਿਉਂਕਿ ਇਸ ਦਸਤਾਵੇਜ਼, ਇਸ ਡੈਕਲੇਰੇਸ਼ਨ ਤੋਂ ਬਾਅਦ ਖਾਲਿਸਤਾਨ ਲਈ ਜੂਝਣ ਵਾਲੇ, ਕੁਰਬਾਨ ਹੋਣ ਵਾਲੇ, ਸ਼ਹੀਦੀਆਂ ਪਾਉਣ ਵਾਲਿਆਂ ਨੂੰ ਖਾਲਿਸਤਾਨੀ ਹੋਣ ਦਾ ਮਾਣ ਅਤੇ ਪਹਿਚਾਣ ਮਿਲੀ। ਇਹ ਦਸਤਾਵੇਜ਼ ਇਸ ਕਰਕੇ ਵੀ ਮਹੱਤਤਾ ਰੱਖਦਾ ਹੈ ਕਿ ਇਸ ਦਸਤਾਵੇਜ਼ ਤੋਂ ਬਾਅਦ ਬਹੁਤ ਸਾਰੀਆਂ ਜੁਝਾਰੂ ਜਥੇਬੰਦੀਆਂ ਖਾਲਿਸਤਾਨ ਦੇ ਟਾਈਟਲ ਦੇ ਨਾਲ ਹੋਂਦ ਵਿੱਚ ਆਈਆਂ। ਬੇਸ਼ੱਕ 39 ਵਰ੍ਹੇ ਪੂਰੇ ਹੋ ਚੁੱਕੇ ਨੇ ਔਰ ਕੌਮ ਨੇ 4 ਦਹਾਕਿਆਂ ਦਾ ਲੰਮਾ ਪੈਂਡਾ ਵੀ ਤੈਅ ਕਰ ਲਿਆ ਹੈ। ਜਦੋਂ ਅਸੀਂ ਇਸ ਦਸਤਾਵੇਜ਼ ਦੀ ਵਰ੍ਹੇਗੰਢ ਮਨਾ ਰਹੇ ਹਾਂ ਤੇ ਇਸ ਦਸਤਾਵੇਜ਼ ਦੇ ਨਾਲ ਜੁੜੇ ਲੋਕਾਂ ਨੂੰ ਵੀ ਯਾਦ ਕਰਨਾ ਬਹੁਤ ਜ਼ਰੂਰੀ ਹੈ, ਜੋ ਸਾਡੀ ਜਾਣਕਾਰੀ ਅਨੁਸਾਰ ਡਾਕਟਰ ਸੋਹਣ ਸਿੰਘ ਜਿਹੜੇ ਖਾਲਿਸਤਾਨ ਆਈਡੀਓਲੋਗ ਸੀ, ਪੰਥਕ ਕਮੇਟੀ ਦੇ ਸੀਨੀਅਰ ਮੈਂਬਰ ਸੀ, ਉਹਨਾਂ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਇਸ ਦਸਤਾਵੇਜ਼ ਨੂੰ ਲਿਖਿਆ ਔਰ 5 ਮੈਂਬਰੀ ਪੰਥਕ ਕਮੇਟੀ, ਜਿਹਦੇ ਵਿੱਚ ਜਥੇਦਾਰ ਗੁਰਬਚਨ ਸਿੰਘ ਮਾਨੋਚਾਲ, ਭਾਈ ਅਰੂੜ ਸਿੰਘ, ਭਾਈ ਧੰਨਾ ਸਿੰਘ, ਭਾਈ ਗੁਰਦੇਵ ਸਿੰਘ ਉਸਮਾਨਵਾਲਾ ਜਿਹੜੇ ਸ਼ਹੀਦ ਹੋਏ ਅਤੇ ਭਾਈ ਵਸੰਤ ਸਿੰਘ ਜਫਰਵਾਲ, ਇਹਨਾਂ 5 ਸ਼ਖਸੀਅਤਾਂ ਨੇ ਇਸ ਨੂੰ ਅਕਾਲ ਤਖ਼ਤ ਸਾਹਿਬ ਦਰਬਾਰ ਸਾਹਿਬ ਸਮੂਹ ਦੇ ਅੰਦਰੋਂ ਜਾਰੀ ਕੀਤਾ ਕੌਮ ਦੇ ਨਾਮ, ਅਤੇ ਨਾਲ ਹੀ ਦੁਨੀਆ ਨੂੰ, ਦੁਨੀਆ ਦੇ तमाम ਮੁਲਕਾਂ ਨੂੰ ਤੇ ਭਾਰਤ ਨੂੰ ਖਾਲਿਸਤਾਨ ਨੂੰ ਮਾਨਤਾ ਦੇਣ ਦੀ ਅਪੀਲ ਕੀਤੀ। ਉਸ ਦਿਨ ਤੋਂ ਬਾਅਦ
ਜਿਹੜੀ ਹਿੰਦ ਪੰਜਾਬ ਦੀ ਜੰਗ ਪਹਿਲਾਂ ਤੋਂ ਚੱਲੀ ਆ ਰਹੀ ਸੀ ਉਸ ਨੂੰ ਇੱਕ ਖਾਲਿਸਤਾਨ ਦਾ ਨਾਮ ਤੇ ਪਛਾਣ ਮਿਲੀ। ਜੁਝਾਰੂ ਲਹਿਰ ਰਾਜਨੀਤਿਕ ਲੜਾਈ ਅਤੇ ਕੂਟਨੀਤਿਕ ਪੱਧਰ ਤੇ ਜਿਹੜੇ ਜਦੋਜਹਿਦ ਸਿੱਖ ਕੌਮ ਕਰ ਰਹੀ ਹੈ, ਉਹ ਤਿੰਨੇ ਹੀ ਜਿਹੜੇ ਖਿੱਤੇ ਨੇ ਤਿੰਨੇ ਹੀ ਆਪਣੇ ਆਪ ਦੇ ਵਿੱਚ ਇੱਕ ਵਿਸ਼ੇਸ਼ਤਾ ਤੇ ਮਹੱਤਤਾ ਰੱਖਦੇ ਨੇ। ਸੋ ਅੱਜ ਇਸ ਸੈਮੀਨਾਰ ਦੇ ਵਿੱਚ ਭਾਈ ਦਲਜੀਤ ਸਿੰਘ, ਭਾਈ ਨਰੈਣ ਸਿੰਘ ਪਹੁੰਚ ਰਹੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ, ਇਹ ਤਿੰਨੇ ਉਹ ਸ਼ਖਸੀਅਤਾਂ ਨੇ ਜਿਹੜੇ ਪਿਛਲੇ 40 ਸਾਲ ਤੋਂ ਖਾਲਿਸਤਾਨ ਦੀ ਸੋਚ ਨੂੰ ਪਰਨਾਏ ਔਰ ਖਾਲਿਸਤਾਨ ਦੇ ਇਸ ਸੰਘਰਸ਼ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਉਂਦੇ ਆ ਰਹੇ ਨੇ। ਔਰ ਇੰਨਾ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਆਪਣੀ ਸਮਰੱਥਾ, ਆਪਣੀ ਵਿੱਤ ਅਨੁਸਾਰ ਯੋਗਦਾਨ ਪਾਉਂਦਿਆਂ। ਸਾਰੇ ਹੀ ਸਾਡੇ ਲਈ ਸਤਿਕਾਰਤ ਹਨ। ਜਿਹੜੇ ਜਥੇਬੰਦੀਆਂ, ਜਿਹੜੀਆਂ ਸ਼ਖਸੀਅਤਾਂ ਖਾਲਿਸਤਾਨ ਦੀ ਸੋਚ ਨੂੰ ਸਮਰਪਿਤ ਹਨ, ਉਹਨਾਂ ਅਤੇ ਜਿਹੜੇ ਜਥੇਬੰਦੀਆਂ ਤੋਂ ਬਾਹਰ ਰਹਿ ਕੇ ਇੰਡੀਵਿਜੂਅਲ ਲੈਵਲ ਤੇ ਵੀ ਖਾਲਿਸਤਾਨ ਦੇ ਲਈ ਕੁਝ ਨਾ ਕੁਝ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਸ਼ਹੀਦਾਂ ਦੀ ਸੋਚ ਨੂੰ ਪ੍ਰਣਾਮ ਕਰਦੇ ਨੇ, ਉਹਨਾਂ ਸਾਰਿਆਂ ਦੀ ਜਿਹੜੀ ਭਾਵਨਾ ਹੈ ਉਹ ਇਹੀ ਹੈ ਕਿ ਸਿੱਖ ਪੰਥ ਇਸ ਖਿੱਤੇ ਦੇ ਵਿੱਚ ਪੂਰਨ ਪ੍ਰਭੂ ਸੱਤਾ ਸੰਪੰਨ ਆਪਣਾ ਮੁਲਕ ਸਿਰਜ ਕੇ ਆਪਣੀ ਕਿਸਮਤ ਦਾ ਮਾਲਕ ਆਪ ਬਣੇ। ਉਹਨਾਂ ਸਾਰੀਆਂ ਭਾਵਨਾਵਾਂ ਨੂੰ ਅੱਜ ਅਸੀਂ ਇਸ ਸੈਮੀਨਾਰ ਦੇ ਵਿੱਚ ਪ੍ਰਗਟ ਕਰਾਂਗੇ ਔਰ ਜੋ ਉਹ ਭਾਵਨਾਵਾਂ, ਜੋ ਇੱਛਾਵਾਂ ਨੇ, ਉਹਨਾਂ ਨੂੰ ਚੰਦ ਸ਼ਬਦਾਂ ਦੇ ਵਿੱਚ ਇੱਥੇ ਆਪ ਜੀ ਦੇ ਸਾਹਮਣੇ ਮੈਂ ਰੱਖਣ ਦੀ ਇਜਾਜ਼ਤ ਚਾਹੁੰਦਾ ਹਾਂ। ਅੱਜ ਖਾਲਿਸਤਾਨ ਐਲਾਨਨਾਮਾ ਦਿਵਸ ਹੈ। 29 ਵਰ੍ਹੇ ਪਹਿਲਾਂ ਅੱਜ ਦੇ ਦਿਨ ਅਕਾਲ ਤਖਤ ਸਾਹਿਬ ਤੋਂ ਸਰਬੱਤ ਖਾਲਸਾ ਵੱਲੋਂ ਗਠਿਤ ਕੀਤੀ ਗਈ 5 ਮੈਂਬਰੀ ਪੰਥਕ ਕਮੇਟੀ ਨੇ ਖਾਲਿਸਤਾਨ ਦਾ ਐਲਾਨ ਕੀਤਾ ਸੀ। ਕੌਂਸਲ ਆਫ ਖਾਲਿਸਤਾਨ, ਦਲ ਖਾਲਸਾ, ਬੱਬਰ ਖਾਲਸਾ ਤੇ ਅਕਾਲ ਫੈਡਰੇਸ਼ਨ ਤਾਂ ਇਸ ਤੋਂ ਪਹਿਲਾਂ ਹੀ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਿਸਤਾਨ ਦੀ ਪ੍ਰਾਪਤੀ ਨੂੰ ਆਪਣਾ ਮਿਸ਼ਨ ਮਿੱਥ ਕੇ ਸੰਘਰਸ਼ ਦੇ ਰਾਹ ਤੁਰ ਚੁੱਕੇ ਸਨ। ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਵੀ ਜੂਨ 1984 ਦੇ ਘੱਲੂਘਾਰੇ ਤੋਂ ਕਿੰਨਾ ਚਿਰ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਹੁਣ ਜਿੱਦਾਂ ਇਹ ਸੰਤਾਂ ਦੇ ਹੂ-ਬਹੂ ਅੱਖਰ ਨੇ, ਜਿੱਦਾਂ ਇਸ ਅਸਥਾਨ ਤੇ ਹਮਲਾ ਹੋਇਆ ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ, ਦੁਨੀਆ ਵੇਖੇਗੀ ਖਾਲਿਸਤਾਨ ਬਣਿਆ। ਇਹ ਉਹਨਾਂ ਦੇ ਹੂ-ਬਹੂ ਅੱਖਰ ਨੇ ਜਿਹੜੇ ਸਪੀਚਸ ਦੇ ਵਿੱਚ ਰਿਕਾਰਡਡ ਰੂਪ ਦੇ ਵਿੱਚ ਅੱਜ ਵੀ ਅਵੇਲੇਬਲ ਨੇ। ਭਾਵ ਦਰਬਾਰ ਸਾਹਿਬ ਉੱਤੇ ਭਾਰਤੀ ਹਕੂਮਤ ਦਾ ਹਮਲਾ ਖਾਲਿਸਤਾਨ ਦੀ ਨੀਂਹ ਰੱਖੇਗਾ। ਇਤਿਹਾਸਿਕ ਦ੍ਰਿਸ਼ਟੀਕੋਣ ਤੋਂ ਵੀ ਪ੍ਰਭੂ ਸੱਤਾ ਦਾ ਸੰਕਲਪ ਸਿੱਖ ਫਲਸਫੇ ਅਤੇ ਸਿਧਾਂਤਾਂ ਦੇ ਨਾਲ ਡੂੰਘਾ ਜੁੜਿਆ ਹੋਇਆ ਹੈ। ਕੌਮੀ ਰੂਪ ਦੇ ਵਿੱਚ ਸਰਬੱਤ ਖਾਲਸਾ ਦੁਆਰਾ ਚੁਣੀ ਗਈ ਪੰਥਕ ਕਮੇਟੀ ਵੱਲੋਂ 29 ਅਪ੍ਰੈਲ 1986 ਨੂੰ ਕੀਤਾ ਗਿਆ ਖਾਲਿਸਤਾਨ ਦਾ ਐਲਾਨਨਾਮਾ ਸਿੱਖਾਂ ਲਈ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਇਸ ਐਲਾਨਨਾਮੇ ਤੋਂ ਬਾਅਦ ਸਿੱਖ ਸੰਘਰਸ਼ ਵਿੱਚ ਯੋਗਦਾਨ ਪਾਉਣ, ਕੁਰਬਾਨੀ ਕਰਨ ਅਤੇ ਸ਼ਹੀਦ ਹੋਣ ਵਾਲਿਆਂ ਨੂੰ ਖਾਲਿਸਤਾਨੀ ਹੋਣ ਦੀ ਪਹਿਚਾਣ ਅਤੇ ਮਾਣ ਮਿਲਿਆ। ਇਸ ਐਲਾਨਨਾਮੇ ਤੋਂ ਬਾਅਦ ਖਾਲਿਸਤਾਨ ਦੇ ਟਾਈਟਲ ਹੇਠ ਦਰਜਨਾਂ ਜੁਝਾਰੂ ਜਥੇਬੰਦੀਆਂ ਹੋਂਦ ਵਿੱਚ ਆਈਆਂ। ਸਿੱਖ ਪੰਥ ਨੇ ਖਾਲਿਸਤਾਨ ਦੀ ਆਜ਼ਾਦੀ ਲਈ ਬੜਾ ਲੰਮਾ ਸੰਘਰਸ਼ ਲੜਿਆ ਹੈ, ਜੋ ਸਮੇਂ ਦੀ ਨਜ਼ਾਕਤ ਅਨੁਸਾਰ ਨਵੇਂ-ਨਵੇਂ ਪੈਂਤੜਿਆਂ ਅਤੇ ਲੋੜ ਮੁਤਾਬਕ ਬਦਲਦੇ ਰੂਪ ਵਿੱਚ ਅੱਜ ਵੀ ਜਿਉਂ-ਤਿਉਂ ਜਾਰੀ ਹੈ। ਪੰਜਾਬ ਦੀ ਸਰਜ਼ਮੀਨ ਉੱਤੇ ਖਾਲਿਸਤਾਨ ਦੇ ਨਾਂ ਉੱਤੇ ਬੇਅੰਤ ਸ਼ਹਾਦਤਾਂ ਤੇ ਕੁਰਬਾਨੀਆਂ ਹੋ ਚੁੱਕੀਆਂ ਹਨ। ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਅਗਵਾਈ ਹੇਠ ਭਾਰਤੀ ਹੁਕਮਰਾਨ
ਪੰਜਾਬ ਤੋਂ ਬਾਅਦ ਸਰਹੱਦਾਂ ਟੱਪ ਕੇ ਦੂਰ ਦਰਾਡੇ ਦੇ ਮੁਲਕਾਂ ਵਿੱਚ ਵੀ ਖਾਲਿਸਤਾਨ ਲਹਿਰ ਦੇ ਸੰਚਾਲਕਾਂ ਅਤੇ ਸ਼ੁਭ ਚਿੰਤਕਾਂ ਨੂੰ ਗੈਰ ਕਾਨੂੰਨੀ ਤਰੀਕਿਆਂ ਨਾਲ ਮਿੱਥ ਕੇ ਕਤਲ ਕਰ ਰਹੇ ਹਨ। ਮੌਜੂਦਾ ਸਮੇਂ ਇਹਨਾਂ ਸ਼ਹਾਦਤਾਂ ਦਾ ਦੌਰ ਅਪ੍ਰੈਲ 1978 ਦੇ ਅੰਮ੍ਰਿਤਸਰ ਖੂਨੀ ਸਾਕੇ ਤੋਂ ਆਰੰਭ ਹੋ ਕੇ ਜੂਨ 1984 ਦੇ ਘੱਲੂਘਾਰੇ ਤੋਂ ਹੁੰਦਾ ਹੋਇਆ ਵਿਦੇਸ਼ਾਂ ਦੀ ਧਰਤੀ ਤੇ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਜਰ ਅਤੇ ਹੋਰਾਂ ਦੀ ਸ਼ਹਾਦਤ ਤੱਕ ਪਹੁੰਚ ਚੁੱਕਾ ਹੈ। ਨਿਰਸੰਦੇਹ ਇਹਨਾਂ ਸ਼ਹੀਦਾਂ ਦੇ ਡੁੱਲੇ ਲਹੂ ਨੇ ਖਾਲਿਸਤਾਨ ਦੀ ਮੰਜ਼ਿਲ ਵੱਲ ਜਾਂਦੇ ਰਾਹ ਨੂੰ ਰੁਸ਼ਨਾਇਆ ਹੈ। ਜੁਝਾਰੂ ਸਫਾ, ਰਾਜਨੀਤਿਕ ਪਿੜ ਅਤੇ ਕੂਟਨੀਤਿਕ ਪੱਧਰ ਤੇ ਖਾਲਿਸਤਾਨ ਲਈ ਕਾਰਜਸ਼ੀਲ ਸਿੱਖ ਬਰਾਬਰ ਦੀ ਅਹਿਮੀਅਤ ਰੱਖਦੇ ਹਨ ਅਤੇ ਸਾਰਿਆਂ ਦਾ ਯੋਗਦਾਨ ਆਜ਼ਾਦੀ ਦੇ ਸੰਘਰਸ਼ ਦੀ ਸਫਲਤਾ ਲਈ ਸਤਿਕਾਰ ਰੱਖਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਖਾਲਿਸਤਾਨ ਦੀ ਸੋਚ ਅਤੇ ਸੰਘਰਸ਼ ਨੂੰ ਜਿਨ੍ਹਾਂ ਨੇ ਪ੍ਰਸਿੱਧੀ ਦਿਵਾਉਣ ਵਿੱਚ ਭਰਪੂਰ ਯੋਗਦਾਨ ਪਾਇਆ, ਉਹਨਾਂ ਵਿੱਚ ਮਰਹੂਮ ਡਾਕਟਰ ਜਗਜੀਤ ਸਿੰਘ ਚੌਹਾਨ ਅਤੇ ਮਰਹੂਮ ਡਾਕਟਰ ਗੁਰਮੀਤ ਸਿੰਘ ਔਲਖ ਦੇ ਨਾਮ ਮੋਹਰੀ ਕਤਾਰ ਵਿੱਚ ਆਉਂਦੇ ਹਨ। ਇਸੇ ਤਰ੍ਹਾਂ ਬੇਵਤਨੀ ਹੰਡਾਉਂਦਿਆਂ ਸਵਰਗਵਾਸੀ ਭਾਈ ਗਜਿੰਦਰ ਸਿੰਘ, ਭਾਈ ਲਖਬੀਰ ਸਿੰਘ, ਭਾਈ ਮਹਿਲ ਸਿੰਘ ਬੱਬਰ ਦਾ ਨਾਮ ਵੀ ਖਾਲਿਸਤਾਨ ਲਈ ਕੁਰਬਾਨ ਹੋਣ ਵਾਲਿਆਂ ਦੀ ਸੂਚੀ ਵਿੱਚ ਸੁਨਹਿਰੀ ਅੱਖਰਾਂ ਵਿੱਚ ਦਰਜ ਹੋ ਚੁੱਕਾ ਹੈ। ਇਸੇ ਤਰ੍ਹਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਤੇ ਉਹਨਾਂ ਦੇ ਸਾਥੀਆਂ ਤੋਂ ਲੈ ਕੇ ਜਗਤਾਰ ਸਿੰਘ ਜੱਗੀ ਜੋਲ, ਭਾਈ ਸੰਦੀਪ ਸਿੰਘ ਤੱਕ ਸਾਰੇ ਹੀ ਹਿੰਦ ਪੰਜਾਬ ਦੀ ਜੰਗ ਦੇ ਰਾਜਨੀਤਿਕ ਕੈਦੀ ਹਨ ਜੋ ਪੰਥ ਦੀ ਆਜ਼ਾਦੀ ਖਾਤਰ ਦਹਾਕਿਆਂ ਤੋਂ ਭਾਰਤੀ ਕੈਦਖਾਨਿਆਂ ਵਿੱਚ ਬੰਦ ਹਨ। ਹਰ ਉਹ ਪਰਿਵਾਰ ਅਤੇ ਹਰ ਉਹ ਜੀ ਜਿਸ ਨੇ ਕਿਸੇ ਵੀ ਢੰਗ ਨਾਲ ਖਾਲਿਸਤਾਨ ਦੇ ਸੰਘਰਸ਼ ਵਿੱਚ ਹਿੱਸਾ ਪਾਇਆ, ਜੇਲ੍ਹ ਕੱਟੀ ਜਾਂ ਥਾਣਿਆਂ ਦੇ ਤਸੀਹੇ ਕੇਂਦਰਾਂ ਵਿੱਚ ਅਕਹਿ ਤੇ ਅਸਹਿ ਤਸੀਹੇ ਸਹੇ ਤੇ ਝੱਲੇ ਅਤੇ ਜਲਾਲਤ ਝੱਲੀ, ਉਹਨਾਂ ਸਾਰਿਆਂ ਦੇ ਯੋਗਦਾਨ ਸਾਹਮਣੇ ਅਸੀਂ ਸੀਸ ਝੁਕਾਉਂਦੇ ਹਾਂ। ਅਮਰੀਕਾ, ਕੈਨੇਡਾ, ਜਰਮਨੀ, ਯੂਕੇ, ਫਰਾਂਸ, ਆਸਟ੍ਰੇਲੀਆ, ਨਿਊਜ਼ੀਲੈਂਡ, ਸਵਿਟਜ਼ਰਲੈਂਡ, ਸਿੰਗਾਪੁਰ ਅਤੇ ਯੂਰਪ ਦੇ ਹੋਰ ਥਾਵਾਂ ਉੱਤੇ ਅੰਦਰ ਸਰਗਰਮ ਖਾਲਿਸਤਾਨੀ ਧਿਰਾਂ ਅਤੇ ਸ਼ਖਸੀਅਤਾਂ ਸਾਡੇ ਲਈ ਹੌਸਲੇ ਅਤੇ ਹਮਾਇਤ ਦੇ ਥੰਮ ਹੋਣ ਦੇ ਨਾਲ-ਨਾਲ ਸਿੱਖ ਕੌਮ ਦੇ ਅੰਬੈਸਡਰ ਵੀ ਹਨ। ਉਹਨਾਂ ਦੀਆਂ ਅੰਥਕ ਘਾਲਨਾਵਾਂ ਕਾਰਨ ਅੱਜ ਖਾਲਿਸਤਾਨ ਦੀ ਆਜ਼ਾਦੀ ਦਾ ਮੁੱਦਾ ਅੰਤਰਰਾਸ਼ਟਰੀ ਮੰਚ ਉੱਤੇ ਦੁਨੀਆ ਦੇ ਤਾਕਤਵਰ ਮੁਲਕਾਂ ਦਾ ਧਿਆਨ ਖਿੱਚਣ ਵਿੱਚ ਕਾਮਯਾਬ ਰਿਹਾ ਹੈ। ਪਿਛਲੇ ਅਰਸੇ ਦੌਰਾਨ ਪੰਜਾਬ ਅੰਦਰ ਬੇਤਹਾਸ਼ਾ ਖੂਨ ਡੁੱਲਿਆ ਹੈ। ਹਰ ਉਹ ਵਿਅਕਤੀ ਚਾਹੇ ਉਹ ਕਿਸੇ ਵੀ ਧਰਮ ਜਾਂ ਖਿੱਤੇ ਨਾਲ ਸੰਬੰਧ ਰੱਖਦਾ ਸੀ, ਪਰ ਵਿਦੋਸ਼ਾ ਹੀ ਜੰਗ ਹਿੰਦ ਪੰਜਾਬ ਦੀ ਬਲੀ ਚੜਿਆ, ਉਸ ਦਾ ਸਾਨੂੰ ਦੁੱਖ ਹੈ, ਅਫਸੋਸ ਹੈ। ਅੱਜ ਲੋੜ ਹੈ ਬੀਤੇ ਦੀਆਂ ਘਟਨਾਵਾਂ ਉੱਤੇ ਸੰਜੀਦਗੀ ਅਤੇ ਹਮਦਰਦੀ ਨਾਲ ਵਿਚਾਰ ਕਰਕੇ ਅੱਗੇ ਵਧਣ ਦੀ। ਆਲਮੀ ਭਾਈਚਾਰੇ ਵਾਂਗ ਪੰਜਾਬ ਦੇ ਹਿੰਦੂ ਵੀਰਾਂ ਦੇ ਮਨਾਂ ਵਿੱਚ ਵੀ ਖਾਲਿਸਤਾਨ ਬਾਰੇ ਕਈ ਤਰ੍ਹਾਂ ਦੇ ਭੰਬਲ ਭੂਸੇ ਪੈਦਾ ਕੀਤੇ ਗਏ ਹਨ, ਪਰ ਅਸੀਂ ਉਹਨਾਂ ਸਾਰੇ ਖਦਸ਼ਿਆਂ ਨੂੰ ਸਪਸ਼ਟ ਕਰਨ ਲਈ ਸਦਾ ਤਿਆਰ ਹਾਂ। ਅੱਜ ਵੀ ਪੰਜਾਬ ਦੇ ਕੁਦਰਤੀ ਸੋਮੇ, ਦਰਿਆਈ ਪਾਣੀ, ਜ਼ਮੀਨ, ਮਾਨ ਸਨਮਾਨ, ਸਵੈਮਾਨ ਅਤੇ ਆਜ਼ਾਦੀ ਨੂੰ ਸਰਕਾਰੀ ਜ਼ਬਰ ਅਤੇ ਅੰਨੀ ਤਾਕਤ ਦੇ ਜ਼ੋਰ ਨਾਲ ਲਤਾੜਿਆ ਤੇ ਖੋਇਆ ਜਾ ਰਿਹਾ ਹੈ। ਪੰਜਾਬ ਦੀ ਨੌਜਵਾਨੀ ਨੂੰ UAPA ਤੇ NSA ਵਰਗੇ ਕਾਲੇ ਕਾਨੂੰਨਾਂ ਦੀ ਮਾਰ ਹੇਠ ਦਰੜਿਆ ਜਾ ਰਿਹਾ ਹੈ। ਦਿੱਲੀ ਦੀ ਕੇਂਦਰੀ ਸਰਕਾਰ ਨੇ ਭਾਰਤੀ ਸੰਵਿਧਾਨ ਦੇ ਸੰਘਾਤਮਕ ਢਾਂਚੇ ਨੂੰ ਇਕਾਤਮਕ ਢਾਂਚੇ ਵਿੱਚ ਬਦਲਣ ਦੀ ਡਿਕਟਰਾਨਾ ਪਹੁੰਚ ਅਪਣਾ ਕੇ ਸੂਬਿਆਂ ਦੀਆਂ ਸਾਰੀਆਂ ਸੰਵਿਧਾਨਕ ਤਾਕਤਾਂ ਨੂੰ ਆਪਣੇ ਕੰਟਰੋਲ ਵਿੱਚ ਲੈ ਲਿਆ ਹੈ। ਇਹ ਧੱਕੇ, ਅਤਿਆਚਾਰ ਅਤੇ ਲੁੱਟ ਸਿੱਖਾਂ ਤੋਂ ਇਲਾਵਾ ਹੋਰਨਾਂ ਪੰਜਾਬੀਆਂ ਨੂੰ ਕਿਉਂ ਪਰੇਸ਼ਾਨ ਤੇ ਬੇਚੈਨ ਨਹੀਂ ਕਰਦੀ, ਇਹ ਗੱਲ ਸਾਨੂੰ ਤੰਗ ਕਰ ਰਹੀ ਹੈ। ਭਾਰਤੀ ਨਿਜ਼ਾਮ ਨੇ ਖਾਲਿਸਤਾਨ ਦੀ ਵਿਚਾਰਧਾਰਾ ਅਤੇ ਸੰਕਲਪ ਨੂੰ ਭਾਰਤੀ ਲੋਕਾਂ ਤੇ ਅੰਤਰਰਾਸ਼ਟਰੀ ਭਾਈਚਾਰੇ ਦੀਆਂ ਨਜ਼ਰਾਂ ਚੋਂ ਡੇਗਣ ਅਤੇ ਧੁੰਦਲਾ ਕਰਨ ਲਈ ਖਾਲਿਸਤਾਨੀ ਸਿੱਖਾਂ ਦੇ ਨਾਮ ਦੇ ਨਾਲ ਦਹਿਸ਼ਤਗਰਦ, ਅੱਤਵਾਦੀ ਅਤੇ ਵੱਖਵਾਦੀ ਵਿਸ਼ੇਸ਼ਣ ਜੋੜ ਰੱਖੇ ਹਨ। ਸਟੇਟ ਨੇ ਜਿਵੇਂ ਗੋਦੀ ਮੀਡੀਆ ਨੂੰ ਲਾਲਚ ਦੇ ਕੇ ਜਾਂ ਉਹਨਾਂ ਦੇ ਖੰਭ ਕੁਤਰ ਕੇ ਖਾਲਿਸਤਾਨ ਦੀ ਆਜ਼ਾਦੀ ਦੀ ਲਹਿਰ ਵਿਰੁੱਧ ਜ਼ਹਿਰੀਲਾ ਬਿਰਤਾਂਤ ਸਿਰਜ ਰੱਖਿਆ ਹੈ, ਉਸ ਤੋਂ ਆਮ ਹਿੰਦੁਸਤਾਨੀ ਦਾ ਪ੍ਰਭਾਵਿਤ ਹੋਣਾ ਕੁਦਰਤੀ ਸੀ। ਦਿੱਲੀ ਦੀ ਹਿੰਦ ਸਰਕਾਰ ਦਾ ਸਾਡੇ ਨਾਲ ਦੁਸ਼ਮਣੀ ਨਿਭਾਉਣਾ ਅਤੇ ਮੱਕਾਰੀ ਕਰਨਾ ਤਾਂ ਸਮਝ ਪੈਂਦਾ ਹੈ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਸਿੱਖੀ ਸਰੂਪ ਵਿੱਚ ਅਕਾਲੀ ਅਖਵਾਉਣ ਵਾਲੇ ਦਿੱਲੀ ਦੇ ਹੱਥਾਂ ਦਾ ਖਿਡੌਣਾ ਬਣ ਕੇ ਆਪਣੀ ਹੀ ਕੌਮ ਦੀ ਜੜੀ ਤੇਲ ਪਾਉਣ ਨੂੰ ਆਪਣਾ ਧਰਮ ਕਰਮ ਸਮਝ ਲੈਂਦੇ ਹਨ।
ਅੱਜ ਦੇ ਇਸ ਵਿਸ਼ੇਸ਼ ਇਤਿਹਾਸਿਕ ਦਿਹਾੜੇ ਉੱਤੇ ਅਸੀਂ ਹਿੰਦੁਸਤਾਨੀਆਂ ਸਮੇਤ ਪੂਰੀ ਦੁਨੀਆ ਦੇ ਲੋਕਾਂ, ਅੰਤਰਰਾਸ਼ਟਰੀ ਭਾਈਚਾਰੇ ਤੇ ਸਰਕਾਰਾਂ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਅੱਤਵਾਦੀ, ਗੈਂਗਸਟਰ ਜਾਂ ਵੱਖਵਾਦੀ ਨਹੀਂ, ਫਰੀडम फाइटर ਹਾਂ, ਆਪਣੀ ਕੌਮ ਦੀ ਆਜ਼ਾਦੀ ਲਈ ਲੜ ਰਹੇ ਹਾਂ। ਅਸੀਂ 1849 ਦੇ ਗੁਆਚੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਲਈ ਸੰਘਰਸ਼ਸ਼ੀਲ ਲੋਕ ਹਾਂ। ਇਹ ਦਰੁਸਤ ਹੈ ਕਿ ਅੱਜ ਹਾਲਾਤ ਉਹ ਨਹੀਂ ਰਹੇ ਜੋ ਅੱਜ ਤੋਂ 39 ਵਰ੍ਹੇ ਪਹਿਲਾਂ ਜਦੋਂ ਖਾਲਿਸਤਾਨ ਡਿਕਲੇਰੇਸ਼ਨ ਹੋਈ ਸੀ। ਦੁਨੀਆ, ਭਾਰਤ ਅਤੇ ਸਾਡੇ ਅੰਦਰੂਨੀ ਹਾਲਾਤਾਂ ਅੰਦਰ ਵੀ ਇੱਕ ਵੱਡੀ ਤਬਦੀਲੀ ਆਈ ਹੈ। ਦੁਨੀਆ ਅੰਦਰ ਅਤੇ ਸਾਡੇ ਅੰਦਰੂਨੀ ਹਾਲਾਤਾਂ ਅੰਦਰ ਵੀ ਇੱਕ ਵੱਡੀ ਤਬਦੀਲੀ ਆਈ ਹੈ। ਇਸ ਬਦਲੇ ਹੋਏ ਮਾਹੌਲ ਵਿੱਚ ਕੌਮ ਦੇ ਇੱਕ ਹਿੱਸੇ ਨੂੰ ਖਾਲਿਸਤਾਨ ਦੀ ਗੱਲ ਇੱਕ ਗੁਆਚੇ ਸੁਪਨੇ ਵਾਂਗ ਲੱਗ ਰਹੀ ਹੈ। ਉਹਨਾਂ ਨੂੰ ਆਜ਼ਾਦੀ ਦੀ ਗੱਲ ਬੇਵਕਤੀ ਤੇ ਓਪਰੀ ਲੱਗਦੀ ਹੈ। ਪਰ ਸਾਡੇ ਲਈ ਇਹ ਬਦਲੇ ਹੋਏ ਹਾਲਾਤ, ਫੈਲੀ ਉਦਾਸੀ ਜਾਂ ਮਾਯੂਸੀ ਸਾਡੀ ਵਚਨਬੱਧਤਾ ਦੇ ਰਸਤੇ ਦੀ ਰੁਕਾਵਟ ਨਹੀਂ ਬਣ ਸਕਦੇ। ਅਸੀਂ ਹਰ ਤਰ੍ਹਾਂ ਦੀਆਂ ਔਕੜਾਂ ਸਹਿਣ ਅਤੇ ਦੁਸ਼ਵਾਰੀਆਂ ਵਿੱਚੋਂ ਨਿਕਲਣ ਲਈ ਮਾਨਸਿਕ ਤੌਰ ਤੇ ਤਿਆਰ ਹਾਂ। ਅੱਜ ਦਾ ਇਹ ਪੰਥਕ ਇਕੱਠ ਮਜ਼ਬੂਤ ਸੰਕਲਪ ਅਤੇ ਦ੍ਰਿੜ ਇਰਾਦੇ ਨਾਲ ਇਹ ਐਲਾਨ ਕਰਦਾ ਹੈ ਕਿ ਖਾਲਿਸਤਾਨ ਦੀ ਸਿਰਜਣਾ ਸਾਡੀ ਜਿੰਦ-ਜਾਨ ਹੈ। ਖਾਲਿਸਤਾਨ ਸਾਰੇ ਪੰਜਾਬੀਆਂ ਦਾ ਤੇ ਪੰਜਾਬੀਆਂ ਲਈ ਹੋਵੇਗਾ ਅਤੇ ਇਸ ਦਾ ਸਿਧਾਂਤ, ਜਿਸ ਤਰ੍ਹਾਂ ਐਲਾਨਨਾਮੇ ਵਿੱਚ ਵੀ ਦਰਜ ਹੈ, ਗੁਰਬਾਣੀ ਅਨੁਸਾਰ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ ਉੱਤੇ ਆਧਾਰਿਤ ਹੋਵੇਗਾ। ਸਿੱਖ ਕੌਮ ਉਥਲ ਪੁਥਲ ਅਤੇ ਅਜਾਈਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਹੈ। ਅਸੀਂ ਪੰਜਾਬ ਅਤੇ ਦਿੱਲੀ ਦਰਮਿਆਨ ਟਕਰਾਓ ਨੂੰ ਗੱਲਬਾਤ ਰਾਹੀਂ ਸੁਲਝਾਉਣ ਦੇ ਹਮਾਇਤੀ ਹਾਂ। ਭਾਰਤ ਦੇ ਹੁਕਮਰਾਨਾਂ ਤੋਂ ਦਮਨਕਾਰੀ ਤਰੀਕਿਆਂ ਅਤੇ ਤਾਨਾਸ਼ਾਹੀ ਨੀਤੀਆਂ ਨੂੰ ਤਿਆਗਣ ਦੀ ਉਮੀਦ ਕਰਦੇ ਹਾਂ। ਖਾਲਿਸਤਾਨ ਕਿਸ ਤਰ੍ਹਾਂ ਦਾ ਹੋਵੇਗਾ, ਉਸ ਦਾ ਆਕਾਰ, ਉਸ ਦੀ ਬਣਤਰ, ਉਸ ਦਾ ਪ੍ਰਬੰਧਕੀ ਢਾਂਚਾ, ਰਾਜਨੀਤਿਕ ਸਿਸਟਮ, ਆਰਥਿਕ ਮਾਡਲ ਆਦਿ ਹਰ ਸਵਾਲ ਜੋ ਖਾਲਿਸਤਾਨ ਦੀ ਹੋਂਦ ਹਸਤੀ ਨਾਲ ਜੁੜਿਆ ਹੈ, ਉਸ ਦਾ ਖਰੜਾ ਬਲੂਪ੍ਰਿੰਟ ਤਿਆਰ ਕਰਕੇ ਪੰਜਾਬ ਦੇ ਲੋਕਾਂ ਤੇ ਦੁਨੀਆ ਸਾਹਮਣੇ ਪੇਸ਼ ਕਰਨ ਲਈ ਅਸੀਂ ਸਿੱਖ ਵਿਦਵਾਨਾਂ, ਇਤਿਹਾਸਕਾਰ ਅਤੇ ਸਿੱਖ ਦਾਨਿਸ਼ਵਰਾਂ ਨੂੰ ਅੱਗੇ ਆਉਣ ਦੀ ਪੁਰਜ਼ੋਰ ਅਪੀਲ ਕਰਦੇ ਹਾਂ। ਭਾਰਤ ਅਤੇ ਪਾਕਿਸਤਾਨ ਦੋ ਪਰਮਾਣੂ ਮੁਲਕਾਂ ਦੇ ਵਿਚਾਲੇ ਪਿਸ ਰਹੀ ਸਿੱਖ ਕੌਮ ਆਪਣੀ ਹੋਂਦ ਹਸਤੀ ਅਤੇ ਆਪਣੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਵਚਨਬੱਧ ਹੈ। ਸਾਡੇ ਗੁਆਂਢ ਵਿੱਚ ਕਸ਼ਮੀਰੀ ਕੌਮ ਵੀ ਆਪਣੀ ਆਜ਼ਾਦੀ ਅਤੇ ਆਪਣੀ ਕਿਸਮਤ ਦੀ ਮਾਲਕ ਬਣਨ ਲਈ ਕਈ ਦਹਾਕਿਆਂ ਤੋਂ ਜਦੋਜਹਿਦ ਕਰ ਰਹੀ ਹੈ। ਕਸ਼ਮੀਰ ਦੇ ਅਣਸੁਲਝੇ ਵਿਵਾਦ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਵਿੱਚ ਵਿਸਫੋਟਕ ਸਥਿਤੀ ਬਣੀ ਹੀ ਰਹਿੰਦੀ ਹੈ, ਜਿਸ ਦਾ ਮਾਰੂ ਪ੍ਰਭਾਵ ਗੁਆਂਢੀ ਪੰਜਾਬ ਤੇ ਪੈਣਾ ਕੁਦਰਤੀ ਹੈ। ਪਰਮਾਣੂ ਸ਼ਕਤੀਆਂ ਵਿੱਚ ਘਿਰੀ ਸਿੱਖ ਜਨਤਾ ਦੀ ਪ੍ਰਾਥਮਿਕਤਾ, ਪ੍ਰਾਇਓਰਟੀ ਜਿਹਨੂੰ ਕਹਿੰਦੇ ਆ, ਆਪਣੀ ਅਡਰੀ ਹੋਂਦਸਤੀ ਤੇ ਪਛਾਣ ਨੂੰ ਬਰਕਰਾਰ ਰੱਖਣਾ ਹੈ, ਪ੍ਰੋਟੈਕਟ ਕਰਨਾ ਹੈ। ਸਾਡੇ ਲਈ ਧਿਰ ਬਣਨਾ ਆਪਣੀ ਕੌਮੀ ਵਜੂਦ ਨੂੰ ਖਤਰੇ ਵਿੱਚ ਪਾਉਣ ਦੇ ਬਰਾਬਰ ਹੈ। ਸਾਡਾ ਵਿਸ਼ਵਾਸ ਹੈ ਕਿ ਸਿੱਖ ਕੌਮ ਅੰਨੀ ਦੇਸ਼ ਭਗਤੀ ਦੇ ਵਹਿਣ ਵਿੱਚ ਬਹਿ ਕੇ ਅਜਿਹੇ ਕਿਸੇ ਵੀ ਤਬਾਹੀ ਦੇ ਕਾਰਨਾਂ ਅਤੇ ਮੰਜ਼ਰ ਦਾ ਹਿੱਸਾ ਨਹੀਂ ਬਣੇਗੀ। ਸਿੱਖ ਆਪਣੇ ਖਿੱਤੇ ਦੇ ਲੋਕਾਂ ਦੇ ਹਿੱਤਾਂ, ਉਹਨਾਂ ਦੇ ਭਵਿੱਖ, ਸਰਬੱਤ ਦੇ ਭਲੇ ਦੇ ਸਿਧਾਂਤ ਅਤੇ ਇਨਸਾਨੀ ਕਦਰਾਂ ਕੀਮਤਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਫੈਸਲਾ ਕਰਨਗੇ। ਖਾਲਿਸਤਾਨ ਦੀ ਸਥਾਪਨਾ ਦੋ ਪਰਮਾਣੂ ਮੁਲਕਾਂ ਦਰਮਿਆਨ ਬਫਰ ਸਟੇਟ ਦਾ ਕੰਮ ਕਰ ਸਕਦੀ ਹੈ, ਕਰੇਗੀ, ਜੋ ਇਨਸਾਨੀ ਤਬਾਹੀ ਨੂੰ ਟਾਲਣ, ਹਿੰਦ ਪਾਕ ਵਿਚਾਲੇ ਚਿਰਾਂ ਤੋਂ ਪਨਪ ਰਹੀ ਵੈਰ ਭਾਵਨਾ ਨੂੰ ਮਿਟਾਉਣ ਅਤੇ ਇਸ ਖਿੱਤੇ ਵਿੱਚ ਸਥਾਈ ਸਥਿਰਤਾ ਲਿਆਉਣ ਦੇ ਸਮਰੱਥ ਹੈ। ਦੁਨੀਆ ਦੇ ਸ਼ਕਤੀਸ਼ਾਲੀ ਮੁਲਕਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਆਓ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਦੇ ਵਾਕ ਉੱਤੇ ਪੂਰਨ ਭਰੋਸਾ ਕਰਕੇ ਦੂਰ ਅੰਦੇਸ਼ੀ, ਦ੍ਰਿਸ਼ਟਾ, ਸੁਹਿਰਦਤਾ ਅਤੇ ਇਕਸੁਰਤਾ ਨਾਲ ਸੰਘਰਸ਼ੀਲ ਹੋਈਏ। ਇਹ ਅੱਜ ਦਾ ਸੰਦੇਸ਼ ਵੀ ਹੈ, ਸਾਡੀਆਂ ਭਾਵਨਾਵਾਂ ਵੀ ਨੇ, ਸਾਡੀਆਂ ਇੱਛਾਵਾਂ ਵੀ ਨੇ, ਤੇ ਜੋ ਮੌਜੂਦਾ ਹਾਲਾਤ ਨੇ, ਚਾਹੇ ਉਹ ਪੰਜਾਬ 'ਚ ਹੋਣ, ਚਾਹੇ ਭਾਰਤ ਵਿੱਚ ਹੋਣ, ਤੇ ਚਾਹੇ ਅੰਤਰਰਾਸ਼ਟਰੀ ਪੱਧਰ 'ਤੇ ਹੋਣ, ਉਹਨਾਂ ਸਾਰਿਆਂ ਨੂੰ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਕਲਮਬੰਦ ਕਰਕੇ ਤੁਹਾਡੇ ਰੂਬਰੂ ਰੱਖਿਆ, ਤੁਹਾਡੇ ਸਾਹਮਣੇ ਰੱਖਿਆ। ਆਏ ਹੋਏ ਜਿਹੜੇ ਪ੍ਰਮੁੱਖ ਆਗੂ ਨੇ, ਭਾਈ ਦਲਜੀਤ ਸਿੰਘ, ਸਰਦਾਰ ਅਜਮੇਰ ਸਿੰਘ, ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਨਰੈਣ ਸਿੰਘ, ਉਹਨਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਰਲ ਮਿਲ ਕੇ
ਜਿਹੜੀ ਪਿਛਲੇ 40 ਸਾਲ ਤੋਂ ਕੌਮ ਸੰਘਰਸ਼ ਲੜ ਰਹੀ ਹੈ ਖਾਲਿਸਤਾਨ ਦਾ, ਉਸ ਨੂੰ ਅੱਗੇ ਲੈ ਕੇ ਤੁਰੀਏ, ਅੱਗੇ ਵਧਾਈਏ, ਆਪਣੀ ਮੰਜ਼ਿਲ ਵੱਲ ਵਧੀਏ। ਇਸ ਪਾਸੇ ਅਸੀਂ ਸਾਰੇ ਹੀ ਧਿਆਨ ਵੀ ਦਈਏ ਤੇ ਸੰਘਰਸ਼ੀਲ ਵੀ ਹੋਈਏ। ਔਰ ਜੋ ਭਾਵਨਾਵਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖੀਆਂ ਨੇ, ਉਸ ਨੂੰ ਵੀ ਤੁਸੀਂ ਕਬੂਲ ਕਰਕੇ ਉਮੀਦ ਕਰਾਂਗੇ ਕਿ ਤੁਸੀਂ ਸਾਡੇ ਸਾਰਿਆਂ ਦਾ, ਜਿਹੜੇ ਸਟੇਜ ਤੇ ਬੈਠੇ, ਇਹਨਾਂ ਦਾ ਸਾਥ ਦਿਓਗੇ, ਇਹਨਾਂ ਨੂੰ ਸਹਿਯੋਗ ਦਿਓਗੇ ਔਰ ਇਸ ਲੜਾਈ ਨੂੰ ਅੱਗੇ ਲੈ ਕੇ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਕੰਵਰਪਾਲ ਸਿੰਘ, ਜਿਨ੍ਹਾਂ ਨੇ ਤੁਹਾਡੇ ਨਾਲ ਬਹੁਤ ਸੰਖੇਪ ਦੇ ਵਿੱਚ ਅੱਜ ਦੇ ਹਾਲਾਤਾਂ ਤੇ ਪਿਛੋਕੜ ਦੇ ਵਿੱਚ ਜਾ ਕੇ ਔਰ ਭਵਿੱਖ ਦੇ ਲਈ ਸਾਰਾ ਨਜ਼ਰੀਆ ਜਿਹੜਾ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਮੈਂ ਉਹਨਾਂ ਤੋਂ ਬਾਅਦ ਨਿਮਰਤਾ ਸਹਿਤ ਬੇਨਤੀ ਕਰੂੰਗਾ ਸਰਦਾਰ ਅਜਮੇਰ ਸਿੰਘ ਜੀ ਕਿ ਉਹ ਆਉਣ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਮੈਂ ਬੇਨਤੀ ਕਰੂੰਗਾ ਸਰਦਾਰ ਅਜਮੇਰ ਸਿੰਘ ਜੀ। ਸਿੱਖ ਕੌਮ ਲਈ ਆਪਣਾ ਆਜ਼ਾਦ ਮੁਲਕ ਦੀ ਚਾਹ ਰੱਖਣ ਵਾਲੇ ਤੇ ਇਹਦੇ ਲਈ ਜੂਝ ਰਹੇ ਸਮੂਹ ਸੂਝਵਾਨ ਔਰ ਚਤੰਨ ਖਾਲਸਾ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖਾਲਿਸਤਾਨ ਦੇ ਐਲਾਨ ਦੀ ਇਹ ਕਹਿ ਲਓ ਕਿ 39ਵੀਂ ਵਰ੍ਹੇਗੰਢ ਮਨਾ ਰਹੇ ਹਾਂ। ਬਹੁਤ ਸਮਾਂ ਲੰਘ ਗਿਆ। ਇਹ 39 ਸਾਲਾਂ ਦਾ ਜਿਹੜਾ ਇਤਿਹਾਸਕ ਅਮਲ ਹੈ ਉਹ ਵੀ ਬੜਾ ਗੂੜਾ ਹੈ ਤੇ ਤਜਰਬੇ ਭਰਿਆ, ਸਬਕਾਂ ਭਰਿਆ ਵੀ ਹੈ। ਪਰ ਜਿਹੜਾ ਖਾਲਿਸਤਾਨ ਦਾ ਐਲਾਨ ਹੋਇਆ ਸੀ 29 ਅਪ੍ਰੈਲ 1986 ਨੂੰ, ਉਹ ਕਿਸੇ ਅਚਾਨਕ ਕਿਸੇ ਖਲਾਅ 'ਚੋਂ ਪੈਦਾ ਨਹੀਂ ਸੀ ਹੋਇਆ। ਉਹਦਾ ਇੱਕ ਇਤਿਹਾਸਕ ਪਿਛੋਕੜ ਸੀ। ਇੱਕ ਇਤਿਹਾਸਕ ਅਮਲ ਦੇ ਵਿੱਚੋਂ ਲੰਘ ਕੇ ਇਹ ਜਿਹੜਾ ਹੈਗਾ ਖਾਲਿਸਤਾਨ ਦਾ ਵਿਚਾਰ ਉਹ ਸੰਘਰਸ਼ ਦੇ ਏਜੰਡੇ ਦੇ ਉੱਤੇ ਆਇਆ। ਸੋ ਆਪਾਂ ਕਹਿ ਸਕਦੇ ਹਾਂ ਕਿ ਸਾਰੀ ਦੁਨੀਆ ਦੀਆਂ ਜਿਹੜੀਆਂ ਕੌਮਾਂ ਨੇ, ਜਿੰਨੀਆਂ ਵੀ ਗੁਲਾਮ ਕੌਮਾਂ ਆਪਣੀ ਆਜ਼ਾਦੀ ਵਾਸਤੇ ਲੜੀਆਂ ਜਾਂ ਲੜ ਰਹੀਆਂ, ਉਹਨਾਂ ਦਾ ਜਿਹੜਾ ਅਮਲ ਹੈ ਉਹ ਤਕਰੀਬਨ ਇਸੇ ਤਰ੍ਹਾਂ ਸਟੇਜਾਂ ਤੇ ਪੜਾਵਾਂ 'ਚੋਂ ਨਿਕਲਦਾ ਹੈ। ਸਭ ਤੋਂ ਪਹਿਲਾਂ ਕੌਮੀ ਆਜ਼ਾਦੀ ਦਾ ਜਿਹੜਾ ਆਈਡੀਆ ਹੈ, ਵਿਚਾਰ ਹੈ, ਉਹ ਪੈਦਾ ਹੁੰਦਾ ਹੈ। ਉਹ ਪੈਦਾ ਇੱਕਦਮ ਸਾਰੀ ਕੌਮ ਦੇ ਮਨ ਵਿੱਚ ਨਹੀਂ ਹੁੰਦਾ। ਉਹ ਕੁਛ ਕੁ ਜਿਹੜੇ ਉਹਦੇ ਸੂਝਵਾਨ ਤੇ ਚਤੰਨ ਹਿੱਸੇ ਹੈ, ਜਿਹਨੂੰ ਅਸੀਂ ਕੌਮ ਦਾ ਹਿਰਾਵਲ ਦਸਤਾ, ਉਹਦਾ ਵੈਨਗਾਰਡ ਕਹਿ ਸਕਦੇ ਹਾਂ, ਪਹਿਲਾਂ ਉਹਦੇ ਮਨ ਦੇ ਵਿੱਚੋਂ ਵਿਚਾਰ ਪੈਦਾ ਹੁੰਦਾ ਹੈ। ਪਰ ਇਕੱਲੇ ਆਈਡੀਏ ਨਾਲ ਕਦੇ ਕੋਈ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ। ਜਿੰਨਾ ਚਿਰ ਉਹ ਆਈਡੀਆ ਬਾਕੀ ਕੌਮ ਦੇ ਦਿਲਾਂ ਵਿੱਚ ਘਰ ਨਹੀਂ ਬਣਾ ਲੈਂਦਾ, ਉਹਨਾਂ ਚਿਰ ਉਹ ਇੱਕ ਮਟੀਰੀਅਲ ਫੋਰਸ ਨਹੀਂ ਬਣਦਾ। ਸੋ ਇਹ ਫਿਰ ਇੱਕ ਅਮਲ ਚੱਲਦਾ ਹੈ ਕਿ ਜਿਹੜਾ ਆਈਡੀਆ ਕੁਛ ਕੁ ਬੰਦਿਆਂ ਦੇ ਪਹਿਲਾਂ ਮਨ 'ਚ ਪੈਦਾ ਹੋਇਆ, ਉਹਨੂੰ ਲੋਕਾਂ ਦੇ ਅੰਦਰ ਲਿਜਾਇਆ ਜਾਵੇ, ਡਿਸੈਮੀਨੇਟ ਕੀਤਾ ਜਾਵੇ, ਜਿਹਦੇ ਵਿੱਚੋਂ ਸਾਰੀ ਕੌਮ ਜਿਹੜੀ ਹੈ ਉਹ ਉਹਦੇ ਬਾਰੇ ਜਾਗਰੂਕ ਹੋਵੇ, ਚਤੰਨ ਹੋਵੇ, ਲਾਮਬੰਦ ਹੋਵੇ ਤੇ ਲਾਮਬੰਦ ਹੋ ਕੇ ਸੰਘਰਸ਼ ਦੇ ਰਾਹ ਪਏ। ਇਸ ਤਰ੍ਹਾਂ ਦਾ ਇੱਕ ਅਮਲ ਜਿਹੜਾ ਹੈਗਾ ਉਹ ਚੱਲਦਾ ਹੈ। ਸੋ ਇਸ ਪੱਖੋਂ ਜੇ ਆਪਾਂ ਦੇਖੀਏ, ਜਦੋਂ ਇੱਕ ਵਾਰ ਏਜੰਡੇ ਤੇ ਆ ਜਾਂਦਾ ਹੈ ਕੌਮ ਦੀ ਆਜ਼ਾਦੀ ਦਾ ਪ੍ਰੋਗਰਾਮ, ਅਕਸਰ ਮੈਂ ਦੇਖਿਆ ਕਿ ਜਿਹੜੀ ਉਦੋਂ ਬਾਅਦ ਜਨਰੇਸ਼ਨ ਆਉਂਦੀ ਹੈ, ਉਹਨਾਂ ਨੂੰ ਇਹ ਗੱਲ ਬੜੀ ਹੈਰਾਨੀਜਨਕ ਵੀ ਲੱਗਦੀ ਹੈ ਕਿ ਇੰਨਾ ਚਿਰ ਸਾਡੇ ਪੂਰਵਜਾਂ ਨੂੰ ਇਹ ਗੱਲ ਔੜੀ ਨਹੀਂ, ਕਿਉਂ ਵਾਰ-ਵਾਰ ਧੋਖੇ ਖਾਈ ਗਏ ਵੀ ਇਹ ਤਾਂ ਬਹੁਤ ਚਿਰ ਪਹਿਲਾਂ ਆ ਜਾਣਾ ਚਾਹੀਦਾ ਸੀ, ਇਹ ਤਾਂ 1947 'ਚ ਆ ਜਾਣਾ ਚਾਹੀਦਾ ਸੀ, ਜਾਂ ਉਦੋਂ ਵੀ ਪਹਿਲਾਂ ਆ ਜਾਣਾ ਚਾਹੀਦਾ ਸੀ। ਪਰ ਜੇ ਆਪਾਂ ਦੇਖੀਏ, ਹਰ ਸੰਘਰਸ਼ ਦਾ, ਹਰ ਕੌਮ ਦੀ ਆਜ਼ਾਦੀ ਦੀ ਲੜਾਈ ਦਾ ਇੱਕ ਆਪਦਾ ਇਤਿਹਾਸਕ ਅਮਲ ਹੁੰਦਾ ਹੈ ਤੇ ਉਹ ਕੁਛ ਨੇਮਾਂ ਅਧੀਨ ਹੀ ਚੱਲਦਾ ਹੈ। ਉਹ ਨੇਮਾਂ ਤੋਂ ਬਾਹਰ ਹੋ ਕੇ ਨਹੀਂ ਚੱਲ ਸਕਦਾ।
ਸੋ ਇਸ ਕਰਕੇ ਇੱਕਦਮ ਸਾਰੀ ਕੌਮ ਦੇ ਵਿੱਚ ਕਦੇ ਵੀ ਨਹੀਂ, ਦੁਨੀਆ 'ਚ ਕਿਸੇ ਵੀ ਜਗ੍ਹਾ ਇਸ ਤਰ੍ਹਾਂ ਨਹੀਂ ਹੋਇਆ। ਆਹੀ ਅਮਲ ਹੰਢਾਉਣਾ ਪੈਂਦਾ, ਪਹਿਲਾਂ ਕੁਝ ਲੋਕਾਂ ਦੇ ਦਿਮਾਗ 'ਚ ਆਉਂਦਾ ਹੈ ਤੇ ਉਦੋਂ ਬਾਅਦ ਫਿਰ ਇਹ ਪ੍ਰੋਗਰਾਮ ਦੇ ਸੰਘਰਸ਼ ਦਾ ਇੱਕ ਏਜੰਡਾ ਬਣ ਜਾਂਦਾ ਬਕਾਇਦਾ। ਫਿਰ ਇੱਕ ਅਗਲਾ ਪੜਾਅ, ਅਗਲਾ ਇਤਿਹਾਸਕ ਅਮਲ ਸ਼ੁਰੂ ਹੋ ਜਾਂਦਾ ਹੈ। ਹੁਣ ਇਹਦੇ ਵਿੱਚੋਂ ਮੇਰਾ ਖਿਆਲ ਹੈ ਕਿ ਕੁਝ ਗੱਲਾਂ ਸਾਨੂੰ ਪਤਾ ਹੈ, ਪਰ ਸਾਨੂੰ ਹੋਰ ਵੱਧ ਗਹਿਰਾਈ 'ਚ ਸਮਝਣ ਦੀ ਲੋੜ ਹੈ। ਅਸੀਂ ਜਿਹੜਾ ਅੱਜ ਖਾਲਿਸਤਾਨ ਦੀ ਗੱਲ ਕਰਦੇ ਹਾਂ, ਉਹਦੀ ਵੈਲਿਡਿਟੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉਸ ਬਿਆਨ ਤੋਂ ਲੈਂਦੇ ਹਾਂ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਜੂ ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਹੁਣ ਜੇ ਸੋਚਿਆ ਜਾਵੇ ਕਿ ਇਹ ਉਡੀਕਣਾ ਜ਼ਰੂਰੀ ਸੀ ਕਿ ਜਦੋਂ ਦਰਬਾਰ ਸਾਹਿਬ, ਇਹ ਤਾਂ ਇੱਕ ਸਿਰੇ ਦਾ ਆਖਰੀ ਸਟੈਪ ਹੈ ਨਾ ਦੁਸ਼ਮਣ ਦਾ, ਉਦੋਂ ਪਹਿਲਾਂ ਬਹੁਤ ਕੁਝ ਹੋ ਰਿਹਾ ਸੀ ਤੇ ਉਹ ਕੱਲਾ ਇਹ 80ਵਿਆਂ 'ਚ ਸ਼ੁਰੂ ਨਹੀਂ ਸੀ ਹੋਇਆ, 47 ਤੋਂ ਹੀ ਸ਼ੁਰੂ ਹੋ ਗਿਆ ਸੀ। ਸੋ ਇਹ ਜਿਹੜੀ ਉਹਨਾਂ ਨੇ ਕਿਹਾ ਕਿ ਜਦੋਂ ਹਮਲਾ ਹੋ ਗਿਆ ਉਦੋਂ ਖਾਲਿਸਤਾਨ ਦੇ ਨੀਂਹ ਰੱਖੀ ਜਾਊ, ਉਹਦੇ ਵਿੱਚ ਇਹ ਹੈ ਕਿ ਜਿਹੜੇ ਤਾਂ ਬੰਦੇ ਹੁੰਦੇ ਨੇ ਵਿਚਾਰ ਨੂੰ ਜਨਮ ਦੇਣ ਵਾਲੇ, ਉਹਨਾਂ ਤੇ ਕੋਈ ਬਹੁਤੀ ਵੱਡੀ ਬੰਦਿਸ਼ ਨਹੀਂ ਹੁੰਦੀ। ਉਹਨਾਂ ਦੇ ਮਨ 'ਚ ਜਦੋਂ ਵਿਚਾਰ ਆਇਆ ਉਹਨਾਂ ਨੇ ਆਪਦਾ ਵਿਚਾਰ ਪ੍ਰਗਟ ਕਰ ਦੇਣਾ ਹੈ, ਕਿਉਂਕਿ ਉਹ ਬੰਦੇ ਹੀ ਵਿਚਾਰਾਂ ਵਾਲੇ ਹੁੰਦੇ ਆ। ਜਿਹੜੇ ਬੰਦੇ ਅਮਲਾਂ ਵਾਲੇ ਹੁੰਦੇ ਆ, ਜਿਨ੍ਹਾਂ ਨੇ ਉਹ 'ਤੇ ਲਹਿਰ ਖੜੀ ਕਰਨੀ ਹੈ, ਜਿਹਨੇ ਉਹਦੇ ਉੱਤੇ ਆਪਣਾ ਵੀ ਸਿਰ ਦੇਣਾ ਤੇ ਦੂਸਰੀ ਹੋਰਨਾਂ ਲੋਕਾਂ ਦੇ ਵੀ ਸਿਰ ਲੱਗਣੇ, ਉਹ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹਨੇ ਬਹੁਤ ਕੁਝ ਦੇਖਣਾ ਹੁੰਦਾ ਕਿ ਕਿਹੜਾ ਢੁਕਵਾਂ ਮੌਕਾ ਹੈ, ਜਦੋਂ ਜਿਹੜਾ ਆਈਡੀਆ ਸਾਡਾ ਦਿਲ ਨੂੰ ਪਿਆਰਾ ਹੈ ਪਰ ਉਹ ਏਜੰਡੇ ਦੇ ਉੱਤੇ ਕਦੋਂ ਆਊਗਾ। ਇਹ ਇੱਕ ਸੂਝ-ਬੂਝ ਦੀ ਗੱਲ ਹੈ। ਸਾਇੰਸ ਇਹ ਵਿਦਵਤਾ ਨਾਲ ਨਹੀਂ ਆਉਂਦੀ, ਇਹ ਪੜ੍ਹਾਈਆਂ ਨਾਲ ਵੀ ਨਹੀਂ ਆਉਂਦੀ। ਇਹ ਜਿਹੜੇ ਬੰਦੇ ਅਨੁਭਵੀ ਹੁੰਦੇ ਨੇ, ਇੰਟਿਊਟਿਵ ਹੁੰਦੇ ਆ, ਉਹਨਾਂ ਨੂੰ ਕਿਤੋਂ ਇਹ ਪਤਾ ਲੱਗ ਜਾਂਦਾ ਕਿ ਆਹ ਇੱਕ ਸਮਾਂ ਹੈ, ਆਹ ਇੱਕ ਫਰਕ ਹੈ ਦੋ ਗੱਲਾਂ ਦੇ ਵਿੱਚ। ਮੈਂ ਕੱਲ੍ਹ ਹੀ ਇੱਕ ਕੁਛ ਲਿਖ ਰਿਹਾ ਸੀਗਾ ਭਗਤ ਸਿੰਘ ਬਾਰੇ, ਕਿ ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭੇ 'ਚ ਕੀ ਫਰਕ ਸੀ। ਉਹਦੇ ਵਿੱਚ ਮੈਨੂੰ ਬੜੀ ਸਿੱਕੇਬੰਦ ਗਵਾਹੀ ਮਿਲ ਗਈ। ਬੰਗਾਲ ਦਾ ਇੱਕ ਇਨਕਲਾਬੀ ਆਗੂ ਸੀ ਸਚਿੰਦਰ ਨਾਥ ਸਨਿਆਲ, ਉਹਨੇ ਪਹਿਲਾਂ ਗਦਰੀਆਂ ਨਾਲ ਕੰਮ ਕੀਤਾ ਕਾਫੀ, ਫਿਰ ਬਾਅਦ ਦੇ ਵਿੱਚ ਸਰਾਭੇ ਨਾਲ ਉਹਦਾ ਬਹੁਤ ਮੇਲ ਜੋਲ ਹੋਇਆ, ਸਰਾਭੇ ਨਾਲ ਉਹਦਾ ਬਹੁਤ ਮੇਲ ਮਿਲਾਪ ਚੱਲਦਾ ਰਿਹਾ। ਉਸ ਤੋਂ ਬਾਅਦ ਉਹਨੇ ਭਗਤ ਸਿੰਘ ਨੂੰ ਵੀ, ਇੱਕ ਤਰ੍ਹਾਂ ਉਹ ਭਗਤ ਸਿੰਘ ਦਾ ਮੈਂਟਰ ਸੀ, ਉਹਦਾ ਉਸਤਾਦ ਹੀ ਸੀ, ਉਹਨੇ ਦੋਹਾਂ ਨਾਲ ਕੰਮ ਕੀਤਾ। ਫਿਰ ਉਹਨੇ ਆਪਦੀ ਜੇਲ੍ਹ 'ਚ ਬੈਠੇ ਨੇ ਸਵੈ ਜੀਵਨੀ ਲਿਖੀ, ਬੰਦੀ ਜੀਵਨ। ਉਹਦੇ ਵਿੱਚ ਮੈਂ ਇੱਕੋ ਹੀ ਗੱਲ ਜਿਹੜੀ ਇਹ 'ਚ ਬੜਾ ਵਿਸਥਾਰ 'ਚ ਨਾ ਜਾਈਏ, ਉਹਨੇ ਦੋਹਾਂ ਦੇ ਵਿੱਚ ਫਰਕ ਕੀ ਸੀ। ਉਹ ਕਹਿੰਦਾ ਵੀ ਕਰਤਾਰ ਸਿੰਘ ਸਰਾਭਾ ਦੇ ਵਿੱਚ ਬਹੁਤ ਆਤਮ ਵਿਸ਼ਵਾਸ ਸੀ ਤੇ ਇਹ ਆਤਮ ਵਿਸ਼ਵਾਸ ਕਈ ਵਾਰ ਹੰਕਾਰ 'ਚ ਵੀ ਬਦਲ ਜਾਂਦਾ। ਇੱਥੇ ਫਰਕ ਹੈ ਕਿ ਜਿਹੜਾ ਬੰਦਾ ਅਨੁਭਵੀ ਹੈ, ਇੰਟਿਊਟਿਵ ਹੈ, ਉਹਦਾ ਆਤਮ ਵਿਸ਼ਵਾਸ ਹੰਕਾਰ 'ਚ ਨਹੀਂ ਬਦਲਦਾ। ਜਿਹੜਾ ਬੰਦਾ ਅਨੁਭਵੀ ਨਹੀਂ, ਉਹਦਾ ਆਤਮ ਵਿਸ਼ਵਾਸ, ਇਹ ਬੜੀ ਬਰੀਕ ਜੀ ਲਾਈਨ ਹੁੰਦੀ ਆ ਦੋਹਾਂ 'ਚ। ਉਹਨੇ ਇਹ ਗੱਲ ਬੜੀ ਕੈਟੇਗੋਰੀਕਲ ਲਿਖੀ ਆ ਕਿ ਕਰਤਾਰ ਸਿੰਘ ਸਰਾਭਾ ਬਹਾਦਰ ਹੋਣ ਦੇ ਨਾਲ ਨਾਲ ਅਨੁਭਵੀ ਸੀ, ਸ਼ਹੀਦ ਭਗਤ ਸਿੰਘ ਬਹੁਤ ਯੋਗ ਬੰਦਾ ਸੀ ਪਰ ਅਨੁਭਵੀ ਨਹੀਂ ਸੀ। ਹੁਣ ਤੁਸੀਂ ਦੇਖੋ ਦੋਹਾਂ ਦੀ ਸੰਗਤ ਦਾ ਕਿੰਨਾ ਫਰਕ ਹੈ। ਸਰਾਭੇ ਨੇ ਕਿੰਨਾ ਰੂਹਾਂ ਦੀ ਸੰਗਤ ਮਾਣੀ, ਕਿਹੋ ਜਿਹੇ ਧਰਮੀ ਬੰਦਿਆਂ ਦੇ ਨਾਲ ਉਹ ਸਾਰੀ ਉਮਰ ਵਿਚਰਿਆ, ਤੇ ਭਗਤ ਸਿੰਘ ਦੀ ਸਾਰੀ ਸੰਗਤ ਆਰੀਆ ਸਮਾਜੀਆਂ ਤੇ ਅਨਾਰਕਿਸਟਾਂ ਨਾਲ ਸੀ। ਇਹ ਇੱਕ ਬਹੁਤ ਵੱਡਾ ਫਰਕ ਹੈ। ਸੋ ਮੈਂ ਜਿੱਥੇ ਗੱਲ ਕਰ ਰਿਹਾ ਕਿ ਇਕੱਲਾ ਵਿਦਵਾਨ ਹੋਣਾ ਕਾਫੀ ਨਹੀਂ ਹੁੰਦਾ। ਜੇ ਲਹਿਰ ਦਾ ਆਗੂ ਅਨੁਭਵੀ ਨਹੀਂ ਨਾਲ, ਉਹਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਗੱਲ ਕਦੋਂ ਕਹਿਣੀ ਹੈ ਤੇ ਕਿਵੇਂ ਕਹਿਣੀ ਹੈ।
ਹਰ ਸੰਘਰਸ਼ ਦੇ ਵਿੱਚ ਦੁਸ਼ਮਣ ਦਾ ਇਹ ਯਤਨ ਹੁੰਦਾ ਕਿ ਇਹ ਤੋਂ ਕੁਝ ਕਹਾਇਆ ਜਾਵੇ ਜਿਹਦੇ ਨਾਲ ਸਾਨੂੰ ਇਹਨਾਂ ਤੇ ਤਸ਼ੱਦਦ ਕਰਨਾ, ਜ਼ੁਲਮ ਕਰਨਾ ਸੌਖਾ ਹੋ ਜੇ। ਸੋ ਅਨੁਭਵੀ ਬੰਦੇ ਨੂੰ ਇਹ ਪਤਾ ਹੁੰਦਾ ਜਦੋਂ ਦੁਸ਼ਮਣ ਕਹਾਉਣਾ ਚਾਹੁੰਦਾ ਹੈ ਤੇ ਜਿਵੇਂ ਕਹਾਉਣਾ ਚਾਹੁੰਦਾ ਹੈ, ਅਸੀਂ ਉਦੋਂ ਨਹੀਂ ਕਹਿਣਾ, ਤੇ ਜਿਵੇਂ ਉਹ ਕਹਾਉਣਾ ਚਾਹੁੰਦਾ ਉਵੇਂ ਨਹੀਂ ਕਹਿਣਾ। ਅਸੀਂ ਕਹਿਣਾ ਹੈ, ਪਰ ਕਿਵੇਂ ਕਹਿਣਾ ਹੈ ਤੇ ਕਦੋਂ ਕਹਿਣਾ ਹੈ। ਸੋ ਇਸ ਕਰਕੇ ਸੰਤਾਂ ਨੂੰ ਇਹ ਨਹੀਂ ਕਿ ਪਹਿਲਾਂ ਪਤਾ ਨਹੀਂ ਸੀ ਕਿ ਕੌਮ ਦੀ ਲੋੜ ਕਿਹੜੀ ਗੱਲ ਦੀ ਹੈ। ਉਹ ਤਾਂ ਜਦੋਂ ਉਹਨਾਂ ਨੇ ਪੈਰ ਧਰ ਲਿਆ ਸੀਗਾ 78 ਤੋਂ ਬਾਅਦ ਰਾਜਨੀਤੀ ਦੇ ਵਿੱਚ, ਉਹਨਾਂ ਨੂੰ ਇਹ ਅਹਿਸਾਸ ਹੋ ਗਿਆ ਸੀ। ਉਹਨਾਂ ਦਾ ਇੱਕ ਇੱਕ ਕਰਮ, ਇੱਕ ਇੱਕ ਵਚਨ ਇਸ ਗੱਲ ਦੀ ਪੁਸ਼ਟੀ ਕਰਦਾ ਹੈ। ਹੁਣ ਅੱਗੇ ਸੀ ਕਿ ਦੋ ਗੱਲਾਂ, ਕਿ ਕੌਮ ਨੂੰ ਤਿਆਰ ਕਰਨਾ ਇਹਦੇ ਵਾਸਤੇ, ਸਮਝ ਲਓ ਆਗੂ ਨੂੰ ਤਾਂ ਪਤਾ ਲੱਗ ਗਿਆ ਵੀ ਕੌਮ ਵੀ ਤਿਆਰ ਹੋਵੇ। ਇੱਕ ਅਗਲੀ ਗੱਲ, ਆਮ ਲੋਕਾਂ ਵਾਸਤੇ ਵੀ ਉਹਦੀ ਇੱਕ ਜਸਟੀਫਿਕੇਸ਼ਨ ਦਰਸਾਉਣੀ ਹੁੰਦੀ ਹੈ। ਤੁਸੀਂ ਦੇਖੋ ਜਿਹੜਾ ਭਾਰਤ ਦੀ ਆਜ਼ਾਦੀ ਦੀ ਲੜਾਈ ਚੱਲੀ ਹੈ, ਉਹਦੇ 'ਚ ਆਜ਼ਾਦੀ ਦਾ ਏਜੰਡਾ ਕਦੋਂ ਆਇਆ ਜਾ ਕੇ? ਜਲਿਆਂਵਾਲੇ ਬਾਗ ਤੋਂ ਬਾਅਦ 'ਚ ਆਇਆ। ਹਾਲਾਂਕਿ ਜਿਹੜੀ ਉਹ ਗੁਲਾਮੀ ਸੀ ਉਹ 'ਚ ਤਾਂ ਉਹਲਾ ਹੀ ਕੋਈ ਨਹੀਂ ਸੀ। 7 ਸਮੁੰਦਰੋਂ ਪਾਰ ਆ ਕੇ ਤੁਹਾਡੇ ਦੇਸ਼ ਤੇ ਕਬਜ਼ਾ ਕੀਤਾ ਹੈ, ਬਿਲਕੁਲ ਬਗਾਨੇ ਬੰਦੇ ਨੇ, ਉਹਨਾਂ ਨੇ ਤੁਹਾਨੂੰ ਗੁਲਾਮ ਬਣਾਇਆ ਹੋਇਆ। ਮਤਲਬ ਇਹ ਤਾਂ ਨੰਗੀ ਅੱਖ ਨਾਲ ਦੇਖਣ ਵਾਲੀ ਗੱਲ ਸੀ ਨਾ, ਕੋਈ ਬਹੁਤੀ ਤੀਖਣ ਬੁੱਧੀ ਦੀ ਲੋੜ ਨਹੀਂ ਸੀ। ਤੇ ਜੇ ਗੁਲਾਮ ਆ ਤਾਂ ਫਿਰ ਗੁਲਾਮੀ ਤੋਂ ਆਜ਼ਾਦੀ ਦਾ ਤਾਂ ਉਹਦਾ ਜਨਮ ਸਿੱਧ ਅਧਿਕਾਰ ਹਰ ਕੌਮ ਦਾ ਹੀ ਹੈਗਾ। ਇੰਨਾ ਚਿਰ ਕਿਉਂ ਲਿਆ? ਸੋ ਉਹੀ ਗੱਲ ਜਿਵੇਂ ਰਵਿੰਦਰਨਾਥ ਟੈਗੋਰ ਨੇ ਲਿਖਿਆ ਸੀ ਕਿ ਸ਼ਾਇਦ ਸਾਨੂੰ ਜਲਿਆਂਵਾਲੇ ਬਾਗ ਦੀ ਲੋੜ ਸੀ। ਜਲਿਆਂਵਾਲੇ ਬਾਗ ਨੇ ਸੁਰਤ ਨੂੰ ਹਲੂਣਾ ਦਿੱਤਾ। ਤੇ ਜਦੋਂ ਫਿਰ ਪੂਰੀ ਆਜ਼ਾਦੀ ਦਾ ਪ੍ਰੋਗਰਾਮ ਲਿਆਂਦਾ ਕਾਂਗਰਸ ਪਾਰਟੀ ਨੇ, ਚਲੋ ਜਿਹੋ ਜਿਹਾ ਵੀ ਸੀ ਆਪਾਂ ਉਸ ਗੱਲ 'ਚ ਨਾ ਜਾਈਏ, ਪਰ ਕਾਂਗਰਸ ਪਾਰਟੀ ਵੀ ਪਹਿਲਾਂ ਸਿਰਫ ਅੰਸ਼ਕ ਮੰਗਾਂ ਹੀ ਰੱਖਦੀ ਰਹੀ ਸੀ। ਪੂਰੀ ਆਜ਼ਾਦੀ ਦੀ ਬਜਾਏ ਡੋਮੀਨੀਅਨ ਸਟੇਟਸ, ਕਿ ਉਹਨਾਂ ਦੀ ਪੰਜਾਲੀ ਗਲ 'ਚ ਪਾ ਕੇ ਹੀ ਥੋੜ੍ਹੀ ਜਿਹੀ ਖੁੱਲ੍ਹ ਲੈਣ ਦੀ ਗੱਲ ਕਰਦੀ ਆਈ ਸੀ। ਸੋ ਮੇਰਾ ਕਹਿਣ ਤੋਂ ਉਹੀ ਭਾਵ ਜਿਹੜਾ ਹੈਗਾ ਕਿ ਇੱਕ ਤਾਂ ਕੌਮ ਦੇ ਕਾਫੀ ਹਿੱਸੇ ਦੇ ਉਹਦੇ ਮਨ ਤਿਆਰ ਹੋ ਚੁੱਕੇ ਹੋਣ ਜਿਨ੍ਹਾਂ ਨੇ ਲੜਨਾ ਹੈ। ਦੂਜੀ ਗੱਲ, ਆਮ ਦੁਨੀਆ ਦੀਆਂ ਨਜ਼ਰਾਂ 'ਚ ਵੀ ਉਹਦੀ ਕੋਈ ਜਸਟੀਫਿਕੇਸ਼ਨ ਤਾਂ ਬਣਦੀ ਹੋਵੇ ਵੀ ਕਿਉਂ ਹੁਣ, ਵੀ ਸਾਡਾ ਹੁਣ ਮੋਰਲ ਰਾਈਟ ਬਣਦਾ, ਅਸੀਂ ਨਹੀਂ ਰਹਿਣਾ ਇਹਨਾਂ ਸ਼ਰਤਾਂ ਤੇ ਇੰਨਾ ਜਲੀਲ ਹੋ ਕੇ ਅਸੀਂ ਨਹੀਂ ਰਹਿਣਾ। ਚਤੰਨ ਬੰਦੇ ਨੂੰ ਆਪ ਮਹਿਸੂਸ ਹੋ ਜਾਂਦਾ, ਦੂਜਿਆਂ ਨੂੰ ਵੀ ਕਰਵਾਉਣਾ ਤੁਸੀਂ। ਸੋ ਮੇਰਾ ਖਿਆਲ ਹੈ ਕਿ ਸੰਤਾਂ ਨੇ ਇਸ ਮਸਲੇ ਨੂੰ ਜਿਵੇਂ ਨਜਿੱਠਿਆ, ਪੱਤਰਕਾਰ ਜ਼ੋਰ ਲਾਉਂਦੇ ਰਹੇ ਖਾਲਿਸਤਾਨ ਬਾਰੇ ਕੀ ਵਿਚਾਰ ਹੈ, ਕਿੰਨੇ ਆਤਮ ਸੰਜਮ ਨਾਲ, ਕਿੰਨੇ ਗਿਣਵੇਂ ਤੋਲਵੇਂ ਸ਼ਬਦ। ਸੋ ਜੇ ਲੀਡਰ ਦੇ ਵਿੱਚ ਆਤਮ ਸੰਜਮ ਨਹੀਂ ਤੇ ਨਾਲ ਉਹ ਅਨੁਭਵੀ ਨਹੀਂ, ਤੇ ਅਨੁਭਵ ਇਹ ਕਿਤਾਬਾਂ ਪੜ੍ਹ ਕੇ ਨਹੀਂ ਆਉਂਦਾ, ਇਹ ਕਿਸੇ ਦੁਨਿਆਵੀ ਗਿਆਨ ਨਾਲ ਨਹੀਂ ਆਉਂਦਾ, ਇਹ ਤਾਂ ਨਾਮ ਅਭਿਆਸ ਨਾਲ ਜਾਂ ਗੁਰਬਾਣੀ ਦੇ ਲੜ ਲੱਗ ਕੇ ਆਉਂਦਾ। ਜਦੋਂ ਸੁਰਤ ਜਿਹੜੀ ਹੈ ਕਿ ਕਿਸੇ ਉੱਚੇ ਮੰਡਲਾਂ 'ਚ ਪਹੁੰਚਦੀ ਹੈ, ਗੱਲਾਂ ਨੂੰ ਹੋਰ ਤਰ੍ਹਾਂ ਦੇਖਣ ਲੱਗ ਜਾਂਦੀ ਹੈ। ਸੋ ਸੰਤਾਂ ਨੇ ਇਹਨੂੰ ਇਸ ਤਰ੍ਹਾਂ ਨਜਿੱਠਿਆ। ਮੇਰਾ ਖਿਆਲ ਕਈ ਗੱਲਾਂ ਸਾਡੇ ਵਾਸਤੇ ਅੱਜ ਸਿੱਖਣ ਵਾਲੀਆਂ ਸੰਤਾਂ ਦੇ। ਆਪਾਂ ਇਕੱਲਾ ਇੰਨਾ ਨਾ ਦੇਖੀਏ ਕਿ ਉਹਨਾਂ ਨੇ ਆਹ ਬਿਆਨ ਦੇਤਾ ਸੀ ਤੇ ਬਸ ਹੁਣ ਉਸ ਤੋਂ ਬਾਅਦ ਠੀਕ ਹੈ ਸਾਡਾ, ਉਹ ਠੀਕ ਹੈ ਇੱਕ, ਉਸ ਤੋਂ ਬਾਅਦ ਸਾਡੀ ਜਸਟੀਫਿਕੇਸ਼ਨ ਬਣ ਗਈ। ਪਰ ਆਪਾਂ ਉਹ ਤੋਂ ਸਿੱਖੀਏ ਵੀ ਸਾਰਾ ਕੁਝ, ਕਿਉਂਕਿ ਸੰਘਰਸ਼ ਸਿਰਫ ਐਲਾਨ ਕਰ ਦੇਣ ਨਾਲ ਨਹੀਂ ਮਸਲਾ ਹੱਲ ਹੋ ਜਾਂਦਾ ਕਿ ਖਾਲਿਸਤਾਨ ਦਾ ਐਲਾਨ ਕਰਤਾ ਤੇ ਹੁਣ ਸਾਨੂੰ ਉਹ ਹਾਸਲ ਹੋ ਜਾਊਗਾ। ਉਹਦੇ ਵਾਸਤੇ ਇੱਕ ਲੜਾਈ ਬੜੀ ਕਠਿਨ ਤੇ ਜੋਖਮ ਭਰੀ ਲੜਾਈ ਲੜਨੀ ਪੈਂਦੀ ਹੈ। ਜਦੋਂ ਭਾਰਤ ਦੇ ਲੋਕ ਆਪਦੀ ਆਜ਼ਾਦੀ ਵਾਸਤੇ ਲੜ ਰਹੇ ਸੀ, ਉਹ ਤਾਂ ਬਹੁਤ ਸੌਖਾ ਸੀ ਕੰਮ। ਸਾਰਾ ਦੇਸ਼ ਇੱਕ ਸੀ ਨਾ, ਉਹ ਤਾਂ ਮੈਜੋਰਟੀ ਸੀ, ਇਕੱਲੀ ਮੈਜੋਰਟੀ ਨਹੀਂ, ਨਾਲ ਮਾਈਨੋਰਟੀਜ਼ ਵੀ ਸਾਰੀਆਂ ਹੀ ਸੀ, ਕੀ ਸਿੱਖ, ਕੀ ਮੁਸਲਮਾਨ, ਕੀ ਈਸਾਈ, ਉਹ 'ਚ ਸਾਰੇ ਸ਼ਾਮਲ ਸੀ। ਤਾਂ ਬਹੁਤ ਸੌਖਾ ਕੰਮ ਸੀ। ਸਾਡਾ ਕੰਮ ਜਿਹੜਾ ਹੈਗਾ, ਪਹਿਲਾਂ ਤਾਂ ਇਹ ਸੋਝੀ ਆਉਣੀ, ਇਹ ਵਿਚਾਰ ਪੈਦਾ ਹੋਣਾ, ਉਹਦੇ ਵਿੱਚ ਵੀ ਬੜੀ ਔਖਾ ਕੰਮ ਸੀ, ਬੜੀਆਂ ਗੁੰਝਲਾਂ ਸੀ। ਆਜ਼ਾਦੀ ਉਨੀ ਸਿੱਧੀ ਜਿਹੜੀ ਅੰਗਰੇਜ਼ਾਂ ਵੇਲੇ ਦਿਸਦੀ ਸੀ, ਮਨਾਂ 'ਚ ਜਿੰਨਾ ਵੱਡਾ ਇੱਕ ਵਿਚਾਰ ਠੋਸਤਾ ਸੀ,
ਕਿ ਸਾਡਾ ਹੀ ਦੇਸ਼ ਹੈ ਤੇ ਇਸ ਦੇਸ਼ ਦੇ ਆਜ਼ਾਦ ਹੋਣ ਨਾਲ ਅਸੀਂ ਵੀ ਆਜ਼ਾਦ ਹੋ ਜਾਵਾਂਗੇ। ਮਤਲਬ ਕਿੰਨਾ ਮੈਥੇਮੈਟੀਕਲ ਫਾਰਮੂਲਾ ਜਿਵੇਂ ਹੁੰਦਾ ਨਾ, ਸਿੰਪਲ ਜਿਹਾ ਬਣਾ ਕੇ। ਇਹ ਦੇਸ਼ ਕਿੰਨਾ ਅਰਥਾਂ 'ਚ ਸਾਡਾ ਹੈ। ਦੇਸ਼ ਦੇ ਆਜ਼ਾਦ ਨਾਲ ਕੀ ਹੋਣ ਨਾਲ ਕੀ ਇਹ ਗਰੰਟੀ ਹੋ ਜੂ ਵੀ ਅਸੀਂ ਵੀ ਆਜ਼ਾਦ ਹੋ ਜਾਵਾਂਗੇ। ਇਹ ਬਹੁਤ ਗੱਲਾਂ ਸੀ ਜਿਹੜੀਆਂ ਸੋਚਣ ਵਾਲੀਆਂ ਸੀ। ਸੋ ਇਹਨੂੰ ਸਮਾਂ ਲੱਗਿਆ। ਹਰ ਚੇਤਨਾ ਦਾ ਇੱਕ ਸਫ਼ਰ ਹੁੰਦਾ ਹੈ। ਉਹਨੇ ਕਿਤੋਂ ਸ਼ੁਰੂਆਤੀ ਬਿੰਦੂ ਤੋਂ ਤੁਰਨਾ ਹੁੰਦਾ, ਹੌਲੀ ਹੌਲੀ ਉਹਨੇ ਪ੍ਰਫੁੱਲਤ ਹੋਣਾ ਹੁੰਦਾ। ਸੋ ਸੰਤਾਂ ਦੇ ਉਸ ਕਥਨ ਦਾ ਇਤਿਹਾਸਕ ਮਹੱਤਵ ਹੈ। ਉਸ ਤੋਂ ਬਾਅਦ ਪੰਥਕ ਕਮੇਟੀ ਵੱਲੋਂ ਉਹਨੂੰ ਇੱਕ ਠੋਸ ਰੂਪ ਦੇਣ ਦਾ ਆਈਡੀਆ ਆ ਗਿਆ, ਪਰ ਉਸ ਆਈਡੀਏ ਨੂੰ ਹੁਣ ਏਜੰਡੇ ਤੇ ਲਿਆਉਣਾ, ਇੱਕ ਪ੍ਰੋਗਰਾਮ ਦਾ ਪਾਰਟ ਬਣਾਉਣਾ ਹੈ। ਸੋ ਪੰਥਕ ਕਮੇਟੀ ਦੇ ਐਲਾਨ ਦਾ ਵੀ ਇਤਿਹਾਸਕ ਮਹੱਤਵ ਹੈ। ਸੋ ਉਹ ਡਾਕੂਮੈਂਟ, ਉਹ ਦਸਤਾਵੇਜ਼ ਜਿਹੜਾ ਉੱਥੇ ਜਾਰੀ ਕੀਤਾ ਗਿਆ, ਉਸ ਦੀ ਐਵੈਲੂਏਸ਼ਨ, ਉਹਦਾ ਮੁਲਾਂਕਣ ਇਸ ਪੱਖੋਂ ਹੀ ਹੋਣਾ ਚਾਹੀਦਾ ਹੈ ਕਿ ਉਹਦੀ ਇੱਕ ਇਤਿਹਾਸਕ ਮਹੱਤਤਾ ਹੈ। ਜ਼ਰੂਰੀ ਨਹੀਂ ਕਿ ਭਵਿੱਖ ਦੇ ਸਾਡੇ ਰਾਹ ਦੇ, ਸਾਡੇ ਸੰਘਰਸ਼ ਦੇ ਹਰ ਸਵਾਲ ਦਾ ਉਹਦੇ ਵਿੱਚ ਜਵਾਬ ਪਿਆ ਹੋਵੇ। ਕਦੇ ਵੀ ਐਂ ਨਹੀਂ ਹੁੰਦਾ। ਸੋ ਇਤਿਹਾਸਕ ਮਹੱਤਵ ਦੇ ਤੌਰ 'ਤੇ ਉਹ ਸਾਡੇ ਵਾਸਤੇ ਬੜਾ ਫਖਰਯੋਗ ਹੈ। ਪਰ ਲੜਾਈ ਲੜਨ ਵਾਸਤੇ ਅੱਗੇ ਹੋਰ ਬਹੁਤ ਕੁਝ ਕਰਨਾ ਪੈਣਾ ਹੈ। ਸੋ ਮੇਰਾ ਖਿਆਲ ਹੈ ਕਿ ਜੇ ਆਪਾਂ ਸਾਰੇ ਰਲ ਮਿਲ ਕੇ ਇਸੇ ਸਮਰਪਣ ਦੀ ਭਾਵਨਾ ਨਾਲ ਚੱਲੀਏ ਤਾਂ ਹੌਲੀ ਹੌਲੀ ਬੜਾ ਫਰਕ ਪੈ ਰਿਹਾ ਹੈ। ਮੈਂ ਪਿਛਲੇ 15-20 ਸਾਲਾਂ 'ਚ ਬਹੁਤ ਕੁਝ ਬਦਲਦਾ ਦੇਖਿਆ ਹੈ। ਬਹੁਤ ਕੁਝ ਚੰਗੇ ਪਾਸੇ ਵੀ ਬਦਲਦਾ ਦੇਖਿਆ ਹੈ। ਬਹੁਤ ਸਾਡੀ ਜਿਹੜੀ ਅਗਲੀਆਂ ਜਨਰੇਸ਼ਨ ਉਹ ਪਹਿਲਾਂ ਦੇ ਮੁਕਾਬਲੇ ਜ਼ਿਆਦਾ ਪੜ੍ਹ ਲਿਖ ਗਏ, ਬੜੀ ਖੁੱਲ੍ਹੀ ਦੁਨੀਆ ਦੇ ਵਿੱਚ ਵਿਚਰੇ ਨੇ, ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲਏ ਨੇ ਉਹਨਾਂ ਨੇ, ਅਤੇ ਉਹਨਾਂ ਨੂੰ ਕਾਫੀ ਗੱਲਾਂ ਬੌਧਿਕ ਤੌਰ 'ਤੇ ਵੀ ਸਪਸ਼ਟ ਨੇ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਆਪਾਂ ਤਾਂ, ਮੇਰਾ ਖਿਆਲ, ਜਿਹੜੇ ਮੈਂ ਤਾਂ ਆਪਦੇ ਆਪ ਨੂੰ ਇਹੀ ਸਮਝਦਾ ਕਿ ਆਪਾਂ ਤਾਂ ਇੱਕ ਪ੍ਰੇਰਨਾ ਦੇਣ ਤੱਕ ਹੀ ਗੱਲ ਹੈਗੀ ਹੈ। ਇੰਸਪੀਰੇਸ਼ਨ ਜਿੰਨਾ ਕਿ ਜਿਹਦੇ 'ਚ ਜਿੰਨੀ ਸਮਰੱਥਾ ਹੈ ਉਹ ਆਪਣੀ ਅੰਤਰਦ੍ਰਿਸ਼ਟੀ ਤੁਹਾਡੀ ਜੋ ਹੈ, ਤੁਹਾਡੀਆਂ ਇਨਸਾਈਟਸ ਹੈ, ਉਹ ਲੋਕਾਂ ਨਾਲ ਸਾਂਝੀਆਂ ਸੰਗਤ ਨਾਲ ਕੀਤੀਆਂ ਜਾਣ, ਆਪਦੇ ਤਜਰਬੇ ਸੰਗਤਾਂ ਨਾਲ ਸਾਂਝੇ ਕੀਤੇ ਜਾਣ। ਬਾਕੀ ਤਾਂ ਅਗਲਾ ਵਾਹਿਗੁਰੂ ਦੇ ਹੱਥ ਹੈ, ਕੌਣ ਕਦੋਂ ਕਿਸ ਤਰ੍ਹਾਂ ਸੰਘਰਸ਼ ਅੱਗੇ ਚੱਲਦਾ ਹੈ। ਸੋ ਇਸ ਪੋਜ਼ੀਟਿਵ ਨੋਟ 'ਤੇ ਮੈਂ ਆਪਣੀ ਗੱਲ ਬੰਦ ਕਰਦਾ ਕਿ ਹੁਣ ਜੋ ਦੁਨੀਆ ਦਾ ਮਾਹੌਲ ਬਣ ਰਿਹਾ ਹੈ, ਕਿਉਂਕਿ ਸਿੱਖ ਜਿਸ ਕਿਸਮ ਦੀ ਸਥਿਤੀ 'ਚ ਫਸੇ ਹੋਏ ਕਹਿ ਸਕਦਾ ਮੈਂ। ਜਦੋਂ ਭਾਰਤ ਲੜ ਰਿਹਾ ਸੀ ਆਜ਼ਾਦੀ ਵਾਸਤੇ, ਉਹਨਾਂ ਦੀ ਗੱਲ ਹੀ ਹੋਰ ਸੀ। ਇੱਥੇ ਤਾਂ ਇੱਕ ਛੋਟੀ ਮਿਨੋਰਟੀ ਤੇ ਉਸ ਮਿਨੋਰਟੀ ਦੇ ਮਨਾਂ 'ਚ ਇੰਨੀ ਗੰਧਲ ਚੌਂਦ ਪੈਦਾ ਕਰਤੀ, 100 ਸਾਲ ਤੋਂ ਉੱਤੇ ਲੱਗਿਆ ਉਹਨਾਂ ਨੂੰ ਇਹ ਗੱਲ ਕਰਨ ਵੀ ਸਿੱਖਾਂ ਨੂੰ, ਮਤਲਬ ਇਹ ਗੱਲ ਹੀ ਨਹੀਂ ਵੀ ਇਹ ਸਾਡਾ ਦੇਸ਼ ਹੈ ਜੀ, ਇਸ ਤਾਂ ਮਰ ਮਿਟਾਂਗੇ ਇਹਦੇ ਵਾਸਤੇ। ਸਾਡੇ ਗੁਰੂਆਂ ਨੇ ਵੀ ਇਸ ਤਰ੍ਹਾਂ ਕੀਤਾ। ਸਭ ਤੋਂ ਜਿਹੜੀ ਖਤਰਨਾਕ ਗੱਲ ਹੋਈ ਹੈ ਕਿ ਉਹਨਾਂ ਨੇ ਸਾਡੇ ਗੁਰੂਆਂ ਨੂੰ ਆਪਦੇ ਹਿਸਾਬ ਨਾਲ ਇੰਟਰਪ੍ਰੈਟ ਕੀਤਾ, ਗੁਰੂਆਂ ਨੂੰ ਦੇਸ਼ ਭਗਤ ਦਿਖਾਤਾ। ਹਾਲਾਂਕਿ ਗੁਰੂ ਨੂੰ ਦੇਸ਼ ਭਗਤ ਕਹਿਣਾ, ਮੇਰੇ ਖਿਆਲ ਉਹ ਤਾਂ ਇੱਕ ਬਹੁਤ ਹੀ ਦੁਨਿਆਵੀ ਪੱਧਰ 'ਤੇ ਇੱਕ ਛੋਟੀ ਬਣਾ ਕੇ ਪੇਸ਼ ਕਰਨਾ ਹੈ। ਸੋ ਗੁਰੂ ਦੀ ਜੋ ਇੱਕ ਦੈਵੀ ਅਜ਼ਮਤ ਹੈ, ਉਹਦੀ ਜੋ ਡਿਵਾਈਨ ਗ੍ਰੇਸ ਹੈ, ਉਹ ਜੇ ਸਾਡੇ ਹਿਰਦੇ 'ਚ ਨਹੀਂ ਰਹੂ ਤਾਂ ਫਿਰ ਉਹ ਸਾਡੇ ਅੰਦਰ ਉਸ ਕਿਸਮ ਦੀ ਪ੍ਰੇਰਨਾ ਨਹੀਂ ਜਗਾ ਸਕੂ, ਉਨੀ ਰੌਸ਼ਨੀ ਪੈਦਾ ਨਹੀਂ ਕਰ ਸਕੂ। ਸੰਤਾਂ ਦਾ ਇਹ ਫਰਕ ਸੀ। ਸੰਤਾਂ ਨੇ ਗੁਰੂਆਂ ਨੂੰ ਦੇਸ਼ ਭਗਤ ਦੇ ਤੌਰ 'ਤੇ ਨਹੀਂ ਸੀ ਕੀਤਾ। ਉਹਨਾਂ ਨੇ ਉਹਨਾਂ ਨੂੰ ਇੱਕ ਦੈਵੀ ਹਸਤੀ ਦੇ ਤੌਰ 'ਤੇ, ਇੱਕ ਜੋਤ ਦੇ ਤੌਰ 'ਤੇ ਦੇਖਿਆ, ਪ੍ਰੇਰਨਾ ਲਈ, ਤੇ ਉਹਦੇ ਵਿੱਚੋਂ ਆਪਣੇ ਨਿਰਣੇ ਤੇ ਸਿੱਟੇ ਕੱਢੇ। ਸੋ ਇਸ ਕਰਕੇ ਇਹ ਜਿਹੜੇ ਸਾਡੇ ਇੰਨੇ ਮਨਾਂ ਦੇ ਉੱਤੇ ਸੰਗਲ ਪਾ ਲਏ ਨਾ ਉਹਨਾਂ ਨੇ, ਆਪਦੀ ਬੌਧਿਕਤਾ ਨਾਲ ਵੀ ਤੇ ਮਨੋਵਿਗਿਆਨਕ ਤੌਰ 'ਤੇ ਵੀ, ਇਹ ਬਹੁਤ ਔਖਾ ਹੁੰਦਾ। ਗੁਲਾਮ ਮਾਨਸਿਕਤਾ ਨੂੰ ਬਦਲਣਾ ਬੜਾ ਔਖਾ ਹੁੰਦਾ। ਜਿਵੇਂ ਦੀਪ ਸਿੱਧੂ ਦੀ ਇਹ ਗੱਲ ਬਹੁਤ ਹੀ ਮਹੱਤਵਪੂਰਨ ਹੈ
ਕਿ ਅੱਜ ਦੀ ਦੁਨੀਆ 'ਚ, ਅੱਜ ਦੀ ਸਿਚੁਏਸ਼ਨ 'ਚ ਜਿਹੜੀ ਗੁਲਾਮੀ ਦਾ ਮਤਲਬ ਤੁਹਾਨੂੰ ਸੰਗਲਾਂ 'ਚ ਨਹੀਂ ਜਕੜਨਗੇ, ਤੁਹਾਡੀ ਮਾਨਸਿਕਤਾ ਨੂੰ ਸੰਗਲ ਪਾਉਣਗੇ, ਤੇ ਮਾਨਸਿਕਤਾ ਨੂੰ ਪਏ ਸੰਗਲ ਤੋੜਨੇ ਕਿਤੇ ਔਖੇ ਹੁੰਦੇ ਆ। ਇਹ ਸਾਰੇ ਸਾਡੇ ਵਰਗੇ ਲੋਕਾਂ ਦਾ, ਜਿਨ੍ਹਾਂ ਨੂੰ ਕੁਛ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ, ਉਹਨਾਂ ਦਾ ਇਹ ਵੱਡਾ ਫਰਜ਼ ਬਣਦਾ ਹੈ ਕਿ ਆਪਾਂ ਇਸੇ ਮਿਸ਼ਨ ਵਿੱਚ ਲੱਗੇ ਰਹੀਏ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਿੱਖ ਪੰਥ ਦੇ ਮਹਾਨ ਵਿਦਵਾਨ ਸਰਦਾਰ ਅਜਮੇਰ ਸਿੰਘ ਜੀ। ਉਹਨਾਂ ਨੇ ਬਹੁਤ ਗੰਭੀਰ ਤੇ ਵਡਮੁੱਲੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਤੋਂ ਬਾਅਦ ਭਾਈ ਦਲਜੀਤ ਸਿੰਘ, ਜਿਹੜੇ ਕਿ ਜੁਝਾਰੂ ਲਹਿਰ ਦੇ ਅਹਿਮ ਆਗੂ ਨੇ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਔਰ ਉਹਨਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੇ ਅੰਦਰ ਖਾਲਿਸਤਾਨ ਲਈ ਬਹੁਤ ਵੱਡਾ ਸੰਘਰਸ਼ ਲੜਿਆ, ਔਰ ਅਸੀਂ ਉਹਨਾਂ ਦੀ ਇਸ ਸੇਵਾ ਨੂੰ ਸਾਰੇ ਸਜਦਾ ਕਰਦੇ ਹਾਂ। ਉਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਨੇ। ਸੋ ਮੈਂ ਬੇਨਤੀ ਕਰੂੰਗਾ ਭਾਈ ਦਲਜੀਤ ਸਿੰਘ ਹੋਰਾਂ ਨੂੰ ਕਿ ਉਹ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਉਹਨਾਂ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਲਈ ਜੂਝਣ ਵਾਲੇ, ਅਰਦਾਸ ਕਰਨ ਵਾਲੇ ਤੇ ਸ਼ਹੀਦ ਹੋਏ ਸਾਰਿਆਂ ਨੂੰ ਪ੍ਰਣਾਮ। ਜਿਹੜੀ ਖਾਲਿਸਤਾਨ ਦੀ ਗੱਲ ਆ, 29 ਤਰੀਕ ਨੂੰ ਆਪਾਂ ਐਲਾਨਨਾਮੇ ਦੀ ਗੱਲ ਕਰਦੇ ਹਾਂ। ਦਰਬਾਰ ਸਾਹਿਬ ਤੇ ਹਮਲੇ ਤੇ ਸੰਤਾਂ ਦੇ ਜਿਹੜੇ ਵਚਨ ਆ, ਉਹਨਾਂ ਦੀ ਗੱਲ ਕਰਦੇ ਹਾਂ। ਇਹ ਤਾਂ ਸਮਿਆਂ ਵਿੱਚ ਕਿਸੇ ਵਿਚਾਰ ਜਾਂ ਜੋ ਇੱਕ ਵਿਚਾਰ ਆਇਆ ਹੁੰਦਾ, ਉਹਨੂੰ ਪ੍ਰਗਟਾਉਣ ਦਾ ਇੱਕ ਤਰੀਕਾ ਹੁੰਦਾ, ਜਾਂ ਯਾਦ ਕਰਾਉਣਾ ਹੁੰਦਾ, ਦ੍ਰਿੜ ਕਰਾਉਣਾ ਹੁੰਦਾ, ਨਵੇਂ ਸਿਰੋਂ ਜਾਗ ਲਾਉਣਾ ਹੁੰਦਾ, ਹੋਕਾ ਦੇਣਾ ਹੁੰਦਾ। ਅਸਲ ਵਿੱਚ ਤਾਂ ਖਾਲਿਸਤਾਨ ਦੀ ਗੱਲ ਤਾਂ ਪਹਿਲੇ ਪਾਤਸ਼ਾਹ ਤੋਂ ਹੀ ਸ਼ੁਰੂ ਹੁੰਦੀ ਆ। ਜਦੋਂ ਉਹ ਗੱਲ ਕਰਦੇ ਆ, ਨਾਨਕ ਰਾਜ ਚਲਾਇਆ ਕੋਟ ਸਤਾਣੀ ਨਹੀਂ ਹੁੰਦੇ, ਤੇ ਕਰਤਾਰਪੁਰ ਵਿਖੇ ਜਿਹੜਾ ਸਮਾਜ ਤੇ ਰਾਜ ਆ ਸਾਂਝੀ ਵਾਲਤਾ ਦਾ, ਸਰਬਤ ਦੇ ਭਲੇ ਵਾਲਾ, ਉਸ ਤੋਂ ਬਾਅਦ ਸਾਰੇ ਗੁਰੂਆਂ ਨੇ, 6ਵੇਂ ਪਾਤਸ਼ਾਹ ਦਾ ਮੀਰੀ ਪੀਰੀ ਦਾ ਸਿਧਾਂਤ, 10ਵੇਂ ਪਾਤਸ਼ਾਹ ਦਾ ਖਾਲਸਾ ਦਾ ਸਾਜਣਾ, ਖਾਲਸੇ ਦਾ ਪ੍ਰਗਟ ਹੋਣਾ, ਤੇ ਉਸ ਤੋਂ ਬਾਅਦ ਖਾਲਸੇ ਨੂੰ ਗਰਿਆਈ ਬਖਸ਼ਣੀ, ਗੁਰੂ ਗ੍ਰੰਥ ਸਾਹਿਬ ਨੂੰ ਗਰਿਆਈ ਬਖਸ਼ਣੀ। ਤੇ ਇਹ ਜਿਹੜਾ ਸਫ਼ਰ ਅੱਗੇ ਚੱਲਦਾ ਆ ਮਿਸਲਾਂ ਵਿੱਚ ਸਰਕਾਰੇ ਖਾਲਸਾ ਤੇ ਉਸ ਤੋਂ ਬਾਅਦ ਸਮਾਂ ਆਉਂਦਾ ਕਿ ਸਾਡੇ ਤੇ ਗੁਲਾਮੀ ਆਉਂਦੀ ਆ। ਗੁਲਾਮੀ ਵੀ ਇਹੋ ਜਿਹੀ ਆਉਂਦੀ ਆ ਕਿ ਜਿਹੜੀ ਸਾਨੂੰ ਆਪਣਾ ਆਪ ਹੀ ਭੁਲਾ ਦਿੰਦੀ ਆ, ਗੁਰੂ ਭੁਲਾਉਣ ਦੀ, ਪਰੰਪਰਾ ਭੁਲਾਉਣ ਦੀ ਆ, ਸਾਡਾ ਸਿਧਾਂਤ ਭੁਲਾਉਣ ਦੀ, ਆਪਣੇ ਆਪ ਨੂੰ ਭੁਲਾ ਕੇ ਅਸੀਂ ਕੋਈ 100 ਸਾਲ ਹੋਰ ਹੀ ਥਾਂ ਭਟਕਦੇ ਰਹੇ। ਸਾਡੇ ਤੇ ਹੋਰਾਂ ਸੱਭਿਅਤਾਵਾਂ, ਹੋਰਾਂ ਵਿਚਾਰਾਂ ਦਾ, ਜੋ ਪੱਛਮੀ ਬਾਅਦ ਹਿੰਦੂਤਵ ਜਾਂ ਲੈਫਟ, ਉਹਨਾਂ ਦਾ ਇਹੋ ਜਿਹਾ ਅਸਰ ਪਿਆ ਕਿ ਸਾਨੂੰ ਆਪਣਾ ਆਪ ਵੀ ਉਹਨਾਂ ਦੇ ਰਾਹੀਂ ਆਪਾਂ ਪਛਾਣਨ ਲੱਗ ਪਏ। ਇੱਥੋਂ ਤੱਕ ਕਿ ਸਿੱਖੀ ਦਾ ਨਾਤਾ, ਸਿੱਖੀ ਦੀ ਵਿਆਖਿਆ, ਗੁਰੂ ਖਾਲਸਾ ਪੰਥ ਦਾ ਜਿਹੜਾ ਰੋਲ, ਉਹ ਭੁੱਲ ਹੀ ਗਏ। ਅਕਾਲ ਤਖਤ ਦਾ ਰੋਲ ਭੁੱਲ ਗਏ, ਅਸਲ ਅਕਾਲੀਆਂ ਨੂੰ ਭੁੱਲ ਗਏ, ਸਰਬਤ ਦੇ ਭਲੇ ਵਾਲੇ ਰਾਜ ਨੂੰ ਭੁੱਲ ਗਏ। ਤੇ ਇਹ ਸੰਤਾਂ ਨੇ ਜੋ ਇੱਕ ਉਹਨਾਂ ਦਾ ਬਹੁਤ ਵੱਡਾ ਰੋਲ, ਅਕਾਲ ਪੁਰਖ ਨੇ ਉਹਨਾਂ ਨੂੰ ਭੇਜਿਆ ਇੱਥੇ। ਇਹ ਦੁਨੀਆ ਦੇ ਝੂਠੇ ਤਖਤਾਂ ਨਾਲ ਉਹਨਾਂ ਨੇ ਟੱਕਰ ਲਈ, ਸ਼ਬਦ ਗੁਰੂ ਨੇ ਇਸ ਸ਼ੋਸ਼ਤ ਤਖਤਾਂ ਨਾਲ ਟੱਕਰ ਲਈ, ਤੇ ਸੰਤ ਅਕਾਲ ਤਖਤ ਦੇ ਪਹਿਰੇਦਾਰ ਹੋ ਕੇ ਆਏ ਗੁਰੂ ਖਾਲਸਾ ਪੰਥ ਵੱਲੋਂ। ਉਹਨਾਂ ਨੇ ਬਹੁਤ ਵੱਡੀ ਜੰਗ ਲੜੀ, ਤੇ ਉੱਥੋਂ ਸਾਨੂੰ ਇਹ ਸੋਝੀ ਦੁਬਾਰਾ ਆਉਣ ਲੱਗੀ ਕਿ ਅਸੀਂ
ਹੈ ਕੌਣ ਆ, ਅਸੀਂ ਕਿਵੇਂ ਦੇਖਣਾ ਸਾਰੀਆਂ ਗੱਲਾਂ। ਗੁਰੂਆਂ ਨੇ ਬੜਾ ਸਪਸ਼ਟ ਕੀਤਾ, ਪਹਿਲੇ ਪਾਤਸ਼ਾਹ ਨੇ, ਕਿ ਉਹਨਾਂ ਦਾ ਜਿਹੜਾ ਆਦੇਸ਼ ਆ ਗੁਰਮੁਖ ਨੂੰ ਲੱਭਣਾ ਆ, ਗੁਰਮੁਖਾਂ ਵਾਲਾ ਇੱਕ ਸਮਾਜ ਪੈਦਾ ਕਰਨਾ, ਗੁਰਮਤਾਈ ਵਾਲਾ, ਸਰਬਤ ਦੇ ਭਲੇ ਵਾਲਾ, ਆਪ ਗੁਰਮਤਿ ਦੇ ਰਾਹ ਤੇ ਚੱਲਣਾ, ਹੋਰਾਂ ਨੂੰ ਚਲਾਉਣਾ। ਤੇ ਉਹਦੇ ਲਈ ਜ਼ਰੂਰੀ ਆ ਕਿ ਤੁਹਾਨੂੰ ਕੋਈ ਉਹੋ ਜਿਹਾ ਸਮਾਜ ਸਿਰਜਣਾ ਪਊ ਜਿਹੜਾ ਸਾਂਝੀਵਾਲਤਾ ਵਾਲਾ, ਜਿਹਨੂੰ ਅਸੀਂ ਬੇਗਮਪੁਰੇ ਵਾਲਾ ਕਹਿੰਦੇ ਹਾਂ, ਬਿਲਕੁਲ ਸਾਰੇ ਵਿਤਕਰਿਆਂ ਤੋਂ ਪਰਾਂ ਤੇ ਬੜੇ ਚਾਅ ਤੇ ਮੰਗਾਂ ਵਾਲਾ ਤੇ ਪਿਆਰਾਂ। ਤੇ ਇਹੋ ਜਿਹੇ ਸਮਾਜ ਦੀ ਸੰਭਾਲ ਲਈ, ਰੱਖਿਆ ਲਈ ਅੰਦਰੋਂ ਤੇ ਬਾਹਰੋਂ ਇੱਕ ਰਾਜ ਚਾਹੀਦਾ। ਉਹ ਵੀ ਗੁਰਬਾਣੀ 'ਚ ਉਹਨਾਂ ਨੇ ਹਲੇਮੀ ਰਾਜ ਦਾ ਜਿਹੜਾ ਸਪਸ਼ਟ ਕੀਤਾ, ਬਿਲਕੁਲ ਸਿਧਾਂਤ। ਤੇ ਇਹ ਦੋਵੇਂ ਹਲੇਮੀ ਰਾਜ ਤੇ ਬੇਗਮਪੁਰਾ, ਇਹ ਇਸ ਦੁਨੀਆ ਤੇ ਉਦੋਂ ਹੀ ਬਣਨੇ ਆ ਜਦੋਂ ਖਾਲਸੇ ਦਾ ਬੋਲ ਬਾਲੇ ਹੋਏਗਾ। ਤੇ ਜਦੋਂ ਜਦੋਂ ਖਾਲਸੇ ਦਾ ਬੋਲ ਬਾਲਾ ਹੋਇਆ ਤੇ ਉਹ ਰਾਜ ਇੱਥੇ ਆਏ, ਸਰਬਤ ਦੇ ਭਲੇ ਵਾਲੇ, ਹਲੇਮੀ ਰਾਜ, ਬੇਗਮਪੁਰਾ। ਤੇ ਅੱਜ ਦੇ ਸਮਿਆਂ 'ਚ ਜਿਹੜਾ ਅਸੀਂ ਭੁੱਲ ਗਏ ਸੀ ਸਾਰੀ ਗੱਲ ਨੂੰ, ਰਾਜ ਨੂੰ, ਗੁਰੂ ਨੂੰ, ਆਪਣੇ ਜੀਵਨ ਨੂੰ, ਆਪਣੇ ਆਪ ਨੂੰ, ਸਾਡਾ ਸੰਸਾਰ ਕੀ ਸੀ ਮੁੱਲਾਂ ਦਾ, ਸਾਡੇ ਸੁਪਨਿਆਂ ਦਾ, ਉਹ ਵੀ ਭੁੱਲ ਗਏ ਸੀ। ਉਹ ਸੰਤਾਂ ਦੇ ਜੰਗ ਤੇ ਸ਼ਹਾਦਤ ਰਾਹੀਂ ਸਾਨੂੰ ਸਮਝ ਆਇਆ। ਤੇ ਜਿਵੇਂ ਪਹਿਲਾਂ ਬੁਲਾਰਿਆਂ ਨੇ ਕਿਹਾ, ਜਿਹੜਾ ਇਹ ਸ਼ਬਦ ਖਾਲਿਸਤਾਨ ਹੈ, ਇਹ ਕੋਈ ਨਾਰਾ ਜਾਂ ਇੱਕ ਸਿੰਪਲ ਸ਼ਬਦ ਨਹੀਂ, ਇਹਦੇ ਪਿੱਛੇ ਬਹੁਤ ਹੀ ਕੁਝ ਜੁੜਿਆ ਆ, ਬਹੁਤ ਕੁਛ, ਸਾਰਾ ਇਤਿਹਾਸ ਜੁੜਿਆ ਆ। ਇਹ 'ਚ ਬੜੀ ਪੀੜ ਆ, ਇਹ 'ਚ ਬੜੀ ਮੰਗ ਆ, ਇਹ 'ਚ ਅਰਦਾਸ ਆ, ਅਮੂਕ ਅਰਦਾਸ ਆ, ਸदैवी ਸੰਗਤ ਦੀ ਅਰਦਾਸ ਆ, ਇਹ 'ਚ ਜੰਗ ਆ, ਇਹ 'ਚ ਰਣ ਤੱਤੇ ਨੇ, ਇਹ 'ਚ ਸਾਡਾ ਰਾਜ ਆ, ਸਰਬਤ ਦੇ ਭਲੇ ਦਾ ਸਾਡਾ ਪ੍ਰਾਣ ਆ। ਤੇ ਦੁਨੀਆ ਤੇ ਜੋ ਸਾਨੂੰ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ, ਪਾਤਸ਼ਾਹੀ ਦਾਅਵੇ ਰਾਹੀਂ ਸਾਨੂੰ ਰਾਜ ਦੀ, ਉਹ ਸਾਡਾ ਦਾਅਵਾ ਆ। ਇਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ ਖਾਲਿਸਤਾਨ ਦੀ, ਉਹ ਸਿਰਫ ਪਕਹਿਰੇ ਅੱਥਰਾਂ 'ਚ ਨਹੀਂ, ਸਾਨੂੰ ਜਿਵੇਂ ਦੁਨੀਆ ਦੇ ਸੰਘਰਸ਼ ਆ ਉੱਦਾਂ ਨਹੀਂ ਸਮਝਿਆ ਜਾ ਸਕਦਾ। ਸਾਡਾ ਸੰਘਰਸ਼ ਉਸ ਤਰੀਕੇ ਨਾਲ ਨਹੀਂ ਹੈ। ਅਸੀਂ ਖੰਡੇ ਦੀ ਧਾਰ 'ਚੋਂ ਪੈਦਾ ਹੋਏ ਤੇ ਸਾਨੂੰ ਤਾਂ ਜਿਹੜਾ ਸ਼ਬਦ ਸੀਗਾ ਉਹ 'ਚੋਂ ਆਏ, ਤੇ ਸਾਨੂੰ ਜਿਹੜੇ ਅਸੀਂ ਰੂਹ ਦੇ ਜ਼ੋਰ ਨਾਲ ਜਿਉਣ ਵਾਲੇ ਲੋਕ ਆ। ਸਾਡੇ ਤੇ ਦੁਨੀਆ ਦੇ ਜਿਹੜੇ ਇਹ ਪੈਮਾਨੇ ਆ, ਦੁਨੀਆ ਦੇ ਅਕੈਡਮਿਕ, ਇਹ ਲਾਗੂ ਨਹੀਂ ਹੁੰਦੇ। ਤਾਂ ਹੀ ਜਦੋਂ ਆਪਾਂ ਉਸ ਤਰੀਕੇ ਨਾਲ ਸਾਡੇ ਸੰਘਰਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਹੁਣ ਤੇ ਐਂ ਖਾਨੇ ਨਿਰਾਸ਼ਤਾ ਵੀ ਚਲੀ ਜਾਂਦੀ। ਇਹ ਜਿਹੜਾ ਸੰਘਰਸ਼ ਆ, ਇਹ ਖਾਲਸਾ ਪੰਥ, ਗੁਰੂ ਖਾਲਸਾ ਪੰਥ ਦੀ ਉਹੀ ਜਿਹੜੀ ਪਰੰਪਰਾ, ਰੀਤ, ਉਹੀ ਅੱਗੇ ਤੋਰਨ ਵਾਲੀ ਗੱਲ ਆ ਜਿਹੜੀ ਸੰਤਾਂ ਰਾਹੀਂ ਅੱਗੇ ਤੁਰੀ। ਤੇ ਖਾੜਕੂ ਸੰਘਰਸ਼ ਨੇ ਆਪਣਾ ਉਹ 'ਚ ਬਹੁਤ ਵੱਡਾ ਯੋਗਦਾਨ ਪਾਇਆ। ਸਾਡਾ ਦਾਅਵਾ, ਜਦੋਂ ਅਸੀਂ ਇਹਦੇ ਬਾਰੇ ਸੋਚਦੇ ਹਾਂ, ਸਾਡਾ ਜਿੱਦਾਂ ਹੁਣ ਆ ਇਸ ਵਕਤ ਦੁਨੀਆ 'ਚ ਬੜੀ ਅਸਥਿਰਤਾ ਆ, ਬਹੁਤ ਕੰਪਲੈਕਸਿਟੀ ਆ, ਬੜੀ ਕਨਫਿਊਜ਼ਨ ਆ, ਕੁਛ ਵੀ ਸਥਿਰ ਨਹੀਂ, ਸਾਰਾ ਕੁਛ ਬਦਲ ਰਿਹਾ, ਪਿਛਲਾ ਢਹਿ ਰਿਹਾ ਆ, ਨਵਾਂ ਕੁਛ ਬਣ ਨਹੀਂ ਰਿਹਾ, ਵੱਡੀਆਂ ਹਿਲਚਲਾਂ ਹੋ ਰਹੀਆਂ, ਇੱਥੇ ਤੱਕ ਵੀ ਕਿ ਜਿਹੜੇ ਵੱਡੇ ਥਿੰਕ ਟੈਂਕ ਆ ਦਿਮਾਗ, ਉਹਨਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਕੀ ਹੋ ਰਿਹਾ। ਇਹੋ ਜਿਹੇ ਸਮਿਆਂ 'ਚ ਇਹ ਗੁਰੂ ਵੱਲੋਂ ਵੀ ਕੋਈ ਦੇਖੋ ਰਾਹ ਖੋਲ੍ਹੇ ਗਏ ਕਿ ਆਪਾਂ ਨੂੰ ਆਪਣੇ ਆਪ ਨੂੰ ਪਛਾਣਨਾ ਚਾਹੀਦਾ। ਅਸੀਂ ਜਦੋਂ ਸਾਨੂੰ ਗੱਲ ਕਰਨੀ ਚਾਹੀਦੀ ਆ, ਸਾਨੂੰ ਪਹਿਲੇ ਪਾਤਸ਼ਾਹ ਦੇ ਉਸ ਵਿਚਾਰ ਰੱਖ ਕੇ, ਗੁਰੂ 10ਵੇਂ ਪਾਤਸ਼ਾਹ ਦੇ ਖਾਲਸਾ ਸਾਜਣਾ ਦੇ ਜਿਹੜੇ ਅਮਲ ਰਾਹੀਂ ਤੇ ਗੁਰੂ ਖਾਲਸਾ ਪੰਥ ਦਾ ਜੋ ਸਾਰਾ ਅਮਲ ਰਿਹਾ ਆ, ਖਾਸ ਕਰਕੇ ਮਿਸਲਾਂ ਵੇਲੇ ਤੇ ਸਰਕਾਰ, ਉੱਥੇ ਖੜ ਕੇ ਗੱਲ ਕਰਨੀ ਚਾਹੀਦੀ ਆ ਕਿ ਅਸੀਂ ਇਸ ਸ੍ਰਿਸ਼ਟੀ, ਇਸ ਕਾਇਨਾਤ 'ਚ ਅਸੀਂ ਬਿਲਕੁਲ ਅਲੱਗਾ ਆ, ਨਿਆਰੇ ਆ। ਸਾਡਾ ਦਾਅਵਾ ਸਭ ਤੋਂ ਵੱਡਾ ਆ। ਸਾਡਾ ਦਾਅਵਾ ਦੇ ਪਿੱਛੇ ਗੁਰੂ ਗ੍ਰੰਥ ਆ, ਗੁਰੂ ਖਾਲਸਾ ਪੰਥ ਆ, ਜਿਨ੍ਹਾਂ ਨੂੰ ਗੁਰਿਆਈ ਬਖਸ਼ੀ ਆ ਅਕਾਲ ਪੁਰਖ ਨੇ, ਤੇ ਆਪ ਪਾਤਸ਼ਾਹੀ ਦਿੱਤੀ ਆ। ਉਹ ਤੇ ਫਰਜ਼ ਆਇਦ ਕੀਤਾ ਕਿ ਇੱਥੇ ਇਹੋ ਜਿਹਾ ਸਮਾਜ ਤੇ ਰਾਜ ਬਣਾਉਣਾ। ਸਾਨੂੰ ਉਸ ਲੈਵਲ ਤੇ ਜਾ ਕੇ ਹੀ ਗੱਲ ਕਰਨੀ ਚਾਹੀਦੀ ਆ। ਅਸੀਂ ਸਭ ਤੋਂ ਮਜ਼ਬੂਤ ਦਾਅਵੇਦਾਰ ਤੇਰੇ ਹਾਂ ਦੁਨੀਆ 'ਚ। ਜਦੋਂ ਅਸੀਂ ਹੋਰ ਤਖਤਾਂ ਦੀ ਗੱਲ ਕਰਦੇ, ਅਸੀਂ ਕਿਸੇ ਦੇ ਪਿੱਛੇ ਲੱਗ ਨਹੀਂ ਗਏ।
ਸਾਨੂੰ ਕਿਸੇ ਨੇ ਰਾਜ ਨਹੀਂ ਦੇਣਾ, ਨਾ ਅਸੀਂ ਕਿਸੇ ਤੋਂ ਰਾਜ ਮੰਗਿਆ ਤੇ ਨਾ ਸਾਨੂੰ ਕਿਸੇ ਨੇ ਦੇਣਾ। ਸਾਨੂੰ ਗੁਰੂ ਪਾਤਸ਼ਾਹ ਨੇ ਰਾਜ ਦੇਣਾ, ਸਾਡੀ ਅਰਦਾਸ, ਸਾਡਾ ਸੰਘਰਸ਼ ਤੇ ਸਾਡੇ ਸ਼ਹਾਦਤਾਂ ਨੇ ਰਾਜ ਦੇਣਾ। ਅੱਜ ਸਾਨੂੰ ਦੁਨੀਆ ਦੇ ਵਿੱਚ ਬਿਲਕੁਲ ਉਸ ਤਰੀਕੇ ਨਾਲ ਜਾ ਕੇ ਆਪਣੀ ਗੱਲ ਰੱਖਣੀ ਚਾਹੀਦੀ ਕਿ ਅਸੀਂ ਉਹੀ, ਸਾਡੇ ਨਿਆਰੇਪਨ ਦਾ ਮਤਲਬ ਹੀ ਉਹ ਆ, ਸਾਡੇ ਸੁਤੰਤਰਤਾ ਦਾ ਮਤਲਬ ਹੀ ਉਹ ਆ। ਵਿਪਰਨ ਕੀ ਰੀਤ, ਜਿਹੜਾ ਨਿਆਰੇਪਨ ਵਾਲੀ ਗੱਲ ਆ, ਉਹ ਉਹੀ ਗੱਲ ਆ। ਤੇ ਉੱਥੇ ਸਾਨੂੰ ਰਚਣਾ ਚਾਹੀਦਾ ਕਿ ਜਿਹੜੀ ਅਸੀਂ ਸਾਰੀ ਵਿਆਖਿਆ ਵੀ ਕਰਨੀ ਚਾਹੀਦੀ, ਸਾਨੂੰ ਆਪਣੇ ਗੁਰੂ ਗ੍ਰੰਥ ਸਾਹਿਬ, ਆਪਣੀ ਪਰੰਪਰਾ, ਆਪਣੀ ਹਿਸਟਰੀ ਚੋਂ ਕਰਨੀ ਚਾਹੀਦੀ ਆ। ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ, ਸਾਡੇ ਕੋਲ ਬਹੁਤ ਵੱਡਾ ਆ ਸਭ ਕੁਝ। ਸ਼ਬਦ ਵਿਕਾਸ ਸਭ ਤੋਂ ਵੱਡਾ ਵਿਚਾਰ ਆ। ਅਮਲ 10 ਗੁਰੂਆਂ ਤੇ ਉਸ ਤੋਂ ਬਾਅਦ ਜੋ ਸਿੱਖਾਂ ਦਾ ਅਮਲ ਆ, ਜੋ ਸਮਾਜ ਬਣਾਉਣ ਦਾ, ਰਾਜ ਬਣਾਉਣ ਦਾ, ਉਹ ਸਭ ਤੋਂ ਵੱਡਾ ਆ। ਅਸੀਂ ਸਮਾਜਿਕ ਤੇ ਰਾਜਨੀਤਿਕ ਸਟਰਕਚਰ ਸਭ ਤੋਂ ਬਿਹਤਰ ਪੈਦਾ ਕੀਤੇ ਨੇ, ਸਭ ਤੋਂ ਬਿਹਤਰ, ਸਭ ਤੋਂ ਹੰਢਣਸਾਰ। ਅਸੀਂ ਵਾਕਿਆ ਹੀ ਨਿਆਂ ਦਿੱਤਾ ਆ। ਇਸ ਕਰਕੇ ਜਦੋਂ ਵੀ ਅਸੀਂ ਗੱਲ ਕਰੀਏ, ਅਸੀਂ ਬਿਲਕੁਲ ਹੀ ਨਿਆਰੇ ਹੋ ਕੇ, ਬਿਲਕੁਲ ਬਰਾਬਰ ਦੀ ਗੱਲ ਹੋ ਕੇ ਗੱਲ ਕਰੀਏ। ਕਿਸੇ ਨੇ ਸਾਨੂੰ ਰਾਜ ਨਹੀਂ ਦੇਣੀ, ਅਸੀਂ ਬਰਾਬਰ ਦੀ ਤੇਰੇ ਹਾਂ। ਇਸ ਬਿਲਕੁਲ ਖਿਲਾਫ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜੋ ਵਿਚਾਰ ਆ, ਤੇ ਉੱਤੇ ਜੋ ਸਾਡੇ ਇਸ ਪੰਜਾਬ ਦੀ ਧਰਤੀ ਤੇ ਸਾਡੇ ਬਜ਼ੁਰਗਾਂ ਨੇ ਕਈ ਸੌ ਸਾਲ ਜੋ ਅਮਲ ਪੇਸ਼ ਕੀਤਾ ਆ ਸਮਾਜ ਤੇ ਰਾਜ ਦਾ, ਅਸੀਂ ਉਹਦੀ ਗੱਲ ਕਰਨੀ ਆ, ਉਹਨੂੰ ਅੱਗੇ ਲੈ ਕੇ ਜਾਣਾ ਆ। ਸਾਨੂੰ ਕਿਸੇ ਤੋਂ ਰਾਜ ਦੇ ਜਾਂ ਸਮਾਜ ਦੇ ਕੋਈ ਥਿਊਰੀਆਂ ਲੈਣ ਦੀ ਜ਼ਰੂਰਤ ਨਹੀਂ, ਨਾ ਕਿਸੇ ਹੋਰ ਸ਼ਹੀਦਾਂ ਦੀ। ਸਾਡੇ ਕੋਲ ਸਾਰ ਕੁਛ ਹੀ ਬਹੁਤ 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 ਆ। ਗੱਲ ਇਹ ਕਿ ਅਸੀਂ ਬੜਾ ਲੰਬਾ ਸਿਰ ਹੋਰਾਂ ਦੀ ਪੜ੍ਹਾਈ ਪੜ੍ਹੇ, ਹੋਰਾਂ ਦਾ ਸਭ ਕੁਝ ਦੇਖਿਆ, ਆਪਣੇ ਆਪ ਨੂੰ ਦੇਖੀਏ। ਸਾਨੂੰ ਲਿਮਿਟ ਨਹੀਂ ਕੀਤਾ ਜਾ ਸਕਦਾ। ਜਦੋਂ ਅਸੀਂ ਵੀ ਨੇਸ਼ਨ ਦੀ ਗੱਲ ਕਰਦੇ ਹਾਂ, ਨੇਸ਼ਨ ਸਾਨੂੰ ਲਿਮਿਟ ਕਰਦਾ, ਅਸੀਂ ਨੇਸ਼ਨ ਤੋਂ ਬਹੁਤ ਅੱਗੇ ਹਾਂ। ਖਾਲਸਾ ਵਿੱਚ ਨੇਸ਼ਨ ਵੀ ਆ ਜਾਂਦਾ, ਖਾਲਸਾ ਉਸ ਤੋਂ ਬਹੁਤ ਬਿਯੋਂਡ ਆ। ਜਦੋਂ ਸਟੇਟ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਸਟੇਟ ਤੱਕ ਨਹੀਂ ਸੀਮਤ ਹੋ ਜਾਂਦੇ। ਸਟੇਟ ਤਾਂ ਤੁਹਾਨੂੰ ਤੁਹਾਡਾ ਗੁਰੂ ਘਰ ਆ, ਉਹਦੇ ਵਿੱਚ ਇੱਕ ਵਿਦ ਸਟੇਟ, ਵਿਦਨ ਸਟੇਟ ਆ। ਸਾਰੇ ਸਮਿਆਂ 'ਚ ਸਿੱਖਾਂ ਨੇ ਸਟੇਟ ਸਿੱਖੀ ਦੇ ਵਿੱਚ ਹੀ ਆ। ਸਾਨੂੰ ਕਿਸੇ ਦੀ ਅੰਨੇ ਵਾਈ ਕਾਪੀ ਕਰਨ ਦੀ ਜ਼ਰੂਰਤ ਨਹੀਂ। ਸਾਨੂੰ ਸਮਾਜ ਰਾਜ, ਜੋ ਖਾਲਸਾ ਰਾਜ ਆ, ਪਰੰਪਰਾ ਵਿੱਚ ਸਾਡੇ ਮਿਸਲਾਂ ਵੇਲੇ ਜਿੱਥੇ ਸਾਡੇ ਆਪਣੇ ਸਟਰਕਚਰ ਆ, ਪੰਚ ਪ੍ਰਧਾਨੀ ਦਾ, ਗੁਰਮਤੇ ਦਾ, ਫੈਸਲੇ ਲੈਣ ਦਾ, ਡਿਸੀਜਨ ਮੇਕਿੰਗ ਦਾ, ਉਹ ਸਭ ਤੋਂ ਬਿਹਤਰ ਆ। ਇਸ ਕਰਕੇ ਅਸੀਂ, ਸਾਡਾ ਦਾਅਵਾ ਸਭ ਤੋਂ ਵੱਡਾ ਆ। ਓਡੀ ਵੱਡੀ ਸੁਰਤ 'ਚ ਉੱਥੇ ਗੱਲ ਕੇ, ਉੱਥੇ ਖਲੋ ਕੇ ਗੱਲ ਕਰਨੀ ਚਾਹੀਦੀ। ਸੰਤਾਂ ਨੇ ਜਦੋਂ ਗੱਲ ਕੀਤੀ ਸੀ ਨੀਂਹ ਦੀ, ਇਹੀ ਅਰਥ ਸੀ। ਤੇ ਜਦੋਂ ਹੁਣ ਇੰਨੇ ਜਿਹੜੇ ਸਿੰਘ ਸ਼ਹੀਦ ਹੋਏ ਆ, ਜਿਨ੍ਹਾਂ ਦੀਆਂ ਇੰਨੀਆਂ ਪਵਿੱਤਰ ਜੀਵਨਾਂ ਸੀ, ਜਿਨ੍ਹਾਂ ਨੇ ਠਹਿਰਾਂ ਵਾਲਿਆਂ ਨੇ, ਹੋਰ ਸਾਰੇ ਪੰਥ ਨੇ ਸਾਥ ਦਿੱਤਾ, ਉਹਨਾਂ ਦੀ ਅਰਦਾਸ ਹੋ ਅੱਜ ਤੱਕ ਸਾਡੇ ਉਸੇ ਤਰ੍ਹਾਂ ਹੀ ਆ। ਸਭ ਕੁਛ ਚੱਲ ਰਿਹਾ ਆ, ਕਿਤੇ ਵੀ ਕੁਛ ਨਹੀਂ ਗਿਆ। ਅਸੀਂ ਬਹੁਤ ਤਾਕਤਵਾਰ ਆ, ਸਾਡੇ ਤੇ ਬਹੁਤ ਬਖਸ਼ਿਸ਼ਾਂ ਇਹਦੀਆਂ ਕਿਸੇ ਨੂੰ ਬਖਸ਼ਣਾ। ਇਹ ਸਾਡੇ ਦੁਸ਼ਮਣਾਂ ਨੂੰ ਪਤਾ, ਆਪਾਂ ਆਪ ਨਹੀਂ ਸਮਝਦੇ। ਆ ਜੋ ਕੁਛ ਸਾਡੇ ਬਾਰੇ ਉਹ ਕਰ ਰਹੇ, ਇਸ ਕਰਕੇ ਕਰਦੇ ਕਿ ਉਹਨਾਂ ਨੂੰ ਪਤਾ ਕਿ ਕ੍ਰਾਈਸਿਸ ਵੇਲੇ, ਕੱਲ੍ਹ ਦੇ ਇੰਸਟੀਟਿਊਸ਼ਨ, ਇਹ ਕੁਛ ਵੀ ਕਰ ਸਕਦੇ ਆ ਬਿਨਾਂ ਲੀਡਰਸ਼ਿਪ ਤੋਂ। ਇਹਨਾਂ ਕੋਲ ਤੇ ਆਸ ਆ, ਇੱਥੇ ਕੁਛ ਵੀ ਬਣਾ ਲੈਣਗੇ। ਇੱਕ ਤਾਂ ਇਹ ਗੱਲ ਆ ਕਿ ਬਹੁਤ ਹੀ ਅਹਿਮ ਗੱਲ ਆ ਕਿ ਜਿਹੜੀ ਖਾਲਸੇ ਲਈ ਸਭ ਤੋਂ ਗੱਲ ਆ ਕਿ ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਖਾਲਸੇ 'ਚ ਸੁਤੰਤਰ ਵਿਚਰਨਾ ਆ। ਨਿਆਰੇਪਨਾ ਵੀ ਉਹੀ ਆ ਕਿ ਆਪਾਂ ਆਪਣੇ ਆਪ ਨੂੰ ਗੁਲਾਮੀਆਂ ਤੋਂ ਲਾਈਏ। ਇਹ ਪੱਛਮ ਦੀ ਗੁਲਾਮੀ, ਇਹ ਹਿੰਦੂਤਵ ਦੀ ਗੁਲਾਮੀ, ਇਹ ਲੈਫਟ ਦੀ ਗੁਲਾਮੀ, ਇਹ ਭਾਰੂ ਵਿਚਾਰਾਂ ਦੀ ਗੁਲਾਮੀ, ਅਸੀਂ ਗੁਰੂ ਗ੍ਰੰਥ ਸਾਹਿਬ 'ਚ ਖੜ ਕੇ, ਆਪਣੀ ਪਰੰਪਰਾ, ਆਪਣੇ ਵਿਚਾਰ 'ਚ ਖੜ ਕੇ, ਅੱਜ ਦੇ ਗਿਆਨ 'ਚ ਆਪਣਾ ਜੋ ਵਿਚਾਰ ਆ, ਅਮਲ ਅੱਗੇ ਰੱਖੀਏ। ਇਹੀ ਬਣਦਾ। ਸਾਡੇ ਸ਼ਹੀਦਾਂ ਨੇ ਉਹਨਾਂ ਦਾ ਮਤਲਬ ਹੀ ਇਹ ਆ। ਤੇ ਬਾਕੀ ਜਿਹੜੀ ਗੱਲ ਆ ਕਿ ਕੰਵਰਪਾਲ ਨੇ ਕੀਤੀ ਕਿ ਬੜਾ ਇਸ ਵਕਤ ਬੜਾ ਵੋਲਟਾਈਲ ਸਮਾਂ ਆ, ਕਿ ਕਿਸੇ ਨੂੰ ਕੁਛ ਨਹੀਂ ਪਤਾ। ਇਹੋ ਜਿਹੇ ਸਮੇਂ 'ਚ ਸਾਡੇ ਲਈ ਬਹੁਤ ਜ਼ਰੂਰੀ ਆ ਕਿ ਅਸੀਂ, ਜਦੋਂ ਇੰਨੀ ਤੇਜ਼ੀ ਨਾਲ ਸਭ ਕੁਛ ਵਾਪਰਿਆ, ਘਟਨਾਵਾਂ ਤੇ ਐਕਟੀਵਿਟੀਜ਼, ਉਹ 'ਚ ਸਾਨੂੰ ਬਹੁਤ ਹੀ ਸੰਭਲਣਾ ਚਾਹੀਦਾ ਆ। ਸਭ ਕੁਛ ਆਪ ਹੋ ਰਿਹਾ, ਤੁਸੀਂ ਤਾਂ ਆਪਣੇ ਨੂੰ ਸੰਭਾਲੋ। ਇਹ ਸਮਾਂ ਸਾਨੂੰ ਆਪ ਕੋਈ ਆਪਣੀ ਹਾਈਪਰ ਐਕਟੀਵਿਟੀ ਜਾਂ ਬਿਨਾਂ ਫਸਾਦ 'ਚ ਫਸਣ ਦੀ, ਸਾਨੂੰ ਤਿਆਰੀ ਤੇ ਆਪਣੀ ਕੈਪੈਸਿਟੀ ਬਿਲਡ, ਸਟਰੈਂਥ ਬਿਲਡ ਦਾ ਸਮਾਂ ਆ।
ਇਹ ਸਮਾਂ ਇਹ ਆ। ਤੇ ਜਿਹੜਾ ਸਟੇਟ ਆ, ਜਿਵੇਂ ਗੱਲ ਆਈ ਕਿ ਸਟੇਟ ਨੂੰ ਜਿਹੜਾ ਖਾਲਿਸਤਾਨ ਦੀ ਗੱਲ ਆ, ਕਿ ਸਟੇਟ ਨੂੰ ਤਾਂ ਪਤਾ ਆ ਖਾਲਿਸਤਾਨ ਬਾਰੇ। ਸਟੇਟ ਸਾਡੇ ਤੋਂ ਕਿਉਂ ਡਰਦਾ? ਉਹ ਇਸ ਕਰਕੇ ਡਰਦਾ, ਗੁਰੂ ਗ੍ਰੰਥ ਸਾਹਿਬ ਤੋਂ ਡਰਦਾ, ਸਾਡੇ ਇਤਿਹਾਸ ਤੋਂ ਡਰਦਾ, ਸਾਡੀ ਪਰੰਪਰਾ, ਸਾਡੇ ਰਾਜ ਦੇ ਦਾਅਵੇ ਤੋਂ ਡਰਦਾ। ਜੇ ਕਿਸੇ ਕੋਲ ਇੱਥੇ ਸਬ ਕੰਟੀਨੈਂਟ 'ਚ ਕੋਈ ਦਾਅਵਾ ਜਾਂ ਮਾਡਲ ਆ, ਉਹ ਸਾਡੇ ਕੋਲ ਆ, ਹੋਰ ਕਿਸੇ ਕੋਲ ਨਹੀਂਗਾ। ਤੇ ਜਿੰਨੇ ਦਬੇ ਕੁਚਲੇ ਪ੍ਰੈਸ ਲੋਕ ਸਾਡੇ ਥੱਲੇ ਇਕੱਠੇ ਹੋਣ ਨੂੰ ਤਿਆਰ ਆ, ਉਹ ਤੁਸੀਂ ਦਿੱਲੀ ਮੋਰਚੇ 'ਚ ਦੇਖ ਲਏ ਆ। ਇਸ ਕਰਕੇ ਉਹ ਤੁਹਾਨੂੰ ਅੱਜ ਦੇ ਦਿਨਾਂ 'ਚ ਉਹਨਾਂ ਦੀ ਪੂਰੀ ਕੋਸ਼ਿਸ਼ ਲੱਗੀ ਆ। ਜਿਵੇਂ ਪਹਿਲਾਂ ਜੋ ਸੰਘਰਸ਼ ਚੱਲ ਰਿਹਾ ਸੀ, ਉਹ ਸਿੱਖਾਂ ਨੂੰ ਅੱਤਵਾਦੀ ਤੇ ਦਹਿਸ਼ਤਗਰਦ ਕਹਿੰਦੇ ਸੀ, ਹੁਣ ਉਹਨਾਂ ਨੇ ਸਾਨੂੰ ਨਿਖੇੜਨ ਲਈ ਖਾਲਸੇ ਨੂੰ ਚੁਣਿਆ ਆ, ਖਾਲਿਸਤਾਨ ਨੂੰ ਚੁਣਿਆ। ਜਦੋਂ ਇੱਕ ਪਾਸੇ ਤੇ ਦੁਨੀਆ 'ਚ ਗੁਰੂ ਦੀ ਕਲਾ ਨਈ ਅਨੁਸਾਰ ਤੇ ਜੀਓ ਪੋਲਿਟਿਕਸ ਦੇ ਜਿਹੜੇ ਵਰਤਾਰੇ, ਉਹਦੇ ਨਾਲ ਖਾਲਸੇ ਤੇ ਖਾਲਿਸਤਾਨ ਦੀ ਗੱਲ ਹੋਰ ਅੱਗੇ ਵੱਧ ਕੇ ਆ ਰਹੀ ਹੈ, ਜਿਹੜੀ ਆਉਣੀ ਹੀ ਹੈ ਇਹਨਾਂ ਸ਼ਹਾਦਤਾਂ ਤੇ ਇਹਨਾਂ ਕਮਾਈਆਂ ਕਰਕੇ। ਉਸ ਵਕਤ ਇਸ ਸਟੇਟ ਦੀ ਪੂਰੀ ਕੋਸ਼ਿਸ਼ ਲੱਗੀ ਹੈ ਕਿ ਕਿਸ ਤਰੀਕੇ ਨਾਲ ਸਿੱਖਾਂ ਨੂੰ, ਖਾਲਸੇ ਨੂੰ ਫਿਰ ਬਿਲਕੁਲ ਭੁਲਾ ਦਿੱਤਾ ਜਾਵੇ, ਭੰਬਲ ਭੂਸੇ 'ਚ ਪਾ ਦਿੱਤਾ, ਫਰੈਗਮੈਂਟੇਸ਼ਨ ਕਰ ਦਿੱਤੀ ਜਾਵੇ, ਪੋਲਰਾਈਜੇਸ਼ਨ ਕਰ ਦਿੱਤੀ ਜਾਵੇ, ਡੈਮੋਨਾਈਜੇਸ਼ਨ ਕਰ ਦਿੱਤੀ ਜਾਵੇ। ਕਦੀ ਉਹ ਕੁਛ ਕਰਦੇ ਆ, ਸਭ ਤੋਂ ਜ਼ਿਆਦਾ ਵੰਡ ਰਹੇ ਆ ਸਭ ਕੁਛ। ਉਹ ਤੁਸੀਂ ਦੇਖੋ ਕਿ ਜਿਹੜੇ ਉਹਨਾਂ ਨਾਲ ਸਦਾ ਚੱਲਦੇ ਆਏ ਆਹ ਬਾਦਲ ਵਾਲੇ, ਉਹ ਇਹਨਾਂ ਨੂੰ ਵੀ ਨਹੀਂ, ਉਹ ਤਾਂ ਇਹਨਾਂ ਨੂੰ ਵੀ ਵੰਡ ਰਹੇ ਆ। ਅਕਾਲੀ ਦਲ ਨੂੰ ਤੋੜ ਰਹੇ ਆ, ਜਿਹੜਾ ਸਦਾ ਉਹਨਾਂ ਦਾ ਇੱਕ ਹਿੱਸਾ ਬਣ ਕੇ ਚੱਲਦਾ ਆਇਆ ਹੈ। ਇਹਦੇ ਵਿੱਚ ਆਪਾਂ ਇਹ ਵੀ ਦੇਖੀਏ ਕਿ ਹੋਰ ਬਹੁਤ ਤਰ੍ਹਾਂ ਦੀ ਕੋਸ਼ਿਸ਼ਾਂ ਹੋ ਰਹੀਆਂ। ਜਿੱਦਾਂ ਹੁਣ ਲਗਾਤਾਰ ਹੋ ਰਿਹਾ ਕਿ ਇੱਕ ਨਸ਼ਿਆਂ ਦਾ ਸਿਲਸਿਲਾ ਆ, ਉਹਦੇ ਨਾਲ ਖਾਲਿਸਤਾਨ ਨੂੰ ਜੋੜਿਆ ਜਾ ਰਿਹਾ। ਇੱਕ ਗੈਂਗਸਟਰਿਜ਼ਮ ਦਾ ਸਿਲਸਿਲਾ ਆ, ਉਹਦੇ ਨਾਲ ਖਾਲਿਸਤਾਨ ਨੂੰ ਜੋੜਿਆ ਜਾ ਰਿਹਾ। ਹਰ ਰੋਜ਼ ਕਈ ਥਾਂ ਤੇ ਹੋਰ ਹੀ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਕਿਤੇ ਕੋਈ ਬਲਾਸਟ ਹੁੰਦਾ, ਕਿਤੇ ਕੋਈ ਖਾਲੀ ਥਾਂ ਤੇ ਆ, ਕਿਤੇ ਕੁਛ ਹੁੰਦਾ ਆ, ਉਹ ਖਾਲਿਸਤਾਨ ਨਾਲ ਜੋੜੀ ਜਾ ਰਹੇ। ਇੱਕ ਮਾਹੌਲ ਜੋ ਇਹ ਚਾਹੁੰਦੇ ਆ ਉਹ ਬਣਾ ਰਹੇ ਆ, ਜੋ ਦਹਿਸ਼ਤ ਦਾ, ਜਿੱਥੇ ਸਭ ਕੁਛ ਐਕਟ ਕਰਦਾ ਸਾਨੂੰ ਨੱਪ ਸਕਣ ਤੇ ਬਦਨਾਮ ਕਰ ਸਕਣ। ਮੈਂ ਬਹੁਤ ਸਪਸ਼ਟ ਕਹਿਣਾ ਕਿ ਨਸ਼ਿਆਂ ਨਾਲ ਤੇ ਫਰੌਤੀਆਂ ਨਾਲ, ਗੈਂਗਸਟਰਿਜ਼ਮ ਨਾਲ ਖਾਲਿਸਤਾਨ ਦਾ, ਸਿੱਖਾਂ ਦਾ ਕੋਈ ਸੰਬੰਧ ਨਹੀਂ। ਸੰਘਰਸ਼ ਵੇਲੇ ਕੋਈ ਨਸ਼ਾ ਨਹੀਂ ਸੀ ਹੁੰਦਾ। ਜੇ ਕੋਈ ਸ਼ਰਾਬ ਜਾਂ ਕੋਈ ਫੀਮ ਖਾਂਦਾ ਸੀ, ਠੀਕ ਆ, ਉਹ ਆਪਣੇ ਲੈਵਲ ਤੇ ਸੀ। ਮਾਸਸ ਕੋਈ ਕਿਤੇ ਕੋਈ ਨਸ਼ਾ ਅਵੇਲੇਬਲ ਨਹੀਂ ਸੀ। ਕਿੰਨਾ ਕੁ ਕੋਈ ਜ਼ੋਰ ਲਾਇਆ ਸੀ, ਕਿਸੇ ਨਾਲ ਕੋਈ ਵਧੀਕੀ ਨਹੀਂ ਸੀ ਹੁੰਦੀ, ਕੋਈ ਗੈਂਗਸਟਰਿਜ਼ਮ ਨਹੀਂ ਸੀ। ਕਿਤੇ ਕੋਈ ਔਰਤ ਨਾਲ, ਕਿਸੇ ਧੀ ਭੈਣ ਨਾਲ ਵਧੀਕੀ ਹੁੰਦੀ ਸੀ ਤੇ ਉਹ ਉੱਥੇ ਰਹਿ ਨਹੀਂ ਸੀ ਸਕਦਾ, ਉਹਨੂੰ ਇੱਥੋਂ ਭੱਜਣਾ ਪੈਂਦਾ ਸੀ। ਇਹ ਹੱਲ ਸੰਘਰਸ਼ ਵਿੱਚ ਹੋਏ ਹੋਏ ਆ। ਇਹ ਦੁਬਾਰਾ ਉਹ ਲਿਆ ਕੇ ਸਾਨੂੰ ਇਹ ਨਾਲ ਜੋੜ ਕੇ ਆਪਣੇ ਹਿਸਾਬ ਨਾਲ ਸਾਨੂੰ ਬਦਨਾਮ ਕਰ ਰਹੇ ਤੇ ਸਾਡੇ ਨੌਜਵਾਨਾਂ ਨੂੰ ਹੀ ਗੁੰਮਰਾਹ ਕਰਕੇ ਕਤਲ ਕਰ ਰਹੇ ਨੇ। ਹੁਣ ਤਾਂ ਬਹੁਤ ਬੇਸ਼ਰਮੀ ਨਾਲ ਕਰਦੇ ਆ। ਸੰਘਰਸ਼ ਵੇਲੇ ਤਾਂ ਵੀ ਬੜੇ ਤਰ੍ਹਾਂ ਦੇ ਬਹਾਨੇ ਬਹੂਨੇ ਜਿਹੇ ਬਣਾਉਂਦੇ ਹੁੰਦੇ ਸੀ ਕਿ ਮੁਕਾਬਲਾ ਬਣਾਇਆ, ਆਹ ਕਰ ਲਿਆ, ਉਹ ਕਰ ਲਿਆ। ਹੁਣ ਤਾਂ ਸਿੱਧਾ ਹੀ ਲੈ ਕੇ ਜਾਂਦੇ ਆ, ਉੱਦਾਂ ਹੀ ਗੋਲੀ ਮਾਰ ਦਿੰਦੇ ਆ, ਜਾਂ ਮਾਰ ਦਿੰਦੇ ਆ ਜਾਂ ਗੋਡੇ 'ਚ ਗੋਲੀ ਮਾਰ ਦਿੰਦੇ ਆ। ਤੇ ਸਾਰਾ ਲੋਕ ਉਹਨਾਂ ਨੇ ਮੀਡੀਆ ਰਾਹੀਂ ਪ੍ਰੋਪੇਗੈਂਡੇ ਲੈ ਆਪਣੇ ਨਾਲ ਲਾ ਰਹੇ ਕਿ ਇਹਦੀ ਜ਼ਰੂਰਤ ਆ। ਇਹ ਆਪਣੇ ਲਈ ਤਿਆਰੀ ਹੋ ਰਹੀ ਆ। ਇਸ ਕਰਕੇ ਇਹੋ ਜਿਹੀਆਂ ਗੱਲਾਂ ਤੋਂ ਆਪਾਂ ਨੂੰ ਬਚਣਾ ਵੀ ਚਾਹੀਦਾ ਤੇ ਇਹਦੇ ਵਿਰੁੱਧ ਖੜਨਾ ਚਾਹੀਦਾ। ਤੇ ਜਿਹੜੇ ਸਾਡੇ ਨੌਜਵਾਨ ਉੱਧਰ ਗਏ, ਉੱਧਰ ਨੂੰ ਲੈ ਕੇ ਆਉਣਾ ਚਾਹੀਦਾ। ਸਾਡੇ ਨੌਜਵਾਨਾਂ ਦਾ, ਇੱਥੋਂ ਪੰਜਾਬ ਦੇ ਯੂਥ ਦਾ ਜਿਹੜਾ ਪਰੰਪਰਾ ਆ, ਇਤਿਹਾਸ ਆ, ਉਹ ਜਰਵਾਨੇ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਨ ਦਾ ਆ। ਕਿਸੇ ਨਾਲ ਧੱਕਾ ਕਰਨ ਦਾ ਨਹੀਂ ਹੈ, ਕੋਈ ਪੈਸੇ ਤੇ ਕੰਮ ਕਰਨ ਦਾ ਨਹੀਂ ਹੈ। ਨਿਸ਼ਕਾਮ ਸੰਘਰਸ਼ ਕਰਨ ਦਾ ਆ, ਸਰਬਤ ਦੇ ਭਲੇ ਲਈ। ਉਹ ਸਾਡੇ ਬਜ਼ੁਰਗਾਂ ਨੇ ਕੀਤਾ, ਹੁਣ ਦੇ ਸਮੇਂ ਸਾਡੇ ਸਿੰਘਾਂ ਨੇ ਕੀਤਾ। ਇੱਥੇ ਕਿੰਨੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ। ਭਾਈ ਫੌਜਾ ਸਿੰਘ, ਕੁਲਵੰਤ ਸਿੰਘ, ਭਾਈ ਦਲਵੀਰ ਸਿੰਘ ਹੋਣੀ, ਭਾਈ ਨਵਨੀਤ ਸਿੰਘ, ਭਾਈ ਅਨੋਖ ਸਿੰਘ, ਮਥੁਰਾ ਸਿੰਘ, ਬਾਬਾ ਸੁਰਿੰਦਰ ਸਿੰਘ, ਜਿਨ੍ਹਾਂ ਨੇ ਯਾਨੀ ਕਿ ਉਹਨਾਂ ਨੇ ਸਾਰਾ ਕੁਛ ਹੀ ਉਹਨਾਂ ਤੋਂ ਉਧੇੜ ਦਿੱਤਾ। ਉਹਨਾਂ ਨੇ ਪਾਠ ਕਰਦੇ ਰਹੇ। ਇਹ ਵਰਤਾਰਾ ਕਿੱਥੋਂ ਆਇਆ? ਇਹ ਕਿੱਥੋਂ ਤਾਕਤ ਆਈ? ਇਹ ਕੋਈ ਉਹਨਾਂ ਦਾ ਆਪਣੇ ਕੋਈ ਪਰਿਵਾਰ ਲਈ, ਕੋਈ ਇੱਥੇ MLA ਜਾਂ MP ਬਣਨ ਲਈ ਸੀ, ਜਾਂ ਕੋਈ ਜਾਇਦਾਦ ਲਈ ਸੀ, ਜਾਂ ਕੋਈ ਕਿਹੜੀਆਂ ਗੱਲਾਂ ਲਈ ਸੀ? ਉਹਨਾਂ ਦਾ ਖਾਲਿਸਤਾਨ ਲਈ ਸੀ, ਜਿਹਨੂੰ ਅੱਜ ਦੇ ਸਮਿਆਂ 'ਚ ਆਪਾਂ ਬੇਗਮਪੁਰਾ ਲਈ ਸੰਘਰਸ਼, ਹਲੇਮੀ ਰਾਜ ਵਰਗਾ ਰਾਜ ਲਿਆਉਣਾ, ਸਰਬਤ ਦੇ ਭਲੇ ਵਾਲਾ ਰਾਜ, ਖਾਲਸੇ ਜੀ ਦੇ ਬੋਲ ਵਾਲਾ ਰਾਜ, ਉਹਦੇ ਲਈ ਸੀ। ਗੁਰੂ ਦੀ ਖੁਸ਼ੀ ਸੀ, ਧਰਮ ਯੁੱਧ ਦੇ ਤਹਿਤ ਸੀ। ਤੇ ਇੱਥੇ ਇਹ ਵੀ ਗੱਲ ਆਪਣੇ ਬੜੀ, ਮੈਂ ਹੁਣ ਦੇਖਣ 'ਚ ਆਉਣਾ ਕਈ ਗੱਲਾਂ ਜਿਹੜੀਆਂ ਆਪਾਂ ਨੂੰ
ਜਿੱਥੇ ਬਹੁਤ ਸਾਡੇ ਰਾਹ ਖੁੱਲੇ ਵੀ ਆ ਤੇ ਸਾਡੀਆਂ ਬੜੀਆਂ ਪ੍ਰਾਪਤੀਆਂ ਵੀ ਆ, ਉੱਥੇ ਕਈ ਸਾਨੂੰ ਆਤਮ ਝਾਕਣਾ ਵੀ ਚਾਹੀਦਾ ਕਿ ਭਾਈ ਆ ਕੀ ਹੋ ਰਿਹਾ ਆ ਸਿੱਖੀ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ। ਸਾਡੇ ਲਈ ਰਾਜ ਧਰਮ ਕਰਕੇ ਆ, ਧਰਮ ਨੂੰ ਸੁਰੱਖਿਅਤ ਕਰਨ ਲਈ। ਸਾਡਾ ਧਰਮ ਤੇ ਰਾਜ ਜਿਹੜੀ ਮੀਰੀ ਪੀਰੀ ਆ, ਹਲਤ ਪਲਤ ਵਾਲੀ ਗੱਲ ਆ, ਉਹ ਭਾਈ ਇਕੱਠਾ। ਇੱਥੇ ਕੁਛ ਵੀ ਟੈਂਪਰਲ ਤੇ ਸਪਿਰਿਚੁਅਲ ਜਾਂ ਪ੍ਰਾਈਵੇਟ ਸਪੇਸ ਜਾਂ ਪਬਲਿਕ ਸਪੇਸ ਨਹੀਂ ਹੈ। ਖਾਲਸੇ ਦੀ ਸ਼ਖਸੀਅਤ ਵਿੱਚ ਹੀ ਚਾਰ ਵਰਨ, ਚਾਰੇ ਹੀ ਸਾਰੇ ਪ੍ਰੋਫੈਸ਼ਨ ਉਹਦੇ ਵਿੱਚ ਮਰਜ ਹੋ ਜਾਂਦੇ ਨੇ ਤੇ ਇੱਥੇ ਸਾਰਾ ਕੁਝ ਇਕੱਠੇ ਹੀ ਚੱਲਦਾ ਆ। ਤੇ ਇਹ ਕਹਿਣਾ ਕਿ ਸਿਰਫ ਆਪਾਂ ਰਾਜ ਦੀ ਗੱਲ ਕਰਨੀ, ਖਾਲਸੇ ਨੂੰ ਰਾਜ ਤੱਕ ਹੀ ਸੀਮਿਤ ਕਰ ਦੇਣਾ, ਇਹ ਨਹੀਂ। ਰਾਜ ਸਾਡਾ ਜਰੀਆ, ਸਾਡਾ ਐਂਡ ਨਹੀਂਗਾ। ਅਸੀਂ ਧਰਮ ਯੁੱਧ ਕਰਦੇ ਹਾਂ, ਧਰਮ ਆ ਸਾਡੇ ਲਈ ਸਭ ਤੋਂ ਇੰਪੋਰਟੈਂਟ। ਜਦੋਂ ਅਸੀਂ ਮੇਰੀ ਪੀਰੀ ਦੀ ਗੱਲ ਕਰਦੇ ਹਾਂ, ਜੇ ਧਰਮ ਨਹੀਂ ਹੋਏਗਾ ਕੋਈ ਵੀ ਰਾਜ ਅਨਿਆਂ 'ਚ ਬਦਲ ਜਾਏਗਾ। ਉਹ ਧਰਮ ਕਰਕੇ ਹੀ ਉਹ ਨਿਆਂ ਵਾਲਾ ਰਾਜ ਰਹਿੰਦਾ ਹੈ। ਤੇ ਇਹ ਵੀ ਆਪਾਂ ਨੂੰ ਦੇਖਣਾ ਚਾਹੀਦਾ ਕਿ ਅੱਜ ਸਾਡੇ ਜਿਹੜੇ ਸੰਘਰਸ਼ ਵਾਲੇ ਆ, ਜਿਹੜੇ ਖਾਲਿਸਤਾਨ ਕਹਿਣ ਵਾਲੇ ਆ, ਉਹਨਾਂ 'ਚ ਜਿਹੜੀ ਮੀਰੀ ਪੀਰੀ ਵਾਲੀ ਗੱਲ ਆ, ਜਿਹੜੀ ਸਿਮਰਨ ਤੇ ਸੰਘਰਸ਼ ਵਾਲੀ ਗੱਲ ਆ, ਜਿਹੜਾ ਸਿਮਰਨ ਆ, ਜਿਹੜਾ ਚੌਂਕੜਾ, ਉਹ ਬਹੁਤ ਘੱਟ ਆ। ਪਾਠ ਸਿਮਰਨ ਅੰਦਰ ਵੱਲ ਨੂੰ ਜਿਹੜੀ ਸਫ਼ਰ ਆ, ਉਹ ਬਹੁਤ ਘੱਟ ਆ ਭਾਈ। ਅਸੀਂ ਆਪਸ 'ਚ ਲੜਦੇ ਹਾਂ, ਕਲੇਸ਼ ਕਰਦੇ ਹਾਂ। ਫੇਸਬੁੱਕ ਤੇ ਦੇਖ ਲਓ ਆਪਣੇ ਹੀ ਬੰਦੇ ਆ, ਕੀ ਕੀ ਹੋ ਰਿਹਾ, ਕਿਸ ਕਿਸ ਲੈਵਲ ਤੇ ਜਾ ਰਿਹਾ। ਇਹ ਖਾਲਿਸਤਾਨ ਵਾਲਾ ਬੰਦਾ ਨਹੀਂ ਕਰ ਸਕਦਾ ਕੋਈ। ਇਹ ਸੋਚਣਾ ਚਾਹੀਦਾ ਜਿਹੜਾ ਖਾਲਸਾ ਆ, ਜਿਹੜਾ ਸਰਬਤ ਦੇ ਲਈ, ਭਲੇ ਲਈ ਰਾਜ ਕਰਦਾ, ਸਰਬਤ ਲਈ। ਸਰਬਤ ਦੇ ਵਿੱਚ ਤਾਂ ਸਾਰੀ ਕਾਇਨਾਤ ਆ ਜਾਂਦੀ ਆ, ਜਿੱਥੇ ਉਹਦੇ ਲਈ ਤਾਂ ਕੋਈ ਬਾਹਰ ਹੀ ਨਹੀਂਗਾ। ਉਹ ਇਸ ਤਰ੍ਹਾਂ ਨਹੀਂ ਕਰ ਸਕਦਾ। ਇਸ ਲੈਵਲ ਦੀ, ਜਾਣੀ ਕਿ ਆਪਾਂ ਇਸ ਲੈਵਲ ਦੀ ਤੜੇ, ਇਸ ਵੇਲੇ ਦੀ ਹਉਮੈ ਆਪਣੇ 'ਚ ਹੋ ਰਹੀ ਆ। ਫਿਰ ਆਪਾਂ ਕਿਸ ਤਰੀਕੇ ਦੀਆਂ ਗੱਲਾਂ ਕਰਦੇ ਹਾਂ ਕਿ ਭਾਈ ਹੁਣ ਤੱਕ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਕਿ ਸਾਨੂੰ ਰਾਜ ਇੰਪੋਰਟੈਂਟ ਆ, ਉਹ ਜਿੱਦਾਂ ਮਰਜ਼ੀ ਲਈਏ, ਜਿਹੜੇ ਮਰਜ਼ੀ ਤਰੀਕੇ ਨਾਲ ਲੈ ਲਈਏ, ਕੋਈ ਕਰੈਕਟਰ ਦੀ ਜ਼ਰੂਰਤ ਵੀ ਨਹੀਂ, ਜਿੱਦਾਂ ਨਾ ਮਰਜ਼ੀ ਉਹ ਸਾਨੂੰ, ਜਦੋਂ ਜਿਹਦੀ ਮਰਜ਼ੀ ਮਦਦ। ਇਹ ਸਿੱਖੀ ਦਾ ਰਾਜ ਨਹੀਂ ਹੈ। ਪਤਾ ਨਹੀਂ ਤੁਸੀਂ ਕਿਹੜੇ ਰਾਜ ਦੀ ਗੱਲ ਕਰਦੇ ਆ। ਸਾਡੇ ਰਾਜ ਸਦਾ ਸਾਨੂੰ ਗੁਰੂ ਨੇ ਦੇਣਾ ਆ, ਗੁਰੂ ਦੀ ਕਿਰਪਾ ਨੇ ਦੇਣਾ, ਅਰਦਾਸ ਨੇ ਦੇਣਾ, ਸੰਘਰਸ਼ ਨੇ ਦੇਣਾ ਤੇ ਸ਼ਹਾਦਤਾਂ ਨੇ ਦੇਣਾ। ਤੇ ਜਦ ਤੱਕ ਆਪਾਂ ਆਪਣੇ ਜੀਵਨ 'ਚ ਸਿਮਰਨ ਨਹੀਂ ਲੈ ਕੇ ਆਉਂਦੇ, ਚੌਂਕੜੇ ਨਹੀਂ ਲੈ ਕੇ ਆਉਂਦੇ, ਰੂਹਾਨੀ ਜੀਵਨ ਸਰਸਬਜ਼ ਨਹੀਂ ਕਰਦੇ, ਇਹ ਰਾਜ ਨਹੀਂ ਆਉਣੇ। ਤੇ ਰਾਜ ਸਦਾ ਥੱਲੋਂ ਆਉਣੇ ਆ। ਖਾਲਸੇ ਦੇ ਰਾਜ ਭਾਈ ਥੱਲੋਂ ਆਏ ਆ, ਜੜ੍ਹਾਂ 'ਚੋਂ। ਛੋਟੇ ਛੋਟੇ ਜਥੇ, ਸੰਗਤਾਂ ਬਣ ਕੇ, ਕਿਸੇ ਨੇ ਉੱਪਰੋਂ ਨਹੀਂ ਦਿੱਤਾ, ਥੱਲੋਂ ਸੰਗਤਾਂ ਨੇ, ਸਾਰਿਆਂ ਨੇ ਕਿਹਾ ਕਿ ਤੁਸੀਂ ਰਾਜ ਕਰੋ। ਇਸ ਕਰਕੇ ਸਾਡਾ ਬਣਦਾ ਕਿ ਜਿੱਥੇ ਜਿੱਥੇ ਆਪਾਂ ਹੈ, ਇੱਥੇ ਇੰਡੀਆ ਦੇ ਬਾਹਰ, ਐਨੀਵੇਅਰ, ਸੰਗਤਾਂ ਨੂੰ ਤਕੜੇ ਕਰੀਏ। ਉੱਥੇ ਆਪਣੇ ਉਸ ਤਰੀਕੇ ਦੇ ਜਿਹੜੇ ਸਾਨੂੰ ਗੁਰੂ ਵੱਲੋਂ ਬਖਸ਼ਿਸ਼ਾਂ ਜਿਹੜੀਆਂ ਸਾਨੂੰ ਦਿੱਤੀਆਂ ਆ, ਗੁਰਮਤਿ ਦੀ, ਫੈਸਲੇ ਲੈਣ ਦੀ, ਕਲੈਕਟਿਵ ਲੀਡਰਸ਼ਿਪ ਦੀ, ਤੇ ਨਿਤਾਣੇ ਨਾਲ ਖੜਨ ਦੀ, ਤੇ ਬੇਗਮਪੁਰੇ ਵਾਲਾ ਸਮਾਜ ਬਣਾਉਣ ਦੀ, ਹਲੇਮੀ ਰਾਜ ਬਣਾਉਣ ਦੀ, ਜਿੱਥੇ ਜਿੱਥੇ ਕਰ ਸਕਦੇ ਹਾਂ ਉਹ ਕਰੀਏ। ਜਿੰਨਾ ਜਿੰਨਾ ਕਰ ਸਕਦੇ ਕਰ ਸਕਦੇ। ਤੇ ਜਿਹੜਾ ਕੇਂਦਰ ਹੈ, ਜਿਹੜਾ ਧੁਰਾ ਆ ਅਕਾਲ ਤਖਤ ਗੁਰਮਤਾ, ਉਹਨੂੰ ਸਟਰੋਂਗ ਕਰੀਏ। ਉਹੋ ਜਿਹਾ ਇੱਕ ਜਥਾ, ਉਹੋ ਜਿਹੇ ਸਿੰਘ ਅੱਗੇ ਆਉਣਗੇ, ਉਹੋ ਜਿਹੀ ਉਦਮ ਕਰੀਏ। ਬਹੁਤ ਕੁਛ ਹੋ ਰਿਹਾ। ਆ ਦੇਖੋ ਕਿ ਹੁਣ ਜੋ 2 ਤਰੀਕ ਨੂੰ ਹੋਇਆ, ਉਹ ਜੋ ਪਿਛਲੇ 100 ਸਾਲ ਦਾ ਜੋ ਜਾਣੀ ਕਿ ਸਾਡੇ 'ਚ ਵਿਗਾੜ ਆਏ ਸੀ, ਮਾਡਰਨ ਟਾਈਮ ਰਾਹੀਂ ਜਾਂ ਇਹ ਨਵੇਂ ਸਿਸਟਮ ਰਾਹੀਂ, ਉਹ ਸਾਰਾ ਕੁਛ ਉਹਨਾਂ ਨੇ ਉੱਥੇ ਕਾਲ ਤਖਤ ਦੀ ਵਸੀਲ ਤੇ ਗੁਨਾਹ ਕਬੂਲੇ ਕਿ ਪੰਥ ਦਾ ਵਿਰੋਧ ਵੀ, ਖਾਲਸੇ ਦਾ ਵਿਰੋਧ ਵੀ, ਗੁਰੂ ਗ੍ਰੰਥ ਸਾਹਿਬ ਦਾ ਵਿਰੋਧ ਵੀ, ਕਾਲ ਤਖਤ ਦਾ ਵਿਰੋਧ ਵੀ, ਤੇ SGPC ਦਾ ਵੀ ਕਾਂਸ। ਐਡੇ ਵੱਡੇ ਗੁਨਾਹ ਕਦੀ ਵੀ ਕਿਸੇ ਸਿੱਖ ਨੇ ਪਹਿਲਾਂ ਨਹੀਂ ਹੋਏ ਸਾਰੇ ਇਤਿਹਾਸ 'ਚ। ਉਹਨਾਂ ਨੂੰ ਸਜ਼ਾ ਮਿਲ ਰਹੀ ਆ। ਪਰ ਉਹਦੇ 'ਚੋਂ ਆਪਾਂ ਇਹ ਦੇਖੀਏ ਕਿ ਭਾਈ ਉਹੇ ਜੇ ਕੋਈ ਹੋਰ ਨਾ ਆ ਜਾਣ। ਸਰਕਾਰ ਦਾ ਪੂਰਾ ਜ਼ੋਰ ਲੱਗੇ ਕਿ ਉਹੇ ਜੇ ਹੋਰ ਆ ਜਾਣ। ਇਹ ਸਾਡੇ ਕੋਲ ਮੌਕਾ ਆ ਕਿ ਅਸੀਂ ਜਿਹੜੀ ਸਾਨੂੰ ਗੁਰੂ ਨੇ ਜੁਗਤ ਦਿੱਤੀ ਆ, ਅਕਾਲ ਤਖਤ ਦੀ ਗੁਰਮਤਿ ਵਾਲੀ, ਇੱਕ ਅਕਾਲੀ ਜਥੇ ਵਾਲੀ, ਫਿਰ ਸਾਂਝੀ ਲੀਡਰਸ਼ਿਪ ਵਾਲੀ, ਸਾਂਝੇ ਫੈਸਲੇ ਵਾਲੀ, ਉਹ ਅਪਣਾਈਏ ਤੇ ਸਰਥਾਂ ਸੰਗਤਾਂ ਬਣਾਈਏ। ਤੇ ਜੋ ਖਾਲਸਾ ਕਰਦਾ ਸੀ ਪਹਿਲਾਂ, ਉਹ ਸਭ ਥਾਂ ਉਹ ਐਕਟਿਵ ਹੋਈਏ, ਉਹ ਕਰੀਏ। ਰਾਜ ਕਿਤੇ ਵੀ ਦੂਰ ਨਹੀਂਗਾ।
ਤੇ ਵੀ ਮੈਂ ਕਹਾਂ ਕਿ ਅਸੀਂ ਇਹ ਜਿਹੜਾ ਰਾਜ ਆ ਅਸੀਂ ਇਸ ਕਰਕੇ ਨਹੀਂ ਕਰਦੇ ਕਿ ਸਾਡੇ ਨਾਲ ਕੋਈ ਧੱਕਾ ਹੋ ਗਿਆ, ਕਿ ਸਾਡਾ ਪਾਣੀ ਰੋਕ ਲਿਆ, ਸਾਡੇ ਇਕਨੋਮਿਕ ਆ ਕਰ ਲਿਆ, ਉਹ ਕਰ ਲਿਆ। ਉਹ ਤਾਂ ਸੈਕੰਡਰੀ ਕਾਰਨ ਆ। ਬੁਨਿਆਦੀ ਕਾਰਨ ਇਹ ਆ ਕਿ ਇਹ ਗੁਰੂ ਵੱਲੋਂ ਲਿਖਿਆ, ਸਾਡਾ ਫਰਜ਼ ਬਣਦਾ ਆ ਅਨਿਆਂ ਦੇ ਵਿਰੁੱਧ ਖੜਨਾ, ਝੂਠੇ ਤਖਤਾਂ ਦੇ ਵਿਰੁੱਧ ਖੜਨਾ, ਨਤਾਣੇ ਦਾ ਧਿਰ ਬਣਨਾ, ਸਰਬੱਤ ਦੇ ਭਲੇ ਵਾਲਾ ਰਾਜ ਸਥਾਪਿਤ ਕਰਨਾ। ਇਹ ਸਾਡੇ ਖੂਨ ਵਿੱਚ ਖਾਲਸੇ ਦੇ ਰਚਿਆ ਆ। ਇਹ ਉਸ ਕਰਕੇ ਅਸੀਂ ਸੰਘਰਸ਼ ਕਰ ਰਹੇ। ਬਾਕੀ ਸਭ ਕੁਝ ਉਹ 'ਚੋਂ ਨਿਕਲਦਾ। ਤੇ ਬਾਕੀ ਮੈਂ ਬੇਨਤੀਆਂ ਹੀ ਕਰੂੰਗਾ ਕਿ ਭਾਈ ਸਮੇਂ ਬਹੁਤ ਹੀ ਭਿਆਨਕ ਐਵੇਂ ਗੱਲੇ ਨਹੀਂ ਹੈ ਕਿ ਭਿਆਨਕ ਆ, ਭਿਆਨਕ ਦੇ ਨਾਲ ਮੌਕੇ ਵੀ ਬਹੁਤ ਵੱਡੇ ਆ। ਤੁਹਾਡੇ ਸਾਹਮਣੇ ਇਹੋ ਜਿਹਾ ਕੁਝ ਹੋ ਰਿਹਾ ਆ ਜਿਹੜਾ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ 5 ਸਾਲਾਂ ਬਾਅਦ। ਪਹਿਲਾਂ ਜਿਹੜਾ ਯੂਕਰੇਨ ਦਾ ਯੁੱਧ ਆ, ਗਾਜ਼ਾ 'ਚ ਹੋ ਰਿਹਾ, ਜਾਂ ਸਾਰੇ ਥਾਂ ਜਿਹੜਾ ਕੋਈ ਜੰਗ ਲੱਗ ਰਿਹਾ ਉਹ ਰੁਕ ਨਹੀਂ ਰਿਹਾ, ਤੇ ਜੰਗ ਸਾਡੇ ਬਰੂਹਾਂ ਤੇ ਖੜਾ ਆ, ਉਹਦੀ ਆਵਾਜ਼ ਆ ਰਹੀ ਆ। ਤੇ ਇਹਦੇ ਵਿੱਚ ਦੁਸ਼ਮਣ ਪੂਰਾ ਆਪਣੀ ਤਾਕਤ ਨੂੰ ਜਾਣਦਾ ਆ। ਭਾਵੇਂ ਅਸੀਂ ਸੁੱਤੇ ਹੋਏ ਆ, ਉਹਨੂੰ ਇਹਨਾਂ ਪਤਾ ਕਿ ਇਹਨਾਂ 'ਚ ਬਹੁਤ ਤਾਕਤ ਆ। ਉਹ ਆਪਾਂ ਨੂੰ ਕਨਫਿਊਜ਼ ਕਰਨ ਲਈ, ਆਪਾਂ ਨੂੰ ਬਿਲਕੁਲ ਭਟਕਾਉਣ ਲਈ ਉਹ ਬਹੁਤ ਕੁਝ ਕਰ ਰਿਹਾ। ਉਹ ਤੁਸੀਂ ਸਾਰੇ ਜਣੇ ਸਮਝਦੇ ਆ। ਇੱਥੇ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਅੰਦਰੂਨੀ ਤੌਰ ਤੇ ਆਪਣੇ ਆਪ ਨੂੰ ਪੰਥਕ ਤਰੀਕੇ ਨਾਲ ਸੂਤਰਬੱਧ ਜਥੇਬੰਦ ਕਰੀਏ। ਉਸ ਨੇ ਖੜਨਾ ਆ। ਇਹਨਾਂ ਦੇ ਜਿਹੜੇ ਤਰੀਕੇ ਆ ਉਹਨਾਂ ਤੋਂ ਨਹੀਂ ਕੁਛ ਮਿਲਣਾ। ਪਿਛਲੇ 100 ਸਾਲ ਤੋਂ ਆਪਾਂ ਦੇਖਦੇ ਆਏ ਆ। ਜੋ ਮਰਜ਼ੀ ਜਾਣੀ ਕਿ ਠੀਕ ਆ, ਉਹ ਵੀ ਲੈਣਾ ਚਾਹੀਦੇ ਆ। ਇਹ ਨਹੀਂ ਕਿ ਇਹਨਾਂ ਨੂੰ ਛੱਡ ਦਿਓ, ਆਪਣੇ ਬੰਦਿਆਂ ਕੋਲ ਹੀ ਚਾਹੀਦੇ ਆ। ਪਰ ਅਸਲ ਤਰੀਕੇ ਕਿ ਪੰਥਕ ਤਰੀਕੇ ਨਾਲ ਆਪਣੀ ਪਰੰਪਰਾ ਤੇ ਗੁਰੂ ਨੇ ਜੋ ਦੱਸੇ ਰਾਹ, ਉਹਦੇ ਥਾਂ ਆਪਾਂ ਭਾਈ ਸੂਤਰਬੱਧ ਹੋਈਏ, ਇਕੱਠੇ ਹੋਈਏ। ਇਕੱਠੇ ਹੋਣ ਤੋਂ ਵੀ ਪਹਿਲਾਂ ਸਭ ਤੋਂ ਜ਼ਰੂਰੀ ਹੁੰਦਾ ਕਿ ਇਕੱਤਰਤਾ, ਜਿੱਦਾਂ ਆਪਾਂ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ। ਉਸ ਤੋਂ ਸਭ ਉਹਦੇ ਵਿੱਚ ਆਉਂਦਾ ਤਿਆਗ ਤੇ ਲਿਵ ਦੀ ਗੱਲ ਬਹੁਤ ਵੱਡੀ। ਉਸ ਤੋਂ ਬਿਨਾਂ ਨਹੀਂ ਹੋਇਆ ਜਾਂਦਾ। ਉਹ ਨਹੀਂ ਤਾਂ ਪਹਿਲਾਂ ਵਾਲਾ ਹੋ ਜਾਂਦਾ ਕਿ ਇਕੱਠੇ ਹੋ ਕੇ ਫੇਰ ਬਹੁਤ ਫਾਸਲੇ ਹੋ ਜਾਂਦੇ ਆ। ਤੇ ਇਹਦੇ ਲਈ ਸਭ ਤੋਂ ਜ਼ਰੂਰੀ ਆ, ਇਹੋ ਜਿਹੀਆਂ ਸਭਾਵਾਂ ਵੀ ਜ਼ਰੂਰੀ, ਉਸ ਤੋਂ ਵੀ ਜ਼ਰੂਰੀ ਆ ਕਿ ਸੰਵਾਦ ਆਪਸ ਵਿੱਚ ਸਾਰਿਆਂ ਨਾਲ ਇਨਫੋਰਮਲ, ਵੱਧ ਤੋਂ ਵੱਧ ਸਾਰੀਆਂ ਗੱਲਾਂ ਤੇ। ਤੁਸੀਂ ਦੇਖੋਗੇ ਨਹੀਂ, ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਦੇ ਕਿੱਡੇ ਵੱਡੇ ਪੱਖ ਆ। ਦੁਨੀਆ ਤਾਂ ਉਹ ਮਾਡਲ, ਸਾਰਾ ਕੁਝ ਦੁਨੀਆ ਦੇ ਸਾਰੇ ਮਾਡਲ ਟੁੱਟ ਰਹੇ ਆ, ਤੇ ਤੁਹਾਡੇ ਮਾਡਲ ਦਾ ਸਭ ਤੋਂ ਜ਼ਿਆਦਾ ਵੈਧਤਾ ਤੇ ਆਪਾਂ ਉਹਨੂੰ ਸਮਝ ਨਹੀਂ ਰਹੇ। ਆਪਾਂ ਕਿੰਨੇ ਕੁ ਗੱਲ ਕੀਤੀ ਆ ਡਿਪਲੋਮੈਟਿਕ ਤਰੀਕੇ ਤੇ, ਅਕੈਡਮਿਕ ਤਰੀਕੇ ਤੇ, ਜਾਂ ਗਰਾਊਂਡ ਰੂਲ ਲੈਵਲ ਤੇ ਆਪਾਂ ਕੀ ਕੀਤਾ ਆ? ਆਪਾਂ ਸਾਰੇ ਵਿੱਚ ਹੀ ਅਸੀਂ ਸਾਰੇ ਉਹ ਕਰੀਏ। ਮੈਨੂੰ ਪੂਰਾ ਯਕੀਨ ਆ ਕਿ ਗੁਰੂ ਸਾਡੇ ਸਦਾ ਹੀ ਵੱਲ ਹੁੰਦਾ ਆ। ਅਸੀਂ ਆਪਣੇ ਆਪ ਨੂੰ ਪਛਾਣ ਲਈਏ, ਅਸੀਂ ਸਭ ਕੁਝ ਹੀ ਕਰ ਸਕਦੇ ਆ। ਜੋ ਅਸੀਂ ਭੁੱਲੇ ਹੋਏ ਹੁੰਦੇ, ਜਦੋਂ ਆਪਣੀ ਮਨਮਤ ਦੌਨੇ ਆ, ਉਦੋਂ ਹੀ ਹਾਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬਹੁਤ ਹੀ ਸਤਿਕਾਰ ਸਹਿਤ, ਨਿਮਰਤਾ ਸਹਿਤ ਬੇਨਤੀ ਕਰੂੰਗਾ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ 'ਤੇ ਆਉਣ, ਮਾਈਕ 'ਤੇ ਆਉਣ, ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਉਹਨਾਂ ਤੋਂ ਬਾਅਦ ਭਾਈ ਪਰਮਜੀਤ ਸਿੰਘ ਮੰਡ, ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਬੋਲਣਗੇ। ਉਹਨਾਂ ਤੋਂ ਬਾਅਦ ਧੰਨਵਾਦ ਹੋਏਗਾ, ਫਿਰ ਅਸੀਂ ਪ੍ਰਸ਼ਾਦਾ ਛਕ ਕੇ ਅਕਾਲ ਤਖਤ ਸਾਹਿਬ 'ਤੇ ਅਰਦਾਸ ਲਈ ਜਾਵਾਂਗੇ। ਸੋ ਮੈਂ ਬੇਨਤੀ ਕਰੂੰਗਾ ਬਹੁਤ ਹੀ ਸਤਿਕਾਰ ਸਹਿਤ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸਤਿਕਾਰਯੋਗ ਸਾਧ ਸੰਗਤ ਜੀ, ਦਲ ਖਾਲਸਾ ਦੇ ਆਰਗੇਨਾਈਜ਼ਰਸ,
ਬਿੱਟੂ ਸਾਹਿਬ ਤੇ ਸਾਰਿਆਂ ਦਾ ਮੈਂ ਬਹੁਤ ਰਿਣੀ ਹੈ ਕਿ ਅੱਜ ਤੁਸੀਂ ਖਾਲਿਸਤਾਨ ਦੀ ਗੱਲ ਜਿਹੜਾ ਮਤਾ ਪੰਥਕ ਕਮੇਟੀ ਨੇ ਪਾਸ ਕੀਤਾ ਸੀਗਾ 1986 ਦੇ ਵਿੱਚ, ਉਹਦੇ ਤੇ ਅੱਜ ਸਾਡੀ ਬੜੀ ਭਾਰੀ ਮੀਟਿੰਗ ਸੱਦੀ ਹੈ। ਦੂਰੋਂ ਨੇੜਿਓਂ ਤੁਸੀਂ ਆਏ ਹੋ, ਬਹੁਤ ਅਸੀਂ ਤੁਹਾਡੇ ਰਿਣੀ ਹੈ। ਜਿਹੜਾ 1986 ਦੇ ਵਿੱਚ ਮਤਾ ਪਾਸ ਹੋਇਆ ਉਹ ਦੁੱਖ ਦੇ ਨਾਲ ਹੋਇਆ ਸੀ, ਕਿਉਂਕਿ 1984 ਦੇ ਵਿੱਚ ਹਿੰਦ ਹਕੂਮਤ ਨੇ ਸੋਵੀਅਤ ਯੂਨੀਅਨ ਤੇ ਬਰਤਾਨੀਆ ਦੀ ਫੌਜ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਹਮਲੇ ਕੀਤੇ ਸੀਗੇ, ਜਿਹਦੀ ਵਜ੍ਹਾ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ, ਉਹਨਾਂ ਦੇ ਸਾਥੀਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕੀਤੀ। 72 ਘੰਟੇ ਇਹ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਹਕੂਮਤ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਯਤਨ ਕਰਦੇ ਹਾਂ ਕਿ ਸਾਡਾ ਇੱਕ ਅਲੱਗ ਮੁਲਕ ਬਣੇ, ਜਿਹੜਾ ਕਿ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ, ਕਮਰੇਡ ਚੀਨ, ਇਸਲਾਮਿਕ ਪਾਕਿਸਤਾਨ ਤੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹਿੰਦੂ ਇੰਡੀਆ ਦੇ ਵਿਚਾਲੇ ਇੱਕ ਸਟੇਟ, ਸਿੱਖ ਸਟੇਟ ਖੜੀ ਕੀਤੀ ਜਾਵੇ, ਜਿਹੜੀ ਹਮੇਸ਼ਾ ਦੇ ਲਈ ਦੱਖਣ ਏਸ਼ੀਆ ਦੇ ਵਿੱਚ ਅਮਨ ਤੇ ਸੁੱਖ ਦੀ ਬਾਂਸਰੀ ਵੱਜਦੀ ਰਹੇ। ਹੁਣ ਵੀ ਤੁਸੀਂ ਦੇਖਿਆ ਥੋੜ੍ਹੇ ਦਿਨ ਹੋਏ ਹੈ ਕਿ ਹਿੰਦ ਦੀ ਹਕੂਮਤ ਨੇ ਐਲਾਨ ਕੀਤਾ ਕਿ ਅਸੀਂ ਪਾਕਿਸਤਾਨ ਦੇ ਨਾਲ ਜੰਗ ਕਰਾਂਗੇ ਜਾਂ ਖਬਰ ਲਵਾਂਗੇ ਜਾਂ ਕੁਛ ਕਰਾਂਗੇ, ਪਰ ਉਸ ਦੇ ਲਈ ਸਬੂਤ ਤਾਂ ਹੋਣਾ ਚਾਹੀਦਾ। ਸਬੂਤ ਤੋਂ ਬਗੈਰ ਜੰਗ ਕਿਵੇਂ ਲਗਾ ਸਕਦੇ हैं? ਜੋ ਹਿੰਦੁਸਤਾਨ ਹੈ ਬਹੁ ਗਿਣਤੀ ਹਿੰਦੂਆਂ ਦੀ ਹੈ, ਪਰ ਇਹਦੇ ਵਿੱਚ ਸਿੱਖ ਵੀ ਰਹਿੰਦੇ ਹੈ ਤੇ ਸਾਡੇ ਸਿੱਖਾਂ ਦੀ ਮਰਜ਼ੀ ਤੋਂ ਬਗੈਰ ਜੰਗ ਕਿਵੇਂ ਲੱਗੂਗਾ? ਜਿਹੜੀ ਸਾਡੀ ਸਿੱਖਾਂ ਦੀ ਸਿਆਸਤ ਹੈ, ਜਿਹੜੀ 1947 ਤੋਂ ਬਾਅਦ ਅਸੀਂ ਇਸ ਤੋਂ ਉਖੜ ਗਏ, ਆਪਣਾ ਦੇਸ਼ ਨਹੀਂ ਬਣਾ ਸਕੇ, ਅੱਜ ਜਿਹੜੀ ਵੀ ਸਲਾਹ ਇੰਡੀਆ ਕਰਦਾ, ਮੋਦੀ ਕਰਦਾ, ਉਹਦੀ ਸਰਕਾਰ ਕਰਦੀ ਹੈ। ਨਾ ਤਾਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਰੱਖਿਆ ਦੇ ਮਸਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਵਿੱਤ ਦੇ ਮਸਲਿਆਂ ਦੇ ਵਿੱਚ, ਨਾ ਖੇਤੀਬਾੜੀ ਦੇ ਵਿੱਚ। ਤੇ ਜਿਹੜੀ ਮੋਦੀ ਸਾਹਿਬ ਦੀ ਇੱਕ ਕੈਬਨਿਟ ਸਿਕਿਉਰਿਟੀ ਮੀਟਿੰਗ ਹੈ, ਜਿੱਥੇ ਫੈਸਲੇ ਕੀਤੇ ਜਾਂਦੇ ਹੈ ਕਿ ਜੰਗ ਹੋਣਾ ਨਹੀਂ ਹੋਣਾ, ਉਹਦੇ ਵਿੱਚ ਵੀ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਹੈ। ਸੋ ਜੇ ਨੁਮਾਇੰਦਗੀ ਨਹੀਂ ਹੈ ਤਾਂ ਫਿਰ ਸਿੱਖ ਉਸ ਸਲਾਹ ਦੇ ਨਾਲ ਸੀਮਤ ਨਹੀਂ ਹੋ ਸਕਦੇ।
ਬਗੈਰ ਸਿੱਖਾਂ ਨੂੰ ਪੁੱਛਿਆ ਇਹ ਸਾਰੀਆਂ ਸਕੀਮਾਂ ਚਲਾਉਣੀਆਂ ਸਾਡੇ ਲਈ ਬਹੁਤ ਭਾਰੂ ਹੈ ਤੇ ਮੁਸ਼ਕਲ ਹੈ ਕਿ ਜੇ ਸਾਨੂੰ ਬਹੁਤ ਗਿਣਤੀ ਹਿੰਦੂ ਨਾਲ ਲੈ ਕੇ ਨਹੀਂ ਚੱਲੂਗਾ, ਉਹ ਕਹੂਗਾ ਕਿ ਸਿੱਖ ਨਾਲ ਚੱਲਣ। ਜੇ ਨਾਲ ਚੱਲਣ ਲੱਗ ਪਈਏ ਫਿਰ ਅਸੀਂ ਹਿੰਦੂ ਬਣ ਜਾਵਾਂਗੇ। ਜੇ ਬਹੁਤ ਗਿਣਤੀ ਸਾਨੂੰ ਨਾਲ ਲੈ ਕੇ ਚੱਲੂਗੀ ਫਿਰ ਸਾਡੀ ਅਲੱਗਾ ਜਿਹੜੀ ਕੌਮੀਅਤ ਹੈ ਉਹ ਸੁਰੱਖਿਅਤ ਰਹੂਗੀ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਜਦੋਂ ਵੀ ਸੈਂਟਰ ਬਗੈਰ ਸਾਡੇ ਪੁੱਛਿਆ ਇਹੋ ਜਿਹੀਆਂ ਗੱਲਾਂ ਕਰਦਾ ਹੈ ਕਿ ਪਾਕਿਸਤਾਨ ਦੇ ਨਾਲ ਜੰਗ ਲਾ ਲਓ। ਜੰਗ ਲੱਗ ਸਕਦਾ ਹੈ ਪਰ ਇੰਡੀਆ ਦੇ ਕੋਲੇ ਸਬੂਤ ਤਾਂ ਹੋਣਾ ਚਾਹੀਦਾ ਕਿ ਜੋ ਕਸ਼ਮੀਰ ਦੇ ਵਿੱਚ ਬੇਗੁਨਾਹ ਦੇ ਕਤਲ ਕੀਤੇ ਗਏ ਹੈ ਉਹ ਪਾਕਿਸਤਾਨ ਨੇ ਕੀਤੇ ਹੈ। ਬਗੈਰ ਕਿਸੇ ਸਬੂਤ ਤੋਂ ਜੰਗ ਲਾਉਣ ਦੀ ਗੱਲ ਕਰਨੀ, ਮੈਂ ਸਮਝਦਾ ਅਸੀਂ ਜਿਹੜੇ ਜਮਹੂਰੀਅਤ ਪਸੰਦ ਸਿੱਖ ਹੈ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੋ ਸਕਦੇ ਹੈਗੇ। ਤੁਹਾਡੀਆਂ ਖੁਫੀਆ ਏਜੰਸੀ ਹੈ, IB ਹੈ, ਰॉ ਹੈ, ਮਿਲਟਰੀ ਇੰਟੈਲੀਜੈਂਸ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਮਿਲਟਰੀ ਇੰਟੈਲੀਜੈਂਸ ਹੈ। ਜੇ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਕਦਮ ਉਠਾਇਆ ਫਿਰ ਤੁਹਾਡੀਆਂ ਇੰਟੈਲੀਜੈਂਸ ਏਜੰਸੀਆਂ ਨੇ ਕਿਉਂ ਨਹੀਂ ਦੱਸਿਆ? ਉਹਨਾਂ ਦੇ ਕੋਲ ਕਰੋੜਾਂ ਅਰਬਾਂ ਰੁਪਏ ਪੈਸਾ ਹੈਗਾ ਜਿਹਦਾ ਹਿਸਾਬ ਨਹੀਂ ਲਿਆ ਜਾਂਦਾ। ਤੇ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਖੁਫੀਆ ਏਜੰਸੀਆਂ ਨੂੰ ਪਾਰਲੀਮੈਂਟ ਨੂੰ ਜ਼ਿੰਮੇਵਾਰ ਬਣਾਓ, ਜਿਵੇਂ ਅਮਰੀਕਾ ਦੀਆਂ, ਜਿਵੇਂ ਬਰਤਾਨੀਆ ਦੀਆਂ ਖੁਫੀਆ ਏਜੰਸੀਆਂ। ਜਿੰਨਾ ਚਿਰ ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੋਣਗੀਆਂ ਤਾਂ ਫਿਰ ਤਾਂ ਇਹ ਮਨਾਈਆਂ ਕਰਨਗੀਆਂ, ਜਿਵੇਂ ਹੁਣ ਹੋ ਰਹੀ ਹੈ ਕਿ ਬਗੈਰ ਕਿਸੇ ਇਤਲਾਹ ਤੋਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾ ਦੇਣੇ, ਜੰਗ ਦੀਆਂ ਤਿਆਰੀਆਂ ਕਰਨ ਲੱਗ ਪਈਆਂ। ਤਾਂ ਮੇਰਾ ਮਤਲਬ ਅਸੀਂ ਲਹਿਦਾ ਕੌਮ ਹੈ, ਸਾਡਾ ਹੱਕ ਹੈ, ਤੁਹਾਡਾ ਫਰਜ਼ ਹੈ ਕਿ ਸਾਡੇ ਨਾਲ ਮੀਟਿੰਗ ਕਰੋ, ਸਾਨੂੰ ਪੁੱਛੋ ਕਿ ਤੁਸੀਂ ਜੰਗ ਦੇ ਵਿੱਚ ਸ਼ਾਮਲ ਹੋਵੋਗੇ ਜਾਂ ਜੰਗ ਲੱਗ ਸਕਦਾ। ਅਸੀਂ ਆਪਣੀ ਰਾਏ ਦੇ ਸਕਦੇ ਹਾਂ। ਅਕਸਰ ਪਿਛਲੀਆਂ ਸਦੀਆਂ ਦੇ ਵਿੱਚ ਨਾਦਰ ਸ਼ਾਹ ਤੋਂ, ਅਬਦਾਲੀ ਤੋਂ, ਬਾਕੀ ਹਮਲਾਵਾਰਾਂ ਤੋਂ ਸਾਡੇ ਸਿੱਖ ਸਰਦਾਰਾਂ ਨੇ ਹੀ ਉਹਨਾਂ ਨੂੰ ਪਿੱਛੇ ਮੋੜਿਆ ਸੀਗਾ। ਤੇ ਫਿਰ ਹੁਣ ਕੀ ਗੱਲ ਹੋ ਗਈ ਹੈ ਕਿ ਤੁਸੀਂ ਬਗੈਰ ਸਾਨੂੰ ਪੁੱਛਿਆ ਕਹਿੰਦੇ ਅਸੀਂ ਜੰਗ ਲਾ ਦੇਣਾ। ਅਸੀਂ ਜੇ ਕਹੀਏ ਅਸੀਂ ਲੜਾਂਗੇ ਹੀ ਨਹੀਂ ਫਿਰ ਤੁਹਾਨੂੰ ਕੈਸਾ ਲੱਗੂਗਾ? ਇਹ ਤਾਂ ਕੌਮ ਦੀ ਮਰਜ਼ੀ ਹੈ। ਅਸੀਂ ਲਹਿਦਾ ਕੌਮ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦੋ ਚੀਜ਼ਾਂ ਦੇਤੀਆਂ, ਇੱਕ ਤਾਂ ਸਾਡਾ ਲਹਿਦਾ ਧਰਮ ਬਣਾਤਾ, ਇੱਕ ਲਹਿਦਾ ਕੌਮੀਅਤ ਦੇਤੀ। ਫਿਰ ਇਸੇ ਤਰ੍ਹਾਂ ਦੂਜੀ ਪਾਤਸ਼ਾਹੀ ਨੇ ਸਾਨੂੰ ਗੁਰਮੁਖੀ ਦੇਤੀ, ਗੁਰਮੁਖੀ ਦੀ ਲਿਪੀ ਦੇਤੀ। ਹੁਣ ਜਿਹੜੇ ਤੁਸੀਂ ਹਿੰਦੀ ਪੜ੍ਹੇ ਹੋਏ ਹੋ, ਤੁਸੀਂ ਮੈਨੂੰ ਦੱਸੋ
ਕਿ ਹਿੰਦੀ ਦੇ ਵਿੱਚ ਘਿਓ ਕਿਵੇਂ ਕਹੋਗੇ ਜਾਂ ਘੋੜਾ ਕਿਵੇਂ ਕਹੋਗੇ। ਸੋ ਮਹਾਰਾਜ ਨੇ ਪੂਰੀ ਤਿਆਰੀ ਕੀਤੀ ਹੈ ਕਿ ਇੱਕ ਜੇ ਧਰਮ ਦੇ ਦਿੱਤਾ ਹੈ ਤੇ ਇਸ ਨੂੰ ਕੌਮੀਅਤ ਵੀ ਦੇਣੀ ਹੈ। ਤੇ ਤੀਜੀ ਪਾਤਸ਼ਾਹੀ ਨੇ ਬੋਲੀ ਬਣਾਤੀ ਗੋਇੰਦਵਾਲ ਸਾਹਿਬ, ਕਿਉਂ ਕਰਕੇ ਜੇ ਧਰਮ ਬਣਾਇਆ ਤੇ ਕੌਮੀਅਤ ਬਣਾਈ ਹੈ, ਫਿਰ ਲੋਕ ਵੀ ਉਹਦੇ ਵਿੱਚ ਚਾਹੀਦੇ ਹੈ। ਤੇ ਜਿਹੜੇ ਮਨੂ ਸਮ੍ਰਿਤੀ ਦੇ ਮਾਰੇ ਹੋਏ ਸੀਗੇ ਉਹਨਾਂ ਨੂੰ ਪੂਰੀ ਜਗ੍ਹਾ ਦਿੱਤੀ। ਬੋਲੀ ਦੇ ਵਿੱਚ ਜਾ ਕੇ ਕੋਈ ਇਸ਼ਨਾਨ ਕਰ ਸਕਦਾ ਹੈ, ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦਾ ਹੈ। ਇਹਦੇ ਨਾਲ ਸਿੱਖੀ ਪ੍ਰਫੁੱਲਤ ਹੋਈ ਹੈ, ਵੱਡੀ ਬਣੀ ਹੈ, ਕੌਮੀਅਤ ਬਣਾਤੀ। ਪੰਜਵੇਂ ਪਾਤਸ਼ਾਹ ਨੇ 4 ਦਰਵਾਜ਼ੇ ਰੱਖਤੇ। ਕੋਈ ਵੀ ਮਜ਼ਹਬ, ਕੋਈ ਵੀ ਰੰਗ, ਕੋਈ ਵੀ ਜਾਤ ਪਾਤ, ਸਭ ਦਰਬਾਰ ਸਾਹਿਬ ਆ ਸਕਦੇ ਹੈਗੇ ਆ। 6ਵੇਂ ਪਾਤਸ਼ਾਹ ਨੇ ਮੀਰੀ ਪੀਰੀ ਸਾਨੂੰ ਸ਼ਸਤਰ ਦੇ ਤੇ ਲੜਾਈ ਕਰਨੀ ਸਿਖਾਤੀ। ਤੇ ਦੂਜੀ ਪਾਤਸ਼ਾਹੀ ਨੇ ਸਾਨੂੰ ਖਾੜੇ ਦੇ ਤੇ ਕਿ ਜਿੰਨਾ ਚਿਰ ਤੁਹਾਡਾ ਜਿਸਮ ਤਕੜਾ ਨਹੀਂ ਹੈ ਉਨਾ ਚਿਰ ਤੁਸੀਂ ਆਪਣੇ ਧਰਮ ਦੀ ਰੱਖਿਆ ਕਿਵੇਂ ਕਰੋਗੇ। ਸੋ ਸਾਰੇ ਮਹਾਰਾਜ ਨੇ ਇੱਕ ਇੱਕ ਗੱਲ ਕੀਤੀ ਹੈ ਆਪਣੀ ਗੁਰੂਡਮ ਦੇ ਵਿੱਚ, ਤੇ ਸਾਨੂੰ ਖੜਾ ਕੀਤਾ ਹੈ ਕਿ ਅਸੀਂ ਇੱਕ ਅਲੱਗਾ ਕੌਮ ਹੈ। ਪੰਥਕ ਕਮੇਟੀ ਨੇ ਜੋ ਫੈਸਲਾ ਕੀਤਾ ਉਹਦੇ ਤੇ ਅਸੀਂ ਪੂਰਾ ਉਤਰੇ ਹਾਂ। ਪਰ ਜਦੋਂ ਇਹੋ ਜਿਹੇ ਫੈਸਲੇ ਕਰਨੇ ਹੁੰਦੇ ਆ ਤਾਂ ਫਿਰ ਉਹਦੇ ਵਿੱਚ ਉਹੋ ਜਿਹੇ ਉਸਤਾਦ ਵੀ ਹੋਣੇ ਚਾਹੀਦੇ ਆ ਜਿਹੜੇ ਸਾਨੂੰ ਦੱਸਣ ਕਿ ਜੇ ਇੱਕ ਜੁਝਾਰੂ ਫੌਜ ਖੜੀ ਕੀਤੀ ਹੈ ਉਹਦੀਆਂ ਖੂਫੀਆ ਰਿਪੋਰਟਾਂ ਕਿੱਥੇ ਆਉਣਗੀਆਂ, ਉਹਨਾਂ ਦੀ ਟ੍ਰੇਨਿੰਗ ਕਿੱਥੇ ਹੋਊਗੀ, ਕਿਹੋ ਜਿਹੀ ਹੋਊਗੀ। ਸੋ ਇਹ ਜਿਹੜੀਆਂ ਚੀਜ਼ਾਂ ਅਗਿਆਨਤਾ ਦੇ ਨਾਲ ਇਹ ਨਹੀਂ ਹੋਈਆਂ, ਇਹਦਾ ਸਾਨੂੰ ਬਹੁਤ ਘਾਟਾ ਪਿਆ। ਦੂਸਰੇ ਪਾਸੇ ਹਿੰਦੁਸਤਾਨ ਦੀ ਸਰਕਾਰ ਬਹੁਤ ਤਕੜੀ ਸੀ, ਉਹਨਾਂ ਨੂੰ ਰੋਕ ਆਉਂਦਾ ਸੀਗਾ, ਉਹਨਾਂ ਦੇ ਕੋਲੇ ਫੌਜੀ ਸੀਗੇ, ਸਾਰਾ ਕੁਝ ਸੀਗੇ। ਉਹਨਾਂ ਨੇ ਫਿਰ ਪੰਥਕ ਕਮੇਟੀ ਦੇ ਫੈਸਲੇ ਦੇ ਖਿਲਾਫ ਆਪਣੀ ਇੱਕ ਫੌਜ ਖੜੀ ਕਰਤੀ। ਉਸ ਸਮੇਂ ਦੇ ਵਿੱਚ ਰੂਸ ਨੇ ਅਫਗਾਨਿਸਤਾਨ ਦਾ ਕਬਜ਼ਾ ਕੀਤਾ ਸੀਗਾ ਤੇ ਅਫਗਾਨਿਸਤਾਨ ਜਾਂ ਰੂਸ ਦੇ ਨਾਲ ਹਮੇਸ਼ਾ ਹਿੰਦੂਤਵਾ ਦੇ ਰਿਸ਼ਤੇ ਬਹੁਤ ਤਕੜੇ ਰਹੇ ਹੈ। ਚਿਦੰਬਰਮ ਉਸ ਵੇਲੇ ਸਿਕਿਉਰਿਟੀ ਦਾ ਵਜ਼ੀਰ ਸੀਗਾ ਸੈਂਟਰ ਦਾ। ਇਸ ਨੇ 2 ਵੱਡੇ ਹਵਾਈ ਜਹਾਜ਼ ਰੂਸੀ ਸ਼ਸਤਰਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ ਮੰਗਾਏ। ਪਰ ਇੱਕ ਬਹੁਤ ਸਿਆਣਾ ਅਖਬਾਰ ਨਵੀਸ ਸੀ ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸੀ, ਉਹਦਾ ਨਾਮ ਸੀਗਾ ਭਗਤ। ਉਸ ਨੇ ਸਾਰੀ ਹਰਕਤ ਇੰਡੀਆ ਦੀ, ਜਿਹੜੇ ਅਫਗਾਨਿਸਤਾਨ ਤੋਂ ਰੂਸੀ ਸਮਾਨ ਆਇਆ ਸੀ, ਉਹਨੇ ਅਖਬਾਰਾਂ ਛਾਪਤੀਆਂ ਤੇ ਥੋੜ੍ਹੇ ਦਿਨਾਂ ਬਾਅਦ ਉਸ ਨੂੰ ਵੀ ਪਤਾ ਨਹੀਂ ਕਿਵੇਂ ਇੰਡੀਆ ਦੀ ਖੁਫੀਆ ਏਜੰਸੀ ਨੇ ਉਸ ਨੂੰ ਮਰਵਾਤਾ। ਅਜੇ ਤੱਕ ਉਹਦਾ ਸੂ ਪਤਾ ਨਹੀਂ ਲੱਗਿਆ। ਬੇਸ਼ੱਕ ਅਸੀਂ ਦੁਨੀਆ ਦੇ ਅਖਬਾਰ ਨਵੀਸ ਜਿਨ੍ਹਾਂ ਦੇ ਹੈੱਡਕੁਆਟਰ ਨਿਊਯਾਰਕ ਅਮਰੀਕਾ 'ਚ ਹੈ, ਉਹਨਾਂ ਨੂੰ ਵੀ ਲਿਖਿਆ ਕਿ ਇਹਦਾ ਪਤਾ ਕਰੋ ਕਿ ਇਹਨੂੰ ਕਿਵੇਂ ਮੌਤ ਆਈ। ਸੋ ਇਹ ਸਾਰੀਆਂ ਚੀਜ਼ਾਂ ਹੋਈਆਂ ਤੇ ਜਿਹੜਾ ਅਸਲਾ ਆਇਆ
ਬਾਬਾ ਬਿਰਸਾ ਸਿੰਘ ਸੀਗੇ ਸਾਡੇ ਸੰਤ ਮਹਾਤਮਾ, ਉਹਨਾਂ ਦਾ ਡੇਰਾ ਸੀਗਾ ਦਿੱਲੀ ਦੇ ਕੋਲੇ। ਉੱਥੇ ਫਿਰ ਜਿਹੜੇ ਡਬਲ ਖਾੜਕੂ ਬਣਾਏ ਗਏ, ਉਹਨਾਂ ਨੂੰ ਪਾਠ ਸਿਖਾਇਆ ਗਿਆ 5 ਬਾਣੀਆਂ ਦਾ, ਉਹਨਾਂ ਨੂੰ ਕਛਹਿਰਾ ਦਸਤਾਰ ਬਣਾਉਣਾ ਸਿਖਾਇਆ ਗਿਆ। ਜਿਹੜੀ ਵੀ ਰਵਾਇਤ ਸਿੱਖਾਂ ਦੀ ਸੀ ਉਹ ਪੜ੍ਹਾਈ ਗਈ। ਉਹਨਾਂ ਨੂੰ ਫਿਰ ਸਾਡੇ ਵਿੱਚ ਛੱਡਿਆ ਗਿਆ। ਤੁਹਾਨੂੰ ਪਤਾ ਹੈ ਕਿ ਸਾਡੇ ਨਾ ਕੋਈ ਪਹਾੜ ਹੈਗੇ ਹੈ, ਨਾ ਕੋਈ ਸਮੁੰਦਰ ਹੈ। ਸਾਡੀ ਲੁੱਕ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਹੈ। ਜਿਹੜਾ ਕਿ ਲੋਕਾਂ ਨੇ ਸਾਨੂੰ ਸਾਥ ਦਿੱਤਾ, ਸਾਡੇ ਬਸਤੇ ਚੱਕੇ, ਰਾਈਫਲਾਂ ਚੱਕੀਆਂ, ਲੁਕੋ ਕੇ ਰੱਖਿਆ। ਪਰ ਇਹ ਜਿਹੜੇ ਸਰਕਾਰ ਦੇ ਬਨੌਟੀ ਖਾੜਕੂ ਸੀ, ਇਹ ਵੀ ਫੇਰ ਖਾੜਕੂਆਂ ਦੇ ਰੂਪ ਦੇ ਵਿੱਚ ਸਾਡੇ ਘਰਾਂ 'ਚ ਵੜਨ ਲੱਗ ਪਏ। ਉੱਥੇ ਇਹਨਾਂ ਨੇ ਜਿਹੜਾ ਸਾਡਾ ਜੰਗਲ ਸੀਗਾ ਉਹ ਖਰਾਬ ਕੀਤਾ। ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਨ ਲੱਗ ਪਏ ਕਿ ਜਿਹੜੇ ਸਾਡੇ ਘਰ ਦੇ ਬੰਦੇ ਸੀਗੇ ਉਹ ਨਫ਼ਰਤ ਕਰਨ ਲੱਗ ਪਏ ਕਿ ਇਹ ਕਿਹੜੇ ਖਾੜਕੂ ਹੈ। ਜੇ ਅਸਲੀ ਵੀ ਖਾੜਕੂ ਆ ਜਾਂਦਾ ਸੀ ਤਾਂ ਵੀ ਇਹ ਔਖੇ ਹੋ ਜਾਂਦੇ ਸੀਗੇ। ਜਦੋਂ ਵਿਸ਼ਵਾਸ ਹੀ ਤੋੜਤਾ ਤਾਂ ਸਾਡੀ ਮੂਵਮੈਂਟ ਬਿਲਕੁਲ ਖੜੀ ਹੋ ਗਈ, ਜਿਹਦਾ ਨੁਕਸਾਨ ਬਹੁਤ ਹੋਇਆ। ਤੇ ਜਿਹੜੇ ਲੋਕ ਇਸ ਨੂੰ ਚਲਾਉਂਦੇ ਸੀ ਉਹ ਵੀ ਆਪਣੀ ਜ਼ਿੰਮੇਵਾਰੀ ਮੰਨਣ ਤੇ ਕੌਮ ਦੇ ਕੋਲੇ ਪੇਸ਼ ਹੋਣ ਤੇ ਦੱਸਣ ਕਿ ਅਸੀਂ ਇਹ ਜਥੇਬੰਦੀਆਂ ਨੂੰ ਚਲਾਉਂਦੇ ਸੀ, ਅਸੀਂ ਸਰਕਾਰ ਦੀ ਸਕੀਮ ਨੂੰ ਕਿਉਂ ਨਹੀਂ ਸੋਚ ਸਕੇ, ਸਾਡੇ ਕੋਲੇ ਖੁਫੀਆ ਏਜੰਸੀ ਕਿਉਂ ਨਹੀਂ ਬਣੀ, ਅਸੀਂ ਕੀ ਕਰਦੇ ਰਹੇ। ਸੋ ਇਹ ਤਾਂ ਪਿਛੋਕੜ ਦੀ ਗੱਲ ਹੈ। ਪਰ ਜਦੋਂ ਵੀ ਅੱਗੇ ਤੋਂ ਕੁਛ ਇਹੋ ਜਿਹੀ ਹਰਕਤ ਹੋਊਗੀ ਤਾਂ ਫਿਰ ਸਿਆਣਪ ਨਾਲ, ਚਤਰਾਈ ਦੇ ਨਾਲ, ਪੜ੍ਹਾਈ ਲਿਖਾਈ ਦੇ ਨਾਲ ਇਹ ਕੰਮ ਹੋਇਆ ਕਰਦੇ ਹੈ। ਐਵੇਂ ਨਹੀਂ ਕਿ ਕਮੇਟੀ ਬਣਾ ਲਓ, ਹਥਿਆਰ ਫੜਾ ਦਿਓ ਤੇ ਪਾਰ ਕਰਾ ਦਿਓ। ਇਹ ਸਾਰਾ ਸਿਸਟਮ ਠੀਕ ਤਰ੍ਹਾਂ ਚੱਲਣਾ ਪਊਗਾ ਤੇ ਚਲਾਇਆ ਜਾਊਗਾ। ਜਦੋਂ ਵੀ ਅਗਲੀ ਆਪਣੀ ਵਾਰੀ ਆਈ ਕਿ ਆਪਾਂ ਨੇ ਹਿੰਦੂਤਵ ਦੇ ਨਾਲ ਕੋਈ ਮੇਲ ਨਹੀਂ ਰੱਖਣਾ ਹੈਗਾ ਔਰ ਆਪਣਾ ਅਲੱਗਾ ਮੁਲਕ ਬਣਾਉਣਾ ਹੈਗਾ। ਹੁਣ ਅਸੀਂ ਪਾਕਿਸਤਾਨ ਦੇ ਨਾਲ ਨਹੀਂ ਲੜਨਾ ਚਾਹੁੰਦੇ। ਮਹਾਰਾਜ ਕਹਿੰਦੇ ਸਾਰੇ ਜੀਵਨ ਦਾ ਇੱਕ ਦਾਤਾ। 10ਵੇਂ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਇੱਕ ਸਮਝਿਓ। ਫਿਰ ਜੇ ਹਿੰਦੂਤਵਾ ਲੜਾਈ ਲਾਉਂਦੀ ਹੈ ਤੇ ਸਾਡੀ ਜਿਹੜੇ ਗੁਰੂ ਹੈ ਉਹਨਾਂ ਨੇ ਸਾਰਿਆਂ ਨੇ ਇੱਕ ਬਣਾਇਆ ਤੇ ਅਸੀਂ ਇਸ ਲੜਾਈ ਦੇ ਵਿੱਚ ਕੀ ਪੈਣਾ ਹੈਗਾ। ਕੋਈ ਫਾਇਦਾ ਜੇ ਹੁੰਦਾ ਹੋਊਗਾ, ਕੌਮੀ ਫਾਇਦਾ ਹੁੰਦਾ ਹੋਊਗਾ ਤਾਂ ਫਿਰ ਤਾਂ ਗੱਲ ਅਲੱਗਾ। ਪਰ ਜੇ ਸਾਨੂੰ ਪੁੱਛਣਾ ਹੀ ਨਹੀਂ ਤੇ ਕਹਿ ਦੇਣਾ ਲੜਾਈ ਲੱਗੂਗੀ, ਕਿ ਅਸੀਂ ਕੋਈ ਇਹੋ ਜਿਹੇ ਬੰਦੇ ਆ ਕਿ ਇਹ ਲਾਈ ਲੱਗ ਹੈ ਕਿ ਚਲੋ ਜੀ ਹੁਣ ਲੜ ਪਓ, ਹੁਣ ਲੜਾਈ ਬੰਦ ਹੋ ਗਈ, ਹੁਣ ਲੜ ਪਓ, ਹੁਣ ਲੜਾਈ ਬੰਦ ਹੋ ਗਈ। ਅਸੀਂ ਇੱਕ ਲਹਿਦਾ ਕੌਮ ਹੈ, ਇੱਕ ਲਹਿਦਾ ਮਜ਼ਹਬ ਹੈ ਤੇ ਇਹੋ ਜਿਹਾ ਕੰਮ ਤਾਂ ਨਹੀਂ ਅਸੀਂ ਹੋਣ ਦਿੰਦੇ। ਫਿਰ ਜਿਹੜੀਆਂ ਨਾਰਾਜ਼ਗੀਆਂ ਚੱਲਦੀਆਂ ਚਿੱਟੇ ਦੀਆਂ, ਉਹ ਮੁੰਡੇ ਫੜੀ ਜਾਂਦੇ ਆ, ਉਹਨਾਂ ਦੇ ਘਰ ਤੋੜੀ ਜਾਂਦੇ ਆ।
ਪਰ ਜਿੰਨਾ ਚਿਰ ਨੌਕਰੀਆਂ ਨਹੀਂ ਪੈਦਾ ਕਰਦੇ ਤੇ ਇਹ ਥੋੜਾ ਬਹੁਤਾ ਤਾਂ ਕੰਮ ਚੱਲੂਗਾ। ਜਿੰਨਾ ਚਿਰ ਤੁਸੀਂ ਨੌਕਰੀ ਨਹੀਂ ਪੈਦਾ ਕਰਦੇ ਲੋਕਾਂ ਦੇ ਲਈ, ਬੇਰੁਜ਼ਗਾਰੀ ਇੰਨੀ ਹੋਈ ਪਈ ਹੈ, ਤਾਂ ਫਿਰ ਲੋਕ ਕੀ ਕਰਨਗੇ? ਗੈਂਗਸਟਰ ਕਹਿਤਾ ਜੀ, ਉਹਦਾ ਘਰ ਤੋੜਤਾ। ਕਾਨੂੰਨ ਤੋਂ ਬਗੈਰ ਤਾਂ ਤੁਸੀਂ ਕਿਸੇ ਦਾ ਘਰ ਨਹੀਂ ਤੋੜ ਸਕਦੇ, ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਤੇ ਕਿਵੇਂ ਕੀਤਾ ਜਾ ਰਿਹਾ ਹੈ? ਆਪਣੇ ਆਪ ਹੀ। ਇਸ ਤਰ੍ਹਾਂ ਨਹੀਂ ਹੋ ਸਕਦਾ। ਅਸੀਂ ਕਈ ਵਾਰੀ ਸਟੇਟਮੈਂਟਾਂ ਦਿੱਤੀਆਂ ਤੇ ਥੋੜ੍ਹਾ ਜਿਹਾ ਫਰਕ ਪਿਆ। ਕਸ਼ਮੀਰ ਦੇ ਵਿੱਚ ਵੀ ਕਿ ਇਹ ਖਾੜਕੂ ਹੈ ਜੀ, ਇਹਦਾ ਘਰ ਤੋੜ ਦਿਓ, ਭੰਨ ਦਿਓ ਬਰੂਦ ਦੇ ਨਾਲ। ਐ ਨਹੀਂ। ਜਿੰਨਾ ਚਿਰ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹਾਂ, ਫਿਰ ਕਾਨੂੰਨ ਦੇ ਦਾਇਰੇ ਦੇ ਵਿੱਚ ਘਰ ਢਾਏ ਜਾ ਸਕਦੇ ਹੈ, ਸਾਨੂੰ ਕੈਦ ਹੋ ਸਕਦੀ ਹੈ। 30-30 ਸਾਲ ਦੇ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ। ਕਿਸੇ ਨੇ ਸੋਚਿਆ ਹੀ ਨਹੀਂ ਹੈ ਕਿ 30 ਸਾਲ ਹੋ ਗਏ। ਅਸੀਂ ਬਹੁਤ ਸੋਹਣੀ ਮੀਟਿੰਗ ਅਟਾਰੀ ਬਾਰਡਰ ਤੇ ਕੀਤੀ ਹੈ ਕਿ ਬਾਰਡਰ ਖੋਲ੍ਹੋ। ਉਹਦਾ ਅਸਰ ਬਹੁਤ ਪਿਆ। ਤੇ ਹੁਣ 3 ਤਰੀਕ ਨੂੰ ਫਿਰੋਜ਼ਪੁਰ ਹਸੈਣੀ ਵਾਲਾ ਖੋਲ੍ਹਣ ਦੇ ਲਈ ਫਿਰ ਮੀਟਿੰਗ ਹੈ। ਤੇ ਮੈਂ ਦਲ ਖਾਲਸਾ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਤੁਹਾਨੂੰ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ 3 ਤਰੀਕ ਨੂੰ 11 ਵਜੇ ਫਿਰੋਜ਼ਪੁਰ ਜ਼ਰੂਰ ਆਓ, ਜਿਹਦੇ ਨਾਲ ਆਪਾਂ ਏਕਤਾ ਦਿਖਾ ਕੇ ਇਹ ਜਿਹੜਾ ਜੰਗ ਲਾਉਣ ਵਾਲੇ ਬੰਦੇ ਹੈ, ਇਹਨਾਂ ਨੂੰ ਦੱਸੀਏ ਕਿ ਜੰਗ ਤਾਂ ਲੱਗਦਾ ਹੁੰਦਾ ਜਦੋਂ ਸਹਿਮਤੀ ਹੁੰਦੀ ਹੈ, ਜਦੋਂ ਭਾਈਚਾਰਾ ਹੁੰਦਾ, ਜਦੋਂ ਬੈਠ ਕੇ ਮਤੇ ਪਾਸ ਹੁੰਦੇ ਹੈ ਸਿੱਖਾਂ ਦੇ ਸਣੇ। ਬਗੈਰ ਸਿੱਖਾਂ ਦੇ ਲੜਾਈ ਲੜਨੀ ਆਪਾਂ ਨੇ ਨਹੀਂ ਲੜਨੀ ਹੈ। ਸੋ ਮੈਂ ਆਸ ਕਰਦਾ 3 ਤਰੀਕ ਨੂੰ, ਤੇ ਦਲ ਖਾਲਸਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹੜਾ ਅੱਜ ਇਹਨਾਂ ਨੇ ਖਾਲਿਸਤਾਨ ਦੇ ਉੱਤੇ ਬਹੁਤ ਸੋਹਣਾ ਸੈਮੀਨਾਰ ਕਰਵਾਇਆ ਹੈ। ਉਹ ਕੀ ਹੈ? ਹਾਂ ਹਾਲ ਤੱਕ ਤਾਂ ਕਾਹਦਾ ਉਹ ਫਿਰ ਕਰ ਦਾਂਗੇ। ਫਿਰ ਮੈਂ ਆਗਿਆ ਲੈਂਦਾ, ਆਸ ਕਰਦਾ ਕਿ ਜਿਹੜਾ ਮੈਂ ਕੁਛ ਕਿਹਾ, ਜੇ ਕੋਈ ਗਲਤੀ ਹੋ ਗਈ ਹੈ ਉਹਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦਾ ਧੰਨਵਾਦ ਵੀ ਕਰਨਗੇ। ਸੋ ਮੈਂ ਬੇਨਤੀ ਕਰਦਾ ਭਾਈ ਪਰਮਜੀਤ ਸਿੰਘ ਮੰਡ, ਕਾਰਜਕਾਰੀ ਪ੍ਰਧਾਨ ਦਲ ਖਾਲਸਾ। ਖਾਲਿਸਤਾਨ ਐਲਾਨਨਾਮੇ ਦੀ 39ਵੀਂ ਵਰ੍ਹੇਗੰਢ ਮੌਕੇ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸੰਘਰਸ਼ ਹੰਢਾ ਰਹੀਆਂ ਤੇ ਜਿਨ੍ਹਾਂ ਲੰਮਾ ਸਮਾਂ ਸੰਘਰਸ਼ ਹੰਢਾਇਆ, ਉਹਨਾਂ ਸ਼ਖਸੀਅਤਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਔਰ ਇਸ ਸਟੇਜ ਦੀ ਅੱਜ ਦੀ ਖੂਬਸੂਰਤੀ ਇਹ ਹੈ ਕਿ ਇਸ ਦੇ ਉੱਤੇ ਜਿਹੜੇ 3 ਪ੍ਰਮੁੱਖ ਕਿਸੇ ਵੀ ਚੀਜ਼ ਨੂੰ ਲੜਨ ਦੇ ਲਈ ਪਹਿਲੂ ਹੁੰਦੇ ਨੇ ਲਹਿਰ ਦੇ, ਉਹਨਾਂ ਤਿੰਨਾਂ ਦੇ ਪ੍ਰਤੀਨਿਧਤਾ ਕਰਦੇ ਬੁਲਾਰੇ ਇੱਥੇ ਤੁਹਾਡੇ ਸਾਹਮਣੇ ਬੋਲ ਕੇ ਗਏ ਨੇ। ਜਿਹੜੀ ਇੱਕ ਪੀਸਫੁਲ ਡੈਮੋਕ੍ਰੈਟਿਕ ਲੜਾਈ ਲੜਨੀ ਹੁੰਦੀ, ਰਾਜਨੀਤਿਕ ਲੜਾਈ ਲੜਨੀ ਹੁੰਦੀ ਹੈ, ਸਰਦਾਰ ਮਾਨ ਸਾਹਿਬ ਉਹਦੀ ਪ੍ਰਤੀਨਿਧਤਾ ਲੰਬੇ ਸਮੇਂ ਤੋਂ ਕਰਦੇ ਰਹੇ ਨੇ ਤੇ ਅੱਜ ਵੀ ਕਰ ਰਹੇ ਨੇ। ਉਹ ਤੁਹਾਡੇ ਸਾਹਮਣੇ ਨੇ। ਸਰਦਾਰ ਅਜਮੇਰ ਸਿੰਘ, ਜਿਹੜਾ ਕਿ ਇੰਟੈਲੈਕਚੁਅਲ ਪੱਧਰ ਆ ਸਾਡਾ, ਲਹਿਰ ਨੂੰ ਜਸਟੀਫਾਈ ਕਰਨਾ, ਲਹਿਰ ਦੀ ਸਮਝ ਲੋਕਾਂ ਦੇ ਵਿੱਚ ਪੈਦਾ ਕਰਨੀ, ਦੁਨੀਆ ਦੇ ਵਿੱਚ ਆਪਣਾ ਪੱਖ ਰੱਖਣਾ, ਉਹਦੀ ਪ੍ਰਤੀਨਿਧਤਾ ਕਰਦੇ ਹੋਏ ਗਏ ਨੇ।
ਔਰ ਜੁਝਾਰੂ ਸੰਘਰਸ਼ ਦੇ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਜਿਹੜਾ ਸਾਡਾ ਜੁਝਾਰੂ ਪੰਨ ਆ, ਉਹਨੂੰ ਹੰਡਾਉਣ ਵਾਲੇ ਭਾਈ ਦਲਜੀਤ ਸਿੰਘ ਬਿੱਟੂ, ਸਰਦਾਰ ਕੰਵਰਪਾਲ ਸਿੰਘ, ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸੋ ਇਹ ਤਿੰਨਾਂ ਨੂੰ ਮਿਲਾ ਕੇ ਹੀ ਸਾਡੀ ਲਹਿਰ ਜਿਹੜੀ ਆ ਉਹ ਪੂਰੀ ਹੁੰਦੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਤਿੰਨਾਂ ਹੀ ਪੱਖਾਂ ਦੇ ਉੱਤੇ ਜਿਹੜੇ ਸਾਡੇ ਆਗੂ ਸਾਹਿਬਾਨ ਇੱਥੇ ਬੈਠੇ ਨੇ, ਸਭ ਤੋਂ ਪਹਿਲਾਂ ਤੇ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਅਲੱਗ-ਅਲੱਗ ਪਹਿਲੂਆਂ ਦੇ ਉੱਤੇ ਸੰਘਰਸ਼ ਨੂੰ ਲੜ ਕੇ ਤੇ ਸਾਡੇ ਵਰਗੀ ਪੀੜ੍ਹੀ ਨੂੰ ਇਹਦੇ ਬਾਰੇ ਬੋਲਣ ਜੋਗਾ ਕੀਤਾ ਆ। ਹਾਲ ਦੀ ਘੜੀ ਤੇ ਮੈਂ ਬੋਲਣ ਜੋਗਾ ਹੀ ਕਹੂੰਗਾ, ਕਿਉਂਕਿ ਸੰਘਰਸ਼ ਲੜਨਾ ਜਿਹੜਾ ਆ ਅਸਲ ਦੇ ਵਿੱਚ ਉਹਦੇ ਅਜੇ ਗਾਂਹ ਦੀ ਗੱਲ ਆ। ਅਜੇ ਅਸੀਂ ਬੋਲਣ ਜੋਗੇ ਹੋਏ ਆ ਉਸ ਸੰਘਰਸ਼ ਬਾਰੇ। ਉਹਦੀ ਜਿਹੜੀ ਵਾਗਡੋਰ ਆ ਉਹਨੂੰ ਅੱਗੇ ਲੈ ਕੇ ਜਾਣ ਦੇ ਲਈ ਅਜੇ ਸਿਰਫ ਸਾਡੀ ਜ਼ੁਬਾਨ ਚੱਲਣੀ ਸ਼ੁਰੂ ਹੋਈ ਆ। ਸੋ ਜੇ ਬੋਲਣ ਜੋਗੇ ਵੀ ਸਾਨੂੰ ਕੀਤਾ ਤੇ ਸਾਡੀਆਂ ਇਹਨਾਂ ਪੀੜ੍ਹੀਆਂ ਨੇ ਕੀਤਾ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ, ਗੁਰੂ ਮਹਾਰਾਜ ਦਾ ਧੰਨਵਾਦ। ਔਰ ਦੂਸਰੇ ਨੰਬਰ ਤੇ ਜਿੰਨੀ ਸੰਗਤ ਇੱਥੇ ਪਹੁੰਚੀ ਆ ਦੂਰੋਂ ਨੇੜਿਓਂ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਖਾਲਿਸਤਾਨ ਐਲਾਨਨਾਮਾ 29 ਅਪ੍ਰੈਲ 1986 ਨੂੰ ਪੰਥਕ ਕਮੇਟੀ ਵੱਲੋਂ ਕੀਤਾ ਗਿਆ ਆ, ਪਰ ਇਸ ਤੋਂ ਪਹਿਲਾਂ ਵੀ ਕੁਝ ਸੰਸਥਾਵਾਂ ਨੇ, ਕੁਝ ਜਥੇਬੰਦੀਆਂ ਨੇ ਔਰ ਕੁਝ ਇੰਡੀਵਿਜੂਅਲਸ ਨੇ ਜਿਹੜਾ ਆਪਣਾ ਟਾਰਗੇਟ ਹੀ ਉਹ ਖਾਲਿਸਤਾਨ ਨੂੰ ਮਿਥ ਲਿਆ ਸੀ। ਉਹਨਾਂ ਦੇ ਸੰਘਰਸ਼ ਨੂੰ ਛੁਟਿਆਏ ਬਿਨਾਂ, ਕਿਉਂਕਿ ਕਈ ਵਾਰੀ ਇਹ ਗੱਲ ਆ ਜਾਂਦੀ ਹੈ ਵੀ ਜਦੋਂ ਤੁਸੀਂ ਖਾਲਿਸਤਾਨ ਐਲਾਨਨਾਮੇ ਦੇ ਉੱਤੇ ਬਹਿ ਕੇ ਜਾਂ ਉਹਦੇ ਫੋਕਸ ਦੇ ਵਿੱਚ ਗੱਲ ਕਰਦੇ ਹੋ ਤੇ ਸ਼ਾਇਦ ਜਿਨ੍ਹਾਂ ਨੇ ਪਹਿਲਾਂ ਸੰਘਰਸ਼ ਕੀਤਾ ਉਹਨਾਂ ਨੂੰ ਅਸੀਂ ਯੋਗ ਥਾਂ ਨਹੀਂ ਦਿੰਦੇ। ਇਵੇਂ ਦੀ ਪਰਸੈਪਸ਼ਨ ਦੁਨੀਆ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਪਰ ਇੱਦਾਂ ਦੀ ਕੋਈ ਗੱਲ ਨਹੀਂ ਗੀ। ਦਲ ਖਾਲਸਾ ਵੱਲੋਂ ਅਸੀਂ ਉਹਨਾਂ ਹਰ ਇੱਕ ਸਰੀਰ ਦਾ, ਹਰ ਇੱਕ ਰੂਹ ਦਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਇਸ ਐਲਾਨਨਾਮੇ ਤੋਂ ਪਹਿਲਾਂ ਵੀ ਆਪਣਾ ਸੰਘਰਸ਼ ਖਾਲਿਸਤਾਨ ਦੀ ਪ੍ਰਾਪਤੀ ਲਈ ਕੀਤਾ। ਇਸ ਡਾਕੂਮੈਂਟ ਨੇ, ਇਸ ਐਲਾਨਨਾਮੇ ਨੇ ਆਪਣੀ ਇੱਕ ਅਹਿਮ ਜਗ੍ਹਾ ਬਣਾਈ। ਉਸ ਦੇ ਬਾਰੇ ਸਰਦਾਰ ਕੰਵਰਪਾਲ ਸਿੰਘ ਹੋਣਾ ਨੇ ਜਿਹੜਾ ਸੰਦੇਸ਼ ਪੜ੍ਹਿਆ ਔਰ ਜਿਹੜਾ ਉਹਨਾਂ ਲੈਕਚਰ ਕੀਤਾ ਉਹਦੇ ਵਿੱਚ ਉਹ ਗੱਲ ਕਰ ਗਏ ਨੇ, ਮੈਂ ਉਹਨੂੰ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ। ਪਰ ਮੋਟੇ ਗੱਲ ਦੇ ਵਿੱਚ ਇੱਕ ਚੀਜ਼ ਮੈਂ ਦੁਬਾਰਾ ਫੇਰ ਰਿਪੀਟ ਕਰ ਦੇਣੀ ਚਾਹੁੰਦਾ ਹੈ ਕਿ ਇਸ ਐਲਾਨਨਾਮੇ ਤੋਂ ਬਾਅਦ ਦੁਨੀਆ ਦੇ ਵਿੱਚ ਇਹ ਗੱਲ ਗਈ ਕਿ ਜਿੰਨੇ ਸਿੰਘ ਸਿੰਘਣੀਆਂ ਪੰਜਾਬ ਦੀ ਧਰਤੀ ਦੇ ਉੱਤੇ ਹਕੂਮਤ ਖਿਲਾਫ ਲੜਦਿਆਂ ਸ਼ਹਾਦਤਾਂ ਪ੍ਰਾਪਤ ਕਰ ਗਏ ਜਾਂ ਉਹਨਾਂ ਦੀਆਂ ਜੇਲ੍ਹਾਂ 'ਚ ਬੈਠੇ ਨੇ ਜਾਂ ਕਿਸੇ ਵੀ ਕਾਰਨ ਉਹਨਾਂ ਦਾ ਤਸ਼ੱਦਦ ਸਹਿ ਚੁੱਕੇ ਜਾਂ ਸਹਿ ਰਹੇ ਨੇ, ਉਹ ਖਾਲਿਸਤਾਨੀ ਨੇ। ਉਹਨਾਂ ਨੂੰ ਇੱਕ ਪਹਿਚਾਣ ਮਿਲੀ। ਇਹਦਾ ਮਤਲਬ ਇਹ ਨਹੀਂ ਹੈ ਕਿ ਪਹਿਲੇ ਕੋਈ ਖਾਲਿਸਤਾਨੀ ਹੈ ਨਹੀਂ ਸੀ, ਉਹ ਵੀ ਸੀ, ਪਰ ਕੌਮੀ ਰੂਪ ਦੇ ਵਿੱਚ, ਵੱਡੇ ਰੂਪ ਦੇ ਵਿੱਚ ਸਾਡੀ ਕੌਮ ਨੂੰ ਬਹੁਤਾਤ ਰੂਪ ਦੇ ਵਿੱਚ ਇਹ ਪਹਿਚਾਣ ਮਿਲੀ ਕਿ ਇਸ ਸੰਘਰਸ਼ ਖਾਲਿਸਤਾਨ ਦੀ ਪ੍ਰਾਪਤੀ ਲਈ ਚੱਲ ਰਿਹਾ ਹੈ। ਇਸ ਡਾਕੂਮੈਂਟ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਅੱਜ ਨਵੇਂ ਸੰਦਰਭ ਦੇ ਵਿੱਚ ਵਿਚਾਰਿਆ ਜਾ ਸਕਦਾ ਹੈ। ਇਹਨਾਂ ਦੇ ਵਿੱਚ ਕੋਈ ਕੱਟ ਵੱਧ ਕੀਤੀ ਜਾ ਸਕਦੀ ਹੈ, ਕਿਉਂਕਿ ਕੋਈ ਵੀ ਇਹ ਡਾਕੂਮੈਂਟ ਸਿਰਫ ਗੁਰਬਾਣੀ ਤੋਂ ਬਿਨਾਂ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਇਲਾਹੀ ਹੋਵੇ ਤੇ ਜਿਹਦੇ ਵਿੱਚ ਬਦਲਾਅ ਨਾ ਕੀਤੇ ਜਾ ਸਕਦੇ ਹੋਣ। ਹਾਲਾਤਾਂ ਮੁਤਾਬਕ ਹਰ ਚੀਜ਼ ਦੇ ਵਿੱਚ ਨਵਾਂਪਨ ਆ ਉਹ ਲਿਆਂਦਾ ਜਾ ਸਕਦਾ ਹੈ, ਪਰ ਫਿਰ ਵੀ ਇਸ ਡਾਕੂਮੈਂਟ ਦੇ ਆਧਾਰਿਤ ਹੀ ਜਿਹੜੀਆਂ ਕੁਝ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਸਾਡੇ ਅੱਜ ਦੇ ਨੌਜਵਾਨਾਂ ਨੂੰ ਪੜ੍ਹਨੀਆਂ ਵੀ ਚਾਹੀਦੀਆਂ ਨੇ, ਸਮਝਣੀਆਂ ਵੀ ਚਾਹੀਦੀਆਂ ਨੇ ਔਰ ਅੱਜ ਦੇ ਸੰਦਰਭ ਦੇ ਵਿੱਚ ਵਿਚਾਰਨੀਆਂ ਵੀ ਚਾਹੀਦੀਆਂ ਨੇ, ਉਹ ਮੈਂ ਕੁਝ ਗੱਲਾਂ ਇਸ ਡਾਕੂਮੈਂਟ ਦੇ ਵਿੱਚੋਂ ਪੜ੍ਹ ਕੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਵੀ ਜਿਵੇਂ ਇਹ ਡਾਕੂਮੈਂਟ ਆ ਖਾਲਿਸਤਾਨ ਦੇ ਬਾਰੇ, ਖਾਲਿਸਤਾਨ ਦਾ ਐਲਾਨ ਆ, ਤੇ ਇਹਦੇ ਵਿੱਚ ਰਾਜਸੀ ਪੱਖ ਵੀ ਰੱਖਿਆ ਗਿਆ। ਸਾਡਾ ਸਮਾਜਿਕ ਢਾਂਚਾ ਜਿਹੜਾ ਕਿੱਦਾਂ ਦਾ ਹੋਵੇਗਾ ਉਹਦੇ ਬਾਰੇ ਵੀ ਕੁਝ ਚਾਨਣ ਪਾਇਆ ਗਿਆ ਔਰ ਇਹਨੂੰ ਜਿੰਨਾ ਚਾਹੀਏ ਅਸੀਂ ਇਲੈਬੋਰੇਟ ਕਰ ਸਕਦੇ ਹਾਂ, ਜਿੰਨਾ ਚਾਹੀਏ ਇਹਦੇ 'ਚ ਵਿਸਥਾਰ ਕਰ ਸਕਦੇ ਹਾਂ। ਔਰ ਉਹਦੇ ਲਈ ਸਭ ਤੋਂ ਪਹਿਲੀ ਅਪੀਲ ਮੈਂ ਆਪਣੇ ਵਿਦਵਾਨ ਵਰਗ ਨੂੰ ਕਰਾਂਗਾ ਕਿ ਜ਼ਰੂਰੀ ਨਹੀਂ ਕਿ ਇਸੇ ਨੂੰ ਆਧਾਰ ਬਣਾ ਕੇ, ਪਰ ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਲਈਆਂ ਜਾ ਸਕਦੀਆਂ ਨੇ ਉਹਨੂੰ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਤੋਲ ਕੇ ਅਸੀਂ ਆਪਣਾ ਜਿਹੜਾ ਵਿਜ਼ਨ ਹੈ ਅਗਲਾ, ਜਿਹੜਾ ਸਾਡੇ ਇਹ ਢਾਂਚੇ ਨੇ ਅਲੱਗ-ਅਲੱਗ, ਚਾਹੇ ਉਹ ਰਾਜਸੀ ਨੇ, ਚਾਹੇ ਸਮਾਜਿਕ ਨੇ, ਚਾਹੇ ਆਰਥਿਕ ਢਾਂਚੇ ਨੇ, ਉਹਨਾਂ ਦੇ ਉੱਤੇ ਕੰਮ ਕਰਨ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸੋ ਉਹ ਅਸੀਂ ਕਰੀਏ। ਪਰ ਜਦੋਂ ਅੱਜ ਦੇ ਸਮਾਜ 'ਚ ਅਸੀਂ ਵਿਚਰਦੇ ਹਾਂ ਤੇ ਖਾਲਿਸਤਾਨ ਨੂੰ ਲੈ ਕੇ ਬਹੁਤ ਸਾਰੇ ਭਰਮ ਭੁਲੇਖੇ ਜਿਹੜੇ ਨੇ ਸਰਕਾਰਾਂ ਵੱਲੋਂ ਪਾ ਦਿੱਤੇ ਗਏ ਨੇ। ਕੁਝ ਉਹ ਨੇ ਜਿਹੜੇ ਸਰਕਾਰਾਂ ਨੇ ਪਾ ਦਿੱਤੇ ਤੇ ਕਈ ਇਹੋ ਜਿਹੇ ਵੀ ਨੇ ਜਿਹੜੇ ਅਸੀਂ ਆਪਣੇ ਆਪ ਹੀ ਆਪਣੇ ਦਿਮਾਗਾਂ ਦੇ ਵਿੱਚ ਪਾਲੇ ਨੇ ਵੀ ਨਹੀਂ ਜੀ ਜੇ ਖਾਲਿਸਤਾਨ ਬਣੂਗਾ ਤੇ ਆਹ ਕਿੱਦਾਂ ਹੋਊਗਾ, ਉਹ ਕਿੱਦਾਂ ਹੋਊਗਾ, ਸਰਹੱਦ ਕਿੱਧਰ ਨੂੰ ਜਾਊਗੀ, ਟ੍ਰੇਡ ਕਿੱਦਾਂ ਕਰੋਗੇ, ਆਰਥਿਕਤਾ ਕਿੱਦਾਂ ਦੀ ਹੋਊਗੀ, ਸਮਾਜਿਕ ਢਾਂਚੇ ਕਿੱਦਾਂ ਦੇ ਹੋਣਗੇ, ਤੁਸੀਂ ਪਿੰਡਾਂ ਦੇ ਸ਼ਮਸ਼ਾਨ ਘਾਟ ਇੱਕ ਕਿੱਦਾਂ ਕਰੋਗੇ, ਗੁਰੂ ਘਰ ਕਿੱਦਾਂ ਇੱਕ ਕਰੋਗੇ। ਇਹੋ ਜਿਹੇ ਬੜੇ ਬੇਤੁਕੇ ਜਿਹੇ ਸਵਾਲ, ਪਰ ਅਹਿਮ ਸਵਾਲ। ਬੇਤੁਕੇ ਮੈਂ ਕਈ ਵਾਰੀ ਇਸ ਕਰਕੇ ਨਾਲ ਸ਼ਬਦ ਵਰਤਿਆ ਤੇ ਅਹਿਮ ਦੋਵੇਂ ਸ਼ਬਦ ਵਰਤੇ ਨੇ ਵੀ ਇਹ ਅਹਿਮੀਅਤ ਰੱਖਦੇ ਨੇ ਜੇ ਇਹਨਾਂ ਨੂੰ ਕੋਈ ਸੀਰੀਅਸ ਹੋ ਕੇ ਕਰੇ ਤੇ।
ਪਰ ਜੇ ਸਿਰਫ ਢੁੱਚਰ ਡਾਉਣ ਲਈ ਕਰਨੇ ਨੇ ਤਾਂ ਫਿਰ ਇਹ ਬੇਤੁਕੇ ਨੇ। ਪਰ ਜੇ ਇਹਨੂੰ ਸੀਰੀਅਸ ਹੋ ਕੇ ਸੋਚਿਆ ਜਾਵੇ ਤਾਂ ਫਿਰ ਇਹਨਾਂ ਦੇ ਉੱਤੇ ਕੰਮ ਕਰਨ ਦੀ ਸਾਨੂੰ ਜ਼ਰੂਰਤ ਹੈ। ਤੇ ਉਹਨਾਂ ਦੇ ਵਿੱਚੋਂ ਕਈਆਂ ਦੇ ਜਵਾਬ ਇਸ ਡਾਕੂਮੈਂਟ ਦੇ ਵਿੱਚ ਹੈਗੇ ਨੇ ਤੇ ਜਿਨ੍ਹਾਂ ਨੂੰ ਹੋਰ ਜ਼ਿਆਦਾ ਮੈਨੂੰ ਲੱਗਦਾ ਨਿਖਾਰਨ ਦੀ ਜ਼ਰੂਰਤ ਆ। ਖੈਰ ਜਿੰਨੇ ਕੁ ਇਹਦੇ ਵਿੱਚ ਹੈ ਨੇ ਉਹ ਮੈਂ ਕੋਟ ਕਰਕੇ ਜ਼ਰੂਰ ਤੁਹਾਡੇ ਨਾਲ ਗਾੜੀ ਗੱਲ ਹੈ ਉਹ ਸਾਂਝੀ ਕਰਨੀ ਚਾਹੁੰਦਾ ਆ। ਕਿ ਜਿਵੇਂ ਇੱਕ ਪਹਿਲਾ ਢੁੱਚਰ ਡਾਈ ਜਾਂਦੀ ਆ ਲੋਕਾਂ ਵੱਲੋਂ ਜਾਂ ਸਰਕਾਰਾਂ ਵੱਲੋਂ, ਉਹ ਇਹ ਵੀ ਜਿੱਦਣ ਖਾਲਿਸਤਾਨ ਜਦੋਂ ਬਣਾਉਣ ਦੀ ਗੱਲ ਕਰਦੇ ਨੇ ਤੇ ਇਹਨਾਂ ਦਾ ਮਤਲਬ ਆ ਵੀ ਖੂਨ ਖਰਾਬਾ ਹੋਵੇ, 47 ਵਾਂਗੂ ਵੱਡ ਵਢਾਈਆ ਹੋਊਗਾ, ਇਹੋ ਜਿਹੇ ਇੱਥੋਂ ਹਿੰਦੂ ਕੱਢ ਦਿੱਤੇ ਜਾਣਗੇ, ਬਾਕੀ ਇੰਡੀਆ ਦੇ ਵਿੱਚ ਵਸਦੇ ਸਿੱਖਾਂ ਦਾ ਕੀ ਹਾਲ ਹੋਊਗਾ, ਇੱਦਾਂ ਦੇ ਸਵਾਲ ਉਠਾਏ ਜਾਂਦੇ ਨੇ। ਪਰ ਉਸ ਸਮੇਂ ਦੀ ਲੀਡਰਸ਼ਿਪ ਦੀ ਦੂਰਅੰਦੇਸ਼ੀ ਵੇਖੀਏ ਅਸੀਂ ਵੀ ਇਸ ਡਾਕੂਮੈਂਟ ਦੇ ਵਿੱਚ ਸੰਕੇਤਕ ਰੂਪ 'ਚ ਉਹਦਾ ਜਵਾਬ ਦਿੱਤੇ ਹੋਏ ਨੇ। ਮੈਂ ਹੂਬਹੂ ਉਹਨਾਂ ਦੇ ਸ਼ਬਦ ਪੜ੍ਹ ਕੇ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਕਿ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ ਇੱਥੇ ਉਥਲ ਪੁਥਲ ਹੋਊਗੀ, ਇੱਥੇ ਪਤਾ ਨਹੀਂ ਕਿਵੇਂ ਮਤਲਬ ਭਗਦੜ ਮਚੇਗੀ, ਸੋ ਉਹਦੇ ਵਿੱਚ ਜਵਾਬ ਦਿੰਦੇ ਨੇ ਕਿ ਅਸੀਂ ਕੋਈ ਉਥਲ ਪੁਥਲ ਕਰਨ ਅਤੇ ਅਜਾਹੀਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਅਤੇ ਦੂਸਰਿਆਂ ਪਾਸੋਂ ਵੀ ਇਹੋ ਆਸ ਕਰਦੇ ਹਾਂ। ਮਤਲਬ ਇਹ ਜ਼ਿੰਮੇਵਾਰੀ ਇਕੱਲੀ ਸਾਡੀ ਨਹੀਂ ਗੀ ਵੀ ਉਥਲ ਪੁਥਲ ਨਾ ਹੋਵੇ ਤੇ ਲਹੂ ਨਾ ਡੋਲੇ, ਇਹਦੀ ਜ਼ਿੰਮੇਵਾਰੀ ਦੂਸਰੀਆਂ ਧਿਰਾਂ ਤੇ ਵੀ ਹੈ। ਦੂਸਰੀਆਂ ਧਿਰਾਂ ਦਾ ਮਤਲਬ ਇਹ ਨਹੀਂ ਕਿ ਪੰਥਕ ਪਿੜ ਵਿੱਚ ਵਿਚਰਦੀਆਂ, ਦੂਸਰੀ ਧਿਰ ਦਾ ਮਤਲਬ ਆ ਹਿੰਦੁਸਤਾਨ ਦੇ ਉੱਤੇ ਵੀ ਹੈ, ਉਹਨਾਂ ਦੇ ਉੱਤੇ ਵੀ ਇਹ ਬਰਾਬਰ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਸ ਮਸਲੇ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਹੱਲ ਕਰੇ। ਔਰ ਇਹਦੇ ਨਾਲ ਹੀ ਅੱਗੇ ਲਿਖਦੇ ਨੇ ਕਿ ਭਾਰਤ ਦੀ ਹਿੰਦੂ ਬਹੁਗਿਣਤੀ ਅਤੇ ਸਰਕਾਰ ਦੇ ਸਾਹਮਣੇ ਸਾਰੇ ਮਸਲੇ ਗੱਲਬਾਤ ਰਾਹੀਂ ਨਜਿੱਠਣ ਲਈ ਆਪਣਾ ਸੰਕਲਪ ਜ਼ਾਹਰ ਕਰਦੇ ਆ। ਮਤਲਬ ਉਹ ਆਪਣਾ ਪੱਖ ਰੱਖ ਰਹੇ ਨੇ ਵੀ ਅਸੀਂ ਤੁਹਾਡੇ ਸਾਹਮਣੇ ਇਹ ਆਪਣਾ ਪੱਖ ਜ਼ਾਹਰ ਕਰਦੇ ਆ ਵੀ ਅਸੀਂ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਨਜਿੱਠਣ ਦੇ ਲਈ ਤਿਆਰ ਆ। ਹੁਣ ਇੱਕ ਧਿਰ ਤਿਆਰ ਬੈਠੀ ਆ ਤੇ ਦੂਸਰੇ ਪਾਸਿਓਂ ਕਮੀ ਫਿਰ ਕਿੱਧਰੋਂ ਆ? ਸਰਕਾਰ ਵਾਲੇ ਪਾਸਿਓਂ ਆ, ਜਿਸ ਦੇ ਨਾਲ ਅਸੀਂ ਲੜ ਰਹੇ ਹਾਂ ਉਧਰਲੇ ਪਾਸਿਓਂ ਆ। ਸੋ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਵੀ ਇਸ ਮਸਲੇ ਨੂੰ ਬਹਿ ਕੇ ਨਜਿੱਠਿਆ ਜਾਵੇ ਤੇ ਇਹੀ ਗੱਲ ਕਸ਼ਮੀਰ ਤੇ ਵੀ ਢੁੱਕਦੀ ਹੈ। ਕਸ਼ਮੀਰ ਦਾ ਮਸਲਾ ਵੀ ਪੋਲੀਟੀਕਲੀ ਬਹਿ ਕੇ ਹੱਲ ਹੋਣਾ ਆ, ਪਰ ਇੰਡੀਆ ਦਾ ਇਹ ਰਵੱਈਆ ਹੈ ਕਿ ਉਹ ਹਰ ਇਸ ਤਰ੍ਹਾਂ ਦੀ ਮੂਵਮੈਂਟ ਨੂੰ ਹਥਿਆਰ ਦੇ ਨਾਲ ਦੱਬਣਾ ਚਾਹੁੰਦਾ ਹੈ, ਲੋਕਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਦੱਬਣਾ ਚਾਹੁੰਦਾ ਹੈ, ਜਿਹੜਾ ਆਵਾਜ਼ ਚੁੱਕਦਾ ਹੈ ਉਹਦੀ ਆਵਾਜ਼ ਨੂੰ ਬੰਦ ਕਰਕੇ ਦੱਬਣਾ ਚਾਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਪਰ ਇਸ ਤਰੀਕੇ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਪਰ ਸਾਡੀ ਲੀਡਰਸ਼ਿਪ ਦੀ ਉਸ ਸਮੇਂ ਦੀ ਇਹ ਮੈਚਿਓਰਿਟੀ ਹੀ ਕਿ ਉਹਨਾਂ ਨੇ ਉਦਣ ਵੀ ਇਹ ਗੱਲ ਕਹੀ ਵੀ ਅਸੀਂ ਇਸ ਚੀਜ਼ ਲਈ ਤਿਆਰ ਹਾਂ। ਔਰ ਇਹ ਗੱਲ ਉਦਣ ਕਹਿ ਰਹੇ ਨੇ, ਸਾਡੀ ਖੁੱਲ੍ਹਦਿਲੀ ਵੇਖੋ ਜਿੱਦਣ ਅਸੀਂ ਹਿੰਦੁਸਤਾਨ ਦਾ ਹਮਲਾ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ ਵੇਖ ਚੁੱਕੇ ਹਾਂ। ਉਦਣ ਵੀ ਸਿੱਖ ਇੰਨੀ ਨਰਮਾਈ ਤੇ ਇੰਨੀ ਸ਼ਾਂਤੀ ਵਿਖਾਲ ਰਿਹਾ ਆ ਕਿ ਉਹ ਕਹਿ ਰਿਹਾ ਵੀ ਆਓ ਗੱਲਬਾਤ ਦੇ ਨਾਲ ਬਹਿ ਕੇ ਮਸਲਾ ਹੱਲ ਕਰੀਏ। ਪਰ ਦੂਸਰੇ ਪਾਸੇ ਜਿਹੜੀ ਬਹੁ ਗਿਣਤੀ ਔਰ ਜਿਹੜਾ ਇਹ ਹਿੰਦੂਤਵੀ ਮੁਲਕ ਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਤੇ ਪਰਮੋ ਹਿੰਸਾ ਦੇ ਉੱਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਬੜੇ ਸੌਫਟ ਹਾਰਟਡ ਹਾਂ, ਸਾਡੇ ਦਿਲ ਬੜੇ ਨਰਮ ਨੇ ਜੀ, ਅਸੀਂ ਤੇ ਜੀਵ ਹੱਤਿਆ ਤੱਕ ਨਹੀਂ ਕਰਦੇ, ਉਹ ਬੰਦਾ ਹੈ ਜਾਂ ਉਹ ਸਰਕਾਰਾਂ ਕਿੱਧਰ ਨੂੰ ਜਾ ਰਹੀਆਂ ਨੇ। ਸੋ ਇਹ ਸਵਾਲੀਆ ਚਿੰਨ੍ਹਾਂ ਦੇ ਉਹਨਾਂ ਦੇ ਉੱਤੇ। ਸੋ ਇਸੇ ਗੱਲ ਦੀ ਉਹ ਅੱਗੇ ਜਿਹੜੀ ਦੂਸਰੀ ਮੁਲਕਾਂ ਦੇ ਵਿੱਚ ਜਿਹੜੀ ਗੱਲ ਆ ਉਹਨਾਂ ਦੀ ਮੈਚਿਓਰਿਟੀ ਆ ਉਹ ਕਿੱਥੋਂ ਦਿਖਦੀ ਆ ਵੀ ਉਹ ਇਸ ਮੁਲਕ ਨੂੰ ਦੁਨੀਆ ਦੇ ਵਿੱਚੋਂ ਕੋਈ ਆਈਸੋਲੇਟ ਨਹੀਂ ਕਰਨਾ ਚਾਹੁੰਦੇ। ਆਈਸੋਲੇਟ ਦਾ ਮਤਲਬ ਹੁੰਦਾ ਵੀ ਦੁਨੀਆ ਨਾਲੋਂ ਵੱਖਰਾ ਜਾਂ ਨਹੀਂ ਕਰਨਾ ਚਾਹੁੰਦੇ ਵੀ ਦੁਨੀਆ ਦੇ ਵਿੱਚ ਮਿਲੇ ਹੀ ਨਾ ਕਿਸੇ ਦੇ ਨਾਲ ਜਾਂ ਦੁਨੀਆ ਦੇ ਵਿੱਚ ਵਿਚਰੇ ਹੀ ਨਾ ਕਿਸੇ ਦੇ ਨਾਲ। ਉਹ ਇਸ ਸਮਾਜ ਦੇ ਵਿੱਚ, ਇਸ ਪੂਰੀ ਦੁਨੀਆ ਦੇ ਵਿੱਚ ਇੱਕ ਰਾਜ ਸਥਾਪਿਤ ਕਰਨਾ ਚਾਹੁੰਦੇ ਨੇ ਔਰ ਉਹਦੇ ਲਈ ਉਹ ਅਪੀਲ ਕਰਦੇ ਨੇ। ਕਿਹਨਾਂ ਨੂੰ ਅਪੀਲ ਕਰਦੇ ਨੇ? ਉਹ ਕਹਿੰਦੇ ਯੂਐਨਓ, ਜਿਹਨੂੰ ਅੱਜ ਕੱਲ੍ਹ ਯੂਐਨ ਇਕੱਲਾ ਕਹਿ ਦਿੱਤਾ ਜਾਂਦਾ, ਯੂਐਨਓ ਅਤੇ ਉਸ ਦੇ ਸਾਰੇ ਮੈਂਬਰ ਦੇਸ਼ਾਂ ਤੋਂ ਵੀ ਰਾਜਸੀ ਮਾਨਤਾ ਦੀ ਮੰਗ ਕਰਦੇ ਆ। ਮਤਲਬ ਕਿ ਇੱਕ ਦੂਸਰੇ ਨੂੰ ਅਪਣਾਉਣ ਦੀ ਮੰਗ ਕਰਦੇ ਨੇ ਵੀ ਜਿਹੜੇ ਉਹ ਵਰਲਡ ਪਾਵਰਸ ਨੇ ਉਹਨਾਂ ਨੂੰ ਇਹ ਕਹਿ ਰਹੇ ਨੇ ਵੀ ਜਿਹੜਾ ਸਾਡਾ ਰਾਜਸੀ ਢਾਂਚਾ ਹੈ, ਜਿਹੜਾ ਖਾਲਿਸਤਾਨ ਆ, ਉਹਨੂੰ ਰਿਕੋਗਨਾਈਜ਼ ਕੀਤਾ ਜਾਵੇ। ਸੋ ਉਹਨੂੰ ਰਿਕੋਗਨਾਈਜ਼ ਕਰਨ ਦਾ ਮਤਲਬ ਕਿ ਅਸੀਂ ਦੁਨੀਆ ਦੇ ਨਾਲ ਮਿਲ ਕੇ ਚੱਲਣਾ ਚਾਹੁੰਦੇ ਹਾਂ। ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਸਾਡੇ ਇਸ ਬਾਰਡਰ ਦੇ ਆਲੇ ਦੁਆਲੇ ਇੱਕ ਐਸੀ ਤਾਰ ਲੱਗ ਜੇ ਜਿੱਦੇ ਵਿੱਚ ਸਿਰਫ ਸਿੱਖ ਜਿਹੜੇ ਆ ਉਹ ਇੱਕ ਸੁਪਨੇ ਵਾਂਗੂ ਰਹਿਣ ਤੇ ਬਾਕੀ ਦੁਨੀਆ ਲਈ ਇਹ ਹੋ ਜਾਏ ਕਿ ਪਤਾ ਨਹੀਂ ਸਿੱਖ ਹੁੰਦੇ ਵੀ ਕਿੱਦਾਂ ਦੇ ਨੇ। ਜਾਂ ਅਸੀਂ ਕੋਈ ਇਦਾਂ ਦਾ ਰਾਜ ਨਹੀਂ ਚਾਹੁੰਦੇ ਵੀ ਸਾਡੇ ਬਾਰਡਰਾਂ ਦੇ ਉੱਤੇ ਸਿਰਫ ਤੋਪਾਂ ਹੀ ਬੀੜੀਆਂ ਹੋਣ ਤੇ ਬੰਦੇ 47 ਲੈ ਕੇ ਖਲੋਤੇ ਹੋਣ ਵੀ ਜਿੰਨੇ ਇੱਧਰ ਨੂੰ ਅੱਖ ਕੀਤੀ ਤੇ ਅਸੀਂ ਝਾੜ ਕੇ ਰੱਖ ਦਿਆਂਗੇ ਵੀ ਇਸ ਧਰਤੀ ਤੇ ਅਸੀਂ ਕਿਸੇ ਦਾ ਪੈਰ ਨਹੀਂ ਪੈਣ ਦੇਣਾ। ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਇਸ ਦੁਨੀਆ ਦੇ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ। ਜਿਵੇਂ ਦੂਸਰੇ ਮੁਲਕ ਬਣੇ ਨੇ ਉਵੇਂ ਸਾਡਾ ਇੱਕ ਮੁਲਕ ਬਣੇਗਾ, ਪਰ ਉਹਦਾ ਢਾਂਚਾ, ਉਹਦਾ ਸਿਸਟਮ ਅਸੀਂ ਆਪਣੀ ਵਿਚਾਰਧਾਰਾ ਦੇ ਅਨੁਸਾਰ ਜਿਹੜਾ ਆ ਉਸਾਰਨਾ ਆ। ਸੋ ਉੱਥੇ ਹੀ ਉਹ ਇਸ ਗੱਲ ਦੀ ਅਪੀਲ ਕਰਦੇ ਨੇ, ਯੂਐਨਓ ਪਾਸ ਅਸੀਂ ਖਾਲਿਸਤਾਨ ਸੰਬੰਧੀ ਸਿਆਸੀ ਸ਼ਬਦ ਲਿਖਣ ਵਾਲੇ ਨੇ ਵੀ ਯੂਐਨਓ ਪਾਸ ਅਸੀਂ ਸਿਆਸੀ, ਫੌਜੀ ਅਤੇ ਮਨੁੱਖੀ ਅਧਿਕਾਰਾਂ ਦੇ ਪੈਦਾ ਹੋਏ
ਅਤੇ ਪੈਦਾ ਹੋਣ ਵਾਲੇ ਮਸਲਿਆਂ ਵਿੱਚ ਵੀ ਸਹਾਇਤਾ ਦੀ ਮੰਗ ਕਰਦੇ ਹਾਂ। ਹੁਣ ਇੱਥੇ ਅਹਿਮ ਇੱਕ ਸਵਾਲ ਹੈ ਜਿਹੜਾ ਸਾਡਾ ਕਈ ਵਾਰੀ ਮਤਲਬ ਸਾਡੇ ਸਾਹਮਣੇ ਫੇਰ ਸੁੱਟਿਆ ਜਾਂਦਾ ਸਮਾਜ ਦੇ ਵਿੱਚ ਵੀ ਜੇ ਤੁਸੀਂ ਖਾਲਿਸਤਾਨ ਲੈ ਲਿਆ, ਜੇ ਤੁਸੀਂ ਆਜ਼ਾਦ ਕਰ ਲਿਆ ਤੇ ਫੌਜ ਕਿੱਥੋਂ ਲਿਆਓਗੇ, ਸਰਹੱਦਾਂ ਦੀ ਰਾਖੀ ਕਿਵੇਂ ਕਰੋਗੇ, ਤੁਹਾਡੇ ਕੋਲ ਮਿਲਟਰੀ ਕਿੱਥੇ ਆ, ਇਹੋ ਜਿਹੀਆਂ ਸਾਰੀਆਂ ਚੀਜ਼ਾਂ ਸੁੱਟੀਆਂ ਜਾਂਦੀਆਂ ਨੇ। ਪਰ ਉੱਥੇ ਉਹ ਇਸ ਰਿਐਲਿਟੀ ਨੂੰ ਮਹਿਸੂਸ ਕਰਦੇ ਹੋਏ ਕਿ ਹਾਲ ਦੀ ਘੜੀ ਸਾਡੇ ਕੋਲ ਓਨੀ ਵੱਡੀ ਮਿਲਟਰੀ ਨਹੀਂ ਮੌਜੂਦ ਵੀ ਅਸੀਂ ਆਪਣੀਆਂ ਸਰਹੱਦਾਂ ਨੂੰ ਮਹਿਫੂਜ਼ ਕਰੀਏ, ਪਰ ਅਸੀਂ ਦੁਨੀਆ ਨੂੰ ਅਪੀਲ ਕੀਤੀ ਵੀ ਸਾਡੀ ਇਹਨਾਂ ਚੀਜ਼ਾਂ 'ਚ ਮਦਦ ਕੀਤੀ ਜਾਵੇ। ਪਰ ਇਹ ਇਸ ਡਾਕੂਮੈਂਟ ਤੇ ਆਧਾਰਿਤ ਆ। ਪਰ ਜੇ ਇਹਨੂੰ ਤੁਸੀਂ ਅੱਜ ਦੇ ਹਿਸਾਬ ਨਾਲ ਇਲੈਬੋਰੇਟ ਕਰੋ ਜਾਂ ਇਹਨੂੰ ਥੋੜਾ ਹੋਰ ਜ਼ਿਆਦਾ ਬੈਟਰ ਅਸੀਂ ਕਰਨਾ ਹੋਵੇ ਤਾਂ ਇਹਦਾ ਜਵਾਬ ਇਹ ਬਣਦਾ ਆ ਵੀ ਜਿਹੜੀ ਦੁਨੀਆ ਸਾਨੂੰ ਕਹਿੰਦੀ ਹੈ ਵੀ ਤੁਸੀਂ ਮਿਲਟਰੀ ਕਿੱਥੋਂ ਲਿਆਓਗੇ, ਤੁਸੀਂ ਸਰਹੱਦਾਂ ਸੁਰੱਖਿਅਤ ਕਿਵੇਂ ਕਰੋਗੇ, ਜਾਂ ਤੁਸੀਂ ਹਥਿਆਰ ਕਿੱਥੋਂ ਲਿਆਓਗੇ ਇਹਨਾਂ ਚੀਜ਼ਾਂ ਨੂੰ ਸੁਰੱਖਿਅਤ ਕਰਨ ਦੇ ਲਈ, ਇਹਦਾ ਜਵਾਬ ਬੜਾ ਸਾਫ਼ ਜਿਹਾ ਹੈ। ਅਸੀਂ ਦੁਨੀਆ ਦੇ ਨਾਲੋਂ ਟ੍ਰੇਡ ਖਤਮ ਨਹੀਂ ਕਰ ਦੇਣਾ। ਇੰਡੀਆ ਜਿਹੜਾ ਅੱਜ ਵੀ ਸਾਨੂੰ ਵੇਖੋ ਵੀ 70 ਸਾਲ ਹੋ ਗਏ ਇਸ ਮੁਲਕ ਨੂੰ ਬਣੇ ਨੂੰ, 75, ਇਹ ਕੱਲ ਵੀ ਫਰਾਂਸ ਦੇ ਕੋਲੋਂ ਹਥਿਆਰ ਖਰੀਦ ਰਿਹਾ ਹੈ। ਇਹ ਮੁਲਕ ਜਿਹਨੂੰ 75 ਸਾਲ ਹੋ ਗਏ ਬਣੇ ਨੂੰ, ਉਹ ਅਜੇ ਵੀ ਜਿਹੜੇ ਹਥਿਆਰ ਆ ਜਾਂ ਜਹਾਜ਼ ਆ ਉਹ ਕੱਲ ਅਜੇ ਫਰਾਂਸ ਦੇ ਕੋਲੋਂ ਖਰੀਦ ਕੇ ਹਟਿਆ। ਸੋ ਅਸੀਂ ਵੀ ਦੁਨੀਆ ਦੇ ਕੋਲੋਂ ਖਰੀਦ ਸਕਾਂਗੇ। ਤੇ ਜਿਹੜੀ ਸਾਡੀ ਫੌਜੀ ਨਫਰੀ ਆ ਵੀ ਫੌਜ ਕਿੱਥੋਂ ਲਿਆਓਗੇ, ਇਹਦਾ ਜਵਾਬ ਬੜਾ ਸੌਖਾ ਜਿਹਾ ਆ। ਇਹਨੂੰ ਹੋਰ ਜ਼ਿਆਦਾ ਵੀ ਮੈਂ ਵਾਰ-ਵਾਰ ਕਹਿ ਰਿਹਾ ਵੀ ਇਹਦੇ 'ਚ ਕਲੈਰਿਟੀ ਲਿਆਂਦੀ ਜਾ ਸਕਦੀ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਆંકੜਿਆਂ ਦੇ ਮੁਤਾਬਕ ਜਾਈਏ, ਇਹ ਥੋੜਾ ਬਹੁਤੀ ਪਰਸੈਂਟੇਜ ਉੱਪਰ ਥੱਲੇ ਹੋ ਸਕਦੀ, ਪਰ ਰਾਉਂਡ ਫਿਗਰ ਮੈਂ ਤੁਹਾਨੂੰ ਦੱਸਣ ਲੱਗਾ ਕਿ ਇੰਡੀਆ ਦੀ ਜਿਹਦੀ ਤਕਰੀਬਨ 150 ਕਰੋੜ ਦੀ ਆਬਾਦੀ ਆ, ਇਹਨਾਂ ਦੇ ਕੋਲ ਤਕਰੀਬਨ 21-22 ਲੱਖ ਫੌਜ ਆ। ਔਰ ਉਸ 21-22 ਲੱਖ ਫੌਜ ਦੇ ਵਿੱਚ ਤਕਰੀਬਨ 1 ਲੱਖ ਬੰਦਾ ਪੰਜਾਬ ਦਾ ਆ। ਤੇ ਜਿੱਦਣ ਖਾਲਿਸਤਾਨ ਬਣੇਗਾ, ਉਹ ਮੈਂ ਇਸ ਪੰਜਾਬ ਦੀ ਗੱਲ ਕਰ ਰਿਹਾ ਹਾਂ, ਹਾਲਾਂਕਿ ਸਾਡਾ ਜਿਹੜਾ ਸੰਕਲਪ ਹੈ ਉਹ ਪੰਜਾਬੀ ਬੋਲਦੇ ਇਲਾਕਿਆਂ ਤੱਕ ਵੀ ਜਾਂਦਾ ਆ। ਜਿਹੜਾ ਸਾਡਾ ਦਾਅਵਾ ਆ ਉਹ ਸਿਰਫ ਇਸ ਪੰਜਾਬ ਤੱਕ ਸੀਮਤ ਨਹੀਂ ਰਹਿੰਦਾ, ਉਹ ਜਿੱਥੇ ਜਿੱਥੇ ਪੰਜਾਬੀ ਬੋਲਦੇ ਇਲਾਕੇ ਨੇ, ਚਾਹੇ ਹਰਿਆਣੇ ਦੇ ਨੇ, ਹਿਮਾਚਲ ਦੇ ਨੇ, ਰਾਜਸਥਾਨ ਦੇ ਨੇ, ਉੱਥੇ ਤੱਕ ਸਾਡਾ ਦਾਅਵਾ ਜਾਂਦਾ ਹੈ। ਪਰ ਸਿਰਫ ਜੇ ਇਸ ਪੰਜਾਬ ਦੀ ਵੀ ਗੱਲ ਕੀਤੀ ਜਾਵੇ ਤੇ ਮੌਜੂਦਾ ਸਮੇਂ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਤਕਰੀਬਨ 1 ਲੱਖ ਬੰਦਾ ਪੰਜਾਬ ਦਾ ਆ। ਤੇ ਜਿੱਦਣ ਖਾਲਿਸਤਾਨ ਬਣੇਗਾ ਉਹ ਇੰਡੀਆ ਦੀਆਂ ਸਰਹੱਦਾਂ ਤੇ ਥੋੜੀ ਬੈਠਾ ਰਹੇਗਾ, ਉਹ ਇੱਕ ਟ੍ਰੇਨਡ ਮਿਲਟਰੀ ਆਫੀਸਰਸ, JCOs, ਸਿਪਾਹੀ, ਹਰ ਤਰ੍ਹਾਂ ਦਾ ਬੰਦਾ ਪੰਜਾਬ ਦੀ ਰਾਖੀ ਕਰਨ ਦੇ ਲਈ ਵਚਨਬੱਧ ਹੋਏਗਾ। ਔਰ ਇਹ ਮੁਸੀਬਤਾਂ ਸਕਿੰਟਾਂ 'ਚ ਹੱਲ ਹੁੰਦੀਆਂ ਨੇ ਵੀ ਤੁਸੀਂ ਫੌਜ ਕਿੱਥੋਂ ਲਿਆਓਗੇ, ਪੁਲਿਸ ਕਿੱਥੋਂ ਲਿਆਓਗੇ। 80,000 ਦੇ ਤਕਰੀਬਨ ਪੰਜਾਬ ਦੇ ਵਿੱਚ ਪੁਲਿਸ ਆ, ਇਹਨੇ ਚੁੱਕ ਕੇ ਤੇ ਪਾਕਿਸਤਾਨ ਥੋੜੀ ਚੱਲ ਜਾਣਾ ਜਾਂ ਇੰਡੀਆ ਦੇ ਕੋਲ ਥੋੜੀ ਚੱਲ ਜਾਣਾ। ਇਹਨਾਂ ਨੇ ਬਾਅਦ ਵਿੱਚ ਖਾਲਿਸਤਾਨ ਦੀ ਸਰਕਾਰ ਦੇ ਹੁਕਮ ਵਜਾਉਣੇ ਨੇ। ਜਿਵੇਂ ਅੱਜ ਇਹ ਹਿੰਦੁਸਤਾਨ ਦੀ ਸੇਵਾ ਕਰਦੇ ਨੇ ਕਿਉਂਕਿ ਉਧਰੋਂ ਤਨਖਾਹਾਂ ਮਿਲਦੀਆਂ ਨੇ, ਉਧਰੋਂ ਪੈਨਸ਼ਨ ਮਿਲਦੀ ਆ, ਉਹ ਇਹੀ ਸਾਰੀ ਚੀਜ਼ਾਂ ਇਸ ਪੁਲਿਸ ਨੂੰ, ਇਸ ਆਰਮੀ ਨੂੰ ਖਾਲਿਸਤਾਨ ਦੀ ਸਰਕਾਰ ਮੁਹੱਈਆ ਕਰਵਾਏਗੀ ਤੇ ਇਹਨਾਂ ਦੀ ਲਾਇਲਟੀ ਆਪਣੇ ਆਪ ਸਾਡੇ ਪੰਜਾਬ ਦੇ ਪ੍ਰਤੀ ਬਦਲ ਜਾਏਗੀ। ਸੋ ਇਹ ਸਾਰੀਆਂ ਚੀਜ਼ਾਂ ਹੱਲ ਹੁੰਦੀਆਂ ਨੇ ਇਹਦੇ ਵਿੱਚ। ਸੋ ਅੱਗੇ ਜਾ ਕੇ ਜਿਹੜੀ ਉਹ ਗੱਲ ਕਰਦੇ ਨੇ, ਜਿਹਦਾ ਮੈਂ ਕੁਝ ਹੱਦ ਤੱਕ ਜਵਾਬ ਦੇਤਾ, ਦੂਸਰਾ ਵਿੱਚ ਉਹ ਗੱਲ ਕਰਦੇ ਨੇ ਵੀ ਜਦੋਂ ਦੁਨੀਆ ਦੇ ਵਿੱਚ ਇਹ ਕਿਹਾ ਜਾਂਦਾ ਵੀ ਜੇ ਇਹਨਾਂ ਨੇ ਖਾਲਿਸਤਾਨ ਬਣਾ ਲਿਆ ਸ਼ਾਇਦ ਇਹਨਾਂ ਦੇ ਕੋਲੋਂ ਦਫ਼ਤਰ ਨਹੀਂ ਚੱਲਣੇ, ਜਾਂ ਪਤਾ ਨਹੀਂ ਸ਼ਾਇਦ ਜਿਹੜੇ ਦਫ਼ਤਰਾਂ ਦੇ ਵਿੱਚ, ਬੈਂਕਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੀਆਂ ਨੌਕਰੀਆਂ ਚੱਲ ਜਾਣੀਆਂ, ਅਸੀਂ ਸਾਰੇ ਨਵੇਂ ਸਿਰਿਓਂ ਭਰਤੀ ਕਰਨੀ ਆ। ਇਦਾਂ ਦੀ ਕੋਈ ਗੱਲ ਨਹੀਂ ਹੋਣੀ। ਇਹ ਬੈਂਕਾਂ ਇੱਥੇ ਰਹਿਣੀਆਂ ਨੇ, ਬੈਂਕਾਂ ਇੰਟਰਨੈਸ਼ਨਲਾਈਜ਼ ਹੁੰਦੀਆਂ ਨੇ। ਸਾਡੀ ਪੰਜਾਬ ਨੈਸ਼ਨਲ ਬੈਂਕ ਆ, ਉਹ ਸਾਡੀ ਪੰਜਾਬ ਦੀ ਜੰਪਲ ਆ, ਸਭ ਤੋਂ ਵੱਡੀ ਬੈਂਕ ਸਾਡੀ ਬਣ ਸਕਦੀ। ਨਵੀਆਂ ਬੈਂਕਾਂ ਵੀ ਇਨਵੋਲਵ ਕੀਤੀਆਂ ਜਾ ਸਕਦੀਆਂ ਨੇ, ਇੰਟਰੋਡਿਊਸ ਕੀਤੀਆਂ ਜਾ ਸਕਦੀਆਂ ਨੇ। ਪਰ ਇਹਦੇ ਬਾਰੇ ਦੇ ਵਿੱਚ ਜਿਹੜੀ ਉਹ ਗੱਲ ਲਿਖਦੇ ਨੇ, ਉਹ ਕਹਿੰਦੇ ਖਾਲਿਸਤਾਨ ਮੌਜੂਦਾ ਤਰਜੇ ਹਕੂਮਤ ਜਾਂ ਪ੍ਰਬੰਧਕੀ ਬੰਨਣ ਵਿੱਚ ਫਿਲਹਾਲ ਕੋਈ ਤਬਦੀਲੀ ਨਹੀਂ ਕਰਨਾ ਚਾਹੁੰਦਾ। ਮਤਲਬ ਜਿਹੜਾ ਪ੍ਰਬੰਧਕੀ ਢਾਂਚਾ ਸਾਡਾ ਚੱਲਦਾ ਪਿਆ ਹੈ, ਸਰਕਾਰੀ ਦਫ਼ਤਰ ਚੱਲਦੇ ਪਏ ਨੇ, ਪਟਵਾਰਖਾਨੇ ਚੱਲਦੇ ਪਏ ਨੇ, ਹਸਪੀਟਲ ਚੱਲਦੇ ਪਏ ਨੇ, ਜਾਂ ਇਹੋ ਜਿਹੀਆਂ ਹੋਰ ਨਿੱਕੀਆਂ ਜਾਂ ਵੱਡੀਆਂ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਸੇਵਾ ਦੇ ਲਈ ਨੇ, ਉਹ ਚੱਲਦੀਆਂ ਪਈਆਂ ਨੇ। ਉਹਨਾਂ ਦੇ ਵਿੱਚ ਇੱਕੋ ਦਮ ਕੋਈ ਵੱਡੀ ਫੇਰਬਦਲ ਨਹੀਂ ਆਉਣੀ। ਉਹ ਕੰਮ ਉਵੇਂ ਹੀ ਚੱਲਦੇ ਰਹਿਣਗੇ, ਲੋਕਾਂ ਦੀਆਂ ਸੇਵਾਵਾਂ, ਲੋਕਾਂ ਦੇ ਕੰਮ ਹੁੰਦੇ ਰਹਿਣਗੇ। ਪਰ ਜੇ ਤਬਦੀਲੀ ਆਏਗੀ ਤੇ ਉਹ ਕੀ ਆਏਗੀ? ਉਹ ਆਂਦੇ ਇਹ ਆਏਗੀ ਕਿ ਅਸੀਂ ਕੋਈ ਵੱਡੀ ਤਬਦੀਲੀ ਨਹੀਂ ਕਰਨੀ ਚਾਹੁੰਦੇ ਤਾਂ ਜੋ ਹਰ ਰੋਜ਼ ਦੇ ਕੰਮਾਂ ਕਾਰਾਂ ਵਿੱਚ ਵਿਘਨ ਨਾ ਪਵੇ। ਸਿਰਫ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਦੀਆਂ ਮੋਹਰਾਂ ਖਾਲਿਸਤਾਨ ਵਿੱਚ ਬਦਲ ਜਾਣਗੀਆਂ। ਮਤਲਬ ਜਿਹੜੇ ਕੰਮ ਇਹ ਲੋਕ ਅੱਜ ਭਾਰਤ ਸਰਕਾਰ ਦੇ ਨਾਮ ਹੇਠ ਕਰਦੇ ਨੇ, ਉਹ ਖਾਲਿਸਤਾਨ ਦੇ ਨਾਮ ਹੇਠ ਕਰਨਗੇ। ਜਿਹੜੀਆਂ ਰਜਿਸਟਰੀਆਂ ਅੱਜ ਸਾਡੀਆਂ ਮਤਲਬ ਉੱਤੇ ਭਾਰਤ ਨਾਮ ਲਿਖ ਕੇ ਆਉਂਦਾ ਹੈ ਜਾਂ ਪੰਜਾਬ ਸਰਕਾਰ ਨਾਮ ਲਿਖ ਕੇ ਆਉਂਦਾ, ਉਹ ਪੰਜਾਬ ਸਰਕਾਰ ਨਾਮ ਲਿਖ ਕੇ ਆਏਗਾ, ਜਾਂ ਜੇ ਮੁਲਕ ਦਾ ਨਾਮ ਖਾਲਿਸਤਾਨ ਹੈ ਤੇ ਉਹ ਖਾਲਿਸਤਾਨ ਦੀ ਸਰਕਾਰ ਦਾ ਨਾਮ ਲਿਖ ਕੇ ਆਏਗਾ। ਸੋ ਉਹ ਰੋਜ਼ਮਰਾ ਦੇ ਕੰਮ ਸਾਡੇ ਉਵੇਂ ਚੱਲਦੇ ਰਹਿਣਗੇ। ਪਰ ਸਿਸਟਮ ਇਹ ਬਦਲੇਗਾ ਵੀ ਜਿਹੜਾ ਕਰਪਟ ਸਿਸਟਮ ਇਸ ਇੰਡੀਆ ਨੇ ਪੈਦਾ ਕੀਤਾ ਆ, ਉਹਨੂੰ ਖਤਮ ਕੀਤਾ ਜਾਏਗਾ। ਉਹਨਾਂ ਬੰਦਿਆਂ ਦੀ ਲਾਇਲਟੀ
ਖਾਲਿਸਤਾਨ ਦੇ ਪ੍ਰਤੀ ਜਿਹੜੀ ਆ ਉਹ ਬਣੇਗੀ ਔਰ ਉਹ ਖਾਲਿਸਤਾਨ ਦੇ ਲਈ ਕੰਮ ਕਰਨਗੇ। ਸੋ ਅਗਲੀ ਗੱਲ ਜਿਹੜੀ ਉਹ ਲਿਖਦੇ ਨੇ ਕਿ ਸਿੱਖ ਸੰਗਤਾਂ ਨੂੰ ਖਾਸ ਕਰਕੇ ਆਦੇਸ਼ ਦਿੱਤਾ ਜਾਂਦਾ ਹੈ ਕਿ ਉਹ ਸਬਰ ਅਤੇ ਸਹਿਣਸ਼ੀਲਤਾ ਤੋਂ ਕੰਮ ਲੈਣ। ਮਤਲਬ ਉਹ ਆਪਣੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਵੀ ਤੁਸੀਂ ਸੰਜਮ ਦੇ ਨਾਲ, ਸਬਰ ਦੇ ਨਾਲ ਕੰਮ ਲੈਣਾ ਆ। ਕਿਹੜਾ? ਸਰਕਾਰੀ ਕਰਮਚਾਰੀਆਂ ਅਤੇ ਸਿੱਖ ਫੌਜੀਆਂ ਤੇ ਹਰ ਤਰ੍ਹਾਂ ਦੇ ਸਰਕਾਰੀ, ਨੀਮ ਸਰਕਾਰੀ ਮੁਲਾਜ਼ਮਾਂ ਨੂੰ ਪੰਥ ਦੇ ਸਪਸ਼ਟ ਹੁਕਮਾਂ ਦੀ ਇੰਤਜ਼ਾਰ ਕਰਨੀ ਚਾਹੀਦੀ ਹੈ ਅਤੇ ਕਿਸੇ ਕਿਸਮ ਦੀ ਭੜਕਾਹਟ ਵਿੱਚ ਆਏ ਬਗੈਰ ਆਪਣੀ ਡਿਊਟੀ ਇਮਾਨਦਾਰੀ ਅਤੇ ਨਿਯਮ ਅਨੁਸਾਰ ਨਿਭਾਉਂਦੇ ਰਹਿਣ। ਮਤਲਬ ਉਹ ਫੌਜ ਨੂੰ ਵੀ ਅਪੀਲ ਕਰ ਰਹੇ ਨੇ, ਪੁਲਿਸ ਨੂੰ ਵੀ ਅਪੀਲ ਕਰ ਰਹੇ ਨੇ, ਤੇ ਜਿਹੜੇ ਸਰਕਾਰੀ ਤਾਂ ਪ੍ਰਾਈਵੇਟ ਦਫ਼ਤਰਾਂ ਦੇ ਵਿੱਚ ਬੈਠੇ ਕਰਮਚਾਰੀ ਨੇ ਉਹਨਾਂ ਸਾਰਿਆਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਖਾਲਿਸਤਾਨ ਦੀ ਸਰਕਾਰ ਪ੍ਰਤੀ ਨਿਭਾਉਂਦੇ ਰਹੋ। ਹੁਣ ਇਹ ਸਾਰਾ ਐਕਸਪੀਰੀਅੰਸ ਇਹਨਾਂ ਲੋਕਾਂ ਦੇ ਕੋਲ ਹੈ ਜੋ ਅੱਜ ਵੀ ਦਫ਼ਤਰਾਂ 'ਚ ਕੰਮ ਕਰਦੇ ਨੇ। ਅਸੀਂ ਉਹਨਾਂ ਨੂੰ ਇੱਕਦਮ ਝਾੜ ਕੇ ਪਰੇ ਨਹੀਂ ਸੁੱਟ ਦੇਣਾ। ਬਸ ਫਰਕ ਇੰਨਾ ਕੁ ਪੈਣਾ, ਜਿਵੇਂ ਮੈਂ ਐਗਜ਼ਾਮਪਲ ਦੇਣਾ, ਇੱਕ ਟੀਚਰ ਆ ਕਿਸੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਉਹ ਕਿਸੇ ਕਾਲਜ ਦੇ ਵਿੱਚ ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ, ਕੱਲ ਨੂੰ ਉਹ ਉਸ ਯੂਨੀਵਰਸਿਟੀ ਨੂੰ ਛੱਡ ਕੇ ਕਿਸੇ ਦੂਸਰੀ ਯੂਨੀਵਰਸਿਟੀ ਦੇ ਵਿੱਚ ਚਲਿਆ ਜਾਂਦਾ, ਉਹ ਆਪਣਾ ਤਜਰਬਾ ਨਾਲੇ ਲੈ ਕੇ ਆ ਜਾਂਦਾ। ਜਿਹੜਾ ਕੰਮ ਉਹ ਪਹਿਲੀ ਯੂਨੀਵਰਸਿਟੀ 'ਚ ਕਰ ਰਿਹਾ ਸੀ ਉਹ ਇਮਾਨਦਾਰੀ ਦੇ ਨਾਲ ਉਹ ਦੂਸਰੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਨ ਲੱਗ ਪੈਂਦਾ, ਤੇ ਉਹ ਦੂਸਰੀ ਯੂਨੀਵਰਸਿਟੀ ਦੇ ਨਿਯਮਾਂ ਅਨੁਸਾਰ ਕੰਮ ਕਰਨ ਲੱਗ ਪੈਂਦਾ, ਉੱਥੇ ਦੀ ਤਨਖਾਹ ਲੈਣੀ ਸ਼ੁਰੂ ਕਰ ਦਿੰਦਾ। ਸੇਮ ਚੀਜ਼ਾਂ ਇੱਥੇ ਹੋਣੀਆਂ ਨੇ। ਅੱਜ ਜਿਹੜੇ ਪੰਜਾਬੀ, ਜਿਹੜੇ ਸਿੱਖ, ਜਿਹੜਾ ਸਾਡਾ ਭਾਈਚਾਰਾ ਹਿੰਦੁਸਤਾਨ ਦੀ ਡਿਊਟੀ ਨਿਭਾ ਰਿਹਾ ਆ, ਜਿੱਦਣ ਖਾਲਿਸਤਾਨ ਬਣੇਗਾ ਇਹ ਆਪਣਾ ਸਾਰੇ ਦਾ ਸਾਰਾ ਤਜਰਬਾ ਲੈ ਕੇ ਇਹੀ ਇਮਾਨਦਾਰੀ ਤੇ ਵੱਧ ਡੈਡੀਕੇਸ਼ਨ ਦੇ ਨਾਲ ਖਾਲਿਸਤਾਨ ਦੀ ਡਿਊਟੀ ਨਿਭਾਏਗਾ। ਸੋ ਇੱਥੇ ਬਹੁਤੀ ਸਾਡੇ ਸਮਾਜ ਨੂੰ ਘਬਰਾਉਣ ਦੀ ਲੋੜ ਨਹੀਂ ਕਿ ਵੀ ਪਤਾ ਨਹੀਂ ਇੱਥੇ ਕਿੰਨੀ ਕੁ ਹਲਚਲ ਜਾਂ ਉਥਲ ਪੁਥਲ ਮੱਚ ਜਾਣੀ ਹੈ, ਪਰ ਇਹਦੀ ਜ਼ਿੰਮੇਵਾਰੀ ਆ ਜਿੱਥੇ ਸਾਡੇ ਉੱਤੇ, ਉਹਦੇ ਬਰਾਬਰ ਦੇ ਉੱਤੇ ਜ਼ਿੰਮੇਵਾਰੀ ਆ ਭਾਰਤ ਦੇ ਉੱਤੇ ਵੀ ਕਿ ਉਹ ਇਸ ਉਥਲ ਪੁਥਲ ਨੂੰ ਨਾ ਹੋਣ ਦੇਵੇ ਔਰ ਜਿਹੜੀ ਸਾਡੀ ਰਾਜਸੀ ਲੜਾਈ ਆ ਉਹਨੂੰ ਬਹਿ ਕੇ ਹੱਲ ਕਰੇ, ਸਾਡੇ ਨਾਲ ਗੱਲ ਕਰੇ, ਔਰ ਜਿਹੜਾ ਸਾਡਾ ਆਪਣਾ ਆਜ਼ਾਦ ਹੋਣ ਦਾ ਸੰਕਲਪ ਆ ਉਹਨੂੰ ਮਾਨਤਾ ਦੇਵੇ, ਉਹਨੂੰ ਰਿਸਪੈਕਟ ਕਰੇ। ਅਗਲੀ ਚੀਜ਼ ਜਿਹੜੀ ਉਹ ਲਿਖਦੇ ਨੇ ਸਮਾਜਿਕ ਢਾਂਚੇ ਬਾਰੇ ਆ। ਹੁਣ ਇਹਦੇ ਵਿੱਚ ਇੱਕ ਚੀਜ਼ ਲਿਖਦੇ ਨੇ ਕਿ ਜਿਹੜਾ ਸਾਡਾ ਸਮਾਜਿਕ ਢਾਂਚਾ ਹੈ ਉਹ ਕਿਵੇਂ ਦਾ ਹੋਵੇ। ਇਹਦੇ 'ਚ ਬਹੁਤ ਲੰਮਾ ਚੌੜਾ ਲਿਖਿਆ, ਮੈਂ ਸਾਰੀ ਗੱਲ ਨਹੀਂ ਪੜ੍ਹ ਰਿਹਾ, ਪਰ ਜਿੰਨੀ ਕੁ ਗੱਲ ਮੈਨੂੰ ਲੱਗਦਾ ਹੈ ਕਿ ਜ਼ਰੂਰ ਪੜ੍ਹਨੀ ਚਾਹੀਦੀ ਆ ਉਹ ਇਹ ਆ ਵੀ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀ ਊਚ ਨੀਚ ਆ। ਖਾਸ ਤੌਰ ਦੇ ਉੱਤੇ ਜਿਹੜਾ ਇੰਡੀਆ ਆ ਉਹ ਹਿੰਦੂਤਵ ਦੀ ਪਾਲਿਸੀ ਦੇ ਉੱਤੇ ਟਿਕਿਆ ਆ, ਤੇ ਹਿੰਦੂਤਵ ਜਿਹੜਾ ਆ ਉਹ ਖੜਿਆ ਹੀ ਜਾਤ ਪਾਤ ਦੇ ਉੱਤੇ ਆ, ਊਚ ਨੀਚ ਦੇ ਉੱਤੇ ਆ, ਤੇ ਉਹ ਆਪਣੇ ਸਿਸਟਮ ਦੇ ਵਿੱਚੋਂ ਇਹ ਚੀਜ਼ ਕਦੀ ਰੱਦ ਹੀ ਨਹੀਂ ਕਰਦਾ ਵੀ ਜਿੱਥੇ ਊਚ ਨੀਚ ਖਤਮ ਹੋ ਸਕੇ। ਹਰ ਸਰਕਾਰੀ ਡਾਕੂਮੈਂਟ ਦੇ ਵਿੱਚ ਸਾਡੀ ਜਾਤ ਪੁੱਛੀ ਜਾਂਦੀ ਹੈ, ਇੱਥੋਂ ਤੱਕ ਕਿ ਅਸੀਂ ਸਿੱਖ ਹਾਂ ਤੇ ਸਿਧਾਂਤਕ ਤੌਰ ਦੇ ਉੱਤੇ ਅਸੀਂ ਇਸ ਚੀਜ਼ ਲਈ ਪਾਬੰਦ ਹਾਂ ਵੀ ਸਾਡੀ ਕੋਈ ਜਾਤ ਨਹੀਂ ਗੀ, ਪਰ ਉਹਦੇ ਬਾਵਜੂਦ ਤੁਸੀਂ ਥਾਣਿਆਂ 'ਚ ਜਾਓ, ਤੁਸੀਂ ਕੋਈ ਸਰਕਾਰੀ ਡਾਕੂਮੈਂਟ ਭਰੋ, ਉਹਦੇ 'ਚ ਸਪੈਸ਼ਲ ਪੁੱਛਿਆ ਜਾਂਦਾ ਵੀ ਆਪਣੀ ਕਾਸਟ ਦੱਸੋ ਕੀ ਹੈ, ਤੁਹਾਡੀ ਕੈਟਾਗਰੀ ਦੱਸੋ ਕੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਆ ਉਹ ਖਾਲਿਸਤਾਨ ਦੇ ਵਿੱਚ ਖਤਮ ਹੋਣਗੀਆਂ। ਔਰ ਇਹਦੇ ਨਾਲ ਨਾਲ ਹੀ ਉਹ ਲਿਖਦੇ ਨੇ ਕਿ ਜਿਸ ਤਰ੍ਹਾਂ ਕਿ ਅਮੀਰਾਂ ਅਤੇ ਸ਼ਹਿਰਾਂ ਵਿੱਚ ਰਹਿਣ ਵਾਲਿਆਂ ਦੇ ਬੱਚੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਪੇਂਡੂ ਅਤੇ ਗਰੀਬ ਬੱਚਿਆਂ ਨੂੰ ਪਿਛਾਂਹ ਸੁੱਟ ਦਿੰਦੇ ਹਨ ਅਤੇ ਆਪਣੇ ਹੱਕਾਂ ਤੋਂ ਵੱਧ ਕੁਦਰਤ ਦੀਆਂ ਨਿਆਮਤਾਂ ਮਾਣਦੇ ਹਨ, ਜਦੋਂ ਕਿ ਪੇਂਡੂ ਅਤੇ ਗਰੀਬ ਦੇ ਬੱਚੇ ਅਨਪੜ੍ਹਤਾ, ਗਰੀਬੀ, ਬਿਮਾਰੀ, ਪਛੜੇਪਨ ਤੇ ਪੁਸ਼ਤ ਸ਼ਿਕਾਰ ਬਣੇ ਰਹਿੰਦੇ ਹਨ। ਹੁਣ ਇਹ ਚੀਜ਼ਾਂ ਕਿਉਂ ਨੇ? ਕਿਉਂਕਿ ਵੱਡੇ ਪੱਧਰ ਦੇ ਉੱਤੇ ਪ੍ਰਾਈਵੇਟਾਈਜੇਸ਼ਨ ਹੈ, ਸਰਕਾਰੀ ਅਦਾਰਿਆਂ ਦੇ ਹਾਲ ਕੀ ਨੇ ਉਹਨਾਂ ਸਾਨੂੰ ਪਤਾ ਨੇ। ਅਸੀਂ ਪ੍ਰਾਈਵੇਟਾਈਜੇਸ਼ਨ ਬੰਦ ਨਹੀਂ ਕਰਨੀ, ਇਹ ਨਾਲ ਨਾਲ ਚੱਲਣਗੇ ਪ੍ਰਾਈਵੇਟ ਅਦਾਰੇ ਵੀ, ਪਰ ਅਸੀਂ ਆਪਣੇ ਖਾਲਿਸਤਾਨ ਦਾ ਢਾਂਚਾ ਇੰਨਾ ਮਜ਼ਬੂਤ ਔਰ ਇੰਨਾ ਵਧੀਆ ਰੱਖਾਂਗੇ ਆਪਣੇ ਸਕੂਲਾਂ ਦਾ ਕਿ ਉੱਥੇ ਸਾਰਿਆਂ ਨੂੰ ਬਰਾਬਰ ਦੀ ਉੱਚ ਵਿੱਦਿਆ ਮਿਲ ਸਕੇ। ਔਰ ਜਿਹੜੀਆਂ ਸਾਨੂੰ ਆਟਾ ਦਾਲ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਵੀ ਰੋਟੀ ਖਾਣ ਦੇ ਲਈ ਆਟਾ ਲੈ ਲਓ, ਦਾਲ ਲੈ ਲਓ, ਲੂਣ ਲੈ ਲਓ ਫ੍ਰੀ, ਇਹ ਚੀਜ਼ਾਂ ਫ੍ਰੀ ਨਹੀਂ ਹੋਣਗੀਆਂ, ਇਹ ਕਮਾਏਗਾ ਬੰਦਾ, ਪਰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਸਾਡੀ ਵਿੱਦਿਆ, ਸਾਡੀ ਸਿਹਤ, ਉਹਨਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਅਸੀਂ ਇੰਸ਼ੋਰੈਂਸ ਬੇਸਡ ਜਾਂ ਇਹਦੋਂ ਵੀ ਬੈਟਰ ਮਾਡਲ ਘੜ ਕੇ ਜਿਹੜਾ ਆ ਉਹ ਸਹੂਲਤਾਂ ਹਰ ਵਰਗ ਨੂੰ ਦੇਵਾਂਗੇ, ਤਾਂ ਕਿ ਕਿਸੇ ਨੂੰ ਵਿੱਦਿਆ ਲੈਣ ਦੇ ਵਿੱਚ, ਕਿਸੇ ਨੂੰ ਸਿਹਤ ਦੇ ਪ੍ਰਤੀ ਕੋਈ ਜਿਹੜੀ ਫੈਸਿਲਿਟੀ ਆ ਉਹ ਲੈਣ ਦੇ ਵਿੱਚ ਕੋਈ ਮੁਸੀਬਤ ਜਿਹੜੀ ਆ ਉਹ ਨਾ ਪੈਦਾ ਹੋਵੇ। ਅੱਗੇ ਜਾ ਕੇ ਉਹ ਸਾਰੀ ਫਿਰ ਗੱਲ ਕਰਕੇ ਇੱਕ ਗੱਲ ਹੋਰ ਕਹਿੰਦੇ ਨੇ, ਜਿੱਥੇ ਅਸੀਂ ਅੱਜ ਕੱਲ੍ਹ ਬੜੇ ਭੰਬਲ ਭੂਸੇ 'ਚ ਪਏ ਹਾਂ। ਅੱਜ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਤੇ ਅਸੀਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਹੁਤ એનર્ਜੀ ਵੇਸਟ ਕਰਦੇ ਹਾਂ। ਮਤਲਬ ਕੋਈ ਸਿੱਖ, ਜੇ ਸਿੱਖਾਂ ਨੇ ਆਪਸ 'ਚ ਉਲਝਣਾ ਹੋਵੇ, ਉਹ ਇਸੇ ਗੱਲ ਤੇ ਉਲਝੀ ਜਾਂਦੇ ਕਈ ਵੀ ਪੱਗ ਦਾ ਰੰਗ ਕਿਹੜਾ ਬੰਨਣਾ ਤੇ ਕਿਹੜਾ ਨਹੀਂ ਬੰਨਣਾ। ਇਹੋ ਪੰਥਕ ਮਸਲਾ ਬਣਾਇਆ ਬਹੁਤੀ ਦੁਨੀਆ ਨੇ। ਕੋਈ ਕਹਿੰਦਾ ਆਹ ਰੰਗ ਬੰਨੋ, ਕੋਈ ਕਹਿੰਦਾ ਆਹ ਰੰਗ ਬੰਨੋ।
ਮਤਲਬ ਕੋਈ ਕਹਿੰਦਾ ਆਹ ਕੱਪੜੇ ਪਾਓ ਜਾਂ ਉਹ ਕੱਪੜੇ ਪਾਓ, ਆਹ ਖਾ ਲਓ ਉਹ ਨਾ ਖਾਓ, ਐਦਾਂ ਖਾ ਲਓ ਉੱਦਾਂ ਨਾ ਖਾ ਲਓ। ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਪਰੇ ਹਟਣਾ ਚਾਹੀਦਾ। ਔਰ ਇਦਾਂ ਦੀ ਹੀ ਇੱਕ ਬੇਤੁਕੀ ਅਸੀਂ ਆਪਣੇ ਵਿੱਚ ਬਹਿਸ ਛੇੜੀ ਆ ਵੀ ਜੀ ਭਾਰਤ ਨੂੰ ਹਿੰਦੁਸਤਾਨ ਕਹਿਣਾ ਕਿ ਇੰਡੀਆ ਕਹਿਣਾ। ਜੇ ਕੋਈ ਹਿੰਦੁਸਤਾਨ ਕਹਿ ਦਿੰਦਾ ਤੇ ਅਸੀਂ ਕਹਿੰਦੇ ਲੈ ਤੁਸੀਂ ਤੇ ਹਿੰਦੁਸਤਾਨ ਦੀ ਮਤਲਬ ਉਹਨਾਂ ਦੇ ਪੱਖ ਦੀ ਗੱਲ ਕਰਦੇ ਹੋ ਤੇ ਚਾਹੁੰਦੇ ਨੇ ਵੀ ਤੁਸੀਂ ਇਹਨੂੰ ਹਿੰਦੁਸਤਾਨ ਕਹੋ ਹਿੰਦੂਆਂ ਦੇ ਨਾਂ ਦੇ ਉੱਤੋਂ। ਜੀ ਅਸਲ 'ਚ ਤੇ ਇਹਦਾ ਨਾ ਭਾਰਤ ਆ ਜਾਂ ਇਹਦਾ ਇੰਡੀਆ ਆ। ਇਸ ਚੀਜ਼ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ ਸਾਨੂੰ ਇਸ ਚੀਜ਼ ਦਾ ਰੱਤੀ ਭਰ ਫਰਕ ਨਹੀਂ ਪੈਣਾ ਚਾਹੀਦਾ ਵੀ ਇਸ ਮੁਲਕ ਦਾ ਨਾਮ ਹਿੰਦੁਸਤਾਨ ਆ, ਇਸ ਮੁਲਕ ਦਾ ਨਾਮ ਭਾਰਤ ਆ ਜਾਂ ਇਸ ਮੁਲਕ ਦਾ ਨਾਮ ਇੰਡੀਆ ਆ। ਜਦੋਂ ਸਾਡੇ ਤੇ ਅਤਿਆਚਾਰ ਹੋ ਰਹੇ ਨੇ ਤੇ ਉੱਥੇ ਨਾਮ ਵੇਖ ਕੇ ਨਹੀਂ ਕੀਤੇ ਜਾਂਦੇ ਵੀ ਹਿੰਦੁਸਤਾਨ ਨੇ ਕਰਨੇ ਨੇ, ਭਾਰਤ ਨੇ ਕਰਨੇ ਨੇ ਜਾਂ ਕਿਹਨੇ ਕਰਨੇ ਨੇ। ਜਦੋਂ ਸਾਨੂੰ ਡਾਂਗ ਫਿਰ ਰਹੀ ਆ ਤੇ ਡਾਂਗ ਨੂੰ ਤੁਸੀਂ ਡਾਂਗ ਕਹਿ ਲਓ, ਸੋਟਾ ਕਹਿ ਲਓ, ਸਟਿਕ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਦੇ ਨਾਲ ਪੀੜ ਘੱਟ ਥੋੜੀ ਜਾਣੀ। ਸੋ ਸਾਨੂੰ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਘੱਟੋ ਘੱਟ ਇਸ ਬਹਿਸ 'ਚ ਨਹੀਂ ਪੈਣਾ ਚਾਹੀਦਾ ਵੀ ਇਹਨੂੰ ਨਾਂ ਕੀ ਦਈਏ। ਔਰ ਇਸ ਡਾਕੂਮੈਂਟ ਦੇ ਵਿੱਚ ਜਦੋਂ ਸ਼ਬਦ ਵਰਤਦੇ ਨੇ ਤੇ ਉਹ ਲਿਖਦੇ ਨੇ ਹਿੰਦੁਸਤਾਨ ਤੇ ਬ੍ਰੈਕਟ 'ਚ ਭਾਰਤ। ਉਹ ਦੋਵੇਂ ਚੀਜ਼ਾਂ ਸਾਫ਼ ਕਲੀਅਰ ਕਰ ਜਾਂਦੇ ਨੇ ਵੀ ਸਾਡੇ ਲਈ ਇਹਨਾਂ ਦੇ ਵਿੱਚ ਕੋਈ ਫਰਕ ਨਹੀਂਗਾ। ਤੇ ਤੀਜੀ ਚੀਜ਼ ਐਡ ਕਰਨੀ ਹੋਵੇ ਅੱਜ ਤੁਸੀਂ ਇਹਦੇ 'ਚ ਇੰਡੀਆ ਐਡ ਕਰ ਲਓ ਭਾਵੇਂ। ਸੋ ਇਹਨਾਂ ਉਲਝਣਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ ਹੈ। ਔਰ ਜਦੋਂ ਇਹ ਸ਼ਬਦ ਵਰਤਦੇ ਨੇ ਉਹਦੇ ਨਾਲ ਇੱਕ ਬੜੀ ਅਹਿਮ ਗੱਲ ਲਿਖਦੇ ਨੇ। ਉਹ ਲਿਖਦੇ ਨੇ ਕਿ ਹਿੰਦੁਸਤਾਨ ਜਿਹੜਾ ਬ੍ਰੈਕਟ ਦੇ ਵਿੱਚ ਭਾਰਤ ਵਿੱਚ ਪੰਜਾਬ ਤੋਂ ਬਾਹਰ ਰਹਿਣ ਵਾਲੇ ਸਿੱਖਾਂ ਨੂੰ ਖਾਲਿਸਤਾਨ ਵਿੱਚ ਆ ਕੇ ਵਸਣ ਦਾ ਸੱਦਾ ਦਿੱਤਾ ਜਾਂਦਾ ਹੈ। ਇਹ ਜਿਹੜਾ ਸੱਦਾ ਦੇ ਰਹੇ ਨੇ ਉਹ ਇਹ ਨਹੀਂ ਦੇ ਰਹੇ ਵੀ ਉਧਰ ਸਿੱਖਾਂ ਨੂੰ ਗੋਲੀਆਂ ਮਾਰ ਕੇ ਜਾਂ ਉਹਨਾਂ ਦੀਆਂ ਇੱਜ਼ਤਾਂ ਲੁੱਟ ਕੇ ਜਾਂ ਉਹਨਾਂ ਨੂੰ ਜਲੀਲ ਕਰਕੇ ਪੰਜਾਬ ਭੇਜੋ। ਇਹ ਨਹੀਂ ਕਹਿ ਰਹੇ। ਸੱਦਾ ਦੇਣ ਦਾ ਮਤਲਬ ਹੁੰਦਾ ਵੀ ਸੱਦਾ ਦਿੱਤਾ ਜਾਂਦਾ ਹੈ, ਤੁਸੀਂ ਆਉਣਾ ਆ ਕਿ ਨਹੀਂ ਆਉਣਾ ਇਹ ਤੁਹਾਡੀ ਮਰਜ਼ੀ ਆ, ਜ਼ਰੂਰੀ ਨਹੀਂ ਆ, ਕੋਈ ਬੰਦਿਸ਼ ਨਹੀਂ ਗੀ। ਪਰ ਉਹ ਸਾਫ਼ ਕਰਦੇ ਨੇ ਵੀ ਅਸੀਂ ਸੱਦਾ ਕਿਉਂ ਦੇ ਰਹੇ ਹਾਂ। ਔਰ ਉਹ ਸੱਦਾ ਕਿਹਨੂੰ ਦੇ ਰਹੇ ਨੇ? ਜਿਹੜੇ ਹਿੰਦੁਸਤਾਨ ਦੇ ਵਿੱਚ ਵੱਸਦੇ ਸਿੱਖ ਨੇ। ਉਹਦਾ ਉਹ ਕਾਰਨ ਲਿਖਦੇ ਨੇ ਜਿਹੜਾ ਕਿ ਬੜਾ ਅਹਿਮ ਆ 1986 ਦੇ ਵਿੱਚ ਖਾਸ ਤੌਰ ਦੇ ਉੱਤੇ। ਉਹ ਕਹਿੰਦੇ ਨੇ ਵੀ ਇਹ ਸੱਦਾ ਦਿੱਤਾ ਜਾਂਦਾ ਹੈ ਤਾਂ ਜੋ ਉਹਨਾਂ ਨੂੰ ਨਵੰਬਰ 1984 ਵਾਲੇ ਘੱਲੂਘਾਰੇ ਵਾਂਗ ਕਿਸੇ ਹੋਰ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ। ਕਿਉਂਕਿ ਉਸ ਤੋਂ ਤਕਰੀਬਨ 1.5 ਸਾਲ ਪਹਿਲਾਂ ਅਸੀਂ ਨਵੰਬਰ 1984 ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਕਤਲੇਆਮ ਸੜਕਾਂ ਦੇ ਉੱਤੇ ਹੁੰਦਾ ਵੇਖਿਆ ਆ। ਔਰ ਉਹ ਕਹਿੰਦੇ ਨੇ ਵੀ ਅਸੀਂ ਆਪਣੇ ਜਿਹੜੇ ਲੋਕ ਨੇ, ਜਿਹੜੀ ਸਾਡੀ ਕਮਿਊਨਿਟੀ ਆ, ਉਹਨਾਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਆ ਕਿ ਜੇ ਉਹ ਆਪਣੇ ਆਪ ਨੂੰ ਅਨਸੇਫ ਮੰਨਦੇ ਨੇ ਭਾਰਤ ਦੇ ਵਿੱਚ ਤੇ ਉਹ ਪੰਜਾਬ ਦੇ ਵਿੱਚ ਆ ਕੇ ਵਸਣ ਦੇ ਲਈ ਅਸੀਂ ਉਹਨਾਂ ਦੇ ਦਰਵਾਜ਼ੇ ਖੋਲ੍ਹਦੇ ਹਾਂ ਤਾਂ ਕਿ ਉਹਨਾਂ ਦੇ ਉੱਤੇ ਦੁਬਾਰਾ ਫਿਰ 1984 ਵਰਗੇ ਘੱਲੂਘਾਰੇ ਨਾ ਵਾਪਰ ਸਕਣ ਜਾਂ ਉੱਥੇ ਉਹ ਸ਼ਿਕਾਰ ਨਾ ਬਣਨ ਉਹਨਾਂ ਦਾ। ਔਰ ਉਹਦੇ ਨਾਲ ਹੀ ਅਗਲੀ ਗੱਲ ਲਿਖਦੇ ਨੇ ਵੀ ਇਸ ਦੇ ਨਾਲ ਹੀ ਪੈਸੇ ਦੇ ਪੁੱਤਰ ਅਤੇ ਵਿਕੇ ਹੋਏ ਕੇਸਾਧਾਰੀ ਹਿੰਦੂਆਂ ਨੂੰ ਖਾਲਸਾ ਪੰਥ ਦੇ ਵਿੱਚ ਰੁਕਾਵਟ ਨਾ ਪਾਉਣ ਦਾ ਆਦੇਸ਼ ਦਿੱਤਾ ਜਾਂਦਾ ਹੈ। ਹੁਣ ਇੱਥੇ ਜਿਹੜਾ ਉਹਨੇ ਸ਼ਬਦ ਵਰਤਿਆ ਕੇਸਾਧਾਰੀ ਹਿੰਦੂ, ਉਹਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਮੈਂ ਸਹਿਮਤ ਹੋਵਾਂ ਨਾ ਹੋਵਾਂ ਬਾਅਦ ਦੀ ਗੱਲ, ਪਰ ਡਾਕੂਮੈਂਟ ਦੇ ਵਿੱਚ ਹੈ ਇਸ ਕਰਕੇ ਮੈਂ ਪੜ੍ਹਿਆ। ਪਰ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਜਿਹੜੇ ਪੈਸੇ ਦੇ ਪੁੱਤਰ ਨੇ, ਕਿਉਂਕਿ ਬਹੁਤ ਸਾਰਿਆਂ ਦਾ ਇੰਡੀਆ ਦੇ ਵਿੱਚ ਇਸ ਟਾਈਮ ਬਿਜ਼ਨਸ ਆ। ਜੇ ਕਿਸੇ ਨੂੰ ਲੱਗਦਾ ਹੈ ਕਿ ਉਹਨੇ ਇੰਡੀਆ ਨੂੰ ਛੱਡ ਕੇ ਨਹੀਂ ਆਉਣਾ ਕਿਸੇ ਸਿੱਖ ਨੇ, ਉਹ ਨਾ ਆਵੇ, ਕੋਈ ਪ੍ਰੋਬਲਮ ਨਹੀਂ ਗੀ, ਉਹ ਰਵੇ ਉੱਥੇ, ਉਹ ਆਪਣਾ ਬਿਜ਼ਨਸ ਉੱਥੇ ਕਰੇ। ਜੇ ਕਿਸੇ ਦੇ ਘਰ-ਬਾਰ ਉਧਰ ਨੇ, ਰਿਸ਼ਤੇਦਾਰੀਆਂ ਸਾਰੀਆਂ ਉਧਰ ਨੇ, ਰਹਿਣ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਉਹ ਉੱਥੇ ਰਹਿਣਾ ਚਾਹੁੰਦੇ ਨੇ ਤੇ ਇਸ ਕਰਕੇ ਉਹ ਸਾਡੇ ਉੱਤੇ ਇਹ ਟੁੱਚਰ ਡਾਉਣ ਵੀ ਨਹੀਂ ਜੀ ਖਾਲਿਸਤਾਨ ਚਾਹੀਦਾ ਹੀ ਨਹੀਂ। ਤੁਸੀਂ ਰਹਿਣਾ ਹੈ ਹਿੰਦੁਸਤਾਨ ਦੇ ਵਿੱਚ, ਰਹੋ। ਇਹਦੀ ਕੈਟਾਗਰੀ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੇਣੀ ਚਾਹੁੰਦਾ। ਅੱਜ ਜਦੋਂ ਇੱਥੇ ਖਾਲਿਸਤਾਨ ਦੀ ਗੱਲ ਹੋਵੇ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਕੁਝ ਸਿੱਖ ਲੱਭ ਲਏ ਜਾਂਦੇ ਨੇ ਜਾਂ ਹਿੰਦੁਸਤਾਨੀ ਪੱਖੀ ਕੁਝ ਸਿੱਖ ਲੱਭ ਲਏ ਜਾਂਦੇ ਨੇ ਉਹਨਾਂ ਨੂੰ ਕਾਊਂਟਰ ਕਰਨ ਦੇ ਲਈ। ਜਿਵੇਂ ਸਿੱਧੇ ਅੱਜ ਨਾਂ ਲੈਣੇ ਹੋਣ, ਜਿਹੜੇ ਸਿੱਧੇ ਬੀਜੇਪੀ ਦੀ ਝੋਲੀ 'ਚ ਪਏ ਨੇ, ਸਾਰੇ ਇਸੇ ਪਾਸੇ ਨੇ। ਟੀਵੀ ਤੇ ਡਿਬੇਟ ਆਵੇ ਤੇ ਗਰੇਵਾਲ ਸਿਰ ਤੇ ਪੱਗ ਬੰਨੀ ਹੁੰਦੀ ਆ, ਸਿੱਖ ਚਿਹਰਾ ਆ। ਮਨਜਿੰਦਰ ਸਿੰਘ ਸਿਰਸੇ ਹੋਣੀ, ਦਿੱਲੀ ਕਮੇਟੀ ਸਾਰੀ ਦੀ ਸਾਰੀ ਉਧਰਲੇ ਪਾਸੇ ਖੜੀ ਆ। ਔਰ ਉਹ ਦਿੱਲੀ ਦੇ ਵਿੱਚ ਬੈਠਿਆਂ ਜਦੋਂ ਇਹ ਕਹਿੰਦੇ ਨੇ, ਔਰ ਉਹ ਔਨ ਰਿਕਾਰਡ ਕਹਿ ਚੁੱਕੇ ਨੇ ਵੀ ਨਹੀਂ ਜੀ ਸਿੱਖ ਖਾਲਿਸਤਾਨ ਨਹੀਂ ਚਾਹੁੰਦੇ। ਅਸੀਂ ਇਹ ਕਹਿ ਰਹੇ ਹਾਂ ਵੀ ਜੇ ਦਿੱਲੀ ਦੇ ਸਿੱਖਾਂ ਨੂੰ ਜਾਂ ਤੁਹਾਨੂੰ ਖਾਲਿਸਤਾਨ ਨਹੀਂ ਚਾਹੀਦਾ, ਤੁਸੀਂ ਨਹੀਂ ਆਉਣਾ ਖਾਲਿਸਤਾਨ ਦੇ ਵਿੱਚ, ਤੇ ਕੋਈ ਪ੍ਰੋਬਲਮ ਨਹੀਂ ਗੀ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਸਾਡੇ ਰਾਹ ਦੇ ਵਿੱਚ ਟੁੱਚਰ ਡਾਓ ਜਾਂ ਤੁਸੀਂ ਸਾਡੇ ਰਾਹ ਦੇ ਵਿੱਚ ਖਲੋਵੋ ਜੀ ਨਹੀਂ ਜੀ ਸਾਰੇ ਸਿੱਖਾਂ ਦੇ ਵਿੱਚ ਕੋਈ ਖਾਲਿਸਤਾਨ ਹੀ ਨਹੀਂ ਚਾਹੁੰਦਾ। ਅਸੀਂ ਇਹ ਖਾਲਿਸਤਾਨ ਪੰਜਾਬ ਦਾ ਆ, ਪੰਜਾਬੀਆਂ ਦਾ, ਸਿੱਖਾਂ ਦਾ ਆ। ਜੇ ਤੁਸੀਂ ਆਉਣਾ ਚਾਹੋਗੇ ਤੇ ਵੈਲਕਮ, ਜੇ ਤੁਸੀਂ ਨਹੀਂ ਆਉਣਾ ਚਾਹੁੰਦੇ ਤੁਸੀਂ ਇੰਡੀਆ ਦੇ ਵਿੱਚ ਰਹੋ। ਪਰ ਅਸੀਂ ਫਿਰ ਵੀ ਤੁਹਾਡੇ ਹੱਕਾਂ ਦੇ ਲਈ ਇੱਕ ਖਾਲਿਸਤਾਨ ਦੇ ਪਲੇਟਫਾਰਮ ਤੋਂ ਗੱਲ ਕਰਦੇ ਰਵਾਂਗੇ। ਪਰ ਜਿਹੜੇ ਉਸ ਤੋਂ ਬਿਨਾਂ ਚਾਹੁੰਦੇ ਨੇ ਉਹਨਾਂ ਦੇ ਰਾਹ ਦੇ ਵਿੱਚ ਰੋੜਾ ਡਾਉਣ ਦੇ ਲਈ ਇਹਨਾਂ ਦੇ ਕੋਲ ਕੋਈ ਹੱਕ ਨਹੀਂਗਾ। ਔਰ ਅਗਲੀ ਗੱਲ ਉਹ ਫਿਰ ਲਿਖਦੇ ਨੇ ਜਿਹੜੀ ਉਹਨਾਂ ਦਿਨਾਂ ਦੇ ਵਿੱਚ ਨਫ਼ਰਤ ਫੈਲਾਈ ਗਈ ਆ
ਉਹਦੇ ਬਾਰੇ ਕੁਝ ਗੱਲਾਂ ਲਿਖੀਆਂ ਨੇ, ਉਹਨੂੰ ਮੈਂ ਕਰਕੇ ਤੇ ਆਪਣੀ ਗੱਲ ਨੂੰ ਸਮੇਟਣ ਦੀ ਗੱਲ ਜਿਹੜੀ ਆ ਉਹ ਕਰਾਂ। ਸਮਾਂ ਕਾਫੀ ਹੋ ਗਿਆ, ਤੁਸੀਂ ਬੈਠੇ ਹੋ। ਉਹਨਾਂ ਦਿਨਾਂ ਦੇ ਵਿੱਚ ਕਾਫੀ ਨਫ਼ਰਤ ਫੈਲਾਈ ਗਈ ਸਮਾਜ ਦੇ ਵਿੱਚ ਵੀ ਸਿੱਖਾਂ ਦੇ ਪ੍ਰਤੀ, ਔਰ ਜਿਹੜੇ ਇਹਨਾਂ ਦੇ ਆਰਮੀ ਆ, ਜਿਹੜੀ ਪੁਲਿਸ ਆ, ਉਹਨਾਂ ਦੇ ਪ੍ਰਤੀ ਵੀ। ਔਰ ਇੱਕ ਚੀਜ਼ ਨੂੰ ਕੋਟ ਕਰਦੇ ਨੇ ਇੱਥੇ ਵੀ ਜਦੋਂ ਆਂਦੇ ਵੀ ਜਦੋਂ ਜਿਹੜੇ ਅੰਮ੍ਰਿਤਧਾਰੀ ਸਿੰਘਾਂ ਨੇ ਉਹਨਾਂ ਦਾ ਕਤਲੇਆਮ ਕੀਤਾ ਗਿਆ ਉਹਨਾਂ ਦਿਨਾਂ ਦੇ ਵਿੱਚ, ਤੇ ਉਸ ਤੋਂ ਪਹਿਲਾਂ ਉਹ ਇੱਕ ਜਿਹੜੀ ਸਰਕਾਰੀ ਪੱਤਰਕਾ ਆ ਬਾਤਚੀਤ, ਉਹਦਾ ਨਾਮ ਆ ਬਾਤਚੀਤ, ਉਹਦਾ ਉਹ ਜ਼ਿਕਰ ਕਰਦੇ ਨੇ ਵੀ ਉਹਦੇ ਵਿੱਚ ਕੁਝ ਗੱਲਾਂ ਛਪੀਆਂ। ਉਹ ਕਿਹੜੀਆਂ ਛਪੀਆਂ ਨੇ? ਉਹ ਕਹਿੰਦੇ ਅੰਮ੍ਰਿਤਧਾਰੀ ਸਿੱਖਾਂ ਦੇ ਕਤਲੇਆਮ ਤੋਂ ਪਹਿਲਾਂ ਹਿੰਦੂ ਫੌਜੀ ਅਫਸਰਾਂ ਅਤੇ ਸਿਪਾਹੀਆਂ ਨੂੰ ਮਾਨਸਿਕ ਅਤੇ ਜਜ਼ਬਾਤੀ ਪੱਖੋਂ ਸਿੱਖਾਂ ਦੇ ਬੀਜ ਨਾਸ਼ ਕਰਨ ਲਈ ਤਿਆਰ ਕਰਨ ਦਾ ਕੰਮ ਫੌਜ ਦੀ ਸਰਕਾਰੀ ਪੱਤਰਕਾ, ਇਹ ਫੌਜ ਦੀ ਇੱਕ ਸਰਕਾਰੀ ਪੱਤਰਕਾ, ਉਹਦੇ ਵਿੱਚ ਉਹ ਲਿਖਿਆ ਬਾਤਚੀਤ ਰਾਹੀਂ ਤਿਆਰ ਕੀਤਾ ਗਿਆ। ਕੀ ਕੀਤਾ ਗਿਆ? ਉਹਦੇ ਸ਼ਬਦ ਪੜੋ ਤੁਸੀਂ ਕੀ ਨੇ। ਸਰਕਾਰੀ ਤੰਤਰ ਨੇ ਕਿਵੇਂ ਨਫ਼ਰਤ ਪੈਦਾ ਕੀਤੀ। ਔਰ ਅਸੀਂ ਇਹ ਗੱਲ ਵੀ ਸਾਫ਼ ਕਰਦੇ ਹਾਂ ਕਿ ਜਿਹੜੀ ਇਹ ਨਫ਼ਰਤ ਇਸ ਤਰੀਕੇ ਦੀਆਂ ਪੱਤਰਕਾਵਾਂ ਦੇ ਰਾਹੀਂ, ਲਿਖਤਾਂ ਦੇ ਰਾਹੀਂ, ਜਾਂ ਟੀਵੀ ਡਿਬੇਟਾਂ ਦੇ ਰਾਹੀਂ ਅੱਜ ਦੇ ਦਿਨ 'ਚ ਕਹਿ ਲਿਆ ਜਾਵੇ, ਜਾਂ ਨਿਊਜ਼ ਦੇ ਰਾਹੀਂ ਫੈਲਾਈ ਜਾਂਦੀ ਆ, ਇਹ ਖਾਲਿਸਤਾਨ ਦੇ ਵਿੱਚ ਨਹੀਂ ਹੋਏਗਾ। ਔਰ ਉਹ ਨਫ਼ਰਤ ਕਿਹੜੀ ਫੈਲਾ ਰਹੇ ਨੇ? ਉਹ ਕਹਿੰਦੇ ਨੇ ਕਿ ਜਿਹੜੇ ਬਾਤਚੀਤ ਆ ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਅੰਮ੍ਰਿਤਧਾਰੀ ਸਿੱਖਾਂ ਦੀ ਕੀ ਨਿਸ਼ਾਨੀ ਆ। ਵੇਖੋ, ਉਹ ਆਪਣੀ ਫੌਜ ਨੂੰ ਨਿਸ਼ਾਨੀਆਂ ਦੱਸ ਰਹੇ ਨੇ ਸਿੱਖਾਂ ਦੀਆਂ। ਕੀ ਦੱਸ ਰਹੇ ਨੇ? ਬਾਤਚੀਤ ਵਿੱਚ ਸਾਫ਼ ਲਿਖਿਆ ਹੋਇਆ ਸੀ ਕਿ ਅੰਮ੍ਰਿਤਧਾਰੀ ਸਿੱਖਾਂ ਦੀ ਕੀ ਨਿਸ਼ਾਨੀ ਹੈ। ਉਹ ਲਿਖਿਆ ਆ, ਭਾਵੇਂ ਉਹ ਵੇਖਣ ਨੂੰ ਸ਼ਰੀਫ, ਮਤਲਬ ਸ਼ਰੀਫ ਤੇ ਸਿੱਖਾਂ ਬਾਰੇ ਲਿਖ ਰਹੇ ਨੇ ਵੀ ਭਾਵੇਂ ਵੇਖਣ ਨੂੰ ਸ਼ਰੀਫ ਤੇ ਭਲੇ ਲੱਗਦੇ ਹੋਣ, ਪਰ ਦਰਅਸਲ ਉਹ ਕਾਤਲ, ਦੇਸ਼ ਵਿਰੋਧੀ ਅਤੇ ਅੱਤਵਾਦੀ ਹੁੰਦੇ ਹਨ। ਇਸ ਲਈ ਹਰ ਇੱਕ ਫੌਜੀ ਦਾ ਇਹ ਫਰਜ਼ ਬਣ ਜਾਂਦਾ ਹੈ ਕਿ ਜੇ ਕਿਤੇ ਵੀ ਉਹਨਾਂ ਨੂੰ ਅੰਮ੍ਰਿਤਧਾਰੀ ਸਿੱਖ ਦਿਸ ਜਾਵੇ ਤਾਂ ਉਸ ਦਾ ਖੁਰਾ ਖੋਜ ਆਪਣੇ ਉੱਚ ਅਧਿਕਾਰੀਆਂ ਕੋਲ ਭੇਜਣ। ਮਤਲਬ ਇਸ ਲੈਵਲ ਤੱਕ ਨਫ਼ਰਤ ਉਹਨਾਂ ਦਿਨਾਂ ਦੇ ਵਿੱਚ ਇਸ ਸਰਕਾਰ ਨੇ ਆਪਣੇ ਜਿਹੜੇ ਹਥਿਆਰਬੰਦ ਫੋਰਸਾਂ ਨੇ ਉਹਦੇ ਵਿੱਚ ਸਿੱਖਾਂ ਪ੍ਰਤੀ ਫੈਲਾਈ। ਔਰ ਐਸੀ ਮਿਸਾਲ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਮਿਲਦੀ। ਤੇ ਇਹਦੇ ਬਾਵਜੂਦ ਵੀ ਜੇ ਸਾਡੇ ਕੁਝ ਸਿੱਖਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਰਹਿਣਾ ਆ ਜਾਂ ਇਹਨਾਂ ਦੀ ਗੁਲਾਮੀ 'ਚ ਰਹਿਣਾ ਆ, ਤੇ ਉਹਨਾਂ ਨੂੰ ਮੁਬਾਰਕ। ਪਰ ਅਸੀਂ ਕੌਮੀ ਰੂਪ ਦੇ ਵਿੱਚ ਆਪਣਾ ਐਲਾਨ ਕਰ ਚੁੱਕੇ ਆ ਆਪਣੇ ਇਤਿਹਾਸ ਦੇ ਵਿੱਚ ਕਿ ਸਾਡਾ ਖਾਲਿਸਤਾਨ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ, ਤੇ ਉਹਦੇ ਲਈ ਸੰਘਰਸ਼ ਅੱਜ ਵੀ ਨਿਰੰਤਰ ਜਾਰੀ ਆ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਪੰਜਾਬ ਕੀ ਜਿਉਂਦਾ, ਖਾਲਿਸਤਾਨ ਪੰਜਾਬ ਕੀ ਜਿਉਂਦਾ, ਖਾਲਿਸਤਾਨ। ਔਰ ਅਖੀਰਲੀ ਗੱਲ ਇਹਦੇ ਵਿੱਚ ਜਿਹੜੀ ਕੋਟ ਕਰਨ ਵਾਲੀ ਆ ਉਹ ਇਹ ਆ ਕਿ ਉਹਨਾਂ ਦਿਨਾਂ ਦੇ ਉਹਨੂੰ ਅੱਜ ਦੇ ਹਿਸਾਬ ਨਾਲ ਰਿਲੇਟ ਕਰਨ ਦੀ ਜ਼ਰੂਰਤ ਆ ਵੀ ਇਹ ਕਿਵੇਂ ਬਣਦੀ ਹੈ ਚੀਜ਼। ਉਹਨਾਂ ਦਿਨਾਂ ਦੇ ਵਿੱਚ ਕੀ ਹੋਇਆ ਕਿ ਬੰਗਲਾਦੇਸ਼ ਸਰਕਾਰ ਨੇ ਸਿੱਖ ਭਾਰਤੀ ਸ਼ਹਿਰੀਆਂ ਦਾ ਆਪਣੇ ਮੁਲਕ ਵਿੱਚ ਦਾਖਲਾ ਬੰਦ ਕਰ ਦਿੱਤਾ। ਉਹਨਾਂ ਦਿਨਾਂ 'ਚ ਕਿਹਾ ਕਿ ਜਿਹੜੀ ਬੰਗਲਾਦੇਸ਼ ਆ ਉਹਦੀ ਸਰਕਾਰ ਨੇ ਕੀ ਕੀਤਾ ਕਿ ਜਿਹੜੇ ਇੰਡੀਅਨ ਸਿੱਖ ਸੀ ਉਹਨਾਂ ਦਾ ਦਾਖਲਾ ਆਪਣੇ ਮੁਲਕ 'ਚ ਬੰਦ ਕਰਤਾ। ਬਾਕੀਆਂ ਦਾ ਨਹੀਂ ਕੀਤਾ, ਜਿਹੜੇ ਸਿੱਖ ਹੀਗੇ, ਇੰਡੀਅਨ ਹੀਗੇ, ਉਹਨਾਂ ਦਾ ਦਾਖਲਾ ਬੰਦ ਕਰਤਾ। ਤੇ ਇਹਦੇ ਬਾਰੇ ਕਿਹਾ, ਪਰ ਜਦੋਂ ਇਹ ਮਾਮਲਾ ਭਾਰਤ ਦੀ ਲੋਕ ਸਭਾ ਵਿੱਚ ਉਠਾਇਆ ਗਿਆ ਤਾਂ ਸਪੀਕਰ, ਹੁਣ ਸਪੀਕਰ ਵੇਖੋ ਕੌਣ ਆ, ਜਿਹੜੇ ਅੱਜ ਪਹਿਲਾਂ ਕਾਂਗਰਸੀ ਹੁੰਦੇ ਸੀ ਅੱਜ ਬੀਜੇਪੀ ਦੇ ਵਿੱਚ ਚਲੇ ਗਏ ਆ, ਤੇ ਸਾਨੂੰ ਐਂ ਲੱਗਦਾ ਵੀ ਬੜੇ ਵਧੀਆ ਜੇ ਪੰਜਾਬੀ ਨੇ, ਤੇ ਉਹਨਾਂ ਦੇ ਜਿਹੜੇ ਪੁਰਖੇ ਨੇ ਉਦੋਂ ਸਪੀਕਰ ਹੀ। ਉਸ ਸਪੀਕਰ ਦਾ ਜਵਾਬ ਸੁਣੋ। ਜਦੋਂ ਇਹ ਮਾਮਲਾ ਭਾਰਤ ਦੀ ਲੋਕ ਸਭਾ ਵਿੱਚ ਉਠਾਇਆ ਗਿਆ ਤਾਂ ਸਪੀਕਰ ਸ਼੍ਰੀ ਬਲਰਾਮ ਜਾਖੜ ਕੀ ਜਵਾਬ ਦਿੰਦੇ ਨੇ? ਬਲਰਾਮ ਜਾਖੜ ਨੇ ਅਤਿਅੰਤ ਬੇਸ਼ਰਮੀ ਨਾਲ ਇਸ ਨੂੰ ਬੰਗਲਾਦੇਸ਼ ਦਾ ਆਪਣਾ ਨਿੱਜੀ ਮਾਮਲਾ ਦੱਸਿਆ। ਮਤਲਬ ਕਹਿੰਦਾ ਵੀ ਇਹ ਬੰਗਲਾਦੇਸ਼ ਦੀ ਮਰਜ਼ੀ, ਉਹਨੇ ਕਿਹਨੂੰ ਆਉਣ ਦੇਣਾ ਕਿਹਨੂੰ ਨਹੀਂ ਆਉਣ ਦੇਣਾ। ਹੁਣ ਜੇ ਇਹ ਆ ਤੁਹਾਡੀ ਪਹੁੰਚ, ਉਸ ਸਮੇਂ ਵੀ ਅੱਜ ਠੀਕ ਆ ਉਹ ਬਦਲ ਗਈਆਂ ਸਾਰੀਆਂ ਪਾਲਿਸੀਆਂ, ਪਰ ਉਹਨੂੰ ਅੱਜ ਟਿਕਾ ਕੇ ਵੇਖਣ ਦੀ ਜ਼ਰੂਰਤ ਆ ਵੀ ਅੱਜ ਜਦੋਂ ਤੁਸੀਂ ਇਹ ਰੋਂਦੇ ਹੋ, ਇਹ ਪਿੱਟਦੇ ਹੋ ਕਿ ਜੀ ਪਾਕਿਸਤਾਨ ਦੇ ਵਿੱਚ ਹਿੰਦੂਆਂ ਦੀ ਗਿਣਤੀ ਘਟ ਗਈ, ਜਾਂ ਜੇ ਉੱਥੇ ਹਿੰਦੂਆਂ ਦੇ ਨਾਲ ਆ ਹੋ ਗਿਆ, ਤੇ ਫਿਰ ਉਹ ਪਾਕਿਸਤਾਨ ਦਾ ਨਿੱਜੀ ਮਸਲਾ ਆ, ਉਹ ਜੋ ਮਰਜ਼ੀ ਕਰਨ। ਉਦੋਂ ਤੇ ਸਾਡੇ ਟੀਵੀਆਂ ਦੇ ਉੱਤੇ, ਸਾਡੀ ਪਾਰਲੀਮੈਂਟ ਦੇ ਵਿੱਚ ਹਾਲ ਦੁਹਾਈ ਮੱਚਦੀ ਆ। ਪਰ ਜੇ ਇਹ ਨਿੱਜੀ ਮਸਲਾ ਬਣਾਉਣਾ ਇਹੋ ਜਿਹੀਆਂ ਚੀਜ਼ਾਂ ਨੂੰ ਅਸੀਂ, ਤੇ ਫਿਰ ਹਰ ਵਰਗ ਦੇ ਉੱਤੇ ਬਣਨਾ ਚਾਹੀਦਾ, ਹਰ ਮੁਲਕ ਦੇ ਹਿਸਾਬ ਨਾਲ ਬਣਨਾ ਚਾਹੀਦਾ, ਪਰ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਕਰਕੇ ਉਹਨਾਂ ਨੇ ਜਿਹੜੀ ਆ ਇਹ ਡਾਕੂਮੈਂਟ ਜਿਹੜਾ ਆ ਉਦੋਂ ਜਾਰੀ ਕੀਤਾ। ਸੋ ਮੈਂ ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਸ ਡਾਕੂਮੈਂਟ ਨੂੰ ਸਾਨੂੰ ਪੜ੍ਹਨਾ ਚਾਹੀਦਾ ਹੈ, ਵਿਚਾਰਨਾ ਚਾਹੀਦਾ ਆ। ਆਪਣੇ ਇੰਟੈਲੈਕਚੁਅਲ ਵਰਗ ਨੂੰ ਅਪੀਲ ਕਰਦਾ ਕਿ ਇਸ ਡਾਕੂਮੈਂਟ ਦੀ ਰੋਸ਼ਨੀ ਦੇ ਵਿੱਚ ਔਰ ਗੁਰਮਤ ਦੀ ਰੋਸ਼ਨੀ ਦੇ ਵਿੱਚ ਸਾਨੂੰ ਆਪਣੇ ਸਿਧਾਂਤਾਂ ਦੇ ਵਿੱਚ ਹੋਰ ਜ਼ਿਆਦਾ ਨਿਖਾਰ ਲਿਆਉਣਾ ਚਾਹੀਦਾ ਹੈ। ਜਿਹੜੇ ਇਹ ਸਵਾਲ ਨੇ, ਜਿਹੜੇ
ਸਾਡੀ ਮੂਵਮੈਂਟ ਨੂੰ ਕਾਊਂਟਰ ਕਰਨ ਦੇ ਲਈ ਸੁੱਟੇ ਗਏ ਨੇ ਸਮਾਜ ਦੇ ਵਿੱਚ, ਉਹਨਾਂ ਸਾਰਿਆਂ ਦੇ ਸਾਨੂੰ ਜਵਾਬ ਲੋਕਾਂ ਦੇ ਵਿੱਚ ਲੈ ਕੇ ਜਾਣੇ ਚਾਹੀਦੇ ਔਰ ਅਸੀਂ ਇਸ ਚੀਜ਼ ਦੇ ਲਈ ਵਚਨਬੱਧ ਹੋਈਏ। ਔਰ ਇਹਦੇ ਨਾਲ ਹੀ ਜਿਹੜੀ ਇੱਕ ਗੱਲ ਡਾਕੂਮੈਂਟ ਦੇ ਸਰਦਾਰ ਕੰਵਰਪਾਲ ਸਿੰਘ ਹੋਣਾ ਪੜ੍ਹੀ ਸੀ ਕਿ ਪੰਜਾਬ ਪੰਜਾਬੀਆਂ ਦਾ ਤੇ ਸਾਰੇ ਪੰਜਾਬੀਆਂ ਲਈ ਆ, ਉਹ ਇਹ ਆ ਜਿਹੜੀ ਗੱਲ ਸਰਦਾਰ ਅਜਮੇਰ ਸਿੰਘ ਹੋਣਾ ਨੇ ਆਪਣੀ ਗੱਲ ਦੇ ਵਿੱਚ ਕੋਟ ਕੀਤੀ ਸੀ ਵੀ ਜਦੋਂ ਇੱਥੇ ਅੰਗਰੇਜ਼ ਦੀ ਹਕੂਮਤ ਸੀ ਤੇ ਭਾਰਤ ਨੇ ਆਜ਼ਾਦੀ ਲੈਣੀ ਸੀ ਤੇ ਉਹਦੇ ਵਿੱਚ ਹਰ ਤਰ੍ਹਾਂ ਦਾ ਵਰਗ ਸੀਗਾ, ਚਾਹੇ ਉਹ ਵੱਡੀ ਗਿਣਤੀ 'ਚ ਚਾਹੇ ਛੋਟੀ ਗਿਣਤੀ 'ਚ, ਬਾਅਦ ਦੀ ਗੱਲ, ਪਰ ਸਾਰੇ ਇਸ ਗੱਲ ਤੇ ਇੱਕਮਤ ਹੀ, ਚਾਹੇ ਉਹ ਹਿੰਦੂ ਹੀ, ਚਾਹੇ ਮੁਸਲਮਾਨ ਹੀ, ਸਿੱਖ ਹੀ, ਈਸਾਈ ਹੀ, ਇੱਥੋਂ ਤੱਕ ਕਿ ਕਾਮਰੇਡ ਵੀ ਜਿਹੜੇ ਕਿਸੇ ਧਰਮ ਨੂੰ ਨਹੀਂ ਮੰਨਦੇ, ਉਹ ਇਸ ਗੱਲ ਤੇ ਇੱਕਮਤ ਸੀ ਵੀ ਅਸੀਂ ਅੰਗਰੇਜ਼ਾਂ ਦੇ ਕੋਲੋਂ ਆਜ਼ਾਦੀ ਲੈਣੀ। ਇਹਦਾ ਮਤਲਬ ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਨੇ ਇੱਕ ਸਾਂਝੀ ਰਾਏ ਬਣਾ ਲਈ ਸੀ ਵੀ ਇਹ ਹਿੰਦੁਸਤਾਨ ਸਾਡਾ ਆ, ਸਾਰਿਆਂ ਦਾ ਆ, ਜਿਹੜੇ ਇੱਥੇ ਧਰਮ ਦੇ ਲੋਕ ਬਹਿੰਦੇ ਨੇ ਰਹਿੰਦੇ ਨੇ, ਸਾਡਾ ਸਾਰਿਆਂ ਦਾ, ਤੇ ਸਾਨੂੰ ਸਾਰਿਆਂ ਨੂੰ ਰਲ ਕੇ ਸੰਘਰਸ਼ ਕਰਨਾ ਚਾਹੀਦਾ। ਇਹ ਗੱਲ ਸਾਨੂੰ ਆਪਣੀ ਲਹਿਰ ਤੇ ਵੀ ਟਿਕਾਉਣੀ ਪਏਗੀ। ਅੱਜ ਸਾਡੀ ਲਹਿਰ ਦੇ ਉੱਤੇ ਇਹ ਸਵਾਲ ਕਰਕੇ ਜਾਂ ਉਹਨੂੰ ਪਿੱਛੇ ਸੁੱਟਣ ਦੇ ਲਈ ਇਹ ਕਹਿ ਦਿੱਤਾ ਜਾਂਦਾ ਵੀ ਖਾਲਿਸਤਾਨ ਇਕੱਲਾ ਸਿੱਖਾਂ ਦਾ ਆ, ਇਹਦੇ 'ਚ ਇਕੱਲੇ ਸਿੱਖਾਂ ਨੇ ਰਹਿਣਾ ਆ ਤੇ ਹਿੰਦੂ ਇੱਥੋਂ ਇਹਨਾਂ ਕੱਢ ਦੇਣੇ ਆ ਜਾਂ ਹਿੰਦੂ ਮਾਰ ਦੇਣੇ ਆ, ਤੇ ਸਾਡਾ ਬਹੁਤਾਤ ਪੰਜਾਬੀ ਹਿੰਦੂ ਜਿਹੜਾ ਆ ਉਹ ਇਸੇ ਡਰ 'ਚੋਂ ਹੀ ਜਾਣੇ ਜਾਂ ਅਣਜਾਣੇ 'ਚ, ਬਹੁਤ ਸਾਰੇ ਉਹ ਨੇ ਜਿਹੜੇ ਜਾਣਕਾਰ ਨੇ ਵੀ ਇੱਦਾਂ ਨਹੀਂ ਹੋਣਾ, ਬਹੁਤ ਸਾਰੇ ਉਹ ਨੇ ਜਿਹੜੇ ਅਣਜਾਣਪੁਣੇ 'ਚ ਸਰਕਾਰ ਦੇ ਇਸ ਪ੍ਰੋਪੇਗੰਡੇ ਦਾ ਸ਼ਿਕਾਰ ਹੋ ਗਏ ਨੇ ਵੀ ਜਿੱਦਣ ਖਾਲਿਸਤਾਨ ਬਣ ਗਿਆ ਜੀ ਉਦਣ ਹਿੰਦੂਆਂ ਦਾ ਕੀ ਬਣੂਗਾ। ਭਰਾਵੋ, ਸਾਡਾ ਤੁਹਾਡਾ ਬਹੁਤ ਵਧੀਆ ਹੀ ਬਣੇਗਾ। ਹਿੰਦੁਸਤਾਨ ਦੇ ਵਿੱਚ ਜੋ ਤੁਹਾਡੀ ਪੋਜੀਸ਼ਨ ਆ ਉਹਦੇ ਨਾਲੋਂ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਸਾਡਾ ਵਰਗ ਰਹੇਗਾ ਉਹਦੀ ਪੋਜੀਸ਼ਨ ਬਹੁਤ ਵਧੀਆ ਹੋਏਗੀ। ਅਸੀਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਜਿੱਦਣ ਸਾਡਾ ਇੱਥੇ ਖਾਲਿਸਤਾਨ ਬਣ ਗਿਆ ਤੇ ਤੁਸੀਂ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਦਿੱਲੀ ਜਾਓ, ਇੱਦਾਂ ਦੀ ਗੱਲ ਨਹੀਂ ਹੋਣੀ। ਤੁਸੀਂ ਸਾਰੇ ਇੱਥੇ ਰਹਿਣਾ ਹੈ। ਬਿਜ਼ਨਸ ਦੇ ਵਿੱਚ ਤੁਹਾਡਾ ਅਹਿਮ ਰੋਲ ਆ, ਤੁਹਾਡੇ ਖੂਨ ਦੇ ਵਿੱਚ ਆ ਜਿਹੜੀ ਟ੍ਰੇਡਿੰਗ ਕਰਨੀ, ਬਿਜ਼ਨਸ ਕਰਨਾ, ਉਹ ਸਾਰੀਆਂ ਚੀਜ਼ਾਂ ਖਾਲਿਸਤਾਨ ਤੁਹਾਨੂੰ ਹੋਰ ਬੈਟਰ ਸਹੂਲਤਾਂ ਮੁਹੱਈਆ ਕਰਵਾਏਗਾ। ਔਰ ਇਹ ਡਰ ਆਪਣੇ ਉਸ ਕਮਿਊਨਿਟੀ ਦੇ ਦਿਮਾਗ 'ਚੋਂ ਕੱਢਣਾ ਸਾਡੀ ਜ਼ਿੰਮੇਵਾਰੀ ਆ। ਔਰ ਇਹ ਗੱਲ ਸਾਨੂੰ ਵਾਰ-ਵਾਰ ਕਹਿਣੀ ਪਏਗੀ ਵੀ ਖਾਲਿਸਤਾਨ ਸਾਰਿਆਂ ਦਾ ਆ, ਸਾਰੇ ਪੰਜਾਬੀਆਂ ਦਾ ਆ, ਔਰ ਅਸੀਂ ਸਾਰਿਆਂ ਦੇ ਹੱਕ ਹਕੂਕ ਬਹਾਲ ਰੱਖਾਂਗੇ। ਔਰ ਇੱਥੋਂ ਤੱਕ ਖੁੱਲ੍ਹ ਦਿੱਲੀ ਦੇਣੀ ਪਏਗੀ ਵੀ ਜਿਹੜਾ ਕਿਸੇ ਧਰਮ ਨੂੰ ਨਹੀਂ ਮੰਨਦਾ, ਕਾਮਰੇਡ ਵਰਗਿਆ, ਅਸੀਂ ਉਹਨੂੰ ਵੀ ਇਹ ਇਜਾਜ਼ਤ ਦੇਵਾਂਗੇ ਕਿ ਭਾਈ ਤੂੰ ਕਿਸੇ ਧਰਮ ਨੂੰ ਨਾ ਮੰਨ, ਪਰ ਇਸ ਸਮਾਜ ਦਾ ਇੱਕ ਚੰਗਾ ਨਾਗਰਿਕ ਬਣ ਕੇ ਰਹਿ। ਬੰਦਸ਼ ਨਹੀਂ ਹੋਏਗੀ। ਅਸੀਂ ਸਾਰਿਆਂ ਦੇ ਸਿਰਾਂ ਦੇ ਉੱਤੇ ਦਮਾਲੇ ਨਹੀਂ ਸਜਾ ਦੇਣੇ, ਔਰ ਦਮਾਲੇ ਤੇ ਇਹ ਚੋਲੇ ਨੇ, ਪਵਿੱਤਰ ਨੇ, ਕਿ ਜੇ ਕੋਈ ਆਪ ਆਪਣਾ ਸੀਸ ਲੈ ਕੇ ਗੁਰੂ ਦੇ ਸਾਹਮਣੇ ਆਏਗਾ ਤੇ ਫਿਰ ਮਿਲਦੇ ਨੇ। ਅਸੀਂ ਸਾਰਿਆਂ ਦੇ ਸਿਰਾਂ ਦੇ ਉੱਤੇ ਜ਼ਬਰਦਸਤੀ ਨਹੀਂ ਸਜਾਉਣੇ, ਅਸੀਂ ਸਾਰਿਆਂ ਦੇ ਗਲਾਂ 'ਚ ਦੇ ਵਿੱਚ ਜ਼ਬਰਦਸਤੀ ਗਾਤਰੇ ਨਹੀਂ ਪਵਾਉਣੇ। ਇਹ ਸਿੱਖੀ ਦਾ ਅਸੂਲ ਨਹੀਂਗਾ। ਸੋ ਜਿਹੜਾ ਜਿਵੇਂ ਰਹਿਣਾ ਚਾਹੁੰਦਾ ਰਵੇ, ਪਰ ਸਾਡੀ ਸਿੱਖੀ ਇੱਥੇ ਪ੍ਰਫੁੱਲਤ ਹੋਵੇਗੀ। ਔਰ ਉਹਦੇ ਨਾਲ ਹੀ ਜਿਹੜੇ ਬਣੇ ਹੋਏ ਅੱਜ ਦੇ ਸਾਡੇ ਹਾਲਾਤ ਨੇ, ਉਹਦੇ ਵਿੱਚ ਮੈਂ ਕੁਝ ਜ਼ਰੂਰ ਬੇਨਤੀਆਂ ਕਰਨੀਆਂ ਚਾਹੁੰਦਾ। ਜਦੋਂ ਵੀ ਇਹੋ ਜਿਹੇ ਹਾਲਾਤ ਬਣਦੇ ਨੇ, ਕਸ਼ਮੀਰ ਦੇ ਵਿੱਚ ਜੋ ਹੋਇਆ ਉਹ ਸਾਡੇ ਸਾਹਮਣੇ ਆ। ਉੱਥੇ 26 ਜਿਹੜੇ ਟੂਰਿਸਟ ਸੀਗੇ ਉਹ ਮਰੇ ਉੱਥੇ। ਉਹਦੇ ਬਾਰੇ ਇੱਕ ਨੈਰੇਟਿਵ ਘੜਿਆ ਗਿਆ ਵੀ ਉੱਥੇ ਲੋਕਾਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ, ਔਰ ਇਹਦੇ ਕਰਕੇ ਉਹਨਾਂ ਨੇ ਇਹ ਪੂਰਾ ਜੰਗ ਦਾ ਮਾਹੌਲ ਬਣਾਤਾ। ਸਾਰੀ ਗੱਲ ਪਾਕਿਸਤਾਨ ਦੇ ਉੱਤੇ ਸੁੱਟਦੀ। ਇਹ ਵੀ ਮੇਰੇ ਤੋਂ ਪਹਿਲਾਂ ਗੱਲ ਸਾਰੀ ਹੋ ਚੁੱਕੀ ਹੈ, ਸਰਦਾਰ ਮਾਨ ਸਾਹਿਬ ਨੇ ਇਹਦੇ ਬਾਰੇ ਜ਼ਿਕਰ ਕਰਤਾ ਹੈ। ਪਰ ਉਹਦੇ ਬਾਰੇ ਮੈਂ ਸਿਰਫ ਆਪਣੇ ਲੋਕਾਂ ਨੂੰ, ਆਪਣੇ ਪੰਜਾਬੀਆਂ ਨੂੰ ਅਪੀਲ ਕਰਨੀ ਚਾਹੁੰਦਾ। ਜਦੋਂ ਇਹ ਜੰਗ ਦਾ ਮੈਦਾਨ ਬਣਨਾ ਆ ਤੇ ਇਹ ਸਰਹੱਦੀ ਖੇਤਰ ਨੇ ਜੰਗ ਦਾ ਮੈਦਾਨ ਬਣਨਾ ਹੀ ਬਣਨਾ, ਤੇ ਪੰਜਾਬ ਇੱਕ ਇਹਦਾ ਅਹਿਮ ਹਿੱਸਾ ਹੈ। ਜੇ ਜੰਗ ਲੱਗੀ ਤੇ ਕੰਡੀਸ਼ਨ ਹੈ ਵਿੱਚ। ਪਰ ਪਹਿਲੀ ਗੱਲ ਅਸੀਂ ਇੱਥੇ ਇਹ ਕਹਿਣੀ ਚਾਹੁੰਦੇ ਹਾਂ ਵੀ ਜੇ ਇੰਡੀਆ ਨੂੰ ਤੇ ਪਾਕਿਸਤਾਨ ਨੂੰ ਲੜਨ ਦਾ ਇੰਨਾ ਸ਼ੌਂਕ ਚੜਿਆ ਆ ਤੇ ਇਹਨਾਂ ਨੇ ਆਪਣੇ ਡੌਲਿਆਂ ਦੀ ਜਾਨ ਇੱਕ ਵਾਰੀ ਪਰਖਣੀ ਹੈ, ਇੱਕ ਵਾਰੀ ਫੇਰ, ਤੇ ਭਾਈ ਜਾ ਕੇ ਗੁਜਰਾਤ ਵਾਲੇ ਬਾਰਡਰ ਥਾਣੀ ਪਰਖ ਲਓ। ਪੰਜਾਬ ਅਸੀਂ ਫਰੀ ਦੇ ਵਿੱਚ ਨਹੀਂ ਚਾਹੁੰਦੇ ਕਿ ਸਾਡਾ ਇਹ ਜੰਗ ਦਾ ਮੈਦਾਨ ਬਣੇ। ਰਾਜਸਥਾਨ, ਗੁਜਰਾਤ ਦੇ ਵਿੱਚ ਬਥੇਰਾ ਪਲੇਨ ਏਰੀਆ ਪਿਆ ਜਿੱਥੇ ਕੋਈ ਆਬਾਦੀ ਨਹੀਂ ਗੀ। ਜਾਓ ਜਾ ਕੇ ਉੱਥੋਂ ਦੀ ਲੜ ਲਓ ਤੇ ਇੱਕ ਦੂਸਰੇ ਦੇ ਨਾਲ ਜ਼ੋਰ ਅਜਮਾਇਸ਼ ਕਰ ਲਓ। ਪਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦੀ ਜੰਗ ਇਸ ਦੁਨੀਆ ਦੇ ਵਿੱਚ ਲੱਗੇ, ਔਰ ਇਹਦੀ ਜ਼ਿੰਮੇਵਾਰੀ ਦੋਨਾਂ ਮੁਲਕਾਂ ਦੀ ਬਰਾਬਰ ਦੀ ਬਣਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਗੌਰ ਕਰਦੇ ਹੋਏ ਅਸੀਂ ਆਪਣੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਕਿਸੇ ਵੀ ਪ੍ਰੋਪੇਗੰਡੇ ਦਾ ਸ਼ਿਕਾਰ ਨਾ ਬਣੀਏ। ਇਹ ਨਾ ਹੋਵੇ ਕਿ ਜੇ ਕਿਤੇ ਇਹੋ ਜਿਹੇ ਹਾਲਾਤ ਬਣਨ, ਜੇ ਕਿਤੇ ਇਹਨਾਂ ਮੁਲਕਾਂ ਦੇ ਵਿੱਚ ਜੰਗ ਲੱਗੇ ਤੇ ਅਸੀਂ ਇਹਨਾਂ ਦੇ ਕਿਸੇ ਪ੍ਰੋਪੇਗੰਡੇ ਦਾ ਸ਼ਿਕਾਰ ਨਹੀਂ ਹੋਣਾ। ਸਾਨੂੰ ਕੋਈ ਲੋੜ ਨਹੀਂ ਪਈ ਵੀ ਅਸੀਂ ਇਹਨਾਂ ਦੀਆਂ ਫੌਜਾਂ ਨੂੰ ਰੋਟੀਆਂ ਖਵਾਲਦੇ ਫਿਰੀਏ। ਸਾਨੂੰ ਕੋਈ ਲੋੜ ਨਹੀਂ ਪਈ ਵੀ ਅਸੀਂ ਇਹਨਾਂ ਦੀਆਂ ਫੌਜਾਂ ਨੂੰ ਪਾਣੀ ਪਿਆਲਦੇ ਫਿਰੀਏ ਜਾਂ ਇੱਕ ਧਿਰ ਬਣ ਕੇ ਇਹਨਾਂ ਦੇ ਨਾਲ ਲੜਦੇ ਫਿਰੀਏ। ਸਾਨੂੰ ਨਿਊਟਰਲ ਰਹਿਣਾ ਪਏਗਾ। ਸਾਨੂੰ ਇਹਨਾਂ ਦੇ ਕਿਸੇ ਪਾਸੇ ਨਹੀਂ ਜਾਣਾ ਚਾਹੀਦਾ, ਔਰ ਦੁਨੀਆ 'ਚ ਸੁਨੇਹਾ ਦੇਣਾ ਪਏਗਾ ਕਿ ਪੰਜਾਬ ਦੇ ਲੋਕ ਨਹੀਂ ਚਾਹੁੰਦੇ ਕਿ ਜੰਗ ਹੋਵੇ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦਾ ਖੂਨ ਡੁੱਲੇ। ਔਰ ਇਹਦੇ ਨਾਲ ਹੀ ਸਾਡੀ ਆਪਣੇ ਪੰਜਾਬੀ ਭਾਈਚਾਰੇ ਨੂੰ ਅਪੀਲ ਆ ਜਿਹੜੇ ਇਸ ਜੰਗ ਦਾ ਹਿੱਸਾ ਬਣਦੇ ਨੇ ਕਿ ਯਾਰ ਕਦੋਂ ਤੱਕ ਆਖਿਰ ਅਸੀਂ
ਲੋਕਾਂ ਦੀਆਂ ਜੰਗਾਂ ਲੜਦੇ ਫਿਰਾਂਗੇ। ਜਦੋਂ ਅੰਗਰੇਜ਼ਾਂ ਦਾ ਰਾਜ ਹੀ ਅਸੀਂ ਉਹਨਾਂ ਦੀਆਂ ਜੰਗਾਂ ਲੜਦੇ ਰਹੇ ਵਰਲਡ ਵਾਰ ਦੇ ਵਿੱਚ, ਅਸੀਂ ਉਹਨਾਂ ਵੱਲੋਂ ਦਿੱਤੇ ਗਏ ਚੰਦ ਮੈਡਲਾਂ ਨੂੰ ਆਪਣੀ ਬਹਾਦਰੀ ਸਮਝਦੇ ਰਹੇ। ਜਦੋਂ ਹਿੰਦੁਸਤਾਨ ਦੀ ਆਜ਼ਾਦੀ ਹੋਣੀ ਅਸੀਂ ਇਹਨਾਂ ਲਈ ਫਾਂਸੀਆਂ ਤੇ ਚੜ੍ਹਦੇ ਰਹੇ, ਤੇ ਉਸ ਗੱਲ ਨੂੰ ਅੱਜ ਤੱਕ ਸਟੇਜਾਂ ਤੋਂ ਪ੍ਰਚਾਰਦੇ ਹਾਂ ਵੀ ਅਸੀਂ ਇੰਨੇ % ਫਾਂਸੀਆਂ ਦੇਤੀਆਂ ਜਾਂ ਕੁਰਬਾਨੀਆਂ ਦੇਤੀਆਂ। ਕਦੋਂ ਤੱਕ ਅਸੀਂ ਦੂਸਰਿਆਂ ਦੇ ਹੱਥ ਠੋਕੇ ਬਣ ਕੇ ਤੇ ਉਹਨਾਂ ਲਈ ਕੁਰਬਾਨ ਹੁੰਦੇ ਫਿਰਾਂਗੇ? ਜੇ ਕੁਰਬਾਨ ਹੋਣ ਦਾ ਵਕਤ ਆ ਤੇ ਉਹ ਸਾਡਾ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਹੈ। ਸਾਨੂੰ ਆਪਣੇ ਨਿਸ਼ਾਨੇ ਸਾਫ਼ ਕਰਨੇ ਚਾਹੀਦੇ ਆ। ਫੌਜ ਇਹ ਸੁਨੇਹਾ ਦੇਵੇ ਪੰਜਾਬ ਦੀ ਵੀ ਅਸੀਂ ਇਹ ਜੰਗ ਨਹੀਂ ਚਾਹੁੰਦੇ, ਔਰ ਉਹਦੇ ਨਾਲ ਹੀ ਜਿਹੜਾ ਸਾਡਾ ਆਮ ਸਮਾਜ ਆ ਉਹਨੂੰ ਮੇਰੀ ਇੱਕ ਆਖਰੀ ਅਪੀਲ ਆ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਬਹੁਤ ਕੁਝ ਵੇਖ ਰਹੇ ਹਾਂ। ਹਰ ਤਰ੍ਹਾਂ ਦਾ ਸੰਘਰਸ਼ ਲੜਿਆ ਜਾ ਰਿਹਾ ਹੈ, ਜਿਹੜੇ ਕਿ ਜ਼ਰੂਰੀ ਵੀ ਨੇ, ਮੈਂ ਉਹਨਾਂ ਨੂੰ ਨਿੱਕੇ ਨਹੀਂ ਕਰਦਾ। ਕਿਸਾਨੀ ਸੰਘਰਸ਼ ਲੜਿਆ ਜਾ ਰਿਹਾ, ਪਾਣੀ ਦੇ ਉੱਤੇ ਸੰਘਰਸ਼ ਲੜਿਆ ਜਾਂਦਾ ਹੈ, ਬੋਲੀ ਤੇ ਸੰਘਰਸ਼ ਲੜਿਆ ਜਾਂਦਾ ਆ, ਪਹਿਚਾਣ ਤੇ ਲੜਿਆ ਜਾਂਦਾ ਆ, ਵਿੱਦਿਆ ਤੇ ਲੜਿਆ ਜਾਂਦਾ ਆ। ਕੋਈ ਪ੍ਰੋਫੈਸਰ ਵਿਚਾਰਾ ਸੜਕਾਂ ਤੇ ਡਾਂਗਾ ਖਾ ਰਿਹਾ, ਕਿੰਨੇ ਤਰ੍ਹਾਂ ਦੇ ਮੋਰਚੇ ਲੱਗੇ ਨੇ। ਬੰਦੀ ਸਿੰਘਾਂ ਲਈ ਮੋਰਚਾ ਲੱਗਾ ਆ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਲੈਣ ਦੇ ਲਈ ਮੋਰਚਾ ਲਾਈ ਬੈਠਾ ਆ। ਕਿੰਨੇ ਥਾਵਾਂ ਦੇ ਉੱਤੇ ਅਸੀਂ ਆਪਣੀ ਪਾਵਰ ਜਿਹੜੀ ਆ ਉਹ ਵੰਡੀ ਹੋਈ ਆ। ਮੈਂ ਇਹ ਨਹੀਂ ਕਹਿ ਰਿਹਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ, ਇਹਨਾਂ ਨੂੰ ਲੜੋ, ਪਰ ਆਪਣਾ ਕੌਮੀ ਸੰਘਰਸ਼ ਜਿਹੜਾ ਆ ਉਹ ਖਾਲਿਸਤਾਨ ਦੀ ਪ੍ਰਾਪਤੀ ਰੱਖੋ। ਅਸੀਂ ਪਿਛਲੇ ਸਮੇਂ 'ਚ ਵੇਖੀਏ, ਪਿਛਲੇ 3-4 ਸਾਲਾਂ ਦੇ ਵਿੱਚ ਜਾਂ ਉਸ ਤੋਂ ਪਿੱਛੇ ਵੀ ਚੱਲ ਜਾਈਏ, ਤੇ ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਸਭ ਕੁਝ ਦਿੱਤਾ। ਅਸੀਂ ਆਪਣਾ ਸਮਾਂ ਵੀ ਦਿੱਤਾ, ਅਸੀਂ ਆਪਣਾ ਸਰਮਾਇਆ ਵੀ ਦਿੱਤਾ, ਔਰ ਇੱਥੋਂ ਤੱਕ ਕਿ ਸਾਡੇ ਸਰੀਰ ਵੀ ਲੱਗੇ, ਸਾਡੀ ਸ਼ਕਤੀ ਵੀ ਲੱਗੀ, ਹਰ ਚੀਜ਼ ਇਹਨਾਂ ਸੰਘਰਸ਼ਾਂ ਦੇ ਵਿੱਚ ਲੱਗੀ ਆ। ਤੇ ਮੇਰੀ ਇਹ ਅਪੀਲ ਆ ਵੀ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਕਰਨੀਆਂ ਨੇ, ਜੇ ਅਸੀਂ ਆਪਣੇ ਸਰੀਰ ਵੀ ਵਾਰਨੇ ਨੇ, ਜੇ ਅਸੀਂ ਆਪਣਾ ਸਰਮਾਇਆ ਵੀ ਲਾਉਣਾ ਆ, ਜੇ ਅਸੀਂ ਆਪਣੀ ਸੋਚ ਵੀ ਲਾਉਣੀ ਆ, ਜੇ ਅਸੀਂ ਆਪਣਾ ਸਮਾਂ ਵੀ ਲਾਉਣਾ ਆ, ਤੇ ਇਹ ਸਾਰੀਆਂ ਚੀਜ਼ਾਂ ਹੋਣੀਆਂ ਨੇ, ਤੇ ਫਿਰ ਸਾਨੂੰ ਇਹ ਸਾਰੀਆਂ ਚੀਜ਼ਾਂ ਖਾਲਿਸਤਾਨ ਦੀ ਪ੍ਰਾਪਤੀ ਲਈ ਲਾਉਣੀਆਂ ਚਾਹੀਦੀਆਂ ਨੇ। ਜਿੱਦਣ ਖਾਲਿਸਤਾਨ ਬਣੇਗਾ ਇਹ ਸਾਰੇ ਮਸਲੇ ਆਪਣੇ ਆਪ ਹੱਲ ਹੋਣਗੇ, ਪਰ ਉਸ ਤੋਂ ਪਹਿਲਾਂ ਜੇ ਕੋਈ ਖਾਲਿਸਤਾਨ ਤੇ ਹਾਲ ਦੀ ਘੜੀ ਨਹੀਂ ਆਉਣਾ ਚਾਹੁੰਦਾ ਤੇ ਉਹ ਇਹ ਸੰਘਰਸ਼ ਲੜਨਾ ਚਾਹੁੰਦਾ, ਤੇ ਸਾਡੀ ਉਹਨਾਂ ਨੂੰ ਵੀ ਹਮਾਇਤ ਹੈ। ਅਸੀਂ ਉਹਨਾਂ ਦੀ ਵਿਰੋਧ ਨਹੀਂ ਕਰਦੇ ਵੀ ਤੁਸੀਂ ਇਹ ਕਿਉਂ ਕਰਦੇ ਪਏ, ਲੜੋ। ਪਰ ਮੇਰੀ ਆਪਣੇ ਲੋਕਾਂ ਦੇ ਅੱਗੇ ਜ਼ਰੂਰ ਅਪੀਲ ਆ ਵੀ ਜੇ ਇਹ ਸਾਰਾ ਕੁਝ ਹੋਣਾ ਆ ਤੇ ਫਿਰ ਸਾਨੂੰ ਇਹ ਸਾਰਾ ਕੁਝ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਕਰਨਾ ਚਾਹੀਦਾ। ਅੱਜ ਜਦੋਂ ਖਾਲਿਸਤਾਨ ਦੀ ਗੱਲ ਹੁੰਦੀ ਆ ਤੇ ਸਾਡੇ ਵਿੱਚ ਸਵਾਲੀਆ ਤੌਰ ਦੇ ਵਿੱਚ ਜਾਂ ਲੋਕਾਂ ਨੂੰ ਭੈ ਭੀਤ ਕਰਨ ਦੇ ਲਈ ਕੀ ਕਿਹਾ ਜਾਂਦਾ ਸਰਕਾਰਾਂ ਵੱਲੋਂ ਵੀ ਜੇ ਤੁਹਾਡਾ ਨੌਜਵਾਨ ਖਾਲਿਸਤਾਨ ਦੀ ਗੱਲ ਕਰੂਗਾ ਤੇ ਜੀ ਇਹਦੇ ਤੇ ਸਰਕਾਰ ਦੀ ਅੱਖ ਹੋ ਜਾਣੀ, ਇਹਦਾ ਜੀ ਕੈਰੀਅਰ ਬਰਬਾਦ ਹੋ ਜਾਣਾ, ਇਹਨੇ ਇਹ ਤੇ ਕੇਸ ਪੈ ਜਾਣਗੇ, ਇਹ ਜੇਲ੍ਹਾਂ 'ਚ ਚਲ ਜੂਗਾ, ਇਹਨੂੰ ਵੀਜ਼ਾ ਨਹੀਂ ਮਿਲਣਾ, ਤੇ ਸਿਰੇ ਦੀ ਗੱਲ ਕਰਨਗੇ ਵੀ ਇਹਨੇ ਹੁਣ ਮਰਨਾ ਹੀ। ਇੱਦਾਂ ਹੀ ਹੈ, ਇਹਦੋਂ ਅੱਗੇ ਤਾਂ ਨਹੀਂ ਨਾ ਜਾਂਦੇ, ਮੌਤ ਤੋਂ ਅੱਗੇ ਤਾਂ ਕੁਝ ਨਹੀਂ ਦੁਨਿਆਵੀ ਮਤਲਬ ਨਜ਼ਰੀਏ ਦੇ ਹਿਸਾਬ ਨਾਲ। ਪਰ ਤੁਸੀਂ ਵੇਖੋ ਵੀ ਇਹ ਸਾਰਾ ਕੁਝ ਤੇ ਜਦੋਂ ਅਸੀਂ ਦੂਸਰੇ ਸੰਘਰਸ਼ ਕਰ ਰਹੇ ਹਾਂ ਉਹਦੇ ਵਿੱਚ ਵੀ ਹੋ ਰਿਹਾ। ਅੱਜ ਤੱਕ ਕਿਸਾਨੀ ਸੰਘਰਸ਼ ਨੂੰ ਇਹ ਭੁਲੇਖਾ ਸੀ ਵੀ ਜੇ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ ਤੇ ਸਰਕਾਰ ਸਾਡੇ ਤੇ ਕ੍ਰੈਕਡਾਊਨ ਕਰੂਗੀ। ਮੈਂ ਇਹ ਨਹੀਂ ਕਹਿੰਦਾ ਵੀ ਕਿਸਾਨੀ ਸੰਘਰਸ਼ ਛੱਡ ਦਿਓ, ਇਹਨੂੰ ਉਲਟੇ ਪਾਸੇ ਨਾ ਲੈ ਜੇ ਕੋਈ, ਕਈਆਂ ਨੇ ਲੈ ਜਾਣਾ ਆ ਤੇ ਇੰਨੀ ਕੁ ਗੱਲ ਕੱਟ ਲੈਣੀ ਆ ਵੀ ਮੈਂ ਕਿਸਾਨੀ ਸੰਘਰਸ਼ ਦਾ ਵਿਰੋਧੀ ਆ, ਨਹੀਂ। ਪਰ ਕਿਸਾਨੀ ਸੰਘਰਸ਼ ਨੂੰ ਇਹ ਭੁਲੇਖਾ ਸੀ ਵੀ ਜੇ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ ਤੇ ਸਰਕਾਰ ਨੂੰ ਅਸੀਂ ਮੌਕਾ ਦੇਵਾਂਗੇ ਕਿ ਉਹ ਸਾਡੇ ਤੇ ਕੇਸ ਪਾਵੇ, ਸਾਨੂੰ ਡਾਂਗ ਫੇਰੇ ਤੇ ਸਾਡੇ ਕੋਲੋਂ ਧੱਕੇ ਨਾਲ ਸੜਕਾਂ ਖਾਲੀ ਕਰਾਉਣਗੇ ਜਾਂ ਸਾਨੂੰ ਮਾਰਨਗੇ। ਤੇ ਮੈਨੂੰ ਦੱਸੋ ਇਹ ਸਾਰਾ ਕੁਝ ਕਿਸਾਨੀ ਮੰਗਾਂ ਮੰਗਦੇ ਨਹੀਂ ਹੋਇਆ ਸਾਡੇ ਨਾਲ? ਡਾਂਗਾਂ ਵੀ ਫਿਰੀਆਂ, ਕੇਸ ਵੀ ਪਏ, ਨਵਰੀਤ ਸਿੰਘ ਸ਼ਹੀਦ ਵੀ ਹੋਇਆ, ਤੇ ਇਹਨਾਂ ਦੇ ਆਪਣੇ ਆંકੜਿਆਂ ਮੁਤਾਬਕ 700-800 ਬੰਦਾ ਮਰਿਆ ਵੀ। ਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਆ, ਸਮਾਂ, ਸਰਮਾਇਆ, ਸਰੀਰ, ਸੋਚ ਸਭ ਕੁਝ ਲੱਗ ਰਹੀ ਆ, ਤੇ ਮੇਰੀ ਇਹ ਅਪੀਲ ਹੈ ਕਿ ਸਾਨੂੰ ਇਹ ਸਾਰਾ ਕੁਝ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਲਾਉਣ ਲੱਗਿਆ ਝਿਜਕਣਾ ਨਹੀਂ ਚਾਹੀਦਾ। ਫਿਰ ਜੋ ਉਹ ਸੰਘਰਸ਼ ਲੜਨਾ ਉਹਨੂੰ ਲੜੋ, ਪਰ ਉਹਦੇ ਨਾਲ ਨਾਲ ਇਸ ਸੰਘਰਸ਼ ਨੂੰ ਨੀਵਾਂ ਨਾ ਸੁੱਟੀਏ, ਇਸ ਸੰਘਰਸ਼ ਨੂੰ ਬੁਲੰਦ ਆਵਾਜ਼ ਦੇ ਵਿੱਚ ਕਹਿੰਦੇ ਰਹੀਏ ਕਿ ਭਾਈ ਸਾਡੇ ਸਾਰੇ ਮਸਲਿਆਂ ਦਾ ਹੱਲ ਸਾਡਾ ਕੌਮੀ ਘਰ ਖਾਲਿਸਤਾਨ ਹੈ, ਔਰ ਅਸੀਂ ਇਹ ਲੈ ਕੇ ਰਹਿਣਾ ਹੈ। ਸਾਡੇ ਬਜ਼ੁਰਗਾਂ ਨੇ ਇਹਦੇ ਲਈ ਸੰਘਰਸ਼ ਕੀਤਾ, ਸ਼ਹਾਦਤਾਂ ਦਿੱਤੀਆਂ ਨੇ, ਜਲਾਵਤਨੀਆਂ ਕੱਟੀਆਂ ਨੇ, ਬੇਵਤਨੇ ਹੋਏ ਬੈਠੇ ਆ, ਔਰ ਸੰਘਰਸ਼ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦਾ ਜਾ ਰਿਹਾ ਆ। ਔਰ ਇੰਡੀਆ ਵੱਲੋਂ ਇੱਕ ਸਵਾਲ ਸਾਡੇ ਡਾਇਸਪੋਰਾ ਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਤੇ ਇਹ ਸੁੱਟਿਆ ਜਾਂਦਾ ਵੀ ਇਹ ਵਿਦੇਸ਼ਾਂ 'ਚ ਬਹਿ ਕੇ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦੇ, ਵੀ ਇਹਨਾਂ ਨੇ ਖਾਲਿਸਤਾਨ ਦੀ ਗੱਲ ਕਰਨੀ ਆ ਤੇ ਪੰਜਾਬ ਦੀ ਧਰਤੀ ਤੇ ਆਉਣ। ਇੰਡੀਆ ਇਹ ਕਹਿੰਦਾ ਆ, ਪਰ ਅਸਲ 'ਚ ਇਵੇਂ ਨਹੀਂ ਆ। ਹਰ ਸਿੱਖ, ਹਰ ਪੰਜਾਬੀ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਆ ਉਹ ਸਾਡਾ ਡਿਪਲੋਮੈਟ ਹੈ ਇੱਕ ਤਰੀਕੇ ਦਾ, ਉਹ ਸਾਡਾ ਉੱਥੇ ਅੰਬੈਸਡਰ ਆ। ਅੰਬੈਸਡਰ ਸਮਝਦੇ ਹੋ?
ਅੰਬੈਸਡਰ ਹੁੰਦਾ ਜਿਵੇਂ ਮੈਂ ਇਹ ਨਹੀਂ ਕਹਿ ਰਿਹਾ ਵੀ ਤੁਹਾਨੂੰ ਪਤਾ ਨਹੀਂ, ਕਿਉਂਕਿ ਦੁਨੀਆ ਨੂੰ ਹੋਰ ਵੀ ਆਮ ਵਰਗ ਨੇ ਸੁਣਨਾ, ਕਈਆਂ ਨੂੰ ਆਮ ਪੇਂਡੂ ਖੇਤਰਾਂ ਦੇ ਵਿੱਚ ਨਹੀਂ ਪਤਾ ਹੁੰਦਾ, ਇਸ ਕਰਕੇ ਮੈਂ ਐਕਸਪਲੇਨ ਲਗਾ ਕਰਨ। ਅੰਬੈਸਡਰ ਕਹਿੰਦੇ ਨੇ ਜਾਂ ਰਾਜਦੂਤ ਕਹਿੰਦੇ ਨੇ ਵੀ ਜਿਵੇਂ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੀ ਅੰਬੈਸੀ ਆ, ਉਹਦੇ ਵਿੱਚ ਕੁਝ ਨੁਮਾਇੰਦੇ ਹੁੰਦੇ ਨੇ ਜਿਹੜੇ ਪਾਕਿਸਤਾਨੀ ਹੁੰਦੇ ਨੇ ਪਰ ਉਹ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ, ਤੇ ਇੱਧਰ ਰਹਿ ਕੇ ਇੱਧਰ ਦੀ ਸਰਕਾਰ ਦੇ ਨਾਲ ਜਾਂ ਇੱਧਰ ਜਿਹੜੇ ਪਾਕਿਸਤਾਨ ਦੇ ਨਾਲ ਸੰਬੰਧਿਤ ਇਸ਼ੂਜ਼ ਹੁੰਦੇ ਨੇ ਉਹਨਾਂ ਨੂੰ ਐਡਰੈਸ ਕਰਦੇ ਨੇ, ਪਾਕਿਸਤਾਨ ਦਾ ਨਜ਼ਰੀਆ ਇੱਧਰ ਦੀ ਸਰਕਾਰ ਦੇ ਨਾਲ ਡਿਸਕਸ ਕਰਦੇ ਨੇ। ਇਹੋ ਜਿਹੀਆਂ ਚੀਜ਼ਾਂ ਸਾਰੀਆਂ ਹੁੰਦੀਆਂ ਨੇ। ਐਵੇਂ ਅਮਰੀਕਾ ਦੇ ਵਿੱਚ ਵੀ ਸਾਰੇ ਮੁਲਕਾਂ ਦੇ ਆ, ਪਾਕਿਸਤਾਨ ਦੇ ਵਿੱਚ ਵੀ ਇੰਡੀਆ ਦੇ ਬੈਠੇ ਹੋਏ ਆ ਜਿਹੜੇ ਇੱਕ ਦੂਸਰੇ ਨਾਲ ਲੜਨ ਨੂੰ ਫਿਰਦੇ ਨੇ, ਕੈਨੇਡਾ ਦੇ ਵਿੱਚ ਵੀ ਇੰਡੀਆ ਦੇ ਵਿੱਚ ਕੈਨੇਡਾ ਦੇ, ਸਾਰੇ ਮੁਲਕਾਂ ਦੇ ਵਿੱਚ ਇੱਕ ਦੂਸਰੇ ਦੇ ਜਿਨ੍ਹਾਂ ਦੇ ਚੰਗੇ ਰਿਲੇਸ਼ਨ ਨੇ ਬੈਠੇ ਹੁੰਦੇ ਨੇ। ਐਵੇਂ ਹੀ ਅੱਜ ਸਾਡੇ ਕੋਲ ਆਪਣਾ ਘਰ ਖਾਲਿਸਤਾਨ ਨਹੀਂ ਆ, ਪਰ ਜਿੰਨੇ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਨੇ, ਪੰਜਾਬੀ ਨੇ, ਉਹ ਸਾਡੇ ਅਣਐਲਾਨੇ ਅੰਬੈਸਡਰ ਨੇ। ਉਹ ਉੱਥੇ ਬਹਿ ਕੇ ਖਾਲਿਸਤਾਨ ਦੀ ਗੱਲ ਕਰਨ ਦੇ ਹੱਕ ਰੱਖਦੇ ਨੇ ਔਰ ਅਸੀਂ ਉਹਨਾਂ ਦੇ ਅੱਗੇ ਵੀ ਦਰਵਾਜ਼ੇ ਖੋਲ੍ਹਦੇ ਹਾਂ ਇਸ ਡਾਕੂਮੈਂਟ ਦੇ ਰਾਹੀਂ ਕਿ ਜਿੱਦਣ ਖਾਲਿਸਤਾਨ ਬਣੇਗਾ ਉਦਣ ਉੱਥੇ ਚੁਣਵੇਂ ਬੰਦਿਆਂ ਨੂੰ ਇੰਡੀਆ ਦੀ ਨਹੀਂ, ਪੰਜਾਬ ਦੀ ਸਿਟੀਜ਼ਨਸ਼ਿਪ ਦੇ ਕੇ, ਖਾਲਿਸਤਾਨ ਦੀ ਸਿਟੀਜ਼ਨਸ਼ਿਪ ਦੇ ਕੇ ਅੰਬੈਸਡਰ ਬਣਾਇਆ ਜਾਏਗਾ ਔਰ ਜਿਹੜੇ ਵਾਪਸ ਖਾਲਿਸਤਾਨ ਦੇ ਵਿੱਚ ਆ ਕੇ ਵਸਣਾ ਚਾਹਣ ਉਹ ਆ ਕੇ ਇੱਥੇ ਵਸ ਸਕਦੇ ਨੇ। ਬੋਲੇ ਸੋ ਮੈਂ ਤੁਹਾਡਾ ਸਮਾਂ ਜ਼ਿਆਦਾ ਲੈ ਗਿਆ, ਪਰ ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਕਰਨੀਆਂ ਜ਼ਰੂਰੀ ਨੇ। ਖਾਲਿਸਤਾਨ ਦੀ ਸੀਰੀਅਸਨੈਸ ਨੂੰ ਸਮਝਣਾ ਚਾਹੀਦਾ ਹੈ ਔਰ ਜਿਹੜੇ ਬਚੇ ਹੋਏ ਸਾਡੇ ਹੋਰ ਸਵਾਲ ਨੇ ਇਹਦੇ ਜਿਵੇਂ ਕੁਝ ਚੰਦਕ ਬੁੱਧੀ ਦੇ ਮੁਤਾਬਕ ਤੁਹਾਨੂੰ ਦੱਸੇ ਨੇ, ਇਹਦੇ 'ਚ ਹੋਰ ਨਿਖਾਰ ਲਿਆਂਦਾ ਜਾ ਸਕਦਾ ਹੈ। ਮੈਂ ਇਹ ਨਹੀਂ ਕਿਹਾ ਕਿ ਜਿਹੜੇ ਮੈਂ ਸ਼ਬਦ ਬੋਲੇ ਨੇ ਇਲਾਹੀ ਨੇ ਜਾਂ ਇਹੀ ਸੱਚ ਆ, ਇਹਨੂੰ ਹੋਰ ਜ਼ਿਆਦਾ ਨਿਖਾਰਨ ਦੇ ਲਈ ਮੈਂ ਅਪੀਲ ਕਰਦਾ ਹਾਂ ਆਪਣੇ ਹਰ ਉਸ ਦਿਮਾਗ ਨੂੰ ਜਿਹੜਾ ਜਿੱਥੇ ਮੁਹਾਰਤ ਆ ਉਹ ਆਪਣੇ ਸੁਝਾਅ ਸਾਨੂੰ ਦਵੇ, ਜਿੱਥੇ ਅਸੀਂ ਗਲਤ ਆ ਉੱਥੇ ਸਾਨੂੰ ਦਰੁਸਤ ਕਰੇ, ਜਿੱਥੇ ਸਾਡੇ ਵਿੱਚ ਹੋਰ ਵਾਧਾ ਕਰਨ ਦੀ ਜ਼ਰੂਰਤ ਆ ਨੌਲੇਜ ਦੇ ਵਿੱਚ ਪ੍ਰੈਕਟੀਕਲੀ ਉਹ ਵਾਧਾ ਕਰੇ, ਤੇ ਅਸੀਂ ਹਰ ਉਸ ਸੁਝਾਅ ਦਾ ਵੈਲਕਮ ਕਰਾਂਗੇ, ਉਹਨਾਂ ਨੂੰ ਜੀ ਆਇਆਂ ਆਖਾਂਗੇ। ਔਰ ਜਿਹੜਾ ਵੀ ਸਾਨੂੰ ਕੋਈ ਸੁਝਾਅ ਦੇਣਾ ਚਾਹੁੰਦਾ ਆ ਉਹ ਦਲ ਖਾਲਸਾ ਦਾ ਜਿਹੜਾ ਅਫੀਸ਼ੀਅਲ ਨੰਬਰ ਆ 9465539529 ਉਹਦੇ ਉੱਤੇ WhatsApp ਸਾਨੂੰ ਲਿਖਤੀ ਦੇ ਦੇਵੇ। ਲਿਖਤੀ ਦਾ ਮਤਲਬ ਇਹ ਹੁੰਦਾ ਕਿ ਡਾਕੂਮੈਂਟ ਪਿਆ ਰਹਿੰਦਾ ਆ, ਜਦੋਂ ਤੁਹਾਨੂੰ ਸਮਾਂ ਮਿਲਦਾ ਹੈ ਜਾਂ ਮਿਲੇ ਤੁਸੀਂ ਉਹਨੂੰ ਵੇਖ ਕੇ ਪੜ੍ਹ ਕੇ ਚੰਗੀ ਭਾਵਨਾ ਦੇ ਨਾਲ ਸਮਝ ਸਕਦੇ ਹੋ। ਸੋ ਬਜਾਏ ਇਸ ਗੱਲ ਦੇ ਕਿ ਡਾਇਰੈਕਟ ਫੋਨ ਕੀਤਾ ਜਾਵੇ, ਕਿਉਂਕਿ ਫੋਨ ਕੀਤੇ ਕਈ ਵਾਰੀ ਚੁੱਕੇ ਨਹੀਂ ਜਾਂਦੇ ਜਾਂ ਜਵਾਬ ਨਹੀਂ ਦੇ ਪਾਉਂਦੇ ਅਸੀਂ, ਪਰ ਜੇ ਕੋਈ ਆਪਣੇ ਸੁਝਾਅ ਦੇਣਾ ਚਾਹੁੰਦਾ ਆ ਉਹ WhatsApp ਆਪਣੇ ਜਿਹੜੇ ਸੁਝਾਅ ਆ ਉਹ ਸਾਨੂੰ ਲਿਖ ਕੇ ਜ਼ਰੂਰ ਦੇਵੇ ਦੁਨੀਆ ਦੇ ਅਲੱਗ-ਅਲੱਗ ਖੇਤਰ ਦੇ ਵਿੱਚੋਂ। ਔਰ ਅਸੀਂ ਇਹ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ, ਇਹ ਦਾਅਵਾ ਨਹੀਂ ਕਰਦੇ ਵੀ ਜੋ ਅਸੀਂ ਬੋਲਿਆ ਇਲਾਹੀ ਆ, ਪਰ ਇਹ ਵਾਅਦਾ ਜ਼ਰੂਰ ਕਰਦੇ ਹਾਂ ਵੀ ਜਿਹੜਾ ਵੀ ਇਸ ਚੀਜ਼ ਨੂੰ ਹੋਰ ਨਿਖਾਰਨ ਦੇ ਵਿੱਚ ਸਾਡੀ ਮਦਦ ਕਰੇਗਾ ਅਸੀਂ ਉਹਦੇ ਸ਼ੁਕਰਗੁਜ਼ਾਰ ਹੋਵਾਂਗੇ ਔਰ ਉਸ ਚੀਜ਼ ਨੂੰ ਪਿੰਡ ਸ਼ਹਿਰ ਲੈ ਕੇ ਜਾਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਇਹ ਗੱਲ ਅਸੀਂ ਦਸੰਬਰ ਦੇ ਵਿੱਚ ਵੀ ਕੀਤੀ ਸੀ, ਪਰ ਉਸ ਤੋਂ ਬਾਅਦ ਪੰਥ ਦੇ ਕੁਝ ਅੰਦਰੂਨੀ ਮਸਲੇ ਇਹੋ ਜਿਹੇ ਬਣੇ ਜਿੱਥੋਂ ਅਸੀਂ ਉਸ ਚੀਜ਼ ਨੂੰ ਪ੍ਰੈਕਟੀਕਲ ਨਹੀਂ ਕਰ ਪਾਏ, ਪਰ ਹੁਣ ਇਸ ਅਗਲੇ ਮਹੀਨੇ ਤੋਂ ਅਸੀਂ ਆਪਣੀ ਖਾਲਿਸਤਾਨ ਲਹਿਰ ਨੂੰ, ਇਹਦੇ ਨਾਲ ਜੁੜੇ ਸਵਾਲਾਂ ਨੂੰ ਤੇ ਇਸ ਦੇ ਨਾਲ ਸੰਬੰਧਿਤ ਜਿਹੜੀ ਉਸਾਰੂ ਸੋਚ ਆ ਉਹਨੂੰ ਆਪਣੇ ਪਿੰਡਾਂ ਦੇ ਵਿੱਚ ਲੈ ਕੇ ਜਾਣ ਦੇ ਲਈ ਪਿੰਡ ਸ਼ਹਿਰ ਖਾਲਿਸਤਾਨ ਲਹਿਰ ਜਿਹੜੀ ਆ ਉਹ ਲੈ ਕੇ ਜਾਣ ਦੀ ਕੋਸ਼ਿਸ਼ ਕਰਾਂਗੇ। ਅਗਲੇ 1-1.5 ਮਹੀਨੇ ਦੇ ਵਿੱਚ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਪ੍ਰੋਗਰਾਮ ਹੋਣਗੇ ਔਰ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਮੈਂ ਜਿਹੜੇ ਖਾਲਿਸਤਾਨ ਦੇ ਹਮਾਇਤੀ ਨੇ ਉਹਨਾਂ ਨੂੰ ਆਉਣ ਦੀ ਅਪੀਲ ਨਹੀਂ ਕਰਦਾ, ਉਹਨਾਂ ਦੀ ਮਰਜ਼ੀ ਆ ਉਹਨਾਂ ਨੇ ਆਉਣਾ ਕਿ ਨਹੀਂ ਆਉਣਾ, ਪਰ ਉਹਨਾਂ ਲੋਕਾਂ ਨੂੰ ਜ਼ਰੂਰ ਅਪੀਲ ਕਰਾਂਗਾ ਜਿਹੜੇ ਖਾਲਿਸਤਾਨ ਦੇ ਲਈ ਭਰਮ ਭੁਲੇਖੇ ਪਾ ਕੇ ਵਿਰੋਧ 'ਚ ਖਲੋਤੇ ਨੇ। ਤੁਸੀਂ ਆਓ, ਅਸੀਂ ਬਹਿ ਕੇ ਇਹਦੇ ਬਾਰੇ ਗੱਲ ਕਰੀਏ, ਇਹ ਸਾਰੇ ਮਸਲਿਆਂ ਨੂੰ ਸਮਝੀਏ, ਇਹਦੀ ਸੀਰੀਅਸਨੈਸ ਨੂੰ ਸਮਝੀਏ ਤੇ ਇਕੱਠੇ ਹੋ ਕੇ ਅਸੀਂ ਆਪਣਾ ਜਿਹੜਾ ਸੰਘਰਸ਼ ਹੈ ਆਪਣੇ ਘਰ ਦਾ, ਆਪਣੀ ਖਾਲਿਸਤਾਨ ਦੀ ਪ੍ਰਾਪਤੀ ਦਾ, ਉਹਨੂੰ ਕਰੀਏ। ਸੋ ਅਖੀਰ ਤੇ ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਸਾਡਾ ਇਹ ਸੰਕਲਪ, ਸਾਡਾ ਇਹ ਦੋਹਰਾ ਰਾਜ ਕੜੇਗਾ ਖਾਲਸਾ ਦਾ ਜਲਦੀ ਤੋਂ ਜਲਦੀ ਇਸ ਧਰਤੀ ਦੇ ਉੱਤੇ ਰੂਪਮਾਨ ਹੋਵੇ। ਗੁਰੂ ਮਹਾਰਾਜ ਸਾਨੂੰ ਸਾਰਿਆਂ ਨੂੰ ਸਮਰੱਥਾ ਬਖਸ਼ੇ ਔਰ ਸਾਡੀ ਕੌਮ ਦੀਆਂ ਅਰਦਾਸਾਂ ਦੇ ਵਿੱਚ ਲੱਗਣ, ਸਾਡੇ ਸ਼ਹੀਦਾਂ ਦਾ ਸੁਪਨਾ ਸਾਕਾਰ ਹੋਵੇ ਔਰ ਬਾਕੀ ਮੁਲਕਾਂ ਵਾਂਗੂ ਇੱਕ ਦਿਨ ਇਸ ਧਰਤੀ ਦੇ ਉੱਤੇ ਸਾਡੀ ਖਾਲਿਸਤਾਨ ਦੀ ਕਰੰਸੀ, ਸਾਡੇ ਪਾਸਪੋਰਟ ਤੇ ਸਾਡੇ ਝੰਡੇ ਝੂਲਣ। ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਡੇ ਸਾਰਿਆਂ ਤੋਂ ਖਿਮਾ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸਮਾਂ ਕਾਫੀ ਹੋ ਗਿਆ। ਮੈਂ ਸਾਰੀ ਸੰਗਤ ਦਾ ਜਿੱਥੇ ਧੰਨਵਾਦ ਕਰਦਾ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਉਚੇਚੇ ਤੌਰ ਤੇ ਸਾਡੇ ਕੋਲ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਧੰਨਵਾਦ ਭਾਈ ਦਲਜੀਤ ਸਿੰਘ ਹੋਣਾ ਦਾ, ਧੰਨਵਾਦ
ਭਾਈ ਅਜਮੇਰ ਸਿੰਘ ਹੁਣਾਂ ਦਾ, ਜਿਨ੍ਹਾਂ ਨੇ ਇੱਥੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ। ਦੋ ਜ਼ਰੂਰੀ ਬੇਨਤੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਉਹਨਾਂ ਦੇ ਸਥਾਪਨਾ ਦਿਵਸ ਤੇ 1 ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਰਦਾਸ ਸਮਾਗਮ ਰੱਖਿਆ ਗਿਆ ਹੈ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ, 1 ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਜਿਹੜੀ ਸਥਾਪਨਾ ਦਿਵਸ ਆ ਉਹਦੇ ਵਿੱਚ ਹਾਜ਼ਰੀ ਭਰੋ। ਦੂਜਾ, ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ, ਜਿਨ੍ਹਾਂ ਦੀ ਦੂਸਰੀ ਬਰਸੀ ਸ਼ਹੀਦੀ ਦਿਹਾੜਾ ਆ ਰਿਹਾ ਹੈ, 6 ਮਈ ਦਿਨ ਮੰਗਲਵਾਰ ਪਿੰਡ ਪੰਜਵੜ, 6 ਮਈ ਦਿਨ ਮੰਗਲਵਾਰ ਪਿੰਡ ਪੰਜਵੜ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ ਹੁਣਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ। ਉੱਥੇ ਵੀ ਸੰਗਤਾਂ ਨੇ ਪਹੁੰਚ ਕੇ ਹਾਜ਼ਰੀ ਲਵਾਉਣੀ। ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਰਿਆਂ ਨੇ ਪ੍ਰਸ਼ਾਦਾ ਛਕ ਕੇ ਇੱਥੋਂ ਅਸੀਂ ਅਕਾਲ ਤਖਤ ਸਾਹਿਬ ਜਾ ਕੇ ਅਰਦਾਸ ਕਰਾਂਗੇ। ਸੋ ਸਾਰੀ ਸੰਗਤ ਨੇ ਪ੍ਰਸ਼ਾਦਾ ਛਕ ਕੇ ਅਸੀਂ ਇਕੱਠਿਆਂ ਨੇ ਸ਼੍ਰੀ ਅਕਾਲ ਤਖਤ ਜਾ ਕੇ ਅਰਦਾਸ ਕਰਨੀ ਹੈ। ਸੋ ਹੁਣ ਸਾਰੇ ਪ੍ਰਸ਼ਾਦਾ ਛਕਣ, ਫਿਰ ਅਸੀਂ ਅਕਾਲ ਤਖਤ ਸਾਹਿਬ ਤੇ ਅਰਦਾਸ ਲਈ ਜਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਰਬਾਨ ਵੀ ਕੀਤਾ। ਅੱਜ ਦਾ ਇਹ ਸੈਮੀਨਾਰ ਉਹਨਾਂ ਸਮੁੱਚੇ ਰੂਪ ਦੇ ਵਿੱਚ ਸਾਰੇ ਹੀ ਸਿੱਧਕਵਾਨ ਸਿੱਖਾਂ ਨੂੰ ਸਿਜਦਾ ਵੀ ਕਰਦਾ ਹੈ, ਸਤਿਕਾਰ ਵੀ ਭੇਟ ਕਰਦਾ ਹੈ, ਔਰ ਭਵਿੱਖ ਦੇ ਅੰਦਰ ਉਹਨਾਂ ਦੇ ਇਸ ਸੁਪਨੇ ਨੂੰ ਪੂਰਾ ਕਰਨ ਲਈ ਦਲ ਖਾਲਸਾ ਔਰ ਇੱਥੇ ਮੌਜੂਦਾ ਇਹ ਇਕੱਠ ਇਹ ਵਚਨਬੱਧਤਾ ਵੀ ਦੁਹਰਾਉਂਦਾ ਹੈ ਕਿ ਖਾਲਿਸਤਾਨ ਦੀ ਪ੍ਰਾਪਤੀ ਤੱਕ ਜਿਹੜਾ ਇਹ ਸੰਘਰਸ਼ ਹੈ ਇਹ ਜਾਰੀ ਰਹੂਗਾ। ਸੋ ਅੱਜ ਦੇ ਇਸ ਪ੍ਰੋਗਰਾਮ ਦਾ ਆਗਾਜ਼ ਮੈਂ ਸਰਦਾਰ ਕੰਵਰਪਾਲ ਸਿੰਘ ਸੀਨੀਅਰ ਆਗੂ ਦਲ ਖਾਲਸਾ ਕੋਲੋਂ ਕਰਵਾਉਣਾ ਚਾਹੂੰਗਾ, ਕਿਉਂਕਿ ਅਸੀਂ ਸਾਰੇ ਹੀ ਜਿਹੜੇ ਅੱਜ ਦੇ ਨੌਜਵਾਨ ਆ ਉਹ ਨੇ ਜਿਹੜੇ 80-90 ਦੇ ਦਹਾਕੇ ਵਿੱਚ ਜੰਮੇ ਆ, ਔਰ ਇਹ ਜਿਹੜੇ ਅੱਜ ਮੰਚ ਦੇ ਉੱਤੇ ਸੁਸ਼ੋਭਿਤ ਤੁਹਾਡੇ ਸਾਹਮਣੇ ਲੀਡਰ ਸਾਹਿਬਾਨ ਨੇ, ਆਗੂ ਨੇ, ਇਹ ਉਹ ਸਾਰੇ ਆਗੂ ਨੇ ਜਿਨ੍ਹਾਂ ਨੇ ਦਰਬਾਰ ਸਾਹਿਬ ਹਮਲੇ ਤੋਂ ਬਾਅਦ ਸਿੱਖ ਸੰਘਰਸ਼ ਦੇ ਵਿੱਚ ਅਹਿਮ ਰੋਲ ਅਦਾ ਕੀਤਾ। ਔਰ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ, ਇਹ ਉਹਨਾਂ ਦਿਨਾਂ ਦੇ ਵਿੱਚ ਉਹ ਸੰਘਰਸ਼ ਦੇ ਹਿੱਸੇਦਾਰ ਸੀ। ਸੋ ਮੈਂ ਭਾਜੀ ਕੰਵਰਪਾਲ ਸਿੰਘ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਅੱਜ 29 ਅਪ੍ਰੈਲ 1986 ਦੇ ਇਸ ਐਲਾਨਨਾਮੇ ਦੇ ਕੀ ਅਰਥ ਨੇ ਔਰ ਉਹਦਾ ਕੀ ਰੋਲ ਰਿਹਾ ਤੇ ਭਵਿੱਖ ਵਿੱਚ ਉਹਦੇ ਸੰਦਰਭ 'ਚ ਕੀ ਕੁਝ ਅਸੀਂ ਕਰ ਸਕਦੇ ਹਾਂ, ਕੀ ਕਰਨਾ ਚਾਹੀਦਾ ਹੈ, ਉਹਦੀ ਇੱਕ ਤੁਹਾਡੇ ਨਾਲ ਸਾਂਝ ਪਾਉਣਗੇ। ਉਹਨਾਂ ਤੋਂ ਬਾਅਦ ਸਰਦਾਰ ਅਜਮੇਰ ਸਿੰਘ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਸੋ ਮੈਂ ਬੇਨਤੀ ਕਰੂੰਗਾ ਸਰਦਾਰ ਕੰਵਰਪਾਲ ਸਿੰਘ ਸੀਨੀਅਰ ਆਗੂ ਦਲ ਖਾਲਸਾ, ਉਹ ਤੁਹਾਡੇ ਨਾਲ ਅੱਜ ਦਾ ਪ੍ਰੋਗਰਾਮ ਜਿਹੜਾ ਆਗਾਜ਼ ਕਰਨ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਐਲਾਨਨਾਮੇ ਦੇ 29ਵੇਂ ਸਾਲ ਮੌਕੇ ਖਾਲਿਸਤਾਨ ਦੀ ਵਿਚਾਰਧਾਰਾ, ਸੋਚ ਅਤੇ ਸੰਘਰਸ਼ ਨੂੰ ਪ੍ਰਣਾਏ ਵੀਰਾਂ, ਭੈਣਾਂ, ਆਗੂਆਂ ਸਾਰਿਆਂ ਨੂੰ ਗੁਰੂ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਬਾਰ ਸਾਹਿਬ ਉੱਤੇ ਵਾਪਰੇ
ਘੱਲੂਘਾਰੇ ਨੂੰ 40 ਵਰ੍ਹੇ ਬੀਤ ਚੁੱਕੇ ਨੇ ਔਰ ਉਸ ਘੱਲੂਘਾਰੇ ਤੋਂ ਬਾਅਦ 1986 ਦੇ ਸਰਬੱਤ ਖਾਲਸੇ ਵੱਲੋਂ ਚੁਣੀ ਗਈ 5 ਮੈਂਬਰੀ ਪੰਥਕ ਕਮੇਟੀ ਵੱਲੋਂ ਜੋ ਅਕਾਲ ਤਖ਼ਤ ਸਾਹਿਬ ਵਿਖੇ ਖਾਲਿਸਤਾਨ ਡੈਕਲੇਰੇਸ਼ਨ ਕੀਤੀ ਗਈ ਸੀ 29 ਅਪ੍ਰੈਲ 1986 ਨੂੰ, ਉਸ ਨੂੰ ਵੀ ਅੱਜ 39 ਵਰ੍ਹੇ ਹੋ ਗਏ ਨੇ ਤੇ ਅਸੀਂ 40ਵੇਂ ਵਰ੍ਹੇ ਦੇ ਵਿੱਚ ਐਂਟਰ ਕਰ ਗਏ ਹਾਂ। ਡੈਕਲੇਰੇਸ਼ਨ ਜਿਹੜਾ ਦਸਤਾਵੇਜ਼ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸਕ ਮਹੱਤਤਾ ਰੱਖਦਾ ਹੈ, ਕਿਉਂਕਿ ਇਸ ਦਸਤਾਵੇਜ਼, ਇਸ ਡੈਕਲੇਰੇਸ਼ਨ ਤੋਂ ਬਾਅਦ ਖਾਲਿਸਤਾਨ ਲਈ ਜੂਝਣ ਵਾਲੇ, ਕੁਰਬਾਨ ਹੋਣ ਵਾਲੇ, ਸ਼ਹੀਦੀਆਂ ਪਾਉਣ ਵਾਲਿਆਂ ਨੂੰ ਖਾਲਿਸਤਾਨੀ ਹੋਣ ਦਾ ਮਾਣ ਅਤੇ ਪਹਿਚਾਣ ਮਿਲੀ। ਇਹ ਦਸਤਾਵੇਜ਼ ਇਸ ਕਰਕੇ ਵੀ ਮਹੱਤਤਾ ਰੱਖਦਾ ਹੈ ਕਿ ਇਸ ਦਸਤਾਵੇਜ਼ ਤੋਂ ਬਾਅਦ ਬਹੁਤ ਸਾਰੀਆਂ ਜੁਝਾਰੂ ਜਥੇਬੰਦੀਆਂ ਖਾਲਿਸਤਾਨ ਦੇ ਟਾਈਟਲ ਦੇ ਨਾਲ ਹੋਂਦ ਵਿੱਚ ਆਈਆਂ। ਬੇਸ਼ੱਕ 39 ਵਰ੍ਹੇ ਪੂਰੇ ਹੋ ਚੁੱਕੇ ਨੇ ਔਰ ਕੌਮ ਨੇ 4 ਦਹਾਕਿਆਂ ਦਾ ਲੰਮਾ ਪੈਂਡਾ ਵੀ ਤੈਅ ਕਰ ਲਿਆ ਹੈ। ਜਦੋਂ ਅਸੀਂ ਇਸ ਦਸਤਾਵੇਜ਼ ਦੀ ਵਰ੍ਹੇਗੰਢ ਮਨਾ ਰਹੇ ਹਾਂ ਤੇ ਇਸ ਦਸਤਾਵੇਜ਼ ਦੇ ਨਾਲ ਜੁੜੇ ਲੋਕਾਂ ਨੂੰ ਵੀ ਯਾਦ ਕਰਨਾ ਬਹੁਤ ਜ਼ਰੂਰੀ ਹੈ, ਜੋ ਸਾਡੀ ਜਾਣਕਾਰੀ ਅਨੁਸਾਰ ਡਾਕਟਰ ਸੋਹਣ ਸਿੰਘ ਜਿਹੜੇ ਖਾਲਿਸਤਾਨ ਆਈਡੀਓਲੋਗ ਸੀ, ਪੰਥਕ ਕਮੇਟੀ ਦੇ ਸੀਨੀਅਰ ਮੈਂਬਰ ਸੀ, ਉਹਨਾਂ ਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਇਸ ਦਸਤਾਵੇਜ਼ ਨੂੰ ਲਿਖਿਆ ਔਰ 5 ਮੈਂਬਰੀ ਪੰਥਕ ਕਮੇਟੀ ਜਿਹਦੇ ਵਿੱਚ ਜਥੇਦਾਰ ਗੁਰਬਚਨ ਸਿੰਘ ਮਾਨੋਚਾਲ, ਭਾਈ ਅਰੂੜ ਸਿੰਘ, ਭਾਈ ਧੰਨਾ ਸਿੰਘ, ਭਾਈ ਗੁਰਦੇਵ ਸਿੰਘ ਉਸਮਾਨਵਾਲਾ ਜਿਹੜੇ ਸ਼ਹੀਦ ਹੋਏ ਅਤੇ ਭਾਈ ਵਸੰਤ ਸਿੰਘ ਜਫਰਵਾਲ, ਇਹਨਾਂ 5 ਸ਼ਖਸੀਅਤਾਂ ਨੇ ਇਸ ਨੂੰ ਅਕਾਲ ਤਖ਼ਤ ਸਾਹਿਬ ਦਰਬਾਰ ਸਾਹਿਬ ਸਮੂਹ ਦੇ ਅੰਦਰੋਂ ਜਾਰੀ ਕੀਤਾ ਕੌਮ ਦੇ ਨਾਮ, ਅਤੇ ਨਾਲ ਹੀ ਦੁਨੀਆ ਦੇ तमाम ਮੁਲਕਾਂ ਨੂੰ ਤੇ ਭਾਰਤ ਨੂੰ ਖਾਲਿਸਤਾਨ ਨੂੰ ਮਾਨਤਾ ਦੇਣ ਦੀ ਅਪੀਲ ਕੀਤੀ। ਉਸ ਦਿਨ ਤੋਂ ਬਾਅਦ ਜਿਹੜੀ ਹਿੰਦ ਪੰਜਾਬ ਦੀ ਜੰਗ ਪਹਿਲਾਂ ਤੋਂ ਚੱਲੀ ਆ ਰਹੀ ਸੀ, ਉਸ ਨੂੰ ਇੱਕ ਖਾਲਿਸਤਾਨ ਦਾ ਨਾਮ ਤੇ ਪਛਾਣ ਮਿਲੀ। ਝਾਰੂ ਲਹਿਰ ਰਾਜਨੀਤਿਕ ਲੜਾਈ ਅਤੇ ਕੂਟਨੀਤਿਕ ਪੱਧਰ ਤੇ ਜਿਹੜੇ ਜਦੋਜਹਿਦ ਸਿੱਖ ਕੌਮ ਕਰ ਰਹੀ ਹੈ, ਉਹ ਤਿੰਨੇ ਹੀ ਜਿਹੜੇ ਖਿੱਤੇ ਨੇ, ਤਿੰਨੇ ਹੀ ਆਪਣੇ ਆਪ ਦੇ ਵਿੱਚ ਇੱਕ ਵਿਸ਼ੇਸ਼ਤਾ ਤੇ ਮਹੱਤਤਾ ਰੱਖਦੇ ਨੇ। ਸੋ ਅੱਜ ਇਸ ਸੈਮੀਨਾਰ ਦੇ ਵਿੱਚ ਭਾਈ ਦਲਜੀਤ ਸਿੰਘ, ਭਾਈ ਨਰੈਣ ਸਿੰਘ ਪਹੁੰਚ ਰਹੇ ਨੇ, ਸਰਦਾਰ ਸਿਮਰਨਜੀਤ ਸਿੰਘ ਮਾਨ, ਇਹ ਤਿੰਨੇ ਉਹ ਸ਼ਖਸੀਅਤਾਂ ਨੇ ਜਿਹੜੇ ਪਿਛਲੇ 40 ਸਾਲ ਤੋਂ ਖਾਲਿਸਤਾਨ ਦੀ ਸੋਚ ਨੂੰ ਪਰਨਾਏ ਔਰ ਖਾਲਿਸਤਾਨ ਦੇ ਇਸ ਸੰਘਰਸ਼ ਦੇ ਵਿੱਚ ਆਪਣਾ ਭਰਪੂਰ ਯੋਗਦਾਨ ਪਾਉਂਦੇ ਆ ਰਹੇ ਨੇ ਔਰ ਇੰਨਾ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਆਪਣੀ ਸਮਰੱਥਾ, ਆਪਣੀ ਵਿੱਤ ਅਨੁਸਾਰ ਯੋਗਦਾਨ ਪਾਉਂਦਿਆਂ। ਸਾਰੇ ਹੀ ਸਾਡੇ ਲਈ ਸਤਿਕਾਰਤ ਹਨ। ਜਿਹੜੇ ਜਥੇਬੰਦੀਆਂ, ਜਿਹੜੀਆਂ ਸ਼ਖਸੀਅਤਾਂ ਖਾਲਿਸਤਾਨ ਦੀ ਸੋਚ ਨੂੰ ਸਮਰਪਿਤ ਹਨ, ਉਹਨਾਂ ਅਤੇ ਜਿਹੜੇ ਜਥੇਬੰਦੀਆਂ ਤੋਂ ਬਾਹਰ ਰਹਿ ਕੇ ਇੰਡੀਵਿਜੂਅਲ ਲੈਵਲ ਤੇ ਵੀ ਖਾਲਿਸਤਾਨ ਦੇ ਲਈ ਕੁਝ ਨਾ ਕੁਝ ਕਰ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਸ਼ਹੀਦਾਂ ਦੀ ਸੋਚ ਨੂੰ ਪ੍ਰਣਾਮ ਕਰਦੇ ਨੇ, ਉਹਨਾਂ ਸਾਰਿਆਂ ਦੀ ਜਿਹੜੀ ਭਾਵਨਾ ਹੈ ਉਹ ਇਹੀ ਹੈ
ਕਿ ਸਿੱਖ ਪੰਥ ਇਸ ਖਿੱਤੇ ਦੇ ਵਿੱਚ ਪੂਰਨ ਪ੍ਰਭੂ ਸੱਤਾ ਸੰਪੰਨ ਆਪਣਾ ਮੁਲਕ ਸਿਰਜ ਕੇ ਆਪਣੀ ਕਿਸਮਤ ਦਾ ਮਾਲਕ ਆਪ ਬਣੇ। ਉਹਨਾਂ ਸਾਰੀਆਂ ਭਾਵਨਾਵਾਂ ਨੂੰ ਅੱਜ ਅਸੀਂ ਇਸ ਸੈਮੀਨਾਰ ਦੇ ਵਿੱਚ ਪ੍ਰਗਟ ਕਰਾਂਗੇ ਔਰ ਜੋ ਉਹ ਭਾਵਨਾਵਾਂ ਜੋ ਇੱਛਾਵਾਂ ਨੇ ਉਹਨਾਂ ਨੂੰ ਚੰਦ ਸ਼ਬਦਾਂ ਦੇ ਵਿੱਚ ਇੱਥੇ ਆਪ ਜੀ ਦੇ ਸਾਹਮਣੇ ਮੈਂ ਰੱਖਣ ਦੀ ਇਜਾਜ਼ਤ ਚਾਹੁੰਦਾ ਹਾਂ। ਅੱਜ ਖਾਲਿਸਤਾਨ ਐਲਾਨਨਾਮਾ ਦਿਵਸ ਹੈ। 29 ਵਰ੍ਹੇ ਪਹਿਲਾਂ ਅੱਜ ਦੇ ਦਿਨ ਅਕਾਲ ਤਖਤ ਸਾਹਿਬ ਤੋਂ ਸਰਬੱਤ ਖਾਲਸਾ ਵੱਲੋਂ ਗਠਿਤ ਕੀਤੀ ਗਈ 5 ਮੈਂਬਰੀ ਪੰਥਕ ਕਮੇਟੀ ਨੇ ਖਾਲਿਸਤਾਨ ਦਾ ਐਲਾਨ ਕੀਤਾ ਸੀ। ਕੌਂਸਲ ਆਫ ਖਾਲਿਸਤਾਨ, ਦਲ ਖਾਲਸਾ, ਬੱਬਰ ਖਾਲਸਾ ਤੇ ਅਕਾਲ ਫੈਡਰੇਸ਼ਨ ਤਾਂ ਇਸ ਤੋਂ ਪਹਿਲਾਂ ਹੀ ਪੂਰਨ ਪ੍ਰਭੂ ਸੱਤਾ ਸੰਪੰਨ ਖਾਲਿਸਤਾਨ ਦੀ ਪ੍ਰਾਪਤੀ ਨੂੰ ਆਪਣਾ ਮਿਸ਼ਨ ਮਿੱਥ ਕੇ ਸੰਘਰਸ਼ ਦੇ ਰਾਹ ਤੁਰ ਚੁੱਕੇ ਸਨ। ਸ਼ਹੀਦ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂਵਾਲਿਆਂ ਨੇ ਵੀ ਜੂਨ 1984 ਦੇ ਘੱਲੂਘਾਰੇ ਤੋਂ ਕਿੰਨਾ ਚਿਰ ਪਹਿਲਾਂ ਹੀ ਐਲਾਨ ਕੀਤਾ ਸੀ ਕਿ ਹੁਣ ਜਿੱਦਾਂ ਇਹ ਸੰਤਾਂ ਦੇ ਹੂਬਹੂ ਅੱਖਰ ਨੇ, ਜਿੱਦਾਂ ਇਸ ਅਸਥਾਨ ਤੇ ਹਮਲਾ ਹੋਇਆ ਉਸ ਦਿਨ ਜ਼ਰੂਰ ਖਾਲਿਸਤਾਨ ਬਣੇਗਾ, ਦੁਨੀਆ ਵੇਖੇਗੀ ਖਾਲਿਸਤਾਨ ਬਣਿਆ। ਇਹ ਉਹਨਾਂ ਦੇ ਹੂਬਹੂ ਅੱਖਰ ਨੇ ਜਿਹੜੇ ਸਪੀਚਸ ਦੇ ਵਿੱਚ ਰਿਕਾਰਡਡ ਰੂਪ ਦੇ ਵਿੱਚ ਅੱਜ ਵੀ ਅਵੇਲੇਬਲ ਨੇ। ਭਾਵ ਦਰਬਾਰ ਸਾਹਿਬ ਉੱਤੇ ਭਾਰਤੀ ਹਕੂਮਤ ਦਾ ਹਮਲਾ ਖਾਲਿਸਤਾਨ ਦੀ ਨੀਂਹ ਰੱਖੇਗਾ। ਇਤਿਹਾਸਿਕ ਦ੍ਰਿਸ਼ਟੀਕੋਣ ਤੋਂ ਵੀ ਪ੍ਰਭੂ ਸੱਤਾ ਦਾ ਸੰਕਲਪ ਸਿੱਖ ਫਲਸਫੇ ਅਤੇ ਸਿਧਾਂਤਾਂ ਦੇ ਨਾਲ ਡੂੰਘਾ ਜੁੜਿਆ ਹੋਇਆ ਹੈ। ਕੌਮੀ ਰੂਪ ਦੇ ਵਿੱਚ ਸਰਬੱਤ ਖਾਲਸਾ ਦੁਆਰਾ ਚੁਣੀ ਗਈ ਪੰਥਕ ਕਮੇਟੀ ਵੱਲੋਂ 29 ਅਪ੍ਰੈਲ 1986 ਨੂੰ ਕੀਤਾ ਗਿਆ ਖਾਲਿਸਤਾਨ ਦਾ ਐਲਾਨਨਾਮਾ ਸਿੱਖਾਂ ਲਈ ਵਿਸ਼ੇਸ਼ ਮਹੱਤਤਾ ਰੱਖਦਾ ਹੈ। ਇਸ ਐਲਾਨਨਾਮੇ ਤੋਂ ਬਾਅਦ ਸਿੱਖ ਸੰਘਰਸ਼ ਵਿੱਚ ਯੋਗਦਾਨ ਪਾਉਣ, ਕੁਰਬਾਨੀ ਕਰਨ ਅਤੇ ਸ਼ਹੀਦ ਹੋਣ ਵਾਲਿਆਂ ਨੂੰ ਖਾਲਿਸਤਾਨੀ ਹੋਣ ਦੀ ਪਹਿਚਾਣ ਅਤੇ ਮਾਣ ਮਿਲਿਆ। ਇਸ ਐਲਾਨਨਾਮੇ ਤੋਂ ਬਾਅਦ ਖਾਲਿਸਤਾਨ ਦੇ ਟਾਈਟਲ ਹੇਠ ਦਰਜਨਾਂ ਜੁਝਾਰੂ ਜਥੇਬੰਦੀਆਂ ਹੋਂਦ ਵਿੱਚ ਆਈਆਂ। ਸਿੱਖ ਪੰਥ ਨੇ ਖਾਲਿਸਤਾਨ ਦੀ ਆਜ਼ਾਦੀ ਲਈ ਬੜਾ ਲੰਮਾ ਸੰਘਰਸ਼ ਲੜਿਆ ਹੈ, ਜੋ ਸਮੇਂ ਦੀ ਨਜ਼ਾਕਤ ਅਨੁਸਾਰ ਨਵੇਂ-ਨਵੇਂ ਪੈਂਤੜਿਆਂ ਅਤੇ ਲੋੜ ਮੁਤਾਬਕ ਬਦਲਦੇ ਰੂਪ ਵਿੱਚ ਅੱਜ ਵੀ ਜਿਉਂ-ਤਿਉਂ ਜਾਰੀ ਹੈ। ਪੰਜਾਬ ਦੀ ਸਰਜ਼ਮੀਨ ਉੱਤੇ ਖਾਲਿਸਤਾਨ ਦੇ ਨਾਂ ਉੱਤੇ ਬੇਅੰਤ ਸ਼ਹਾਦਤਾਂ ਤੇ ਕੁਰਬਾਨੀਆਂ ਹੋ ਚੁੱਕੀਆਂ ਹਨ। ਨਰਿੰਦਰ ਮੋਦੀ ਅਤੇ ਅਮਿਤ ਸ਼ਾਹ ਦੀ ਅਗਵਾਈ ਹੇਠ ਭਾਰਤੀ ਹੁਕਮਰਾਨ ਪੰਜਾਬ ਤੋਂ ਬਾਅਦ ਸਰਹੱਦਾਂ ਟੱਪ ਕੇ ਦੂਰ ਦਰਾਡੇ ਦੇ ਮੁਲਕਾਂ ਵਿੱਚ ਵੀ ਖਾਲਿਸਤਾਨ ਲਹਿਰ ਦੇ ਸੰਚਾਲਕਾਂ ਅਤੇ ਸ਼ੁਭ ਚਿੰਤਕਾਂ ਨੂੰ ਗੈਰ ਕਾਨੂੰਨੀ ਤਰੀਕਿਆਂ ਨਾਲ ਮਿੱਥ ਕੇ ਕਤਲ ਕਰ ਰਹੇ ਹਨ। ਮੌਜੂਦਾ ਸਮੇਂ ਇਹਨਾਂ ਸ਼ਹਾਦਤਾਂ ਦਾ ਦੌਰ ਅਪ੍ਰੈਲ 1978 ਦੇ ਅੰਮ੍ਰਿਤਸਰ ਖੂਨੀ ਸਾਕੇ ਤੋਂ ਆਰੰਭ ਹੋ ਕੇ ਜੂਨ 1984 ਦੇ ਘੱਲੂਘਾਰੇ ਤੋਂ ਹੁੰਦਾ ਹੋਇਆ ਵਿਦੇਸ਼ਾਂ ਦੀ ਧਰਤੀ ਤੇ ਭਾਈ ਪਰਮਜੀਤ ਸਿੰਘ ਪੰਜਵੜ, ਭਾਈ ਹਰਦੀਪ ਸਿੰਘ ਨਿੱਜਰ ਅਤੇ ਹੋਰਾਂ ਦੀ ਸ਼ਹਾਦਤ ਤੱਕ ਪਹੁੰਚ ਚੁੱਕਾ ਹੈ। ਨਿਰਸੰਦੇਹ ਇਹਨਾਂ ਸ਼ਹੀਦਾਂ ਦੇ ਡੁੱਲੇ ਲਹੂ ਨੇ ਖਾਲਿਸਤਾਨ ਦੀ ਮੰਜ਼ਿਲ ਵੱਲ ਜਾਂਦੇ ਰਾਹ ਨੂੰ ਰੁਸ਼ਨਾਇਆ ਹੈ। ਜੁਝਾਰੂ ਸਫਾ, ਰਾਜਨੀਤਿਕ ਪਿੜ ਅਤੇ ਕੂਟਨੀਤਿਕ ਪੱਧਰ ਤੇ ਖਾਲਿਸਤਾਨ ਲਈ ਕਾਰਜਸ਼ੀਲ ਸਿੱਖ ਬਰਾਬਰ ਦੀ ਅਹਿਮੀਅਤ ਰੱਖਦੇ ਹਨ ਅਤੇ ਸਾਰਿਆਂ ਦਾ ਯੋਗਦਾਨ ਆਜ਼ਾਦੀ ਦੇ ਸੰਘਰਸ਼ ਦੀ ਸਫਲਤਾ ਲਈ ਸਤਿਕਾਰ ਰੱਖਦਾ ਹੈ। ਅੰਤਰਰਾਸ਼ਟਰੀ ਪੱਧਰ ਤੇ ਖਾਲਿਸਤਾਨ ਦੀ ਸੋਚ ਅਤੇ ਸੰਘਰਸ਼ ਨੂੰ ਜਿਨ੍ਹਾਂ ਨੇ ਪ੍ਰਸਿੱਧੀ ਦਿਵਾਉਣ ਵਿੱਚ ਭਰਪੂਰ ਯੋਗਦਾਨ ਪਾਇਆ, ਉਹਨਾਂ ਵਿੱਚ ਮਰਹੂਮ ਡਾਕਟਰ ਜਗਜੀਤ ਸਿੰਘ ਚੌਹਾਨ ਅਤੇ ਮਰਹੂਮ ਡਾਕਟਰ ਗੁਰਮੀਤ ਸਿੰਘ ਔਲਖ ਦੇ ਨਾਮ ਮੋਹਰੀ ਕਤਾਰ ਵਿੱਚ ਆਉਂਦੇ ਹਨ। ਇਸੇ ਤਰ੍ਹਾਂ ਬੇਵਤਨੀ ਹੰਡਾਉਂਦਿਆਂ ਸਵਰਗਵਾਸੀ ਭਾਈ ਗਜਿੰਦਰ ਸਿੰਘ, ਭਾਈ ਲਖਬੀਰ ਸਿੰਘ, ਭਾਈ ਮਹਿਲ ਸਿੰਘ ਬੱਬਰ ਦਾ ਨਾਮ ਹੀ ਖਾਲਿਸਤਾਨ ਲਈ ਕੁਰਬਾਨ ਹੋਣ ਵਾਲਿਆਂ ਦੀ ਸੂਚੀ ਵਿੱਚ ਸੁਨਹਿਰੀ ਅੱਖਰਾਂ ਵਿੱਚ ਦਰਜ ਹੋ ਚੁੱਕਾ ਹੈ। ਇਸੇ ਤਰ੍ਹਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਹਵਾਰਾ, ਭਾਈ ਜਗਤਾਰ ਸਿੰਘ ਤਾਰਾ ਤੇ ਉਹਨਾਂ ਦੇ ਸਾਥੀਆਂ ਤੋਂ ਲੈ ਕੇ ਜਗਤਾਰ ਸਿੰਘ ਜੱਗੀਜੋਲ, ਭਾਈ ਸੰਦੀਪ ਸਿੰਘ ਤੱਕ ਸਾਰੇ ਹੀ ਹਿੰਦ ਪੰਜਾਬ ਦੀ ਜੰਗ ਦੇ ਰਾਜਨੀਤਿਕ ਕੈਦੀ ਹਨ, ਜੋ ਪੰਥ ਦੀ ਆਜ਼ਾਦੀ ਖਾਤਰ ਦਹਾਕਿਆਂ ਤੋਂ ਭਾਰਤੀ ਕੈਦਖਾਨਿਆਂ ਵਿੱਚ ਬੰਦ ਹਨ।
ਹਰ ਉਹ ਪਰਿਵਾਰ ਅਤੇ ਹਰ ਉਹ ਜੀ ਜਿਸ ਨੇ ਕਿਸੇ ਵੀ ਢੰਗ ਨਾਲ ਖਾਲਿਸਤਾਨ ਦੇ ਸੰਘਰਸ਼ ਵਿੱਚ ਹਿੱਸਾ ਪਾਇਆ, ਜੇਲ੍ਹ ਕੱਟੀ ਜਾਂ ਥਾਣਿਆਂ ਦੇ ਤਸੀਹੇ ਕੇਂਦਰਾਂ ਵਿੱਚ ਅਕਹਿ ਤੇ ਅਸਹਿ ਤਸੀਹੇ ਸਹੇ ਤੇ ਝੱਲੇ ਅਤੇ ਜਲਾਲਤ ਝੱਲੀ, ਉਹਨਾਂ ਸਾਰਿਆਂ ਦੇ ਯੋਗਦਾਨ ਸਾਹਮਣੇ ਅਸੀਂ ਸੀਸ ਝੁਕਾਉਂਦੇ ਹਾਂ। ਅਮਰੀਕਾ, ਕੈਨੇਡਾ, ਜਰਮਨੀ, ਯੂਕੇ, ਫਰਾਂਸ, ਆਸਟ੍ਰੇਲੀਆ, ਨਿਊਜ਼ੀਲੈਂਡ, ਸਵਿਟਜ਼ਰਲੈਂਡ, ਸਿੰਗਾਪੁਰ ਅਤੇ ਯੂਰਪ ਦੇ ਹੋਰ ਥਾਵਾਂ ਉੱਤੇ ਅੰਦਰ ਸਰਗਰਮ ਖਾਲਿਸਤਾਨੀ ਧਿਰਾਂ ਅਤੇ ਸ਼ਖਸੀਅਤਾਂ ਸਾਡੇ ਲਈ ਹੌਸਲੇ ਅਤੇ ਹਮਾਇਤ ਦੇ ਥੰਮ ਹੋਣ ਦੇ ਨਾਲ ਨਾਲ ਸਿੱਖ ਕੌਮ ਦੇ ਅੰਬੈਸਡਰ ਵੀ ਹਨ। ਉਹਨਾਂ ਦੀਆਂ ਅੰਥਕ ਘਾਲਨਾਵਾਂ ਕਾਰਨ ਅੱਜ ਖਾਲਿਸਤਾਨ ਦੀ ਆਜ਼ਾਦੀ ਦਾ ਮੁੱਦਾ ਅੰਤਰਰਾਸ਼ਟਰੀ ਮੰਚ ਉੱਤੇ ਦੁਨੀਆ ਦੇ ਤਾਕਤਵਰ ਮੁਲਕਾਂ ਦਾ ਧਿਆਨ ਖਿੱਚਣ ਵਿੱਚ ਕਾਮਯਾਬ ਰਿਹਾ ਹੈ। ਪਿਛਲੇ ਅਰਸੇ ਦੌਰਾਨ ਪੰਜਾਬ ਅੰਦਰ ਬੇਤਹਾਸ਼ਾ ਖੂਨ ਡੁੱਲਿਆ ਹੈ। ਹਰ ਉਹ ਵਿਅਕਤੀ, ਚਾਹੇ ਉਹ ਕਿਸੇ ਵੀ ਧਰਮ ਜਾਂ ਖਿੱਤੇ ਨਾਲ ਸੰਬੰਧ ਰੱਖਦਾ ਸੀ, ਪਰ ਵਿਦੋਸ਼ਾ ਹੀ ਜੰਗ ਹਿੰਦ ਪੰਜਾਬ ਦੀ ਬਲੀ ਚੜ੍ਹਿਆ, ਉਸ ਦਾ ਸਾਨੂੰ ਦੁੱਖ ਹੈ, ਅਫਸੋਸ ਹੈ। ਅੱਜ ਲੋੜ ਹੈ ਬੀਤੇ ਦੀਆਂ ਘਟਨਾਵਾਂ ਉੱਤੇ ਸੰਜੀਦਗੀ ਅਤੇ ਹਮਦਰਦੀ ਨਾਲ ਵਿਚਾਰ ਕਰਕੇ ਅੱਗੇ ਵਧਣ ਦੀ। ਆਲਮੀ ਭਾਈਚਾਰੇ ਵਾਂਗ ਪੰਜਾਬ ਦੇ ਹਿੰਦੂ ਵੀਰਾਂ ਦੇ ਮਨਾਂ ਵਿੱਚ ਵੀ ਖਾਲਿਸਤਾਨ ਬਾਰੇ ਕਈ ਤਰ੍ਹਾਂ ਦੇ ਭੰਬਲ ਭੂਸੇ ਪੈਦਾ ਕੀਤੇ ਗਏ ਹਨ, ਪਰ ਅਸੀਂ ਉਹਨਾਂ ਸਾਰੇ ਖਦਸ਼ਿਆਂ ਨੂੰ ਸਪਸ਼ਟ ਕਰਨ ਲਈ ਸਦਾ ਤਿਆਰ ਹਾਂ। ਅੱਜ ਵੀ ਪੰਜਾਬ ਦੇ ਕੁਦਰਤੀ ਸੋਮੇ, ਦਰਿਆਈ ਪਾਣੀ, ਜ਼ਮੀਨ, ਮਾਨ ਸਨਮਾਨ, ਸਵੈਮਾਨ ਅਤੇ ਆਜ਼ਾਦੀ ਨੂੰ ਸਰਕਾਰੀ ਜ਼ਬਰ ਅਤੇ ਅੰਨੀ ਤਾਕਤ ਦੇ ਜ਼ੋਰ ਨਾਲ ਲਤਾੜਿਆ ਅਤੇ ਖੋਇਆ ਜਾ ਰਿਹਾ ਹੈ। ਪੰਜਾਬ ਦੀ ਨੌਜਵਾਨੀ ਨੂੰ UAPA ਤੇ NSA ਵਰਗੇ ਕਾਲੇ ਕਾਨੂੰਨਾਂ ਦੀ ਮਾਰ ਹੇਠ ਦਰੜਿਆ ਜਾ ਰਿਹਾ ਹੈ। ਦਿੱਲੀ ਦੀ ਕੇਂਦਰੀ ਸਰਕਾਰ ਨੇ ਭਾਰਤੀ ਸੰਵਿਧਾਨ ਦੇ ਸੰਘਾਤਮਕ ਢਾਂਚੇ ਨੂੰ ਇਕਾਤਮਕ ਢਾਂਚੇ ਵਿੱਚ ਬਦਲਣ ਦੀ ਡਿਕਟਰਾਨਾ ਪਹੁੰਚ ਅਪਣਾ ਕੇ ਸੂਬਿਆਂ ਦੀਆਂ ਸਾਰੀਆਂ ਸੰਵਿਧਾਨਕ ਤਾਕਤਾਂ ਨੂੰ ਆਪਣੇ ਕੰਟਰੋਲ ਵਿੱਚ ਲੈ ਲਿਆ ਹੈ। ਇਹ ਧੱਕੇ, ਅਤਿਆਚਾਰ ਅਤੇ ਲੁੱਟ ਸਿੱਖਾਂ ਤੋਂ ਇਲਾਵਾ ਹੋਰਨਾਂ ਪੰਜਾਬੀਆਂ ਨੂੰ ਕਿਉਂ ਪਰੇਸ਼ਾਨ ਤੇ ਬੇਚੈਨ ਨਹੀਂ ਕਰਦੀ, ਇਹ ਗੱਲ ਸਾਨੂੰ ਤੰਗ ਕਰ ਰਹੀ ਹੈ। ਭਾਰਤੀ ਨਿਜ਼ਾਮ ਨੇ ਖਾਲਿਸਤਾਨ ਦੀ ਵਿਚਾਰਧਾਰਾ ਅਤੇ ਸੰਕਲਪ ਨੂੰ ਭਾਰਤੀ ਲੋਕਾਂ ਤੇ ਅੰਤਰਰਾਸ਼ਟਰੀ ਭਾਈਚਾਰੇ ਦੀਆਂ ਨਜ਼ਰਾਂ 'ਚੋਂ ਡੇਗਣ ਅਤੇ ਧੁੰਦਲਾ ਕਰਨ ਲਈ ਖਾਲਿਸਤਾਨੀ ਸਿੱਖਾਂ ਦੇ ਨਾਮ ਦੇ ਨਾਲ ਦਹਿਸ਼ਤਗਰਦ, ਅੱਤਵਾਦੀ ਅਤੇ ਵੱਖਵਾਦੀ ਵਿਸ਼ੇਸ਼ਣ ਜੋੜ ਰੱਖੇ ਹਨ। ਸਟੇਟ ਨੇ ਜਿਵੇਂ ਗੋਦੀ ਮੀਡੀਆ ਨੂੰ ਲਾਲਚ ਦੇ ਕੇ ਜਾਂ ਉਹਨਾਂ ਦੇ ਖੰਭ ਕੁਤਰ ਕੇ ਖਾਲਿਸਤਾਨ ਦੀ ਆਜ਼ਾਦੀ ਦੀ ਲਹਿਰ ਵਿਰੁੱਧ ਜ਼ਹਿਰੀਲਾ ਬਿਰਤਾਂਤ ਸਿਰਜ ਰੱਖਿਆ ਹੈ, ਉਸ ਤੋਂ ਆਮ ਹਿੰਦੁਸਤਾਨੀ ਦਾ ਪ੍ਰਭਾਵਿਤ ਹੋਣਾ ਕੁਦਰਤੀ ਸੀ। ਦਿੱਲੀ ਦੀ ਹਿੰਦ ਸਰਕਾਰ ਦਾ ਸਾਡੇ ਨਾਲ ਦੁਸ਼ਮਣੀ ਨਿਭਾਉਣਾ ਅਤੇ ਮੱਕਾਰੀ ਕਰਨਾ ਤਾਂ ਸਮਝ ਪੈਂਦਾ ਹੈ, ਪਰ ਦੁੱਖ ਉਦੋਂ ਹੁੰਦਾ ਹੈ ਜਦੋਂ ਸਿੱਖੀ ਸਰੂਪ ਵਿੱਚ ਅਕਾਲੀ ਅਖਵਾਉਣ ਵਾਲੇ ਦਿੱਲੀ ਦੇ ਹੱਥਾਂ ਦਾ ਖਿਡੌਣਾ ਬਣ ਕੇ ਆਪਣੀ ਹੀ ਕੌਮ ਦੀ ਜੜੀ ਤੇਲ ਪਾਉਣ ਨੂੰ ਆਪਣਾ ਧਰਮ ਕਰਮ ਸਮਝ ਲੈਂਦੇ ਹਨ। ਅੱਜ ਦੇ ਇਸ ਵਿਸ਼ੇਸ਼ ਇਤਿਹਾਸਿਕ ਦਿਹਾੜੇ ਉੱਤੇ ਅਸੀਂ ਹਿੰਦੁਸਤਾਨੀਆਂ ਸਮੇਤ ਪੂਰੀ ਦੁਨੀਆ ਦੇ ਲੋਕਾਂ, ਅੰਤਰਰਾਸ਼ਟਰੀ ਭਾਈਚਾਰੇ ਤੇ ਸਰਕਾਰਾਂ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਅੱਤਵਾਦੀ, ਗੈਂਗਸਟਰ ਜਾਂ ਵੱਖਵਾਦੀ ਨਹੀਂ, ਫਰੀडम ਫਾਈਟਰ ਹਾਂ, ਆਪਣੀ ਕੌਮ ਦੀ ਆਜ਼ਾਦੀ ਲਈ ਲੜ ਰਹੇ ਹਾਂ। ਅਸੀਂ 1849 ਦੇ ਗੁਆਚੇ ਸਿੱਖ ਰਾਜ ਨੂੰ ਮੁੜ ਸਥਾਪਿਤ ਕਰਨ ਲਈ ਸੰਘਰਸ਼ਸ਼ੀਲ ਲੋਕ ਹਾਂ। ਇਹ ਦਰੁਸਤ ਹੈ ਕਿ ਅੱਜ ਹਾਲਾਤ ਉਹ ਨਹੀਂ ਰਹੇ ਜੋ ਅੱਜ ਤੋਂ 39 ਵਰੇ ਪਹਿਲਾਂ ਜਦੋਂ ਖਾਲਿਸਤਾਨ ਡੈਕਲੇਰੇਸ਼ਨ ਹੋਈ ਸੀ। ਦੁਨੀਆ, ਭਾਰਤ ਅਤੇ ਸਾਡੇ ਅੰਦਰੂਨੀ ਹਾਲਾਤਾਂ ਅੰਦਰ ਵੀ ਇੱਕ ਵੱਡੀ ਤਬਦੀਲੀ ਆਈ ਹੈ। ਦੁਨੀਆ ਅੰਦਰ ਅਤੇ ਸਾਡੇ ਅੰਦਰੂਨੀ ਹਾਲਾਤਾਂ ਅੰਦਰ ਵੀ ਇੱਕ ਵੱਡੀ ਤਬਦੀਲੀ ਆਈ ਹੈ। ਇਸ ਬਦਲੇ ਹੋਏ ਮਾਹੌਲ ਵਿੱਚ ਕੌਮ ਦੇ ਇੱਕ ਹਿੱਸੇ ਨੂੰ ਖਾਲਿਸਤਾਨ ਦੀ ਗੱਲ ਇੱਕ ਗੁਆਚੇ ਸੁਪਨੇ ਵਾਂਗ ਲੱਗ ਰਹੀ ਹੈ। ਉਹਨਾਂ ਨੂੰ ਆਜ਼ਾਦੀ ਦੀ ਗੱਲ ਬੇਵਕਤੀ ਤੇ ਓਪਰੀ ਲੱਗਦੀ ਹੈ, ਪਰ ਸਾਡੇ ਲਈ ਇਹ ਬਦਲੇ ਹੋਏ ਹਾਲਾਤ, ਫੈਲੀ ਉਦਾਸੀ ਜਾਂ ਮਾਯੂਸੀ ਸਾਡੀ ਵਚਨਬੱਧਤਾ ਦੇ ਰਸਤੇ ਦੀ ਰੁਕਾਵਟ ਨਹੀਂ ਬਣ ਸਕਦੇ। ਅਸੀਂ ਹਰ ਤਰ੍ਹਾਂ ਦੀਆਂ ਔਕੜਾਂ ਸਹਿਣ ਅਤੇ ਦੁਸ਼ਵਾਰੀਆਂ ਵਿੱਚੋਂ ਨਿਕਲਣ ਲਈ ਮਾਨਸਿਕ ਤੌਰ ਤੇ ਤਿਆਰ ਹਾਂ। ਅੱਜ ਦਾ ਇਹ ਪੰਥਕ ਇਕੱਠ ਮਜ਼ਬੂਤ ਸੰਕਲਪ ਅਤੇ ਦ੍ਰਿੜ ਇਰਾਦੇ ਨਾਲ ਇਹ ਐਲਾਨ ਕਰਦਾ ਹੈ ਕਿ ਖਾਲਿਸਤਾਨ ਦੀ ਸਿਰਜਣਾ ਸਾਡੀ ਜਿੰਦ ਜਾਨ ਹੈ। ਖਾਲਿਸਤਾਨ ਸਾਰੇ ਪੰਜਾਬੀਆਂ ਦਾ ਤੇ ਪੰਜਾਬੀਆਂ ਲਈ ਹੋਵੇਗਾ ਅਤੇ ਇਸ ਦਾ ਸਿਧਾਂਤ, ਜਿਸ ਤਰ੍ਹਾਂ ਐਲਾਨਨਾਮੇ ਵਿੱਚ ਵੀ ਦਰਜ ਹੈ, ਗੁਰਬਾਣੀ ਅਨੁਸਾਰ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨ ਆਈ ਉੱਤੇ ਆਧਾਰਿਤ ਹੋਵੇਗਾ। ਸਿੱਖ ਕੌਮ ਉਥਲ ਪੁਥਲ ਅਤੇ ਅਜਾਈ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਹੈ। ਅਸੀਂ ਪੰਜਾਬ ਅਤੇ ਦਿੱਲੀ ਦਰਮਿਆਨ ਟਕਰਾਓ ਨੂੰ ਗੱਲਬਾਤ ਰਾਹੀਂ ਸੁਲਝਾਉਣ ਦੇ ਹਮਾਇਤੀ ਹਾਂ।
ਭਾਰਤ ਦੇ ਹੁਕਮਰਾਨਾਂ ਤੋਂ ਦਮਨਕਾਰੀ ਤਰੀਕਿਆਂ ਅਤੇ ਤਾਨਾਸ਼ਾਹੀ ਨੀਤੀਆਂ ਨੂੰ ਤਿਆਗਣ ਦੀ ਉਮੀਦ ਕਰਦੇ ਹਾਂ। ਖਾਲਿਸਤਾਨ ਕਿਸ ਤਰ੍ਹਾਂ ਦਾ ਹੋਵੇਗਾ, ਉਸ ਦਾ ਆਕਾਰ, ਉਸ ਦੀ ਬਣਤਰ, ਉਸ ਦਾ ਪ੍ਰਬੰਧਕੀ ਢਾਂਚਾ, ਰਾਜਨੀਤਿਕ ਸਿਸਟਮ, ਆਰਥਿਕ ਮਾਡਲ ਆਦਿ ਹਰ ਸਵਾਲ ਜੋ ਖਾਲਿਸਤਾਨ ਦੀ ਹੋਂਦ ਹਸਤੀ ਨਾਲ ਜੁੜਿਆ ਹੈ, ਉਸ ਦਾ ਖਰੜਾ ਬਲੂਪ੍ਰਿੰਟ ਤਿਆਰ ਕਰਕੇ ਪੰਜਾਬ ਦੇ ਲੋਕਾਂ ਤੇ ਦੁਨੀਆ ਸਾਹਮਣੇ ਪੇਸ਼ ਕਰਨ ਲਈ ਅਸੀਂ ਸਿੱਖ ਵਿਦਵਾਨਾਂ, ਇਤਿਹਾਸਕਾਰ ਅਤੇ ਸਿੱਖ ਦਾਨਿਸ਼ਵਰਾਂ ਨੂੰ ਅੱਗੇ ਆਉਣ ਦੀ ਪੁਰਜ਼ੋਰ ਅਪੀਲ ਕਰਦੇ ਹਾਂ। ਭਾਰਤ ਅਤੇ ਪਾਕਿਸਤਾਨ ਦੋ ਪਰਮਾਣੂ ਮੁਲਕਾਂ ਦੇ ਵਿਚਾਲੇ ਪਿਸ ਰਹੀ ਸਿੱਖ ਕੌਮ ਆਪਣੀ ਹੋਂਦ ਹਸਤੀ ਅਤੇ ਆਪਣੇ ਭਵਿੱਖ ਨੂੰ ਸੁਰੱਖਿਅਤ ਕਰਨ ਲਈ ਵਚਨਬੱਧ ਹੈ। ਸਾਡੇ ਗੁਆਂਢ ਵਿੱਚ ਕਸ਼ਮੀਰੀ ਕੌਮ ਵੀ ਆਪਣੀ ਆਜ਼ਾਦੀ ਅਤੇ ਆਪਣੀ ਕਿਸਮਤ ਦੀ ਮਾਲਕ ਬਣਨ ਲਈ ਕਈ ਦਹਾਕਿਆਂ ਤੋਂ ਜਦੋਜਹਿਦ ਕਰ ਰਹੀ ਹੈ। ਕਸ਼ਮੀਰ ਦੇ ਅਣਸੁਲਝੇ ਵਿਵਾਦ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਵਿੱਚ ਵਿਸਫੋਟਕ ਸਥਿਤੀ ਬਣੀ ਹੀ ਰਹਿੰਦੀ ਹੈ, ਜਿਸ ਦਾ ਮਾਰੂ ਪ੍ਰਭਾਵ ਗੁਆਂਢੀ ਪੰਜਾਬ ਤੇ ਪੈਣਾ ਕੁਦਰਤੀ ਹੈ। ਪਰਮਾਣੂ ਸ਼ਕਤੀਆਂ ਵਿੱਚ ਘਿਰੀ ਸਿੱਖ ਜਨਤਾ ਦੀ ਪ੍ਰਾਥਮਿਕਤਾ, ਪ੍ਰਾਇਓਰਟੀ ਜਿਹਨੂੰ ਕਹਿੰਦੇ ਆ, ਆਪਣੀ ਅਡਰੀ ਹੋਂਦਸਤੀ ਤੇ ਪਛਾਣ ਨੂੰ ਬਰਕਰਾਰ ਰੱਖਣਾ ਹੈ, ਪ੍ਰੋਟੈਕਟ ਕਰਨਾ ਹੈ। ਸਾਡੇ ਲਈ ਧਿਰ ਬਣਨਾ ਆਪਣੀ ਕੌਮੀ ਵਜੂਦ ਨੂੰ ਖਤਰੇ ਵਿੱਚ ਪਾਉਣ ਦੇ ਬਰਾਬਰ ਹੈ। ਸਾਡਾ ਵਿਸ਼ਵਾਸ ਹੈ ਕਿ ਸਿੱਖ ਕੌਮ ਅੰਨੀ ਦੇਸ਼ ਭਗਤੀ ਦੇ ਵਹਿਣ ਵਿੱਚ ਬਹਿ ਕੇ ਅਜਿਹੇ ਕਿਸੇ ਵੀ ਤਬਾਹੀ ਦੇ ਕਾਰਨਾਂ ਅਤੇ ਮੰਜ਼ਰ ਦਾ ਹਿੱਸਾ ਨਹੀਂ ਬਣੇਗੀ। ਸਿੱਖ ਆਪਣੇ ਖਿੱਤੇ ਦੇ ਲੋਕਾਂ ਦੇ ਹਿੱਤਾਂ, ਉਹਨਾਂ ਦੇ ਭਵਿੱਖ, ਸਰਬੱਤ ਦੇ ਭਲੇ ਦੇ ਸਿਧਾਂਤ ਅਤੇ ਇਨਸਾਨੀ ਕਦਰਾਂ ਕੀਮਤਾਂ ਨੂੰ ਧਿਆਨ ਵਿੱਚ ਰੱਖ ਕੇ ਹੀ ਫੈਸਲਾ ਕਰਨਗੇ। ਖਾਲਿਸਤਾਨ ਦੀ ਸਥਾਪਨਾ ਦੋ ਪਰਮਾਣੂ ਮੁਲਕਾਂ ਦਰਮਿਆਨ ਬਫਰ ਸਟੇਟ ਦਾ ਕੰਮ ਕਰ ਸਕਦੀ ਹੈ, ਕਰੇਗੀ, ਜੋ ਇਨਸਾਨੀ ਤਬਾਹੀ ਨੂੰ ਟਾਲਣ, ਹਿੰਦ ਪਾਕ ਵਿਚਾਲੇ ਚਿਰਾਂ ਤੋਂ ਪਨਪ ਰਹੀ ਵੈਰ ਭਾਵਨਾ ਨੂੰ ਮਿਟਾਉਣ ਅਤੇ ਇਸ ਖਿੱਤੇ ਵਿੱਚ ਸਥਾਈ ਸਥਿਰਤਾ ਲਿਆਉਣ ਦੇ ਸਮਰੱਥ ਹੈ। ਦੁਨੀਆ ਦੇ ਸ਼ਕਤੀਸ਼ਾਲੀ ਮੁਲਕਾਂ ਨੂੰ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ। ਆਓ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ ਦੇ ਵਾਕ ਉੱਤੇ ਪੂਰਨ ਭਰੋਸਾ ਕਰਕੇ ਦੂਰ ਅੰਦੇਸ਼ੀ, ਦ੍ਰਿਸ਼ਟਾ, ਸੁਹਿਰਦਤਾ ਅਤੇ ਇਕਸੁਰਤਾ ਨਾਲ ਸੰਘਰਸ਼ੀਲ ਹੋਈਏ। ਇਹ ਅੱਜ ਦਾ ਸੰਦੇਸ਼ ਵੀ ਹੈ, ਸਾਡੀਆਂ ਭਾਵਨਾਵਾਂ ਵੀ ਨੇ, ਸਾਡੀਆਂ ਇੱਛਾਵਾਂ ਵੀ ਨੇ, ਤੇ ਜੋ ਮੌਜੂਦਾ ਹਾਲਾਤ ਨੇ, ਚਾਹੇ ਉਹ ਪੰਜਾਬ 'ਚ ਹੋਣ, ਚਾਹੇ ਭਾਰਤ ਵਿੱਚ ਹੋਣ, ਤੇ ਚਾਹੇ ਅੰਤਰਰਾਸ਼ਟਰੀ ਪੱਧਰ 'ਤੇ ਹੋਣ, ਉਹਨਾਂ ਸਾਰਿਆਂ ਨੂੰ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਕਲਮਬੰਦ ਕਰਕੇ ਤੁਹਾਡੇ ਰੂਬਰੂ ਰੱਖਿਆ, ਤੁਹਾਡੇ ਸਾਹਮਣੇ ਰੱਖਿਆ। ਆਏ ਹੋਏ ਜਿਹੜੇ ਪ੍ਰਮੁੱਖ ਆਗੂ ਨੇ, ਭਾਈ ਦਲਜੀਤ ਸਿੰਘ, ਸਰਦਾਰ ਅਜਮੇਰ ਸਿੰਘ, ਸਰਦਾਰ ਸਿਮਰਨਜੀਤ ਸਿੰਘ ਮਾਨ, ਭਾਈ ਨਰੈਣ ਸਿੰਘ, ਉਹਨਾਂ ਨੂੰ ਵੀ ਬੇਨਤੀ ਹੈ ਕਿ ਅਸੀਂ ਰਲ ਮਿਲ ਕੇ ਜਿਹੜੀ ਪਿਛਲੇ 40 ਸਾਲ ਤੋਂ ਕੌਮ ਸੰਘਰਸ਼ ਲੜ ਰਹੀ ਹੈ ਖਾਲਿਸਤਾਨ ਦਾ, ਉਸ ਨੂੰ ਅੱਗੇ ਲੈ ਕੇ ਤੁਰੀਏ, ਅੱਗੇ ਵਧਾਈਏ, ਆਪਣੀ ਮੰਜ਼ਿਲ ਵੱਲ ਵਧੀਏ। ਇਸ ਪਾਸੇ ਅਸੀਂ ਸਾਰੇ ਹੀ ਧਿਆਨ ਵੀ ਦਈਏ ਤੇ ਸੰਘਰਸ਼ੀਲ ਵੀ ਹੋਈਏ। ਔਰ ਜੋ ਭਾਵਨਾਵਾਂ ਤੁਹਾਡੇ ਸਾਰਿਆਂ ਦੇ ਸਾਹਮਣੇ ਰੱਖੀਆਂ ਨੇ, ਉਸ ਨੂੰ ਵੀ ਤੁਸੀਂ ਕਬੂਲ ਕਰਕੇ ਉਮੀਦ ਕਰਾਂਗੇ ਕਿ ਤੁਸੀਂ ਸਾਡੇ ਸਾਰਿਆਂ ਦਾ, ਜਿਹੜੇ ਸਟੇਜ ਤੇ ਬੈਠੇ, ਇਹਨਾਂ ਦਾ ਸਾਥ ਦਿਓਗੇ, ਇਹਨਾਂ ਨੂੰ ਸਹਿਯੋਗ ਦਿਓਗੇ ਔਰ ਇਸ ਲੜਾਈ ਨੂੰ ਅੱਗੇ ਲੈ ਕੇ ਤੁਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਕੰਵਰਪਾਲ ਸਿੰਘ, ਜਿਨ੍ਹਾਂ ਨੇ ਤੁਹਾਡੇ ਨਾਲ ਬਹੁਤ ਸੰਖੇਪ ਦੇ ਵਿੱਚ ਅੱਜ ਦੇ ਹਾਲਾਤਾਂ ਤੇ ਪਿਛੋਕੜ ਦੇ ਵਿੱਚ ਜਾ ਕੇ ਔਰ ਭਵਿੱਖ ਦੇ ਲਈ ਸਾਰਾ ਨਜ਼ਰੀਆ ਜਿਹੜਾ ਇੱਕ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਸੋ ਮੈਂ ਉਹਨਾਂ ਤੋਂ ਬਾਅਦ ਨਿਮਰਤਾ ਸਹਿਤ ਬੇਨਤੀ ਕਰੂੰਗਾ ਸਰਦਾਰ ਅਜਮੇਰ ਸਿੰਘ ਜੀ ਕਿ ਉਹ ਆਉਣ ਤੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਮੈਂ ਬੇਨਤੀ ਕਰੂੰਗਾ ਸਰਦਾਰ ਅਜਮੇਰ ਸਿੰਘ ਜੀ। ਸਿੱਖ ਕੌਮ ਲਈ ਆਪਣਾ ਆਜ਼ਾਦ ਮੁਲਕ ਦੀ ਚਾਹ ਰੱਖਣ ਵਾਲੇ ਤੇ ਇਹਦੇ ਲਈ ਜੂਝ ਰਹੇ ਸਮੂਹ ਸੂਝਵਾਨ ਔਰ ਚਤਨ ਖਾਲਸਾ ਜੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਆਪਾਂ ਖਾਲਿਸਤਾਨ ਦੇ ਐਲਾਨ ਦੀ ਇਹ ਕਹਿ ਲਓ ਕਿ 39ਵੀਂ ਵਰ੍ਹੇਗੰਢ ਮਨਾ ਰਹੇ ਹਾਂ। ਬਹੁਤ ਸਮਾਂ ਲੰਘ ਗਿਆ। ਇਹ 39 ਸਾਲਾਂ ਦਾ ਜਿਹੜਾ ਇਤਿਹਾਸਕ ਅਮਲ ਹੈ ਉਹ ਵੀ ਬੜਾ ਗੂੜਾ ਹੈ ਤੇ ਤਜਰਬੇ ਭਰਿਆ, ਸਬਕਾਂ ਭਰਿਆ ਵੀ ਹੈ। ਪਰ ਜਿਹੜਾ ਖਾਲਿਸਤਾਨ ਦਾ ਐਲਾਨ ਹੋਇਆ ਸੀ 29 ਅਪ੍ਰੈਲ 1986 ਨੂੰ, ਉਹ ਕਿਸੇ ਅਚਾਨਕ ਕਿਸੇ ਖਲਾਅ 'ਚੋਂ ਪੈਦਾ ਨਹੀਂ ਸੀ ਹੋਇਆ। ਉਹਦਾ ਇੱਕ ਇਤਿਹਾਸਕ ਪਿਛੋਕੜ ਸੀ। ਇੱਕ ਇਤਿਹਾਸਕ ਅਮਲ ਦੇ ਵਿੱਚੋਂ ਲੰਘ ਕੇ ਇਹ ਜਿਹੜਾ ਹੈਗਾ ਖਾਲਿਸਤਾਨ ਦਾ ਵਿਚਾਰ ਉਹ ਸੰਘਰਸ਼ ਦੇ ਏਜੰਡੇ ਦੇ ਉੱਤੇ ਆਇਆ। ਸੋ ਆਪਾਂ ਕਹਿ ਸਕਦੇ ਹਾਂ ਕਿ ਸਾਰੀ ਦੁਨੀਆ ਦੀਆਂ ਜਿਹੜੀਆਂ ਕੌਮਾਂ ਨੇ, ਜਿੰਨੀਆਂ ਵੀ ਗੁਲਾਮ ਕੌਮਾਂ ਆਪਣੀ ਆਜ਼ਾਦੀ ਵਾਸਤੇ ਲੜੀਆਂ ਜਾਂ ਲੜ ਰਹੀਆਂ, ਉਹਨਾਂ ਦਾ ਜਿਹੜਾ ਅਮਲ ਹੈ ਉਹ ਤਕਰੀਬਨ ਇਸੇ ਤਰ੍ਹਾਂ ਸਟੇਜਾਂ ਤੇ ਪੜਾਵਾਂ 'ਚੋਂ ਨਿਕਲਦਾ ਹੈ। ਸਭ ਤੋਂ ਪਹਿਲਾਂ ਕੌਮੀ ਆਜ਼ਾਦੀ ਦਾ ਜਿਹੜਾ ਆਈਡੀਆ ਹੈ, ਵਿਚਾਰ ਹੈ, ਉਹ ਪੈਦਾ ਹੁੰਦਾ ਹੈ। ਉਹ ਪੈਦਾ ਇੱਕਦਮ ਸਾਰੀ ਕੌਮ ਦੇ ਮਨ ਵਿੱਚ ਨਹੀਂ ਹੁੰਦਾ। ਉਹ ਕੁਛ ਕੁ ਜਿਹੜੇ ਉਹਦੇ ਸੂਝਵਾਨ ਤੇ ਚਤੰਨ ਹਿੱਸੇ ਹੈ, ਜਿਹਨੂੰ ਅਸੀਂ ਕੌਮ ਦਾ ਹਿਰਾਵਲ ਦਸਤਾ, ਉਹਦਾ ਵੈਨਗਾਰਡ ਕਹਿ ਸਕਦੇ ਹਾਂ, ਪਹਿਲਾਂ ਉਹਦੇ ਮਨ ਦੇ ਵਿੱਚ ਉਹ ਵਿਚਾਰ ਪੈਦਾ ਹੁੰਦਾ ਹੈ। ਪਰ ਇਕੱਲੇ ਆਈਡੀਏ ਨਾਲ ਕਦੇ ਕੋਈ ਮੰਜ਼ਿਲ ਸਰ ਨਹੀਂ ਕੀਤੀ ਜਾ ਸਕਦੀ। ਜਿੰਨਾ ਚਿਰ ਉਹ ਆਈਡੀਆ ਬਾਕੀ ਕੌਮ ਦੇ ਦਿਲਾਂ ਵਿੱਚ ਘਰ ਨਹੀਂ ਬਣਾ ਲੈਂਦਾ, ਉਹਨਾਂ ਚਿਰ ਉਹ ਇੱਕ ਮਟੀਰੀਅਲ ਫੋਰਸ ਨਹੀਂ ਬਣਦਾ। ਸੋ ਇਹ ਫਿਰ ਇੱਕ ਅਮਲ ਚੱਲਦਾ ਹੈ ਕਿ ਜਿਹੜਾ ਆਈਡੀਆ ਕੁਛ ਕੁ ਬੰਦਿਆਂ ਦੇ ਪਹਿਲਾਂ ਮਨ 'ਚ ਪੈਦਾ ਹੋਇਆ, ਉਹਨੂੰ ਲੋਕਾਂ ਦੇ ਅੰਦਰ ਲਿਜਾਇਆ ਜਾਵੇ, ਡਿਸੈਮੀਨੇਟ ਕੀਤਾ ਜਾਵੇ, ਜਿਹਦੇ ਵਿੱਚੋਂ ਸਾਰੀ ਕੌਮ ਜਿਹੜੀ ਹੈ ਉਹ ਉਹਦੇ ਬਾਰੇ ਜਾਗਰੂਕ ਹੋਵੇ, ਚਤੰਨ ਹੋਵੇ, ਲਾਮਬੰਦ ਹੋਵੇ ਤੇ ਲਾਮਬੰਦ ਹੋ ਕੇ ਸੰਘਰਸ਼ ਦੇ ਰਾਹ ਪਏ। ਇਸ ਤਰ੍ਹਾਂ ਦਾ ਇੱਕ ਅਮਲ ਜਿਹੜਾ ਹੈਗਾ ਉਹ ਚੱਲਦਾ ਹੈ। ਸੋ ਇਸ ਪੱਖੋਂ ਜੇ ਆਪਾਂ ਦੇਖੀਏ, ਜਦੋਂ ਇੱਕ ਵਾਰ ਏਜੰਡੇ ਤੇ ਆ ਜਾਂਦਾ ਹੈ ਕੌਮ ਦੀ ਆਜ਼ਾਦੀ ਦਾ ਪ੍ਰੋਗਰਾਮ, ਅਕਸਰ ਮੈਂ ਦੇਖਿਆ ਕਿ ਜਿਹੜੀ ਉਦੋਂ ਬਾਅਦ ਜਨਰੇਸ਼ਨ ਆਉਂਦੀ ਹੈ, ਉਹਨਾਂ ਨੂੰ ਇਹ ਗੱਲ ਬੜੀ ਹੈਰਾਨੀਜਨਕ ਵੀ ਲੱਗਦੀ ਹੈ ਕਿ ਇੰਨਾ ਚਿਰ ਸਾਡੇ ਪੂਰਵਜਾਂ ਨੂੰ ਇਹ ਗੱਲ ਔੜੀ ਨਹੀਂ, ਕਿਉਂ ਬਾਰ-ਬਾਰ ਧੋਖੇ ਖਾਈ ਗਏ ਵੀ ਇਹ ਤਾਂ ਬਹੁਤ ਚਿਰ ਪਹਿਲਾਂ ਆ ਜਾਣਾ ਚਾਹੀਦਾ ਸੀ, ਇਹ ਤਾਂ 1947 'ਚ ਆ ਜਾਣਾ ਚਾਹੀਦਾ ਸੀ, ਜਾਂ ਉਦੋਂ ਵੀ ਪਹਿਲਾਂ ਆ ਜਾਣਾ ਚਾਹੀਦਾ ਸੀ। ਪਰ ਜੇ ਆਪਾਂ ਦੇਖੀਏ, ਹਰ ਸੰਘਰਸ਼ ਦਾ, ਹਰ ਕੌਮ ਦੀ ਆਜ਼ਾਦੀ ਦੀ ਲੜਾਈ ਦਾ ਇੱਕ ਆਪਦਾ ਇਤਿਹਾਸਕ ਅਮਲ ਹੁੰਦਾ ਹੈ ਤੇ ਉਹ ਕੁਛ ਨੇਮਾਂ ਅਧੀਨ ਹੀ ਚੱਲਦਾ ਹੈ। ਉਹ ਨੇਮਾਂ ਤੋਂ ਬਾਹਰ ਹੋ ਕੇ ਨਹੀਂ ਚੱਲ ਸਕਦਾ। ਸੋ ਇਸ ਕਰਕੇ ਇੱਕਦਮ ਸਾਰੀ ਕੌਮ ਦੇ ਵਿੱਚ ਕਦੇ ਵੀ ਨਹੀਂ, ਦੁਨੀਆ 'ਚ ਕਿਸੇ ਵੀ ਜਗ੍ਹਾ ਇਸ ਤਰ੍ਹਾਂ ਨਹੀਂ ਹੋਇਆ। ਆਹੀ ਅਮਲ ਹੰਢਾਉਣਾ ਪੈਂਦਾ। ਪਹਿਲਾਂ ਕੁਛ ਲੋਕਾਂ ਦੇ ਦਿਮਾਗ 'ਚ ਆਉਂਦਾ ਹੈ ਤੇ ਉਦੋਂ ਬਾਅਦ ਫਿਰ ਇਹ ਪ੍ਰੋਗਰਾਮ ਦੇ ਸੰਘਰਸ਼ ਦਾ ਇੱਕ ਏਜੰਡਾ ਬਣ ਜਾਂਦਾ ਬਕਾਇਦਾ। ਫਿਰ ਇੱਕ ਅਗਲਾ ਪੜਾਅ, ਅਗਲਾ ਇਤਿਹਾਸਕ ਅਮਲ ਸ਼ੁਰੂ ਹੋ ਜਾਂਦਾ ਹੈ। ਹੁਣ ਇਹਦੇ ਵਿੱਚੋਂ ਮੇਰਾ ਖਿਆਲ ਹੈ ਕਿ ਕੁਝ ਗੱਲਾਂ ਸਾਨੂੰ ਪਤਾ ਹੈ, ਪਰ ਸਾਨੂੰ ਹੋਰ ਵੱਧ ਗਹਿਰਾਈ 'ਚ ਸਮਝਣ ਦੀ ਲੋੜ ਹੈ। ਅਸੀਂ ਜਿਹੜਾ ਅੱਜ ਖਾਲਿਸਤਾਨ ਦੀ ਗੱਲ ਕਰਦੇ ਹਾਂ, ਉਹਦੀ ਵੈਲਿਡਿਟੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਉਸ ਬਿਆਨ ਤੋਂ ਲੈਂਦੇ ਹਾਂ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋ ਜੂ, ਉਦੋਂ ਖਾਲਿਸਤਾਨ ਦੀ ਨੀਂਹ ਰੱਖੀ ਜਾਊ। ਹੁਣ ਜੇ ਸੋਚਿਆ ਜਾਵੇ ਕਿ ਇਹ ਉਡੀਕਣਾ ਜ਼ਰੂਰੀ ਸੀ ਕਿ ਜਦੋਂ ਦਰਬਾਰ ਸਾਹਿਬ, ਇਹ ਤਾਂ ਇੱਕ ਸਿਰੇ ਦਾ ਆਖਰੀ ਸਟੈਪ ਹੈ ਨਾ ਦੁਸ਼ਮਣ ਦਾ, ਉਦੋਂ ਪਹਿਲਾਂ ਬਹੁਤ ਕੁਝ ਹੋ ਰਿਹਾ ਸੀ ਤੇ ਉਹ ਕੱਲਾ ਇਹ 80 'ਚ ਸ਼ੁਰੂ ਨਹੀਂ ਸੀ ਹੋਇਆ, 47 ਤੋਂ ਹੀ ਸ਼ੁਰੂ ਹੋ ਗਿਆ ਸੀ। ਸੋ ਇਹ ਜਿਹੜੀ ਉਹਨਾਂ ਨੇ ਕਿਹਾ ਕਿ ਜਦੋਂ ਹਮਲਾ ਹੋ ਗਿਆ ਉਦੋਂ ਖਾਲਿਸਤਾਨ ਦੇ ਨੀਂਹ ਰੱਖੀ ਜਾਊ, ਉਹਦੇ ਵਿੱਚ ਇਹ ਹੈ ਕਿ ਜਿਹੜੇ ਤਾਂ ਬੰਦੇ ਹੁੰਦੇ ਨੇ ਵਿਚਾਰ ਨੂੰ ਜਨਮ ਦੇਣ ਵਾਲੇ, ਉਹਨਾਂ ਤੇ ਕੋਈ ਬਹੁਤੀ ਵੱਡੀ ਬੰਦਿਸ਼ ਨਹੀਂ ਹੁੰਦੀ। ਉਹਨਾਂ ਦੇ ਮਨ 'ਚ ਜਦੋਂ ਵਿਚਾਰ ਆਇਆ, ਉਹਨਾਂ ਨੇ ਆਪਦਾ ਵਿਚਾਰ ਪ੍ਰਗਟ ਕਰ ਦੇਣਾ ਹੈ, ਕਿਉਂਕਿ ਉਹ ਬੰਦੇ ਹੀ ਵਿਚਾਰਾਂ ਵਾਲੇ ਹੁੰਦੇ ਆ। ਜਿਹੜੇ ਬੰਦੇ ਅਮਲਾਂ ਵਾਲੇ ਹੁੰਦੇ ਆ, ਜਿਨ੍ਹਾਂ ਨੇ ਉਹ 'ਤੇ ਲਹਿਰ ਖੜੀ ਕਰਨੀ ਹੈ, ਜਿਹਨੇ ਉਹਦੇ ਉੱਤੇ
ਆਪਣਾ ਵੀ ਸਿਰ ਦੇਣਾ ਤੇ ਦੂਸਰੀ ਹੋਰਨਾਂ ਲੋਕਾਂ ਦੇ ਵੀ ਸਿਰ ਲੱਗਣੇ। ਉਹ ਇਸ ਤਰ੍ਹਾਂ ਨਹੀਂ ਕਰ ਸਕਦਾ। ਉਹਨੇ ਬਹੁਤ ਕੁਝ ਦੇਖਣਾ ਹੁੰਦਾ ਹੈ ਕਿ ਕਿਹੜਾ ਢੁਕਵਾਂ ਮੌਕਾ ਹੈ ਜਦੋਂ ਜਿਹੜਾ ਆਈਡੀਆ ਸਾਡਾ ਦਿਲ ਨੂੰ ਪਿਆਰਾ ਪਰ ਉਹ ਏਜੰਡੇ ਦੇ ਉੱਤੇ ਕਦੋਂ ਆਊਗਾ। ਇਹ ਇੱਕ ਸੂਝ-ਬੂਝ ਦੀ ਗੱਲ ਹੈ। ਸਾਇੰਸ ਇਹ ਵਿਦਵਤਾ ਨਾਲ ਨਹੀਂ ਆਉਂਦੀ, ਇਹ ਪੜ੍ਹਾਈਆਂ ਨਾਲ ਵੀ ਨਹੀਂ ਆਉਂਦੀ। ਇਹ ਜਿਹੜੇ ਬੰਦੇ ਅਨੁਭਵੀ ਹੁੰਦੇ ਨੇ, ਇੰਟਿਊਟਿਵ ਹੁੰਦੇ ਆ, ਉਹਨਾਂ ਨੂੰ ਕਿਤੋਂ ਇਹ ਪਤਾ ਲੱਗ ਜਾਂਦਾ ਹੈ ਕਿ ਆਹ ਇੱਕ ਸਮਾਂ ਹੈ, ਆਹ ਇੱਕ ਫਰਕ ਹੈ ਦੋ ਗੱਲਾਂ ਦੇ ਵਿੱਚ। ਮੈਂ ਕੱਲ੍ਹ ਹੀ ਇੱਕ ਕੁਛ ਲਿਖਤ ਲਿਖ ਰਿਹਾ ਸੀਗਾ ਭਗਤ ਸਿੰਘ ਬਾਰੇ ਕਿ ਭਗਤ ਸਿੰਘ ਤੇ ਕਰਤਾਰ ਸਿੰਘ ਸਰਾਭੇ 'ਚ ਕੀ ਫਰਕ ਸੀ। ਉਹਦੇ ਵਿੱਚ ਮੈਨੂੰ ਬੜੀ ਸਿੱਕੇਬੰਦ ਗਵਾਹੀ ਮਿਲ ਗਈ। ਬੰਗਾਲ ਦਾ ਇੱਕ ਇਨਕਲਾਬੀ ਆਗੂ ਸੀ ਸਚਿੰਦਰ ਨਾਥ ਸਨਿਆਲ। ਉਹਨੇ ਪਹਿਲਾਂ ਗਦਰੀਆਂ ਨਾਲ ਕੰਮ ਕੀਤਾ ਕਾਫੀ, ਫਿਰ ਬਾਅਦ ਦੇ ਵਿੱਚ ਸਰਾਭੇ ਨਾਲ ਉਹਦਾ ਬਹੁਤ ਮੇਲ ਜੋਲ ਹੋਇਆ, ਸਰਾਭੇ ਨਾਲ ਉਹਦਾ ਬਹੁਤ ਮੇਲ ਮਿਲਾਪ ਚੱਲਦਾ ਰਿਹਾ। ਉਸ ਤੋਂ ਬਾਅਦ ਉਹਨੇ ਭਗਤ ਸਿੰਘ ਨੂੰ ਵੀ, ਇੱਕ ਤਰ੍ਹਾਂ ਉਹ ਭਗਤ ਸਿੰਘ ਦਾ ਮੈਂਟਰ ਸੀ, ਉਹਦਾ ਉਸਤਾਦ ਹੀ ਸੀ। ਉਹਨੇ ਦੋਹਾਂ ਨਾਲ ਕੰਮ ਕੀਤਾ। ਫਿਰ ਉਹਨੇ ਆਪਦੀ ਜੇਲ੍ਹ 'ਚ ਬੈਠੇ ਨੇ ਸਵੈ ਜੀਵਨੀ ਲਿਖੀ, ਬੰਦੀ ਜੀਵਨ। ਉਹਦੇ ਵਿੱਚ ਮੈਂ ਇੱਕੋ ਹੀ ਗੱਲ ਜਿਹੜੀ ਇਹ 'ਚ ਬੜਾ ਵਿਸਥਾਰ 'ਚ ਨਾ ਜਾਈਏ, ਉਹਨੇ ਦੋਹਾਂ ਦੇ ਵਿੱਚ ਫਰਕ ਕੀ ਸੀ। ਉਹ ਕਹਿੰਦਾ ਵੀ ਕਰਤਾਰ ਸਿੰਘ ਸਰਾਭਾ ਦੇ ਵਿੱਚ ਬਹੁਤ ਆਤਮ ਵਿਸ਼ਵਾਸ ਸੀ ਤੇ ਇਹ ਆਤਮ ਵਿਸ਼ਵਾਸ ਕਈ ਵਾਰ ਹੰਕਾਰ 'ਚ ਵੀ ਬਦਲ ਜਾਂਦਾ ਹੈ। ਇੱਥੇ ਫਰਕ ਹੈ ਕਿ ਜਿਹੜਾ ਬੰਦਾ ਅਨੁਭਵੀ ਹੈ, ਇੰਟਿਊਟਿਵ ਹੈ, ਉਹਦਾ ਆਤਮ ਵਿਸ਼ਵਾਸ ਹੰਕਾਰ 'ਚ ਨਹੀਂ ਬਦਲਦਾ। ਜਿਹੜਾ ਬੰਦਾ ਅਨੁਭਵੀ ਨਹੀਂ, ਉਹਦਾ ਆਤਮ ਵਿਸ਼ਵਾਸ, ਇਹ ਬੜੀ ਬਰੀਕ ਜੀ ਲਾਈਨ ਹੁੰਦੀ ਆ ਦੋਹਾਂ 'ਚ। ਉਹਨੇ ਇਹ ਗੱਲ ਬੜੀ ਕੈਟੇਗੋਰੀਕਲ ਲਿਖੀ ਆ ਕਿ ਕਰਤਾਰ ਸਿੰਘ ਸਰਾਭਾ ਬਹਾਦਰ ਹੋਣ ਦੇ ਨਾਲ ਨਾਲ ਅਨੁਭਵੀ ਸੀ। ਸ਼ਹੀਦ ਭਗਤ ਸਿੰਘ ਬਹੁਤ ਯੋਗ ਬੰਦਾ ਸੀ ਪਰ ਅਨੁਭਵੀ ਨਹੀਂ ਸੀ। ਹੁਣ ਤੁਸੀਂ ਦੇਖੋ ਦੋਹਾਂ ਦੀ ਸੰਗਤ ਦਾ ਕਿੰਨਾ ਫਰਕ ਹੈ। ਸਰਾਭੇ ਨੇ ਕਿੰਨਾ ਰੂਹਾਂ ਦੀ ਸੰਗਤ ਮਾਣੀ, ਕਿਹੋ ਜਿਹੇ ਧਰਮੀ ਬੰਦਿਆਂ ਦੇ ਨਾਲ ਉਹ ਸਾਰੀ ਉਮਰ ਵਿਚਰਿਆ। ਤੇ ਭਗਤ ਸਿੰਘ ਦੀ ਸਾਰੀ ਸੰਗਤ ਆਰੀਆ ਸਮਾਜੀਆਂ ਤੇ ਅਨਾਰਕਿਸਟਾਂ ਨਾਲ ਸੀ। ਇਹ ਇੱਕ ਬਹੁਤ ਵੱਡਾ ਫਰਕ ਹੈ। ਸੋ ਮੈਂ ਜਿੱਥੇ ਗੱਲ ਕਰ ਰਿਹਾ ਕਿ ਇਕੱਲਾ ਵਿਦਵਾਨ ਹੋਣਾ ਕਾਫੀ ਨਹੀਂ ਹੁੰਦਾ। ਜੇ ਲਹਿਰ ਦਾ ਆਗੂ ਅਨੁਭਵੀ ਨਹੀਂ ਨਾਲ, ਉਹਨੂੰ ਇਹ ਪਤਾ ਹੀ ਨਹੀਂ ਲੱਗਦਾ ਕਿ ਕਿਹੜੀ ਗੱਲ ਕਦੋਂ ਕਹਿਣੀ ਹੈ ਤੇ ਕਿਵੇਂ ਕਹਿਣੀ ਹੈ। ਹਰ ਸੰਘਰਸ਼ ਦੇ ਵਿੱਚ ਦੁਸ਼ਮਣ ਦਾ ਇਹ ਯਤਨ ਹੁੰਦਾ ਹੈ ਕਿ ਇਹ ਤੋਂ ਕੁਝ ਕਹਾਇਆ ਜਾਵੇ ਜਿਹਦੇ ਨਾਲ ਸਾਨੂੰ ਇਹਨਾਂ ਤੇ ਤਸ਼ੱਦਦ ਕਰਨਾ, ਜ਼ੁਲਮ ਕਰਨਾ ਸੌਖਾ ਹੋ ਜੇ। ਸੋ ਅਨੁਭਵੀ ਬੰਦੇ ਨੂੰ ਇਹ ਪਤਾ ਹੁੰਦਾ ਜਦੋਂ ਦੁਸ਼ਮਣ ਕਹਾਉਣਾ ਚਾਹੁੰਦਾ ਹੈ ਤੇ ਜਿਵੇਂ ਕਹਾਉਣਾ ਚਾਹੁੰਦਾ ਹੈ, ਅਸੀਂ ਉਦੋਂ ਨਹੀਂ ਕਹਿਣਾ ਤੇ ਜਿਵੇਂ ਉਹ ਕਹਾਉਣਾ ਚਾਹੁੰਦਾ ਉਵੇਂ ਨਹੀਂ ਕਹਿਣਾ। ਅਸੀਂ ਕਹਿਣਾ ਹੈ ਪਰ ਕਿਵੇਂ ਕਹਿਣਾ ਹੈ ਤੇ ਕਦੋਂ ਕਹਿਣਾ ਹੈ। ਸੋ ਇਸ ਕਰਕੇ ਸੰਤਾਂ ਨੂੰ ਇਹ ਨਹੀਂ ਕਿ ਪਹਿਲਾਂ ਪਤਾ ਨਹੀਂ ਸੀ ਕਿ ਕੌਮ ਦੀ ਲੋੜ ਕਿਹੜੀ ਗੱਲ ਦੀ ਹੈ। ਉਹ ਤਾਂ ਜਦੋਂ ਉਹਨਾਂ ਨੇ ਪੈਰ ਧਰ ਲਿਆ ਸੀਗਾ 78 ਤੋਂ ਬਾਅਦ ਰਾਜਨੀਤੀ ਦੇ ਵਿੱਚ, ਉਹਨਾਂ ਨੂੰ ਇਹ ਅਹਿਸਾਸ ਹੋ ਗਿਆ ਸੀ। ਉਹਨਾਂ ਦਾ ਇੱਕ ਇੱਕ ਕਰਮ, ਇੱਕ ਇੱਕ ਵਚਨ ਇਸ ਗੱਲ ਦੀ ਪੁਸ਼ਟੀ ਕਰਦਾ ਹੈ। ਹੁਣ ਅੱਗੇ ਸੀ ਕਿ ਦੋ ਗੱਲਾਂ ਕਿ ਕੌਮ ਨੂੰ ਤਿਆਰ ਕਰਨਾ, ਇਹਦੇ ਵਾਸਤੇ ਸਮਝ ਲਓ ਆਗੂ ਨੂੰ ਤਾਂ ਪਤਾ ਲੱਗ ਗਿਆ ਵੀ ਕੌਮ ਵੀ ਤਿਆਰ ਹੋਵੇ। ਇੱਕ ਅਗਲੀ ਗੱਲ ਆਮ ਲੋਕਾਂ ਵਾਸਤੇ ਵੀ ਉਹਦੀ ਇੱਕ ਜਸਟੀਫਿਕੇਸ਼ਨ ਦਰਸਾਉਣੀ ਹੁੰਦੀ ਹੈ। ਤੁਸੀਂ ਦੇਖੋ ਜਿਹੜਾ ਭਾਰਤ ਦੀ ਆਜ਼ਾਦੀ ਦੀ ਲੜਾਈ ਚੱਲੀ ਹੈ, ਉਹਦੇ 'ਚ ਆਜ਼ਾਦੀ ਦਾ ਏਜੰਡਾ ਕਦੋਂ ਆਇਆ ਜਾ ਕੇ? ਜਲਿਆਂਵਾਲੇ ਬਾਗ ਤੋਂ ਬਾਅਦ 'ਚ ਆਇਆ। ਹਾਲਾਂਕਿ ਜਿਹੜੀ ਉਹ ਗੁਲਾਮੀ ਸੀ ਉਹ 'ਚ ਤਾਂ ਉਹਲਾ ਹੀ ਕੋਈ ਨਹੀਂ ਸੀ। 7 ਸਮੁੰਦਰੋਂ ਪਾਰ ਆ ਕੇ ਤੁਹਾਡੇ ਦੇਸ਼ ਤੇ ਕਬਜ਼ਾ ਕੀਤਾ, ਬਿਲਕੁਲ ਬਗਾਨੇ ਬੰਦੇ ਨੇ, ਉਹਨਾਂ ਨੇ ਤੁਹਾਨੂੰ ਗੁਲਾਮ ਬਣਾਇਆ ਹੋਇਆ। ਮਤਲਬ ਇਹ ਤਾਂ ਨੰਗੀ ਅੱਖ ਨਾਲ ਦੇਖਣ ਵਾਲੀ ਗੱਲ ਸੀ ਨਾ, ਕੋਈ ਬਹੁਤੀ ਤੀਖਣ ਬੁੱਧੀ ਦੀ ਲੋੜ ਨਹੀਂ ਸੀ। ਤੇ ਜੇ ਗੁਲਾਮ ਆ ਤਾਂ ਫਿਰ ਗੁਲਾਮੀ ਤੋਂ ਆਜ਼ਾਦੀ ਦਾ ਤਾਂ ਉਹਦਾ ਜਨਮ ਸਿੱਧ ਅਧਿਕਾਰ ਹਰ ਕੌਮ ਦਾ ਹੀ ਹੈਗਾ। ਇੰਨਾ ਚਿਰ ਕਿਉਂ ਲਿਆ? ਸੋ ਉਹੀ ਗੱਲ
ਜਿਵੇਂ ਰਵਿੰਦਰਨਾਥ ਟੈਗੋਰ ਨੇ ਲਿਖਿਆ ਸੀ ਕਿ ਸ਼ਾਇਦ ਸਾਨੂੰ ਜਲਿਆਂਵਾਲੇ ਬਾਗ ਦੀ ਲੋੜ ਸੀ। ਜਲਿਆਂਵਾਲੇ ਬਾਗ ਨੇ ਸੁਰਤ ਨੂੰ ਹਲੂਣਾ ਦਿੱਤਾ, ਤੇ ਜਦੋਂ ਫਿਰ ਪੂਰੀ ਆਜ਼ਾਦੀ ਦਾ ਪ੍ਰੋਗਰਾਮ ਲਿਆਂਦਾ ਕਾਂਗਰਸ ਪਾਰਟੀ ਨੇ, ਚਲੋ ਜਿਹੋ ਜਿਹਾ ਵੀ ਸੀ ਆਪਾਂ ਉਸ ਗੱਲ 'ਚ ਨਾ ਜਾਈਏ, ਪਰ ਕਾਂਗਰਸ ਪਾਰਟੀ ਵੀ ਪਹਿਲਾਂ ਸਿਰਫ ਅੰਸ਼ਕ ਮੰਗਾਂ ਹੀ ਰੱਖਦੀ ਰਹੀ ਸੀ। ਪੂਰੀ ਆਜ਼ਾਦੀ ਦੀ ਬਜਾਏ ਡੋਮੀਨੀਅਨ ਸਟੇਟਸ, ਕਿ ਉਹਨਾਂ ਦੀ ਪੰਜਾਲੀ ਗਲ 'ਚ ਪਾ ਕੇ ਹੀ ਥੋੜ੍ਹੀ ਜਿਹੀ ਖੁੱਲ੍ਹ ਲੈਣ ਦੀ ਗੱਲ ਕਰਦੀ ਆਈ ਸੀ। ਸੋ ਮੇਰਾ ਕਹਿਣ ਤੋਂ ਉਹੀ ਭਾਵ ਜਿਹੜਾ ਹੈਗਾ ਕਿ ਇੱਕ ਤਾਂ ਕੌਮ ਦੇ ਕਾਫੀ ਹਿੱਸੇ ਦੇ ਉਹਦੇ ਮਨ ਤਿਆਰ ਹੋ ਚੁੱਕੇ ਹੋਣ ਜਿਨ੍ਹਾਂ ਨੇ ਲੜਨਾ ਹੈ। ਦੂਜੀ ਗੱਲ, ਆਮ ਦੁਨੀਆ ਦੀਆਂ ਨਜ਼ਰਾਂ 'ਚ ਵੀ ਉਹਦੀ ਕੋਈ ਜਸਟੀਫਿਕੇਸ਼ਨ ਤਾਂ ਬਣਦੀ ਹੋਵੇ ਵੀ ਕਿਉਂ ਹੁਣ, ਵੀ ਸਾਡਾ ਹੁਣ ਮੋਰਲ ਰਾਈਟ ਬਣਦਾ, ਅਸੀਂ ਨਹੀਂ ਰਹਿਣਾ ਇਹਨਾਂ ਸ਼ਰਤਾਂ ਤੇ ਇੰਨਾ ਜਲੀਲ ਹੋ ਕੇ, ਅਸੀਂ ਨਹੀਂ ਰਹਿਣਾ। ਚਤੰਨ ਬੰਦੇ ਨੂੰ ਆਪ ਮਹਿਸੂਸ ਹੋ ਜਾਂਦਾ, ਦੂਜਿਆਂ ਨੂੰ ਵੀ ਕਰਵਾਉਣਾ ਤੁਸੀਂ। ਸੋ ਮੇਰਾ ਖਿਆਲ ਹੈ ਕਿ ਸੰਤਾਂ ਨੇ ਇਸ ਮਸਲੇ ਨੂੰ ਜਿਵੇਂ ਨਜਿੱਠਿਆ, ਪੱਤਰਕਾਰ ਜ਼ੋਰ ਲਾਉਂਦੇ ਰਹੇ ਖਾਲਿਸਤਾਨ ਬਾਰੇ ਕੀ ਵਿਚਾਰ ਹੈ, ਕਿੰਨੇ ਆਤਮ ਸੰਜਮ ਨਾਲ, ਕਿੰਨੇ ਗਿਣਵੇਂ ਤੋਲਵੇਂ ਸ਼ਬਦ। ਸੋ ਜੇ ਲੀਡਰ ਦੇ ਵਿੱਚ ਆਤਮ ਸੰਜਮ ਨਹੀਂ ਤੇ ਨਾਲ ਉਹ ਅਨੁਭਵੀ ਨਹੀਂ, ਤੇ ਅਨੁਭਵ ਇਹ ਕਿਤਾਬਾਂ ਪੜ੍ਹ ਕੇ ਨਹੀਂ ਆਉਂਦਾ, ਇਹ ਕਿਸੇ ਦੁਨਿਆਵੀ ਗਿਆਨ ਨਾਲ ਨਹੀਂ ਆਉਂਦਾ, ਇਹ ਤਾਂ ਨਾਮ ਅਭਿਆਸ ਨਾਲ ਜਾਂ ਗੁਰਬਾਣੀ ਦੇ ਲੜ ਲੱਗ ਕੇ ਹੀ ਆਉਂਦਾ। ਜਦੋਂ ਸੁਰਤ ਜਿਹੜੀ ਹੈ ਕਿ ਕਿਸੇ ਉੱਚੇ ਮੰਡਲਾਂ 'ਚ ਪਹੁੰਚਦੀ ਹੈ, ਗੱਲਾਂ ਨੂੰ ਹੋਰ ਤਰ੍ਹਾਂ ਦੇਖਣ ਲੱਗ ਜਾਂਦੀ ਹੈ। ਸੋ ਸੰਤਾਂ ਨੇ ਇਹਨੂੰ ਇਸ ਤਰ੍ਹਾਂ ਨਜਿੱਠਿਆ। ਮੇਰਾ ਖਿਆਲ ਕਈ ਗੱਲਾਂ ਸਾਡੇ ਵਾਸਤੇ ਅੱਜ ਸਿੱਖਣ ਵਾਲੀਆਂ ਸੰਤਾਂ ਦੇ। ਆਪਾਂ ਇਕੱਲਾ ਇੰਨਾ ਨਾ ਦੇਖੀਏ ਕਿ ਉਹਨਾਂ ਨੇ ਆਹ ਬਿਆਨ ਦੇਤਾ ਸੀ ਤੇ ਬਸ ਹੁਣ ਉਸ ਤੋਂ ਬਾਅਦ ਠੀਕ ਹੈ ਸਾਡਾ, ਉਹ ਠੀਕ ਹੈ ਇੱਕ, ਉਸ ਤੋਂ ਬਾਅਦ ਸਾਡੀ ਜਸਟੀਫਿਕੇਸ਼ਨ ਬਣ ਗਈ। ਪਰ ਆਪਾਂ ਉਹ ਤੋਂ ਸਿੱਖੀਏ ਵੀ ਸਾਰਾ ਕੁਛ, ਕਿਉਂਕਿ ਸੰਘਰਸ਼ ਸਿਰਫ ਐਲਾਨ ਕਰ ਦੇਣ ਨਾਲ ਨਹੀਂ ਮਸਲਾ ਹੱਲ ਹੋ ਜਾਂਦਾ ਕਿ ਖਾਲਿਸਤਾਨ ਦਾ ਐਲਾਨ ਕਰਤਾ ਤੇ ਹੁਣ ਸਾਨੂੰ ਉਹ ਹਾਸਲ ਹੋ ਜਾਊਗਾ। ਉਹਦੇ ਵਾਸਤੇ ਇੱਕ ਲੜਾਈ ਬੜੀ ਕਠਿਨ ਤੇ ਜੋਖਮ ਭਰੀ ਲੜਾਈ ਲੜਨੀ ਪੈਂਦੀ ਹੈ। ਜਦੋਂ ਭਾਰਤ ਦੇ ਲੋਕ ਆਪਦੀ ਆਜ਼ਾਦੀ ਵਾਸਤੇ ਲੜ ਰਹੇ ਸੀ, ਉਹ ਤਾਂ ਬਹੁਤ ਸੌਖਾ ਸੀ ਕੰਮ। ਸਾਰਾ ਦੇਸ਼ ਇੱਕ ਸੀ ਨਾ, ਉਹ ਤਾਂ ਮੈਜੋਰਟੀ ਸੀ, ਇਕੱਲੀ ਮੈਜੋਰਟੀ ਨਹੀਂ, ਨਾਲ ਮਾਈਨੋਰਟੀਜ਼ ਵੀ ਸਾਰੀਆਂ ਹੀ ਸੀ, ਕੀ ਸਿੱਖ, ਕੀ ਮੁਸਲਮਾਨ, ਕੀ ਈਸਾਈ, ਉਹ 'ਚ ਸਾਰੇ ਸ਼ਾਮਲ ਸੀ। ਤਾਂ ਬਹੁਤ ਸੌਖਾ ਕੰਮ ਸੀ। ਸਾਡਾ ਕੰਮ ਜਿਹੜਾ ਹੈਗਾ, ਪਹਿਲਾਂ ਤਾਂ ਇਹ ਸੋਝੀ ਆਉਣੀ, ਇਹ ਵਿਚਾਰ ਪੈਦਾ ਹੋਣਾ, ਉਹਦੇ ਵਿੱਚ ਵੀ ਬੜੀ ਔਖਾ ਕੰਮ ਸੀ, ਬੜੀਆਂ ਗੁੰਝਲਾਂ ਸੀ। ਆਜ਼ਾਦੀ ਉਨੀ ਸਿੱਧੀ ਜਿਹੜੀ ਅੰਗਰੇਜ਼ਾਂ ਵੇਲੇ ਦਿਖਦੀ ਸੀ, ਮਨਾਂ 'ਚ ਜਿੰਨਾ ਵੱਡਾ ਇੱਕ ਵਿਚਾਰ ਠੋਸਤਾ ਸੀ ਕਿ ਸਾਡਾ ਹੀ ਦੇਸ਼ ਹੈ ਤੇ ਇਸ ਦੇਸ਼ ਦੇ ਆਜ਼ਾਦ ਹੋਣ ਨਾਲ ਅਸੀਂ ਵੀ ਆਜ਼ਾਦ ਹੋ ਜਾਵਾਂਗੇ। ਮਤਲਬ ਕਿੰਨਾ ਮੈਥੇਮੈਟੀਕਲ ਫਾਰਮੂਲਾ ਜਿਵੇਂ ਹੁੰਦਾ ਨਾ, ਸਿੰਪਲ ਜਿਹਾ ਬਣਾ ਕੇ, ਇਹ ਦੇਸ਼ ਕਿੰਨਾ ਅਰਥਾਂ 'ਚ ਸਾਡਾ ਹੈ। ਦੇਸ਼ ਦੇ ਆਜ਼ਾਦ ਨਾਲ ਕੀ ਹੋਣ ਨਾਲ ਕੀ ਇਹ ਗਰੰਟੀ ਹੋ ਜੂ ਵੀ ਅਸੀਂ ਵੀ ਆਜ਼ਾਦ ਹੋ ਜਾਵਾਂਗੇ। ਇਹ ਬਹੁਤ ਗੱਲਾਂ ਸੀ ਜਿਹੜੀਆਂ ਸੋਚਣ ਵਾਲੀਆਂ ਸੀ। ਸੋ ਇਹਨੂੰ ਸਮਾਂ ਲੱਗਿਆ। ਹਰ ਚੇਤਨਾ ਦਾ ਇੱਕ ਸਫ਼ਰ ਹੁੰਦਾ ਹੈ, ਉਹਨੇ ਕਿਤੋਂ ਸ਼ੁਰੂਆਤੀ ਬਿੰਦੂ ਤੋਂ ਤੁਰਨਾ ਹੁੰਦਾ, ਹੌਲੀ ਹੌਲੀ ਉਹਨੇ ਪ੍ਰਫੁੱਲਤ ਹੋਣਾ ਹੁੰਦਾ। ਸੋ ਸੰਤਾਂ ਦੇ ਉਸ ਕਥਨ ਦਾ ਇਤਿਹਾਸਕ ਮਹੱਤਵ ਹੈ। ਉਸ ਤੋਂ ਬਾਅਦ ਪੰਥਕ ਕਮੇਟੀ ਵੱਲੋਂ ਉਹਨੂੰ ਇੱਕ ਠੋਸ ਰੂਪ ਦੇਣ ਦਾ ਆਈਡੀਆ ਆ ਗਿਆ, ਪਰ ਉਸ ਆਈਡੀਏ ਨੂੰ ਹੁਣ ਏਜੰਡੇ ਤੇ ਲਿਆਉਣਾ, ਇੱਕ ਪ੍ਰੋਗਰਾਮ ਦਾ ਪਾਰਟ ਬਣਾਉਣਾ ਹੈ। ਸੋ ਪੰਥਕ ਕਮੇਟੀ ਦੇ ਐਲਾਨ ਦਾ ਵੀ ਇਤਿਹਾਸਕ ਮਹੱਤਵ ਹੈ। ਸੋ ਉਹ ਡਾਕੂਮੈਂਟ, ਉਹ ਦਸਤਾਵੇਜ਼ ਜਿਹੜਾ ਉੱਥੇ ਜਾਰੀ ਕੀਤਾ ਗਿਆ, ਉਸ ਦੀ ਐਵੈਲੂਏਸ਼ਨ, ਉਹਦਾ ਮੁਲਾਂਕਣ ਇਸ ਪੱਖੋਂ ਹੀ ਹੋਣਾ ਚਾਹੀਦਾ ਹੈ ਕਿ ਉਹਦੀ ਇੱਕ ਇਤਿਹਾਸਕ ਮਹੱਤਤਾ ਹੈ। ਜ਼ਰੂਰੀ ਨਹੀਂ ਕਿ ਭਵਿੱਖ ਦੇ ਸਾਡੇ ਰਾਹ ਦੇ, ਸਾਡੇ ਸੰਘਰਸ਼ ਦੇ ਹਰ ਸਵਾਲ ਦਾ ਉਹਦੇ ਵਿੱਚ ਜਵਾਬ ਪਿਆ ਹੋਵੇ, ਕਦੇ ਵੀ ਐਂ ਨਹੀਂ ਹੁੰਦਾ। ਸੋ ਇਤਿਹਾਸਕ ਮਹੱਤਵ ਦੇ ਤੌਰ 'ਤੇ ਉਹ ਸਾਡੇ ਵਾਸਤੇ ਬੜਾ ਫਖਰਯੋਗ ਹੈ। ਪਰ ਲੜਾਈ ਲੜਨ ਵਾਸਤੇ ਅੱਗੇ ਹੋਰ ਬਹੁਤ ਕੁਝ ਕਰਨਾ ਪੈਣਾ ਹੈ। ਸੋ ਮੇਰਾ ਖਿਆਲ ਹੈ ਕਿ ਜੇ ਆਪਾਂ ਸਾਰੇ ਰਲ ਮਿਲ ਕੇ ਇਸੇ ਸਮਰਪਣ ਦੀ ਭਾਵਨਾ ਨਾਲ ਚੱਲੀਏ ਤਾਂ ਹੌਲੀ ਹੌਲੀ
ਬੜਾ ਫਰਕ ਪੈ ਰਿਹਾ ਹੈ, ਤੌਰ ਤੇ ਵੀ ਸਪਸ਼ਟ ਨੇ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਆਪਾਂ ਤਾਂ, ਮੇਰਾ ਖਿਆਲ, ਜਿਹੜੇ ਮੈਂ ਤਾਂ ਆਪਦੇ ਆਪ ਨੂੰ ਇਹੀ ਸਮਝਦਾ ਕਿ ਆਪਾਂ ਤਾਂ ਇੱਕ ਪ੍ਰੇਰਨਾ ਦੇਣ ਤੱਕ ਹੀ ਗੱਲ ਹੈਗੀ ਹੈ, ਇੰਸਪੀਰੇਸ਼ਨ, ਜਿੰਨਾ ਕਿ ਜਿਹਦੇ 'ਚ ਜਿੰਨੀ ਸਮਰੱਥਾ ਹੈ ਉਹ ਆਪਣੀ ਅੰਤਰਦ੍ਰਿਸ਼ਟੀ ਤੁਹਾਡੀ ਜੋ ਹੈ, ਤੁਹਾਡੀਆਂ ਇਨਸਾਈਟਸ ਹੈ, ਉਹ ਲੋਕਾਂ ਨਾਲ ਸਾਂਝੀਆਂ ਸੰਗਤ ਨਾਲ ਕੀਤੀਆਂ ਜਾਣ, ਆਪਦੇ ਤਜਰਬੇ ਸੰਗਤਾਂ ਨਾਲ ਸਾਂਝੇ ਕੀਤੇ ਜਾਣ। ਬਾਕੀ ਤਾਂ ਅਗਲਾ ਵਾਹਿਗੁਰੂ ਦੇ ਹੱਥ ਹੈ, ਕੌਣ ਕਦੋਂ ਕਿਸ ਤਰ੍ਹਾਂ ਸੰਘਰਸ਼ ਅੱਗੇ ਚੱਲਦਾ ਹੈ। ਸੋ ਇਸ ਪੋਜ਼ੀਟਿਵ ਨੋਟ 'ਤੇ ਮੈਂ ਆਪਣੀ ਗੱਲ ਬੰਦ ਕਰਦਾ ਕਿ ਹੁਣ ਜੋ ਦੁਨੀਆ ਦਾ ਮਾਹੌਲ ਬਣ ਰਿਹਾ ਹੈ, ਕਿਉਂਕਿ ਸਿੱਖ ਜਿਸ ਕਿਸਮ ਦੀ ਸਥਿਤੀ 'ਚ ਫਸੇ ਹੋਈ ਕਹਿ ਸਕਦਾ ਮੈਂ। ਜਦੋਂ ਭਾਰਤ ਲੜ ਰਿਹਾ ਸੀ ਆਜ਼ਾਦੀ ਵਾਸਤੇ, ਉਹਨਾਂ ਦੀ ਗੱਲ ਹੀ ਹੋਰ ਸੀ। ਇੱਥੇ ਤਾਂ ਇੱਕ ਛੋਟੀ ਮਾਈਨੋਰਟੀ ਤੇ ਉਸ ਮਾਈਨੋਰਟੀ ਦੇ ਮਨਾਂ 'ਚ ਇੰਨੀ ਗੰਧ ਰਚਾਉਂਦ ਪੈਦਾ ਕਰਤੀ, 100 ਸਾਲ ਤੋਂ ਉੱਤੇ ਲੱਗਿਆ ਉਹਨਾਂ ਨੂੰ ਇਹ ਗੱਲ ਕਰਨ ਵੀ ਸਿੱਖਾਂ ਨੂੰ ਮਤਲਬ ਇਹ ਗੱਲ ਹੀ ਨਹੀਂ ਵੀ ਇਹ ਸਾਡਾ ਦੇਸ਼ ਹੈ ਜੇ ਇਸ ਤਾਂ ਮਰ ਮਿਟਾਂਗੇ ਇਹਦੇ ਵਾਸਤੇ। ਸਾਡੇ ਗੁਰੂਆਂ ਨੇ ਵੀ ਇਸ ਤਰ੍ਹਾਂ ਕੀਤਾ। ਸਭ ਤੋਂ ਜਿਹੜੀ ਖਤਰਨਾਕ ਗੱਲ ਹੋਈ ਹੈ ਕਿ ਉਹਨਾਂ ਨੇ ਸਾਡੇ ਗੁਰੂਆਂ ਨੂੰ ਆਪਦੇ ਹਿਸਾਬ ਨਾਲ ਇੰਟਰਪ੍ਰੈਟ ਕੀਤਾ, ਗੁਰੂਆਂ ਨੂੰ ਦੇਸ਼ ਭਗਤ ਦਿਖਾਤਾ। ਹਾਲਾਂਕਿ ਗੁਰੂ ਨੂੰ ਦੇਸ਼ ਭਗਤ ਕਹਿਣਾ ਮੇਰੇ ਖਿਆਲ ਉਹ ਤਾਂ ਇੱਕ ਬਹੁਤ ਹੀ ਦੁਨਿਆਵੀ ਪੱਧਰ 'ਤੇ ਇੱਕ ਛੋਟੀ ਬਣਾ ਕੇ ਪੇਸ਼ ਕਰਨਾ ਹੈ। ਸੋ ਗੁਰੂ ਦੀ ਜੋ ਇੱਕ ਦੈਵੀ ਅਜ਼ਮਤ ਹੈ, ਉਹਦੀ ਜੋ ਡਿਵਾਈਨ ਗ੍ਰੇਸ ਹੈ, ਉਹ ਜੇ ਸਾਡੇ ਹਿਰਦੇ 'ਚ ਨਹੀਂ ਰਹੂ ਤਾਂ ਫਿਰ ਉਹ ਸਾਡੇ ਅੰਦਰ ਉਸ ਕਿਸਮ ਦੀ ਪ੍ਰੇਰਨਾ ਨਹੀਂ ਜਗਾ ਸਕੂ, ਉਨੀ ਰੌਸ਼ਨੀ ਪੈਦਾ ਨਹੀਂ ਕਰ ਸਕੂ। ਸੰਤਾਂ ਦਾ ਇਹ ਫਰਕ ਸੀ। ਸੰਤਾਂ ਨੇ ਗੁਰੂਆਂ ਨੂੰ ਦੇਸ਼ ਭਗਤ ਦੇ ਤੌਰ 'ਤੇ ਨਹੀਂ ਸੀ ਕੀਤਾ। ਉਹਨਾਂ ਨੇ ਉਹਨਾਂ ਨੂੰ ਇੱਕ ਦੈਵੀ ਹਸਤੀ ਦੇ ਤੌਰ 'ਤੇ, ਇੱਕ ਜੋਤ ਦੇ ਤੌਰ 'ਤੇ ਦੇਖਿਆ, ਪ੍ਰੇਰਨਾ ਲਈ, ਤੇ ਉਹਦੇ ਵਿੱਚੋਂ ਆਪਣੇ ਨਿਰਣੇ ਤੇ ਸਿੱਟੇ ਕੱਢੇ। ਸੋ ਇਸ ਕਰਕੇ ਇਹ ਜਿਹੜੇ ਸਾਡੇ ਇੰਨੇ ਮਨਾਂ ਦੇ ਉੱਤੇ ਸੰਗਲ ਪਾ ਲਏ ਨਾ ਉਹਨਾਂ ਨੇ, ਆਪਦੀ ਬੌਧਿਕਤਾ ਨਾਲ ਵੀ ਤੇ ਮਨੋਵਿਗਿਆਨਕ ਤੌਰ 'ਤੇ ਵੀ, ਇਹ ਬਹੁਤ ਔਖਾ ਹੁੰਦਾ। ਗੁਲਾਮ ਮਾਨਸਿਕਤਾ ਨੂੰ ਬਦਲਣਾ ਬੜਾ ਔਖਾ ਹੁੰਦਾ। ਜਿਵੇਂ ਦੀਪ ਸਿੱਧੂ ਦੀ ਇਹ ਗੱਲ ਬਹੁਤ ਹੀ ਮਹੱਤਵਪੂਰਨ ਹੈ ਕਿ ਅੱਜ ਦੀ ਦੁਨੀਆ 'ਚ, ਅੱਜ ਦੀ ਸਿਚੁਏਸ਼ਨ 'ਚ ਜਿਹੜੀ ਗੁਲਾਮੀ ਦਾ ਮਤਲਬ ਤੁਹਾਨੂੰ ਸੰਗਲਾਂ 'ਚ ਨਹੀਂ ਜਕੜਨਗੇ, ਤੁਹਾਡੀ ਮਾਨਸਿਕਤਾ ਨੂੰ ਸੰਗਲ ਪਾਉਣਗੇ, ਤੇ ਮਾਨਸਿਕਤਾ ਨੂੰ ਪਏ ਸੰਗਲ ਤੋੜਨੇ ਕਿਤੇ ਔਖੇ ਹੁੰਦੇ ਆ। ਇਹ ਸਾਰੇ ਸਾਡੇ ਵਰਗੇ ਲੋਕਾਂ ਦਾ, ਜਿਨ੍ਹਾਂ ਨੂੰ ਕੁਛ ਵਾਹਿਗੁਰੂ ਨੇ ਸੋਝੀ ਬਖਸ਼ੀ ਹੈ, ਉਹਨਾਂ ਦਾ ਇਹ ਵੱਡਾ ਫਰਜ਼ ਬਣਦਾ ਹੈ ਕਿ ਆਪਾਂ ਇਸੇ ਮਿਸ਼ਨ ਵਿੱਚ ਲੱਗੇ ਰਹੀਏ। ਸੋ ਇੰਨੀਆਂ ਕੁ ਵਿਚਾਰਾਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸਨ ਸਿੱਖ ਪੰਥ ਦੇ ਮਹਾਨ ਵਿਦਵਾਨ ਸਰਦਾਰ ਅਜਮੇਰ ਸਿੰਘ ਜੀ। ਉਹਨਾਂ ਨੇ ਬਹੁਤ ਗੰਭੀਰ ਤੇ ਵਡਮੁੱਲੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਨੇ। ਸੋ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਉਹਨਾਂ ਤੋਂ ਬਾਅਦ ਭਾਈ ਦਲਜੀਤ ਸਿੰਘ, ਜਿਹੜੇ ਕਿ ਜੁਝਾਰੂ ਲਹਿਰ ਦੇ ਅਹਿਮ ਆਗੂ ਨੇ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਔਰ ਉਹਨਾਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੇ ਅੰਦਰ ਖਾਲਿਸਤਾਨ ਲਈ ਬਹੁਤ ਵੱਡਾ ਸੰਘਰਸ਼ ਲੜਿਆ, ਔਰ ਅਸੀਂ ਉਹਨਾਂ ਦੀ ਇਸ ਸੇਵਾ ਨੂੰ ਸਾਰੇ ਹੀ ਸਜਦਾ ਕਰਦੇ ਹਾਂ। ਉਹਨਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਨੇ। ਸੋ ਮੈਂ ਬੇਨਤੀ ਕਰੂੰਗਾ ਭਾਈ ਦਲਜੀਤ ਸਿੰਘ ਹੋਰਾਂ ਨੂੰ ਕਿ ਉਹ ਆਉਣ ਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਉਹਨਾਂ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਲਈ ਜੂਝਣ ਵਾਲੇ, ਅਰਦਾਸ ਕਰਨ ਵਾਲੇ ਤੇ ਸ਼ਹੀਦ ਹੋਏ ਸਾਰਿਆਂ ਨੂੰ ਪ੍ਰਣਾਮ। ਜਿਹੜੀ ਖਾਲਿਸਤਾਨ ਦੀ ਗੱਲ ਆ, 29 ਤਰੀਕ ਨੂੰ
ਆਪਾਂ ਐਲਾਨਨਾਮੇ ਦੀ ਗੱਲ ਕਰਦੇ ਹਾਂ, ਦਰਬਾਰ ਸਾਹਿਬ ਤੇ ਹਮਲੇ ਤੇ ਸੰਤਾਂ ਦੇ ਜਿਹੜੇ ਵਚਨ ਆ ਉਹਨਾਂ ਦੀ ਗੱਲ ਕਰਦੇ ਹਾਂ। ਇਹ ਤਾਂ ਸਮਿਆਂ ਵਿੱਚ ਕਿਸੇ ਵਿਚਾਰ ਜਾਂ ਜੋ ਇੱਕ ਵਿਚਾਰ ਆਇਆ ਹੁੰਦਾ ਉਹਨੂੰ ਪ੍ਰਗਟਾਉਣ ਦਾ ਇੱਕ ਤਰੀਕਾ ਹੁੰਦਾ, ਜਾਂ ਯਾਦ ਕਰਾਉਣਾ ਹੁੰਦਾ, ਦ੍ਰਿੜ ਕਰਾਉਣਾ ਹੁੰਦਾ, ਨਵੇਂ ਸਿਰੋਂ ਜਾਗ ਲਾਉਣਾ ਹੁੰਦਾ, ਹੋਕਾ ਦੇਣਾ ਹੁੰਦਾ। ਅਸਲ ਵਿੱਚ ਤਾਂ ਖਾਲਿਸਤਾਨ ਦੀ ਗੱਲ ਤਾਂ ਪਹਿਲੇ ਪਾਤਸ਼ਾਹ ਤੋਂ ਹੀ ਸ਼ੁਰੂ ਹੁੰਦੀ ਆ। ਜਦੋਂ ਉਹ ਗੱਲ ਕਰਦੇ ਆ, ਨਾਨਕ ਰਾਜ ਚਲਾਇਆ ਕੋਟ ਸਤਾਣੀ ਨੀਂਹ ਦੇ, ਤੇ ਕਰਤਾਰਪੁਰ ਵਿਖੇ ਜਿਹੜਾ ਸਮਾਜ ਤੇ ਰਾਜ ਆ ਸਾਂਝੀ ਵਾਲਤਾ ਦਾ, ਸਰਬਤ ਦੇ ਭਲੇ ਵਾਲਾ, ਉਸ ਤੋਂ ਬਾਅਦ ਸਾਰੇ ਗੁਰੂਆਂ ਨੇ, ਛੇਵੇਂ ਪਾਤਸ਼ਾਹ ਦਾ ਮੀਰੀ ਪੀਰੀ ਦਾ ਸਿਧਾਂਤ, ਦਸਵੇਂ ਪਾਤਸ਼ਾਹ ਦਾ ਖਾਲਸਾ ਦਾ ਸਾਜਣਾ, ਖਾਲਸੇ ਦਾ ਪ੍ਰਗਟ ਹੋਣਾ, ਤੇ ਉਸ ਤੋਂ ਬਾਅਦ ਖਾਲਸੇ ਨੂੰ ਗਹਿਰਾਈ ਬਖਸ਼ਣੀ, ਗੁਰੂ ਗ੍ਰੰਥ ਸਾਹਿਬ ਨੂੰ ਗਹਿਰਾਈ ਬਖਸ਼ਣੀ। ਤੇ ਇਹ ਜਿਹੜਾ ਸਫ਼ਰ ਅੱਗੇ ਚੱਲਦਾ ਆ ਮਿਸਲਾਂ ਵਿੱਚ ਸਰਕਾਰੇ ਖਾਲਸਾ ਤੇ ਉਸ ਤੋਂ ਬਾਅਦ ਸਮਾਂ ਆਉਂਦਾ ਕਿ ਸਾਡੇ ਤੇ ਗੁਲਾਮੀ ਆਉਂਦੀ ਆ। ਗੁਲਾਮੀ ਵੀ ਇਹੋ ਜਿਹੀ ਆਉਂਦੀ ਆ ਕਿ ਜਿਹੜੀ ਸਾਨੂੰ ਆਪਣਾ ਆਪ ਹੀ ਭੁਲਾ ਦਿੰਦੀ ਆ, ਗੁਰੂ ਭੁਲਾਉਣ ਦੀ, ਪਰੰਪਰਾ ਭੁਲਾਉਣ ਦੀ ਆ, ਸਾਡਾ ਸਿਧਾਂਤ ਭੁਲਾਉਣ ਦੀ, ਆਪਣੇ ਆਪ ਨੂੰ ਭੁਲਾ ਕੇ ਅਸੀਂ ਕੋਈ 100 ਸਾਲ ਹੋਰ ਹੀ ਥਾਂ ਭਟਕਦੇ ਰਹੇ। ਸਾਡੇ ਤੇ ਹੋਰਾਂ ਸੱਭਿਅਤਾਵਾਂ, ਹੋਰਾਂ ਵਿਚਾਰਾਂ ਦਾ, ਜੋ ਪੱਛਮੀ ਬਾਅਦ 'ਚ ਹਿੰਦੂਤਵ ਜਾਂ ਲੈਫਟ, ਉਹਨਾਂ ਦਾ ਇਹੋ ਜਿਹਾ ਅਸਰ ਪਿਆ ਕਿ ਸਾਨੂੰ ਆਪਣਾ ਆਪ ਵੀ ਉਹਨਾਂ ਦੇ ਰਾਹੀਂ ਆਪਾਂ ਪਛਾਣਨ ਲੱਗ ਪਏ। ਇੱਥੋਂ ਤੱਕ ਕਿ ਸਿੱਖੀ ਦਾ ਨਾਤਾ, ਸਿੱਖੀ ਦੀ ਵਿਆਖਿਆ, ਗੁਰੂ ਖਾਲਸਾ ਪੰਥ ਦਾ ਜਿਹੜਾ ਰੋਲ ਉਹ ਭੁੱਲ ਹੀ ਗਏ, ਅਕਾਲ ਤਖਤ ਦਾ ਰੋਲ ਭੁੱਲ ਗਏ, ਅਸਲ ਅਕਾਲੀਆਂ ਨੂੰ ਭੁੱਲ ਗਏ, ਸਰਬਤ ਦੇ ਭਲੇ ਵਾਲੇ ਰਾਜ ਨੂੰ ਭੁੱਲ ਗਏ। ਤੇ ਇਹ ਸੰਤਾਂ ਨੇ ਜੋ ਇੱਕ ਉਹਨਾਂ ਦਾ ਬਹੁਤ ਵੱਡਾ ਰੋਲ, ਅਕਾਲ ਪੁਰਖ ਨੇ ਉਹਨਾਂ ਨੂੰ ਭੇਜਿਆ ਇੱਥੇ, ਇਹ ਦੁਨੀਆ ਦੇ ਝੂਠੇ ਤਖਤਾਂ ਨਾਲ ਉਹਨਾਂ ਨੇ ਟੱਕਰ ਲਈ, ਸ਼ਬਦ ਗੁਰੂ ਨੇ ਇਸ ਸ਼ੋਸ਼ਤ ਤਖਤਾਂ ਨਾਲ ਟੱਕਰ ਲਈ, ਤੇ ਸੰਤ ਅਕਾਲ ਤਖਤ ਦੇ ਪਹਿਰੇਦਾਰ ਹੋ ਕੇ ਆਏ ਗੁਰੂ ਖਾਲਸਾ ਪੰਥ ਵੱਲੋਂ। ਉਹਨਾਂ ਨੇ ਬਹੁਤ ਵੱਡੀ ਜੰਗ ਲੜੀ, ਤੇ ਉੱਥੋਂ ਸਾਨੂੰ ਇਹ ਸੋਝੀ ਦੁਬਾਰਾ ਆਉਣ ਲੱਗੀ ਕਿ ਅਸੀਂ ਹੈ ਕੌਣ ਆ, ਅਸੀਂ ਕਿਵੇਂ ਦੇਖਣਾ ਸਾਰੀਆਂ ਗੱਲਾਂ। ਗੁਰੂਆਂ ਨੇ ਬੜਾ ਸਪਸ਼ਟ ਕੀਤਾ, ਪਹਿਲੇ ਪਾਤਸ਼ਾਹ ਨੇ, ਕਿ ਉਹਨਾਂ ਦਾ ਜਿਹੜਾ ਆਦੇਸ਼ ਆ ਗੁਰਮੁਖ ਨੂੰ ਲੱਭਣਾ ਆ, ਗੁਰਮੁਖਾਂ ਵਾਲਾ ਇੱਕ ਸਮਾਜ ਪੈਦਾ ਕਰਨਾ, ਗੁਰਮਤਾਈ ਵਾਲਾ, ਸਰਬਤ ਦੇ ਭਲੇ ਵਾਲਾ, ਆਪ ਗੁਰਮਤਿ ਦੇ ਰਾਹ ਤੇ ਚੱਲਣਾ, ਹੋਰਾਂ ਨੂੰ ਚਲਾਉਣਾ। ਤੇ ਉਹਦੇ ਲਈ ਜ਼ਰੂਰੀ ਆ ਕਿ ਤੁਹਾਨੂੰ ਕੋਈ ਉਹੋ ਜਿਹਾ ਸਮਾਜ ਸਿਰਜਣਾ ਪਊ ਜਿਹੜਾ ਸਾਂਝੀ ਵਾਲਤਾ ਵਾਲਾ, ਜਿਹਨੂੰ ਅਸੀਂ ਬੇਗਮਪੁਰੇ ਵਾਲਾ ਕਹਿੰਦੇ ਹਾਂ, ਬਿਲਕੁਲ ਸਾਰੇ ਵਿਤਕਰਿਆਂ ਤੋਂ ਪਰਾਂ ਤੇ ਬੜੇ ਚਾਅ ਤੇ ਮੰਗਾਂ ਵਾਲਾ ਤੇ ਪਿਆਰਾਂ। ਤੇ ਇਹੋ ਜਿਹੇ ਸਮਾਜ ਦੀ ਸੰਭਾਲ ਲਈ, ਰੱਖਿਆ ਲਈ ਅੰਦਰੋਂ ਤੇ ਬਾਹਰੋਂ ਇੱਕ ਰਾਜ ਚਾਹੀਦਾ। ਉਹ ਵੀ ਗੁਰਬਾਣੀ 'ਚ ਉਹਨਾਂ ਨੇ ਹਲੇਮੀ ਰਾਜ ਦਾ ਜਿਹੜਾ ਸਪਸ਼ਟ ਕੀਤਾ ਬਿਲਕੁਲ ਸਿਧਾਂਤ। ਤੇ ਇਹ ਦੋਵੇਂ ਹਲੇਮੀ ਰਾਜ ਤੇ ਬੇਗਮਪੁਰਾ, ਇਹ ਇਸ ਦੁਨੀਆ ਤੇ ਉਦੋਂ ਹੀ ਬਣਨੇ ਆ ਜਦੋਂ ਖਾਲਸੇ ਦਾ ਬੋਲ ਬਾਲੇ ਹੋਏਗਾ। ਤੇ ਜਦੋਂ ਖਾਲਸੇ ਦਾ ਬੋਲ ਬਾਲਾ ਹੋਇਆ ਤੇ ਉਹ ਰਾਜ ਇੱਥੇ ਆਏ, ਸਰਬਤ ਦੇ ਭਲੇ ਵਾਲੇ, ਹਲੇਮੀ ਰਾਜ, ਬੇਗਮਪੁਰਾ। ਤੇ ਅੱਜ ਦੇ ਸਮਿਆਂ 'ਚ ਜਿਹੜਾ ਅਸੀਂ ਭੁੱਲ ਗਏ ਸੀ ਸਾਰੀ ਗੱਲ ਨੂੰ, ਰਾਜ ਨੂੰ, ਗੁਰੂ ਨੂੰ, ਆਪਣੇ ਜੀਵਨ ਨੂੰ, ਆਪਣੇ ਆਪ ਨੂੰ, ਸਾਡਾ ਸੰਸਾਰ ਕੀ ਸੀ ਮੁੱਲਾਂ ਦਾ, ਸਾਡੇ ਸੁਪਨਿਆਂ ਦਾ, ਉਹ ਹੀ ਭੁੱਲ ਗਏ ਸੀ। ਉਹ ਸੰਤਾਂ ਦੇ ਜੰਗ ਤੇ ਸ਼ਹਾਦਤ ਰਾਹੀਂ ਸਾਨੂੰ ਸਮਝ ਆਇਆ। ਤੇ ਜਿਵੇਂ ਪਹਿਲਾਂ ਬੁਲਾਰਿਆਂ ਨੇ ਕਿਹਾ, ਜਿਹੜਾ ਇਹ ਸ਼ਬਦ ਖਾਲਿਸਤਾਨ ਹੈ, ਇਹ ਕੋਈ ਨਾਰਾ ਜਾਂ ਇੱਕ ਸਿੰਪਲ ਸ਼ਬਦ ਨਹੀਂ, ਇਹਦੇ ਪਿੱਛੇ ਬਹੁਤ ਹੀ ਕੁਛ ਜੁੜਿਆ ਆ, ਬਹੁਤ ਕੁਛ, ਸਾਰਾ ਇਤਿਹਾਸ ਜੁੜਿਆ ਆ। ਇਹ 'ਚ ਬੜੀ ਪੀੜ ਆ, ਇਹ 'ਚ ਬੜੀ ਮੰਗ ਆ, ਇਹ 'ਚ ਅਰਦਾਸ ਆ, ਅਮੂਕ ਅਰਦਾਸ ਆ, ਸदैवी ਸੰਗਤ ਦੀ ਅਰਦਾਸ ਆ, ਇਹ 'ਚ ਜੰਗ ਆ, ਇਹ 'ਚ ਰਣ ਤੱਤੇ ਨੇ, ਇਹ 'ਚ ਸਾਡਾ ਰਾਜ ਆ, ਸਰਬਤ ਦੇ ਭਲੇ ਦਾ ਸਾਡਾ ਪ੍ਰਾਣ ਆ। ਤੇ ਦੁਨੀਆ ਤੇ ਜੋ ਸਾਨੂੰ ਅਕਾਲ ਪੁਰਖ ਨੇ ਬਖਸ਼ਿਸ਼ ਕੀਤੀ ਪਾਤਸ਼ਾਹੀ ਦਾਅਵੇ ਰਾਹੀਂ ਸਾਨੂੰ ਰਾਜ ਦੀ, ਉਹ ਸਾਡਾ ਦਾਅਵਾ ਆ।
ਇਸ ਕਰਕੇ ਜਦੋਂ ਅਸੀਂ ਗੱਲ ਕਰਦੇ ਹਾਂ ਖਾਲਿਸਤਾਨ ਦੀ, ਉਹ ਸਿਰਫ ਕਹਿਰੇ ਅੱਥਰਾਂ 'ਚ ਨਹੀਂ, ਸਾਨੂੰ ਜਿਵੇਂ ਦੁਨੀਆ ਦੇ ਸੰਘਰਸ਼ ਆ ਉੱਦਾਂ ਨਹੀਂ ਸਮਝਿਆ ਜਾ ਸਕਦਾ। ਸਾਡਾ ਸੰਘਰਸ਼ ਉਸ ਤਰੀਕੇ ਨਾਲ ਨਹੀਂ ਹੈ। ਅਸੀਂ ਖੰਡੇ ਦੀ ਧਾਰ 'ਚੋਂ ਪੈਦਾ ਹੋਏ ਤੇ ਸਾਨੂੰ ਤਾਂ ਜਿਹੜਾ ਸ਼ਬਦ ਸੀਗਾ ਉਹ 'ਚੋਂ ਆਏ ਤੇ ਸਾਨੂੰ ਜਿਹੜੇ ਅਸੀਂ ਰੂਹ ਦੇ ਜ਼ੋਰ ਨਾਲ ਜਿਉਣ ਵਾਲੇ ਲੋਕ ਆ। ਸਾਡੇ ਤੇ ਦੁਨੀਆ ਦੇ ਜਿਹੜੇ ਇਹ ਪੈਮਾਨੇ ਆ, ਦੁਨੀਆ ਦੇ ਅਕੈਡਮਿਕ, ਇਹ ਲਾਗੂ ਨਹੀਂ ਹੁੰਦੇ। ਤਾਂ ਹੀ ਜਦੋਂ ਆਪਾਂ ਉਸ ਤਰੀਕੇ ਨਾਲ ਸਾਡੇ ਸੰਘਰਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਊਣਤਿਆਂ ਹੀ ਖਾਨੇ ਨਿਰਾਸ਼ਤਾ ਵੀ ਚਲੀ ਜਾਂਦੀ। ਇਹ ਜਿਹੜਾ ਸੰਘਰਸ਼ ਆ, ਇਹ ਖਾਲਸਾ ਪੰਥ, ਗੁਰੂ ਖਾਲਸਾ ਪੰਥ ਦੀ ਉਹੀ ਜਿਹੜੀ ਪਰੰਪਰਾ ਰੀਤ, ਉਹੀ ਅੱਗੇ ਤੋਰਨ ਵਾਲੀ ਗੱਲ ਆ ਜਿਹੜੀ ਸੰਤਾਂ ਰਾਹੀਂ ਅੱਗੇ ਤੁਰੀ ਤੇ ਖਾੜਕੂ ਸੰਘਰਸ਼ ਨੇ ਆਪਣਾ ਉਹ 'ਚ ਬਹੁਤ ਵੱਡਾ ਯੋਗਦਾਨ ਪਾਇਆ। ਸਾਡਾ ਦਾਅਵਾ, ਜਦੋਂ ਅਸੀਂ ਇਹਦੇ ਬਾਰੇ ਸੋਚਦੇ ਹਾਂ, ਸਾਡਾ ਜਿੱਦਾਂ ਹੁਣ ਆ ਇਸ ਵਕਤ ਦੁਨੀਆ 'ਚ ਬੜੀ ਅਸਥਿਰਤਾ ਆ, ਬਹੁਤ ਕੰਪਲੈਕਸਿਟੀ ਆ, ਬੜੀ ਕਨਫਿਊਜ਼ਨ ਆ, ਕੁਛ ਵੀ ਸਥਿਰ ਨਹੀਂ, ਸਾਰਾ ਕੁਛ ਬਦਲ ਰਿਹਾ, ਪਿਛਲਾ ਢਹਿ ਰਿਹਾ ਆ, ਨਵਾਂ ਕੁਛ ਬਣ ਨਹੀਂ ਰਿਹਾ, ਵੱਡੀਆਂ ਹਿਲਚਲਾਂ ਹੋ ਰਹੀਆਂ, ਇੱਥੇ ਤੱਕ ਵੀ ਕਿ ਜਿਹੜੇ ਵੱਡੇ ਥਿੰਕ ਟੈਂਕ ਆ ਦਿਮਾਗ, ਉਹਨਾਂ ਨੂੰ ਵੀ ਨਹੀਂ ਪਤਾ ਲੱਗ ਰਿਹਾ ਕੀ ਹੋ ਰਿਹਾ। ਇਹੋ ਜਿਹੇ ਸਮਿਆਂ 'ਚ ਇਹ ਗੁਰੂ ਵੱਲੋਂ ਵੀ ਕੋਈ ਦੇਖੋ ਰਾਹ ਖੋਲੇ ਗਏ ਕਿ ਆਪਾਂ ਨੂੰ ਆਪਣੇ ਆਪ ਨੂੰ ਪਛਾਣਨਾ ਚਾਹੀਦਾ। ਅਸੀਂ ਜਦੋਂ ਸਾਨੂੰ ਗੱਲ ਕਰਨੀ ਚਾਹੀਦੀ ਆ, ਸਾਨੂੰ ਪਹਿਲੇ ਪਾਤਸ਼ਾਹ ਦੇ ਉਸ ਵਿਚਾਰ ਰੱਖ ਕੇ, ਗੁਰੂ 10ਵੇਂ ਪਾਤਸ਼ਾਹ ਦੇ ਖਾਲਸਾ ਸਾਜਣਾ ਦੇ ਜਿਹੜੇ ਅਮਲ ਰਾਹੀਂ ਤੇ ਗੁਰੂ ਖਾਲਸਾ ਪੰਥ ਦਾ ਜੋ ਸਾਰਾ ਅਮਲ ਰਿਹਾ ਆ, ਖਾਸ ਕਰਕੇ ਮਿਸਲਾਂ ਵੇਲੇ ਤੇ ਸਰਕਾਰ, ਉੱਥੇ ਖੜ ਕੇ ਗੱਲ ਕਰਨੀ ਚਾਹੀਦੀ ਆ ਕਿ ਅਸੀਂ ਇਸ ਸ੍ਰਿਸ਼ਟੀ, ਇਸ ਕਾਇਨਾਤ 'ਚ ਅਸੀਂ ਬਿਲਕੁਲ ਅਲੱਗਾ ਆ, ਨਿਆਰੇ ਆ। ਸਾਡਾ ਦਾਅਵਾ ਸਭ ਤੋਂ ਵੱਡਾ ਆ। ਸਾਡਾ ਦਾਅਵਾ ਦੇ ਪਿੱਛੇ ਗੁਰੂ ਗ੍ਰੰਥ ਆ, ਗੁਰੂ ਖਾਲਸਾ ਪੰਥ ਆ, ਜਿਨ੍ਹਾਂ ਨੂੰ ਗਰਿਆਈ ਬਖਸ਼ੀ ਆ ਅਕਾਲ ਪੁਰਖ ਨੇ ਤੇ ਆਪ ਪਾਤਸ਼ਾਹੀ ਦਿੱਤੀ ਆ। ਉਹ ਤੇ ਫਰਜ਼ ਆਇਦ ਕੀਤਾ ਕਿ ਇੱਥੇ ਇਹੋ ਜਿਹਾ ਸਮਾਜ ਤੇ ਰਾਜ ਬਣਾਉਣਾ। ਸਾਨੂੰ ਉਸ ਲੈਵਲ ਤੇ ਜਾ ਕੇ ਹੀ ਗੱਲ ਕਰਨੀ ਚਾਹੀਦੀ ਆ। ਅਸੀਂ ਸਭ ਤੋਂ ਮਜ਼ਬੂਤ ਦਾਅਵੇਦਾਰ ਤੇਰੇ ਹਾਂ ਦੁਨੀਆ 'ਚ। ਜਦੋਂ ਅਸੀਂ ਹੋਰ ਤਖਤਾਂ ਦੀ ਗੱਲ ਕਰਦੇ, ਅਸੀਂ ਕਿਸੇ ਦੇ ਪਿੱਛੇ ਲੱਗ ਨਹੀਂ ਗਏ। ਸਾਨੂੰ ਕਿਸੇ ਨੇ ਰਾਜ ਨਹੀਂ ਦੇਣਾ, ਨਾ ਅਸੀਂ ਕਿਸੇ ਤੋਂ ਰਾਜ ਮੰਗਿਆ ਤੇ ਨਾ ਸਾਨੂੰ ਕਿਸੇ ਨੇ ਦੇਣਾ। ਸਾਨੂੰ ਗੁਰੂ ਪਾਤਸ਼ਾਹ ਨੇ ਰਾਜ ਦੇਣਾ। ਸਾਡੀ ਅਰਦਾਸ, ਸਾਡਾ ਸੰਘਰਸ਼ ਤੇ ਸਾਡੇ ਸ਼ਹਾਦਤਾਂ ਨੇ ਰਾਜ ਦੇਣਾ। ਅੱਜ ਸਾਨੂੰ ਦੁਨੀਆ ਦੇ ਵਿੱਚ ਬਿਲਕੁਲ ਉਸ ਤਰੀਕੇ ਨਾਲ ਜਾ ਕੇ ਆਪਣੀ ਗੱਲ ਰੱਖਣੀ ਚਾਹੀਦੀ ਕਿ ਅਸੀਂ ਉਹੀ, ਸਾਡੇ ਨਿਆਰੇਪਨ ਦਾ ਮਤਲਬ ਹੀ ਉਹ ਆ, ਸਾਡੇ ਸੁਤੰਤਰਤਾ ਦਾ ਮਤਲਬ ਹੀ ਉਹ ਆ। ਵਿਪਰਨ ਕੀ ਰੀਤ, ਜਿਹੜਾ ਨਿਆਰੇਪਨ ਵਾਲੀ ਗੱਲ ਆ, ਉਹ ਉਹੀ ਗੱਲ ਆ। ਤੇ ਉੱਥੇ ਸਾਨੂੰ ਰਚਣਾ ਚਾਹੀਦਾ ਕਿ ਜਿਹੜੀ ਅਸੀਂ ਸਾਰੀ ਵਿਆਖਿਆ ਵੀ ਕਰਨੀ ਚਾਹੀਦੀ, ਸਾਨੂੰ ਆਪਣੇ ਗੁਰੂ ਗ੍ਰੰਥ ਸਾਹਿਬ, ਆਪਣੀ ਪਰੰਪਰਾ, ਆਪਣੀ ਹਿਸਟਰੀ 'ਚੋਂ ਕਰਨੀ ਚਾਹੀਦੀ ਆ। ਸਾਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਸਾਡੇ ਕੋਲ ਬਹੁਤ ਵੱਡਾ ਆ ਸਭ ਕੁਝ। ਸ਼ਬਦ ਵਿਕਾਸ ਸਭ ਤੋਂ ਵੱਡਾ ਵਿਚਾਰ ਆ। ਅਮਲ 10 ਗੁਰੂਆਂ ਤੇ ਉਸ ਤੋਂ ਬਾਅਦ ਜੋ ਸਿੱਖਾਂ ਦਾ ਅਮਲ ਆ, ਜੋ ਸਮਾਜ ਬਣਾਉਣ ਦਾ, ਰਾਜ ਬਣਾਉਣ ਦਾ, ਉਹ ਸਭ ਤੋਂ ਵੱਡਾ ਆ। ਅਸੀਂ ਸਮਾਜਿਕ ਤੇ ਰਾਜਨੀਤਿਕ ਸਟਰਕਚਰ ਸਭ ਤੋਂ ਬਿਹਤਰ ਪੈਦਾ ਕੀਤੇ ਨੇ, ਸਭ ਤੋਂ ਬਿਹਤਰ, ਸਭ ਤੋਂ ਹੰਢਣਸਾਰ। ਅਸੀਂ ਵਾਕਿਆ ਹੀ ਨਿਆਂ ਦਿੱਤਾ ਆ। ਇਸ ਕਰਕੇ ਜਦੋਂ ਵੀ ਅਸੀਂ ਗੱਲ ਕਰੀਏ, ਅਸੀਂ ਬਿਲਕੁਲ ਹੀ ਨਿਆਰੇ ਹੋ ਕੇ, ਬਿਲਕੁਲ ਬਰਾਬਰ ਦੀ ਗੱਲ ਹੋ ਕੇ ਗੱਲ ਕਰੀਏ। ਕਿਸੇ ਨੇ ਸਾਨੂੰ ਰਾਜ ਨਹੀਂ ਦੇਣੀ, ਅਸੀਂ ਬਰਾਬਰ ਦੀ ਤੇਰੇ ਹਾਂ। ਇਸ ਬਿਲਕੁਲ ਖਿਲਾਫ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਜੋ ਵਿਚਾਰ ਆ ਤੇ ਉੱਤੇ ਜੋ ਸਾਡੇ ਇਸ ਪੰਜਾਬ ਦੀ ਧਰਤੀ ਤੇ ਸਾਡੇ ਬਜ਼ੁਰਗਾਂ ਨੇ ਕਈ ਸੌ ਸਾਲ ਜੋ ਅਮਲ ਪੇਸ਼ ਕੀਤਾ ਆ ਸਮਾਜ ਤੇ ਰਾਜ ਦਾ, ਅਸੀਂ ਉਹਦੀ ਗੱਲ ਕਰਨੀ ਆ, ਉਹਨੂੰ ਅੱਗੇ ਲੈ ਕੇ ਜਾਣਾ ਹੈ। ਸਾਨੂੰ ਕਿਸੇ ਤੋਂ ਰਾਜ ਦੇ ਜਾਂ ਸਮਾਜ ਦੇ ਕੋਈ ਥਿਊਰੀਆਂ ਲੈਣ ਦੀ ਜ਼ਰੂਰਤ ਨਹੀਂ, ਨਾ ਕਿਸੇ ਹੋਰ ਸ਼ਹੀਦਾਂ ਦੀ। ਸਾਡੇ ਕੋਲ ਸਾਰਾ ਕੁਛ ਹੀ ਬਹੁਤ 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 ਆ। ਗੱਲ ਇਹ ਕਿ ਅਸੀਂ ਬੜਾ ਲੰਬਾ ਸਿਰ ਹੋਰਾਂ ਦੀ ਪੜ੍ਹਾਈ ਪੜ੍ਹੇ, ਹੋਰਾਂ ਦਾ ਸਭ ਕੁਛ ਦੇਖਿਆ, ਆਪਣੇ ਆਪ ਨੂੰ ਦੇਖੀਏ। ਸਾਨੂੰ ਲਿਮਿਟ ਨਹੀਂ ਕੀਤਾ ਜਾ ਸਕਦਾ। ਜਦੋਂ ਅਸੀਂ ਵੀ ਨੇਸ਼ਨ ਦੀ ਗੱਲ ਕਰਦੇ ਹਾਂ, ਨੇਸ਼ਨ ਸਾਨੂੰ ਲਿਮਿਟ ਕਰਦਾ, ਅਸੀਂ ਨੇਸ਼ਨ ਤੋਂ ਬਹੁਤ ਅੱਗੇ ਹਾਂ। ਖਾਲਸਾ ਵਿੱਚ ਨੇਸ਼ਨ ਵੀ ਆ ਜਾਂਦਾ, ਖਾਲਸਾ ਉਸ ਤੋਂ ਬਹੁਤ ਬਿਯੋਂਡ ਆ। ਜਦੋਂ ਸਟੇਟ ਦੀ ਗੱਲ ਕਰਦੇ ਹਾਂ, ਅਸੀਂ ਸਿਰਫ ਸਟੇਟ ਤੱਕ ਨਹੀਂ ਸੀਮਤ ਹੋ ਜਾਂਦੇ। ਸਟੇਟ ਤਾਂ ਤੁਹਾਨੂੰ
ਤੁਹਾਡਾ ਗੁਰੂ ਘਰ ਆ, ਉਹਦੇ ਵਿੱਚ ਇੱਕ ਵਿਦਨ ਸਟੇਟ ਆ। ਸਾਰੇ ਸਮਿਆਂ 'ਚ ਸਿੱਖਾਂ ਨੇ ਸਟੇਟ ਸਿੱਖੀ ਦੇ ਵਿੱਚ ਹੀ ਆ। ਸਾਨੂੰ ਕਿਸੇ ਦੀ ਅੰਨ੍ਹੇਵਾਹੀ ਕਾਪੀ ਕਰਨ ਦੀ ਜ਼ਰੂਰਤ ਨਹੀਂ। ਸਾਨੂੰ ਸਮਾਜ ਰਾਜ ਜੋ ਖਾਲਸਾ ਰਾਜ ਆ, ਪਰੰਪਰਾ ਵਿੱਚ ਸਾਡੇ ਮਿਸਲਾਂ ਵੇਲੇ ਜਿੱਥੇ ਸਾਡੇ ਆਪਣੇ ਸਟਰਕਚਰ ਆ, ਪੰਚ ਪ੍ਰਧਾਨੀ ਦਾ, ਗੁਰਮਤੇ ਦਾ, ਫੈਸਲੇ ਲੈਣ ਦਾ, ਡਿਸੀਜਨ ਮੇਕਿੰਗ ਦਾ, ਉਹ ਸਭ ਤੋਂ ਬਿਹਤਰ ਆ। ਇਸ ਕਰਕੇ ਸਾਡਾ ਦਾਅਵਾ ਸਭ ਤੋਂ ਵੱਡਾ ਆ। ਓਡੀ ਵੱਡੀ ਸੁਰਤ ਉੱਥੇ ਖਲੋ ਕੇ ਗੱਲ ਕਰਨੀ ਚਾਹੀਦੀ। ਸੰਤਾਂ ਨੇ ਜਦੋਂ ਗੱਲ ਕੀਤੀ ਸੀ ਨੀਂਹ ਦੀ ਇਹੀ ਅਰਥ ਸੀ। ਤੇ ਜਦੋਂ ਹੁਣ ਇੰਨੇ ਜਿਹੜੇ ਸਿੰਘ ਸ਼ਹੀਦ ਹੋਏ ਆ, ਜਿਨ੍ਹਾਂ ਦੀਆਂ ਇੰਨੀਆਂ ਪਵਿੱਤਰ ਜੀਵਨਾਂ ਸੀ, ਜਿਨ੍ਹਾਂ ਨੇ ਠਹਿਰਾਂ ਵਾਲਿਆਂ ਨੇ, ਹੋਰ ਸਾਰੇ ਪੰਥ ਨੇ ਸਾਥ ਦਿੱਤਾ, ਉਹਨਾਂ ਦੀ ਅਰਦਾਸ ਉਹ ਅੱਜ ਤੱਕ ਸਾਡੇ ਉਸੇ ਤਰ੍ਹਾਂ ਹੀ ਆ। ਸਭ ਕੁਛ ਚੱਲ ਰਿਹਾ ਆ, ਕਿਤੇ ਵੀ ਕੁਛ ਨਹੀਂ ਗਿਆ। ਅਸੀਂ ਬਹੁਤ ਤਾਕਤਵਰ ਆ, ਸਾਡੇ ਤੇ ਬਹੁਤ ਬਖਸ਼ਿਸ਼ਾਂ ਇਹਦੀਆਂ ਕਿਸੇ ਨੂੰ ਬਖਸ਼ਣਾ। ਇਹ ਸਾਡੇ ਦੁਸ਼ਮਣਾਂ ਨੂੰ ਪਤਾ, ਆਪਾਂ ਆਪ ਨਹੀਂ ਸਮਝਦੇ। ਆ ਜੋ ਕੁਛ ਸਾਡੇ ਬਾਰੇ ਉਹ ਕਰ ਰਹੇ, ਇਸ ਕਰਕੇ ਕਰਦੇ ਕਿ ਉਹਨਾਂ ਨੂੰ ਪਤਾ ਕਿ ਕ੍ਰਾਈਸਿਸ ਵੇਲੇ ਕੱਲ੍ਹ ਦੇ ਸਟੀਵਿਸ਼ਨ ਇਹ ਕੁਛ ਵੀ ਕਰ ਸਕਦੇ ਆ ਬਿਨਾਂ ਲੀਡਰਸ਼ਿਪ ਤੋਂ। ਇਹਨਾਂ ਕੋਲ ਇਤਿਹਾਸ ਆ, ਇੱਥੇ ਕੁਛ ਵੀ ਬਣਾ ਲੈਣਗੇ। ਇੱਕ ਤਾਂ ਇਹ ਗੱਲ ਆ ਕਿ ਬਹੁਤ ਹੀ ਅਹਿਮ ਗੱਲ ਆ ਕਿ ਜਿਹੜੀ ਖਾਲਸੇ ਲਈ ਸਭ ਤੋਂ ਗੱਲ ਆ ਕਿ ਆਜ਼ਾਦੀ ਦੀ ਗੱਲ ਕਰਦੇ ਹਾਂ, ਸਭ ਤੋਂ ਪਹਿਲਾਂ ਖਾਲਸੇ 'ਚ ਸੁਤੰਤਰ ਵਿਚਰਨਾ ਆ। ਨਿਆਰੇਪਨਾ ਵੀ ਉਹੀ ਆ ਕਿ ਆਪਾਂ ਆਪਣੇ ਆਪ ਨੂੰ ਗੁਲਾਮੀਆਂ ਤੋਂ ਲਾਈਏ। ਇਹ ਪੱਛਮ ਦੀ ਗੁਲਾਮੀ, ਇਹ ਹਿੰਦੂਤਵ ਦੀ ਗੁਲਾਮੀ, ਇਹ ਲੈਫਟ ਦੀ ਗੁਲਾਮੀ, ਇਹ ਭਾਰੂ ਵਿਚਾਰਾਂ ਦੀ ਗੁਲਾਮੀ। ਅਸੀਂ ਗੁਰੂ ਗ੍ਰੰਥ ਸਾਹਿਬ 'ਚ ਖੜ ਕੇ, ਆਪਣੀ ਪਰੰਪਰਾ, ਆਪਣੇ ਵਿਚਾਰ 'ਚ ਖੜ ਕੇ, ਅੱਜ ਦੇ ਗਿਆਨ 'ਚ ਆਪਣਾ ਜੋ ਵਿਚਾਰ ਆ ਅਮਲ ਅੱਗੇ ਰੱਖੀਏ। ਇਹੀ ਬਣਦਾ। ਸਾਡੇ ਸ਼ਹੀਦਾਂ ਨੇ ਉਹਨਾਂ ਦਾ ਮਤਲਬ ਹੀ ਇਹ ਆ। ਤੇ ਬਾਕੀ ਜਿਹੜੀ ਗੱਲ ਆ ਕਿ ਕੰਵਰਪਾਲ ਨੇ ਕੀਤੀ ਕਿ ਬੜਾ ਇਸ ਵਕਤ ਬੜਾ ਵੋਲੇਟਾਈਲ ਸਮਾਂ ਆ ਕਿ ਕਿਸੇ ਨੂੰ ਕੁਛ ਨਹੀਂ ਪਤਾ। ਇਹੋ ਜਿਹੇ ਸਮੇਂ 'ਚ ਸਾਡੇ ਲਈ ਬਹੁਤ ਜ਼ਰੂਰੀ ਆ ਕਿ ਅਸੀਂ, ਜਦੋਂ ਇੰਨੀ ਤੇਜ਼ੀ ਨਾਲ ਸਭ ਕੁਛ ਵਾਪਰਿਆ, ਘਟਨਾਵਾਂ ਤੇ ਐਕਟੀਵਿਟੀਜ਼, ਉਹ 'ਚ ਸਾਨੂੰ ਬਹੁਤ ਹੀ ਸੰਭਲਣਾ ਚਾਹੀਦਾ ਆ। ਸਭ ਕੁਛ ਆਪ ਹੋ ਰਿਹਾ, ਤੁਸੀਂ ਤਾਂ ਆਪਣੇ ਨੂੰ ਸੰਭਾਲੋ। ਇਹ ਸਮਾਂ ਸਾਨੂੰ ਆਪ ਕੋਈ ਆਪਣੀ ਹਾਈਪਰ ਐਕਟੀਵਿਟੀ ਜਾਂ ਬਿਨਾਂ ਫਸਾਦ 'ਚ ਫਸਣ ਦੀ, ਸਾਨੂੰ ਤਿਆਰੀ ਤੇ ਆਪਣੀ ਕੈਪੈਸਿਟੀ ਬਿਲਡ, ਸਟਰੈਂਥ ਬਿਲਡ ਦਾ ਸਮਾਂ ਆ। ਇਹ ਸਮਾਂ ਇਹ ਆ। ਤੇ ਜਿਹੜਾ ਸਟੇਟ ਆ, ਜਿਵੇਂ ਗੱਲ ਆਈ ਕਿ ਸਟੇਟ ਨੂੰ, ਜਿਹੜਾ ਖਾਲਿਸਤਾਨ ਦੀ ਗੱਲ ਆ ਕਿ ਸਟੇਟ ਨੂੰ ਤਾਂ ਪਤਾ ਆ ਖਾਲਿਸਤਾਨ ਬਾਰੇ। ਸਟੇਟ ਸਾਡੇ ਤੋਂ ਕਿਉਂ ਡਰਦਾ? ਉਹ ਇਸ ਕਰਕੇ ਡਰਦਾ, ਗੁਰੂ ਗ੍ਰੰਥ ਸਾਹਿਬ ਤੋਂ ਡਰਦਾ, ਸਾਡੇ ਇਤਿਹਾਸ ਤੋਂ ਡਰਦਾ, ਸਾਡੀ ਪਰੰਪਰਾ, ਸਾਡੇ ਰਾਜ ਦੇ ਦਾਅਵੇ ਤੋਂ ਡਰਦਾ। ਜੇ ਕਿਸੇ ਕੋਲ ਇੱਥੇ ਸਬ ਕੰਟੀਨੈਂਟ 'ਚ ਕੋਈ ਦਾਅਵਾ ਜਾਂ ਮਾਡਲ ਹੈ, ਉਹ ਸਾਡੇ ਕੋਲ ਆ, ਹੋਰ ਕਿਸੇ ਕੋਲ ਨਹੀਂਗਾ। ਤੇ ਜਿੰਨੇ ਦਬੇ ਕੁਚਲੇ ਪ੍ਰੈਸ ਲੋਕ ਸਾਡੇ ਥੱਲੇ ਇਕੱਠੇ ਹੋਣ ਨੂੰ ਤਿਆਰ ਆ, ਉਹ ਤੁਸੀਂ ਦਿੱਲੀ ਮੋਰਚੇ 'ਚ ਦੇਖ ਲਏ। ਇਸ ਕਰਕੇ ਉਹ ਤੁਹਾਨੂੰ ਅੱਜ ਦੇ ਦਿਨਾਂ 'ਚ ਉਹਨਾਂ ਦੀ ਪੂਰੀ ਕੋਸ਼ਿਸ਼ ਲੱਗੀ ਆ। ਜਿਵੇਂ ਪਹਿਲਾਂ ਜੋ ਸੰਘਰਸ਼ ਚੱਲ ਰਿਹਾ ਸੀ, ਉਹ ਸਿੱਖਾਂ ਨੂੰ ਅੱਤਵਾਦੀ ਤੇ ਦਹਿਸ਼ਤਗਰਦ ਕਹਿੰਦੇ ਸੀ, ਹੁਣ ਉਹਨਾਂ ਨੇ ਸਾਨੂੰ ਨਿਖੇੜਨ ਲਈ ਖਾਲਸੇ ਨੂੰ ਚੁਣਿਆ ਆ, ਖਾਲਿਸਤਾਨ ਨੂੰ ਚੁਣਿਆ। ਜਦੋਂ ਇੱਕ ਪਾਸੇ ਤੇ ਦੁਨੀਆ 'ਚ ਗੁਰੂ ਦੀ ਕਲਾ ਨਈ ਅਨੁਸਾਰ ਤੇ ਜੀਓ ਪੋਲਿਟਿਕਸ ਦੇ ਜਿਹੜੇ ਵਰਤਾਰੇ, ਉਹਦੇ ਨਾਲ ਖਾਲਸੇ ਤੇ ਖਾਲਿਸਤਾਨ ਦੀ ਗੱਲ ਹੋਰ ਅੱਗੇ ਵੱਧ ਕੇ ਆ ਰਹੀ ਹੈ, ਜਿਹੜੀ ਆਉਣੀ ਹੀ ਹੈ ਇਹਨਾਂ ਸ਼ਹਾਦਤਾਂ ਤੇ ਇਹਨਾਂ ਕਮਾਈਆਂ ਕਰਕੇ। ਉਸ ਵਕਤ ਇਸ ਸਟੇਟ ਦੀ ਪੂਰੀ ਕੋਸ਼ਿਸ਼ ਲੱਗੀ ਹੈ ਕਿ ਕਿਸ ਤਰੀਕੇ ਨਾਲ ਸਿੱਖਾਂ ਨੂੰ, ਖਾਲਸੇ ਨੂੰ ਫਿਰ ਬਿਲਕੁਲ ਭੁਲਾ ਦਿੱਤਾ ਜਾਵੇ, ਭੰਬਲ ਭੂਸੇ 'ਚ ਪਾ ਦਿੱਤਾ, ਫਰੈਗਮੈਂਟੇਸ਼ਨ ਕਰ ਦਿੱਤੀ ਜਾਵੇ, ਪੋਲਰਾਈਜੇਸ਼ਨ ਕਰ ਦਿੱਤੀ ਜਾਵੇ, ਡੈਮੋਨਾਈਜੇਸ਼ਨ ਕਰ ਦਿੱਤੀ ਜਾਵੇ। ਕਦੀ ਉਹ ਕੁਛ ਕਰਦੇ ਆ, ਸਭ ਤੋਂ ਜ਼ਿਆਦਾ ਵੰਡ ਰਹੇ ਆ ਸਭ ਕੁਛ। ਉਹ ਤੁਸੀਂ ਦੇਖੋ ਕਿ ਜਿਹੜੇ ਉਹਨਾਂ ਨਾਲ ਸਦਾ ਚੱਲਦੇ ਆਏ, ਆਹ ਬਾਦਲ ਵਾਲੇ, ਉਹ ਇਹਨਾਂ ਨੂੰ ਵੀ ਨਹੀਂ, ਉਹ ਤਾਂ ਇਹਨਾਂ ਨੂੰ ਵੀ ਵੰਡ ਰਹੇ ਆ, ਅਕਾਲੀ ਦਲ ਨੂੰ ਤੋੜ ਰਹੇ ਆ, ਜਿਹੜਾ ਸਦਾ ਉਹਨਾਂ ਦਾ ਇੱਕ ਹਿੱਸਾ ਬਣ ਕੇ ਚੱਲਦਾ ਆਇਆ ਹੈ। ਇਹਦੇ ਵਿੱਚ ਆਪਾਂ ਇਹ ਵੀ ਦੇਖੀਏ ਕਿ ਹੋਰ ਬਹੁਤ ਤਰ੍ਹਾਂ ਦੀ ਕੋਸ਼ਿਸ਼ਾਂ ਹੋ ਰਹੀਆਂ। ਜਿੱਦਾਂ ਹੁਣ ਲਗਾਤਾਰ ਹੋ ਰਿਹਾ ਕਿ ਇੱਕ ਨਸ਼ਿਆਂ ਦਾ ਸਿਲਸਿਲਾ ਆ, ਉਹਦੇ ਨਾਲ ਖਾਲਿਸਤਾਨ ਨੂੰ ਜੋੜਿਆ ਜਾ ਰਿਹਾ। ਇੱਕ ਗੈਂਗਸਟਰਿਜ਼ਮ ਦਾ ਸਿਲਸਿਲਾ ਆ, ਉਹਦੇ ਨਾਲ ਖਾਲਿਸਤਾਨ ਨੂੰ ਜੋੜਿਆ ਜਾ ਰਿਹਾ। ਹਰ ਰੋਜ਼ ਕਈ ਥਾਂ ਤੇ ਹੋਰ ਹੀ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ, ਕਿਤੇ ਕੋਈ ਬਲਾਸਟ ਹੁੰਦਾ, ਕਿਤੇ ਕੋਈ ਖਾਲੀ ਥਾਂ ਤੇ ਆ, ਕਿਤੇ ਕੁਛ ਹੁੰਦਾ ਆ, ਉਹ ਖਾਲਿਸਤਾਨ ਨਾਲ ਜੋੜੀ ਜਾ ਰਹੇ। ਇੱਕ ਮਾਹੌਲ ਜੋ ਇਹ ਚਾਹੁੰਦੇ ਆ ਉਹ ਬਣਾ ਰਹੇ ਆ, ਜੋ ਦਹਿਸ਼ਤ ਦਾ, ਜਿੱਥੇ ਸਭ ਕੁਛ ਐਕਟ ਕਰਦਾ ਸਾਨੂੰ ਨੱਪ ਸਕਣ ਤੇ ਬਦਨਾਮ ਕਰ ਸਕਣ। ਮੈਂ ਬਹੁਤ ਸਪਸ਼ਟ ਕਹਿਣਾ ਕਿ ਨਸ਼ਿਆਂ ਨਾਲ ਤੇ ਫਰੌਤੀਆਂ ਨਾਲ, ਗੈਂਗਸਟਰਿਜ਼ਮ ਨਾਲ ਖਾਲਿਸਤਾਨ ਦਾ
ਸਿੱਖਾਂ ਦਾ ਕੋਈ ਸਬੰਧ ਨਹੀਂ। ਸੰਘਰਸ਼ ਵੇਲੇ ਕੋਈ ਨਸ਼ਾ ਨਹੀਂ ਸੀ ਹੁੰਦਾ। ਜੇ ਕੋਈ ਸ਼ਰਾਬ ਜਾਂ ਕੋਈ ਫੀਮ ਖਾਂਦਾ ਸੀ ਠੀਕ ਆ, ਉਹ ਆਪਣੇ ਲੈਵਲ ਤੇ ਸੀ। ਮਾਸਸ ਕੋਈ ਕਿਤੇ ਕੋਈ ਨਸ਼ਾ ਅਵੇਲੇਬਲ ਨਹੀਂ ਸੀ। ਕਿੰਨਾ ਕੁ ਕੋਈ ਜ਼ੋਰ ਲਾਇਆ ਸੀ, ਕਿਸੇ ਨਾਲ ਕੋਈ ਵਧੀਕੀ ਨਹੀਂ ਸੀ ਹੁੰਦੀ, ਕੋਈ ਗੈਂਗਸਟਰਿਜ਼ਮ ਨਹੀਂ ਸੀ ਕਿਤੇ, ਕੋਈ ਔਰਤ ਨਾਲ ਕਿਸੇ ਧੀ ਭੈਣ ਨਾਲ ਵਧੀਕੀ ਹੁੰਦੀ ਸੀ ਤੇ ਉਹ ਉੱਥੇ ਰਹਿ ਨਹੀਂ ਸੀ ਸਕਦਾ, ਉਹਨੂੰ ਇੱਥੋਂ ਭੱਜਣਾ ਪੈਂਦਾ ਸੀ। ਇਹ ਹੱਲ ਸੰਘਰਸ਼ ਵਿੱਚ ਹੋਏ ਹੋਏ ਆ। ਇਹ ਦੁਬਾਰਾ ਉਹ ਲਿਆ ਕੇ ਸਾਨੂੰ ਇਹ ਨਾ ਜੋੜ ਕੇ ਆਪਣੇ ਹਿਸਾਬ ਨਾਲ ਸਾਨੂੰ ਬਦਨਾਮ ਕਰ ਰਹੇ ਤੇ ਸਾਡੇ ਨੌਜਵਾਨਾਂ ਨੂੰ ਹੀ ਗੁੰਮਰਾਹ ਕਰਕੇ ਕਤਲ ਕਰ ਰਹੇ ਨੇ। ਹੁਣ ਤਾਂ ਬਹੁਤ ਬੇਸ਼ਰਮੀ ਨਾਲ ਕਰਦੇ ਆ। ਸੰਘਰਸ਼ ਵੇਲੇ ਤਾਂ ਵੀ ਬੜੇ ਤਰ੍ਹਾਂ ਦੇ ਬਹਾਨੇ ਜਿਹੇ ਬਣਾਉਂਦੇ ਹੁੰਦੇ ਸੀ ਕਿ ਮੁਕਾਬਲਾ ਬਣਾਇਆ, ਆਹ ਕਰ ਲਿਆ, ਉਹ ਕਰ ਲਿਆ। ਹੁਣ ਤਾਂ ਸਿੱਧਾ ਹੀ ਲੈ ਕੇ ਜਾਂਦੇ ਆ, ਉੱਦਾਂ ਹੀ ਗੋਲੀ ਮਾਰ ਦਿੰਦੇ ਆ, ਜਾਂ ਮਾਰ ਦਿੰਦੇ ਆ ਜਾਂ ਗੋਡੇ 'ਚ ਗੋਲੀ ਮਾਰ ਦਿੰਦੇ ਆ। ਤੇ ਸਾਰਾ ਲੋਕ ਉਹਨਾਂ ਨੇ ਮੀਡੀਆ ਰਾਹੀਂ ਪ੍ਰੋਪੇਗੈਂਡੇ ਲੈ ਆਪਣੇ ਨਾਲ ਲਾ ਰਹੇ ਕਿ ਇਹਦੀ ਜ਼ਰੂਰਤ ਆ। ਇਹ ਆਪਣੇ ਲਈ ਤਿਆਰੀ ਹੋ ਰਹੀ ਆ। ਇਸ ਕਰਕੇ ਇਹੋ ਜਿਹੀਆਂ ਗੱਲਾਂ ਤੋਂ ਆਪਾਂ ਨੂੰ ਬਚਣਾ ਵੀ ਚਾਹੀਦਾ ਤੇ ਇਹਦੇ ਵਿਰੁੱਧ ਖੜਨਾ ਚਾਹੀਦਾ। ਤੇ ਜਿਹੜੇ ਸਾਡੇ ਨੌਜਵਾਨ ਉੱਧਰ ਗਏ ਉੱਧਰ ਨੂੰ ਲੈ ਕੇ ਆਉਣਾ ਚਾਹੀਦਾ। ਸਾਡੇ ਨੌਜਵਾਨਾਂ ਦਾ ਇੱਥੋਂ ਪੰਜਾਬ ਦੇ ਯੂਥ ਦਾ ਜਿਹੜਾ ਪਰੰਪਰਾ ਆ, ਇਤਿਹਾਸ ਆ, ਉਹ ਜੁਰਮਾਨੇ ਦੇ ਖਿਲਾਫ, ਜ਼ੁਲਮ ਦੇ ਖਿਲਾਫ ਲੜਨ ਦਾ ਆ। ਕਿਸੇ ਨਾਲ ਧੱਕਾ ਕਰਨ ਦਾ ਨਹੀਂ ਹੈ, ਕੋਈ ਪੈਸੇ ਤੇ ਕੰਮ ਕਰਨ ਦਾ ਨਹੀਂ ਹੈ। ਨਿਸ਼ਕਾਮ ਸੰਘਰਸ਼ ਕਰਨ ਦਾ ਆ, ਸਰਬ ਦੇ ਭਲੇ ਲਈ। ਉਹ ਸਾਡੇ ਬਜ਼ੁਰਗਾਂ ਨੇ ਕੀਤਾ, ਹੁਣ ਦੇ ਸਮੇਂ ਸਾਡੇ ਸਿੰਘਾਂ ਨੇ ਕੀਤਾ। ਇੱਥੇ ਕਿੰਨੇ ਸਿੰਘਾਂ ਨੇ ਸ਼ਹਾਦਤਾਂ ਦਿੱਤੀਆਂ। ਭਾਈ ਫੌਜਾ ਸਿੰਘ, ਕੁਲਵੰਤ ਸਿੰਘ, ਭਾਈ ਦਲਵੀਰ ਸਿੰਘ ਹੋਣੀ, ਭਾਈ ਨਵਨੀਤ ਸਿੰਘ, ਭਾਈ ਅਨੋਖ ਸਿੰਘ, ਮਥੁਰਾ ਸਿੰਘ, ਬਾਬਾ ਸੁਰਿੰਦਰ ਸਿੰਘ, ਜਿਨ੍ਹਾਂ ਨੇ ਯਾਨੀ ਕਿ ਉਹਨਾਂ ਨੇ ਸਾਰਾ ਕੁਛ ਹੀ ਉਹਨਾਂ ਤੋਂ ਉਧੇੜ ਦਿੱਤਾ। ਉਹਨਾਂ ਨੇ ਪਾਠ ਕਰਦੇ ਰਹੇ। ਇਹ ਵਰਤਾਰਾ ਕਿੱਥੋਂ ਆਇਆ? ਇਹ ਕਿੱਥੋਂ ਤਾਕਤ ਆਈ? ਇਹ ਕੋਈ ਉਹਨਾਂ ਦਾ ਆਪਣੇ ਕੋਈ ਪਰਿਵਾਰ ਲਈ, ਕੋਈ ਇੱਥੇ MLA ਜਾਂ MP ਬਣਨ ਲਈ ਸੀ, ਜਾਂ ਕੋਈ ਜਾਇਦਾਦ ਲਈ ਸੀ, ਜਾਂ ਕੋਈ ਕਿਹੜੀਆਂ ਗੱਲਾਂ ਲਈ ਸੀ? ਉਹਨਾਂ ਦਾ ਖਾਲਿਸਤਾਨ ਲਈ ਸੀ, ਜਿਹਨੂੰ ਅੱਜ ਦੇ ਸਮਿਆਂ 'ਚ ਆਪਾਂ ਬੇਗਮਪੁਰਾ ਲਈ ਸੰਘਰਸ਼, ਹਲੇਮੀ ਰਾਜ ਵਰਗਾ ਰਾਜ ਲਿਆਉਣਾ, ਸਰਬਤ ਦੇ ਭਲੇ ਵਾਲਾ ਰਾਜ, ਖਾਲਸੇ ਜੀ ਦੇ ਬੋਲ ਵਾਲਾ ਰਾਜ, ਉਹਦੇ ਲਈ ਸੀ। ਗੁਰੂ ਦੀ ਖੁਸ਼ੀ ਸੀ, ਧਰਮ ਯੁੱਧ ਦੇ ਤਹਿਤ ਸੀ। ਤੇ ਇੱਥੇ ਇਹ ਵੀ ਗੱਲ ਆਪਣੇ ਬੜੀ, ਮੈਂ ਹੁਣ ਦੇਖਣ 'ਚ ਆਉਣਾ ਕਈ ਗੱਲਾਂ ਜਿਹੜੀਆਂ ਆਪਾਂ ਨੂੰ, ਜਿੱਥੇ ਬਹੁਤ ਸਾਡੇ ਰਾਹ ਖੁੱਲੇ ਵੀ ਆ ਤੇ ਸਾਡੀਆਂ ਬੜੀਆਂ ਪ੍ਰਾਪਤੀਆਂ ਵੀ ਆ, ਉੱਥੇ ਕਈ ਸਾਨੂੰ ਆਤਮ ਝਾਕਣਾ ਵੀ ਚਾਹੀਦਾ ਕਿ ਭਾਈ ਆਹ ਕੀ ਹੋ ਰਿਹਾ ਆ ਸਿੱਖੀ ਦੇ ਨਾਂ ਤੇ, ਖਾਲਿਸਤਾਨ ਦੇ ਨਾਂ ਤੇ। ਸਾਡੇ ਲਈ ਰਾਜ ਧਰਮ ਕਰਕੇ ਆ, ਧਰਮ ਨੂੰ ਸੁਰੱਖਿਅਤ ਕਰਨ ਲਈ। ਸਾਡਾ ਧਰਮ ਤੇ ਰਾਜ ਜਿਹੜੀ ਮੀਰੀ ਪੀਰੀ ਆ, ਹਲਤ ਪਲਤ ਵਾਲੀ ਗੱਲ ਆ, ਉਹ ਭਾਈ ਇਕੱਠਾ। ਇੱਥੇ ਕੁਛ ਵੀ ਟੈਂਪਰਲ ਤੇ ਸਪਿਰਿਚੁਅਲ ਜਾਂ ਪ੍ਰਾਈਵੇਟ ਸਪੇਸ ਜਾਂ ਪਬਲਿਕ ਸਪੇਸ ਨਹੀਂ ਹੈ। ਖਾਲਸੇ ਦੀ ਸ਼ਖਸੀਅਤ ਵਿੱਚ ਹੀ ਚਾਰ ਵਰਨ, ਚਾਰੇ ਹੀ ਸਾਰੇ ਪ੍ਰੋਫੈਸ਼ਨ ਉਹਦੇ ਵਿੱਚ ਮਰਜ ਹੋ ਜਾਂਦੇ ਨੇ ਤੇ ਇੱਥੇ ਸਾਰਾ ਕੁਛ ਇਕੱਠੇ ਹੀ ਚੱਲਦਾ ਆ। ਤੇ ਇਹ ਕਹਿਣਾ ਕਿ ਸਿਰਫ ਆਪਾਂ ਰਾਜ ਦੀ ਗੱਲ ਕਰਨੀ, ਖਾਲਸੇ ਨੂੰ ਰਾਜ ਤੱਕ ਹੀ ਸੀਮਿਤ ਕਰ ਦੇਣਾ, ਇਹ ਨਹੀਂ। ਰਾਜ ਸਾਡਾ ਜਰੀਆ, ਸਾਡਾ ਐਂਡ ਨਹੀਂਗਾ। ਅਸੀਂ ਧਰਮ ਯੁੱਧ ਕਰਦੇ ਹਾਂ, ਧਰਮ ਆ ਸਾਡੇ ਲਈ ਸਭ ਤੋਂ ਇੰਪੋਰਟੈਂਟ। ਜਦੋਂ ਅਸੀਂ ਮੇਰੀ ਪੀਰੀ ਦੀ ਗੱਲ ਕਰਦੇ ਹਾਂ, ਜੇ ਧਰਮ ਨਹੀਂ ਹੋਏਗਾ ਕੋਈ ਵੀ ਰਾਜ ਅਨਿਆਂ 'ਚ ਬਦਲ ਜਾਏਗਾ। ਉਹ ਧਰਮ ਕਰਕੇ ਹੀ ਉਹ ਨਿਆਂ ਵਾਲਾ ਰਾਜ ਰਹਿੰਦਾ ਹੈ। ਤੇ ਇਹ ਵੀ ਆਪਾਂ ਨੂੰ ਦੇਖਣਾ ਚਾਹੀਦਾ ਕਿ ਅੱਜ ਸਾਡੇ ਜਿਹੜੇ ਸੰਘਰਸ਼ ਵਾਲੇ ਆ, ਜਿਹੜੇ ਖਾਲਿਸਤਾਨ ਕਹਿਣ ਵਾਲੇ ਆ, ਉਹਨਾਂ 'ਚ ਜਿਹੜੀ ਮੀਰੀ ਪੀਰੀ ਵਾਲੀ ਗੱਲ ਆ, ਜਿਹੜੀ ਸਿਮਰਨ ਤੇ ਸੰਘਰਸ਼ ਵਾਲੀ ਗੱਲ ਆ, ਜਿਹੜਾ ਸਿਮਰਨ ਆ, ਜਿਹੜਾ ਚੌਂਕੜਾ, ਉਹ ਬਹੁਤ ਘੱਟ ਆ। ਪਾਠ ਸਿਮਰਨ ਅੰਦਰ ਵੱਲ ਨੂੰ ਜਿਹੜੀ ਸਫ਼ਰ ਆ, ਉਹ ਬਹੁਤ ਘੱਟ ਆ ਭਾਈ। ਅਸੀਂ ਆਪਸ 'ਚ ਲੜਦੇ ਹਾਂ, ਕਲੇਸ਼ ਕਰਦੇ ਹਾਂ। ਫੇਸਬੁੱਕ ਤੇ ਦੇਖ ਲਓ, ਆਪਣੇ ਹੀ ਬੰਦੇ ਆ, ਕੀ ਹੋ ਰਿਹਾ, ਕਿਸ ਲੈਵਲ ਤੇ ਜਾ ਰਿਹਾ। ਇਹ ਖਾਲਿਸਤਾਨ ਵਾਲਾ ਬੰਦਾ ਨਹੀਂ ਕਰ ਸਕਦਾ ਕੋਈ। ਇਹ ਸੋਚਣਾ ਚਾਹੀਦਾ ਜਿਹੜਾ ਖਾਲਸਾ ਆ, ਜਿਹੜਾ ਸਰਬਤ ਦੇ ਲਈ ਭਲੇ ਦੇ ਰਾਜ ਕਰਦਾ, ਸਰਬਤ ਲਈ, ਸਰਬਤ ਦੇ ਵਿੱਚ ਤਾਂ ਸਾਰੀ ਕਾਇਨਾਤ ਆ ਜਾਂਦੀ ਆ, ਜਿੱਥੇ ਉਹਦੇ ਲਈ ਤਾਂ ਕੋਈ ਬਾਹਰ ਹੀ ਨਹੀਂਗਾ। ਉਹ ਇਸ ਤਰ੍ਹਾਂ ਨਹੀਂ ਕਰ ਸਕਦਾ। ਇਸ ਲੈਵਲ ਦੀ, ਜਾਣੀ ਕਿ ਆਪਾਂ ਇਸ ਲੈਵਲ ਦੀ ਤੜੇ, ਇਸ ਵੇਲੇ ਦੀ ਹਉਮੈ ਆਪਣੇ 'ਚ ਹੋ ਰਹੀ ਆ। ਫਿਰ ਆਪਾਂ ਕਿਸ ਤਰੀਕੇ ਦੀਆਂ ਗੱਲਾਂ ਕਰਦੇ ਹਾਂ ਕਿ ਭਾਈ
ਹੁਣ ਤੱਕ ਬੰਦੇ ਇਹੋ ਜਿਹੀਆਂ ਗੱਲਾਂ ਕਰਦੇ ਕਿ ਸਾਨੂੰ ਰਾਜ ਇੰਪੋਰਟੈਂਟ ਆ, ਜਿੱਦਾਂ ਮਰਜ਼ੀ ਲਈਏ, ਜਿਹੜੇ ਮਰਜ਼ੀ ਤਰੀਕੇ ਨਾਲ ਲੈ ਲਈਏ, ਕੋਈ ਕਰੈਕਟਰ ਦੀ ਜ਼ਰੂਰਤ ਵੀ ਨਹੀਂ, ਜਿੱਦਾਂ ਦਾ ਮਰਜ਼ੀ ਉਹ ਸਾਨੂੰ ਜਦੋਂ ਜਿਹਦੀ ਮਰਜ਼ੀ ਮਦਦ। ਇਹ ਸਿੱਖੀ ਦਾ ਰਾਜ ਨਹੀਂ ਹੈ। ਪਤਾ ਨਹੀਂ ਤੁਸੀਂ ਕਿਹੜੇ ਰਾਜ ਦੀ ਗੱਲ ਕਰਦੇ ਆ। ਸਾਡੇ ਰਾਜ ਸਦਾ ਸਾਨੂੰ ਗੁਰੂ ਨੇ ਦੇਣਾ ਆ, ਗੁਰੂ ਦੀ ਕਿਰਪਾ ਨੇ ਦੇਣਾ, ਅਰਦਾਸ ਨੇ ਦੇਣਾ, ਸੰਘਰਸ਼ ਨੇ ਦੇਣਾ ਤੇ ਸ਼ਹਾਦਤਾਂ ਨੇ ਦੇਣਾ। ਤੇ ਜਦ ਤੱਕ ਆਪਾਂ ਆਪਣੇ ਜੀਵਨ 'ਚ ਸਿਮਰਨ ਨਹੀਂ ਲੈ ਕੇ ਆਉਂਦੇ, ਚੌਂਕੜੇ ਨਹੀਂ ਲੈ ਕੇ ਆਉਂਦੇ, ਰੂਹਾਨੀ ਜੀਵਨ ਸਰਸਬਜ਼ ਨਹੀਂ ਕਰਦੇ, ਇਹ ਰਾਜ ਨਹੀਂ ਆਉਣੇ। ਤੇ ਰਾਜ ਸਦਾ ਥੱਲੋਂ ਆਉਣੇ ਆ। ਖਾਲਸੇ ਦੇ ਰਾਜ ਭਾਈ ਥੱਲੋਂ ਆਏ ਆ, ਜੜ੍ਹਾਂ 'ਚੋਂ ਛੋਟੇ ਛੋਟੇ ਜਥੇ ਸੰਗਤਾਂ ਬਣ ਕੇ। ਕਿਸੇ ਨੇ ਉੱਪਰੋਂ ਨਹੀਂ ਦਿੱਤਾ, ਥੱਲੋਂ ਸੰਗਤਾਂ ਨੇ ਸਾਰਿਆਂ ਨੇ ਕਿਹਾ ਕਿ ਤੁਸੀਂ ਰਾਜ ਕਰੋ। ਇਸ ਕਰਕੇ ਸਾਡਾ ਬਣਦਾ ਕਿ ਜਿੱਥੇ ਜਿੱਥੇ ਆਪਾਂ ਹੈ, ਇੱਥੇ ਇੰਡੀਆ ਦੇ ਬਾਹਰ ਐਨੀਵੇਅਰ, ਸੰਗਤਾਂ ਨੂੰ ਤਕੜੇ ਕਰੀਏ। ਉੱਥੇ ਆਪਣੇ ਉਸ ਤਰੀਕੇ ਦੇ ਜਿਹੜੇ ਸਾਨੂੰ ਗੁਰੂ ਵੱਲੋਂ ਬਖਸ਼ਿਸ਼ਾਂ ਜਿਹੜੀਆਂ ਸਾਨੂੰ ਦਿੱਤੀਆਂ ਆ, ਗੁਰਮਤੇ ਦੀ, ਫੈਸਲੇ ਲੈਣ ਦੀ, ਕਲੈਕਟਿਵ ਲੀਡਰਸ਼ਿਪ ਦੀ, ਤੇ ਨਿਤਾਣੇ ਨਾਲ ਖੜਨ ਦੀ, ਤੇ ਬੇਗਮਪੁਰੇ ਵਾਲਾ ਸਮਾਜ ਬਣਾਉਣ ਦੀ, ਹਲੇਮੀ ਰਾਜ ਬਣਾਉਣ ਦੀ, ਜਿੱਥੇ ਜਿੱਥੇ ਕਰ ਸਕਦੇ ਹਾਂ ਉਹ ਕਰੀਏ। ਜਿੰਨਾ ਜਿੰਨਾ ਕਰ ਸਕਦੇ ਤੇ ਜਿਹੜਾ ਕੇਂਦਰ ਹੈ, ਜਿਹੜਾ ਧੁਰਾ ਆ ਅਕਾਲ ਤਖਤ ਗੁਰਮਤਾ, ਉਹਨੂੰ ਸਟਰੋਂਗ ਕਰੀਏ। ਉਹੋ ਜਿਹਾ ਇੱਕ ਜਥਾ, ਉਹੋ ਜਿਹੇ ਸਿੰਘ ਅੱਗੇ ਆਉਣਗੇ, ਉਹੋ ਜਿਹੀ ਉੱਦਮ ਕਰੀਏ। ਬਹੁਤ ਕੁਛ ਹੋ ਰਿਹਾ। ਆ ਦੇਖੋ ਕਿ ਹੁਣ ਜੋ 2 ਤਰੀਕ ਨੂੰ ਹੋਇਆ, ਉਹ ਜੋ ਪਿਛਲੇ 100 ਸਾਲ ਦਾ ਜੋ ਜਾਣੀ ਕਿ ਸਾਡੇ 'ਚ ਵਿਗਾੜ ਆਏ ਸੀ, ਮਾਡਰਨ ਟਾਈਮ ਰਾਹੀਂ ਜਾਂ ਇਹ ਨਵੇਂ ਸਿਸਟਮ ਰਾਹੀਂ, ਉਹ ਸਾਰਾ ਕੁਛ ਉਹਨਾਂ ਨੇ ਉੱਥੇ ਕਾਲ ਤਖਤ ਦੀ ਵਸੀਲ ਤੇ ਗੁਨਾਹ ਕਬੂਲੇ ਕਿ ਪੰਥ ਦਾ ਵਿਰੋਧ ਵੀ, ਖਾਲਸੇ ਦਾ ਵਿਰੋਧ ਵੀ, ਗੁਰੂ ਗ੍ਰੰਥ ਸਾਹਿਬ ਦਾ ਵਿਰੋਧ ਵੀ, ਕਾਲ ਤਖਤ ਦਾ ਵਿਰੋਧ ਵੀ, ਤੇ SGPC ਦਾ ਵੀ ਕਾਂਸ। ਐਡੇ ਵੱਡੇ ਗੁਨਾਹ ਕਦੀ ਵੀ ਕਿਸੇ ਸਿੱਖ ਨੇ ਪਹਿਲਾਂ ਨਹੀਂ ਹੋਏ ਸਾਰੇ ਇਤਿਹਾਸ 'ਚ। ਉਹਨਾਂ ਨੂੰ ਸਜ਼ਾ ਮਿਲ ਰਹੀ ਆ, ਪਰ ਉਹਦੇ 'ਚੋਂ ਆਪਾਂ ਇਹ ਦੇਖੀਏ ਕਿ ਭਾਈ ਉਹੇ ਜੇ ਕੋਈ ਹੋਰ ਨਾ ਆ ਜਾਣ। ਸਰਕਾਰ ਦਾ ਪੂਰਾ ਜ਼ੋਰ ਲੱਗੇ ਕਿ ਉਹੇ ਜੇ ਹੋਰ ਆ ਜਾਣ। ਇਹ ਸਾਡੇ ਕੋਲ ਮੌਕਾ ਆ ਕਿ ਅਸੀਂ ਜਿਹੜੀ ਸਾਨੂੰ ਗੁਰੂ ਨੇ ਜੁਗਤ ਦਿੱਤੀ ਆ, ਅਕਾਲ ਤਖਤ ਦੀ ਗੁਰਮਤੇ ਵਾਲੀ, ਇੱਕ ਅਕਾਲੀ ਜਥੇ ਵਾਲੀ, ਫਿਰ ਸਾਂਝੀ ਲੀਡਰਸ਼ਿਪ ਵਾਲੀ, ਸਾਂਝੇ ਫੈਸਲੇ ਵਾਲੀ, ਉਹ ਅਪਣਾਈਏ ਤੇ ਸਰਥਾਂ ਸੰਗਤਾਂ ਬਣਾਈਏ। ਤੇ ਜੋ ਖਾਲਸਾ ਕਰਦਾ ਸੀ ਪਹਿਲਾਂ, ਉਹ ਸਭ ਥਾਂ ਉਹ ਐਕਟਿਵ ਹੋਈਏ, ਉਹ ਕਰੀਏ। ਰਾਜ ਕਿਤੇ ਵੀ ਦੂਰ ਨਹੀਂਗਾ। ਤੇ ਇਹ ਵੀ ਮੈਂ ਕਹਾਂ ਕਿ ਅਸੀਂ ਇਹ ਜਿਹੜਾ ਰਾਜ ਆ, ਅਸੀਂ ਇਸ ਕਰਕੇ ਨਹੀਂ ਕਰਦੇ ਕਿ ਸਾਡੇ ਨਾਲ ਕੋਈ ਧੱਕਾ ਹੋ ਗਿਆ, ਕਿ ਸਾਡਾ ਪਾਣੀ ਰੋਕ ਲਿਆ, ਸਾਡੇ ਇਕਨੋਮਿਕ ਆ ਕਰ ਲਿਆ, ਉਹ ਕਰ ਲਿਆ। ਉਹ ਤਾਂ ਸੈਕੰਡਰੀ ਕਾਰਨ ਆ। ਬੁਨਿਆਦੀ ਕਾਰਨ ਇਹ ਆ ਕਿ ਇਹ ਗੁਰੂ ਵੱਲੋਂ ਲਿਖਿਆ, ਸਾਡਾ ਫਰਜ਼ ਬਣਦਾ ਆ ਅਨਿਆਂ ਦੇ ਵਿਰੁੱਧ ਖੜਨਾ, ਝੂਠੇ ਤਖਤਾਂ ਦੇ ਵਿਰੁੱਧ ਖੜਨਾ, ਨਿਤਾਣੇ ਦਾ ਧਿਰ ਬਣਨਾ, ਸਰਬੱਤ ਦੇ ਭਲੇ ਵਾਲਾ ਰਾਜ ਸਥਾਪਿਤ ਕਰਨਾ। ਇਹ ਸਾਡੇ ਖੂਨ ਵਿੱਚ ਖਾਲਸੇ ਦੇ ਰਚਿਆ ਆ। ਇਹ ਉਸ ਕਰਕੇ ਅਸੀਂ ਸੰਘਰਸ਼ ਕਰ ਰਹੇ। ਬਾਕੀ ਸਭ ਕੁਝ ਉਹ 'ਚੋਂ ਨਿਕਲਦਾ। ਤੇ ਬਾਕੀ ਮੈਂ ਬੇਨਤੀਆਂ ਹੀ ਕਰੂੰਗਾ ਕਿ ਭਾਈ ਸਮੇਂ ਬਹੁਤ ਹੀ ਭਿਆਨਕ, ਐਵੇਂ ਗੱਲੇ ਨਹੀਂ ਹੈ ਕਿ ਭਿਆਨਕ ਆ, ਭਿਆਨਕ ਦੇ ਨਾਲ ਮੌਕੇ ਵੀ ਬਹੁਤ ਵੱਡੇ ਆ। ਤੁਹਾਡੇ ਸਾਹਮਣੇ ਇਹੋ ਜਿਹਾ ਕੁਛ ਹੋ ਰਿਹਾ ਆ ਜਿਹੜਾ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ 5 ਸਾਲਾਂ ਬਾਅਦ। ਪਹਿਲਾਂ ਜਿਹੜਾ ਯੂਕਰੇਨ ਦਾ ਯੁੱਧ ਆ, ਗਾਜ਼ਾ 'ਚ ਹੋ ਰਿਹਾ, ਜਾਂ ਸਾਰੇ ਥਾਂ ਜਿਹੜਾ ਕੋਈ ਜੰਗ ਲੱਗ ਰਿਹਾ, ਉਹ ਰੁਕ ਨਹੀਂ ਰਿਹਾ। ਤੇ ਜੰਗ ਸਾਡੇ ਬਰੂਹਾਂ ਤੇ ਖੜਾ ਆ, ਉਹਦੀ ਆਵਾਜ਼ ਆ ਰਹੀ ਆ। ਤੇ ਇਹਦੇ ਵਿੱਚ ਦੁਸ਼ਮਣ ਪੂਰਾ ਆਪਣੀ ਤਾਕਤ ਨੂੰ ਜਾਣਦਾ ਆ। ਭਾਵੇਂ ਅਸੀਂ ਸੁੱਤੇ ਹੋਏ ਆ, ਉਹਨੂੰ ਇਹਨਾਂ ਪਤਾ ਕਿ ਇਹਨਾਂ 'ਚ ਬਹੁਤ ਤਾਕਤ ਆ। ਉਹ ਆਪਾਂ ਨੂੰ ਕਨਫਿਊਜ਼ ਕਰਨ ਲਈ, ਆਪਾਂ ਨੂੰ ਬਿਲਕੁਲ ਭਟਕਾਉਣ ਲਈ ਉਹ ਬਹੁਤ ਕੁਝ ਕਰ ਰਿਹਾ। ਉਹ ਤੁਸੀਂ ਸਾਰੇ ਜਣੇ ਸਮਝਦੇ ਆ। ਇੱਥੇ ਸਭ ਤੋਂ ਜ਼ਰੂਰੀ ਹੈ ਕਿ ਆਪਾਂ ਅੰਦਰੂਨੀ ਤੌਰ ਤੇ ਆਪਣੇ ਆਪ ਨੂੰ ਪੰਥਕ ਤਰੀਕੇ ਨਾਲ ਸੂਤਰਬੱਧ ਜਥੇਬੰਦ ਕਰੀਏ। ਉਸ ਨੇ ਖੜਨਾ ਆ। ਇਹਨਾਂ ਦੇ ਜਿਹੜੇ ਤਰੀਕੇ ਆ, ਉਹਨਾਂ ਤੋਂ ਨਹੀਂ ਕੁਛ ਮਿਲਣਾ। ਪਿਛਲੇ 100 ਸਾਲ ਤੋਂ ਆਪਾਂ ਦੇਖਦੇ ਆਏ ਆ। ਜੋ ਮਰਜ਼ੀ ਜਾਣੀ ਕਿ ਠੀਕ ਆ, ਉਹ ਵੀ ਲੈਣਾ ਚਾਹੀਦੇ ਆ। ਇਹ ਨਹੀਂ ਕਿ ਇਹਨਾਂ ਨੂੰ ਛੱਡ ਦਿਓ, ਆਪਣੇ ਬੰਦਿਆਂ ਕੋਲ ਹੀ ਚਾਹੀਦੇ ਆ। ਪਰ ਅਸਲ ਤਰੀਕੇ ਕਿ ਪੰਥਕ ਤਰੀਕੇ ਨਾਲ ਆਪਣੀ ਪਰੰਪਰਾ ਤੇ ਗੁਰੂ ਨੇ ਜੋ ਦੱਸੇ ਰਾਹ, ਉਹਦੇ ਥਾਂ ਆਪਾਂ ਭਾਈ ਸੂਤਰਬੱਧ ਹੋਈਏ, ਇਕੱਠੇ ਹੋਈਏ। ਇਕੱਠੇ ਹੋਣ ਤੋਂ ਵੀ ਪਹਿਲਾਂ ਸਭ ਤੋਂ ਜ਼ਰੂਰੀ ਹੁੰਦਾ ਕਿ
ਇਕੱਤਰਤਾ ਜਿੱਦਾਂ ਆਪਾਂ ਕਹਿੰਦੇ ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਦਾ ਦੂਰ ਕਰੋ, ਉਸ ਤੋਂ ਸਭ ਉਹਦੇ ਵਿੱਚ ਆਉਂਦਾ ਤਿਆਗ ਤੇ ਲਿਵ ਦੀ ਗੱਲ ਬਹੁਤ ਵੱਡੀ, ਉਸ ਤੋਂ ਬਿਨਾਂ ਨਹੀਂ ਹੋਇਆ ਜਾਂਦਾ। ਉਹ ਨਹੀਂ ਤਾਂ ਪਹਿਲਾਂ ਵਾਲਾ ਹੋ ਜਾਂਦਾ ਕਿ ਇਕੱਠੇ ਹੋ ਕੇ ਫੇਰ ਬਹੁਤ ਫਾਸਲੇ ਹੋ ਜਾਂਦੇ ਆ। ਤੇ ਇਹਦੇ ਲਈ ਸਭ ਤੋਂ ਜ਼ਰੂਰੀ ਆ ਇਹੋ ਜਿਹੀਆਂ ਸਭਾਵਾਂ ਵੀ ਜ਼ਰੂਰੀ, ਉਸ ਤੋਂ ਵੀ ਜ਼ਰੂਰੀ ਆ ਕਿ ਸੰਵਾਦ ਆਪਸ ਵਿੱਚ ਸਾਰਿਆਂ ਨਾਲ ਇਨਫੋਰਮਲ ਵੱਧ ਤੋਂ ਵੱਧ ਸਾਰੀਆਂ ਗੱਲਾਂ ਤੇ। ਤੁਸੀਂ ਦੇਖੋਗੇ ਨਹੀਂ ਖਾਲਿਸਤਾਨ ਦੀ ਗੱਲ ਕਰਦੇ, ਖਾਲਿਸਤਾਨ ਦੇ ਕਿੱਡੇ ਵੱਡੇ ਪੱਖ ਆ। ਦੁਨੀਆ ਤਾਂ ਉਹ ਮਾਡਲ ਸਾਰਾ ਕੁਝ, ਦੁਨੀਆ ਦੇ ਸਾਰੇ ਮਾਡਲ ਟੁੱਟ ਰਹੇ ਆ ਤੇ ਤੁਹਾਡੇ ਮਾਡਲ ਦਾ ਸਭ ਤੋਂ ਜ਼ਿਆਦਾ ਵੈਧਤਾ ਤੇ ਆਪਾਂ ਉਹਨੂੰ ਸਮਝ ਨਹੀਂ ਰਹੇ। ਆਪਾਂ ਕਿੰਨੇ ਕੁ ਗੱਲ ਕੀਤੀ ਆ ਡਿਪਲੋਮੈਟਿਕ ਤਰੀਕੇ ਤੇ, ਅਕੈਡਮਿਕ ਤਰੀਕੇ ਤੇ ਜਾਂ ਗਰਾਊਂਡ ਰੂਲ ਲੈਵਲ ਤੇ ਆਪਾਂ ਕੀ ਕੀਤਾ ਆ? ਆਪਾਂ ਸਾਰੇ ਵਿੱਚ ਅਸੀਂ ਸਾਰੇ ਉਹ ਕਰੀਏ। ਮੈਨੂੰ ਪੂਰਾ ਯਕੀਨ ਆ ਕਿ ਗੁਰੂ ਸਾਡੇ ਸਦਾ ਹੀ ਵੱਲ ਹੁੰਦਾ ਆ। ਅਸੀਂ ਆਪਣੇ ਆਪ ਨੂੰ ਪਛਾਣ ਲਈਏ, ਅਸੀਂ ਸਭ ਕੁਝ ਹੀ ਕਰ ਸਕਦੇ ਹਾਂ। ਜੋ ਅਸੀਂ ਭੁੱਲੇ ਹੋਏ ਹੁੰਦੇ ਜਦੋਂ ਆਪਣੀ ਮਨਮਤ ਦੌਨੇ ਆ ਉਦੋਂ ਹੀ ਹਾਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬਹੁਤ ਹੀ ਸਤਿਕਾਰ ਸਹਿਤ, ਨਿਮਰਤਾ ਸਹਿਤ ਬੇਨਤੀ ਕਰੂੰਗਾ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਟੇਜ 'ਤੇ ਆਉਣ, ਮਾਈਕ 'ਤੇ ਆਉਣ, ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਉਹਨਾਂ ਤੋਂ ਬਾਅਦ ਭਾਈ ਪਰਮਜੀਤ ਸਿੰਘ ਮੰਡ ਦਲ ਖਾਲਸਾ ਦੇ ਕਾਰਜਕਾਰੀ ਪ੍ਰਧਾਨ ਬੋਲਣਗੇ। ਉਹਨਾਂ ਤੋਂ ਬਾਅਦ ਧੰਨਵਾਦ ਹੋਏਗਾ, ਫਿਰ ਅਸੀਂ ਪ੍ਰਸ਼ਾਦਾ ਛਕ ਕੇ ਅਕਾਲ ਤਖਤ ਸਾਹਿਬ 'ਤੇ ਅਰਦਾਸ ਲਈ ਜਾਵਾਂਗੇ। ਸੋ ਮੈਂ ਬੇਨਤੀ ਕਰੂੰਗਾ ਬਹੁਤ ਹੀ ਸਤਿਕਾਰ ਸਹਿਤ ਸਰਦਾਰ ਸਿਮਰਨਜੀਤ ਸਿੰਘ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸਤਿਕਾਰਯੋਗ ਸਾਧ ਸੰਗਤ ਜੀ, ਦਲ ਖਾਲਸਾ ਦੇ ਆਰਗੇਨਾਈਜ਼ਰਸ, ਬਿੱਟੂ ਸਾਹਿਬ ਤੇ ਸਾਰਿਆਂ ਦਾ ਮੈਂ ਬਹੁਤ ਰਿਣੀ ਹੈ ਕਿ ਅੱਜ ਤੁਸੀਂ ਖਾਲਿਸਤਾਨ ਦੀ ਗੱਲ, ਜਿਹੜਾ ਮਤਾ ਪੰਥਕ ਕਮੇਟੀ ਨੇ ਪਾਸ ਕੀਤਾ ਸੀਗਾ 1986 ਦੇ ਵਿੱਚ, ਉਹਦੇ ਤੇ ਅੱਜ ਸਾਡੀ ਬੜੀ ਭਾਰੀ ਮੀਟਿੰਗ ਸੱਦੀ ਹੈ। ਦੂਰੋਂ ਨੇੜਿਓਂ ਤੁਸੀਂ ਆਏ ਹੋ, ਬਹੁਤ ਅਸੀਂ ਤੁਹਾਡੇ ਰਿਣੀ ਹੈ। ਜਿਹੜਾ 1986 ਦੇ ਵਿੱਚ ਮਤਾ ਪਾਸ ਹੋਇਆ ਉਹ ਦੁੱਖ ਦੇ ਨਾਲ ਹੋਇਆ ਸੀ, ਕਿਉਂਕਿ 1984 ਦੇ ਵਿੱਚ ਹਿੰਦ ਹਕੂਮਤ ਨੇ ਸੋਵੀਅਤ ਯੂਨੀਅਨ ਤੇ ਬਰਤਾਨੀਆ ਦੀ ਫੌਜ ਦੇ ਨਾਲ ਰਲ ਕੇ ਦਰਬਾਰ ਸਾਹਿਬ ਦੇ ਉੱਤੇ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਹਮਲੇ ਕੀਤੇ ਸੀਗੇ, ਜਿਹਦੀ ਵਜ੍ਹਾ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਨੇ, ਉਹਨਾਂ ਦੇ ਸਾਥੀਆਂ ਨੇ ਦਰਬਾਰ ਸਾਹਿਬ ਦੀ ਪੂਰੀ ਰੱਖਿਆ ਕੀਤੀ। 72 ਘੰਟੇ ਇਹ ਦੁਨੀਆ ਦੀਆਂ ਮੰਨੀਆਂ ਹੋਈਆਂ ਫੌਜਾਂ ਨੂੰ ਦਰਬਾਰ ਸਾਹਿਬ ਦੇ ਵਿੱਚ ਨਹੀਂ ਆਉਣ ਦਿੱਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਆਖਰੀ ਸ਼ਬਦ ਸੀਗੇ ਕਿ ਜਦੋਂ ਹਿੰਦ ਹਕੂਮਤ ਦੀਆਂ ਫੌਜਾਂ ਦਰਬਾਰ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨਗੀਆਂ ਤਾਂ ਖਾਲਿਸਤਾਨ ਦਾ ਨੀਂਹ ਪੱਥਰ ਰੱਖਿਆ ਜਾਊਗਾ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਸਾਰੇ ਯਤਨ ਕਰਦੇ ਹਾਂ ਕਿ ਸਾਡਾ ਇੱਕ ਅਲੱਗ ਮੁਲਕ ਬਣੇ,
ਜਿਹੜਾ ਕਿ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਕਾਮਰੇਡ ਚੀਨ, ਇਸਲਾਮਿਕ ਪਾਕਿਸਤਾਨ ਤੇ ਪਰਮਾਣੂ ਹਥਿਆਰਾਂ ਦੇ ਨਾਲ ਲਾਂਸ ਹਿੰਦੂ ਇੰਡੀਆ ਦੇ ਵਿਚਾਲੇ ਇੱਕ ਸਟੇਟ, ਸਿੱਖ ਸਟੇਟ ਖੜੀ ਕੀਤੀ ਜਾਵੇ, ਜਿਹੜੀ ਹਮੇਸ਼ਾ ਦੇ ਲਈ ਦੱਖਣ ਏਸ਼ੀਆ ਦੇ ਵਿੱਚ ਅਮਨ ਤੇ ਸੁੱਖ ਦੀ ਬਾਂਸਰੀ ਵੱਜਦੀ ਰਹੇ। ਹੁਣ ਵੀ ਤੁਸੀਂ ਦੇਖਿਆ ਥੋੜ੍ਹੇ ਦਿਨ ਹੋਏ ਹੈ ਕਿ ਹਿੰਦ ਦੀ ਹਕੂਮਤ ਨੇ ਐਲਾਨ ਕੀਤਾ ਕਿ ਅਸੀਂ ਪਾਕਿਸਤਾਨ ਦੇ ਨਾਲ ਜੰਗ ਕਰਾਂਗੇ ਜਾਂ ਖਬਰ ਲਵਾਂਗੇ ਜਾਂ ਕੁਛ ਕਰਾਂਗੇ, ਪਰ ਉਸ ਦੇ ਲਈ ਸਬੂਤ ਤਾਂ ਹੋਣਾ ਚਾਹੀਦਾ। ਸਬੂਤ ਤੋਂ ਬਗੈਰ ਜੰਗ ਕਿਵੇਂ ਲਗਾ ਸਕਦੇ हैं? ਜੋ ਹਿੰਦੁਸਤਾਨ ਹੈ ਬਹੁਤ ਗਿਣਤੀ ਹਿੰਦੂਆਂ ਦੀ ਹੈ, ਪਰ ਇਹਦੇ ਵਿੱਚ ਸਿੱਖ ਵੀ ਰਹਿੰਦੇ ਹੈ ਤੇ ਸਾਡੇ ਸਿੱਖਾਂ ਦੀ ਮਰਜ਼ੀ ਤੋਂ ਬਗੈਰ ਜੰਗ ਕਿਵੇਂ ਲੱਗੂਗਾ? ਜਿਹੜੀ ਸਾਡੀ ਸਿੱਖਾਂ ਦੀ ਸਿਆਸਤ ਹੈ, ਜਿਹੜੀ 1947 ਤੋਂ ਬਾਅਦ ਅਸੀਂ ਇਸ ਤੋਂ ਉਖੜ ਗਏ, ਆਪਣਾ ਦੇਸ਼ ਨਹੀਂ ਬਣਾ ਸਕੇ, ਅੱਜ ਜਿਹੜੀ ਵੀ ਸਲਾਹ ਇੰਡੀਆ ਕਰਦਾ ਹੈ, ਮੋਦੀ ਕਰਦਾ ਹੈ, ਉਹਦੀ ਸਰਕਾਰ ਕਰਦੀ ਹੈ। ਨਾ ਤਾਂ ਵਿਦੇਸ਼ੀ ਮਾਮਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਰੱਖਿਆ ਦੇ ਮਸਲਿਆਂ ਦੇ ਵਿੱਚ ਸਾਡੀ ਰਾਏ ਲਿੱਤੀ ਜਾਂਦੀ ਹੈ, ਨਾ ਵਿੱਤ ਦੇ ਮਸਲਿਆਂ ਦੇ ਵਿੱਚ, ਨਾ ਖੇਤੀਬਾੜੀ ਦੇ ਵਿੱਚ। ਤੇ ਜਿਹੜੀ ਮੋਦੀ ਸਾਹਿਬ ਦੀ ਇੱਕ ਕੈਬਨਿਟ ਸਿਕਿਉਰਿਟੀ ਮੀਟਿੰਗ ਹੈ, ਜਿੱਥੇ ਫੈਸਲੇ ਕੀਤੇ ਜਾਂਦੇ ਹੈ ਕਿ ਜੰਗ ਹੋਣਾ ਨਹੀਂ ਹੋਣਾ, ਉਹਦੇ ਵਿੱਚ ਵੀ ਸਿੱਖਾਂ ਦੀ ਕੋਈ ਨੁਮਾਇੰਦਗੀ ਨਹੀਂ ਹੈ। ਸੋ ਜੇ ਨੁਮਾਇੰਦਗੀ ਨਹੀਂ ਹੈ ਤਾਂ ਫਿਰ ਸਿੱਖ ਉਸ ਸਲਾਹ ਦੇ ਨਾਲ ਸੀਮਤ ਨਹੀਂ ਹੋ ਸਕਦੇ। ਬਗੈਰ ਸਿੱਖਾਂ ਨੂੰ ਪੁੱਛਿਆ ਇਹ ਸਾਰੀਆਂ ਸਕੀਮਾਂ ਚਲਾਉਣੀਆਂ ਸਾਡੇ ਲਈ ਬਹੁਤ ਭਾਰੂ ਹੈ ਤੇ ਮੁਸ਼ਕਲ ਹੈ ਕਿ ਜੇ ਸਾਨੂੰ ਬਹੁਤ ਗਿਣਤੀ ਹਿੰਦੂ ਨਾਲ ਲੈ ਕੇ ਨਹੀਂ ਚੱਲੂਗਾ, ਉਹ ਕਹੂਗਾ ਕਿ ਸਿੱਖ ਨਾਲ ਚੱਲਣ। ਜੇ ਨਾਲ ਚੱਲਣ ਲੱਗ ਪਈਏ ਫਿਰ ਅਸੀਂ ਹਿੰਦੂ ਬਣ ਜਾਵਾਂਗੇ। ਜੇ ਬਹੁਤ ਗਿਣਤੀ ਸਾਨੂੰ ਨਾਲ ਲੈ ਕੇ ਚੱਲੂਗੀ ਫਿਰ ਸਾਡੀ ਅਲੱਗਾ ਜਿਹੜੀ ਕੌਮੀਅਤ ਹੈ ਉਹ ਸੁਰੱਖਿਅਤ ਰਹੂਗੀ। ਸੋ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਦੇਖਣੀਆਂ ਪੈਂਦੀਆਂ ਜਦੋਂ ਵੀ ਸੈਂਟਰ ਬਗੈਰ ਸਾਡੇ ਪੁੱਛਿਆ ਇਹੋ ਜਿਹੀਆਂ ਗੱਲਾਂ ਕਰਦਾ ਕਿ ਪਾਕਿਸਤਾਨ ਦੇ ਨਾਲ ਜੰਗ ਲਾ ਲਓ। ਜੰਗ ਲੱਗ ਸਕਦਾ ਹੈ, ਪਰ ਇੰਡੀਆ ਦੇ ਕੋਲੇ ਸਬੂਤ ਤਾਂ ਹੋਣਾ ਚਾਹੀਦਾ ਕਿ ਜੋ ਕਸ਼ਮੀਰ ਦੇ ਵਿੱਚ ਬੇਗੁਨਾਹ ਦੇ ਕਤਲ ਕੀਤੇ ਗਏ ਹੈ ਉਹ ਪਾਕਿਸਤਾਨ ਨੇ ਕੀਤੇ ਹੈ। ਬਗੈਰ ਕਿਸੇ ਸਬੂਤ ਤੋਂ ਜੰਗ ਲਾਉਣ ਦੀ ਗੱਲ ਕਰਨੀ, ਮੈਂ ਸਮਝਦਾ ਅਸੀਂ ਜਿਹੜੇ ਜਮਹੂਰੀਅਤ ਪਸੰਦ ਸਿੱਖ ਹੈ ਅਸੀਂ ਇਹਦੇ ਨਾਲ ਸਹਿਮਤ ਨਹੀਂ ਹੋ ਸਕਦੇ ਹੈਗੇ। ਤੁਹਾਡੀਆਂ ਖੁਫੀਆ ਏਜੰਸੀ ਹੈ, IB ਹੈ, ਰॉ ਹੈ, ਮਿਲਟਰੀ ਇੰਟੈਲੀਜੈਂਸ ਹੈ, ਕੈਬਨਿਟ ਸੈਕਟਰੀਏਟ ਹੈ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਹੈ, ਮਿਲਟਰੀ ਇੰਟੈਲੀਜੈਂਸ ਹੈ। ਜੇ ਪਾਕਿਸਤਾਨ ਨੇ ਪਹਿਲਗਾਮ ਦੇ ਵਿੱਚ ਇਹੋ ਜਿਹਾ
ਕਦਮ ਉਠਾਇਆ, ਫਿਰ ਤੁਹਾਡੀਆਂ ਇੰਟੈਲੀਜੈਂਸ ਏਜੰਸੀਆਂ ਨੇ ਕਿਉਂ ਨਹੀਂ ਦੱਸਿਆ? ਉਹਨਾਂ ਦੇ ਕੋਲ ਕਰੋੜਾਂ ਅਰਬਾਂ ਰੁਪਏ ਪੈਸਾ ਹੈਗਾ ਜਿਹਦਾ ਹਿਸਾਬ ਨਹੀਂ ਲਿਆ ਜਾਂਦਾ। ਤੇ ਮੈਂ ਪਾਰਲੀਮੈਂਟ ਦੇ ਵਿੱਚ ਕਿਹਾ ਸੀਗਾ ਕਿ ਇਹ ਖੁਫੀਆ ਏਜੰਸੀਆਂ ਨੂੰ ਪਾਰਲੀਮੈਂਟ ਨੂੰ ਜ਼ਿੰਮੇਵਾਰ ਬਣਾਓ, ਜਿਵੇਂ ਅਮਰੀਕਾ ਦੀਆਂ, ਜਿਵੇਂ ਬਰਤਾਨੀਆ ਦੀਆਂ ਖੁਫੀਆ ਏਜੰਸੀਆਂ। ਜਿੰਨਾ ਚਿਰ ਇਹ ਪਾਰਲੀਮੈਂਟ ਨੂੰ ਜ਼ਿੰਮੇਵਾਰ ਨਹੀਂ ਹੋਣਗੀਆਂ ਤਾਂ ਫਿਰ ਤਾਂ ਇਹ ਮਨਾਈਆਂ ਕਰਨਗੀਆਂ, ਜਿਵੇਂ ਹੁਣ ਹੋ ਰਹੀ ਹੈ ਕਿ ਬਗੈਰ ਕਿਸੇ ਇਤਲਾਹ ਤੋਂ ਪਾਕਿਸਤਾਨ ਦੇ ਉੱਤੇ ਇਲਜ਼ਾਮ ਲਾ ਦੇਣੇ, ਜੰਗ ਦੀਆਂ ਤਿਆਰੀਆਂ ਕਰਨ ਲੱਗ ਪਈਆਂ। ਤਾਂ ਮੇਰਾ ਮਤਲਬ ਅਸੀਂ ਲਹਿਦਾ ਕੌਮ ਹੈ, ਸਾਡਾ ਹੱਕ ਹੈ, ਤੁਹਾਡਾ ਫਰਜ਼ ਹੈ ਕਿ ਸਾਡੇ ਨਾਲ ਮੀਟਿੰਗ ਕਰੋ, ਸਾਨੂੰ ਪੁੱਛੋ ਕਿ ਤੁਸੀਂ ਜੰਗ ਦੇ ਵਿੱਚ ਸ਼ਾਮਲ ਹੋਵੋਗੇ ਜਾਂ ਜੰਗ ਲੱਗ ਸਕਦਾ। ਅਸੀਂ ਆਪਣੀ ਰਾਏ ਦੇ ਸਕਦੇ ਹਾਂ। ਅਕਸਰ ਪਿਛਲੀਆਂ ਸਦੀਆਂ ਦੇ ਵਿੱਚ ਨਾਦਰ ਸ਼ਾਹ ਤੋਂ, ਅਬਦਾਲੀ ਤੋਂ, ਬਾਕੀ ਹਮਲਾਵਾਰਾਂ ਤੋਂ ਸਾਡੇ ਸਿੱਖ ਸਰਦਾਰਾਂ ਨੇ ਹੀ ਉਹਨਾਂ ਨੂੰ ਪਿੱਛੇ ਮੋੜਿਆ ਸੀਗਾ। ਤੇ ਫਿਰ ਹੁਣ ਕੀ ਗੱਲ ਹੋ ਗਈ ਹੈ ਕਿ ਤੁਸੀਂ ਬਗੈਰ ਸਾਨੂੰ ਪੁੱਛਿਆ ਕਹਿੰਦੇ ਅਸੀਂ ਜੰਗ ਲਾ ਦੇਣਾ। ਅਸੀਂ ਜੇ ਕਹੀਏ ਅਸੀਂ ਲੜਾਂਗੇ ਹੀ ਨਹੀਂ, ਫਿਰ ਤੁਹਾਨੂੰ ਕੈਸਾ ਲੱਗੂਗਾ? ਇਹ ਤਾਂ ਕੌਮ ਦੀ ਮਰਜ਼ੀ ਹੈ। ਅਸੀਂ ਲਹਿਦਾ ਕੌਮ ਹੈ। ਗੁਰੂ ਨਾਨਕ ਸਾਹਿਬ ਨੇ ਸਾਨੂੰ ਦੋ ਚੀਜ਼ਾਂ ਦੇਤੀਆਂ, ਇੱਕ ਤਾਂ ਸਾਡਾ ਲਹਿਦਾ ਧਰਮ ਬਣਾਤਾ, ਇੱਕ ਲਹਿਦਾ ਕੌਮੀਅਤ ਦੇਤੀ। ਫਿਰ ਇਸੇ ਤਰ੍ਹਾਂ ਦੂਜੀ ਪਾਤਸ਼ਾਹੀ ਨੇ ਸਾਨੂੰ ਗੁਰਮੁਖੀ ਦੇਤੀ, ਗੁਰਮੁਖੀ ਦੀ ਲਿਪੀ ਦੇਤੀ। ਹੁਣ ਜਿਹੜੇ ਤੁਸੀਂ ਹਿੰਦੀ ਪੜ੍ਹੇ ਹੋਏ ਹੋ, ਤੁਸੀਂ ਮੈਨੂੰ ਦੱਸੋ ਕਿ ਹਿੰਦੀ ਦੇ ਵਿੱਚ ਘਿਓ ਕਿਵੇਂ ਕਹੋਗੇ ਜਾਂ ਘੋੜਾ ਕਿਵੇਂ ਕਹੋਗੇ? ਸੋ ਮਹਾਰਾਜ ਨੇ ਪੂਰੀ ਤਿਆਰੀ ਕੀਤੀ ਹੈ ਕਿ ਇੱਕ ਜੇ ਧਰਮ ਦੇ ਦਿੱਤਾ ਹੈ ਤੇ ਇਸ ਨੂੰ ਕੌਮੀਅਤ ਵੀ ਦੇਣੀ ਹੈ। ਤੇ ਤੀਜੀ ਪਾਤਸ਼ਾਹੀ ਨੇ ਬੋਲੀ ਬਣਾਤੀ ਗੋਇੰਦਵਾਲ ਸਾਹਿਬ, ਕਿਉਂ ਕਰਕੇ ਜੇ ਧਰਮ ਬਣਾਇਆ ਤੇ ਕੌਮੀਅਤ ਬਣਾਈ ਹੈ, ਫਿਰ ਲੋਕ ਵੀ ਉਹਦੇ ਵਿੱਚ ਚਾਹੀਦੇ ਹੈ। ਤੇ ਜਿਹੜੇ ਮਨੁਸਮ੍ਰਿਤੀ ਦੇ ਮਾਰੇ ਹੋਏ ਸੀਗੇ ਉਹਨਾਂ ਨੂੰ ਪੂਰੀ ਜਗ੍ਹਾ ਦਿੱਤੀ। ਬੋਲੀ ਦੇ ਵਿੱਚ ਜਾ ਕੇ ਕੋਈ ਇਸ਼ਨਾਨ ਕਰ ਸਕਦਾ ਹੈ, ਦਰਬਾਰ ਸਾਹਿਬ ਦੇ ਸਰੋਵਰ ਦੇ ਵਿੱਚ ਇਸ਼ਨਾਨ ਕਰ ਸਕਦਾ ਹੈ। ਇਹਦੇ ਨਾਲ ਸਿੱਖੀ ਪ੍ਰਫੁੱਲਤ ਹੋਈ ਹੈ, ਵੱਡੀ ਬਣੀ ਹੈ, ਕੌਮੀਅਤ ਬਣਾਤੀ। ਪੰਜਵੇਂ ਪਾਤਸ਼ਾਹ ਨੇ 4 ਦਰਵਾਜ਼ੇ ਰੱਖਤੇ। ਕੋਈ ਵੀ ਮਜ਼ਹਬ, ਕੋਈ ਵੀ ਰੰਗ, ਕੋਈ ਵੀ ਜਾਤ ਪਾਤ, ਸਭ ਦਰਬਾਰ ਸਾਹਿਬ ਆ ਸਕਦੇ ਹੈਗੇ ਆ। 6ਵੇਂ ਪਾਤਸ਼ਾਹ ਨੇ ਮੀਰੀ ਪੀਰੀ ਸਾਨੂੰ ਸ਼ਸਤਰ ਦੇਤੇ, ਲੜਾਈ ਕਰਨੀ ਸਿਖਾਤੀ। ਤੇ ਦੂਜੀ ਪਾਤਸ਼ਾਹ ਨੇ ਸਾਨੂੰ ਖਾੜੇ ਦੇਤੇ ਕਿ ਜਿੰਨਾ ਚਿਰ ਤੁਹਾਡਾ ਜਿਸਮ ਤਕੜਾ ਨਹੀਂ ਹੈ ਉਨਾ ਚਿਰ ਤੁਸੀਂ ਆਪਣੇ ਧਰਮ ਦੀ ਰੱਖਿਆ ਕਿਵੇਂ ਕਰੋਗੇ? ਸੋ ਸਾਰੇ ਮਹਾਰਾਜ ਨੇ ਇੱਕ ਇੱਕ ਗੱਲ ਕੀਤੀ ਹੈ ਆਪਣੀ ਗੁਰੂਡਮ ਦੇ ਵਿੱਚ, ਤੇ ਸਾਨੂੰ ਖੜਾ ਕੀਤਾ ਹੈ ਕਿ ਅਸੀਂ ਇੱਕ ਲਹਿਦਾ ਕੌਮ ਹੈ। ਪੰਥਕ ਕਮੇਟੀ ਨੇ ਜੋ ਫੈਸਲਾ ਕੀਤਾ ਉਹਦੇ 'ਤੇ ਅਸੀਂ ਪੂਰਾ ਉਤਰੇ ਹਾਂ। ਪਰ ਜਦੋਂ ਇਹੋ ਜਿਹੇ ਫੈਸਲੇ ਕਰਨੇ ਹੁੰਦੇ ਆ ਤਾਂ ਫਿਰ ਉਹਦੇ ਵਿੱਚ ਉਹੋ ਜਿਹੇ ਉਸਤਾਦ ਵੀ ਹੋਣੇ ਚਾਹੀਦੇ ਆ ਜਿਹੜੇ ਸਾਨੂੰ ਦੱਸਣ
ਕਿ ਜੇ ਇੱਕ ਜੁਝਾਰੂ ਫੌਜ ਖੜੀ ਕੀਤੀ ਹੈ, ਉਹਦੀਆਂ ਖੁਫੀਆ ਰਿਪੋਰਟਾਂ ਕਿੱਥੇ ਆਉਣਗੀਆਂ, ਉਹਨਾਂ ਦੀ ਟ੍ਰੇਨਿੰਗ ਕਿੱਥੇ ਹੋਊਗੀ, ਕਿਹੋ ਜਿਹੀ ਹੋਊਗੀ। ਸੋ ਇਹ ਜਿਹੜੀਆਂ ਚੀਜ਼ਾਂ ਅਗਿਆਨਤਾ ਦੇ ਨਾਲ ਇਹ ਨਹੀਂ ਹੋਈਆਂ, ਇਹਦਾ ਸਾਨੂੰ ਬਹੁਤ ਘਾਟਾ ਪਿਆ। ਦੂਸਰੇ ਪਾਸੇ ਹਿੰਦੁਸਤਾਨ ਦੀ ਸਰਕਾਰ ਬਹੁਤ ਤਕੜੀ ਸੀ, ਉਹਨਾਂ ਨੂੰ ਰੋਕ ਆਉਂਦਾ ਸੀਗਾ, ਉਹਨਾਂ ਦੇ ਕੋਲੇ ਫੌਜੀ ਸੀਗੇ, ਸਾਰਾ ਕੁਝ ਸੀਗੇ। ਉਹਨਾਂ ਨੇ ਫਿਰ ਪੰਥਕ ਕਮੇਟੀ ਦੇ ਫੈਸਲੇ ਦੇ ਖਿਲਾਫ ਆਪਣੀ ਇੱਕ ਫੌਜ ਖੜੀ ਕਰਤੀ। ਉਸ ਸਮੇਂ ਦੇ ਵਿੱਚ ਰੂਸ ਨੇ ਅਫਗਾਨਿਸਤਾਨ ਦਾ ਕਬਜ਼ਾ ਕੀਤਾ ਸੀਗਾ ਤੇ ਅਫਗਾਨਿਸਤਾਨ ਜਾਂ ਰੂਸ ਦੇ ਨਾਲ ਹਮੇਸ਼ਾ ਹਿੰਦੂਤਵਾ ਦੇ ਰਿਸ਼ਤੇ ਬਹੁਤ ਤਕੜੇ ਰਹੇ ਹੈ। ਚਿਦੰਬਰਮ ਉਸ ਵੇਲੇ ਸਿਕਿਉਰਿਟੀ ਦਾ ਵਜ਼ੀਰ ਸੀਗਾ ਸੈਂਟਰ ਦਾ। ਇਸ ਨੇ 2 ਵੱਡੇ ਹਵਾਈ ਜਹਾਜ਼ ਰੂਸੀ ਸ਼ਸਤਰਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ ਮੰਗਾਏ। ਪਰ ਇੱਕ ਬਹੁਤ ਸਿਆਣਾ ਅਖਬਾਰ ਨਵੀਸ ਸੀ ਜਿਹੜਾ ਆਕਸਫੋਰਡ ਯੂਨੀਵਰਸਿਟੀ ਦਾ ਪੜ੍ਹਿਆ ਹੋਇਆ ਸੀ, ਉਹਦਾ ਨਾਮ ਸੀਗਾ ਭਗਤ। ਉਸ ਨੇ ਸਾਰੀ ਹਰਕਤ ਇੰਡੀਆ ਦੀ, ਜਿਹੜੇ ਅਫਗਾਨਿਸਤਾਨ ਤੋਂ ਰੂਸੀ ਸਮਾਨ ਆਇਆ ਸੀ, ਉਹਨੇ ਅਖਬਾਰਾਂ ਛਾਪਤੀਆਂ ਤੇ ਥੋੜ੍ਹੇ ਦਿਨਾਂ ਬਾਅਦ ਉਸ ਨੂੰ ਵੀ ਪਤਾ ਨਹੀਂ ਕਿਵੇਂ ਇੰਡੀਆ ਦੀ ਖੁਫੀਆ ਏਜੰਸੀ ਨੇ ਉਸ ਨੂੰ ਮਰਵਾਤਾ। ਅਜੇ ਤੱਕ ਉਹਦਾ ਸੂ ਪਤਾ ਨਹੀਂ ਲੱਗਿਆ। ਬੇਸ਼ੱਕ ਅਸੀਂ ਦੁਨੀਆ ਦੇ ਅਖਬਾਰ ਨਵੀਸ ਜਿਨ੍ਹਾਂ ਦੇ ਹੈੱਡਕੁਆਟਰ ਨਿਊਯਾਰਕ ਅਮਰੀਕਾ 'ਚ ਹੈ, ਉਹਨਾਂ ਨੂੰ ਵੀ ਲਿਖਿਆ ਕਿ ਇਹਦਾ ਪਤਾ ਕਰੋ ਕਿ ਇਹਨੂੰ ਕਿਵੇਂ ਮੌਤ ਆਈ। ਸੋ ਇਹ ਸਾਰੀਆਂ ਚੀਜ਼ਾਂ ਹੋਈਆਂ ਤੇ ਜਿਹੜਾ ਅਸਲਾ ਆਇਆ, ਬਾਬਾ ਬਿਰਸਾ ਸਿੰਘ ਸੀਗੇ ਸਾਡੇ ਸੰਤ ਮਹਾਤਮਾ, ਉਹਨਾਂ ਦਾ ਡੇਰਾ ਸੀਗਾ ਦਿੱਲੀ ਦੇ ਕੋਲੇ। ਉੱਥੇ ਫਿਰ ਜਿਹੜੇ ਡਬਲ ਖਾੜਕੂ ਬਣਾਏ ਗਏ, ਉਹਨਾਂ ਨੂੰ ਪਾਠ ਸਿਖਾਇਆ ਗਿਆ 5 ਬਾਣੀਆਂ ਦਾ। ਉਹਨਾਂ ਨੂੰ ਕਛਹਿਰਾ ਦਸਤਾਰ ਬਣਾਉਣਾ ਸਿਖਾਇਆ ਗਿਆ। ਜਿਹੜੀ ਵੀ ਰਵਾਇਤ ਸਿੱਖਾਂ ਦੀ ਸੀ ਉਹ ਪੜ੍ਹਾਈ ਗਈ। ਉਹਨਾਂ ਨੂੰ ਫਿਰ ਸਾਡੇ ਵਿੱਚ ਛੱਡਿਆ ਗਿਆ। ਤੁਹਾਨੂੰ ਪਤਾ ਹੈ ਕਿ ਸਾਡੇ ਨਾ ਕੋਈ ਪਹਾੜ ਹੈਗੇ ਹੈ, ਨਾ ਕੋਈ ਸਮੁੰਦਰ ਹੈ। ਸਾਡੀ ਲੁੱਕ ਤਾਂ ਲੋਕਾਂ ਦੇ ਘਰਾਂ ਦੇ ਵਿੱਚ ਹੈ, ਜਿਹੜਾ ਕਿ ਲੋਕਾਂ ਨੇ ਸਾਨੂੰ ਸਾਥ ਦਿੱਤਾ। ਸਾਡੇ ਬਸਤੇ ਚੱਕੇ, ਰਾਈਫਲਾਂ ਚੱਕੀਆਂ, ਲੁਕੋ ਕੇ ਰੱਖਿਆ। ਪਰ ਇਹ ਜਿਹੜੇ ਸਰਕਾਰ ਦੇ ਬਨੌਟੀ ਖਾੜਕੂ ਸੀ, ਇਹ ਵੀ ਫਿਰ ਖਾੜਕੂਆਂ ਦੇ ਰੂਪ ਦੇ ਵਿੱਚ ਸਾਡੇ ਘਰਾਂ 'ਚ ਵੜਨ ਲੱਗ ਪਏ। ਉੱਥੇ ਇਹਨਾਂ ਨੇ ਜਿਹੜਾ ਸਾਡਾ ਜੰਗਲ ਸੀਗਾ ਉਹ ਖਰਾਬ ਕੀਤਾ। ਇਹੋ ਜਿਹੀਆਂ ਗੰਦੀਆਂ ਹਰਕਤਾਂ ਕਰਨ ਲੱਗ ਪਏ ਕਿ ਜਿਹੜੇ ਸਾਡੇ ਘਰ ਦੇ ਬੰਦੇ ਸੀਗੇ ਉਹ ਨਫ਼ਰਤ ਕਰਨ ਲੱਗ ਪਏ ਕਿ ਇਹ ਕਿਹੜੇ ਖਾੜਕੂ ਹੈ। ਜੇ ਅਸਲੀ ਵੀ ਖਾੜਕੂ ਆ ਜਾਂਦਾ ਸੀ ਤਾਂ ਵੀ ਇਹ ਔਖੇ ਹੋ ਜਾਂਦੇ ਸੀਗੇ। ਜਦੋਂ ਵਿਸ਼ਵਾਸ ਹੀ ਤੋੜਤਾ ਤਾਂ ਸਾਡੀ ਮੂਵਮੈਂਟ ਬਿਲਕੁਲ ਖੜੀ ਹੋ ਗਈ, ਜਿਹਦਾ ਨੁਕਸਾਨ ਬਹੁਤ ਹੋਇਆ। ਤੇ ਜਿਹੜੇ ਲੋਕ ਇਸ ਨੂੰ ਚਲਾਉਂਦੇ ਸੀ ਉਹ ਵੀ ਆਪਣੀ ਜ਼ਿੰਮੇਵਾਰੀ ਮੰਨਣ ਤੇ ਕੌਮ ਦੇ ਕੋਲੇ ਪੇਸ਼ ਹੋਣ ਤੇ ਦੱਸਣ ਕਿ ਅਸੀਂ ਇਹ ਜਥੇਬੰਦੀਆਂ ਨੂੰ ਚਲਾਉਂਦੇ ਸੀ, ਅਸੀਂ ਸਰਕਾਰ ਦੀ
ਸਕੀਮ ਨੂੰ ਕਿਉਂ ਨਹੀਂ ਸੋਚ ਸਕੇ? ਸਾਡੇ ਕੋਲੇ ਖੁਫੀਆ ਏਜੰਸੀ ਕਿਉਂ ਨਹੀਂ ਬਣੀ? ਅਸੀਂ ਕੀ ਕਰਦੇ ਰਹੇ? ਸੋ ਇਹ ਤਾਂ ਪਿਛੋਕੜ ਦੀ ਗੱਲ ਹੈ, ਪਰ ਜਦੋਂ ਵੀ ਅੱਗੇ ਤੋਂ ਕੁਛ ਇਹੋ ਜਿਹੀ ਹਰਕਤ ਹੋਊਗੀ ਤਾਂ ਫਿਰ ਸਿਆਣਪ ਨਾਲ, ਚਤਰਾਈ ਦੇ ਨਾਲ, ਪੜ੍ਹਾਈ ਲਿਖਾਈ ਦੇ ਨਾਲ ਇਹ ਕੰਮ ਹੋਇਆ ਕਰਦੇ ਹੈ। ਐਵੇਂ ਨਹੀਂ ਕਿ ਕਮੇਟੀ ਬਣਾ ਲਓ, ਹਥਿਆਰ ਫੜਾ ਦਿਓ ਤੇ ਪਾਰ ਕਰਾ ਦਿਓ। ਇਹ ਸਾਰਾ ਸਿਸਟਮ ਠੀਕ ਤਰ੍ਹਾਂ ਚੱਲਣਾ ਪਊਗਾ ਤੇ ਚਲਾਇਆ ਜਾਊਗਾ। ਜਦੋਂ ਵੀ ਅਗਲੀ ਆਪਣੀ ਵਾਰੀ ਆਈ ਕਿ ਆਪਾਂ ਨੇ ਹਿੰਦੂਤਵ ਦੇ ਨਾਲ ਕੋਈ ਮੇਲ ਨਹੀਂ ਰੱਖਣਾ ਹੈਗਾ ਔਰ ਆਪਣਾ ਅਲੱਗਾ ਮੁਲਕ ਬਣਾਉਣਾ ਹੈਗਾ। ਹੁਣ ਅਸੀਂ ਪਾਕਿਸਤਾਨ ਦੇ ਨਾਲ ਨਹੀਂ ਲੜਨਾ ਚਾਹੁੰਦੇ। ਮਹਾਰਾਜ ਕਹਿੰਦੇ ਸਾਰੇ ਜੀਵਨ ਦਾ ਇੱਕ ਦਾਤਾ। 10ਵੇਂ ਪਾਤਸ਼ਾਹ ਕਹਿੰਦੇ ਮਾਨਸ ਕੀ ਜਾਤ ਇੱਕ ਸਮਝਿਓ। ਫਿਰ ਜੇ ਹਿੰਦੂਤਵਾ ਲੜਾਈ ਲਾਉਂਦੀ ਹੈ ਤੇ ਸਾਡੀ ਜਿਹੜੇ ਗੁਰੂ ਹੈ ਉਹਨਾਂ ਨੇ ਸਾਰਿਆਂ ਨੇ ਇੱਕ ਬਣਾਇਆ ਤੇ ਅਸੀਂ ਇਸ ਲੜਾਈ ਦੇ ਵਿੱਚ ਕੀ ਪੈਣਾ ਹੈਗਾ? ਕੋਈ ਫਾਇਦਾ ਜੇ ਹੁੰਦਾ ਹੋਊਗਾ, ਕੌਮੀ ਫਾਇਦਾ ਹੁੰਦਾ ਹੋਊਗਾ ਤਾਂ ਫਿਰ ਤਾਂ ਗੱਲ ਅਲੱਗਾ। ਪਰ ਜੇ ਸਾਨੂੰ ਪੁੱਛਣਾ ਹੀ ਨਹੀਂ ਤੇ ਕਹਿ ਦੇਣਾ ਲੜਾਈ ਲੱਗੂਗੀ, ਕਿ ਅਸੀਂ ਕੋਈ ਇਹੋ ਜਿਹੇ ਬੰਦੇ ਹਾਂ ਕਿ ਇਹ ਲਾਈ ਲੱਗੇ ਕਿ ਚਲੋ ਜੀ ਹੁਣ ਲੜ ਪਓ, ਹੁਣ ਲੜਾਈ ਬੰਦ ਹੋ ਗਈ, ਹੁਣ ਲੜ ਪਓ, ਹੁਣ ਲੜਾਈ ਬੰਦ ਹੋ ਗਈ। ਅਸੀਂ ਇੱਕ ਲਹਿਦਾ ਕੌਮ ਹੈ, ਇੱਕ ਲਹਿਦਾ ਮਜ਼ਹਬ ਹੈ ਤੇ ਇਹੋ ਜਿਹਾ ਕੰਮ ਤਾਂ ਨਹੀਂ ਅਸੀਂ ਹੋਣ ਦਿੰਦੇ। ਫਿਰ ਜਿਹੜੀਆਂ ਨਾਰਾਜ਼ਗੀਆਂ ਚੱਲਦੀਆਂ ਚਿੱਟੇ ਦੀਆਂ, ਉਹ ਮੁੰਡੇ ਫੜੀ ਜਾਂਦੇ ਆ, ਉਹਨਾਂ ਦੇ ਘਰ ਤੋੜੀ ਜਾਂਦੇ ਆ। ਪਰ ਜਿੰਨਾ ਚਿਰ ਨੌਕਰੀਆਂ ਨਹੀਂ ਪੈਦਾ ਕਰਦੇ ਤੇ ਇਹ ਥੋੜਾ ਬਹੁਤਾ ਤਾਂ ਕੰਮ ਚੱਲੂਗਾ। ਜਿੰਨਾ ਚਿਰ ਤੁਸੀਂ ਨੌਕਰੀ ਨਹੀਂ ਪੈਦਾ ਕਰਦੇ ਲੋਕਾਂ ਦੇ ਲਈ, ਬੇਰੁਜ਼ਗਾਰੀ ਇੰਨੀ ਹੋਈ ਪਈ ਹੈ ਤਾਂ ਫਿਰ ਲੋਕ ਕੀ ਕਰਨਗੇ? ਗੈਂਗਸਟਰ ਕਹਿਤਾ ਜੀ, ਉਹਦਾ ਘਰ ਤੋੜਤਾ। ਕਾਨੂੰਨ ਤੋਂ ਬਗੈਰ ਤਾਂ ਤੁਸੀਂ ਕਿਸੇ ਦਾ ਘਰ ਨਹੀਂ ਤੋੜ ਸਕਦੇ, ਕਿਸੇ ਨੂੰ ਗ੍ਰਿਫਤਾਰ ਨਹੀਂ ਕਰ ਸਕਦੇ। ਤੇ ਕਿਵੇਂ ਕੀਤਾ ਜਾ ਰਿਹਾ ਹੈ? ਆਪਣੇ ਆਪ ਹੀ। ਇਸ ਤਰ੍ਹਾਂ ਨਹੀਂ ਹੋ ਸਕਦਾ। ਅਸੀਂ ਕਈ ਵਾਰੀ ਸਟੇਟਮੈਂਟਾਂ ਦਿੱਤੀਆਂ ਤੇ ਥੋੜ੍ਹਾ ਜਿਹਾ ਫਰਕ ਪਿਆ ਕਸ਼ਮੀਰ ਦੇ ਵਿੱਚ ਵੀ ਕਿ ਇਹ ਖਾੜਕੂ ਹੈ ਜੀ, ਇਹਦਾ ਘਰ ਤੋੜ ਦਿਓ, ਭੰਨ ਦਿਓ ਬਰੂਦ ਦੇ ਨਾਲ। ਐ ਨਹੀਂ। ਜਿੰਨਾ ਚਿਰ ਅਸੀਂ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿੰਦੇ ਹਾਂ, ਫਿਰ ਕਾਨੂੰਨ ਦੇ ਦਾਇਰੇ ਦੇ ਵਿੱਚ ਘਰ ਢਾਏ ਜਾ ਸਕਦੇ ਹੈ, ਸਾਨੂੰ ਕੈਦ ਹੋ ਸਕਦੀ ਹੈ। 30 ਸਾਲ ਦੇ ਸਾਡੇ ਸਿੱਖ ਜੇਲ੍ਹਾਂ ਦੇ ਵਿੱਚ ਬੈਠੇ ਹੈ, ਕਿਸੇ ਨੇ ਸੋਚਿਆ ਹੀ ਨਹੀਂ ਹੈ ਕਿ 30 ਸਾਲ ਹੋ ਗਏ। ਅਸੀਂ ਬਹੁਤ ਸੋਹਣੀ ਮੀਟਿੰਗ ਅਟਾਰੀ ਬਾਰਡਰ ਤੇ ਕੀਤੀ ਹੈ ਕਿ ਬਾਰਡਰ ਖੋਲ੍ਹੋ। ਉਹਦਾ ਅਸਰ ਬਹੁਤ ਪਿਆ ਤੇ ਹੁਣ 3 ਤਰੀਕ ਨੂੰ ਫਿਰੋਜ਼ਪੁਰ ਹਸੈਣੀ ਵਾਲਾ ਖੋਲ੍ਹਣ ਦੇ ਲਈ ਫਿਰ ਮੀਟਿੰਗ ਹੈ। ਤੇ ਮੈਂ ਦਲ ਖਾਲਸਾ ਨੂੰ, ਸਾਰੀਆਂ ਜਥੇਬੰਦੀਆਂ ਨੂੰ, ਤੁਹਾਨੂੰ ਖਾਸ ਕਰਕੇ ਸਾਰਿਆਂ ਨੂੰ ਬੇਨਤੀ ਕਰਦਾ ਕਿ 3 ਤਰੀਕ ਨੂੰ 11 ਵਜੇ ਫਿਰੋਜ਼ਪੁਰ ਜ਼ਰੂਰ ਆਓ, ਜਿਹਦੇ ਨਾਲ ਆਪਾਂ ਏਕਤਾ ਦਿਖਾ ਕੇ ਇਹ ਜਿਹੜਾ ਜੰਗ ਲਾਉਣ ਵਾਲੇ ਬੰਦੇ ਹੈ ਇਹਨਾਂ ਨੂੰ ਦੱਸੀਏ ਕਿ ਜੰਗ ਤਾਂ ਲੱਗਦਾ ਹੁੰਦਾ ਜਦੋਂ ਸਹਿਮਤੀ ਹੁੰਦੀ ਹੈ, ਜਦੋਂ ਭਾਈਚਾਰਾ ਹੁੰਦਾ, ਜਦੋਂ ਬੈਠ ਕੇ ਮਤੇ ਪਾਸ ਹੁੰਦੇ ਹੈ।
ਸਿੱਖਾਂ ਦੇ ਸਣੇ ਬਗੈਰ ਸਿੱਖਾਂ ਦੇ ਲੜਾਈ ਲੜਨੀ ਆਪਾਂ ਨੇ ਨਹੀਂ ਲੜਨੀ ਹੈ। ਸੋ ਮੈਂ ਆਸ ਕਰਦਾ 3 ਤਰੀਕ ਨੂੰ ਤੇ ਦਲ ਖਾਲਸਾ ਨੂੰ ਬਹੁਤ ਬਹੁਤ ਵਧਾਈ ਦਿੰਦਾ ਜਿਹੜਾ ਅੱਜ ਇਹਨਾਂ ਨੇ ਖਾਲਿਸਤਾਨ ਦੇ ਉੱਤੇ ਬਹੁਤ ਸੋਹਣਾ ਸੈਮੀਨਾਰ ਕਰਵਾਇਆ ਹੈ। ਉਹ ਕੀ ਹੈ? ਹਾਂ ਕਾਲ ਤੱਕ ਦਾ ਉਹ ਫਿਰ ਕਰ ਦਾਂਗਾ। ਫਿਰ ਮੈਂ ਆਗਿਆ ਲੈਂਦਾ, ਆਸ ਕਰਦਾ ਕਿ ਜਿਹੜਾ ਮੈਂ ਕੁਛ ਕਿਹਾ ਜੇ ਕੋਈ ਗਲਤੀ ਹੋ ਗਈ ਹੈ ਉਹਦੀ ਮਾਫੀ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦਾ ਧੰਨਵਾਦ ਵੀ ਕਰਨਗੇ। ਸੋ ਮੈਂ ਬੇਨਤੀ ਕਰਦਾ ਭਾਈ ਪਰਮਜੀਤ ਸਿੰਘ ਮੰਡ, ਕਾਰਜਕਾਰੀ ਪ੍ਰਧਾਨ ਦਲ ਖਾਲਸਾ। ਖਾਲਿਸਤਾਨ ਐਲਾਨਨਾਮੇ ਦੀ 39ਵੀਂ ਵਰ੍ਹੇਗੰਢ ਮੌਕੇ ਜੁੜ ਮਿਲ ਬੈਠੇ ਗੁਰੂ ਰੂਪ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦੀ ਬਖਸ਼ੀ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸੰਘਰਸ਼ ਹੰਢਾ ਰਹੀਆਂ ਤੇ ਜਿਨ੍ਹਾਂ ਲੰਮਾ ਸਮਾਂ ਸੰਘਰਸ਼ ਹੰਢਾਇਆ ਉਹਨਾਂ ਸ਼ਖਸੀਅਤਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਔਰ ਇਸ ਸਟੇਜ ਦੀ ਅੱਜ ਦੀ ਖੂਬਸੂਰਤੀ ਇਹ ਹੈ ਕਿ ਇਸ ਦੇ ਉੱਤੇ ਜਿਹੜੇ 3 ਪ੍ਰਮੁੱਖ ਕਿਸੇ ਵੀ ਚੀਜ਼ ਨੂੰ ਲੜਨ ਦੇ ਲਈ ਪਹਿਲੂ ਹੁੰਦੇ ਨੇ ਲਹਿਰ ਦੇ, ਉਹਨਾਂ ਤਿੰਨਾਂ ਦੇ ਪ੍ਰਤੀਨਿਧਤਾ ਕਰਦੇ ਬੁਲਾਰੇ ਇੱਥੇ ਤੁਹਾਡੇ ਸਾਹਮਣੇ ਬੋਲ ਕੇ ਗਏ ਨੇ। ਜਿਹੜੀ ਇੱਕ ਪੀਸਫੁਲ ਡੈਮੋਕ੍ਰੈਟਿਕ ਲੜਾਈ ਲੜਨੀ ਹੁੰਦੀ, ਰਾਜਨੀਤਿਕ ਲੜਾਈ ਲੜਨੀ ਹੁੰਦੀ ਹੈ, ਸਰਦਾਰ ਮਾਨ ਸਾਹਿਬ ਉਹਦੀ ਪ੍ਰਤੀਨਿਧਤਾ ਲੰਬੇ ਸਮੇਂ ਤੋਂ ਕਰਦੇ ਰਹੇ ਨੇ ਤੇ ਅੱਜ ਵੀ ਕਰ ਰਹੇ ਨੇ। ਉਹ ਤੁਹਾਡੇ ਸਾਹਮਣੇ ਨੇ। ਸਰਦਾਰ ਅਜਮੇਰ ਸਿੰਘ ਜਿਹੜਾ ਕਿ ਇੰਟੈਲੈਕਚੁਅਲ ਪੱਧਰ ਆ ਸਾਡਾ, ਲਹਿਰ ਨੂੰ ਜਸਟੀਫਾਈ ਕਰਨਾ, ਲਹਿਰ ਦੀ ਸਮਝ ਲੋਕਾਂ ਦੇ ਵਿੱਚ ਪੈਦਾ ਕਰਨੀ, ਦੁਨੀਆ ਦੇ ਵਿੱਚ ਆਪਣਾ ਪੱਖ ਰੱਖਣਾ, ਉਹਦੀ ਪ੍ਰਤੀਨਿਧਤਾ ਕਰਦੇ ਹੋਏ ਗਏ ਨੇ। ਔਰ ਜੁਝਾਰੂ ਸੰਘਰਸ਼ ਦੇ ਵਿੱਚ ਅਹਿਮ ਰੋਲ ਅਦਾ ਕਰਨ ਵਾਲੇ ਜਿਹੜਾ ਸਾਡਾ ਜੁਝਾਰੂ ਪੰਨ ਆ, ਉਹਨੂੰ ਹੰਢਾਉਣ ਵਾਲੇ ਭਾਈ ਦਲਜੀਤ ਸਿੰਘ ਬਿੱਟੂ, ਸਰਦਾਰ ਕੰਵਰਪਾਲ ਸਿੰਘ, ਉਹਨਾਂ ਨੇ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਨੇ। ਸੋ ਇਹ ਤਿੰਨਾਂ ਨੂੰ ਮਿਲਾ ਕੇ ਹੀ ਸਾਡੀ ਲਹਿਰ ਜਿਹੜੀ ਆ ਉਹ ਪੂਰੀ ਹੁੰਦੀ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹਨਾਂ ਤਿੰਨਾਂ ਹੀ ਪੱਖਾਂ ਦੇ ਉੱਤੇ ਜਿਹੜੇ ਸਾਡੇ ਆਗੂ ਸਾਹਿਬਾਨ ਇੱਥੇ ਬੈਠੇ ਨੇ, ਸਭ ਤੋਂ ਪਹਿਲਾਂ ਤੇ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਅਲੱਗ-ਅਲੱਗ ਪਹਿਲੂਆਂ ਦੇ ਉੱਤੇ ਸੰਘਰਸ਼ ਨੂੰ ਲੜ ਕੇ ਤੇ ਸਾਡੇ ਵਰਗੀ ਪੀੜ੍ਹੀ ਨੂੰ ਇਹਦੇ ਬਾਰੇ ਬੋਲਣ ਜੋਗਾ ਕੀਤਾ ਆ। ਹਾਲ ਦੀ ਘੜੀ ਤੇ ਮੈਂ ਬੋਲਣ ਜੋਗਾ ਹੀ ਕਹੂੰਗਾ, ਕਿਉਂਕਿ ਸੰਘਰਸ਼ ਲੜਨਾ ਜਿਹੜਾ ਆ ਅਸਲ ਦੇ ਵਿੱਚ ਉਹਦੇ ਅਜੇ ਗਾਂਹ ਦੀ ਗੱਲ ਆ। ਅਜੇ ਅਸੀਂ ਬੋਲਣ ਜੋਗੇ ਹੋਏ ਆ ਉਸ ਸੰਘਰਸ਼ ਬਾਰੇ। ਉਹਦੀ ਜਿਹੜੀ ਵਾਗਡੋਰ ਆ ਉਹਨੂੰ ਅੱਗੇ ਲੈ ਕੇ ਜਾਣ ਦੇ ਲਈ ਅਜੇ ਸਿਰਫ ਸਾਡੀ ਜ਼ੁਬਾਨ ਚੱਲਣੀ ਸ਼ੁਰੂ ਹੋਈ ਆ। ਸੋ ਜੇ ਬੋਲਣ ਜੋਗੇ ਵੀ ਸਾਨੂੰ ਕੀਤਾ ਹੈ ਤੇ ਸਾਡੀਆਂ ਇਹਨਾਂ ਪੀੜ੍ਹੀਆਂ ਨੇ ਕੀਤਾ ਹੈ। ਸੋ ਸਭ ਤੋਂ ਪਹਿਲਾਂ ਇਹਨਾਂ ਦਾ ਧੰਨਵਾਦ, ਗੁਰੂ ਮਹਾਰਾਜ ਦਾ ਧੰਨਵਾਦ। ਔਰ ਦੂਸਰੇ ਨੰਬਰ ਤੇ ਜਿੰਨੀ ਸੰਗਤ ਇੱਥੇ ਪਹੁੰਚੀ ਆ ਦੂਰੋਂ ਨੇੜਿਓਂ, ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਖਾਲਿਸਤਾਨ ਐਲਾਨਨਾਮਾ 29 ਅਪ੍ਰੈਲ 1986 ਨੂੰ ਪੰਥਕ ਕਮੇਟੀ ਵੱਲੋਂ ਕੀਤਾ ਗਿਆ ਆ, ਪਰ ਇਸ ਤੋਂ ਪਹਿਲਾਂ ਵੀ ਕੁਝ ਸੰਸਥਾਵਾਂ ਨੇ, ਕੁਝ ਜਥੇਬੰਦੀਆਂ ਨੇ ਔਰ ਕੁਝ ਇੰਡੀਵਿਜੂਅਲਸ ਨੇ ਜਿਹੜਾ ਆਪਣਾ ਟਾਰਗੇਟ ਹੀ ਉਹ ਖਾਲਿਸਤਾਨ ਨੂੰ ਮਿਥ ਲਿਆ ਸੀ। ਉਹਨਾਂ ਦੇ ਸੰਘਰਸ਼ ਨੂੰ ਛੁਟਿਆਏ ਬਿਨਾਂ, ਕਿਉਂਕਿ ਕਈ ਵਾਰੀ ਇਹ ਗੱਲ ਆ ਜਾਂਦੀ ਹੈ ਵੀ ਜਦੋਂ ਤੁਸੀਂ ਖਾਲਿਸਤਾਨ ਐਲਾਨਨਾਮੇ ਦੇ ਉੱਤੇ ਬਹਿ ਕੇ ਜਾਂ ਉਹਦੇ ਫੋਕਸ ਦੇ ਵਿੱਚ ਗੱਲ ਕਰਦੇ ਹੋ ਤੇ ਸ਼ਾਇਦ ਜਿਨ੍ਹਾਂ ਨੇ ਪਹਿਲਾਂ ਸੰਘਰਸ਼ ਕੀਤਾ ਉਹਨਾਂ ਨੂੰ ਅਸੀਂ ਯੋਗ ਥਾਂ ਨਹੀਂ ਦਿੰਦੇ, ਐਵੇਂ ਦੀ ਪਰਸੈਪਸ਼ਨ ਦੁਨੀਆ ਦੇ ਵਿੱਚ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਪਰ ਇੱਦਾਂ ਦੀ ਕੋਈ ਗੱਲ ਨਹੀਂ ਗੀ। ਦਲ ਖਾਲਸਾ ਵੱਲੋਂ ਅਸੀਂ ਉਹਨਾਂ ਹਰ ਇੱਕ ਸਰੀਰ ਦਾ, ਹਰ ਇੱਕ ਰੂਹ ਦਾ ਸਤਿਕਾਰ ਕਰਦੇ ਹਾਂ ਜਿਨ੍ਹਾਂ ਨੇ ਇਸ ਐਲਾਨਨਾਮੇ ਤੋਂ ਪਹਿਲਾਂ ਵੀ ਆਪਣਾ ਸੰਘਰਸ਼ ਖਾਲਿਸਤਾਨ ਦੀ ਪ੍ਰਾਪਤੀ ਲਈ ਕੀਤਾ। ਇਸ ਡਾਕੂਮੈਂਟ ਨੇ, ਇਸ ਐਲਾਨਨਾਮੇ ਨੇ ਆਪਣੀ ਇੱਕ ਅਹਿਮ ਜਗ੍ਹਾ ਬਣਾਈ। ਉਸ ਦੇ ਬਾਰੇ ਸਰਦਾਰ ਕੰਵਰਪਾਲ ਸਿੰਘ ਉਹਨਾਂ ਨੇ ਜਿਹੜਾ ਸੰਦੇਸ਼ ਪੜ੍ਹਿਆ ਹੈ ਔਰ ਜਿਹੜਾ ਉਹਨਾਂ ਲੈਕਚਰ ਕੀਤਾ ਉਹਦੇ ਵਿੱਚ ਉਹ ਗੱਲ ਕਰ ਗਏ ਨੇ, ਮੈਂ ਉਹਨੂੰ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ। ਪਰ ਮੋਟੇ ਗੱਲ ਦੇ ਵਿੱਚ ਇੱਕ ਚੀਜ਼ ਮੈਂ ਦੁਬਾਰਾ ਫੇਰ ਰਿਪੀਟ ਕਰ ਦੇਣੀ ਚਾਹੁੰਦਾ ਹੈ ਕਿ ਇਸ ਐਲਾਨਨਾਮੇ ਤੋਂ ਬਾਅਦ ਦੁਨੀਆ ਦੇ ਵਿੱਚ
ਇਹ ਗੱਲ ਗਈ ਕਿ ਜਿੰਨੇ ਸਿੰਘ ਸਿੰਘਣੀਆਂ ਪੰਜਾਬ ਦੀ ਧਰਤੀ ਦੇ ਉੱਤੇ ਹਕੂਮਤ ਖਿਲਾਫ ਲੜਦਿਆਂ ਸ਼ਹਾਦਤਾਂ ਪ੍ਰਾਪਤ ਕਰ ਗਏ ਜਾਂ ਉਹਨਾਂ ਦੀਆਂ ਜੇਲ੍ਹਾਂ 'ਚ ਬੈਠੇ ਨੇ ਜਾਂ ਕਿਸੇ ਵੀ ਕਾਰਨ ਉਹਨਾਂ ਦਾ ਤਸ਼ੱਦਦ ਸਹਿ ਚੁੱਕੇ ਜਾਂ ਸਹਿ ਰਹੇ ਨੇ, ਉਹ ਖਾਲਿਸਤਾਨੀ ਨੇ। ਉਹਨਾਂ ਨੂੰ ਇੱਕ ਪਹਿਚਾਨ ਮਿਲੀ। ਇਹਦਾ ਮਤਲਬ ਇਹ ਨਹੀਂ ਹੈ ਕਿ ਪਹਿਲੇ ਕੋਈ ਖਾਲਿਸਤਾਨੀ ਹੈ ਨਹੀਂ ਸੀ, ਉਹ ਵੀ ਸੀ, ਪਰ ਕੌਮੀ ਰੂਪ ਦੇ ਵਿੱਚ, ਵੱਡੇ ਰੂਪ ਦੇ ਵਿੱਚ ਸਾਡੀ ਕੌਮ ਨੂੰ ਬਹੁਤਾਤ ਰੂਪ ਦੇ ਵਿੱਚ ਇਹ ਪਹਿਚਾਨ ਮਿਲੀ ਕਿ ਇਹ ਸੰਘਰਸ਼ ਖਾਲਿਸਤਾਨ ਦੀ ਪ੍ਰਾਪਤੀ ਲਈ ਚੱਲ ਰਿਹਾ ਹੈ। ਇਸ ਡਾਕੂਮੈਂਟ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ ਜਿਨ੍ਹਾਂ ਨੂੰ ਅੱਜ ਨਵੇਂ ਸੰਦਰਭ ਦੇ ਵਿੱਚ ਵਿਚਾਰਿਆ ਜਾ ਸਕਦਾ ਹੈ। ਇਹਨਾਂ ਦੇ ਵਿੱਚ ਕੋਈ ਕੱਟ ਵੱਧ ਕੀਤੀ ਜਾ ਸਕਦੀ ਹੈ, ਕਿਉਂਕਿ ਕੋਈ ਵੀ ਇਹ ਡਾਕੂਮੈਂਟ ਸਿਰਫ ਗੁਰਬਾਣੀ ਤੋਂ ਬਿਨਾਂ ਕੋਈ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਇਲਾਹੀ ਹੋਵੇ ਤੇ ਜਿਹਦੇ ਵਿੱਚ ਬਦਲਾਅ ਨਾ ਕੀਤੇ ਜਾ ਸਕਦੇ ਹੋਣ। ਹਾਲਾਤਾਂ ਮੁਤਾਬਕ ਹਰ ਚੀਜ਼ ਦੇ ਵਿੱਚ ਨਵਾਂਪਨ ਆ ਉਹ ਲਿਆਂਦਾ ਜਾ ਸਕਦਾ ਹੈ, ਪਰ ਫਿਰ ਵੀ ਇਸ ਡਾਕੂਮੈਂਟ ਦੇ ਆਧਾਰਿਤ ਹੀ ਜਿਹੜੀਆਂ ਕੁਝ ਗੱਲਾਂ ਨੇ ਜਿਹੜੀਆਂ ਮੈਨੂੰ ਲੱਗਦਾ ਹੈ ਕਿ ਸਾਡੇ ਅੱਜ ਦੇ ਨੌਜਵਾਨਾਂ ਨੂੰ ਪੜ੍ਹਨੀਆਂ ਵੀ ਚਾਹੀਦੀਆਂ ਨੇ, ਸਮਝਣੀਆਂ ਵੀ ਚਾਹੀਦੀਆਂ ਨੇ ਔਰ ਅੱਜ ਦੇ ਸੰਦਰਭ ਦੇ ਵਿੱਚ ਵਿਚਾਰਨੀਆਂ ਵੀ ਚਾਹੀਦੀਆਂ ਨੇ, ਉਹ ਮੈਂ ਕੁਝ ਗੱਲਾਂ ਇਸ ਡਾਕੂਮੈਂਟ ਦੇ ਵਿੱਚੋਂ ਪੜ੍ਹ ਕੇ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਨੀਆਂ ਚਾਹੁੰਦਾ ਹਾਂ। ਵੀ ਜਿਵੇਂ ਇਹ ਡਾਕੂਮੈਂਟ ਆ ਖਾਲਿਸਤਾਨ ਦੇ ਬਾਰੇ, ਖਾਲਿਸਤਾਨ ਦਾ ਐਲਾਨ ਆ, ਤੇ ਇਹਦੇ ਵਿੱਚ ਰਾਜਸੀ ਪੱਖ ਵੀ ਰੱਖਿਆ ਗਿਆ। ਸਾਡਾ ਸਮਾਜਿਕ ਢਾਂਚਾ ਜਿਹੜਾ ਕਿੱਦਾਂ ਦਾ ਹੋਵੇਗਾ ਉਹਦੇ ਬਾਰੇ ਵੀ ਕੁਝ ਚਾਨਣ ਪਾਇਆ ਗਿਆ ਔਰ ਇਹਨੂੰ ਜਿੰਨਾ ਚਾਹੀਏ ਅਸੀਂ ਇਲੈਬੋਰੇਟ ਕਰ ਸਕਦੇ ਹਾਂ, ਜਿੰਨਾ ਚਾਹੀਏ ਇਹਦੇ 'ਚ ਵਿਸਥਾਰ ਕਰ ਸਕਦੇ ਹਾਂ। ਔਰ ਉਹਦੇ ਲਈ ਸਭ ਤੋਂ ਪਹਿਲੀ ਅਪੀਲ ਮੈਂ ਆਪਣੇ ਵਿਦਵਾਨ ਵਰਗ ਨੂੰ ਕਰਾਂਗਾ ਕਿ ਜ਼ਰੂਰੀ ਨਹੀਂ ਕਿ ਇਸੇ ਨੂੰ ਆਧਾਰ ਬਣਾ ਕੇ, ਪਰ ਇਹਦੇ ਵਿੱਚੋਂ ਜਿਹੜੀਆਂ ਚੀਜ਼ਾਂ ਲਈਆਂ ਜਾ ਸਕਦੀਆਂ ਨੇ ਉਹਨੂੰ ਗੁਰਬਾਣੀ ਦੀ ਕਸਵੱਟੀ ਦੇ ਉੱਤੇ ਤੋਲ ਕੇ ਅਸੀਂ ਆਪਣਾ ਜਿਹੜਾ ਵਿਜ਼ਨ ਹੈ ਅਗਲਾ, ਜਿਹੜਾ ਸਾਡੇ ਇਹ ਢਾਂਚੇ ਨੇ ਅਲੱਗ-ਅਲੱਗ, ਚਾਹੇ ਰਾਜਸੀ ਨੇ, ਚਾਹੇ ਸਮਾਜਿਕ ਨੇ, ਚਾਹੇ ਆਰਥਿਕ ਢਾਂਚੇ ਨੇ, ਉਹਨਾਂ ਦੇ ਉੱਤੇ ਕੰਮ ਕਰਨ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸੋ ਉਹ ਅਸੀਂ ਕਰੀਏ। ਪਰ ਜਦੋਂ ਅੱਜ ਦੇ ਸਮਾਜ 'ਚ ਅਸੀਂ ਵਿਚਰਦੇ ਹਾਂ ਤੇ ਖਾਲਿਸਤਾਨ ਨੂੰ ਲੈ ਕੇ ਬਹੁਤ ਸਾਰੇ ਭਰਮ ਭੁਲੇਖੇ ਜਿਹੜੇ ਨੇ ਸਰਕਾਰਾਂ ਵੱਲੋਂ ਪਾ ਦਿੱਤੇ ਗਏ ਨੇ। ਕੁਝ ਉਹ ਨੇ ਜਿਹੜੇ ਸਰਕਾਰਾਂ ਨੇ ਪਾ ਦਿੱਤੇ ਤੇ ਕਈ ਇਹੋ ਜਿਹੇ ਵੀ ਨੇ ਜਿਹੜੇ ਅਸੀਂ ਆਪਣੇ ਆਪ ਹੀ ਆਪਣੇ ਦਿਮਾਗਾਂ ਦੇ ਵਿੱਚ ਪਾਲੇ ਨੇ ਵੀ ਨਹੀਂ ਜੀ, ਜੇ ਖਾਲਿਸਤਾਨ ਬਣੂਗਾ ਤੇ ਆਹ ਕਿੱਦਾਂ ਹੋਊਗਾ, ਉਹ ਕਿੱਦਾਂ ਹੋਊਗਾ, ਸਰਹੱਦ ਕਿੱਧਰ ਨੂੰ ਜਾਊਗੀ, ਟ੍ਰੇਡ ਕਿੱਦਾਂ ਕਰੋਗੇ, ਆਰਥਿਕਤਾ ਕਿੱਦਾਂ ਦੀ ਹੋਊਗੀ, ਸਮਾਜਿਕ ਢਾਂਚੇ ਕਿੱਦਾਂ ਦੇ ਹੋਣਗੇ, ਤੁਸੀਂ ਪਿੰਡਾਂ ਦੇ ਸ਼ਮਸ਼ਾਨ ਘਾਟ ਇੱਕ ਕਿੱਦਾਂ ਕਰੋਗੇ, ਗੁਰੂ ਘਰ ਕਿੱਦਾਂ ਇੱਕ ਕਰੋਗੇ। ਇਹੋ ਜਿਹੇ ਬੜੇ ਬੇਤੁਕੇ ਜਿਹੇ ਸਵਾਲ, ਪਰ ਅਹਿਮ ਸਵਾਲ। ਬੇਤੁਕੇ ਮੈਂ ਕਈ ਵਾਰੀ ਇਸ ਕਰਕੇ ਨਾਲ ਸ਼ਬਦ ਵਰਤਿਆ ਤੇ ਅਹਿਮ ਦੋਵੇਂ ਸ਼ਬਦ ਵਰਤੇ ਨੇ ਵੀ ਇਹ ਅਹਿਮੀਅਤ ਰੱਖਦੇ ਨੇ ਜੇ ਇਹਨਾਂ ਨੂੰ ਕੋਈ ਸੀਰੀਅਸ ਹੋ ਕੇ ਕਰੇ ਤੇ, ਪਰ ਜੇ ਸਿਰਫ ਢੁੱਚਰ ਡਾਉਣ ਲਈ ਕਰਨੇ ਨੇ ਤਾਂ ਫਿਰ ਇਹ ਬੇਤੁਕੇ ਨੇ। ਪਰ ਜੇ ਇਹਨੂੰ ਸੀਰੀਅਸ ਹੋ ਕੇ ਸੋਚਿਆ ਜਾਵੇ ਤਾਂ ਫਿਰ ਇਹਨਾਂ ਦੇ ਉੱਤੇ ਕੰਮ ਕਰਨ ਦੀ ਸਾਨੂੰ ਜ਼ਰੂਰਤ ਹੈ। ਤੇ ਉਹਨਾਂ ਦੇ ਵਿੱਚੋਂ ਕਈਆਂ ਦੇ ਜਵਾਬ ਇਸ ਡਾਕੂਮੈਂਟ ਦੇ ਵਿੱਚ ਹੈਗੇ ਨੇ ਤੇ ਜਿਨ੍ਹਾਂ ਨੂੰ ਹੋਰ ਜ਼ਿਆਦਾ ਮੈਨੂੰ ਲੱਗਦਾ ਨਿਖਾਰਨ ਦੀ ਜ਼ਰੂਰਤ ਆ। ਖੈਰ ਜਿੰਨੇ ਕੁ ਇਹਦੇ ਵਿੱਚ ਹੈ ਨੇ ਉਹ ਮੈਂ ਕੋਟ ਕਰਕੇ ਜ਼ਰੂਰ ਤੁਹਾਡੇ ਨਾਲ ਗੱਲ ਹੈ ਉਹ ਸਾਂਝੀ ਕਰਨੀ ਚਾਹੁੰਦਾ ਹਾਂ। ਕਿ ਜਿਵੇਂ ਇੱਕ ਪਹਿਲਾ ਢੁੱਚਰ ਡਾਈ ਜਾਂਦੀ ਆ ਲੋਕਾਂ ਵੱਲੋਂ ਜਾਂ ਸਰਕਾਰਾਂ ਵੱਲੋਂ, ਉਹ ਇਹ ਵੀ ਜਿੱਦਣ ਖਾਲਿਸਤਾਨ ਜਦੋਂ ਬਣਾਉਣ ਦੀ ਗੱਲ ਕਰਦੇ ਨੇ ਤੇ ਇਹਨਾਂ ਦਾ ਮਤਲਬ ਆ ਵੀ ਖੂਨ ਖਰਾਬਾ ਹੋਵੇ, 47 ਵਾਂਗੂ ਵੱਡ ਵਡਾਈਆ ਹੋਊਗਾ, ਇਹੇ ਜਿਹੇ ਇੱਥੋਂ ਹਿੰਦੂ ਕੱਢ ਦਿੱਤੇ ਜਾਣਗੇ, ਬਾਕੀ ਇੰਡੀਆ ਦੇ ਵਿੱਚ ਵਸਦੇ ਸਿੱਖਾਂ ਦਾ ਕੀ ਹਾਲ ਹੋਊਗਾ, ਇੱਦਾਂ ਦੇ ਸਵਾਲ ਉਠਾਏ ਜਾਂਦੇ ਨੇ। ਪਰ ਉਸ ਸਮੇਂ ਦੀ ਲੀਡਰਸ਼ਿਪ ਦੀ ਦੂਰਅੰਦੇਸ਼ੀ ਵੇਖੀਏ ਅਸੀਂ ਵੀ ਇਸ ਡਾਕੂਮੈਂਟ ਦੇ ਵਿੱਚ ਸੰਕੇਤਕ ਰੂਪ 'ਚ ਉਹਦਾ ਜਵਾਬ ਦਿੱਤੇ ਹੋਏ ਨੇ। ਮੈਂ ਹੂਬਹੂ ਉਹਨਾਂ ਦੇ ਸ਼ਬਦ ਪੜ੍ਹ ਕੇ ਤੁਹਾਡੇ ਨਾਲ ਸਾਂਝੇ ਕਰਨ ਲੱਗਾ ਕਿ ਜਿਹੜੀ ਇਹ ਗੱਲ ਕਹੀ ਜਾਂਦੀ ਹੈ ਕਿ ਇੱਥੇ ਉਥਲ ਪੁਥਲ ਹੋਊਗੀ, ਇੱਥੇ ਪਤਾ ਨਹੀਂ ਕਿਵੇਂ ਮਤਲਬ ਭਗਦੜ ਮਚੇਗੀ। ਸੋ ਉਹਦੇ ਵਿੱਚ ਜਵਾਬ ਦਿੰਦੇ ਨੇ ਕਿ ਅਸੀਂ ਕੋਈ ਉਥਲ ਪੁਥਲ ਕਰਨ ਅਤੇ ਅਜਾਹੀਂ ਲਹੂ ਡੋਲਣ ਦੇ ਹੱਕ ਵਿੱਚ ਨਹੀਂ ਅਤੇ ਦੂਸਰਿਆਂ ਪਾਸੋਂ ਵੀ ਇਹੋ ਆਸ ਕਰਦੇ ਹਾਂ। ਮਤਲਬ ਇਹ ਜ਼ਿੰਮੇਵਾਰੀ ਇਕੱਲੀ ਸਾਡੀ ਨਹੀਂ ਗੀ ਵੀ ਉਥਲ ਪੁਥਲ ਨਾ ਹੋਵੇ ਤੇ ਲਹੂ ਨਾ ਡੋਲੇ, ਇਹਦੀ ਜ਼ਿੰਮੇਵਾਰੀ ਦੂਸਰੀਆਂ ਧਿਰਾਂ ਤੇ ਵੀ ਆ। ਦੂਸਰੀਆਂ ਧਿਰਾਂ ਦਾ ਮਤਲਬ ਇਹ ਨਹੀਂ ਕਿ ਪੰਥਕ ਪਿੜ ਵਿੱਚ ਵਿਚਰਦੀਆਂ, ਦੂਸਰੀ ਧਿਰ ਦਾ ਮਤਲਬ ਆ ਹਿੰਦੁਸਤਾਨ ਦੇ ਉੱਤੇ ਵੀ ਆ, ਉਹਨਾਂ ਦੇ ਉੱਤੇ ਵੀ ਇਹ ਬਰਾਬਰ ਜ਼ਿੰਮੇਵਾਰੀ ਬਣਦੀ ਆ ਕਿ ਉਹ ਇਸ ਮਸਲੇ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਹੱਲ ਕਰੇ। ਔਰ ਇਹਦੇ ਨਾਲ ਹੀ ਅੱਗੇ ਲਿਖਦੇ ਨੇ ਕਿ ਭਾਰਤ ਦੀ ਹਿੰਦੂ ਬਹੁਗਿਣਤੀ ਅਤੇ ਸਰਕਾਰ ਦੇ ਸਾਹਮਣੇ ਸਾਰੇ ਮਸਲੇ ਗੱਲਬਾਤ ਰਾਹੀਂ ਨਜਿੱਠਣ ਲਈ ਆਪਣਾ ਸੰਕਲਪ ਜ਼ਾਹਰ ਕਰਦੇ ਆ। ਮਤਲਬ ਉਹ ਆਪਣਾ ਪੱਖ ਰੱਖ ਰਹੇ ਨੇ ਵੀ ਅਸੀਂ ਤੁਹਾਡੇ ਸਾਹਮਣੇ ਇਹ ਆਪਣਾ ਪੱਖ ਜ਼ਾਹਰ ਕਰਦੇ ਹਾਂ ਵੀ ਅਸੀਂ ਗੱਲਬਾਤ ਦੇ ਰਾਹੀਂ ਇਸ ਮਸਲੇ ਨੂੰ ਨਜਿੱਠਣ ਦੇ ਲਈ ਤਿਆਰ ਹਾਂ। ਹੁਣ ਇੱਕ ਧਿਰ ਤਿਆਰ ਬੈਠੀ ਆ ਤੇ ਦੂਸਰੇ ਪਾਸਿਓਂ ਕਮੀ ਫਿਰ ਕਿੱਧਰੋਂ ਆ? ਸਰਕਾਰ ਵਾਲੇ ਪਾਸਿਓਂ ਆ, ਜਿਸ ਦੇ ਨਾਲ ਅਸੀਂ ਲੜ ਰਹੇ ਹਾਂ ਉਧਰਲੇ ਪਾਸਿਓਂ ਆ। ਸੋ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਵੀ ਇਸ ਮਸਲੇ ਨੂੰ ਬਹਿ ਕੇ ਨਜਿੱਠਿਆ ਜਾਵੇ ਤੇ ਇਹੀ ਗੱਲ ਕਸ਼ਮੀਰ ਤੇ ਵੀ ਢੁੱਕਦੀ ਹੈ। ਕਸ਼ਮੀਰ ਦਾ ਮਸਲਾ ਵੀ ਪੋਲੀਟੀਕਲੀ ਬਹਿ ਕੇ ਹੱਲ ਹੋਣਾ ਆ, ਪਰ ਇੰਡੀਆ ਦਾ ਇਹ ਰਵੱਈਆ ਹੈ ਕਿ ਉਹ ਹਰ ਇਸ ਤਰ੍ਹਾਂ ਦੀ ਮੂਵਮੈਂਟ ਨੂੰ ਹਥਿਆਰ ਦੇ ਨਾਲ ਦੱਬਣਾ ਚਾਹੁੰਦਾ ਹੈ।
ਲੋਕਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਦੱਬਣਾ ਚਾਹੁੰਦਾ ਹੈ, ਜਿਹੜਾ ਆਵਾਜ਼ ਚੁੱਕਦਾ ਹੈ ਉਹਦੀ ਆਵਾਜ਼ ਨੂੰ ਬੰਦ ਕਰਕੇ ਦੱਬਣਾ ਚਾਹੁੰਦਾ ਹੈ। ਸੋ ਇਹ ਸਾਰੀਆਂ ਚੀਜ਼ਾਂ ਲਗਾਤਾਰ ਚੱਲਦੀਆਂ ਆ ਰਹੀਆਂ ਨੇ, ਪਰ ਇਸ ਤਰੀਕੇ ਦੇ ਨਾਲ ਮਸਲਾ ਹੱਲ ਨਹੀਂ ਹੋਣਾ। ਪਰ ਸਾਡੀ ਲੀਡਰਸ਼ਿਪ ਦੀ ਉਸ ਸਮੇਂ ਦੀ ਇਹ ਮੈਚਿਓਰਿਟੀ ਹੀ ਕਿ ਉਹਨਾਂ ਨੇ ਉਦਣ ਵੀ ਇਹ ਗੱਲ ਕਹੀ ਵੀ ਅਸੀਂ ਇਸ ਚੀਜ਼ ਲਈ ਤਿਆਰ ਹਾਂ, ਔਰ ਇਹ ਗੱਲ ਉਦਣ ਕਹਿ ਰਹੇ ਨੇ ਸਾਡੀ ਖੁੱਲ੍ਹ ਦਿਲੀ ਵੇਖੋ ਜਿੱਦਣ ਅਸੀਂ ਹਿੰਦੁਸਤਾਨ ਦਾ ਹਮਲਾ ਆਪਣੇ ਅਕਾਲ ਤਖਤ ਸਾਹਿਬ ਦੇ ਉੱਤੇ ਵੇਖ ਚੁੱਕੇ ਹਾਂ। ਉਦਣ ਵੀ ਸਿੱਖ ਇੰਨੀ ਨਰਮਾਈ ਤੇ ਇੰਨੀ ਸ਼ਾਂਤੀ ਵਿਖਾਲ ਰਿਹਾ ਆ ਕਿ ਉਹ ਕਹਿ ਰਿਹਾ ਵੀ ਆਓ ਗੱਲਬਾਤ ਦੇ ਨਾਲ ਬਹਿ ਕੇ ਮਸਲਾ ਹੱਲ ਕਰੀਏ। ਪਰ ਦੂਸਰੇ ਪਾਸੇ ਜਿਹੜੀ ਬਹੁ ਗਿਣਤੀ ਔਰ ਜਿਹੜਾ ਹਿੰਦੂਤਵੀ ਮੁਲਕ ਆ, ਜਿਹੜਾ ਆਪਣੇ ਆਪ ਨੂੰ ਕਹਿੰਦਾ ਕਿ ਅਸੀਂ ਤੇ ਪਰਮੋ ਹਿੰਸਾ ਦੇ ਉੱਤੇ ਵਿਸ਼ਵਾਸ ਰੱਖਦੇ ਹਾਂ, ਅਸੀਂ ਬੜੇ ਸੌਫਟ ਹਾਰਟਡ ਹਾਂ, ਸਾਡੇ ਦਿਲ ਬੜੇ ਨਰਮ ਨੇ ਜੀ, ਅਸੀਂ ਤੇ ਜੀਵ ਹੱਤਿਆ ਤੱਕ ਨਹੀਂ ਕਰਦੇ, ਉਹ ਬੰਦਾ ਹੈ ਜਾਂ ਉਹ ਸਰਕਾਰਾਂ ਕਿੱਧਰ ਨੂੰ ਜਾ ਰਹੀਆਂ ਨੇ। ਸੋ ਇਹ ਸਵਾਲੀਆ ਚਿੰਨ੍ਹਾਂ ਦੇ ਉਹਨਾਂ ਦੇ ਉੱਤੇ। ਸੋ ਇਸੇ ਗੱਲ ਦੀ ਉਹ ਅੱਗੇ ਜਿਹੜੀ ਦੂਸਰੀ ਮੁਲਕਾਂ ਦੇ ਵਿੱਚ ਜਿਹੜੀ ਗੱਲ ਆ ਉਹਨਾਂ ਦੀ ਮੈਚਿਓਰਿਟੀ ਆ ਉਹ ਕਿੱਥੋਂ ਦਿਖਦੀ ਆ ਵੀ ਉਹ ਇਸ ਮੁਲਕ ਨੂੰ ਦੁਨੀਆ ਦੇ ਵਿੱਚੋਂ ਕੋਈ ਆਈਸੋਲੇਟ ਨਹੀਂ ਕਰਨਾ ਚਾਹੁੰਦੇ। ਆਈਸੋਲੇਟ ਦਾ ਮਤਲਬ ਹੁੰਦਾ ਵੀ ਦੁਨੀਆ ਨਾਲੋਂ ਵੱਖਰਾ ਜਾਂ ਨਹੀਂ ਕਰਨਾ ਚਾਹੁੰਦੇ ਵੀ ਦੁਨੀਆ ਦੇ ਵਿੱਚ ਮਿਲੇ ਹੀ ਨਾ ਕਿਸੇ ਦੇ ਨਾਲ ਜਾਂ ਦੁਨੀਆ ਦੇ ਵਿੱਚ ਵਿਚਰੇ ਨਾ ਕਿਸੇ ਦੇ ਨਾਲ। ਉਹ ਇਸ ਸਮਾਜ ਦੇ ਵਿੱਚ, ਇਸ ਪੂਰੀ ਦੁਨੀਆ ਦੇ ਵਿੱਚ ਇੱਕ ਰਾਜ ਸਥਾਪਿਤ ਕਰਨਾ ਚਾਹੁੰਦੇ ਨੇ, ਔਰ ਉਹਦੇ ਲਈ ਉਹ ਅਪੀਲ ਕਰਦੇ ਨੇ। ਕਿਹਨਾਂ ਨੂੰ ਅਪੀਲ ਕਰਦੇ ਨੇ? ਉਹ ਕਹਿੰਦੇ UNO, ਜਿਹਨੂੰ ਅੱਜ ਕੱਲ੍ਹ UN ਇਕੱਲਾ ਕਹਿ ਦਿੱਤਾ ਜਾਂਦਾ। UNO ਅਤੇ ਉਸ ਦੇ ਸਾਰੇ ਮੈਂਬਰ ਦੇਸ਼ਾਂ ਤੋਂ ਵੀ ਰਾਜਸੀ ਮਾਨਤਾ ਦੀ ਮੰਗ ਕਰਦੇ ਆ, ਮਤਲਬ ਕਿ ਇੱਕ ਦੂਸਰੇ ਨੂੰ ਅਪਣਾਉਣ ਦੀ ਮੰਗ ਕਰਦੇ ਨੇ ਵੀ ਜਿਹੜੇ ਉਹ ਵਰਲਡ ਪਾਵਰਸ ਨੇ ਉਹਨਾਂ ਨੂੰ ਇਹ ਕਹਿ ਰਹੇ ਨੇ ਵੀ ਜਿਹੜਾ ਸਾਡਾ ਰਾਜਸੀ ਢਾਂਚਾ ਹੈ, ਜਿਹੜਾ ਖਾਲਿਸਤਾਨ ਆ, ਉਹਨੂੰ ਰਿਕੋਗਨਾਈਜ਼ ਕੀਤਾ ਜਾਵੇ। ਸੋ ਉਹਨੂੰ ਰਿਕੋਗਨਾਈਜ਼ ਕਰਨ ਦਾ ਮਤਲਬ ਕਿ ਅਸੀਂ ਦੁਨੀਆ ਦੇ ਨਾਲ ਮਿਲ ਕੇ ਚੱਲਣਾ ਚਾਹੁੰਦੇ ਹਾਂ। ਅਸੀਂ ਕੋਈ ਇਹ ਨਹੀਂ ਚਾਹੁੰਦੇ ਕਿ ਸਾਡੇ ਇਸ ਬਾਰਡਰ ਦੇ ਆਲੇ ਦੁਆਲੇ ਇੱਕ ਐਸੀ ਤਾਰ ਲੱਗ ਜੇ ਜਿੱਦੇ ਵਿੱਚ ਸਿਰਫ ਸਿੱਖ ਜਿਹੜੇ ਆ ਉਹ ਇੱਕ ਸੁਪਨੇ ਵਾਂਗੂ ਰਹਿਣ ਤੇ ਬਾਕੀ ਦੁਨੀਆ ਲਈ ਇਹ ਹੋ ਜਾਏ ਕਿ ਪਤਾ ਨਹੀਂ ਸਿੱਖ ਹੁੰਦੇ ਵੀ ਕਿੱਦਾਂ ਦੇ ਨੇ। ਜਾਂ ਅਸੀਂ ਕੋਈ ਇਦਾਂ ਦਾ ਰਾਜ ਨਹੀਂ ਚਾਹੁੰਦੇ ਵੀ ਸਾਡੇ ਬਾਰਡਰਾਂ ਦੇ ਉੱਤੇ ਸਿਰਫ ਤੋਪਾਂ ਹੀ ਬੀੜੀਆਂ ਹੋਣ ਤੇ ਬੰਦੇ 47 ਲੈ ਕੇ ਖਲੋਤੇ ਹੋਣ ਵੀ ਜਿੰਨੇ ਇੱਧਰ ਨੂੰ ਅੱਖ ਕੀਤੀ ਤੇ ਅਸੀਂ ਝਾੜ ਕੇ ਰੱਖ ਦਿਆਂਗੇ ਵੀ ਇਸ ਧਰਤੀ ਤੇ ਅਸੀਂ ਕਿਸੇ ਦਾ ਪੈਰ ਨਹੀਂ ਪੈਣ ਦੇਣਾ। ਇਦਾਂ ਦੀ ਕੋਈ ਗੱਲ ਨਹੀਂ। ਅਸੀਂ ਇਸ ਦੁਨੀਆ ਦੇ ਨਾਲ ਰਲ ਕੇ ਚੱਲਣਾ ਚਾਹੁੰਦੇ ਹਾਂ। ਜਿਵੇਂ ਦੂਸਰੇ ਮੁਲਕ ਬਣੇ ਨੇ ਉਵੇਂ ਸਾਡਾ ਇੱਕ ਮੁਲਕ ਬਣੇਗਾ, ਪਰ ਉਹਦਾ ਢਾਂਚਾ, ਉਹਦਾ ਸਿਸਟਮ ਅਸੀਂ ਆਪਣੀ ਵਿਚਾਰਧਾਰਾ ਦੇ ਅਨੁਸਾਰ ਜਿਹੜਾ ਆ ਉਸਾਰਨਾ ਆ। ਸੋ ਉੱਥੇ ਹੀ ਉਹ ਇਸ ਗੱਲ ਦੀ ਅਪੀਲ ਕਰਦੇ ਨੇ UNO ਪਾਸ ਅਸੀਂ ਖਾਲਿਸਤਾਨ ਸੰਬੰਧੀ ਸਿਆਸੀ ਸ਼ਬਦ ਲਿਖਣ ਵਾਲੇ ਨੇ ਵੀ UNO ਪਾਸ ਅਸੀਂ ਸਿਆਸੀ, ਫੌਜੀ ਅਤੇ ਮਨੁੱਖੀ ਅਧਿਕਾਰਾਂ ਦੇ ਪੈਦਾ ਹੋਏ ਅਤੇ ਪੈਦਾ ਹੋਣ ਵਾਲੇ ਮਸਲਿਆਂ ਵਿੱਚ ਵੀ ਸਹਾਇਤਾ ਦੀ ਮੰਗ ਕਰਦੇ। ਹੁਣ ਇੱਥੇ ਅਹਿਮ ਇੱਕ ਸਵਾਲ ਹੈ ਜਿਹੜਾ ਸਾਡਾ ਕਈ ਵਾਰੀ ਮਤਲਬ ਸਾਡੇ ਸਾਹਮਣੇ ਫੇਰ ਸੁੱਟਿਆ ਜਾਂਦਾ ਸਮਾਜ ਦੇ ਵਿੱਚ ਵੀ ਜੇ ਤੁਸੀਂ ਖਾਲਿਸਤਾਨ ਲੈ ਲਿਆ, ਜੇ ਤੁਸੀਂ ਆਜ਼ਾਦ ਕਰ ਲਿਆ ਤੇ ਫੌਜ ਕਿੱਥੋਂ ਲਿਆਓਗੇ, ਸਰਹੱਦਾਂ ਦੀ ਰਾਖੀ ਕਿਵੇਂ ਕਰੋਗੇ, ਤੁਹਾਡੇ ਕੋਲ ਮਿਲਟਰੀ ਕਿੱਥੇ ਆ? ਇਹੋ ਜਿਹੀਆਂ ਸਾਰੀਆਂ ਚੀਜ਼ਾਂ ਸੁੱਟੀਆਂ ਜਾਂਦੀਆਂ ਨੇ। ਪਰ ਉੱਥੇ ਉਹ ਇਸ ਰਿਐਲਿਟੀ ਨੂੰ ਮਹਿਸੂਸ ਕਰਦੇ ਹੋਏ ਕਿ ਹਾਲ ਦੀ ਘੜੀ ਸਾਡੇ ਕੋਲ ਓਨੀ ਵੱਡੀ ਮਿਲਟਰੀ ਨਹੀਂ ਮੌਜੂਦ ਵੀ ਅਸੀਂ ਆਪਣੀਆਂ ਸਰਹੱਦਾਂ ਨੂੰ ਮਹਿਫੂਜ਼ ਕਰੀਏ, ਪਰ ਅਸੀਂ ਦੁਨੀਆ ਨੂੰ ਅਪੀਲ ਕੀਤੀ ਵੀ ਸਾਡੀ ਇਹਨਾਂ ਚੀਜ਼ਾਂ 'ਚ ਮਦਦ ਕੀਤੀ ਜਾਵੇ। ਪਰ ਇਹ ਇਸ ਡਾਕੂਮੈਂਟ ਤੇ ਆਧਾਰਿਤ ਆ। ਪਰ ਜੇ ਇਹਨੂੰ ਤੁਸੀਂ ਅੱਜ ਦੇ ਹਿਸਾਬ ਨਾਲ ਇਲੈਬੋਰੇਟ ਕਰੋ ਜਾਂ ਇਹਨੂੰ ਥੋੜਾ ਹੋਰ ਜ਼ਿਆਦਾ ਬੈਟਰ ਅਸੀਂ ਕਰਨਾ ਹੋਵੇ ਤਾਂ ਇਹਦਾ ਜਵਾਬ ਇਹ ਬਣਦਾ ਆ ਵੀ ਜਿਹੜੀ ਦੁਨੀਆ ਸਾਨੂੰ ਕਹਿੰਦੀ ਹੈ ਵੀ ਤੁਸੀਂ ਮਿਲਟਰੀ ਕਿੱਥੋਂ ਲਿਆਓਗੇ, ਤੁਸੀਂ ਸਰਹੱਦਾਂ ਸੁਰੱਖਿਅਤ ਕਿਵੇਂ ਕਰੋਗੇ, ਜਾਂ ਤੁਸੀਂ ਹਥਿਆਰ ਕਿੱਥੋਂ ਲਿਆਓਗੇ ਇਹਨਾਂ ਚੀਜ਼ਾਂ ਨੂੰ ਸੁਰੱਖਿਅਤ ਕਰਨ ਦੇ ਲਈ, ਇਹਦਾ ਜਵਾਬ ਬੜਾ ਸਾਫ਼ ਜਿਹਾ ਹੈ। ਅਸੀਂ ਦੁਨੀਆ ਦੇ ਨਾਲੋਂ ਟ੍ਰੇਡ ਖਤਮ ਨਹੀਂ ਕਰ ਦੇਣਾ। ਇੰਡੀਆ ਜਿਹੜਾ ਅੱਜ ਵੀ ਸਾਨੂੰ ਵੇਖੋ ਵੀ 70 ਸਾਲ ਹੋ ਗਏ ਇਸ ਮੁਲਕ ਨੂੰ ਬਣੇ ਨੂੰ, 75, ਇਹ ਕੱਲ ਵੀ ਫਰਾਂਸ ਦੇ ਕੋਲੋਂ ਹਥਿਆਰ ਖਰੀਦ ਰਿਹਾ ਹੈ। ਇਹ ਮੁਲਕ ਜਿਹਨੂੰ 75 ਸਾਲ ਹੋ ਗਏ ਬਣੇ ਨੂੰ, ਉਹ ਅਜੇ ਵੀ ਜਿਹੜੇ ਹਥਿਆਰ ਆ ਜਾਂ ਜਹਾਜ਼ ਆ ਉਹ ਕੱਲ ਅਜੇ ਫਰਾਂਸ ਦੇ ਕੋਲੋਂ ਖਰੀਦ ਕੇ ਹਟਿਆ। ਸੋ ਅਸੀਂ ਵੀ ਦੁਨੀਆ ਦੇ ਕੋਲੋਂ ਖਰੀਦ ਸਕਾਂਗੇ। ਤੇ ਜਿਹੜੀ ਸਾਡੀ ਫੌਜੀ ਨਫਰੀ ਆ ਵੀ ਫੌਜ ਕਿੱਥੋਂ ਲਿਆਓਗੇ, ਇਹਦਾ ਜਵਾਬ ਬੜਾ ਸੌਖਾ ਜਿਹਾ ਆ। ਇਹਨੂੰ ਹੋਰ ਜ਼ਿਆਦਾ ਵੀ ਮੈਂ ਵਾਰ-ਵਾਰ ਕਹਿ ਰਿਹਾ ਵੀ ਇਹਦੇ 'ਚ ਕਲੈਰਿਟੀ ਲਿਆਂਦੀ ਜਾ ਸਕਦੀ ਹੈ। ਅੱਜ ਦੇ ਸਮੇਂ ਦੇ ਵਿੱਚ ਜੇ ਆંકੜਿਆਂ ਦੇ ਮੁਤਾਬਕ ਜਾਈਏ, ਇਹ ਥੋੜਾ ਬਹੁਤੀ ਪਰਸੈਂਟੇਜ ਉੱਪਰ ਥੱਲੇ ਹੋ ਸਕਦੀ, ਪਰ ਰਾਉਂਡ ਫਿਗਰ ਮੈਂ ਤੁਹਾਨੂੰ ਦੱਸਣ ਲੱਗਾ ਕਿ ਇੰਡੀਆ ਦੀ ਜਿਹੜੀ ਤਕਰੀਬਨ 150 ਕਰੋੜ ਦੀ ਆਬਾਦੀ ਆ, ਇਹਨਾਂ ਦੇ ਕੋਲ ਤਕਰੀਬਨ 21-22 ਲੱਖ ਫੌਜ ਆ, ਔਰ ਉਸ 21-22 ਲੱਖ ਫੌਜ ਦੇ ਵਿੱਚ ਤਕਰੀਬਨ 1 ਲੱਖ ਬੰਦਾ ਪੰਜਾਬ ਦਾ ਆ। ਤੇ ਜਿੱਦਣ ਖਾਲਿਸਤਾਨ ਬਣੇਗਾ, ਉਹ ਮੈਂ ਇਸ ਪੰਜਾਬ ਦੀ ਗੱਲ ਕਰ ਰਿਹਾ ਹਾਂ, ਹਾਲਾਂਕਿ ਸਾਡਾ ਜਿਹੜਾ ਸੰਕਲਪ ਹੈ ਉਹ ਪੰਜਾਬੀ ਬੋਲਦੇ ਇਲਾਕਿਆਂ ਤੱਕ ਵੀ ਜਾਂਦਾ ਆ। ਜਿਹੜਾ ਸਾਡਾ ਦਾਅਵਾ ਆ ਉਹ ਸਿਰਫ ਇਸ ਪੰਜਾਬ ਤੱਕ ਸੀਮਤ ਨਹੀਂ ਰਹਿੰਦਾ, ਉਹ ਜਿੱਥੇ ਜਿੱਥੇ ਪੰਜਾਬੀ ਬੋਲਦੇ ਇਲਾਕੇ ਨੇ, ਚਾਹੇ ਹਰਿਆਣੇ ਦੇ ਨੇ, ਹਿਮਾਚਲ ਦੇ ਨੇ, ਰਾਜਸਥਾਨ ਦੇ ਨੇ, ਉੱਥੇ ਤੱਕ ਸਾਡਾ ਦਾਅਵਾ ਜਾਂਦਾ ਹੈ। ਪਰ ਸਿਰਫ ਜੇ ਇਸ ਪੰਜਾਬ ਦੀ ਵੀ ਗੱਲ ਕੀਤੀ ਜਾਵੇ ਤੇ ਮੌਜੂਦਾ ਸਮੇਂ ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਤਕਰੀਬਨ 1 ਲੱਖ ਬੰਦਾ ਪੰਜਾਬ ਦਾ ਆ। ਤੇ ਜਿੱਦਣ ਖਾਲਿਸਤਾਨ ਬਣੇਗਾ ਉਹ ਇੰਡੀਆ ਦੀਆਂ ਸਰਹੱਦਾਂ ਤੇ ਥੋੜੀ ਬੈਠਾ ਰਹੇਗਾ, ਉਹ ਇੱਕ ਟ੍ਰੇਨਡ ਮਿਲਟਰੀ
ਆਫੀਸਰਸ, JCOs, ਸਿਪਾਹੀ, ਹਰ ਤਰ੍ਹਾਂ ਦਾ ਬੰਦਾ ਪੰਜਾਬ ਦੀ ਰਾਖੀ ਕਰਨ ਦੇ ਲਈ ਵਚਨਬੱਧ ਹੋਏਗਾ। ਔਰ ਇਹ ਮੁਸੀਬਤਾਂ ਸਕਿੰਟਾਂ 'ਚ ਹੱਲ ਹੁੰਦੀਆਂ ਨੇ ਵੀ ਤੁਸੀਂ ਫੌਜ ਕਿੱਥੋਂ ਲਿਆਓਗੇ, ਪੁਲਿਸ ਕਿੱਥੋਂ ਲਿਆਓਗੇ। 80,000 ਦੇ ਤਕਰੀਬਨ ਪੰਜਾਬ ਦੇ ਵਿੱਚ ਪੁਲਿਸ ਆ, ਇਹਨੇ ਚੁੱਕ ਕੇ ਤੇ ਪਾਕਿਸਤਾਨ ਥੋੜੀ ਚੱਲ ਜਾਣਾ ਜਾਂ ਇੰਡੀਆ ਦੇ ਕੋਲ ਥੋੜੀ ਚੱਲ ਜਾਣਾ। ਇਹਨਾਂ ਨੇ ਬਾਅਦ ਵਿੱਚ ਖਾਲਿਸਤਾਨ ਦੀ ਸਰਕਾਰ ਦੇ ਹੁਕਮ ਵਜਾਉਣੇ ਨੇ। ਜਿਵੇਂ ਅੱਜ ਇਹ ਹਿੰਦੁਸਤਾਨ ਦੀ ਸੇਵਾ ਕਰਦੇ ਨੇ ਕਿਉਂਕਿ ਉਧਰੋਂ ਤਨਖਾਹਾਂ ਮਿਲਦੀਆਂ ਨੇ, ਉਧਰੋਂ ਪੈਨਸ਼ਨ ਮਿਲਦੀ ਆ, ਉਹ ਇਹੀ ਸਾਰੀ ਚੀਜ਼ਾਂ ਇਸ ਪੁਲਿਸ ਨੂੰ, ਇਸ ਆਰਮੀ ਨੂੰ ਖਾਲਿਸਤਾਨ ਦੀ ਸਰਕਾਰ ਮੁਹੱਈਆ ਕਰਵਾਏਗੀ ਤੇ ਇਹਨਾਂ ਦੀ ਲਾਇਲਟੀ ਆਪਣੇ ਆਪ ਸਾਡੇ ਪੰਜਾਬ ਦੇ ਪ੍ਰਤੀ ਬਦਲ ਜਾਏਗੀ। ਸੋ ਇਹ ਸਾਰੀਆਂ ਚੀਜ਼ਾਂ ਹੱਲ ਹੁੰਦੀਆਂ ਨੇ ਇਹਦੇ ਵਿੱਚ। ਸੋ ਅੱਗੇ ਜਾ ਕੇ ਜਿਹੜੀ ਉਹ ਗੱਲ ਕਰਦੇ ਨੇ, ਜਿਹਦਾ ਮੈਂ ਕੁਝ ਹੱਦ ਤੱਕ ਜਵਾਬ ਦੇਤਾ। ਦੂਸਰਾ ਵਿੱਚ ਉਹ ਗੱਲ ਕਰਦੇ ਨੇ ਵੀ ਜਦੋਂ ਦੁਨੀਆ ਦੇ ਵਿੱਚ ਇਹ ਕਿਹਾ ਜਾਂਦਾ ਵੀ ਜੇ ਇਹਨਾਂ ਨੇ ਖਾਲਿਸਤਾਨ ਬਣਾ ਲਿਆ ਸ਼ਾਇਦ ਇਹਨਾਂ ਦੇ ਕੋਲੋਂ ਦਫ਼ਤਰ ਨਹੀਂ ਚੱਲਣੇ, ਜਾਂ ਪਤਾ ਨਹੀਂ ਸ਼ਾਇਦ ਜਿਹੜੇ ਦਫ਼ਤਰਾਂ ਦੇ ਵਿੱਚ, ਬੈਂਕਾਂ ਦੇ ਵਿੱਚ ਕੰਮ ਕਰਨ ਵਾਲੇ ਲੋਕ ਨੇ ਉਹਨਾਂ ਦੀਆਂ ਨੌਕਰੀਆਂ ਚੱਲ ਜਾਣੀਆਂ, ਅਸੀਂ ਸਾਰੇ ਨਵੇਂ ਸਿਰਿਓਂ ਭਰਤੀ ਕਰਨੀ ਆ। ਇਦਾਂ ਦੀ ਕੋਈ ਗੱਲ ਨਹੀਂ ਹੋਣੀ। ਇਹ ਬੈਂਕਾਂ ਇੱਥੇ ਹੀ ਰਹਿਣੀਆਂ ਨੇ, ਬੈਂਕਾਂ ਇੰਟਰਨੈਸ਼ਨਲਾਈਜ਼ ਹੁੰਦੀਆਂ ਨੇ। ਸਾਡੀ ਪੰਜਾਬ ਨੈਸ਼ਨਲ ਬੈਂਕ ਆ, ਉਹ ਸਾਡੀ ਪੰਜਾਬ ਦੀ ਜੰਪਲ ਆ, ਸਭ ਤੋਂ ਵੱਡੀ ਬੈਂਕ ਸਾਡੀ ਬਣ ਸਕਦੀ। ਨਵੀਆਂ ਬੈਂਕਾਂ ਵੀ ਇਨਵੋਲਵ ਕੀਤੀਆਂ ਜਾ ਸਕਦੀਆਂ ਨੇ, ਇੰਟਰੋਡਿਊਸ ਕੀਤੀਆਂ ਜਾ ਸਕਦੀਆਂ ਨੇ। ਪਰ ਇਹਦੇ ਬਾਰੇ ਦੇ ਵਿੱਚ ਜਿਹੜੀ ਉਹ ਗੱਲ ਲਿਖਦੇ ਨੇ, ਉਹ ਕਹਿੰਦੇ ਖਾਲਿਸਤਾਨ ਮੌਜੂਦਾ ਤਰਜੇ ਹਕੂਮਤ ਜਾਂ ਪ੍ਰਬੰਧਕੀ ਬੰਨਣ ਵਿੱਚ ਫਿਲਹਾਲ ਕੋਈ ਤਬਦੀਲੀ ਨਹੀਂ ਕਰਨਾ ਚਾਹੁੰਦਾ। ਮਤਲਬ ਜਿਹੜਾ ਪ੍ਰਬੰਧਕੀ ਢਾਂਚਾ ਸਾਡਾ ਚੱਲਦਾ ਪਿਆ ਹੈ, ਸਰਕਾਰੀ ਦਫ਼ਤਰ ਚੱਲਦੇ ਪਏ ਨੇ, ਪਟਵਾਰਖਾਨੇ ਚੱਲਦੇ ਪਏ ਨੇ, ਹਸਪੀਟਲ ਚੱਲਦੇ ਪਏ ਨੇ, ਜਾਂ ਇਹੋ ਜਿਹੀਆਂ ਹੋਰ ਨਿੱਕੀਆਂ ਨਿੱਕੀਆਂ ਜਾਂ ਵੱਡੀਆਂ ਵੱਡੀਆਂ ਸੰਸਥਾਵਾਂ ਜਿਹੜੀਆਂ ਲੋਕਾਂ ਦੀ ਸੇਵਾ ਦੇ ਲਈ ਨੇ, ਉਹ ਚੱਲਦੀਆਂ ਪਈਆਂ ਨੇ। ਉਹਨਾਂ ਦੇ ਵਿੱਚ ਇੱਕੋ ਦਮ ਕੋਈ ਵੱਡੀ ਫੇਰਬਦਲ ਨਹੀਂ ਆਉਣੀ। ਉਹ ਕੰਮ ਉਵੇਂ ਹੀ ਚੱਲਦੇ ਰਹਿਣਗੇ, ਲੋਕਾਂ ਦੀਆਂ ਸੇਵਾਵਾਂ, ਲੋਕਾਂ ਦੇ ਕੰਮ ਹੁੰਦੇ ਰਹਿਣਗੇ। ਪਰ ਜੇ ਤਬਦੀਲੀ ਆਏਗੀ ਤੇ ਉਹ ਕੀ ਆਏਗੀ? ਉਹ ਆਂਦੇ ਇਹ ਆਏਗੀ ਕਿ ਅਸੀਂ ਕੋਈ ਵੱਡੀ ਤਬਦੀਲੀ ਨਹੀਂ ਕਰਨੀ ਚਾਹੁੰਦੇ ਤਾਂ ਜੋ ਹਰ ਰੋਜ਼ ਦੇ ਕੰਮਾਂ ਕਾਰਾਂ ਵਿੱਚ ਵਿਘਨ ਨਾ ਪਵੇ। ਸਿਰਫ ਪੰਜਾਬ ਸਰਕਾਰ ਜਾਂ ਭਾਰਤ ਸਰਕਾਰ ਦੀਆਂ ਮੋਹਰਾਂ ਖਾਲਿਸਤਾਨ ਵਿੱਚ ਬਦਲ ਜਾਣਗੀਆਂ। ਮਤਲਬ ਜਿਹੜੇ ਕੰਮ ਇਹ ਲੋਕ ਅੱਜ ਭਾਰਤ ਸਰਕਾਰ ਦੇ ਨਾਮ ਹੇਠ ਕਰਦੇ ਨੇ, ਉਹ ਖਾਲਿਸਤਾਨ ਦੇ ਨਾਮ ਹੇਠ ਕਰਨਗੇ। ਜਿਹੜੀਆਂ ਰਜਿਸਟਰੀਆਂ ਅੱਜ ਸਾਡੀਆਂ ਮਤਲਬ ਉੱਤੇ ਭਾਰਤ ਨਾਮ ਲਿਖ ਕੇ ਆਉਂਦਾ ਹੈ ਜਾਂ ਪੰਜਾਬ ਸਰਕਾਰ ਨਾਮ ਲਿਖ ਕੇ ਆਉਂਦਾ, ਉਹ ਪੰਜਾਬ ਸਰਕਾਰ ਨਾਮ ਲਿਖ ਕੇ ਆਏਗਾ, ਜਾਂ ਜੇ ਮੁਲਕ ਦਾ ਨਾਮ ਖਾਲਿਸਤਾਨ ਹੈ ਤੇ ਉਹ ਖਾਲਿਸਤਾਨ ਦੀ ਸਰਕਾਰ ਦਾ ਨਾਮ ਲਿਖ ਕੇ ਆਏਗਾ। ਸੋ ਉਹ ਰੋਜ਼ਮਰਾ ਦੇ ਕੰਮ ਸਾਡੇ ਉਵੇਂ ਚੱਲਦੇ ਰਹਿਣਗੇ। ਪਰ ਸਿਸਟਮ ਇਹ ਬਦਲੇਗਾ ਵੀ ਜਿਹੜਾ ਕਰਪਟ ਸਿਸਟਮ ਇਸ ਇੰਡੀਆ ਨੇ ਪੈਦਾ ਕੀਤਾ ਆ, ਉਹਨੂੰ ਖਤਮ ਕੀਤਾ ਜਾਏਗਾ। ਉਹਨਾਂ ਬੰਦਿਆਂ ਦੀ ਲਾਇਲਟੀ ਖਾਲਿਸਤਾਨ ਦੇ ਪ੍ਰਤੀ ਜਿਹੜੀ ਆ ਉਹ ਬਣੇਗੀ ਔਰ ਉਹ ਖਾਲਿਸਤਾਨ ਦੇ ਲਈ ਕੰਮ ਕਰਨਗੇ। ਸੋ ਅਗਲੀ ਗੱਲ ਜਿਹੜੀ ਉਹ ਲਿਖਦੇ ਨੇ ਕਿ ਸਿੱਖ ਸੰਗਤਾਂ ਨੂੰ ਖਾਸ ਕਰਕੇ ਆਦੇਸ਼ ਦਿੱਤਾ ਜਾਂਦਾ ਹੈ ਕਿ ਉਹ ਸਬਰ ਅਤੇ ਸਹਿਣਸ਼ੀਲਤਾ ਤੋਂ ਕੰਮ ਲੈਣ। ਮਤਲਬ ਉਹ ਆਪਣੇ ਲੋਕਾਂ ਨੂੰ ਵੀ ਅਪੀਲ ਕਰਦੇ ਨੇ ਵੀ ਤੁਸੀਂ ਸੰਜਮ ਦੇ ਨਾਲ, ਸਬਰ ਦੇ ਨਾਲ ਕੰਮ ਲੈਣਾ ਆ। ਕਿਹੜਾ? ਸਰਕਾਰੀ ਕਰਮਚਾਰੀਆਂ ਅਤੇ ਸਿੱਖ ਫੌਜੀਆਂ ਤੇ ਹਰ ਤਰ੍ਹਾਂ ਦੇ ਸਰਕਾਰੀ, ਨੀਮ ਸਰਕਾਰੀ ਮੁਲਾਜ਼ਮਾਂ ਨੂੰ ਪੰਥ ਦੇ ਸਪਸ਼ਟ ਹੁਕਮਾਂ ਦੀ ਇੰਤਜ਼ਾਰ ਕਰਨੀ ਚਾਹੀਦੀ ਹੈ ਅਤੇ ਕਿਸੇ ਕਿਸਮ ਦੀ ਭੜਕਾਹਟ ਵਿੱਚ ਆਏ ਬਗੈਰ ਆਪਣੀ ਡਿਊਟੀ ਇਮਾਨਦਾਰੀ ਅਤੇ ਨਿਯਮ ਅਨੁਸਾਰ ਨਿਭਾਉਂਦੇ ਰਹਿਣ। ਮਤਲਬ ਉਹ ਫੌਜ ਨੂੰ ਵੀ ਅਪੀਲ ਕਰ ਰਹੇ ਨੇ, ਪੁਲਿਸ ਨੂੰ ਵੀ ਅਪੀਲ ਕਰ ਰਹੇ ਨੇ, ਤੇ ਜਿਹੜੇ ਸਰਕਾਰੀ ਤਾਂ ਪ੍ਰਾਈਵੇਟ ਦਫ਼ਤਰਾਂ ਦੇ ਵਿੱਚ ਬੈਠੇ ਕਰਮਚਾਰੀ ਨੇ, ਉਹਨਾਂ ਸਾਰਿਆਂ ਨੂੰ ਅਪੀਲ ਕਰ ਰਹੇ ਨੇ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਦੇ ਨਾਲ ਖਾਲਿਸਤਾਨ ਦੀ ਸਰਕਾਰ ਪ੍ਰਤੀ ਨਿਭਾਉਂਦੇ ਰਹੋ। ਹੁਣ ਇਹ ਸਾਰਾ ਐਕਸਪੀਰੀਅੰਸ ਇਹਨਾਂ ਲੋਕਾਂ ਦੇ ਕੋਲ ਹੈ ਜੋ ਅੱਜ ਵੀ ਦਫ਼ਤਰਾਂ 'ਚ ਕੰਮ ਕਰਦੇ ਨੇ। ਅਸੀਂ ਉਹਨਾਂ ਨੂੰ ਇੱਕਦਮ ਝਾੜ ਕੇ ਪਰੇ ਨਹੀਂ ਸੁੱਟ ਦੇਣਾ। ਬਸ ਫਰਕ ਇੰਨਾ ਕੁ ਪੈਣਾ, ਜਿਵੇਂ ਮੈਂ ਐਗਜ਼ਾਮਪਲ ਦੇਣਾ, ਇੱਕ ਟੀਚਰ ਆ ਕਿਸੇ ਸਕੂਲ ਦੇ ਵਿੱਚ, ਕਾਲਜ ਦੇ ਵਿੱਚ, ਉਹ ਕਿਸੇ ਕਾਲਜ ਦੇ ਵਿੱਚ, ਯੂਨੀਵਰਸਿਟੀ 'ਚ ਪ੍ਰੋਫੈਸਰ ਲੱਗਾ। ਕੱਲ ਨੂੰ ਉਹ ਉਸ ਯੂਨੀਵਰਸਿਟੀ ਨੂੰ ਛੱਡ ਕੇ ਕਿਸੇ ਦੂਸਰੀ ਯੂਨੀਵਰਸਿਟੀ ਦੇ ਵਿੱਚ ਚਲਿਆ ਜਾਂਦਾ, ਉਹ ਆਪਣਾ ਤਜਰਬਾ ਨਾਲੇ ਲੈ ਕੇ ਆ ਜਾਂਦਾ। ਜਿਹੜਾ ਕੰਮ ਉਹ ਪਹਿਲੀ ਯੂਨੀਵਰਸਿਟੀ 'ਚ ਕਰ ਰਿਹਾ ਸੀ, ਉਹ ਇਮਾਨਦਾਰੀ ਦੇ ਨਾਲ ਉਹ ਦੂਸਰੀ ਯੂਨੀਵਰਸਿਟੀ ਦੇ ਵਿੱਚ ਕੰਮ ਕਰਨ ਲੱਗ ਪੈਂਦਾ, ਤੇ ਉਹ ਦੂਸਰੀ ਯੂਨੀਵਰਸਿਟੀ ਦੇ ਨਿਯਮਾਂ ਅਨੁਸਾਰ ਕੰਮ ਕਰਨ ਲੱਗ ਪੈਂਦਾ, ਉੱਥੇ ਦੀ ਤਨਖਾਹ ਲੈਣੀ ਸ਼ੁਰੂ ਕਰ ਦਿੰਦਾ। ਸੇਮ ਚੀਜ਼ਾਂ ਇੱਥੇ ਹੋਣੀਆਂ ਨੇ। ਅੱਜ ਜਿਹੜੇ ਪੰਜਾਬੀ, ਜਿਹੜੇ ਸਿੱਖ, ਜਿਹੜਾ ਸਾਡਾ ਭਾਈਚਾਰਾ ਹਿੰਦੁਸਤਾਨ ਦੀ ਡਿਊਟੀ ਨਿਭਾ ਰਿਹਾ ਆ, ਜਿੱਦਣ ਖਾਲਿਸਤਾਨ ਬਣੇਗਾ, ਇਹ ਆਪਣਾ ਸਾਰੇ ਦਾ ਸਾਰਾ ਤਜਰਬਾ ਲੈ ਕੇ ਇਹੀ ਇਮਾਨਦਾਰੀ ਤੇ ਵੱਧ ਡੈਡੀਕੇਸ਼ਨ ਦੇ ਨਾਲ ਖਾਲਿਸਤਾਨ ਦੀ ਡਿਊਟੀ ਨਿਭਾਏਗਾ। ਸੋ ਇੱਥੇ ਬਹੁਤੀ ਸਾਡੇ ਸਮਾਜ ਨੂੰ ਘਬਰਾਉਣ ਦੀ ਲੋੜ ਨਹੀਂ ਕਿ ਵੀ ਪਤਾ ਨਹੀਂ ਇੱਥੇ ਕਿੰਨੀ ਕੁ ਹਲਚਲ ਜਾਂ ਉਥਲ ਪੁਥਲ ਮੱਚ ਜਾਣੀ ਆ। ਪਰ ਇਹਦੀ ਜ਼ਿੰਮੇਵਾਰੀ ਆ ਜਿੱਥੇ ਸਾਡੇ ਉੱਤੇ, ਉਹਦੇ ਬਰਾਬਰ ਦੇ ਉੱਤੇ ਜ਼ਿੰਮੇਵਾਰੀ ਆ ਭਾਰਤ ਦੇ ਉੱਤੇ ਵੀ ਕਿ ਉਹ ਇਸ ਉਥਲ ਪੁਥਲ ਨੂੰ ਨਾ ਹੋਣ ਦੇਵੇ, ਔਰ ਜਿਹੜੀ ਸਾਡੀ ਰਾਜਸੀ ਲੜਾਈ ਆ ਉਹਨੂੰ ਬਹਿ ਕੇ ਹੱਲ ਕਰੇ, ਸਾਡੇ ਨਾਲ ਗੱਲ ਕਰੇ, ਔਰ ਜਿਹੜਾ ਸਾਡਾ ਆਪਣਾ ਆਜ਼ਾਦ ਹੋਣ ਦਾ ਸੰਕਲਪ ਆ ਉਹਨੂੰ ਮਾਨਤਾ ਦੇਵੇ, ਉਹਨੂੰ ਰਿਸਪੈਕਟ ਕਰੇ।
ਅਗਲੀ ਚੀਜ਼ ਜਿਹੜੀ ਉਹ ਲਿਖਦੇ ਨੇ ਸਮਾਜਿਕ ਢਾਂਚੇ ਬਾਰੇ ਆ। ਹੁਣ ਇਹਦੇ ਵਿੱਚ ਇੱਕ ਚੀਜ਼ ਲਿਖਦੇ ਨੇ ਕਿ ਜਿਹੜਾ ਸਾਡਾ ਸਮਾਜਿਕ ਢਾਂਚਾ ਹੈ ਉਹ ਕਿਵੇਂ ਦਾ ਹੋਵੇ। ਇਹਦੇ 'ਚ ਬਹੁਤ ਲੰਮਾ ਚੌੜਾ ਲਿਖਿਆ, ਮੈਂ ਸਾਰੀ ਗੱਲ ਨਹੀਂ ਪੜ੍ਹ ਰਿਹਾ, ਪਰ ਜਿੰਨੀ ਕੁ ਗੱਲ ਮੈਨੂੰ ਲੱਗਦਾ ਹੈ ਕਿ ਜ਼ਰੂਰ ਪੜ੍ਹਨੀ ਚਾਹੀਦੀ ਆ, ਉਹ ਇਹ ਆ ਵੀ ਸਮਾਜ ਦੇ ਵਿੱਚ ਬਹੁਤ ਤਰ੍ਹਾਂ ਦੀ ਊਚ ਨੀਚ ਆ। ਖਾਸ ਤੌਰ ਦੇ ਉੱਤੇ ਜਿਹੜਾ ਇੰਡੀਆ ਆ ਉਹ ਹਿੰਦੂਤਵ ਦੀ ਪਾਲਿਸੀ ਦੇ ਉੱਤੇ ਟਿਕਿਆ ਆ, ਤੇ ਹਿੰਦੂਤਵ ਜਿਹੜਾ ਆ ਉਹ ਖੜਿਆ ਹੀ ਜਾਤ ਪਾਤ ਦੇ ਉੱਤੇ ਆ, ਊਚ ਨੀਚ ਦੇ ਉੱਤੇ ਆ, ਤੇ ਉਹ ਆਪਣੇ ਸਿਸਟਮ ਦੇ ਵਿੱਚੋਂ ਇਹ ਚੀਜ਼ ਕਦੀ ਰੱਦ ਹੀ ਨਹੀਂ ਕਰਦਾ ਵੀ ਜਿੱਥੇ ਊਚ ਨੀਚ ਖਤਮ ਹੋ ਸਕੇ। ਹਰ ਸਰਕਾਰੀ ਡਾਕੂਮੈਂਟ ਦੇ ਵਿੱਚ ਸਾਡੀ ਜਾਤ ਪੁੱਛੀ ਜਾਂਦੀ ਹੈ, ਇੱਥੋਂ ਤੱਕ ਕਿ ਅਸੀਂ ਸਿੱਖ ਹਾਂ ਤੇ ਸਿਧਾਂਤਕ ਤੌਰ ਦੇ ਉੱਤੇ ਅਸੀਂ ਇਸ ਚੀਜ਼ ਲਈ ਪਾਬੰਦ ਹਾਂ ਵੀ ਸਾਡੀ ਕੋਈ ਜਾਤ ਨਹੀਂ ਗੀ, ਪਰ ਉਹਦੇ ਬਾਵਜੂਦ ਤੁਸੀਂ ਥਾਣਿਆਂ 'ਚ ਜਾਓ, ਤੁਸੀਂ ਕੋਈ ਸਰਕਾਰੀ ਡਾਕੂਮੈਂਟ ਭਰੋ, ਉਹਦੇ 'ਚ ਸਪੈਸ਼ਲ ਪੁੱਛਿਆ ਜਾਂਦਾ ਵੀ ਆਪਣੀ ਕਾਸਟ ਦੱਸੋ ਕੀ ਹੈ, ਤੁਹਾਡੀ ਕੈਟਾਗਰੀ ਦੱਸੋ ਕੀ ਹੈ। ਸੋ ਇਹ ਚੀਜ਼ਾਂ ਜਿਹੜੀਆਂ ਆ ਉਹ ਖਾਲਿਸਤਾਨ ਦੇ ਵਿੱਚ ਖਤਮ ਹੋਣਗੀਆਂ। ਔਰ ਇਹਦੇ ਨਾਲ ਨਾਲ ਹੀ ਉਹ ਲਿਖਦੇ ਨੇ ਕਿ ਜਿਸ ਤਰ੍ਹਾਂ ਕਿ ਅਮੀਰਾਂ ਅਤੇ ਸ਼ਹਿਰਾਂ ਵਿੱਚ ਰਹਿਣ ਵਾਲਿਆਂ ਦੇ ਬੱਚੇ ਚੰਗੀ ਵਿੱਦਿਆ ਪ੍ਰਾਪਤ ਕਰਕੇ ਪੇਂਡੂ ਅਤੇ ਗਰੀਬ ਬੱਚਿਆਂ ਨੂੰ ਪਿਛਾਂਹ ਸੁੱਟ ਦਿੰਦੇ ਹਨ ਅਤੇ ਆਪਣੇ ਹੱਕਾਂ ਤੋਂ ਵੱਧ ਕੁਦਰਤ ਦੀਆਂ ਨਿਆਮਤਾਂ ਮਾਣਦੇ ਹਨ, ਜਦੋਂ ਕਿ ਪੇਂਡੂ ਅਤੇ ਗਰੀਬ ਦੇ ਬੱਚੇ ਅਨਪੜ੍ਹਤਾ, ਗਰੀਬੀ, ਬਿਮਾਰੀ, ਪਛੜੇਪਨ ਤੇ ਪੁਸ਼ਤ ਸ਼ਿਕਾਰ ਬਣੇ ਰਹਿੰਦੇ ਹਨ। ਹੁਣ ਇਹ ਚੀਜ਼ਾਂ ਕਿਉਂ ਨੇ? ਕਿਉਂਕਿ ਵੱਡੇ ਪੱਧਰ ਦੇ ਉੱਤੇ ਪ੍ਰਾਈਵੇਟਾਈਜੇਸ਼ਨ ਹੈ, ਸਰਕਾਰੀ ਅਦਾਰਿਆਂ ਦੇ ਹਾਲ ਕੀ ਨੇ ਉਹਨਾਂ ਸਾਨੂੰ ਪਤਾ ਨੇ। ਅਸੀਂ ਪ੍ਰਾਈਵੇਟਾਈਜੇਸ਼ਨ ਬੰਦ ਨਹੀਂ ਕਰਨੀ, ਇਹ ਨਾਲ ਨਾਲ ਚੱਲਣਗੇ ਪ੍ਰਾਈਵੇਟ ਅਦਾਰੇ ਵੀ, ਪਰ ਅਸੀਂ ਆਪਣੇ ਖਾਲਿਸਤਾਨ ਦਾ ਢਾਂਚਾ ਇੰਨਾ ਮਜ਼ਬੂਤ ਔਰ ਇੰਨਾ ਵਧੀਆ ਰੱਖਾਂਗੇ ਆਪਣੇ ਸਕੂਲਾਂ ਦਾ ਕਿ ਉੱਥੇ ਸਾਰਿਆਂ ਨੂੰ ਬਰਾਬਰ ਦੀ ਉੱਚ ਵਿੱਦਿਆ ਮਿਲ ਸਕੇ। ਔਰ ਜਿਹੜੀਆਂ ਸਾਨੂੰ ਆਟਾ ਦਾਲ ਸਕੀਮਾਂ ਦਿੱਤੀਆਂ ਜਾਂਦੀਆਂ ਨੇ ਵੀ ਰੋਟੀ ਖਾਣ ਦੇ ਲਈ ਆਟਾ ਲੈ ਲਓ, ਦਾਲ ਲੈ ਲਓ, ਲੂਣ ਲੈ ਲਓ ਫ੍ਰੀ, ਇਹ ਚੀਜ਼ਾਂ ਫ੍ਰੀ ਨਹੀਂ ਹੋਣਗੀਆਂ, ਇਹ ਕਮਾਏਗਾ ਬੰਦਾ, ਪਰ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ ਸਾਡੀ ਵਿੱਦਿਆ, ਸਾਡੀ ਸਿਹਤ, ਉਹਨਾਂ ਦੇ ਵਿੱਚ ਵੱਡੀ ਪੱਧਰ ਦੇ ਉੱਤੇ ਅਸੀਂ ਇੰਸ਼ੋਰੈਂਸ ਬੇਸਡ ਜਾਂ ਇਹਦੋਂ ਵੀ ਬੈਟਰ ਮਾਡਲ ਘੜ ਕੇ ਜਿਹੜਾ ਆ ਉਹ ਸਹੂਲਤਾਂ ਹਰ ਵਰਗ ਨੂੰ ਦੇਵਾਂਗੇ, ਤਾਂ ਕਿ ਕਿਸੇ ਨੂੰ ਵਿੱਦਿਆ ਲੈਣ ਦੇ ਵਿੱਚ, ਕਿਸੇ ਨੂੰ ਸਿਹਤ ਦੇ ਪ੍ਰਤੀ ਕੋਈ ਜਿਹੜੀ ਫੈਸਿਲਿਟੀ ਆ ਉਹ ਲੈਣ ਦੇ ਵਿੱਚ ਕੋਈ ਮੁਸੀਬਤ ਜਿਹੜੀ ਆ ਉਹ ਨਾ ਪੈਦਾ ਹੋਵੇ। ਅੱਗੇ ਜਾ ਕੇ ਉਹ ਸਾਰੀ ਫਿਰ ਗੱਲ ਕਰਕੇ ਇੱਕ ਗੱਲ ਹੋਰ ਕਹਿੰਦੇ ਨੇ, ਜਿੱਥੇ ਅਸੀਂ ਅੱਜ ਕੱਲ੍ਹ ਬੜੇ ਭੰਬਲ ਭੂਸੇ 'ਚ ਪਏ ਹਾਂ। ਅੱਜ ਜਦੋਂ ਅਸੀਂ ਸੰਘਰਸ਼ ਕਰਦੇ ਹਾਂ ਤੇ ਅਸੀਂ ਨਾ ਨਿੱਕੀਆਂ ਨਿੱਕੀਆਂ ਗੱਲਾਂ ਤੇ ਬਹੁਤ એનર્ਜੀ ਵੇਸਟ ਕਰਦੇ ਹਾਂ। ਮਤਲਬ ਕੋਈ ਸਿੱਖ, ਜੇ ਸਿੱਖਾਂ ਨੇ ਆਪਸ 'ਚ ਉਲਝਣਾ ਹੋਵੇ, ਉਹ ਇਸੇ ਗੱਲ ਤੇ ਉਲਝੀ ਜਾਂਦੇ ਕਈ ਵੀ ਪੱਗ ਦਾ ਰੰਗ ਕਿਹੜਾ ਬੰਨਣਾ ਤੇ ਕਿਹੜਾ ਨਹੀਂ ਬੰਨਣਾ। ਇਹੋ ਪੰਥਕ ਮਸਲਾ ਬਣਾਇਆ ਬਹੁਤੀ ਦੁਨੀਆ ਨੇ। ਕੋਈ ਕਹਿੰਦਾ ਆਹ ਰੰਗ ਬੰਨੋ, ਕੋਈ ਕਹਿੰਦਾ ਆਹ ਰੰਗ ਬੰਨੋ, ਮਤਲਬ ਕੋਈ ਕਹਿੰਦਾ ਆਹ ਕੱਪੜੇ ਪਾਓ ਜਾਂ ਉਹ ਕੱਪੜੇ ਪਾਓ, ਆਹ ਖਾ ਲਓ ਉਹ ਨਾ ਖਾਓ, ਐਦਾਂ ਖਾ ਲਓ ਉੱਦਾਂ ਨਾ ਖਾ ਲਓ। ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਪਰੇ ਹਟਣਾ ਚਾਹੀਦਾ। ਔਰ ਇੱਦਾਂ ਦੀ ਹੀ ਇੱਕ ਬੇਤੁਕੀ ਅਸੀਂ ਆਪਣੇ ਵਿੱਚ ਬਹਿਸ ਛੇੜੀ ਆ ਵੀ ਜੀ ਭਾਰਤ ਨੂੰ ਹਿੰਦੁਸਤਾਨ ਕਹਿਣਾ ਕਿ ਇੰਡੀਆ ਕਹਿਣਾ। ਜੇ ਕੋਈ ਹਿੰਦੁਸਤਾਨ ਕਹਿ ਦਿੰਦਾ ਤੇ ਅਸੀਂ ਕਹਿੰਦੇ ਲੈ ਤੁਸੀਂ ਤੇ ਹਿੰਦੁਸਤਾਨ ਦੀ ਮਤਲਬ ਉਹਨਾਂ ਦੇ ਪੱਖ ਦੀ ਗੱਲ ਕਰਦੇ ਹੋ ਤੇ ਚਾਹੁੰਦੇ ਨੇ ਵੀ ਤੁਸੀਂ ਇਹਨੂੰ ਹਿੰਦੁਸਤਾਨ ਕਹੋ ਹਿੰਦੂਆਂ ਦੇ ਨਾਂ ਦੇ ਉੱਤੋਂ, ਜੇ ਅਸਲ 'ਚ ਤੇ ਇਹਦਾ ਨਾ ਭਾਰਤ ਆ ਜਾਂ ਇਹਦਾ ਨਾ ਇੰਡੀਆ ਆ। ਇਸ ਚੀਜ਼ ਦਾ ਸਾਨੂੰ ਕੋਈ ਫਰਕ ਨਹੀਂ ਪੈਂਦਾ। ਜਿਹੜੇ ਸੰਘਰਸ਼ ਕਰਨ ਵਾਲੇ ਲੋਕ ਨੇ, ਸਾਨੂੰ ਇਸ ਚੀਜ਼ ਦਾ ਰੱਤੀ ਭਰ ਫਰਕ ਨਹੀਂ ਪੈਣਾ ਚਾਹੀਦਾ ਵੀ ਇਸ ਮੁਲਕ ਦਾ ਨਾਮ ਹਿੰਦੁਸਤਾਨ ਆ, ਇਸ ਮੁਲਕ ਦਾ ਨਾਮ ਭਾਰਤ ਆ ਜਾਂ ਇਸ ਮੁਲਕ ਦਾ ਨਾਮ ਇੰਡੀਆ ਆ। ਜਦੋਂ ਸਾਡੇ ਤੇ ਅਤਿਆਚਾਰ ਹੋ ਰਹੇ ਨੇ ਤੇ ਉੱਥੇ ਨਾਮ ਵੇਖ ਕੇ ਨਹੀਂ ਕੀਤੇ ਜਾਂਦੇ ਵੀ ਹਿੰਦੁਸਤਾਨ ਨੇ ਕਰਨੇ ਨੇ, ਭਾਰਤ ਨੇ ਕਰਨੇ ਨੇ ਜਾਂ ਕਿਹਨੇ ਕਰਨੇ ਨੇ। ਜਦੋਂ ਸਾਨੂੰ ਡਾਂਗ ਫਿਰ ਰਹੀ ਆ ਤੇ ਡਾਂਗ ਨੂੰ ਤੁਸੀਂ ਡਾਂਗ ਕਹਿ ਲਓ, ਸੋਟਾ ਕਹਿ ਲਓ, ਸਟਿਕ ਕਹਿ ਲਓ, ਜੋ ਮਰਜ਼ੀ ਕਹਿ ਲਓ, ਉਹਦੇ ਨਾਲ ਪੀੜ ਘੱਟ ਥੋੜੀ ਜਾਣੀ। ਸੋ ਸਾਨੂੰ ਸਿੱਖਾਂ ਨੂੰ ਜਾਂ ਪੰਜਾਬੀਆਂ ਨੂੰ ਘੱਟੋ ਘੱਟ ਇਸ ਬਹਿਸ 'ਚ ਨਹੀਂ ਪੈਣਾ ਚਾਹੀਦਾ ਵੀ ਇਹਨੂੰ ਨਾਂ ਕੀ ਦਈਏ। ਔਰ ਇਸ ਡਾਕੂਮੈਂਟ ਦੇ ਵਿੱਚ ਜਦੋਂ ਸ਼ਬਦ ਵਰਤਦੇ ਨੇ ਤਾਂ ਉਹ ਲਿਖਦੇ ਨੇ ਹਿੰਦੁਸਤਾਨ ਤੇ ਬ੍ਰੈਕਟ 'ਚ ਭਾਰਤ। ਉਹ ਦੋਵੇਂ ਚੀਜ਼ਾਂ ਸਾਫ਼ ਕਲੀਅਰ ਕਰ ਜਾਂਦੇ ਨੇ ਵੀ ਸਾਡੇ ਲਈ ਇਹਨਾਂ ਦੇ ਵਿੱਚ ਕੋਈ ਫਰਕ ਨਹੀਂਗਾ। ਤੇ ਤੀਜੀ ਚੀਜ਼ ਐਡ ਕਰਨੀ ਹੋਵੇ, ਅੱਜ ਤੁਸੀਂ ਇਹਦੇ 'ਚ ਇੰਡੀਆ ਐਡ ਕਰ ਲਓ ਭਾਵੇਂ। ਸੋ ਇਹਨਾਂ ਉਲਝਣਾਂ ਦੇ ਵਿੱਚੋਂ ਸਾਨੂੰ ਬਾਹਰ ਨਿਕਲਣਾ ਚਾਹੀਦਾ। ਔਰ ਜਦੋਂ ਇਹ ਸ਼ਬਦ ਵਰਤਦੇ ਨੇ ਉਹਦੇ ਨਾਲ ਇੱਕ ਬੜੀ ਅਹਿਮ ਗੱਲ ਲਿਖਦੇ ਨੇ। ਉਹ ਲਿਖਦੇ ਨੇ ਕਿ ਹਿੰਦੁਸਤਾਨ ਜਿਹੜਾ ਬ੍ਰੈਕਟ ਦੇ ਵਿੱਚ ਭਾਰਤ ਵਿੱਚ ਪੰਜਾਬ ਤੋਂ ਬਾਹਰ ਰਹਿਣ ਵਾਲੇ ਸਿੱਖਾਂ ਨੂੰ ਖਾਲਿਸਤਾਨ ਵਿੱਚ ਆ ਕੇ ਵਸਣ ਦਾ ਸੱਦਾ ਦਿੱਤਾ ਜਾਂਦਾ ਹੈ। ਇਹ ਜਿਹੜਾ ਸੱਦਾ ਦੇ ਰਹੇ ਨੇ ਉਹ ਇਹ ਨਹੀਂ ਦੇ ਰਹੇ ਵੀ ਉਧਰ ਸਿੱਖਾਂ ਨੂੰ ਗੋਲੀਆਂ ਮਾਰ ਕੇ ਜਾਂ ਉਹਨਾਂ ਦੀਆਂ ਇੱਜ਼ਤਾਂ ਲੁੱਟ ਕੇ ਜਾਂ ਉਹਨਾਂ ਨੂੰ ਜਲੀਲ ਕਰਕੇ ਪੰਜਾਬ ਭੇਜੋ, ਇਹ ਨਹੀਂ ਕਹਿ ਰਹੇ। ਸੱਦਾ ਦੇਣ ਦਾ ਮਤਲਬ ਹੁੰਦਾ ਵੀ ਸੱਦਾ ਦਿੱਤਾ ਜਾਂਦਾ ਹੈ, ਤੁਸੀਂ ਆਉਣਾ ਆ ਕਿ ਨਹੀਂ ਆਉਣਾ ਇਹ ਤੁਹਾਡੀ ਮਰਜ਼ੀ ਆ, ਜ਼ਰੂਰੀ ਨਹੀਂ ਆ, ਕੋਈ ਬੰਦਿਸ਼ ਨਹੀਂ ਗੀ। ਪਰ ਉਹ ਸਾਫ਼ ਕਰਦੇ ਨੇ ਵੀ ਅਸੀਂ ਸੱਦਾ ਕਿਉਂ ਦੇ ਰਹੇ ਹਾਂ। ਔਰ ਉਹ ਸੱਦਾ ਕਿਹਨੂੰ ਦੇ ਰਹੇ ਨੇ? ਜਿਹੜੇ ਹਿੰਦੁਸਤਾਨ ਦੇ ਵਿੱਚ ਵੱਸਦੇ ਸਿੱਖ ਨੇ। ਉਹਦਾ ਉਹ ਕਾਰਨ ਲਿਖਦੇ ਨੇ ਜਿਹੜਾ ਕਿ ਬੜਾ ਅਹਿਮ ਆ 1986 ਦੇ ਵਿੱਚ ਖਾਸ ਤੌਰ ਦੇ ਉੱਤੇ। ਉਹ ਕਹਿੰਦੇ ਨੇ ਵੀ ਇਹ ਸੱਦਾ ਦਿੱਤਾ ਜਾਂਦਾ ਹੈ ਤਾਂ ਜੋ ਉਹਨਾਂ ਨੂੰ ਨਵੰਬਰ 1984 ਵਾਲੇ ਘੱਲੂਘਾਰੇ ਵਾਂਗ ਕਿਸੇ ਹੋਰ ਮੁਸੀਬਤ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਉਸ ਤੋਂ ਤਕਰੀਬਨ 1.5 ਸਾਲ ਪਹਿਲਾਂ ਅਸੀਂ ਨਵੰਬਰ 1984 ਦੇ ਵਿੱਚ
ਪੂਰੇ ਹਿੰਦੁਸਤਾਨ ਦੇ ਵਿੱਚ ਸਿੱਖਾਂ ਦਾ ਕਤਲੇਆਮ ਸੜਕਾਂ ਦੇ ਉੱਤੇ ਹੁੰਦਾ ਵੇਖਿਆ ਆ। ਔਰ ਉਹ ਕਹਿੰਦੇ ਨੇ ਵੀ ਅਸੀਂ ਆਪਣੇ ਜਿਹੜੇ ਲੋਕ ਨੇ, ਜਿਹੜੀ ਸਾਡੀ ਕਮਿਊਨਿਟੀ ਆ, ਉਹਨਾਂ ਨੂੰ ਇਸ ਗੱਲ ਦਾ ਸੱਦਾ ਦਿੰਦੇ ਆ ਕਿ ਜੇ ਉਹ ਆਪਣੇ ਆਪ ਨੂੰ ਅਨਸੇਫ ਮੰਨਦੇ ਨੇ ਭਾਰਤ ਦੇ ਵਿੱਚ, ਤੇ ਉਹ ਪੰਜਾਬ ਦੇ ਵਿੱਚ ਆ ਕੇ ਵਸਣ ਦੇ ਲਈ ਅਸੀਂ ਉਹਨਾਂ ਦੇ ਦਰਵਾਜ਼ੇ ਖੋਲ੍ਹਦੇ ਹਾਂ, ਤਾਂ ਕਿ ਉਹਨਾਂ ਦੇ ਉੱਤੇ ਦੁਬਾਰਾ ਫਿਰ 1984 ਵਰਗੇ ਘੱਲੂਘਾਰੇ ਨਾ ਵਾਪਰ ਸਕਣ ਜਾਂ ਉੱਥੇ ਉਹ ਸ਼ਿਕਾਰ ਨਾ ਬਣਨ ਉਹਨਾਂ ਦਾ। ਔਰ ਉਹਦੇ ਨਾਲ ਹੀ ਅਗਲੀ ਗੱਲ ਲਿਖਦੇ ਨੇ ਵੀ ਇਸ ਦੇ ਨਾਲ ਹੀ ਪੈਸੇ ਦੇ ਪੁੱਤਰ ਅਤੇ ਵਿਕੇ ਹੋਏ ਕੇਸਾਧਾਰੀ ਹਿੰਦੂਆਂ ਨੂੰ ਖਾਲਸਾ ਪੰਥ ਦੇ ਵਿੱਚ ਰੁਕਾਵਟ ਨਾ ਪਾਉਣ ਦਾ ਆਦੇਸ਼ ਦਿੱਤਾ ਜਾਂਦਾ ਹੈ। ਹੁਣ ਇੱਥੇ ਜਿਹੜਾ ਉਹਨੇ ਸ਼ਬਦ ਵਰਤਿਆ ਕੇਸਾਧਾਰੀ ਹਿੰਦੂ, ਉਹਦੇ ਨਾਲ ਕੋਈ ਸਹਿਮਤ ਹੋਵੇ ਨਾ ਹੋਵੇ, ਮੈਂ ਸਹਿਮਤ ਹੋਵਾਂ ਨਾ ਹੋਵਾਂ ਬਾਅਦ ਦੀ ਗੱਲ, ਪਰ ਡਾਕੂਮੈਂਟ ਦੇ ਵਿੱਚ ਹੈ, ਇਸ ਕਰਕੇ ਮੈਂ ਪੜ੍ਹਿਆ। ਪਰ ਉਹਨਾਂ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਜਿਹੜੇ ਪੈਸੇ ਦੇ ਪੁੱਤਰ ਨੇ, ਕਿਉਂਕਿ ਬਹੁਤ ਸਾਰਿਆਂ ਦਾ ਇੰਡੀਆ ਦੇ ਵਿੱਚ ਇਸ ਟਾਈਮ ਬਿਜ਼ਨਸ ਆ, ਜੇ ਕਿਸੇ ਨੂੰ ਲੱਗਦਾ ਹੈ ਕਿ ਉਹਨੇ ਇੰਡੀਆ ਨੂੰ ਛੱਡ ਕੇ ਨਹੀਂ ਆਉਣਾ ਕਿਸੇ ਸਿੱਖ ਨੇ, ਉਹ ਨਾ ਆਵੇ, ਕੋਈ ਪ੍ਰੋਬਲਮ ਨਹੀਂ ਗੀ, ਉਹ ਰਵੇ ਉੱਥੇ, ਉਹ ਆਪਣਾ ਬਿਜ਼ਨਸ ਉੱਥੇ ਕਰੇ। ਜੇ ਕਿਸੇ ਦੇ ਘਰ-ਬਾਰ ਉੱਧਰ ਨੇ, ਰਿਸ਼ਤੇਦਾਰੀਆਂ ਸਾਰੀਆਂ ਉੱਧਰ ਨੇ, ਰਹਿਣ। ਪਰ ਇਹਦਾ ਮਤਲਬ ਇਹ ਨਹੀਂਗਾ ਕਿ ਉਹ ਉੱਥੇ ਰਹਿਣਾ ਚਾਹੁੰਦੇ ਨੇ ਤੇ ਇਸ ਕਰਕੇ ਉਹ ਸਾਡੇ ਉੱਤੇ ਇਹ ਟੁੱਚਰ ਡਾਉਣ ਵੀ ਨਹੀਂ ਜੀ ਖਾਲਿਸਤਾਨ ਚਾਹੀਦਾ ਹੀ ਨਹੀਂ, ਤੁਸੀਂ ਰਹਿਣਾ ਹੈ ਹਿੰਦੁਸਤਾਨ ਦੇ ਵਿੱਚ ਰਹੋ। ਇਹਦੀ ਕੈਟਾਗਰੀ ਮੈਂ ਐਗਜ਼ਾਮਪਲ ਦੇ ਤੌਰ ਤੇ ਤੁਹਾਨੂੰ ਦੇਣੀ ਚਾਹੁੰਦਾ। ਅੱਜ ਜਦੋਂ ਇੱਥੇ ਖਾਲਿਸਤਾਨ ਦੀ ਗੱਲ ਹੋਵੇ ਪੰਜਾਬ ਦੇ ਵਿੱਚ, ਤੇ ਦਿੱਲੀ ਦੇ ਵਿੱਚ ਕੁਝ ਸਿੱਖ ਲੱਭ ਲਏ ਜਾਂਦੇ ਨੇ, ਜਾਂ ਹਿੰਦੁਸਤਾਨੀ ਪੱਖੀ ਕੁਝ ਸਿੱਖ ਲੱਭ ਲਏ ਜਾਂਦੇ ਨੇ ਉਹਨਾਂ ਨੂੰ ਕਾਊਂਟਰ ਕਰਨ ਦੇ ਲਈ। ਜਿਵੇਂ ਸਿੱਧੇ ਅੱਜ ਨਾਂ ਲੈਣੇ ਹੋਣ, ਜਿਹੜੇ ਸਿੱਧੇ ਬੀਜੇਪੀ ਦੀ ਝੋਲੀ 'ਚ ਪਏ ਨੇ, ਸਾਰੇ ਇਸੇ ਪਾਸੇ ਨੇ। ਟੀਵੀ ਤੇ ਡਿਬੇਟ ਆਵੇ ਤੇ ਗਰੇਵਾਲ ਸਿਰ ਤੇ ਪੱਗ ਬੰਨੀ ਹੁੰਦੀ ਆ, ਸਿੱਖ ਚਿਹਰਾ ਆ। ਮਨਜਿੰਦਰ ਸਿੰਘ ਸਿਰਸੇ ਹੋਣੀ, ਦਿੱਲੀ ਕਮੇਟੀ ਸਾਰੀ ਦੀ ਸਾਰੀ ਉਧਰਲੇ ਪਾਸੇ ਖੜੀ ਆ। ਔਰ ਉਹ ਦਿੱਲੀ ਦੇ ਵਿੱਚ ਬੈਠਿਆਂ ਜਦੋਂ ਇਹ ਕਹਿੰਦੇ ਨੇ, ਔਰ ਉਹ ਔਨ ਰਿਕਾਰਡ ਕਹਿ ਚੁੱਕੇ ਨੇ ਵੀ ਨਹੀਂ ਜੀ ਸਿੱਖ ਖਾਲਿਸਤਾਨ ਨਹੀਂ ਚਾਹੁੰਦੇ, ਅਸੀਂ ਇਹ ਕਹਿ ਰਹੇ ਹਾਂ ਵੀ ਜੇ ਦਿੱਲੀ ਦੇ ਸਿੱਖਾਂ ਨੂੰ ਜਾਂ ਤੁਹਾਨੂੰ ਖਾਲਿਸਤਾਨ ਨਹੀਂ ਚਾਹੀਦਾ, ਤੁਸੀਂ ਨਹੀਂ ਆਉਣਾ ਖਾਲਿਸਤਾਨ ਦੇ ਵਿੱਚ, ਤੇ ਕੋਈ ਪ੍ਰੋਬਲਮ ਨਹੀਂ ਗੀ। ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਤੁਸੀਂ ਸਾਡੇ ਰਾਹ ਦੇ ਵਿੱਚ ਟੁੱਚਰ ਡਾਓ, ਜਾਂ ਤੁਸੀਂ ਸਾਡੇ ਰਾਹ ਦੇ ਵਿੱਚ ਖਲੋਵੋ ਜੀ ਨਹੀਂ ਜੀ ਸਾਰੇ ਸਿੱਖਾਂ ਦੇ ਵਿੱਚੋਂ ਕੋਈ ਖਾਲਿਸਤਾਨ ਹੀ ਨਹੀਂ ਚਾਹੁੰਦਾ। ਅਸੀਂ ਇਹ ਖਾਲਿਸਤਾਨ ਪੰਜਾਬ ਦਾ ਆ, ਪੰਜਾਬੀਆਂ ਦਾ, ਸਿੱਖਾਂ ਦਾ ਆ। ਜੇ ਤੁਸੀਂ ਆਉਣਾ ਚਾਹੋਗੇ ਤੇ ਵੈਲਕਮ, ਜੇ ਤੁਸੀਂ ਨਹੀਂ ਆਉਣਾ ਚਾਹੁੰਦੇ ਤੁਸੀਂ ਇੰਡੀਆ ਦੇ ਵਿੱਚ ਰਹੋ, ਪਰ ਅਸੀਂ ਫਿਰ ਵੀ ਤੁਹਾਡੇ ਹੱਕਾਂ ਦੇ ਲਈ ਇੱਕ ਖਾਲਿਸਤਾਨ ਦੇ ਪਲੇਟਫਾਰਮ ਤੋਂ ਗੱਲ ਕਰਦੇ ਰਵਾਂਗੇ। ਪਰ ਜਿਹੜੇ ਉਸ ਤੋਂ ਬਿਨਾਂ ਚਾਹੁੰਦੇ ਨੇ, ਉਹਨਾਂ ਦੇ ਰਾਹ ਦੇ ਵਿੱਚ ਰੋੜਾ ਡਾਉਣ ਦੇ ਲਈ ਇਹਨਾਂ ਦੇ ਕੋਲ ਕੋਈ ਹੱਕ ਨਹੀਂਗਾ। ਔਰ ਅਗਲੀ ਗੱਲ ਉਹ ਫਿਰ ਲਿਖਦੇ ਨੇ, ਜਿਹੜੀ ਉਹਨਾਂ ਦਿਨਾਂ ਦੇ ਵਿੱਚ ਨਫ਼ਰਤ ਫੈਲਾਈ ਗਈ ਆ, ਉਹਦੇ ਬਾਰੇ ਕੁਝ ਗੱਲਾਂ ਲਿਖੀਆਂ ਨੇ, ਉਹਨੂੰ ਮੈਂ ਕਰਕੇ ਤੇ ਆਪਣੀ ਗੱਲ ਨੂੰ ਸਮੇਟਣ ਦੀ ਗੱਲ ਜਿਹੜੀ ਉਹ ਕਰਾਂ। ਸਮਾਂ ਕਾਫੀ ਹੋ ਗਿਆ, ਤੁਸੀਂ ਬੈਠੇ ਹੋ। ਉਹਨਾਂ ਦਿਨਾਂ ਦੇ ਵਿੱਚ ਕਾਫੀ ਨਫ਼ਰਤ ਫੈਲਾਈ ਗਈ ਸਮਾਜ ਦੇ ਵਿੱਚ ਵੀ ਸਿੱਖਾਂ ਦੇ ਪ੍ਰਤੀ, ਔਰ ਜਿਹੜੇ ਇਹਨਾਂ ਦੇ ਆਰਮੀ ਆ, ਜਿਹੜੀ ਪੁਲਿਸ ਆ, ਉਹਨਾਂ ਦੇ ਪ੍ਰਤੀ ਵੀ। ਔਰ ਇੱਕ ਚੀਜ਼ ਨੂੰ ਕੋਟ ਕਰਦੇ ਨੇ ਇੱਥੇ ਵੀ ਜਦੋਂ ਆਂਦੇ ਵੀ ਜਦੋਂ ਜਿਹੜੇ ਅੰਮ੍ਰਿਤਧਾਰੀ ਸਿੰਘਾਂ ਨੇ ਉਹਨਾਂ ਦਾ ਕਤਲੇਆਮ ਕੀਤਾ ਗਿਆ ਉਹਨਾਂ ਦਿਨਾਂ ਦੇ ਵਿੱਚ, ਤੇ ਉਸ ਤੋਂ ਪਹਿਲਾਂ ਉਹ ਇੱਕ ਜਿਹੜੀ ਸਰਕਾਰੀ ਪੱਤਰਕਾ ਆ ਬਾਤਚੀਤ, ਉਹਦਾ ਨਾਮ ਆ ਬਾਤਚੀਤ, ਉਹਦਾ ਉਹ ਜ਼ਿਕਰ ਕਰਦੇ ਨੇ ਵੀ ਉਹਦੇ ਵਿੱਚ ਕੁਝ ਗੱਲਾਂ ਛਪੀਆਂ। ਉਹ ਕਿਹੜੀਆਂ ਛਪੀਆਂ ਨੇ? ਉਹ ਕਹਿੰਦੇ ਅੰਮ੍ਰਿਤਧਾਰੀ ਸਿੱਖਾਂ ਦੇ ਕਤਲੇਆਮ ਤੋਂ ਪਹਿਲਾਂ ਹਿੰਦੂ ਫੌਜੀ ਅਫਸਰਾਂ ਅਤੇ ਸਿਪਾਹੀਆਂ ਨੂੰ ਮਾਨਸਿਕ ਅਤੇ ਜਜ਼ਬਾਤੀ ਪੱਖੋਂ ਸਿੱਖਾਂ ਦੇ ਬੀਜ ਨਾਸ਼ ਕਰਨ ਲਈ ਤਿਆਰ ਕਰਨ ਦਾ ਕੰਮ ਫੌਜ ਦੀ ਸਰਕਾਰੀ ਪੱਤਰਕਾ, ਇਹ ਫੌਜ ਦੀ ਇੱਕ ਸਰਕਾਰੀ ਪੱਤਰਕਾ, ਉਹਦੇ ਵਿੱਚ ਉਹ ਲਿਖਿਆ ਬਾਤਚੀਤ ਰਾਹੀਂ ਤਿਆਰ ਕੀਤਾ ਗਿਆ। ਕੀ ਕੀਤਾ ਗਿਆ? ਉਹਦੇ ਸ਼ਬਦ ਪੜੋ ਤੁਸੀਂ ਕੀ ਨੇ। ਸਰਕਾਰੀ ਤੰਤਰ ਨੇ ਕਿਵੇਂ ਨਫ਼ਰਤ ਪੈਦਾ ਕੀਤੀ। ਔਰ ਅਸੀਂ ਇਹ ਗੱਲ ਵੀ ਸਾਫ਼ ਕਰਦੇ ਹਾਂ ਕਿ ਜਿਹੜੀ ਇਹ ਨਫ਼ਰਤ ਇਸ ਤਰੀਕੇ ਦੀਆਂ ਪੱਤਰਕਾਵਾਂ ਦੇ ਰਾਹੀਂ, ਲਿਖਤਾਂ ਦੇ ਰਾਹੀਂ, ਜਾਂ ਟੀਵੀ ਡਿਬੇਟਾਂ ਦੇ ਰਾਹੀਂ ਅੱਜ ਦੇ ਦਿਨ 'ਚ ਕਹਿ ਲਿਆ ਜਾਵੇ, ਜਾਂ ਨਿਊਜ਼ ਦੇ ਰਾਹੀਂ ਫੈਲਾਈ ਜਾਂਦੀ ਆ, ਇਹ ਖਾਲਿਸਤਾਨ ਦੇ ਵਿੱਚ ਨਹੀਂ ਹੋਏਗਾ। ਔਰ ਉਹ ਨਫ਼ਰਤ ਕਿਹੜੀ ਫੈਲਾ ਰਹੇ ਨੇ? ਉਹ ਕਹਿੰਦੇ ਨੇ ਕਿ ਜਿਹੜੇ ਬਾਤਚੀਤ ਆ ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਹੈ ਕਿ ਅੰਮ੍ਰਿਤਧਾਰੀ ਸਿੱਖਾਂ ਦੀ ਕੀ ਨਿਸ਼ਾਨੀ ਆ। ਵੇਖੋ, ਉਹ ਆਪਣੀ ਫੌਜ ਨੂੰ ਨਿਸ਼ਾਨੀਆਂ ਦੱਸ ਰਹੇ ਨੇ ਸਿੱਖਾਂ ਦੀਆਂ। ਕੀ ਦੱਸ ਰਹੇ ਨੇ? ਬਾਤਚੀਤ ਵਿੱਚ ਸਾਫ਼ ਲਿਖਿਆ ਹੋਇਆ ਸੀ ਕਿ ਅੰਮ੍ਰਿਤਧਾਰੀ ਸਿੱਖਾਂ ਦੀ ਕੀ ਨਿਸ਼ਾਨੀ ਹੈ। ਉਹ ਲਿਖਿਆ ਆ, ਭਾਵੇਂ ਉਹ ਵੇਖਣ ਨੂੰ ਸ਼ਰੀਫ, ਮਤਲਬ ਸ਼ਰੀਫ ਤੇ ਸਿੱਖਾਂ ਬਾਰੇ ਲਿਖ ਰਹੇ ਨੇ ਵੀ ਭਾਵੇਂ ਵੇਖਣ ਨੂੰ ਸ਼ਰੀਫ ਤੇ ਭਲੇ ਲੱਗਦੇ ਹੋਣ, ਪਰ ਦਰਅਸਲ ਉਹ ਕਾਤਲ, ਦੇਸ਼ ਵਿਰੋਧੀ ਅਤੇ ਅੱਤਵਾਦੀ ਹੁੰਦੇ ਹਨ। ਇਸ ਲਈ ਹਰ ਇੱਕ ਫੌਜੀ ਦਾ ਇਹ ਫਰਜ਼ ਬਣ ਜਾਂਦਾ ਹੈ ਕਿ ਜੇ ਕਿਤੇ ਵੀ ਉਹਨਾਂ ਨੂੰ ਅੰਮ੍ਰਿਤਧਾਰੀ ਸਿੱਖ ਦਿਸ ਜਾਵੇ ਤਾਂ ਉਸ ਦਾ ਖੁਰਾ ਖੋਜ ਆਪਣੇ ਉੱਚ ਅਧਿਕਾਰੀਆਂ ਕੋਲ ਭੇਜਣ। ਮਤਲਬ ਇਸ ਲੈਵਲ ਤੱਕ ਨਫ਼ਰਤ ਉਹਨਾਂ ਦਿਨਾਂ ਦੇ ਵਿੱਚ ਇਸ ਸਰਕਾਰ ਨੇ ਆਪਣੇ ਜਿਹੜੇ ਹਥਿਆਰਬੰਦ ਫੋਰਸਾਂ ਨੇ ਉਹਦੇ ਵਿੱਚ ਸਿੱਖਾਂ ਪ੍ਰਤੀ ਫੈਲਾਈ। ਔਰ ਐਸੀ ਮਿਸਾਲ ਦੁਨੀਆ ਦੇ ਵਿੱਚ ਹੋਰ ਕਿਤੇ ਨਹੀਂ ਮਿਲਦੀ।
ਤੇ ਇਹਦੇ ਬਾਵਜੂਦ ਵੀ ਜੇ ਸਾਡੇ ਕੁਝ ਸਿੱਖਾਂ ਨੂੰ ਲੱਗਦਾ ਹੈ ਕਿ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਰਹਿਣਾ ਆ ਜਾਂ ਇਹਨਾਂ ਦੀ ਗੁਲਾਮੀ 'ਚ ਰਹਿਣਾ ਆ ਤੇ ਉਹਨਾਂ ਨੂੰ ਮੁਬਾਰਕ। ਪਰ ਅਸੀਂ ਕੌਮੀ ਰੂਪ ਦੇ ਵਿੱਚ ਆਪਣਾ ਐਲਾਨ ਕਰ ਚੁੱਕੇ ਆ ਆਪਣੇ ਇਤਿਹਾਸ ਦੇ ਵਿੱਚ ਕਿ ਸਾਡਾ ਖਾਲਿਸਤਾਨ ਤੋਂ ਬਿਨਾਂ ਹੋਰ ਕੋਈ ਹੱਲ ਨਹੀਂ ਤੇ ਉਹਦੇ ਲਈ ਸੰਘਰਸ਼ ਅੱਜ ਵੀ ਨਿਰੰਤਰ ਜਾਰੀ ਆ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਪੰਜਾਬ ਕੀ ਜਿਉਂਦਾ, ਖਾਲਿਸਤਾਨ ਪੰਜਾਬ ਕੀ ਜਿਉਂਦਾ, ਖਾਲਿਸਤਾਨ। ਔਰ ਅਖੀਰਲੀ ਗੱਲ ਇਹਦੇ ਵਿੱਚ ਜਿਹੜੀ ਕੋਟ ਕਰਨ ਵਾਲੀ ਆ ਉਹ ਇਹ ਆ ਕਿ ਉਹਨਾਂ ਦਿਨਾਂ ਦੇ ਉਹਨੂੰ ਅੱਜ ਦੇ ਹਿਸਾਬ ਨਾਲ ਰਿਲੇਟ ਕਰਨ ਦੀ ਜ਼ਰੂਰਤ ਆ ਵੀ ਇਹ ਕਿਵੇਂ ਬਣਦੀ ਹੈ ਚੀਜ਼। ਉਹਨਾਂ ਦਿਨਾਂ ਦੇ ਵਿੱਚ ਕੀ ਹੋਇਆ ਕਿ ਬੰਗਲਾਦੇਸ਼ ਸਰਕਾਰ ਨੇ ਸਿੱਖ ਭਾਰਤੀ ਸ਼ਹਿਰੀਆਂ ਦਾ ਆਪਣੇ ਮੁਲਕ 'ਚ ਦਾਖਲਾ ਬੰਦ ਕਰ ਦਿੱਤਾ। ਉਹਨਾਂ ਦਿਨਾਂ 'ਚ ਕਿਹਾ ਕਿ ਜਿਹੜੀ ਬੰਗਲਾਦੇਸ਼ ਆ ਉਹਦੀ ਸਰਕਾਰ ਨੇ ਕੀ ਕੀਤਾ ਕਿ ਜਿਹੜੇ ਇੰਡੀਅਨ ਸਿੱਖ ਸੀ ਉਹਨਾਂ ਦਾ ਦਾਖਲਾ ਆਪਣੇ ਮੁਲਕ 'ਚ ਬੰਦ ਕਰਤਾ। ਬਾਕੀਆਂ ਦਾ ਨਹੀਂ ਕੀਤਾ, ਜਿਹੜੇ ਸਿੱਖ ਹੀਗੇ ਇੰਡੀਅਨ ਹੀਗੇ ਉਹਨਾਂ ਦਾ ਦਾਖਲਾ ਬੰਦ ਕਰਤਾ। ਤੇ ਇਹਦੇ ਬਾਰੇ ਕਿਹਾ, ਪਰ ਜਦੋਂ ਇਹ ਮਾਮਲਾ ਭਾਰਤ ਦੀ ਲੋਕ ਸਭਾ ਵਿੱਚ ਉਠਾਇਆ ਗਿਆ ਤਾਂ ਸਪੀਕਰ, ਹੁਣ ਸਪੀਕਰ ਵੇਖੋ ਕੌਣ ਆ, ਜਿਹੜੇ ਅੱਜ ਪਹਿਲਾਂ ਕਾਂਗਰਸੀ ਹੁੰਦੇ ਸੀ ਅੱਜ ਬੀਜੇਪੀ ਦੇ ਵਿੱਚ ਚਲੇ ਗਏ ਆ ਤੇ ਸਾਨੂੰ ਐਂ ਲੱਗਦਾ ਵੀ ਬੜੇ ਵਧੀਆ ਜੇ ਪੰਜਾਬੀ ਨੇ ਤੇ ਉਹਨਾਂ ਦੇ ਜਿਹੜੇ ਪੁਰਖੇ ਨੇ ਉਦੋਂ ਸਪੀਕਰ ਹੀ। ਉਸ ਸਪੀਕਰ ਦਾ ਜਵਾਬ ਸੁਣੋ। ਜਦੋਂ ਇਹ ਮਾਮਲਾ ਭਾਰਤ ਦੀ ਲੋਕ ਸਭਾ ਵਿੱਚ ਉਠਾਇਆ ਗਿਆ ਤਾਂ ਸਪੀਕਰ ਸ਼੍ਰੀ ਬਲਰਾਮ ਜਾਖੜ ਕੀ ਜਵਾਬ ਦਿੰਦੇ ਨੇ? ਬਲਰਾਮ ਜਾਖੜ ਨੇ ਅਤਿਅੰਤ ਬੇਸ਼ਰਮੀ ਨਾਲ ਇਸ ਨੂੰ ਬੰਗਲਾਦੇਸ਼ ਦਾ ਆਪਣਾ ਨਿੱਜੀ ਮਾਮਲਾ ਦੱਸਿਆ। ਮਤਲਬ ਕਹਿੰਦਾ ਵੀ ਇਹ ਬੰਗਲਾਦੇਸ਼ ਦੀ ਮਰਜ਼ੀ, ਉਹਨੇ ਕਿਹਨੂੰ ਆਉਣ ਦੇਣਾ ਕਿਹਨੂੰ ਨਹੀਂ ਆਉਣ ਦੇਣਾ। ਹੁਣ ਜੇ ਇਹ ਆ ਤੁਹਾਡੀ ਪਹੁੰਚ, ਉਸ ਸਮੇਂ ਵੀ ਅੱਜ ਠੀਕ ਆ ਉਹ ਬਦਲ ਗਈਆਂ ਸਾਰੀਆਂ ਪਾਲਿਸੀਆਂ, ਪਰ ਉਹਨੂੰ ਅੱਜ ਟਿਕਾ ਕੇ ਵੇਖਣ ਦੀ ਜ਼ਰੂਰਤ ਆ ਵੀ ਅੱਜ ਜਦੋਂ ਤੁਸੀਂ ਇਹ ਰੋਂਦੇ ਹੋ, ਇਹ ਪਿੱਟਦੇ ਹੋ ਕਿ ਜੀ ਪਾਕਿਸਤਾਨ ਦੇ ਵਿੱਚ ਹਿੰਦੂਆਂ ਦੀ ਗਿਣਤੀ ਘਟ ਗਈ ਜਾਂ ਜੇ ਉੱਥੇ ਹਿੰਦੂਆਂ ਦੇ ਨਾਲ ਆ ਹੋ ਗਿਆ ਤੇ ਫਿਰ ਉਹ ਪਾਕਿਸਤਾਨ ਦਾ ਨਿੱਜੀ ਮਸਲਾ ਆ, ਉਹ ਜੋ ਮਰਜ਼ੀ ਕਰਨ। ਉਦੋਂ ਤੇ ਸਾਡੇ ਟੀਵੀਆਂ ਦੇ ਉੱਤੇ ਸਾਡੀ ਪਾਰਲੀਮੈਂਟ ਦੇ ਵਿੱਚ ਹਾਲ ਦੁਹਾਈ ਮੱਚਦੀ ਆ। ਪਰ ਜੇ ਇਹ ਨਿੱਜੀ ਮਸਲਾ ਬਣਾਉਣਾ ਇਹੋ ਜਿਹੀਆਂ ਚੀਜ਼ਾਂ ਨੂੰ ਅਸੀਂ, ਤੇ ਫਿਰ ਹਰ ਵਰਗ ਦੇ ਉੱਤੇ ਬਣਨਾ ਚਾਹੀਦਾ, ਹਰ ਮੁਲਕ ਦੇ ਹਿਸਾਬ ਨਾਲ ਬਣਨਾ ਚਾਹੀਦਾ, ਪਰ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ। ਸੋ ਇਹ ਸਾਰੀਆਂ ਗੱਲਾਂ ਕਰਕੇ ਉਹਨਾਂ ਨੇ ਜਿਹੜੀ ਆ ਇਹ ਡਾਕੂਮੈਂਟ ਜਿਹੜਾ ਆ ਉਦੋਂ ਜਾਰੀ ਕੀਤਾ। ਸੋ ਮੈਂ ਆਪਣੇ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਸ ਡਾਕੂਮੈਂਟ ਨੂੰ ਸਾਨੂੰ ਪੜ੍ਹਨਾ ਚਾਹੀਦਾ, ਵਿਚਾਰਨਾ ਚਾਹੀਦਾ ਆ। ਆਪਣੇ ਇੰਟੈਲੈਕਚੁਅਲ ਵਰਗ ਨੂੰ ਅਪੀਲ ਕਰਦਾ ਕਿ ਇਸ ਡਾਕੂਮੈਂਟ ਦੀ ਰੌਸ਼ਨੀ ਦੇ ਵਿੱਚ ਔਰ ਗੁਰਮਤ ਦੀ ਰੌਸ਼ਨੀ ਦੇ ਵਿੱਚ ਸਾਨੂੰ ਆਪਣੇ ਸਿਧਾਂਤਾਂ ਦੇ ਵਿੱਚ ਹੋਰ ਜ਼ਿਆਦਾ ਨਿਖਾਰ ਲਿਆਉਣਾ ਚਾਹੀਦਾ ਹੈ। ਜਿਹੜੇ ਇਹ ਸਵਾਲ ਨੇ ਜਿਹੜੇ ਸਾਡੀ ਮੂਵਮੈਂਟ ਨੂੰ ਕਾਊਂਟਰ ਕਰਨ ਦੇ ਲਈ ਸੁੱਟੇ ਗਏ ਨੇ ਸਮਾਜ ਦੇ ਵਿੱਚ, ਉਹਨਾਂ ਸਾਰਿਆਂ ਦੇ ਸਾਨੂੰ ਜਵਾਬ ਲੋਕਾਂ ਦੇ ਵਿੱਚ ਲੈ ਕੇ ਜਾਣੇ ਚਾਹੀਦੇ ਔਰ ਅਸੀਂ ਇਸ ਚੀਜ਼ ਦੇ ਲਈ ਵਚਨਬੱਧ ਹੋਈਏ। ਔਰ ਇਹਦੇ ਨਾਲ ਹੀ ਜਿਹੜੀ ਇੱਕ ਗੱਲ ਡਾਕੂਮੈਂਟ ਦੇ ਸਰਦਾਰ ਕੰਵਰਪਾਲ ਸਿੰਘ ਹੋਣਾ ਪੜ੍ਹੀ ਸੀ ਕਿ ਪੰਜਾਬ ਪੰਜਾਬੀਆਂ ਦਾ ਤੇ ਸਾਰੇ ਪੰਜਾਬੀਆਂ ਲਈ ਆ, ਉਹ ਇਹ ਆ ਜਿਹੜੀ ਗੱਲ ਸਰਦਾਰ ਅਜਮੇਰ ਸਿੰਘ ਹੋਣਾ ਨੇ ਆਪਣੀ ਗੱਲ ਦੇ ਵਿੱਚ ਕੋਟ ਕੀਤੀ ਸੀ ਵੀ ਜਦੋਂ ਇੱਥੇ ਅੰਗਰੇਜ਼ ਦੀ ਹਕੂਮਤ ਸੀ ਤੇ ਭਾਰਤ ਨੇ ਆਜ਼ਾਦੀ ਲੈਣੀ ਸੀ ਤੇ ਉਹਦੇ ਵਿੱਚ ਹਰ ਤਰ੍ਹਾਂ ਦਾ ਵਰਗ ਸੀਗਾ, ਚਾਹੇ ਉਹ ਵੱਡੀ ਗਿਣਤੀ 'ਚ ਚਾਹੇ ਛੋਟੀ ਗਿਣਤੀ 'ਚ, ਬਾਅਦ ਦੀ ਗੱਲ, ਪਰ ਸਾਰੇ ਇਸ ਗੱਲ ਤੇ ਇੱਕਮਤ ਹੀ, ਚਾਹੇ ਉਹ ਹਿੰਦੂ ਹੀ, ਚਾਹੇ ਮੁਸਲਮਾਨ ਹੀ, ਸਿੱਖ ਹੀ, ਈਸਾਈ ਹੀ, ਇੱਥੋਂ ਤੱਕ ਕਿ ਕਾਮਰੇਡ ਵੀ ਜਿਹੜੇ ਕਿਸੇ ਧਰਮ ਨੂੰ ਨਹੀਂ ਮੰਨਦੇ, ਉਹ ਇਸ ਗੱਲ ਤੇ ਇੱਕਮਤ ਸੀ ਵੀ ਅਸੀਂ ਅੰਗਰੇਜ਼ਾਂ ਦੇ ਕੋਲੋਂ ਆਜ਼ਾਦੀ ਲੈਣੀ। ਇਹਦਾ ਮਤਲਬ ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਨੇ ਇੱਕ ਸਾਂਝੀ ਰਾਏ ਬਣਾ ਲਈ ਸੀ ਵੀ ਇਹ ਹਿੰਦੁਸਤਾਨ ਸਾਡਾ ਆ, ਸਾਰਿਆਂ ਦਾ ਆ, ਜਿਹੜੇ ਇੱਥੇ ਧਰਮ ਦੇ ਲੋਕ ਬਹਿੰਦੇ ਨੇ ਰਹਿੰਦੇ ਨੇ, ਸਾਡਾ ਸਾਰਿਆਂ ਦਾ, ਤੇ ਸਾਨੂੰ ਸਾਰਿਆਂ ਨੂੰ ਰਲ ਕੇ ਸੰਘਰਸ਼ ਕਰਨਾ ਚਾਹੀਦਾ। ਇਹ ਗੱਲ ਸਾਨੂੰ ਆਪਣੀ ਲਹਿਰ ਤੇ ਵੀ ਟਿਕਾਉਣੀ ਪਏਗੀ। ਅੱਜ ਸਾਡੀ ਲਹਿਰ ਦੇ ਉੱਤੇ ਇਹ ਸਵਾਲ ਕਰਕੇ ਜਾਂ ਉਹਨੂੰ ਪਿੱਛੇ ਸੁੱਟਣ ਦੇ ਲਈ ਇਹ ਕਹਿ ਦਿੱਤਾ ਜਾਂਦਾ ਵੀ ਖਾਲਿਸਤਾਨ ਇਕੱਲਾ ਸਿੱਖਾਂ ਦਾ ਆ, ਇਹਦੇ 'ਚ ਇਕੱਲੇ ਸਿੱਖਾਂ ਨੇ ਰਹਿਣਾ ਆ ਤੇ ਹਿੰਦੂ ਇੱਥੋਂ ਇਹਨਾਂ ਕੱਢ ਦੇਣੇ ਆ ਜਾਂ ਹਿੰਦੂ ਮਾਰ ਦੇਣੇ ਆ। ਤੇ ਸਾਡਾ ਬਹੁਤਾਤ ਪੰਜਾਬੀ ਹਿੰਦੂ ਜਿਹੜਾ ਆ ਉਹ ਇਸੇ ਡਰ 'ਚੋਂ ਹੀ, ਜਾਣੇ ਜਾਂ ਅਣਜਾਣੇ 'ਚ, ਬਹੁਤ ਸਾਰੇ ਉਹ ਨੇ ਜਿਹੜੇ ਜਾਣਕਾਰ ਨੇ ਵੀ ਇੱਦਾਂ ਨਹੀਂ ਹੋਣਾ, ਬਹੁਤ ਸਾਰੇ ਉਹ ਨੇ ਜਿਹੜੇ ਅਣਜਾਣਪੁਣੇ 'ਚ ਸਰਕਾਰ ਦੇ ਇਸ ਪ੍ਰੋਪੇਗੰਡੇ ਦਾ ਸ਼ਿਕਾਰ ਹੋ ਗਏ ਨੇ ਵੀ ਜਿੱਦਣ ਖਾਲਿਸਤਾਨ ਬਣ ਗਿਆ ਜੀ ਉਦਣ ਹਿੰਦੂਆਂ ਦਾ ਕੀ ਬਣੂਗਾ। ਭਰਾਵੋ, ਸਾਤਾ ਤੁਹਾਡਾ ਬਹੁਤ ਵਧੀਆ ਹੀ ਬਣੇਗਾ। ਹਿੰਦੁਸਤਾਨ ਦੇ ਵਿੱਚ ਜੋ ਤੁਹਾਡੀ ਪੋਜੀਸ਼ਨ ਆ ਉਹਦੇ ਨਾਲੋਂ ਪੰਜਾਬ ਦੇ ਵਿੱਚ ਜਿਹੜੇ ਹਿੰਦੂ ਸਾਡਾ ਵਰਗ ਰਹੇਗਾ ਉਹਦੀ ਪੋਜੀਸ਼ਨ ਬਹੁਤ ਵਧੀਆ ਹੋਏਗੀ। ਅਸੀਂ ਤੁਹਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ। ਅਸੀਂ ਇਹ ਨਹੀਂ ਚਾਹੁੰਦੇ ਵੀ ਜਿੱਦਣ ਸਾਡਾ ਇੱਥੇ ਖਾਲਿਸਤਾਨ ਬਣ ਗਿਆ ਤੇ ਤੁਸੀਂ ਆਪਣਾ ਬੋਰੀ ਬਿਸਤਰਾ ਚੁੱਕੋ ਤੇ ਦਿੱਲੀ ਜਾਓ, ਇੱਦਾਂ ਦੀ ਗੱਲ ਨਹੀਂ ਹੋਣੀ। ਤੁਸੀਂ ਸਾਰੇ ਇੱਥੇ ਰਹਿਣਾ ਹੈ। ਬਿਜ਼ਨਸ ਦੇ ਵਿੱਚ ਤੁਹਾਡਾ ਅਹਿਮ ਰੋਲ ਆ, ਤੁਹਾਡੇ ਖੂਨ ਦੇ ਵਿੱਚ ਆ ਜਿਹੜੀ ਟ੍ਰੇਡਿੰਗ ਕਰਨੀ, ਬਿਜ਼ਨਸ ਕਰਨਾ, ਉਹ ਸਾਰੀਆਂ ਚੀਜ਼ਾਂ ਖਾਲਿਸਤਾਨ ਤੁਹਾਨੂੰ ਹੋਰ ਬੈਟਰ ਸਹੂਲਤਾਂ ਮੁਹੱਈਆ ਕਰਵਾਏਗਾ। ਔਰ ਇਹ ਡਰ ਆਪਣੇ ਉਸ ਕਮਿਊਨਿਟੀ ਦੇ ਦਿਮਾਗ 'ਚੋਂ ਕੱਢਣਾ ਸਾਡੀ ਜ਼ਿੰਮੇਵਾਰੀ ਆ। ਔਰ ਇਹ ਗੱਲ ਸਾਨੂੰ ਵਾਰ-ਵਾਰ ਕਹਿਣੀ ਪਏਗੀ ਵੀ ਖਾਲਿਸਤਾਨ ਸਾਰਿਆਂ ਦਾ ਆ, ਸਾਰੇ ਪੰਜਾਬੀਆਂ ਦਾ ਆ, ਔਰ ਅਸੀਂ ਸਾਰਿਆਂ ਦੇ ਹੱਕ ਹਕੂਕ ਬਹਾਲ ਰੱਖਾਂਗੇ। ਔਰ ਇੱਥੋਂ ਤੱਕ ਖੁੱਲ੍ਹ ਦਿਲੀ ਦੇਣੀ ਪਏਗੀ ਵੀ ਜਿਹੜਾ ਕਿਸੇ ਧਰਮ ਨੂੰ ਨਹੀਂ ਮੰਨਦਾ,
ਕਾਮਰੇਡ ਵਰਗਿਆ, ਅਸੀਂ ਉਹਨੂੰ ਵੀ ਇਹ ਇਜਾਜ਼ਤ ਦੇਵਾਂਗੇ ਕਿ ਭਾਈ ਤੂੰ ਕਿਸੇ ਧਰਮ ਨੂੰ ਨਾ ਮੰਨ, ਪਰ ਇਸ ਸਮਾਜ ਦਾ ਇੱਕ ਚੰਗਾ ਨਾਗਰਿਕ ਬਣ ਕੇ ਰਹਿ। ਬੰਦਸ਼ ਨਹੀਂ ਹੋਏਗੀ। ਅਸੀਂ ਸਾਰਿਆਂ ਦੇ ਸਿਰਾਂ ਦੇ ਉੱਤੇ ਦਮਾਲੇ ਨਹੀਂ ਸਜਾ ਦੇਣੇ, ਔਰ ਦਮਾਲੇ ਤੇ ਇਹ ਚੋਲੇ ਨੇ, ਪਵਿੱਤਰ ਨੇ, ਕਿ ਜੇ ਕੋਈ ਆਪ ਆਪਣਾ ਸੀਸ ਲੈ ਕੇ ਗੁਰੂ ਦੇ ਸਾਹਮਣੇ ਆਏਗਾ ਤੇ ਫਿਰ ਮਿਲਦੇ ਨੇ। ਅਸੀਂ ਸਾਰਿਆਂ ਦੇ ਸਿਰਾਂ ਦੇ ਉੱਤੇ ਜ਼ਬਰਦਸਤੀ ਨਹੀਂ ਸਜਾਉਣੇ, ਅਸੀਂ ਸਾਰਿਆਂ ਦੇ ਗਲਾਂ ਦੇ ਵਿੱਚ ਜ਼ਬਰਦਸਤੀ ਗਾਤਰੇ ਨਹੀਂ ਪਵਾਉਣੇ। ਇਹ ਸਿੱਖੀ ਦਾ ਅਸੂਲ ਨਹੀਂਗਾ। ਸੋ ਜਿਹੜਾ ਜਿਵੇਂ ਰਹਿਣਾ ਚਾਹੁੰਦਾ ਰਵੇ, ਪਰ ਸਾਡੀ ਸਿੱਖੀ ਇੱਥੇ ਪ੍ਰਫੁੱਲਤ ਹੋਵੇਗੀ। ਔਰ ਉਹਦੇ ਨਾਲ ਹੀ ਜਿਹੜੇ ਬਣੇ ਹੋਏ ਅੱਜ ਦੇ ਸਾਡੇ ਹਾਲਾਤ ਨੇ, ਉਹਦੇ ਵਿੱਚ ਮੈਂ ਕੁਝ ਜ਼ਰੂਰ ਬੇਨਤੀਆਂ ਕਰਨੀਆਂ ਚਾਹੁੰਦਾ। ਜਦੋਂ ਵੀ ਇਹੋ ਜਿਹੇ ਹਾਲਾਤ ਬਣਦੇ ਨੇ, ਕਸ਼ਮੀਰ ਦੇ ਵਿੱਚ ਜੋ ਹੋਇਆ ਉਹ ਸਾਡੇ ਸਾਹਮਣੇ ਆ। ਉੱਥੇ 26 ਜਿਹੜੇ ਟੂਰਿਸਟ ਸੀਗੇ ਉਹ ਮਰੇ ਉੱਥੇ। ਉਹਦੇ ਬਾਰੇ ਇੱਕ ਨੈਰੇਟਿਵ ਘੜਿਆ ਗਿਆ ਵੀ ਉੱਥੇ ਲੋਕਾਂ ਨੂੰ ਧਰਮ ਪੁੱਛ ਕੇ ਮਾਰਿਆ ਗਿਆ, ਔਰ ਇਹਦੇ ਕਰਕੇ ਉਹਨਾਂ ਨੇ ਇਹ ਪੂਰਾ ਜੰਗ ਦਾ ਮਾਹੌਲ ਬਣਾਤਾ। ਸਾਰੀ ਗੱਲ ਪਾਕਿਸਤਾਨ ਦੇ ਉੱਤੇ ਸੁੱਟਦੀ। ਇਹ ਵੀ ਮੇਰੇ ਤੋਂ ਪਹਿਲਾਂ ਗੱਲ ਸਾਰੀ ਹੋ ਚੁੱਕੀ ਹੈ, ਸਰਦਾਰ ਮਾਨ ਸਾਹਿਬ ਨੇ ਇਹਦੇ ਬਾਰੇ ਜ਼ਿਕਰ ਕਰਤਾ ਹੈ। ਪਰ ਉਹਦੇ ਬਾਰੇ ਮੈਂ ਸਿਰਫ ਆਪਣੇ ਲੋਕਾਂ ਨੂੰ, ਆਪਣੇ ਪੰਜਾਬੀਆਂ ਨੂੰ ਅਪੀਲ ਕਰਨੀ ਚਾਹੁੰਦਾ, ਜਦੋਂ ਇਹ ਜੰਗ ਦਾ ਮੈਦਾਨ ਬਣਨਾ ਆ ਤੇ ਇਹ ਸਰਹੱਦੀ ਖੇਤਰ ਨੇ ਜੰਗ ਦਾ ਮੈਦਾਨ ਬਣਨਾ ਹੀ ਬਣਨਾ, ਤੇ ਪੰਜਾਬ ਇੱਕ ਇਹਦਾ ਅਹਿਮ ਹਿੱਸਾ ਹੈ। ਜੇ ਜੰਗ ਲੱਗੀ ਤੇ ਕੰਡੀਸ਼ਨ ਹੈ ਵਿੱਚ। ਪਰ ਪਹਿਲੀ ਗੱਲ ਅਸੀਂ ਇੱਥੇ ਇਹ ਕਹਿਣੀ ਚਾਹੁੰਦੇ ਹਾਂ ਵੀ ਜੇ ਇੰਡੀਆ ਨੂੰ ਤੇ ਪਾਕਿਸਤਾਨ ਨੂੰ ਲੜਨ ਦਾ ਇੰਨਾ ਸ਼ੌਂਕ ਚੜਿਆ ਆ ਤੇ ਇਹਨਾਂ ਨੇ ਆਪਣੇ ਡੌਲਿਆਂ ਦੀ ਜਾਨ ਇੱਕ ਵਾਰੀ ਪਰਖਣੀ ਹੈ, ਇੱਕ ਵਾਰੀ ਫੇਰ, ਤੇ ਭਾਈ ਜਾ ਕੇ ਗੁਜਰਾਤ ਵਾਲੇ ਬਾਰਡਰ ਥਾਣੀ ਪਰਖ ਲਓ। ਪੰਜਾਬ ਅਸੀਂ ਫਰੀ ਦੇ ਵਿੱਚ ਨਹੀਂ ਚਾਹੁੰਦੇ ਕਿ ਸਾਡਾ ਇਹ ਜੰਗ ਦਾ ਮੈਦਾਨ ਬਣੇ। ਰਾਜਸਥਾਨ, ਗੁਜਰਾਤ ਦੇ ਵਿੱਚ ਬਥੇਰਾ ਪਲੇਨ ਏਰੀਆ ਪਿਆ ਜਿੱਥੇ ਕੋਈ ਆਬਾਦੀ ਨਹੀਂ ਗੀ। ਜਾਓ ਜਾ ਕੇ ਉੱਥੋਂ ਦੀ ਲੜ ਲਓ ਤੇ ਇੱਕ ਦੂਸਰੇ ਦੇ ਨਾਲ ਜ਼ੋਰ ਅਜਮਾਇਸ਼ ਕਰ ਲਓ। ਪਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਵੀ ਤਰ੍ਹਾਂ ਦੀ ਜੰਗ ਇਸ ਦੁਨੀਆ ਦੇ ਵਿੱਚ ਲੱਗੇ, ਔਰ ਇਹਦੀ ਜ਼ਿੰਮੇਵਾਰੀ ਦੋਨਾਂ ਮੁਲਕਾਂ ਦੀ ਬਰਾਬਰ ਦੀ ਬਣਦੀ ਹੈ। ਸੋ ਇਹਨਾਂ ਚੀਜ਼ਾਂ ਨੂੰ ਗੌਰ ਕਰਦੇ ਹੋਏ ਅਸੀਂ ਆਪਣੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਕਿਸੇ ਵੀ ਪ੍ਰੋਪੇਗੰਡੇ ਦਾ ਸ਼ਿਕਾਰ ਨਾ ਬਣੀਏ। ਇਹ ਨਾ ਹੋਵੇ ਕਿ ਜੇ ਕਿਤੇ ਇਹੋ ਜਿਹੇ ਹਾਲਾਤ ਬਣਨ, ਜੇ ਕਿਤੇ ਇਹਨਾਂ ਮੁਲਕਾਂ ਦੇ ਵਿੱਚ ਜੰਗ ਲੱਗੇ ਤੇ ਅਸੀਂ ਇਹਨਾਂ ਲਈ ਫਾਂਸੀਆਂ ਤੇ ਚੜ੍ਹਦੇ ਰਹੇ ਤੇ ਉਸ ਗੱਲ ਨੂੰ ਅੱਜ ਤੱਕ ਸਟੇਜਾਂ ਤੋਂ ਪ੍ਰਚਾਰਦੇ ਹਾਂ ਵੀ ਅਸੀਂ ਇੰਨੇ % ਫਾਂਸੀਆਂ ਦੇਤੀਆਂ ਜਾਂ ਕੁਰਬਾਨੀਆਂ ਦੇਤੀਆਂ। ਕਦੋਂ ਤੱਕ ਅਸੀਂ ਦੂਸਰਿਆਂ ਦੇ ਹੱਥ ਠੋਕ ਕੇ ਬਣ ਕੇ ਤੇ ਉਹਨਾਂ ਲਈ ਕੁਰਬਾਨ ਹੁੰਦੇ ਫਿਰਾਂਗੇ? ਜੇ ਕੁਰਬਾਨ ਹੋਣ ਦਾ ਵਕਤ ਆ ਤੇ ਉਹ ਸਾਡਾ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਦੇ ਲਈ ਹੈ। ਸਾਨੂੰ ਆਪਣੇ ਨਿਸ਼ਾਨੇ ਸਾਫ਼ ਕਰਨੇ ਚਾਹੀਦੇ ਆ। ਫੌਜ ਇਹ ਸੁਨੇਹਾ ਦੇਵੇ ਪੰਜਾਬ ਦੀ ਵੀ ਅਸੀਂ ਇਹ ਜੰਗ ਨਹੀਂ ਚਾਹੁੰਦੇ, ਔਰ ਉਹਦੇ ਨਾਲ ਹੀ ਜਿਹੜਾ ਸਾਡਾ ਆਮ ਸਮਾਜ ਆ ਉਹਨੂੰ ਮੇਰੀ ਇੱਕ ਆਖਰੀ ਅਪੀਲ ਆ ਕਿ ਅਸੀਂ ਆਪਣੇ ਸਮਾਜ ਦੇ ਵਿੱਚ ਬਹੁਤ ਕੁਝ ਵੇਖ ਰਹੇ ਹਾਂ। ਹਰ ਤਰ੍ਹਾਂ ਦਾ ਸੰਘਰਸ਼ ਲੜਿਆ ਜਾ ਰਿਹਾ ਹੈ, ਜਿਹੜੇ ਕਿ ਜ਼ਰੂਰੀ ਵੀ ਨੇ, ਮੈਂ ਉਹਨਾਂ ਨੂੰ ਨਿੱਕੇ ਨਹੀਂ ਕਰਦਾ। ਕਿਸਾਨੀ ਸੰਘਰਸ਼ ਲੜਿਆ ਜਾ ਰਿਹਾ, ਪਾਣੀ ਦੇ ਉੱਤੇ ਸੰਘਰਸ਼ ਲੜਿਆ ਜਾਂਦਾ ਹੈ, ਬੋਲੀ ਤੇ ਸੰਘਰਸ਼ ਲੜਿਆ ਜਾਂਦਾ ਹੈ, ਪਹਿਚਾਣ ਤੇ ਲੜਿਆ ਜਾਂਦਾ ਹੈ, ਵਿੱਦਿਆ ਤੇ ਲੜਿਆ ਜਾਂਦਾ ਹੈ। ਕੋਈ ਪ੍ਰੋਫੈਸਰ ਵਿਚਾਰਾ ਸੜਕਾਂ ਤੇ ਡਾਂਗਾ ਖਾ ਰਿਹਾ ਹੈ। ਕਿੰਨੇ ਤਰ੍ਹਾਂ ਦੇ ਮੋਰਚੇ ਲੱਗੇ ਨੇ। ਬੰਦੀ ਸਿੰਘਾਂ ਲਈ ਮੋਰਚਾ ਲੱਗਾ ਆ, ਕੋਈ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਇਨਸਾਫ ਲੈਣ ਦੇ ਲਈ ਮੋਰਚਾ ਲਾਈ ਬੈਠਾ ਆ। ਕਿੰਨੇ ਥਾਵਾਂ ਦੇ ਉੱਤੇ ਅਸੀਂ ਆਪਣੀ ਪਾਵਰ ਜਿਹੜੀ ਆ ਉਹ ਵੰਡੀ ਹੋਈ ਆ। ਮੈਂ ਇਹ ਨਹੀਂ ਕਹਿ ਰਿਹਾ ਵੀ ਇਹ ਚੀਜ਼ਾਂ ਹੋਣੀਆਂ ਨਹੀਂ ਚਾਹੀਦੀਆਂ, ਇਹਨਾਂ ਨੂੰ ਲੜੋ, ਪਰ ਆਪਣਾ ਕੌਮੀ ਸੰਘਰਸ਼ ਜਿਹੜਾ ਆ ਉਹ ਖਾਲਿਸਤਾਨ ਦੀ ਪ੍ਰਾਪਤੀ ਰੱਖੋ। ਅਸੀਂ ਪਿਛਲੇ ਸਮੇਂ 'ਚ ਵੇਖੀਏ, ਪਿਛਲੇ 3-4 ਸਾਲਾਂ ਦੇ ਵਿੱਚ ਜਾਂ ਉਸ ਤੋਂ ਪਿੱਛੇ ਵੀ ਚੱਲ ਜਾਈਏ ਤੇ ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਸਭ ਕੁਝ ਦਿੱਤਾ। ਅਸੀਂ ਆਪਣਾ ਸਮਾਂ ਵੀ ਦਿੱਤਾ, ਅਸੀਂ ਆਪਣਾ ਸਰਮਾਇਆ ਵੀ ਦਿੱਤਾ, ਔਰ ਇੱਥੋਂ ਤੱਕ ਕਿ ਸਾਡੇ ਸਰੀਰ ਵੀ ਲੱਗੇ, ਸਾਡੀ ਸ਼ਕਤੀ ਵੀ ਲੱਗੀ। ਹਰ ਚੀਜ਼ ਇਹਨਾਂ ਸੰਘਰਸ਼ਾਂ ਦੇ ਵਿੱਚ ਲੱਗੀ ਆ। ਤੇ ਮੇਰੀ ਇਹ ਅਪੀਲ ਆ ਵੀ ਜੇ ਅਸੀਂ ਇਹ ਸਾਰੀਆਂ ਚੀਜ਼ਾਂ ਕਰਨੀਆਂ ਨੇ, ਜੇ ਅਸੀਂ ਆਪਣੇ ਸਰੀਰ ਵੀ ਵਾਰਨੇ ਨੇ, ਜੇ ਅਸੀਂ ਆਪਣਾ ਸਰਮਾਇਆ ਵੀ ਲਾਉਣਾ ਆ, ਜੇ ਅਸੀਂ ਆਪਣੀ ਸੋਚ ਵੀ ਲਾਉਣੀ ਆ, ਜੇ ਅਸੀਂ ਆਪਣਾ ਸਮਾਂ ਵੀ ਲਾਉਣਾ ਆ, ਤੇ ਇਹ ਸਾਰੀਆਂ ਚੀਜ਼ਾਂ ਹੋਣੀਆਂ ਨੇ ਤੇ ਫਿਰ ਸਾਨੂੰ ਇਹ ਸਾਰੀਆਂ ਚੀਜ਼ਾਂ ਖਾਲਿਸਤਾਨ ਦੀ ਪ੍ਰਾਪਤੀ ਲਈ ਲਾਉਣੀਆਂ ਚਾਹੀਦੀਆਂ ਨੇ। ਜਿੱਦਣ ਖਾਲਿਸਤਾਨ ਬਣੇਗਾ ਇਹ ਸਾਰੇ ਮਸਲੇ ਆਪਣੇ ਆਪ ਹੱਲ ਹੋਣਗੇ। ਪਰ ਉਸ ਤੋਂ ਪਹਿਲਾਂ ਜੇ ਕੋਈ ਖਾਲਿਸਤਾਨ ਤੇ ਹਾਲ ਦੀ ਘੜੀ ਨਹੀਂ ਆਉਣਾ ਚਾਹੁੰਦਾ ਤੇ ਉਹ ਇਹ ਸੰਘਰਸ਼ ਲੜਨਾ ਚਾਹੁੰਦਾ ਤੇ ਸਾਡੀ ਉਹਨਾਂ ਨੂੰ ਵੇਖੋ ਵੀ ਇਹ ਸਾਰਾ ਕੁਝ ਤੇ ਜਦੋਂ ਅਸੀਂ ਦੂਸਰੇ ਸੰਘਰਸ਼ ਕਰ ਰਹੇ ਹਾਂ ਉਹਦੇ ਵਿੱਚ ਵੀ ਹੋ ਰਿਹਾ। ਅੱਜ ਤੱਕ ਕਿਸਾਨੀ ਸੰਘਰਸ਼ ਨੂੰ ਇਹ ਭੁਲੇਖਾ ਸੀ ਵੀ ਜੇ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ ਤੇ ਸਰਕਾਰ ਸਾਡੇ ਤੇ ਕ੍ਰੈਕਡਾਊਨ ਕਰੂਗੀ। ਮੈਂ ਇਹ ਨਹੀਂ ਕਹਿੰਦਾ ਵੀ ਕਿਸਾਨੀ ਸੰਘਰਸ਼ ਛੱਡ ਦਿਓ, ਇਹਨੂੰ ਉਲਟੇ ਪਾਸੇ ਨਾ ਲੈ ਜੇ ਕੋਈ, ਕਈਆਂ ਨੇ ਲੈ ਜਾਣਾ ਆ ਤੇ ਇੰਨੀ ਕੁ ਗੱਲ ਕੱਟ ਲੈਣੀ ਆ ਵੀ ਮੈਂ ਕਿਸਾਨੀ ਸੰਘਰਸ਼ ਦਾ ਵਿਰੋਧੀ ਆ। ਨਹੀਂ, ਪਰ ਕਿਸਾਨੀ ਸੰਘਰਸ਼ ਨੂੰ ਇਹ ਭੁਲੇਖਾ ਸੀ ਵੀ ਜੇ ਅਸੀਂ ਖਾਲਿਸਤਾਨ ਦੀ ਗੱਲ ਕਰਾਂਗੇ ਤੇ ਸਰਕਾਰ ਨੂੰ ਅਸੀਂ ਮੌਕਾ ਦੇਵਾਂਗੇ ਕਿ ਉਹ ਸਾਡੇ ਤੇ ਕੇਸ ਪਾਵੇ, ਸਾਨੂੰ ਡਾਂਗ ਫੇਰੇ ਤੇ ਸਾਡੇ ਕੋਲੋਂ ਧੱਕੇ ਨਾਲ ਸੜਕਾਂ ਖਾਲੀ ਕਰਾਉਣਗੇ ਜਾਂ ਸਾਨੂੰ ਮਾਰਨਗੇ। ਤੇ ਮੈਨੂੰ ਦੱਸੋ ਇਹ ਸਾਰਾ ਕੁਝ ਕਿਸਾਨੀ ਮੰਗਾਂ ਮੰਗਦੇ ਨਹੀਂ ਹੋਇਆ ਸਾਡੇ ਨਾਲ? ਡਾਂਗਾਂ ਵੀ ਫਿਰੀਆਂ, ਕੇਸ ਵੀ ਪਏ, ਨਵਰੀਤ ਸਿੰਘ ਸ਼ਹੀਦ ਵੀ ਹੋਇਆ,
ਤੇ ਇਹਨਾਂ ਦੇ ਆਪਣੇ ਆંકੜਿਆਂ ਮੁਤਾਬਕ 700-800 ਬੰਦਾ ਮਰਿਆ ਵੀ। ਤੇ ਜਦੋਂ ਇਹ ਸਾਰਾ ਕੁਝ ਹੋ ਰਿਹਾ ਆ, ਸਮਾਂ, ਸਰਮਾਇਆ, ਸਰੀਰ, ਸੋਚ ਸਭ ਕੁਝ ਲੱਗ ਰਹੀ ਆ, ਤੇ ਮੇਰੀ ਇਹ ਅਪੀਲ ਹੈ ਕਿ ਸਾਨੂੰ ਇਹ ਸਾਰਾ ਕੁਝ ਆਪਣੇ ਕੌਮੀ ਘਰ ਖਾਲਿਸਤਾਨ ਦੀ ਪ੍ਰਾਪਤੀ ਲਈ ਲਾਉਣ ਲੱਗਿਆਂ ਝਿਜਕਣਾ ਨਹੀਂ ਚਾਹੀਦਾ। ਫਿਰ ਜੋ ਉਹ ਸੰਘਰਸ਼ ਲੜਨਾ ਉਹਨੂੰ ਲੜੋ, ਪਰ ਉਹਦੇ ਨਾਲ ਨਾਲ ਇਸ ਸੰਘਰਸ਼ ਨੂੰ ਨੀਵਾਂ ਨਾ ਸੁੱਟੀਏ। ਇਸ ਸੰਘਰਸ਼ ਨੂੰ ਬੁਲੰਦ ਆਵਾਜ਼ ਦੇ ਵਿੱਚ ਕਹਿੰਦੇ ਰਹੀਏ ਕਿ ਭਾਈ ਸਾਡੇ ਸਾਰੇ ਮਸਲਿਆਂ ਦਾ ਹੱਲ ਸਾਡਾ ਕੌਮੀ ਘਰ ਖਾਲਿਸਤਾਨ ਹੈ, ਔਰ ਅਸੀਂ ਇਹ ਲੈ ਕੇ ਰਹਿਣਾ ਹੈ। ਸਾਡੇ ਬਜ਼ੁਰਗਾਂ ਨੇ ਇਹਦੇ ਲਈ ਸੰਘਰਸ਼ ਕੀਤਾ, ਸ਼ਹਾਦਤਾਂ ਦਿੱਤੀਆਂ ਨੇ, ਜਲਾਵਤਨੀਆਂ ਕੱਟੀਆਂ ਨੇ, ਬੇਵਤਨੇ ਹੋਏ ਬੈਠੇ ਆ, ਔਰ ਸੰਘਰਸ਼ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦਾ ਜਾ ਰਿਹਾ ਆ। ਔਰ ਇੰਡੀਆ ਵੱਲੋਂ ਇੱਕ ਸਵਾਲ ਸਾਡੇ ਡਾਇਸਪੋਰਾ ਹੁੰਦਾ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ, ਉਹਨਾਂ ਤੇ ਸੁੱਟਿਆ ਜਾਂਦਾ ਵੀ ਇਹ ਵਿਦੇਸ਼ਾਂ 'ਚ ਬਹਿ ਕੇ ਖਾਲਿਸਤਾਨ ਦੀ ਗੱਲ ਨਹੀਂ ਕਰ ਸਕਦੇ, ਵੀ ਇਹਨਾਂ ਨੇ ਖਾਲਿਸਤਾਨ ਦੀ ਗੱਲ ਕਰਨੀ ਆ ਤੇ ਪੰਜਾਬ ਦੀ ਧਰਤੀ ਤੇ ਆਉਣ। ਇੰਡੀਆ ਇਹ ਕਹਿੰਦਾ ਆ, ਪਰ ਅਸਲ 'ਚ ਇਵੇਂ ਨਹੀਂ ਆ। ਹਰ ਸਿੱਖ, ਹਰ ਪੰਜਾਬੀ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠਾ ਆ, ਉਹ ਸਾਡਾ ਡਿਪਲੋਮੈਟ ਹੈ ਇੱਕ ਤਰੀਕੇ ਦਾ, ਉਹ ਸਾਡਾ ਉੱਥੇ ਅੰਬੈਸਡਰ ਆ। ਅੰਬੈਸਡਰ ਸਮਝਦੇ ਹੋ? ਅੰਬੈਸਡਰ ਹੁੰਦਾ ਜਿਵੇਂ, ਮੈਂ ਇਹ ਨਹੀਂ ਕਹਿ ਰਿਹਾ ਵੀ ਤੁਹਾਨੂੰ ਪਤਾ ਨਹੀਂ, ਕਿਉਂਕਿ ਦੁਨੀਆ ਨੂੰ ਹੋਰ ਵੀ ਆਮ ਵਰਗ ਨੇ ਸੁਣਨਾ, ਕਈਆਂ ਨੂੰ ਆਮ ਪੇਂਡੂ ਖੇਤਰਾਂ ਦੇ ਵਿੱਚ ਨਹੀਂ ਪਤਾ ਹੁੰਦਾ, ਇਸ ਕਰਕੇ ਮੈਂ ਐਕਸਪਲੇਨ ਲਗਾ ਕਰਨ। ਅੰਬੈਸਡਰ ਕਹਿੰਦੇ ਨੇ ਜਾਂ ਰਾਜਦੂਤ ਕਹਿੰਦੇ ਨੇ ਵੀ ਜਿਵੇਂ ਹਿੰਦੁਸਤਾਨ ਦੇ ਵਿੱਚ ਪਾਕਿਸਤਾਨ ਦੀ ਅੰਬੈਸੀ ਆ, ਉਹਦੇ ਵਿੱਚ ਕੁਝ ਨੁਮਾਇੰਦੇ ਹੁੰਦੇ ਨੇ ਜਿਹੜੇ ਪਾਕਿਸਤਾਨੀ ਹੁੰਦੇ ਨੇ, ਪਰ ਉਹ ਹਿੰਦੁਸਤਾਨ ਦੇ ਵਿੱਚ ਰਹਿੰਦੇ ਨੇ, ਤੇ ਇੱਧਰ ਰਹਿ ਕੇ ਇੱਧਰ ਦੀ ਸਰਕਾਰ ਦੇ ਨਾਲ ਜਾਂ ਇੱਧਰ ਜਿਹੜੇ ਪਾਕਿਸਤਾਨ ਦੇ ਨਾਲ ਸੰਬੰਧਿਤ ਇਸ਼ੂਜ਼ ਹੁੰਦੇ ਨੇ ਉਹਨਾਂ ਨੂੰ ਐਡਰੈਸ ਕਰਦੇ ਨੇ, ਪਾਕਿਸਤਾਨ ਦਾ ਨਜ਼ਰੀਆ ਇੱਧਰ ਦੀ ਸਰਕਾਰ ਦੇ ਨਾਲ ਡਿਸਕਸ ਕਰਦੇ ਨੇ। ਇਹੋ ਜਿਹੀਆਂ ਚੀਜ਼ਾਂ ਸਾਰੀਆਂ ਹੁੰਦੀਆਂ ਨੇ। ਐਵੇਂ ਅਮਰੀਕਾ ਦੇ ਵਿੱਚ ਵੀ ਸਾਰੇ ਮੁਲਕਾਂ ਦੇ ਆ, ਪਾਕਿਸਤਾਨ ਦੇ ਵਿੱਚ ਵੀ ਇੰਡੀਆ ਦੇ ਬੈਠੇ ਹੋਏ ਆ ਜਿਹੜੇ ਇੱਕ ਦੂਸਰੇ ਨਾਲ ਲੜਨ ਨੂੰ ਫਿਰਦੇ ਨੇ, ਕੈਨੇਡਾ ਦੇ ਵਿੱਚ ਵੀ ਇੰਡੀਆ ਦੇ ਵਿੱਚ ਕੈਨੇਡਾ ਦੇ, ਸਾਰੇ ਮੁਲਕਾਂ ਦੇ ਵਿੱਚ ਇੱਕ ਦੂਸਰੇ ਦੇ ਜਿਨ੍ਹਾਂ ਦੇ ਚੰਗੇ ਰਿਲੇਸ਼ਨ ਨੇ ਬੈਠੇ ਹੁੰਦੇ ਨੇ। ਐਵੇਂ ਹੀ ਅੱਜ ਸਾਡੇ ਕੋਲ ਆਪਣਾ ਘਰ ਖਾਲਿਸਤਾਨ ਨਹੀਂ ਆ, ਪਰ ਜਿੰਨੇ ਵਿਦੇਸ਼ਾਂ ਦੇ ਵਿੱਚ ਬੈਠੇ ਸਿੱਖ ਨੇ, ਪੰਜਾਬੀ ਨੇ, ਉਹ ਸਾਡੇ ਅਣਐਲਾਨੇ ਅੰਬੈਸਡਰ ਨੇ। ਉਹ ਉੱਥੇ ਬਹਿ ਕੇ ਖਾਲਿਸਤਾਨ ਦੀ ਗੱਲ ਕਰਨ ਦੇ ਹੱਕ ਰੱਖਦੇ ਨੇ, ਔਰ ਅਸੀਂ ਉਹਨਾਂ ਦੇ ਅੱਗੇ ਵੀ ਦਰਵਾਜ਼ੇ ਖੋਲ੍ਹਦੇ ਹਾਂ ਇਸ ਡਾਕੂਮੈਂਟ ਦੇ ਰਾਹੀਂ ਕਿ ਜਿੱਦਣ ਖਾਲਿਸਤਾਨ ਬਣੇਗਾ ਉਦਣ ਉੱਥੇ ਚੁਣਵੇਂ ਬੰਦਿਆਂ ਨੂੰ ਇੰਡੀਆ ਦੀ ਨਹੀਂ, ਪੰਜਾਬ ਦੀ ਸਿਟੀਜ਼ਨਸ਼ਿਪ ਦੇ ਕੇ, ਖਾਲਿਸਤਾਨ ਦੀ ਸਿਟੀਜ਼ਨਸ਼ਿਪ ਦੇ ਕੇ ਅੰਬੈਸਡਰ ਬਣਾਇਆ ਜਾਏਗਾ, ਔਰ ਜਿਹੜੇ ਵਾਪਸ ਖਾਲਿਸਤਾਨ ਦੇ ਵਿੱਚ ਆ ਕੇ ਵਸਣਾ ਚਾਹਣ ਉਹ ਆ ਕੇ ਇੱਥੇ ਵਸ ਸਕਦੇ ਨੇ। ਬੋਲੇ ਸੋ ਮੈਂ ਤੁਹਾਡਾ ਸਮਾਂ ਜ਼ਿਆਦਾ ਲੈ ਗਿਆ, ਪਰ ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਕਰਨੀਆਂ ਜ਼ਰੂਰੀ ਨੇ।